ਅੱਜ ਤੁਹਾਨੂੰ ਲਾਈਵ ਵਰਲਡ ਦੇ ਵਿੱਚ ਦੁਨੀਆ ਨੇ ਵੇਖਣਾ, ਵਰਲਡ ਦੇ ਵਿੱਚ ਦੁਨੀਆ ਨੇ ਵੇਖਣਾ, ਲਾਈਵ ਵੇਖਣਾ। ਸੋ ਸਭ ਤੋਂ ਪਹਿਲਾਂ ਵੀ ਪਤਾ ਹੋਵੇ ਪਿੰਡ ਦੇ ਕੀ ਕਹਿੰਦੇ ਆ। ਪਿੰਡ ਦੇ ਮਨੁੱਖ ਆ ਕੇ, ਪਿੰਡ ਦੇ ਸਰੀਰ ਆ ਕੇ ਸਾਨੂੰ ਦੱਸਣ ਵੀ ਇਹ ਪਿੰਡਾਂ ਕਿ ਘਰ ਵਾਲਿਆਂ ਦਾ ਕਸੂਰ ਹੈ ਕਿ ਸਰਪੰਚ ਦਾ ਕਸੂਰ ਹੈ। ਮੈਂ ਇਸ ਕਰਕੇ ਬੇਨਤੀ ਕਰਾਂ ਹੋਰ ਜਥੇਬੰਦੀਆਂ ਨੂੰ ਬੁਲਾਉਣ ਤੋਂ ਪਹਿਲਾਂ ਕਿ ਇੱਕ ਵਾਰੀ ਪਿੰਡ ਵਾਲੇ ਜ਼ਰੂਰ ਆਉਣ। ਕੋਈ ਦੋ ਚਾਰ ਜੀ ਇੱਕ ਕੱਲੇ ਕੱਲੇ ਆ ਕੇ ਆਪਣੇ ਵਿਚਾਰ ਦੇਣ। ਕੋਈ ਵੀ ਆਸਦਾ ਮੇਰਾ ਵੀਰ, ਕੋਈ ਨੌਜਵਾਨ ਬੱਚਾ ਵੀ ਆਸਦਾ ਹੈ ਤੇ ਆ ਮਗਰ ਮੇਰੇ ਵੀਰ ਬੈਠੇ ਆ ਪਿੰਡ ਦੇ, ਕੋਈ ਵੀ ਆਸਦਾ ਹੈ। ਇਹ ਤੇ ਅੱਜ ਇਹ ਨਹੀਂ ਕਿ ਕੋਈ ਬਰਾਦਰੀ ਵਾਲੀ ਗੱਲ ਨਹੀਂ, ਇਹ ਤੇ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੋਂ ਵਰਨਾ ਕੋ ਸਾਂਝਾ। ਇੱਕ ਮਹਾ ਪੰਚਾਇਤ ਜਿਹੜੀ ਆ ਭਰ ਰੱਖੀ ਹੈ ਸਾਰਿਆਂ ਵਾਸਤੇ ਹੈ। ਜੇ ਅੱਜ ਇਸ ਪਰਿਵਾਰ ਦੇ ਨਾਲ ਹੋਈ ਹੈ ਕੱਲ ਨੂੰ ਤੁਹਾਡੇ ਨਾਲ ਵੀ ਹੋ ਸਕਦੀ ਹੈ। ਇਹ ਨਾ ਸੋਚਿਓ ਕਿ ਅੱਜ ਇਹਨਾਂ ਨਾਲ ਹੋਈ ਹੈ ਕੱਲ ਨੂੰ ਤੁਹਾਡੇ ਨਾਲ ਵੀ ਹੋ ਸਕਦੀ ਹੈ। ਅੰਗਰੇਜ਼ ਆਏ ਸੀ ਨਾ, ਉਹਨਾਂ ਨੇ ਇੱਕ ਨੂੰ ਦੱਬਿਆ, ਉਹਨਾਂ ਨੇ ਆਖਿਆ ਉਹ ਫਲਾਣੇ ਦਾ ਰਾਜ ਦੱਬ ਲਿਆ, ਸਾਨੂੰ ਕੀ ਹੈ। ਉਹਨਾਂ ਦੂਜੇ ਦਾ ਦੱਬ ਲਿਆ, ਉਹ ਕਹਿੰਦੇ ਕਰਦੇ ਕਰਦੇ ਉਹਨਾਂ ਸਾਰਿਆਂ ਨੂੰ ਦੱਬ ਲਿਆ। ਮੁੜ ਕੇ ਫਿਰ ਕਹਿੰਦੇ ਜੀ ਸਾਨੂੰ ਆਜ਼ਾਦੀ ਚਾਹੀਦੀ ਹੈ। ਸੋ ਗੁਰਮੁਖ ਪਿਆਰੇ ਕਿਤੇ ਨਾ ਹੋਵੇ ਮੁੜ ਕੇ ਕੰਮ ਤੁਹਾਡੇ ਨਾਲ ਵੀ ਬਣ ਜਾਵੇ। ਪਰ ਉਸੀ ਕੇ ਜੋ ਹੁਆ ਤੂੰ ਆਪਣੇ ਪੀ ਜਾਣ। ਜੇ ਗੁਆਂਢੀਆਂ ਦੇ ਘਰ ਗੱਲ ਬਣ ਗਈ ਤੁਹਾਡੇ ਨਾਲ ਵੀ ਬਣ ਸਕਦੀ ਆ। ਸੋ ਇਸ ਕਰਕੇ ਭਾਈ ਮੈਂ ਬੇਨਤੀ ਕਰੂੰਗਾ ਵੀ ਜ਼ਰੂਰ ਜੇ ਮੇਰੀ ਪੰਜਾਬੀ ਕਿਸੇ ਨੂੰ ਨਹੀਂ ਸਮਝ ਆਉਂਦੀ ਤਾਂ ਅੱਜ ਮੈਂ ਹਿੰਦੀ 'ਚ ਵੀ ਬੋਲ ਦਿਆ ਕਰੂੰਗਾ। ਆਹੋ ਕਈ ਵਾਰੀ ਹੁੰਦਾ ਨਾ ਕਿ ਇਲਾਕਾ ਹਰਿਆਣੇ ਦਾ ਤੇ ਕਰਨਾਲ ਜ਼ਿਲ੍ਹਾ ਵਾ, ਵੈਸੇ ਹੈ ਤੇ ਤਕਰੀਬਨ ਆਪਣੇ ਸਾਰੇ ਪੰਜਾਬੀ ਆ, ਪਰ ਫਿਰ ਵੀ ਕਈ ਕਹਿ ਦਿੰਦੇ ਬਾਬਾ ਜੀ ਹਮਾਰੇ ਕੋ ਸਮਝ ਕੋਈ ਨਹੀਂ ਆਈ ਹੈ, ਆਪ ਕਿਆ ਬੋਲ ਰਹੇ हैं। ਸੋ ਇਸ ਕਰਕੇ ਮੈਂ ਵੀ ਬੇਨਤੀ ਕਰ ਦੂੰਗਾ ਭਾਈ ਵੀ ਮੇਰੇ ਵੀਰ ਜਿਹੜਾ ਵੀ ਆਵੇ ਉੱਠ ਕੇ ਇੱਕ ਵਾਰੀ ਸਟੇਜ ਤੇ ਆਓ ਤੇ ਆ ਕੇ ਕੋਈ ਚਾਰ ਬਚਨ ਬੋਲੋ, ਪਿੰਡ ਦਾ ਜ਼ਰੂਰ ਜੀ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਜੋ ਸਾਡੇ ਕੋਲ ਜਥੇਬੰਦੀਆਂ ਪੁੱਜੀਆਂ ਨੇ, ਸੋ ਬਾਬਾ ਹਰਬੰਸ ਸਿੰਘ ਜੀ ਰਵਾਲੋ ਤੋਂ ਜੋ ਸਭ ਤੋਂ ਪਹਿਲਾਂ ਦਾਸ ਤੇ ਮੇਰੇ ਤੋਂ ਵੀ ਪਹਿਲਾਂ ਬਾਬਾ ਜੀ ਪੁੱਜ ਗਏ ਸਨ। ਮੈਨੂੰ ਫੋਨ ਕਰੀ ਜਾਣ ਕਿੱਥੇ ਵਰਿਆਮ ਸਿਆ ਕਿੱਥੇ, ਮੈਂ ਕਿਹਾ ਜੀ ਮੈਂ ਆਉਣਾ। ਕਹਿੰਦਾ ਤੂੰ ਹਮੇਸ਼ਾ ਲੇਟ ਹੋ ਜਾਣਾ। ਸੋ ਬਾਬਾ ਜੀ ਵੀ ਮੇਰੇ ਤੋਂ ਪਹਿਲਾਂ ਪਹੁੰਚ ਗਏ ਸੀ ਉਸ ਦਿਨ ਪਹਿਲੇ ਦਿਨ। ਸੋ ਬਾਬਿਆਂ ਜੀ ਦਾ ਜੀ ਆਇਆਂ ਨੂੰ। ਸੋ ਅਤੀ ਸਤਿਕਾਰਯੋਗ ਬਾਬਾ ਹਰਬੰਸ ਸਿੰਘ ਜੀ ਰਵਾਲੋ ਪਿੰਡ ਜ਼ਿਲ੍ਹਾ ਅੰਬਾਲਾ ਤੋਂ ਪੁੱਜੇ ਨੇ। ਕਿਸਾਨ ਜਥੇਬੰਦੀ ਬਾਬਾ ਬੰਦਾ ਸਿੰਘ ਬਹਾਦਰ ਕਿਸਾਨ ਜਥੇਬੰਦੀ। ਸੋ ਭਾਈ ਖਜਾਨ ਸਿੰਘ ਜੀ ਵਾਈਸ ਪ੍ਰੈਜ਼ੀਡੈਂਟ ਹਰਿਆਣਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਜੋ ਹੇਮਕੁੰਡ ਸਾਹਿਬ ਦੀ ਉੱਥੇ ਸੇਵਾ ਕਰਦੇ ਆਏ ਸਾਲ। ਸੋ ਇਹ ਜਥੇਬੰਦੀਆਂ ਜਿਸ ਤਰ੍ਹਾਂ ਵੀ ਭਾਈ ਜਿਨ੍ਹਾਂ ਨੇ ਵੀ ਬੋਲਣਾ ਹੈ ਇਹ ਤੇ ਸਟੇਜ ਤੇ ਆਪਣਾ ਨਾਮ ਲਿਖਾ ਦੇਣਗੇ ਤੇ ਜੋ ਵੀ ਬਚਨ ਉਹਨਾਂ ਨੇ ਅੱਜ ਇਸ ਪਰਿਵਾਰ ਦੇ ਪ੍ਰਤਾਏ ਸਰਦਾਰ ਬੂਟਾ ਸਿੰਘ ਜਿਨ੍ਹਾਂ ਦਾ ਮਕਾਨ ਢਾਇਆ ਗਿਆ ਹੈ, ਸਰਦਾਰ ਰੇਸ਼ਮ ਸਿੰਘ, ਸਰਦਾਰ ਰਘੁਵੀਰ ਸਿੰਘ, ਸਰਦਾਰ ਗੁਰਦੇਵ ਸਿੰਘ, ਜੋ ਕਿ 72 ਸਾਲ ਹੋ ਗਏ ਹੈ ਇਸ ਧਰਤੀ ਤੇ ਆ ਕੇ ਬੈਠੇ ਹੈ, ਜਿਨ੍ਹਾਂ ਨੇ ਜੰਗਲ ਪੁੱਟ ਕੇ ਆਬਾਦ ਕੀਤੇ ਹੈ, ਆਪਣੇ ਖੂਨ ਨੂੰ ਪਾਣੀ ਬਣਾ ਕੇ ਦਿਨ ਰਾਤ ਇੱਕ ਕਰਕੇ ਇਹ ਜ਼ਮੀਨ ਆਬਾਦ ਕੀਤੀ ਹੈ। ਪਹਿਲੇ ਸਰਕਾਰਾਂ ਕਹਿੰਦੀਆਂ ਤੁਸੀਂ ਪਾਕਿਸਤਾਨ ਤੋਂ ਆਏ ਜੀ, ਇਹ ਜੰਗਲ ਬਹੁਤ ਪਿਆ ਹੈ, ਤੁਸੀਂ ਇਹਨੂੰ ਆਬਾਦ ਕਰ ਲਓ, ਇਹ ਤੁਹਾਡੇ ਖਾਣ ਪੀਣ ਵਾਸਤੇ ਤੁਹਾਡੇ ਪਰਿਵਾਰ ਨੂੰ ਰੁਜ਼ਗਾਰ ਮਿਲ ਜਾਏਗਾ, ਨਾਲੇ ਜੇ ਤੁਸੀਂ ਤੇ ਕੋਈ ਫਸਲ ਬੀਜੋਗੇ ਹੋਰ ਵੀ ਕਈ ਗਰੀਬਾਂ ਪਰਿਵਾਰਾਂ ਨੂੰ ਇਥੋਂ ਅਨਾਜ ਮਿਲੇਗਾ। ਜਦੋਂ ਸਭ ਕੁਝ ਹੋ ਜਾਂਦਾ ਹੈ ਪਰ ਸਮਾਂ ਐਸਾ ਆ ਜਾਂਦਾ ਹੈ। ਸੋ ਬੂਟਾ ਸਿੰਘ ਜੀ ਕਹਿ ਰਹੇ, ਕਹਿੰਦੇ ਅਸੀਂ 47 ਦਾ ਜੋ ਸੰਤਾਪ ਵੇਖਿਆ ਛੋਟੇ ਸਾਂ, ਕਹਿੰਦੇ ਵਿੱਚ ਦੂਜੇ ਭਾਈ ਜਿਨ੍ਹਾਂ ਦੇ ਜਨਮ ਵੀ ਇੱਥੇ ਹੋਏ ਹੈ। ਸੋ ਗੁਰਮੁਖ ਪਿਆਰਿਓ ਕਹਿੰਦੇ ਉੱਥੋਂ ਦਾ ਉਜਾੜਾ ਵੇਖਿਆ ਤੀਆਂ ਆ ਆਪਣੇ ਅੱਖੀਂ ਉਜਾੜਾ ਵੇਖ ਲਿਆ। ਇੱਕ ਰੋ ਨਹੀਂ ਸਕਦੇ, ਇਹ ਕਹਿੰਦੇ ਕੁੱਟ ਵੀ ਲਈਏ ਤੇ ਇਹਨਾਂ ਦੀਆਂ ਚੀਕਾਂ ਨਾ ਨਿਕਲਣ, ਇਹ ਰੋਣ ਬਣਾ। ਇਹ ਸਰਪੰਚ ਨੇ ਆ ਕੰਮ ਕੀਤਾ ਹੋਇਆ ਹੈ। ਸੋ ਗੁਰਮੁਖ ਪਿਆਰਿਓ, ਸੋ ਇਹਨਾਂ ਪਰਿਵਾਰਾਂ ਨੂੰ ਅੱਜ ਇਨਸਾਫ ਦਿਵਾਉਣ ਵਾਸਤੇ ਪੁੱਜੇ ਆ। ਮੈਂ ਇੱਥੇ ਸਭ ਤੋਂ ਪਹਿਲਾਂ ਇੱਕ ਗੱਲ ਕਰਾਂ ਕਿ ਮੇਰੇ ਪੱਤਰਕਾਰ ਵੀਰ ਭਾਈ ਜਸਵਿੰਦਰ ਸਿੰਘ ਜੀ ਜੋ ਦਿੱਲੀ ਤੋਂ ਪੁੱਜੇ ਨੇ ਮੈਨੂੰ ਪੁੱਛ ਰਹੇ ਸਨ ਕੀ ਹੋਣਾ ਚਾਹੀਦਾ ਹੈ। ਮੈਂ ਸਭ ਤੋਂ ਪਹਿਲਾਂ ਤੇ ਇਹ ਗੱਲ ਹੋਣੀ ਚਾਹੀਦੀ ਹੈ ਕਿ ਸਰਪੰਚ ਉੱਤੇ ਕੇਸ ਦਰਜ ਹੋਣਾ ਚਾਹੀਦਾ ਹੈ। ਕੇਸ ਦਰਜ ਹੋਣਾ ਚਾਹੀਦਾ ਕਿਉਂਕਿ ਉਹਦੇ ਕੋਲ ਕੋਈ ਅਥਾਰਟੀ ਨਹੀਂ, ਉਹਦੇ ਉੱਤੇ ਇਰਾਦਾ ਕਤਲ ਦਾ ਕੇਸ ਦਰਜ ਹੋਣਾ ਚਾਹੀਦਾ ਹੈ।
ਕਿਉਂਕਿ ਇਰਾਦਾ ਕਤਲ ਦਾ ਕਿ ਕਿਸੇ ਦੇ ਮਕਾਨ ਢਾਹ ਦੇਣੇ, ਮਾਰਨ ਨੂੰ ਆਇਆ ਸੀ। ਬੱਚਿਆਂ ਨੂੰ ਉਹਨਾਂ ਦੇ ਬਾਹਾਂ ਮਰੋੜ ਕੇ, ਡਾਂਗਾ ਮਾਰ ਕੇ, ਸ਼ਾਇਦ ਬੰਦੂਕਾਂ ਦੀਆਂ ਗੋਲੀਆਂ ਵੀ ਮਾਰ ਦਿੰਦੇ। ਇੱਕ ਪ੍ਰਸ਼ਾਸਨ ਦਾ ਸਹਾਰਾ ਲੈ ਕੇ ਇਸ ਪਰਿਵਾਰ ਨੂੰ ਉਜਾੜ ਕੇ ਰੱਖ ਦਿੱਤਾ ਹੈ। ਉਹਦੇ ਉੱਤੇ 307 ਦਾ ਕੇਸ ਦਰਜ ਹੋਣਾ ਚਾਹੀਦਾ। ਅੱਗੇ ਵੀ ਚੱਲ ਰਿਹਾ, ਹਾਈ ਕੋਰਟ ਤੋਂ ਜ਼ਮਾਨਤ ਤੇ ਆਏ ਨੇ, 8 ਸਾਲ ਸਜ਼ਾ ਹੋਈ ਹੈ ਇਹਨਾਂ ਨੂੰ। ਇਹਨਾਂ ਤੇ ਇਰਾਦਾ ਕਤਲ ਦਾ ਕੇਸ ਦਰਜ ਹੋਣਾ ਚਾਹੀਦਾ ਹੈ। ਦੂਜਾ, ਇਹਨਾਂ ਦੇ ਡਕੈਤੀ ਦਾ ਕੇਸ ਦਰਜ ਹੋਣਾ ਚਾਹੀਦਾ ਹੈ ਕਿ ਮਕਾਨ ਢਾਹ ਕੇ ਸਾਰਾ ਸਮਾਨ, ਸੋਨਾ ਗਹਿਣਾ, ਪੈਸੇ, ਹੋਰ ਤਾਂ ਹੋਰ ਕਹਿੰਦੇ ਹੈ ਕਿ ਪੜ੍ਹਾਈ ਜਿਹੜੀ ਹੈ ਸਭ ਤੋਂ ਵੱਡੀ ਹੈ, ਵਿਦਿਆ ਦਾਨ ਜਿਹੜੀ ਹੈ ਉਹ ਸਭ ਤੋਂ ਵੱਡੀ ਹੈ। ਉਹ ਸਕੂਲ ਦੇ ਬੱਚਿਆਂ ਦੇ ਬਸਤੇ ਵੀ ਲੈ ਗਏ ਨੇ। ਇਹ ਤੋਂ ਵੱਡਾ ਜ਼ਾਲਮ ਕੀ ਹੋ ਸਕਦਾ ਹੈ? ਇਹ ਤੋਂ ਉੱਤੇ ਕੋਈ ਜ਼ਾਲਮਪੁਣਾ ਹੈ? ਸੋ ਮੈਂ ਇਹ ਗੱਲ ਕਹੂੰਗਾ ਕਿ ਇਹਨਾਂ ਉੱਤੇ ਕੇਸ ਦਰਜ ਹੋਣਾ ਚਾਹੀਦਾ ਹੈ। ਜਿੰਨੇ ਵੀ ਜਥੇਬੰਦੀਆਂ ਆਈਆਂ ਨੇ ਆਪਣੇ ਆਪਣੇ ਵਿਚਾਰ ਦੇਣਗੀਆਂ। ਸੋ ਮੈਂ ਬੇਨਤੀ ਕਰਾਂਗਾ ਪਿੰਡ ਦਾ ਕੋਈ ਬਸ਼ਿੰਦਾ ਆਵੇ, ਆ ਕੇ ਆਪਣੇ ਵਿਚਾਰ ਦੇਣ। ਵਾਹਿਗੁਰੂ ਜੀ ਕਾ ਖਾਲਸਾ। ਜੀ ਆਪਣਾ ਨਾਮ ਕੀ ਜੀ? ਹਾਂਜੀ, ਵਿਨੋਦ ਪੰਡਤ ਜੀ ਕਾਲਾ ਸਿੰਘ। ਵਿਨੋਦ ਪੰਡਤ ਜੀ ਕਾਲਾ ਸਿੰਘ ਜੀ ਪਿੰਡ ਦੇ ਬਸ਼ਿੰਦੇ ਨੇ। ਸੋ ਇਹ ਆਪਣੇ ਵਿਚਾਰ ਆਪ ਜੀ ਨੂੰ ਦੇਣਗੇ। ਸੋ ਆਓ ਇਹਨਾਂ ਕੋ ਸ਼ਰਵਣ ਕਰੀਏ ਜੀ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਮੈਂ ਵਿਨੋਦ ਸ਼ਰਮਾ गांव अमूपर पिंड का निवासी हैं। तो हम 5 साल पहले सरपंच रहे हैं पिंड के। आ कागज़ साढ़े कोल भी से, साडा बड़ा दबाव बना होया सी, इन्हों जो जाड़ दो, तो असी ऐसा पैड़ा काम नहीं करना सी। सरकारां कहंदियां बेटी बचाओ बेटी पढ़ाओ, तो सरकारां घर घरांदियां बच्चियां दे बस्ते ठा के ले जाती हैं। इन्ना माड़ा काम आज लग, इन्ने बड़े बुजुर्ग बैठे ने, मैं तो बच्चा हाँ, तो इनका बुरा हाल किसी ने नहीं किया, गांव गुआढ़ तक नहीं किया। और साडे नाल भी बड़ा पुराना केस चलिया होया इनके परिवार दे नाल। असीं 40-50 साल हो गए इन्हां दे नाल लड़दे बिड़दे होए। असी कोई पार्टीबाजी नहीं बनाना चाहते। असी कहते हैं बई जमीन ते केस चल रहा तो चलन दे, पर मकान ढाण का कोई तरीका नहीं, कोई कानून नहीं, कोई नया कागज नहीं इनके कोल। तो एक धक्का होया इनके नाल। गरीब परिवार है, वोटां भी इनके नाल दित्ती सी, तो एक रंजिश चुनावी करी गई है इन्हां दे नाल। तो सारे 36 बरादरी का काम है, ये कोई एक घर का काम नहीं है। आज इंदा दे नाल धक्क होया, कल किसी और दे नाल भी धक्क हो सकता। इंदा साथ देइए और इंदी जो भी मदद होवे वो मदद करने असी तैयार हैं। तो जेड़े बाहर तो आए हैं इनकी ज़्यादा से ज़्यादा मदद की जाए, इंदा घर बना के दिया जाए। वाहेगुरु जी का खालसा, श्री वाहेगुरु जी की फतेह। वाहेगुरु जी का खालसा, वाहेगुरु जी की फतेह। मैं जी काला सिंह, निवासी पिंड अमूपुर, ਜ਼ਿਲ੍ਹਾ ਕਰਨਾਲ, ਇੱਥੋਂ ਦਾ ਰਹਿਣ ਵਾਲਾ ਜੀ। ਠਾਠ ਸਿੰਘ ਇੱਕ ਗੱਲ ਆਂਦਾ ਹੈ ਵੀ ਜ਼ਮੀਨ ਤੇ ਦਿਆਲ ਸਿੰਘ ਨੇ ਕੇਸ ਕੀਤਾ ਸੀ। ਸਾਡਾ ਤਾਇਆ ਦਿਆਲ ਸਿੰਘ ਸਰਪੰਚ ਰਿਹਾ। ਚਲੋ ਦਿਆਲ ਸਿੰਘ ਨੇ ਕੀਤਾ, ਫਿਰ ਠਾਠ ਸਿੰਘ ਨੇ ਕੀਤਾ। ਜ਼ਮੀਨਾਂ ਤੇ ਕੇਸ ਚੱਲਦੇ ਰਹਿੰਦੇ ਨੇ, ਹਾਈ ਕੋਰਟ ਤੱਕ ਹੁੰਦਾ ਰਹਿੰਦਾ ਕੰਮ। ਇੱਕ ਲੋਕੀ ਲੜਦੇ ਰਹਿੰਦੇ ਨੇ, ਭਿੜਦੇ ਰਹਿੰਦੇ ਨੇ। ਜ਼ਮੀਨਾਂ ਤੇ ਤਕਰੀਬਨ ਵੇਖੋ ਆਣ ਕੇ ਜੇ ਇਸ ਕੰਮ ਤੇ ਢਾਣ ਤੇ ਆਈ ਤੇ ਅੱਧਾ ਪਿੰਡ ਢਹਿ ਜਾਏਗਾ, ਸਾਰੇ ਡੇਰੇ ਢਹਿ ਜਾਣਗੇ, ਸਾਰੇ ਗਊਚਰਾਂ 'ਚ ਇੱਥੇ ਬੈਠੇ ਨੇ, ਕੱਲਾ ਘਰ ਇਹ ਥੋੜੀ ਬੈਠਾ ਕੋਈ। ਇਹਨਾਂ ਦਾ ਹੀ ਕਿਉਂ ਗਰਾਇਆ ਗਿਆ ਕਿ ਵੋਟਾਂ ਦਾ ਛੋਟਾ ਜਿਹਾ ਮਸਲਾ ਸੀ, ਅੱਧਿਆਂ ਨੇ ਵੋਟਾਂ ਦਿੱਤੀਆਂ ਅੱਧਿਆਂ ਨਹੀਂ ਦਿੱਤੀਆਂ। ਕੀ ਗੱਲ ਹੋ ਗਈ? ਚਲੋ ਜ਼ਮੀਨ ਤੇ ਠਾਠ ਸਿੰਘ ਕੇਸ ਕਰ ਲੈਂਦਾ, 2 ਸਾਲ ਹੋ ਗਏ ਜ਼ਮੀਨ ਵੀ ਇਹਨਾਂ ਵਾਲੀ ਏ ਤੇ ਮਕਾਨ ਗਰਾਣ ਦਾ ਤੇ ਕੋਈ ਤੋਕੀ ਨਹੀਂ ਸੀ ਬਣਦਾ। ਇਹ ਤੇ ਇਨਸਾਨੀਅਤ ਨੂੰ ਮਤਲਬ ਧੱਕਾ ਬਹੁਤ ਜ਼ਿਆਦਾ ਵੱਡਾ ਹੈ। 36 ਬਰਾਦਰੀ ਨੂੰ ਇਸ ਚੀਜ਼ ਦਾ ਦੁੱਖ ਹੈ ਵੀ ਮਕਾਨ ਨਹੀਂ ਸੀ ਗਰਾਣਾ। ਨਿੱਕੇ ਨਿੱਕੇ ਬੱਚੇ ਆਣ ਕੇ ਵੇਖੋ ਇਹਨਾਂ ਦਾ ਕੀ ਹਾਲ ਹੈ। ਕੋਈ ਲੈਟਰਿੰਗ ਨਹੀਂ, ਕੋਈ ਬਾਥਰੂਮ ਨਹੀਂ, ਕੋਈ ਇਹਨਾਂ ਦਾ ਮਕਾਨ ਨਹੀਂ। ਡੰਗਰਾਂ ਦਾ ਇਹਨਾਂ ਦਾ ਬੁਰਾ ਹਾਲ ਹੈ। ਇਹਨਾਂ ਦੇ ਘਰ ਜਿੱਦਣ ਅਸੀਂ ਪਹਿਲੇ ਦਿਨ ਆਏ ਆ ਨਾ, ਇਹਨਾਂ ਦੇ ਘਰ ਚਾਹ ਵੀ ਨਹੀਂ ਆਈ ਬਣ ਕੇ। ਇਹਨਾਂ ਦੁੱਖ ਦੀ ਗੱਲ ਹੈ ਵੀ ਇੱਕ ਚਾਹ ਜੋਗਾ ਇਹਨਾਂ ਦੇ ਘਰ ਕੋਈ ਪੱਤੀ ਮਿੱਠਾ ਤੱਕ ਵੀ ਨਹੀਂ ਸੀ। ਮਤਲਬ ਇੱਕ ਰੋਣ ਲੱਗ ਪਏ ਵੇਖ ਵੇਖ ਕੇ ਅਸੀਂ ਵੀ ਇਹ ਇੰਨਾ ਧੱਕਾ ਕਿਉਂ ਕੀਤਾ ਇਹਨਾਂ। ਤੇ ਠਾਠ ਸਿੰਘ 'ਚ ਬੋਬੀ ਨੂੰ ਬੱਚਾ ਸਮਝੋ, ਯੁੱਧਵੀਰ ਨੂੰ ਬੱਚਾ ਸਮਝੋ। ਠਾਠ ਸਿੰਘ ਤੇ ਇੱਕ ਸਮਝਦਾਰ ਬੰਦਾ ਸੀ, ਇਹਨੇ ਇਹ ਕੰਮ ਕਿਉਂ ਨਹੀਂ ਸੀ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸੋ ਸਾਡੇ ਕੋਲ
ਜੋ ਢਾਡੀ ਜੱਥਾ ਨੱਥਾ ਅਬਦੁੱਲਾ ਜੀ ਸਭਾ ਹਰਿਆਣਾ ਦੇ ਭਾਈ ਗੁਰਮੇਜ ਸਿੰਘ ਜੀ ਪ੍ਰਧਾਨ ਪੁੱਜੇ ਹੈ, ਜੀ ਆਇਆਂ ਨੂੰ। ਸੋ ਸਰਪ੍ਰਸਤ ਬਾਬਾ ਹਰਬੰਸ ਸਿੰਘ ਜੀ ਰਵਾਲੋ ਤੋਂ ਪੁੱਜੇ ਹੈ। ਸੋ ਭਾਈ ਅਮਰਜੀਤ ਸਿੰਘ ਜੀ, ਮੈਂ ਬੇਨਤੀ ਕਰੂੰਗਾ ਕਿ ਬਾਬਾ ਅਮਰਜੀਤ ਸਿੰਘ ਜੀ ਕੁਝ ਆਪਣੇ ਬਚਨ ਆ ਕੇ ਸੰਗਤਾਂ ਸਾਹਮਣੇ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰਸਵਾਰੀ ਸਾਧ ਸੰਗਤ ਜੀਓ, ਗੱਜ ਵੱਜ ਕੇ ਬੁਲਾਓ ਫਤਿਹ ਆਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਆਪ ਜੀ ਸਰਵਣ ਕਰਦੇ ਆ ਰਹੇ ਹੋ ਤੇ ਆਪ ਜੀ ਅੱਖਾਂ ਨਾਲ ਦੇਖਦੇ ਵੀ ਰਹੇ ਹੋ ਕਿ ਜੋ ਭਾਣਾ ਪਰਿਵਾਰ ਤੇ ਵਰਤਿਆ ਹੈ। ਨਗਰ ਨਿਵਾਸੀਆਂ ਤੋਂ ਵੀ ਸੁਣਿਆ ਕਿ ਬੜੇ ਸਮੇਂ ਤੋਂ 72 ਸਾਲ ਤੋਂ ਇਹ ਪਰਿਵਾਰ, ਗੁਰਸਿੱਖ ਪਰਿਵਾਰ ਇਸ ਧਰਤੀ ਤੇ ਰਹਿ ਰਹੇ ਆ। ਕਿਉਂਕਿ ਪਹਿਲਾਂ ਪਾਕਿਸਤਾਨ ਤੋਂ ਆਏ ਤੇ ਪਾਕਿਸਤਾਨ ਤੋਂ ਆ ਕੇ ਇੱਥੇ ਇਸ ਜੰਗਲ ਨੂੰ ਆਬਾਦ ਕਰਕੇ ਆਪਣਾ ਰਹਿਣ ਬਸੇਰਾ ਕੀਤਾ। ਪਰ ਜਦੋਂ ਅੱਜ ਇਹ ਸੁਣਿਆ ਕਿ ਇੰਨਾ ਤਸ਼ੱਦਦ, ਇੰਨਾ ਜ਼ੁਲਮ ਇਹ ਪਰਿਵਾਰ ਤੇ ਕੀਤਾ ਗਿਆ ਜੋ ਸਾਡੇ ਕੋਲ ਜਰਨਿਆ ਨਹੀਂ ਜਾਂਦਾ। ਹਮੇਸ਼ਾ ਵੇਖਿਆ ਗਿਆ ਕਿ ਸਾਡੇ ਸਿੱਖਾਂ ਦੇ ਨਾਲ ਹੀ ਧੱਕਾ ਹੁੰਦਾ। ਅੱਜ ਤੱਕ ਇਹ ਭਾਰਤ ਦਾ ਕਾਨੂੰਨ ਸਾਡੇ ਸਿੱਖਾਂ ਵਾਸਤੇ ਵੱਖਰਾ ਆ, ਕਿਉਂਕਿ ਆਪਾਂ ਵੇਖਦੇ ਆ ਰਹੇ ਤੇ ਜਿਨ੍ਹਾਂ ਨੂੰ ਸਜ਼ਾਵਾਂ ਹੋਈਆਂ ਬਲਾਤਕਾਰਾਂ ਦੇ ਕੇਸਾਂ ਦੇ ਵਿੱਚ ਤੇ ਉਹਨਾਂ ਨੂੰ ਵੀ ਪਰੋਲਾਂ ਤੇ ਛੱਡਿਆ ਜਾਂਦਾ, ਉਹਨਾਂ ਦੀਆਂ ਸਜ਼ਾ ਮਾਫ ਹੋ ਜਾਂਦੀਆਂ। ਪਰ ਜਿਹੜੇ ਸਜ਼ਾ ਕੱਢ ਚੁੱਕੇ ਆ ਉਹਨਾਂ ਨੂੰ ਅੱਜ ਵੀ ਰਿਹਾ ਨਹੀਂ ਕੀਤਾ ਜਾ ਸਕਦਾ। ਪਿੱਛੇ ਜੇਕਰ ਨੌਜਵਾਨੀ ਨੂੰ ਬਚਾਉਣ ਵਾਸਤੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੇ ਆਵਾਜ਼ ਉਠਾਈ ਤੇ ਉਹਦੇ ਉੱਤੇ ਵੀ NSA ਲਾ ਕੇ ਉਹਨੂੰ ਵੀ ਜੇਲ੍ਹ ਵਿੱਚ ਬੰਦ ਕਰ ਦਿੱਤਾ। ਅੱਜ ਉਹਨਾਂ ਨੂੰ ਅਸੀਂ ਕੌਮ ਨੇ ਚੁਣਿਆ, ਸਭ ਤੋਂ ਜ਼ਿਆਦਾ ਵੋਟਾਂ ਲੈ ਕੇ MP ਬਣੇ, ਪਰ ਫਿਰ ਵੀ ਕਹਿਣ ਦੇ ਵਿੱਚ 4 ਦਿਨ ਪਰੋਲ ਆਏ ਸੀ। ਪਰ ਆਪਨੇ ਦੇਖਿਆ ਕਿ ਕਿਸ ਹਾਲਤ ਵਿੱਚ ਆਏ ਤੇ ਕਿਸ ਹਾਲਤ ਵਿੱਚ ਉਹਨਾਂ ਨੂੰ ਫਿਰ ਦੁਬਾਰੇ ਬੰਦ ਕਰ ਦਿੱਤਾ। ਗੁਰਮੁਖੋ, ਆਪਾਂ ਕਦ ਤੱਕ ਧੱਕਾ ਸਹਿੰਦੇ ਰਵਾਂਗੇ? ਹਮੇਸ਼ਾ ਸਾਡੇ ਨਾਲ ਹੀ ਧੱਕਾ ਕਿਉਂ ਹੁੰਦਾ ਆ? ਇਹ ਤੇ ਸਾਡਾ ਆਪ ਦੇ ਵਿੱਚ ਸਾਨੂੰ ਆਪਣੇ ਵਿਤਕਰੇ ਮਿਟਾ ਕੇ ਸਾਨੂੰ ਇਕੱਤਰ ਹੋਣ ਦੀ ਲੋੜ ਆ। ਸਾਡਾ ਆਪਸੀ ਫੁੱਟਜ਼ਾਰ ਨੇ ਸਾਨੂੰ ਪਾੜਿਆ ਹੋਇਆ। ਸਰਕਾਰਾਂ ਵੀ ਚਾਹੁੰਦੀਆਂ ਕਿ ਆਪ ਦੇ ਵਿੱਚ ਇਕੱਠੇ ਨਾ ਹੋਣ, ਕਿਉਂਕਿ ਖਾਲਸਾ ਹਮੇਸ਼ਾ ਜ਼ੁਲਮ ਦੇ ਖਿਲਾਫ ਲੜਿਆ ਤੇ ਲੜਦਾ ਆਇਆ। ਕਿਤੇ ਵੀ ਕਿਸੇ ਨਾਲ ਜ਼ੁਲਮ ਹੋਇਆ ਇਤਿਹਾਸ ਗਵਾਹ ਹੈ। ਗੁਰਮੁਖੋ, ਜਦੋਂ ਔਰੰਗਜ਼ੇਬ ਬਾਦਸ਼ਾਹ ਨੇ ਤਸ਼ੱਦਦ ਕੀਤਾ, ਜ਼ੁਲਮ ਕੀਤਾ, ਹਿੰਦੂਆਂ ਦੇ ਮੰਦਿਰ ਢਾਏ ਗਏ, ਜੰਜੂਆਂ ਦੀ ਬੇਅਦਬੀਆਂ ਕੀਤੀਆਂ ਗਈਆਂ, ਧੀਆਂ ਬੇਟੀਆਂ ਦੀ ਇੱਜ਼ਤਾਂ ਰੋਲੀਆਂ ਗਈਆਂ, ਤਾਂ ਉਸ ਵੇਲੇ ਵੀ ਪੌਣੇ 9 ਸਾਲ ਦੀ ਉਮਰ ਵਿੱਚ ਧੰਨ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪਿਤਾ ਨੂੰ ਕੁਰਬਾਨ ਹੋਣ ਵਾਸਤੇ ਕਿਹਾ ਕਿ ਪਿਤਾ ਜੀ, ਇਹ ਗੁਰੂ ਨਾਨਕ ਦਾ ਦਰ ਹੈ, ਜਿਹੜਾ ਇੱਥੇ ਜਨ ਬਣ ਕੇ ਆਉਂਦਾ, ਅਰਦਾਸ ਕਰਦਾ ਆ, ਉਹਦੀ ਰੱਖਿਆ ਕਰਨਾ ਸਾਡਾ ਫਰਜ਼ ਬਣਦਾ ਆ। ਸੋ ਅੱਜ ਵੱਖ-ਵੱਖ ਜਥੇਬੰਦੀਆਂ ਹਰਿਆਣੇ ਤੋਂ, ਪੰਜਾਬ ਤੋਂ ਪਹੁੰਚ ਰਹੇ ਨੇ ਤੇ ਆਪਾਂ ਇਹੀ ਬੇਨਤੀ ਕਰਦੇ ਆ ਕਿ ਆਪਾਂ ਸਾਰੇ ਇਕੱਤਰ ਹੋ ਕੇ ਇਸ ਪਰਿਵਾਰ ਨੂੰ ਇਨਸਾਫ ਦਿਵਾਈਏ। ਜੋ ਉਹਨਾਂ ਦੇ ਨਾਲ ਜ਼ੁਲਮ ਹੋਇਆ, ਧੱਕਾ ਹੋਇਆ, ਜੋ ਸਰਪੰਚ ਨੇ ਕੀਤਾ ਉਹਨੂੰ ਵੀ ਸਜ਼ਾ ਹੋਣੀ ਚਾਹੀਦੀ ਹੈ। ਜਿਵੇਂ ਭਾਈ ਸਾਹਿਬ ਨੇ ਕਿਹਾ, ਉਹਦੇ ਤੇ ਕੇਸ ਦਰਜ ਹੋਣਾ ਚਾਹੀਦਾ ਆ, ਕਿਉਂਕਿ ਇਹ ਸਾਡੇ ਤੋਂ ਨਾ, ਸਾਡੇ ਚਿਹਰੇ ਮੋਹਰਿਆਂ ਤੋਂ ਹੀ ਡਰੀ ਜਾਂਦੇ ਆ। ਇੱਕ ਕਵੀ ਨੇ ਬੜਾ ਸੋਹਣਾ ਲਿਖਿਆ, ਉਹ ਕਹਿੰਦਾ ਸਾਨੂੰ ਬੈਰ ਕਮਾਣੇ ਨਹੀਂ ਆਉਂਦੇ, ਅਸੀਂ ਕਿਹਨਾਂ ਬੈਰ ਨਹੀਂ ਕਰਦੇ। ਨਾ ਖਾਲਸੇ ਨੇ ਕਿਹਨਾਂ ਬੈਰ ਕੀਤਾ। ਖਾਲਸਾ ਤਾਂ ਹਮੇਸ਼ਾ ਕਹਿੰਦਾ ਨਾ ਕੋ ਬੈਰੀ ਨਹੀਂ ਬਗਾਨਾ, ਸਗਲ ਸੰਗ ਹਮ ਕੋ ਬਣਿਆ। ਕਵੀ ਕਹਿੰਦਾ
ਕਹਿੰਦੇ ਸਾਨੂੰ ਬੈਰ ਕਮਾਣੇ ਨਹੀਂ ਆਉਂਦੇ, ਲੋਕੀ ਸਾਥੋਂ ਐਵੇਂ ਘਬਰਾਈ ਜਾਂਦੇ। ਮੁੱਛਾਂ ਖੁੰਡੀਆਂ ਰੱਖਣਾ ਸ਼ੌਂਕ ਸਾਡਾ, ਲੋਕੀ ਗਲਤ ਅੰਦਾਜ਼ੇ ਲਾਈ ਜਾਂਦੇ। ਸਾਨੂੰ ਚੁਸਤ ਚਲਾਕੀ ਨਹੀਂ ਆਉਂਦੀ, ਜੋ ਕਹੀਏ ਉਹ ਕਰਕੇ ਵਿਖਾਈ ਜਾਂਦੇ। ਅਸੀਂ ਖਾਲਸਿਆਂ ਖਾਸ ਦੁੱਧ ਵਰਗੇ ਹਰ ਮੈਦਾਨ 'ਚ ਫਤਿਹ ਬੁਲਾਈ ਜਾਂਦੇ। ਜੇ ਅੱਜ ਖਾਲਸਾ ਪੰਥ ਇਕੱਠਾ ਹੋਇਆ ਨਾ ਤੇ ਮੋਰਚਾ ਫਤਿਹ ਹੋਏਗਾ। ਆਸ ਰੱਖਦੇ ਆ ਕਿ ਆਪਾਂ ਸਾਰੇ ਇਕੱਤਰ ਹੋ ਕੇ ਹਮਲਾ ਮਾਰੀਏ। ਜਿਨ੍ਹਾਂ ਨੇ ਇਹ ਜ਼ੁਲਮ ਕੀਤਾ ਉਹਨੂੰ ਸਜ਼ਾ ਦਿੱਤੀ ਜਾਵੇ ਤੇ ਇਹਨਾਂ ਪਰਿਵਾਰ ਦੇ ਨਾਲ ਖੜਾ ਹੋ ਕੇ ਇਹਨਾਂ ਦੇ ਮਕਾਨ ਜਿਵੇਂ ਉਹ ਢਾਇਆ ਉਹ ਬਣਾ ਕੇ ਦੇਣ। ਆਪਾਂ ਸਾਰਿਆਂ ਨੂੰ ਇਕਜੁੱਟ ਹੋ ਕੇ ਸਾਥ ਦੇਣਾ ਚਾਹੀਦਾ ਆ। ਸੋ ਇਹਨੇ ਕੁ ਬੇਨਤੀਆਂ ਪ੍ਰਵਾਨ ਕਰਿਓ, ਕਿਉਂਕਿ ਦਾਸ ਭਾਈ ਨੱਥਾ ਅਬਦੁੱਲਾ ਢਾਡੀ ਸਭਾ ਹਰਿਆਣਾ, ਸਾਡੇ ਪ੍ਰਧਾਨ ਸਾਹਿਬ ਭਾਈ ਗੁਰਮੇਲ ਸਿੰਘ ਜੀ ਆਏ ਆ, ਸਾਡੇ ਸਰਬਰਤ ਬਾਬਾ ਹਰਬੰਸ ਸਿੰਘ ਜੀ ਜੋ ਪਹਿਲਾਂ ਵੀ ਇੱਥੇ ਪੁੱਜ ਕੇ ਸਾਰਾ ਕੁਝ ਦੇਖ ਕੇ ਗਏ ਆ। ਬਾਬਾ ਜੀ ਸਾਡੀ ਸਰਪ੍ਰਸਤੀ ਕਰ ਰਹੇ ਆ। ਸੋ ਅਸੀਂ ਇੱਥੇ ਇਹੀ ਬੇਨਤੀ ਕਰਦੇ ਹਾਂ ਕਿ ਆਪਾਂ ਸਾਰਿਆਂ ਨੂੰ ਇਕੱਤਰ ਹੋ ਕੇ ਰਹਿਣਾ ਚਾਹੀਦਾ, ਇਕਮੁੱਠ ਹੋ ਕੇ ਰਹਿਣਾ ਚਾਹੀਦਾ ਆ। ਜਿੱਥੇ ਵੀ ਜਾਣਾ ਪਿਆ ਆਪਾਂ ਸਾਰੇ ਨਾਲ ਆ, ਸਾਰੇ ਰਲ ਮਿਲ ਕੇ ਪਰਿਵਾਰ ਦਾ ਸਾਥ ਦੇਵੋ ਜੀ। ਭੁੱਲਾਂ ਚੁੱਕਾਂ ਦੀ ਮਾਫੀ ਬੁਲਾਓ ਫਤਿਹ ਆਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਾਸ ਨੇ ਪਹਿਲਾਂ ਬੇਨਤੀ ਕੀਤੀ ਹੈ, ਭਾਈ ਸਾਰੇ ਟੈਂਟ ਦੇ ਵਿੱਚ ਆ ਜਾਓ, ਜਿਹੜੇ ਵੀ ਇੱਧਰ ਉੱਧਰ ਹੈ। ਸੋ ਜਿਸ ਤਰੀਕੇ ਨਾਲ ਆਪ ਜੀ ਪਿੱਛੇ ਬੋਰਡ ਵੀ ਵੇਖ ਸਕਦੇ ਜੇ, ਜੋ ਲੰਗਰ ਦੀ ਸੇਵਾ ਹਰਿਆਣਾ ਸਿੱਖ ਗੁਰਦੁਆਰਾ ਕਮੇਟੀ ਵੱਲੋਂ ਹੋਈ ਹੈ ਤੇ ਪਰਲੇ ਪਾਸੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਜੋ ਟੈਂਟ ਲਾਇਆ ਗਿਆ ਹੈ, ਉਹਨਾਂ ਦਾ ਵੀ ਬਹੁਤ ਧੰਨਵਾਦ ਹੈ। ਜੋ ਲੰਗਰ ਦੀ ਸੇਵਾ ਹੈ, ਟੈਂਟ ਦੀ ਸੇਵਾ ਵੀ ਹਰਿਆਣਾ ਕਮੇਟੀ ਨੇ ਲਈ ਹੈ। ਸੋ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ। ਸੋ ਮੈਂ ਇੱਥੇ ਇੱਕ ਗੱਲ ਜ਼ਰੂਰ ਕਹੂੰਗਾ, ਕਮੇਟੀਆਂ ਤੇ ਆਈਆਂ ਨੇ, ਸਾਰੇ ਆਏ ਹੈ, ਪਰ ਕਿਤੇ ਨਾ ਹੋਏ ਅਸੀਂ ਅੱਜ ਆਏ ਆ ਤੇ ਮੁੜ ਕੇ ਬਾਅਦ ਚੋਂ ਕੱਲ ਅਸੀਂ ਆਈਏ ਹੀ ਨਾ। ਮੈਂ ਹੀ ਵਿੱਚ ਇਹਨਾਂ ਦੇ, ਮੈਂ ਨਹੀਂ ਕਹਿੰਦਾ ਮੈਂ ਲੱਗ ਗਿਆ ਕਿ ਜੇ ਅੱਜ ਆਪਾਂ ਆਏ ਆ ਤੇ ਕੱਲ ਨੂੰ ਵੀ ਇਹ ਪਰਿਵਾਰ ਦੀ ਬਾਂਹ ਫੜਨੀ ਹੈ। ਕਿ ਅੱਜ ਦਾ 12 ਤਰੀਕ ਦਾ ਬਾਬਾ ਹਰਬੰਸ ਸਿੰਘ ਜੀ ਨੇ ਇੱਕ ਹੋਕਾ ਦੇ ਦਿੱਤਾ ਹੈ ਵੀ ਪੁੱਜਣਾ ਹੈ, ਤੇ ਆਪਾਂ ਪੁੱਜ ਕੇ ਤੇ ਮੁੜ ਕੇ ਕੱਲ ਨੂੰ ਕੋਈ ਵੀ ਨਾ ਹੋਵੇ। ਸੋ ਆਪਾਂ ਸਾਰ ਲੈਣੀ ਹੈ, ਇਹ ਵੀ ਵੇਖਣਾ ਹੈ ਕਿ ਇਹਨਾਂ ਦੇ ਘਰ ਬਣਦੇ ਆ ਕਿ ਨਹੀਂ ਬਣਦੇ। ਕਿਤੇ ਤੇ ਐਲਾਨ ਕਰਕੇ ਹੀ ਚਲੇ ਜਾਈਏ, ਨਹੀਂ, ਇਹਨਾਂ ਦਾ ਪੂਰਾ ਸਾਥ ਦਈਏ। ਆੜੀ ਜ਼ਮੀਨ ਹੈ ਇਹ ਵੀ ਸਗੋਂ ਵਾਹ ਕੇ ਇਹਦੇ ਫਸਲ ਬੀਜੀ ਜਾਵੇ, ਕਿ ਪਰਿਵਾਰ ਨੇ ਛਕਣਾ ਕਿਤੋਂ ਹੈ। ਮੈਂ ਤਾਂ ਉਹਨੂੰ ਵੀ ਬੇਨਤੀ ਕਰਕੇ ਗਿਆ ਸਾਂ ਕਿ ਇਹ ਕੱਦੂ ਕਾਦੂ ਕੀਤਾ ਹੁੰਦਾ ਤੇ ਪਾਣੀ ਛੱਡਣ ਦਾ, ਪਰ ਬਜ਼ੁਰਗ ਕਹਿੰਦੇ ਕਿ ਆਪਣਾ ਟਰਾਂਸਮੀਟਰ ਹੀ ਲਾ ਕੇ ਲੈ ਗਏ ਆ, ਟਰਾਂਸਫਾਰਮ ਜਿਹਾ ਲਾ ਕੇ ਲੈ ਗਏ ਆ ਤੇ ਪਾਣੀ। ਮੈਂ ਕਿਹਾ ਜਨਰੇਟਰ ਲਿਆ ਕੇ ਭਾ ਲਾ ਦਿਓ, ਤੇ ਜੇ ਕਿਤੇ 2-3 ਕਿੱਲੇ ਭਰੇ ਹੁੰਦੇ ਤੇ ਅੱਜ ਕੱਦੂ ਹੋ ਜਾਂਦਾ। ਸੋ ਇਹ ਵੀ ਆਪਾਂ ਹੱਲਾ ਮਾਰ ਕੇ ਇੱਥੇ ਵੀ ਫਸਲ ਬਚਾ ਕੇ ਜਾਈਏ। ਆਪਾਂ ਇਹਨਾਂ ਦਾ ਪੂਰਾ ਸਾਥ ਦੇਣਾ ਹੈ। ਸੋ ਮੈਂ ਬਚਨ ਕਰਾਂ। ਸੋ ਭਾਈ ਪਾਲਾ ਰਾਮ ਜੀ ਪਿੰਡ ਜੂੰਡਲਾ ਤੋਂ, ਭਾਰਤੀ ਕਿਸਾਨ ਯੂਨੀਅਨ ਅਮਾਵਤਾ ਮਜ਼ਦੂਰ ਪ੍ਰਦੇਸ਼ ਆਦੇਸ਼, ਸੋ ਹਰਿਆਣਾ। ਸੋ ਉਹਨਾਂ ਨੇ ਕੋਈ ਬਚਨ ਕਰਨੇ ਆ ਜਾਣ। ਸੋ ਜੀ ਆਇਆਂ ਨੂੰ। ਸੋ ਸਾਰੇ ਹੀ ਜਿੰਨੇ ਮੇਰੇ ਵੀਰ ਆਏ ਹੈ ਸਟੇਜ ਤੇ ਨਾਮ ਲਿਖਾਈ ਜਾਣਗੇ। ਤੇ ਉਹਨਾਂ ਤੋਂ ਬਾਅਦ ਬਾਬਾ ਬਚਨ ਸਿੰਘ ਜੀ ਦੇ ਕਰਨ ਸਿੰਘ ਪਿੰਡ ਅਮੂਪੁਰ ਵਾਲੇ ਉਹ ਵੀ ਆ ਜਾਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, श्री वाहेगुरु जी की फतेह। सभी साजी नवाजी साध संगत, आप सबके चरणों में मेरा हाथ जोड़ करके कोट कोट प्रणाम। मेरा नाम पाला राम, गांव जूंडला, डिस्ट्रिक्ट करनाल, हरियाणा। हमने जो वीडियो देखी थी अभी एक हफ्ता पहले कि हमारे भाई का, किसान का एक मकान सरकार द्वारा उजाड़ा गया, बहुत दुख होया। पर मैं सरकार से एक बात करना चाहता हूँ। मेरे आल भारत के अंदर, आल इंडिया के अंदर ऐसा कौन सा गांव है जिसके अंदर पंचायत की ज़मीन लोगों ने नहीं दाब रखी है, या कस्टोडियन की ज़मीन उसके अंदर मकान बना के लोग बैठे हैं, बक्का बोर्ड की ज़मीन है उसके अंदर लोग मकान बना के बैठे हैं सैकड़ों सालों से, उनको क्यों नहीं उठा दिया गया? जिसने पंचायत की ज़मीन भी काबू करके उसने मकान बना लिया, उसको क्यों नहीं उठा दिया गया? क्या इनसे कोई स्पेशल दुश्मनी थी? इन्होंने कोई कत्ल किया था सरकार का? ये सरकार की पॉलिसी है। मेरे नौजवान साथियों और मेरे किसान भाइयों, जब तक हम मजदूर किसान एक नहीं होंगे,
छोटे बड़े की इज्जत नहीं करेंगे, एक साथ मिलकर के कंधा से कंधा जोड़ करके हम अपनी मजबूती नहीं दिखाएंगे, सरकार हमारे ऊपर ऐसे ही अत्याचार करेगी। ये सरकार अत्याचार करने वाली है, अत्याचार करती आई है। इस सरकार को अभी थोड़ा सा झटका दिया था दिल्ली के अंदर, उससे थोड़ा फर्क पड़ेगा इसको, लेकिन वो फर्क ये सरकार भूल चुकी है। ये चाहती है कि चाहे मजदूर हो, चाहे किसान हो, चाहे कोई छोटा दुकानदार हो, इन सबको दबा करके रखा जाए और अपना राज कायम रखें। और मैं एक बात और कह देता हूं, यदि ये सरकार इसी तरह 10 या 15 साल और चलती रही, ये हमारे को ऐसा गुलाम बना के जाएगी कि हम एक दूसरे की आवाज उठाने में भी हिम्मत नहीं रखेंगे। क्योंकि संविधान के अंदर इन्होंने कानूनों के अंदर इतनी कटौती कर दी है। जो कानून किसान का साथ देने वाला था, मजदूर का साथ देने वाला था, इन्होंने उन कानूनों को बदल करके सिर्फ ऐसा कर दिया कि कोई आने वाली सरकार के खिलाफ कोई बोलेगा वो देशद्रोही कहलाया जाएगा, किसी मंत्री के खिलाफ आवाज उठाएगा वो भी देशद्रोही कहलाया जाएगा। ऐसे इन लोगों ने कानूनों के अंदर तब्दीली करी है। तो मेरे नौजवान साथियों, ज़्यादा ना बोलते हुए मेरे को इस बात का बड़ा दुख हुआ है कि किसान अगर अपने खेत के अंदर किसी पेड़ के ऊपर किसी पक्षी का आलना बना हुआ हो, उसको भी तोड़ता हुआ सोचता है 10 दफा कि अगर मैं इस घोंसले को तोड़ूंगा, हो सकता है इसमें पक्षी के अंडे हो या बच्चे हो, वो पाप ना मेरे पे लग जाए। और इस सरकार ने एक बसाया 70-80 साल से घर उजाड़ के रख दिया। क्या उसके अंदर बच्चे नहीं थे? उसके अंदर इंसान नहीं थे? क्या वो खाली पड़ा था? अरे मकान गिरने की तो जो खाली पड़े हैं ना ढूंढ, उनकी भी हिम्मत नहीं पड़ती कि इसको तोड़ दें। इन्होंने बसाया मकान को जो उजाड़ा है। तो मेरे नौजवान साथियों, किसान भाइयों, हम मजदूर भाई आपके साथ हैं। जितना भी तुम संघर्ष करोगे, जहां भी करोगे और जहां भी बुलाओगे, हमारा साथ आपने देना या ना देना वो आपकी मर्जी, लेकिन हम आपके साथ कंधे से कंधा मिला के चलेंगे। धन्यवाद। वाहेगुरु जी का खालसा, श्री वाहेगुरु जी की फतेह। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਵੀਰ ਪਹੁੰਚੇ ਹੋ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਅਤੇ ਘੰਟੇ ਡੇਢ ਤੱਕ ਹਰਿਆਣੇ ਦੇ ਤਕਰੀਬਨ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਹੀ ਸੰਗਤ ਜਿਹੜੀ ਉਹ ਇੱਥੇ ਪਹੁੰਚ ਰਹੀ ਹੈ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਇੱਥੇ 36 ਬਲਾਦਰੀ ਦੇ ਭਾਈਚਾਰੇ ਦੇ ਲੋਕ ਪਹੁੰਚੇ ਨੇ। ਅੰਮੂਪੁਰ ਪਿੰਡ ਤੋਂ ਜੇ ਗੱਲ ਕਰੀਏ, ਐਕਸ ਸਰਪੰਚ ਸਾਹਿਬ ਉਹ ਵੀ ਪਹੁੰਚੇ ਨੇ ਔਰ ਹੋਰ ਵੀ ਸਾਰੀ ਬਲਾਦਰੀ ਦੇ ਲੋਕ ਇੱਥੇ ਪਹੁੰਚੇ ਨੇ। ਅਸੀਂ ਅੰਮੂਪੁਰ ਵਾਲਿਆਂ ਨੂੰ ਇੱਕ ਬੇਨਤੀ ਕਰਨੇ ਆ, ਇਹ ਜ਼ਿੰਮੇਵਾਰੀ ਅੰਮੂਪੁਰ ਪਿੰਡ ਦੀ ਸਭ ਤੋਂ ਪਹਿਲਾਂ ਆਪਾਂ ਸਾਰਿਆਂ ਤੇ ਤੁਹਾਡਾ ਸਾਥ ਦੇਣਾ। ਅੰਮ੍ਰਿਤਸਰ ਤੋਂ ਪਹੁੰਚੇ ਨੇ, ਪਹਿਲੇ ਦਿਨ ਤੋਂ ਵੀ ਪਹੁੰਚੇ ਸਾਰੇ ਜਥੇਦਾਰ, ਅੱਜ ਵੀ ਪਹੁੰਚੇ ਨੇ। ਸਭ ਤੋਂ ਪਹਿਲੀ ਜ਼ਿੰਮੇਵਾਰੀ ਹੈ ਅੰਮੂਪੁਰ ਪਿੰਡ ਦੀ। ਤੇ ਕੁਝ ਭੁਲੇਖਾ ਸ਼ਾਇਦ ਸਰਪੰਚ ਨੂੰ ਸੀ ਜਾਂ ਸਰਕਾਰਾਂ ਨੂੰ ਸੀ ਕਿ ਪਿੰਡ ਇਹਨਾਂ ਦੇ ਨਾਲ ਨੇ। ਪੂਰਾ ਅੰਮੂਪੁਰ ਪਿੰਡ, ਜਿਵੇਂ ਵੀ ਸਾਡੀ ਗੱਲ ਹੋਈ ਆਪਣੇ ਭਰਾਵਾਂ ਨਾਲ, ਸਾਰੇ ਹੀ ਨਾਲ ਖਲੋਤਾ। ਪਹਿਲਾਂ ਪਾਕਿਸਤਾਨ ਨੂੰ ਉਜਾੜ ਕੇ ਇੱਧਰ ਘੱਲਿਆ ਤੇ ਹੁਣ ਆਪਣੇ ਦੇਸ਼ ਦੇ ਵਿੱਚ ਉਜਾੜਨ ਜਿਹੜਾ ਡੈ ਨੇ, ਇਹ ਕੰਮ ਹੋਣ ਨਹੀਂ ਦੇਵਾਂਗੇ। ਤੇ ਧੰਨਵਾਦ ਕਰਨੇ ਆ ਅਸੀਂ ਸਾਡੇ ਜੰਗਵੀਰ ਸਿੰਘ ਭਰਾ ਪੱਤਰਕਾਰ ਨੇ, ਨਾਲ ਦੋਵੇਂ ਜਣੇ ਮੀਆਂ ਬੀਬੀ ਪੱਤਰਕਾਰੀ ਵੀ ਕਰਦੇ ਨੇ। ਉਹਨਾਂ ਸਭ ਤੋਂ ਪਹਿਲਾਂ ਆ ਕੇ ਇੱਥੇ ਆਵਾਜ਼ ਪਹੁੰਚਾਉਣ ਦਾ ਸਾਰਿਆਂ ਤੱਕ ਕੰਮ ਕੀਤਾ। ਸੋਸ਼ਲ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਸਾਰਿਆਂ ਦਾ ਫਰਜ਼ ਵੀ ਬਣਦਾ ਹੈ ਕਿ ਤੁਸੀਂ ਆਵਾਜ਼ ਜਿਹੜੀ ਹੈ ਮਜ਼ਲੂਮ ਨਾਲ ਖਲੋਣਾ। ਤੇ ਇਸੇ ਤਰ੍ਹਾਂ ਹੀ ਸੰਧ ਤੋਂ ਵੀ ਸਾਰੇ ਸੁਖਵਿੰਦਰ ਸਿੰਘ ਚੱਬਰ ਅਤੇ ਪੂਰੀ ਉਹਨਾਂ ਦੀ ਟੀਮ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ। ਮਹਿਮਲ ਤੋਂ ਪਹੁੰਚੇ ਨੇ, ਜੁੰਡਲੇ ਤੋਂ ਪਹੁੰਚੇ ਨੇ, ਬਾਲੂ ਤੋਂ ਪਹੁੰਚੇ ਨੇ, ਨੀਸੰਗ ਤੋਂ ਪਹੁੰਚੇ ਨੇ, ਜਿਹੜੇ ਵੀ ਸੱਜਣ ਪਹੁੰਚੇ ਨੇ ਸਾਰਿਆਂ ਦਾ ਧੰਨਵਾਦ। ਪਰ ਇੱਕ ਗੰਢ ਜੋ ਵੀ ਬਾਬਾ ਜੀ ਵੀ, ਬਾਬਾ ਗੁਰਮੀਤ ਸਿੰਘ ਜੀ ਵੀ ਥੋੜੀ ਦੇਰ ਤੱਕ ਪਹੁੰਚਣ ਵਾਲੇ ਨੇ, ਹਜੂਰ ਸਾਹਿਬ ਵਾਲੇ। ਪਰ ਸਾਡਾ ਸਾਰਿਆਂ ਦਾ ਇੱਕ ਫਰਜ਼ ਬਣਦਾ, ਜਿਵੇਂ ਬਾਬਾ ਜੀ ਨੇ ਪਹਿਲਾਂ ਵੀ ਗੱਲ ਆਖੀ ਗਈ, ਇੱਥੋਂ ਆਪਾਂ ਆ ਕੇ ਵਾਪਸ ਨਹੀਂ ਕਿ ਦੁਬਾਰਾ ਟੁਰ ਜਾਈਏ ਤੇ ਸਾਰ ਨਾ ਲਈਏ। ਉਹ ਸਾਰ ਲੈਣੀ ਹੈ। ਆ ਘਰ ਜਿਹੜੇ ਜਿੱਥੇ ਬਣੇ ਸਨ ਉੱਥੇ ਬਣਵਾਣੇ ਨੇ। ਇਹ ਸਾਰੇ ਗੰਢ ਆਪਣੇ ਦਿਮਾਗ 'ਚ ਮਾਰ ਲਿਆ ਜੇ। ਬਾਕੀ ਜੋ ਪੰਚਾਇਤੀ ਰੂਪ 'ਚ ਫੈਸਲਾ ਹੋਏਗਾ ਉਹ ਪੰਚਾਇਤ ਆਪਣੇ ਆਪ ਵੇਖੇਗੀ। ਤੇ ਜਿੰਨਾ ਵੀ ਸੱਜਣਾ ਨੇ ਬੋਲਣਾ, ਮੈਂ ਬੇਨਤੀ ਕਰਾਂ ਅੰਮੂਪੁਰ ਪਿੰਡ ਤੋਂ ਲੋਕਲ ਜਿੰਨੇ ਭਰਾ ਨੇ
ਉਹ ਭਾਵੇਂ 2-2 ਮਿੰਟ ਲਈ ਸਪੀਕਰ ਤੇ ਬੋਲ ਕੇ ਜ਼ਰੂਰ ਜਾਓ, ਉਹ ਇਹਨਾਂ ਦੇ ਹੱਕ ਦੇ ਵਿੱਚ ਬੋਲ ਕੇ ਜ਼ਰੂਰ ਜਾਓ। ਤੁਹਾਡਾ ਸਾਰਿਆਂ ਦਾ ਫਰਜ਼ ਬਣਦਾ, ਲੋਕਲ ਜਿੰਨੇ ਲੋਕ ਨੇ ਜ਼ਿਆਦਾ ਤੋਂ ਜ਼ਿਆਦਾ ਬੋਲੋ। ਜਿੰਨੇ ਕਿਸਾਨ ਸੰਗਠਨ, ਧਾਰਮਿਕ ਸੰਗਠਨ, ਜਿੰਨੇ ਵੀ ਸੰਗਠਨ ਨੇ, ਉਹ ਸਾਰੇ ਇਹਨਾਂ ਦੇ ਨਾਲ ਖਲੋਤੇ ਨੇ। ਜੋ ਪੰਚਾਇਤ ਫੈਸਲਾ ਲੈਗੀ ਉਹਦੇ ਤੇ ਫੁੱਲ ਚੜਾਏ ਜਾਣਗੇ। ਬਾਬਾ ਜੀ ਸਟੇਜ ਚਲਾਉਣ ਡਏ ਨੇ, ਮੈਂ ਦੇ ਵਿੱਚ ਜਿਵੇਂ ਇਹ ਅੰਮ੍ਰਿਤਸਰ ਤੋਂ ਆਏ ਨੇ ਜਿਹੜੇ ਸਾਡੇ ਲੋਕਲ ਕੈਥਲ ਤੋਂ, ਹਾਂਜੀ ਅੱਛਾ ਹਰਿਆਣਾ, ਬਾਬਾ ਜੀ ਚਲਾਉਣ ਡਏ ਨੇ। ਜਿਹੜੇ ਮੈਂ ਤੇ ਇੱਕ ਧੰਨਵਾਦ ਵਿੱਚ ਜਿਹੜੀ ਆ ਸਾਡੀ ਸੰਗਤ ਆਉਂਦੀ ਹੈ, ਕੋਈ ਕਿਸਾਨ ਯੂਨੀਅਨ ਦਾ, ਸਾਰਿਆਂ ਦਾ, ਬਾਬਾ ਜੀ ਨੂੰ ਧਾਰਮਿਕ ਸੰਗਠਨਾਂ ਦਾ ਇਹਨਾਂ ਨੂੰ ਜ਼ਿਆਦਾ ਪਤਾ ਹੈ, ਇਹ ਧੰਨਵਾਦ ਕਰਨਗੇ। ਮੈਂ ਤੇ ਜਿਹੜੇ ਰਹਿਣਗੇ ਉਹਨਾਂ ਦਾ ਧੰਨਵਾਦ ਕਰਨ ਲਈ ਤੁਹਾਡੇ ਸਾਹਮਣੇ ਇੱਥੇ ਖਲੋਤਾ ਵਾਂ। ਬਾਬਾ ਜੀ ਸੱਚੇ ਤਰੀਕੇ ਨਾਲ ਸਟੇਜ ਚਲਾਉਣ ਡਏ ਨੇ, ਤੇ ਜਿੰਨਾ ਵੀ ਲੋਕਲ ਬੰਦੇ ਨਾਮ ਜ਼ਰੂਰ ਲਿਖਾਉਂਦੇ ਰਹਿਣ। ਸਾਰਿਆਂ ਨੂੰ ਬੇਨਤੀ ਹੈ, ਅੰਮੂਪੁਰ ਪਿੰਡ ਵਾਲੇ ਵਿਸ਼ੇਸ਼ ਕਰਕੇ ਜ਼ਰੂਰ ਬੋਲਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਾਬਾ ਸੱਜਣ ਸਿੰਘ ਜੀ ਆਏ ਨੇ, ਉਹ ਤੋਂ ਪਹਿਲਾਂ ਮੈਂ ਕਰਨ, ਸੋ ਉਹ ਪਿੰਡ ਦੇ ਹੀ ਨੇ, ਉਹ ਆ ਕੇ ਵਿਚਾਰ, ਉਹਨਾਂ ਤੋਂ ਬਾਬਾ ਸੱਜਣ ਸਿੰਘ ਜੀ ਉਹ ਵੀ ਆਪਣੇ ਆ ਕੇ ਵਿਚਾਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ। ਕਿਉਂ ਮੈਂ ਜ਼ਿਆਦਾ ਨਹੀਂ ਬੋਲਣਾ, ਜੇ ਮੈਂ ਹੀ ਜ਼ਿਆਦਾ ਬੋਲਦਾ ਰਿਹਾ ਤੇ ਫਿਰ ਵੀਰਾਂ ਦੀ ਗੱਲ ਕੌਣ ਸੁਣੂਗਾ। ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। मेरे गांव का जब से ये सरपंच बना है 2 साल हो गए। 2 साल के पूरे 2 साल इन्हें गरीब कोई भी 36 बरादरी के साथ 2 साल हो गए लगातार अत्याचार पे अत्याचार कर रहा है। मेरे घर के पास एक तालाब है, उसकी खुदाई इसने 2000 इसमें 22 में जैसे ही सरपंच बने उसके बाद तब स्टार्ट कर दी, और जुलाई से चौथे महीने से लेकर अगस्त तक कंटिन्यू खुदाई करते रहे। और मैंने 4 एप्लीकेशन डाली, 4 का 4 कोई रिस्पॉन्स नहीं मिला। प्रशासन भी सब इसके साथ मिला हुआ। फिर मेरे को आके धमकी देता है घर आके भी, जितनी हमारी बस्ती है एक वाल्मीकि बस्ती, उसमें 100-150 घर है, सिर्फ ये अकेला मैं हूँ जो इसके खिलाफ एप्लीकेशन भी लगाई। जहाँ भी मैं एप्लीकेशन लगा के आया वहाँ कोई रिस्पॉन्स मेरे को नहीं मिला। बकायदा मेरे प्रशासन से मेरे कोई धमकी दे रहे हैं, कहीं CI 1 से फ़ोन, कहीं CI 2 से फ़ोन। फिर एक बस्ती के अंदर एक राज्यसभा सांसद कृष्ण कुमार पवार जी आ रहे थे, मैंने उसके सामने भाषण दिया वैसे ही, मगर सर ऐसे करके बात है, मेरे घर के पास 40 फुट खदान खोद रखे हैं और हमारे निके निके बच्चे हैं, आज तक कभी भी हो सकता है। और बारिश का मौसम था, लेकिन वहाँ भी कोई रिस्पॉन्स नहीं मिला। ये इतना तानाशाही सरपंच है, जैसे जर्मन के अंदर हिटलर था ना, ये हिटलर इस गांव के अंदर पैदा हो रहा है। और कोई भी गांव का कोई भी आदमी इसके खिलाफ नहीं बोलना चाहता है, पता नहीं क्या बात, पता नहीं डर है, पता नहीं। एक अकेला मैं आदमी था SC का, मैंने एप्लीकेशन 5 एप्लीकेशन लगाई इसके खिलाफ, 5 का कोई रिस्पॉन्स नहीं मिला इन्हें, कोई 5 का भी। मेरी तारीख जरूर लगती है और तारीख में भी कुछ नहीं हो। ये इसके साथ 4-5 बंदे और मैं अकेला जाता हूँ गाँव से। बता करिए तो क्या, गांव के लोग भी विपक्ष नहीं है गांव के अंदर। हमारा सरपंच अंकल जितने बढ़िया थे, उसको मैंने बोला मगर अंकल आप मेरे साथ चलो, वो भी बोलते हैं नहीं क्या करेंगे छोड़ पड़ना। बता अब कोई पंडितों के साथ पंगा लिया उसने, अब पंडितों के साथ मुंह तोड़ जवाब दिया फिरनी का। ये फिरनी गांव के चारों तरफ फिरनी निकली है, उसको पंडितों के साथ किया उसने, बढ़िया जवाब दिया। अब इनके साथ गरीब, ये 40 साल की उम्र होगी, मेरे 40 साल के में इनको ऐसे देख रहा है। ये मकान इनका यही यहाँ, और 50 साल थे हम भी पंचायत की जमीनें बैठे। 80% मेरा मुँह पर गाँव पंचायत की जमीनें बैठा है सर, 80%। और 10 किले जमीन तो ये खुद सरपंच का चाचा है, वो ले रहा है। 10 किले जमीन है, 650 खेवट नंबर है उसका जमीन का, वो भी मैंने पटवारी से लेके दे दी। मैं भाई चलो इसके कोई एप्लीकेशन लगाएंगे, लेकिन कोई जिम्मेदार भी उसके खिलाफ एप्लीकेशन लगाने के लिए तैयार ही नहीं है। मेरे पास तो कुछ है ही नहीं है, हम तो खुद पंचायत की जमीनें बैठे हैं। धमकी दे के गया मेरे को, ये बोल रहा है तेरे को मैं देख लूंगा, और ये तेरी बस्ती है, इस पर सारों को बुलडोजर चलाऊंगा। कल ही आज इनके साथ हो, कल हमारे साथ भी हो सकता है। मैं तो गाम राम से ये अपील करता हूँ भाई, जिसका भी साथ दे, सारे गाम राम इकट्ठे होकर साथ दे। वाहिगुरू जी खालसा, वाहिगुरू जी की फतेह। ਮੈਂ ਜਥੇਦਾਰ ਸੱਜਣ ਸਿੰਘ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਆ ਕੇ ਆਪਣੇ ਵਿਚਾਰ, ਜੋ ਪਰਿਵਾਰ, ਮੈਂ ਇੱਕ ਵਾਰੀ ਪਰਿਵਾਰ ਦਾ ਨਾਮ ਦੱਸ ਦਿਆਂ, ਸਰਦਾਰ ਬੂਟਾ ਸਿੰਘ, ਸਰਦਾਰ ਰੇਸ਼ਮ ਸਿੰਘ, ਸਰਦਾਰ ਰਘਬੀਰ ਸਿੰਘ, ਸਰਦਾਰ ਗੁਰਦੇਵ ਸਿੰਘ, ਜਿਨ੍ਹਾਂ ਨਾਲ ਇਹ ਧੱਕਾ ਹੋਇਆ ਹੈ। ਤੇ ਹੁਣ ਨੌਜਵਾਨ ਬੱਚਾ ਵੀ ਕਹਿ ਗਿਆ ਕਿ ਸਾਨੂੰ ਵੀ ਧਮਕੀਆਂ ਦੇ ਰਹੇ ਨੇ। ਸੋ ਆਓ ਆਪਾਂ ਜਥੇਦਾਰ ਜੀ ਕੋਲੋਂ ਜੋ ਬਚਨ ਸ਼੍ਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਵਾਰੀ ਫੇਰ ਫਤਿਹ ਬੁਲਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਤੱਕ ਸਿੰਘ ਗੱਜਣਗੇ ਨਹੀਂ ਨਾ, ਉਦੋਂ ਤੱਕ ਗੱਲ ਨਹੀਂ ਬਣਨੀ। ਅਸੀਂ ਢਿੱਲੇ ਬਹੁਤ ਪੈ ਗਏ ਹਾਂ। ਆਪਾਂ ਆਪਣੇ ਅੰਦਰ ਝਾਤੀ ਮਾਰੀਏ ਨਾ, ਬੜੇ ਪਿੱਛੇ ਚਲੇ ਗਏ ਆ। ਅੱਜ ਮੇਰੇ ਵੀਰ ਸਤਿਕਾਰਯੋਗ ਖਜਾਨ ਸਿੰਘ ਜੀ ਚੀਕਾ, ਜਿਨ੍ਹਾਂ ਨੂੰ ਮੈਨੂੰ ਆਵਾਜ਼ ਦਿੱਤੀ ਕਿ ਵੀਰ ਤੁਸੀਂ ਆਉਣਾ ਹੈ, ਮੇਰੇ ਸਤਿਕਾਰਯੋਗ ਬਾਬਾ ਹਰਬੰਸ ਸਿੰਘ ਜੀ ਵੀ ਇੱਥੇ ਬੈਠੇ ਨੇ, ਅਮਰਜੀਤ ਸਿੰਘ ਖਾਲਸਾ ਜੀ, ਗੁਰਮੇਲ ਸਿੰਘ ਜੀ ਬਾਬਾ ਜੀ, ਤੇ ਹੋਰ ਸਤਿਕਾਰਯੋਗ ਜਗਦੀਪ ਸਿੰਘ ਜੀ, ਸਾਰੇ ਵੀਰ, ਸਰਦਾਰ ਗੁਰਦੀਪ ਸਿੰਘ ਜੀ ਝੜੂਨੀ, ਗੁਰਨਾਮ ਸਿੰਘ ਦੇ ਭਰਾ ਕਿਸਾਨ ਯੂਨੀਅਨ ਤੋਂ, ਉਹ ਵੀ ਸਾਡੇ ਨਾਲ ਆਏ ਨੇ। ਸਾਡੇ ਸਤਿਕਾਰਯੋਗ ਚੇਅਰਮੈਨ ਨੇ ਸ੍ਰੀ ਅਕਾਲ ਸਾਹਿਬ ਸੇਵਾ ਸੁਸਾਇਟੀ ਧਰਮ ਪ੍ਰਚਾਰ ਜਥੇਬੰਦੀ ਹਰਿਆਣਾ ਦਾਸ, ਉਸ ਸੰਸਥਾ ਤੋਂ ਜਥੇਦਾਰ ਹੈ, ਜੋ ਕਿ ਗੁਰੂ ਸਾਹਿਬ ਆਪ ਸਹਾਈ ਹੋ ਕੇ ਸੇਵਾਵਾਂ ਲੈਂਦੇ ਨੇ। ਤੋ ਅੱਜ ਦਾ ਜਿਹੜਾ ਵਿਸ਼ਾ ਹੈ, ਜੋ ਕਿ ਗੁਰਮੁਖ ਪਰਿਵਾਰ ਦੇ ਜਿਹੜੇ ਘਰ ਟਏ ਨੇ, ਇਹ ਬਹੁਤ ਗੰਭੀਰ ਵਿਸ਼ਾ ਹੈ ਅਤੇ ਇਹਦੇ 'ਤੇ ਸਾਨੂੰ ਇਕੱਤਰਿਤ ਹੋਣਾ ਚਾਹੀਦਾ ਹੈ ਵੱਡੇ ਪੱਧਰ 'ਤੇ। ਇਹ ਛੋਟੀਆਂ ਸਭਾਵਾਂ ਕਰਕੇ ਗੱਲ ਨਹੀਂ ਬਣਨੀ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਾਂਗਾ, ਜਿਹੜੇ ਇੱਥੇ ਆਏ ਨੇ ਉਹ ਇੱਕ ਟਾਈਮ ਨਿਸ਼ਚਿਤ ਕਰਨ ਤੇ ਸਰਪੰਚ ਕੋਲੋਂ ਹੀ ਘਰ ਬਣਵਾਏ ਜਾਣ। ਇਹ ਉਹਦੇ ਕੋਲੋਂ ਹੀ ਘਰ ਬਣਵਾਏ ਜਾਣ ਜਿਹਨੇ ਡੇਗੇ ਨੇ, ਕਿਉਂਕਿ ਪ੍ਰਸ਼ਾਸਨ ਦਾ ਫਰਜ਼ ਬਣਦਾ ਹੈ ਕਿ ਪਹਿਲਾਂ ਕੋਈ ਅਲਟੀਮੇਟ ਦੇਵੇ, ਪਹਿਲਾਂ ਕੋਈ ਸੂਚਨਾ ਦੇਵੇ। ਲੇਕਿਨ ਮੈਨੂੰ ਪਤਾ ਲੱਗਿਆ ਵੀ ਇੱਥੇ ਆਲਰੇਡੀ ਕੋਈ ਵੀ ਸੂਚਨਾ ਨਹੀਂ ਦਿੱਤੀ ਗਈ। ਇਹ ਸਾਰੇ ਆਮ ਧੱਕਾ ਹੈ ਤੇ ਜ਼ੋਰ ਜਿੱਥੇ ਜ਼ੁਲਮ ਹੋਵੇ, ਸਿੱਖ ਉੱਥੇ ਖੜਿਆ ਹੁੰਦਾ। ਸਿੱਖ ਦਾ ਉੱਥੇ ਫਰਜ਼ ਹੈ, ਕਿਤੇ ਵੀ ਜ਼ੁਲਮ ਹੁੰਦਾ, ਚਾਹੇ ਉਹ ਕਿਸੇ ਵੀ ਧਰਮ ਤੇ ਦੂਜੇ ਤੇ ਵੀ ਹੋਵੇ। ਮਾਨਸ ਕੀ ਜਾਤ ਸਭ ਇੱਕੋ ਪਹਿਚਾਨ, ਅਵਲ ਅੱਲਾ ਨੂਰ ਹੋ ਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਸਾਡਾ ਕਿਸੇ ਨਾਲ ਵੈਰ ਨਹੀਂ, ਸਾਨੂੰ ਸਭ ਇੱਕ ਸਮਾਨ ਨਜ਼ਰ ਆਉਂਦੇ ਨੇ। ਸਾਡੇ ਗੁਰੂ ਘਰਾਂ 'ਚ ਲੰਗਰ ਚੱਲਦੇ ਨੇ, ਉਹ ਇੱਕ ਸਮਾਨ ਚੱਲਦੇ ਨੇ। ਕਿਸੇ ਨੂੰ ਜਾਤ ਨਹੀਂ ਪੁੱਛੀ ਜਾਂਦੀ, ਕਿਸੇ ਨੂੰ ਬਾਂਹ ਤੋਂ ਫੜ ਕੇ ਉਠਾਇਆ ਨਹੀਂ ਜਾਂਦਾ ਲੰਗਰ 'ਚ ਵੀ ਤੂੰ ਕਿੱਥੋਂ ਆਇਆ, ਤੂੰ ਸਿਰ ਮੋਨਾ ਕਿਉਂ ਹੈ। ਸਿਰਫ ਇੰਨਾ ਜ਼ਰੂਰ ਬੇਨਤੀ ਕੀਤੀ ਜਾਂਦੀ ਹੈ, ਭਰਾਵਾ ਕੋਈ ਨਸ਼ਾ ਨਾ ਲੈ ਕੇ ਅੰਦਰ ਆਈ, ਕੋਈ ਮਾੜਾ ਕੰਮ ਕਰਕੇ ਨਾ ਅੰਦਰ ਆਈ, ਸਿਰ ਢੱਕ ਕੇ ਆਈ, ਸਤਿਕਾਰ ਨਾਲ ਆਈ, ਗੁਰੂ ਦਾ ਸਿੱਖ ਬਣ ਕੇ ਆਈ, ਸਿੱਖੜਾ ਬਣ ਕੇ ਆਈ। ਤੇਰੇ ਅੰਦਰ ਭਾਵਨਾ ਹੋਵੇ ਗੁਰੂ ਦੇ ਪ੍ਰਤੀ, ਬਸ ਭਾਵੇਂ ਲਾਂਬੇ ਕੇਸ ਕਰੇ, ਭਾਵੇਂ ਘੜ ਮੁੰਡਾਏ, ਅਸੀਂ ਉਧਰ ਵੀ ਨਹੀਂ ਜਾਂਦੇ। ਜਿਹੜੇ ਜੁੜੇ ਨੇ ਉਹ ਜੁੜੇ ਨੇ। ਕੁਛ ਇਹੋ ਜਿਹੇ ਵੀ ਨੇ ਜਿਹੜੇ ਹਿੰਦੂ ਭਰਾ ਨੇ, ਲੇਕਿਨ ਉਹ ਵੀ ਅੰਦਰੋਂ ਜੁੜੇ ਨੇ। ਉਹਨਾਂ ਦੀ ਵੀ ਇੱਕ ਚਾਹਤ ਹੈਗੀ ਆ। ਕਾਫੀ ਲੋਕ ਹੁਣ ਜੁੜ ਵੀ ਰਹੇ ਨੇ, ਕਾਫੀ ਸਿੱਖ ਵੀ ਬਣ ਗਏ ਨੇ। ਹੁਣੀ ਵੀਰ ਪਾਲਾ ਰਾਮ ਜੀ ਨਾਂ ਹੈਗਾ, ਲੇਕਿਨ ਉਹਨਾਂ ਦੇ ਉੱਤੇ ਦਿਹਾੜੀ ਵੀ ਹੈ ਤੇ ਕੇਸ ਵੀ ਆ। ਮੈਂ ਤਾਂ ਕਹੂੰ ਅੱਜ ਉਹਦਾ ਜਕਾਰਾ ਛੱਡੋ, ਵੀ ਪਾਲਾ ਸਿੰਘ ਉਹਦਾ ਨਾਂ ਹੋਣਾ ਚਾਹੀਦਾ, ਉਹਨੂੰ ਸਿੰਘ ਲਿਖਣਾ ਚਾਹੀਦਾ ਆਪਣੇ ਨਾਲ, ਪਾਲਾ ਰਾਮ ਨਾ ਲਿਖੇ। ਸੋ ਕਹਿਣ ਦਾ ਮਤਲਬ ਹੈਗਾ ਵੀ ਦੇਖੋ, ਆਪਾਂ ਨੂੰ ਹੁਣ ਜਾਗਰਤ ਹੋਣਾ ਪੈਣਾ। ਸਾਡੇ ਨਾਲ ਧੱਕੇ ਹੋ ਰਹੇ ਨੇ ਔਰ ਅਸੀਂ ਅਵੇਸਲੇ ਹੋ ਰਹੇ ਹਾਂ। ਜ਼ਰੂਰਤ ਹੈਗੀ ਹੈ ਵੀ ਸਾਰੇ ਸਤਿਕਾਰਯੋਗ ਵੀਰ ਬੈਠ ਕੇ ਇੱਕ ਮਤਾ ਪਕਾਣ, ਔਰ ਜਿੰਨੇ ਮੇਰੇ ਵੀਰ ਆਏ ਨੇ ਇਹ ਸਾਰੇ ਆਪਾਂ ਰਲ ਮਿਲ ਕੇ ਉਦਮ ਕਰੀਏ, ਇੱਕ ਵੱਡਾ ਇਕੱਠ ਇੱਥੇ ਕਰੀਏ, ਤਾਂ ਕਿ ਪ੍ਰਸ਼ਾਸਨ ਨੂੰ, ਸਰਕਾਰ ਨੂੰ ਪਤਾ ਲੱਗੇ ਕਿ ਜੇ ਸਿੱਖ ਜਾਗ ਜਾਏ ਨਾ, ਫਿਰ ਉਹਦਾ ਜਿਹੜਾ ਪੂਰਾ ਹਰਜਾਨਾ ਕਰਨਾ ਪੈਣਾ। ਤੇ ਸਿੱਖ ਫਿਰ ਪਿੱਛੇ ਨਹੀਂ ਹਟਦਾ, ਤੇ ਜੋ ਕਰਦਾ ਕਹਿੰਦਾ ਉਹ ਕਰਕੇ ਹਟਦਾ। ਲੇਕਿਨ ਅੱਜ ਸਾਡੀ ਕਹਿਣੀ ਕਥਨੀ 'ਚ ਬਹੁਤ ਫਰਕ ਹੈ। ਇੱਥੇ ਆਵਾਂਗੇ, ਫੋਟੋਆਂ ਬਣਵਾ ਲਾਂਗੇ, ਵੀਡੀਓ ਬਣਵਾ ਲਾਂਗੇ ਤੇ ਲੋਕਾਂ 'ਚ ਪ੍ਰਚਲਿਤ ਹੋ ਜਾਾਂਗੇ, ਬਟ ਆਊਟਪੁੱਟ ਕੁਝ ਵੀ ਨਹੀਂ ਹੈ। ਵਾਸਤਵਿਕਤਾ ਬੜੀ ਦੂਰ ਚਲ ਜਾਂਦੀ ਜਾ ਰਹੀ ਹੈ। ਮੇਰੀ ਹੱਥ ਜੋੜ ਕੇ ਬੇਨਤੀ, ਮੈਂ ਆਪਣੇ ਸਮੇਤ ਕਹਿਣਾ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਆਪਣੇ ਸਮੇਤ ਕਹਿਣਾ ਵੀ ਸਾਨੂੰ ਇਹਨਾਂ ਗੱਲਾਂ 'ਤੇ ਧਿਆਨ ਦੇਣਾ ਚਾਹੀਦਾ ਤੇ ਸਾਨੂੰ ਵੱਧ ਚੜ੍ਹ ਕੇ ਹੱਲਾ ਮਾਰਨਾ ਚਾਹੀਦਾ। ਜਿੱਥੇ ਵੀ ਕੋਈ ਧੱਕਾ ਹੋਵੇ, ਕਿਸੇ ਵੀ
ਮੁਜਲਮ ਤੇ ਜੋ ਵੀ ਧੱਕਾ ਹੋਵੇ, ਗਰੀਬ ਹੋਵੇ ਚਾਹੇ ਕਿਸੇ ਜਾਤੀ ਦਾ ਵੀ ਹੋਵੇ, ਆਪਾਂ ਉੱਥੇ ਗੁਰਸਿੱਖ ਦੇ ਰੂਪ 'ਚ ਅਸੀਂ ਸਿਪਾਹੀ ਹੈਗੇ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ। ਅਸੀਂ ਕੌਣ ਆ? ਸਿਪਾਹੀ ਆ ਅਸੀਂ। ਸਾਨੂੰ ਫੌਜ ਬਣਾਈ ਹੈ ਸਾਡੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਐਜ ਏ ਮਿਲਟਰੀ। ਮੈਨੂੰ ਕੋਈ ਕਹਿ ਦਿੰਦੇ ਨੇ ਬਈ ਸਿੱਖ ਬਾਰੇ, ਮੈਂ ਕਿਹਾ ਭਾਈ ਖਾਲਸਾ ਤੇ ਵੀ ਸਿੱਖ ਕੀ ਹੈ? ਮੈਂ ਕਿਹਾ ਵੀ ਸਿੱਖ ਇੱਕ ਸਿੱਖੜਾ ਹੈ। ਗੁਰੂ ਨਾਨਕ ਸਾਹਿਬ ਦੇਵ ਮਹਾਰਾਜ ਜੀ ਨੇ ਸਿੱਖ ਬਣਾਇਆ, ਉਸ ਤੋਂ ਸਿੱਖੀ ਚੱਲੀ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਸਿਪਾਹੀ ਬਣਾਇਆ, ਸਾਨੂੰ ਕਕਾਰਾਂ ਦੀ ਬਖਸ਼ਿਸ਼ ਕੀਤੀ। ਜਿਵੇਂ ਮਿਲਟਰੀ ਵਾਲਿਆਂ ਕੋਲ ਆਪਣੀ ਵਰਦੀ ਹੁੰਦੀ ਹੈ, ਉਹਦੇ ਨਾਲ ਪਹਿਚਾਣਿਆ ਜਾਂਦਾ ਹੈ ਕਿ ਫੌਜੀ ਹੈ, ਇਹ ਫੌਜ 'ਚ ਹੈਗਾ, ਇਹ ਫੌਜੀ ਹੈ। ਉਹ ਭਾਵੇਂ ਕਿਸੇ ਜਾਤ ਦਾ ਹੁੰਦਾ ਹੈ, ਲੇਕਿਨ ਉਹਨੂੰ ਕੀ ਕਹਿੰਦੇ ਆ? ਫੌਜੀ ਹੈ ਭਾਈ, ਫਲਾਣੇ ਦਾ ਮੁੰਡਾ ਫੌਜ 'ਚ ਹੈਗਾ, ਫੌਜੀ ਹੈ। ਉਹਦਾ ਫੌਜੀ ਨਾਂ ਪੈ ਜਾਂਦਾ, ਉਹਦੀ ਜਾਤ ਖਤਮ ਹੋ ਜਾਂਦੀ ਹੈ। ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਸਿੱਖ ਬਣਾਇਆ। ਜਦੋਂ ਕਕਾਰ ਅਸੀਂ ਧਾਰਨ ਕਰ ਲਏ, ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖਾਂ, ਉਹਦੇ ਸਿਪਾਹੀ ਹਾਂ, ਤਾਂ ਸਾਡੀ ਜਾਤ ਸਭ ਕੁਝ ਖਤਮ ਹੋ ਜਾਂਦਾ ਹੈ। ਕੋਈ ਜਾਤ ਵਰਨ ਸਾਡਾ ਕੁਝ ਨਹੀਂ ਹੈਗਾ। ਅਸੀਂ ਕੇਵਲ ਤੇ ਕੇਵਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖਾਂ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਜਿਹੜੀ 12 ਦੇ ਵਧੇਕ ਬਚਨ ਨੇ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਤਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਇਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਬਚਨ ਨੇ ਕਿ ਜੇ ਤੂੰ ਪ੍ਰੇਮ ਦੀ ਖੇਡ ਖੇਡਣੀ ਹੈ, ਪਹਿਲੇ ਪਾਤਸ਼ਾਹ ਤੋਂ ਹੀ ਇਹ ਸ਼ਰਤ ਰੱਖ ਦਿੱਤੀ ਗਈ ਹੈ। 10ਵੇਂ ਤੋਂ 10 ਜਾਮਾਂ ਨੂੰ ਪੂਰੀ ਕਰਨ ਤੇ ਲੱਗਿਆ। 10 ਜਾਮੇ ਜਿਹੜੇ ਗੁਰੂਆਂ ਦੇ ਹੋਏ ਨੇ, ਉਹ 10 ਜਾਮਿਆਂ 'ਚ ਪੂਰੀ ਹੋਈ ਹੈ, ਜਦ ਜਾ ਕੇ ਫਿਰ ਸਿਪਾਹੀ ਅਸੀਂ ਬਣੇ ਆ। 10ਵੇਂ ਜਾਮੇ 'ਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਰੀ ਪੂਰੀ ਕੀਤੀ ਹੈ। ਤੇ ਜਿਹਨੇ ਪ੍ਰੇਮ ਦੀ ਖੇਡ ਖੇਡਣੀ ਹੈ, ਉਹ ਆਪਣੇ ਆਪ ਨਿਸ਼ਾਵਰ ਕਰਨਾ। ਆਪ ਗਵਾਏ ਤਾਂ ਸੋ ਪਾਏ, ਔਰ ਕੈਸੀ ਚਤੁਰਾਈ। ਪਹਿਲਾਂ ਅਸੀਂ ਆਪਣਾ ਆਪਾ ਖੋਣਾ ਹੈ, ਆਪ ਗਵਾਣਾ ਹੈ। ਐਵੇਂ ਥੋੜੀ ਬੰਦ ਕੱਟ ਗਏ, ਐਵੇਂ ਥੋੜੀ ਖੋਪੜੀਆਂ ਲੈ ਗਈ, ਐਵੇਂ ਥੋੜੀ ਆਰਿਆਂ ਨਾਲ ਕੱਟ ਗਏ। ਉਹਨਾਂ ਨੇ ਆਪਣਾ ਆਪਾ ਗਵਾ ਦਿੱਤਾ। ਜਦੋਂ ਆਪਣਾ ਆਪਾ ਗਵਾਇਆ ਤੇ ਫਿਰ ਆਰਿਆਂ ਦਾ ਵੀ ਪਤਾ ਨਹੀਂ ਲੱਗਿਆ, ਬੰਨ ਕੱਟ ਗਏ, ਉਹਨਾਂ ਦਾ ਵੀ ਨਹੀਂ ਪਤਾ ਲੱਗਿਆ। ਉਬਲ ਦੇ ਦੇਗਾਂ ਵਿੱਚ ਉਬਾਲੇ ਗਏ, ਉਹਦਾ ਵੀ ਨਹੀਂ ਪਤਾ ਲੱਗਿਆ। ਉਹ ਵੀ ਹੱਸ ਕੇ ਸਾਰਾ ਸਹਿ ਲਿਆ। ਜਾਗਣ ਦੀ ਲੋੜ ਹੈ, ਅੱਗੇ ਹੋਣ ਦੀ ਲੋੜ ਹੈ। ਕੋਈ ਬੰਦਾ ਇਹ ਨਾ ਸੋਚੇ ਕਿ ਮੈਂ ਨਹੀਂ ਜਾਵਾਂਗਾ ਤਾਂ ਕੀ ਹੋ ਜਾਏਗਾ। ਹਰ ਬੰਦਾ ਆਪਣੇ ਆਪ ਨੂੰ ਇੱਕ ਸਿਪਾਹੀ ਦੇ ਤੌਰ ਤੇ ਅੱਗੇ ਪੇਸ਼ ਕਰੇ ਕਿ ਮੇਰਾ ਵੀ ਫਰਜ਼ ਹੈ, ਮੈਂ ਵੀ ਉੱਥੇ ਜਾਵਾਂ, ਮੈਂ 4 ਭਰਾਵਾਂ ਨੂੰ ਹੋਰ ਉੱਥੇ ਲੈ ਕੇ ਜਾਵਾਂ। ਜਿੱਥੇ ਕੋਈ ਧੱਕਾ ਹੋ ਰਿਹਾ ਹੈ, ਉੱਥੇ ਆ ਕੇ ਜਾ ਕੇ ਅਸੀਂ ਆਪਣੇ ਗੱਲ ਕਰੀਏ, ਉਹਦਾ ਵਿਰੋਧ ਕਰੀਏ। ਜੇਕਰ ਅਸੀਂ ਜਿੱਥੇ ਗਲਤ ਹੋ ਰਿਹਾ ਨੂੰ ਗਲਤ ਨਹੀਂ ਆਖਾਂਗੇ, ਤੇ ਸਾਨੂੰ ਉਹਦਾ ਲੇਖਾ ਦੇਣਾ ਪੈਣਾ। ਅਸੀਂ ਦੋਸ਼ੀ ਹੋਵਾਂਗੇ, ਅਸੀਂ ਗੁਰੂ ਘਰ ਦੇ ਦੋਸ਼ੀ ਹੋਵਾਂਗੇ। ਜੇਕਰ ਅਸੀਂ ਗਲਤ ਨੂੰ ਗਲਤ ਨਹੀਂ ਕਹਿੰਦੇ, ਅਸੀਂ ਚੁੱਪੀ ਸਾਧ ਲੈਂਦੇ ਆ। ਚੁੱਪੀ ਜਿਹੜੀ ਮਹਾਭਾਰਤ ਵਿੱਚ ਸਾਧੀ ਗਈ ਸੀ, ਉਹਦੇ ਤੇ ਦੇਖੋ ਫਿਰ ਕੀ ਹਾਲ ਹੋਇਆ ਸੀਗਾ। ਦ੍ਰੋਪਦੀ ਦਾ ਚੀਰਹਰਣ ਹੋਇਆ, ਉਦੋਂ ਚੁੱਪੀ ਸਾਧੀ ਗਈ, ਲੇਕਿਨ ਉਹਦਾ ਰਿਜ਼ਲਟ ਮਾੜੇ ਹੋਏ। ਇਸ ਕਰਕੇ ਬੇਨਤੀ ਹੈ ਭਾਈ, ਸਾਰਿਆਂ ਨੇ ਹੱਲਾ ਮਾਰਨਾ ਹੈ। ਆਪਾਂ ਸਾਰਿਆਂ ਨੇ ਰਲ ਕੇ, ਇਹ ਜਿਹੜਾ ਘਰ ਹੈ ਗੁਰਮੁਖ ਪਰਿਵਾਰ ਦਾ, ਉਹ ਆਪਾਂ ਨੇ ਰਲ ਮਿਲ ਕੇ ਬਣਵਾਉਣਾ ਹੈ। ਪਹਿਲੀ ਗੱਲ ਤਾਂ ਮੈਂ ਬੇਨਤੀ ਕਰਦਾ, ਸਰਪੰਚ ਕੋਲੋਂ ਹੀ ਬਣਵਾਇਆ ਜਾਏ, ਤੇ ਤੁਹਾਨੂੰ ਪਤਾ ਲੱਗੇ ਵੀ ਘਰ ਕਿਵੇਂ ਡਿੱਗੀਦੇ ਨੇ ਤੇ ਸਿੰਘਾਂ ਨਾਲ ਪੰਗੇ ਕਿਵੇਂ ਲਈਦੇ ਨੇ। ਇੰਨੀ ਕੁ ਬੇਨਤੀਆਂ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇੱਥੇ ਜੋ ਕੁਝ ਸੱਜਣ ਪੁੱਜੇ ਹੈ, ਮੈਂ ਬੁਲਾਉਣ ਤੋਂ ਪਹਿਲਾਂ ਕੁਝ ਨਾਮ ਲਾਂਗਾ। ਸੋ ਰਾਜਿੰਦਰ ਸਿੰਘ ਜੀ ਬਕਾਲਾ, ਸੁਖਦੇਵ ਸਿੰਘ ਜੀ ਗੋਬਿੰਦਗੜ੍ਹ ਸਾਬਕਾ ਪ੍ਰੈਜ਼ੀਡੈਂਟ ਹਰਿਆਣਾ ਸ਼੍ਰੋਮਣੀ ਅਕਾਲੀ ਦਲ,
ਗੁਲਜ਼ਾਰ ਸਿੰਘ ਜੀ, ਨੀਤ ਸਿੰਘ, ਸੇਵਾ ਸਿੰਘ ਮਹਿਮਲ, ਸੁਖਵਿੰਦਰ ਸਿੰਘ ਜੀ ਝੱਬਰ, ਅਸੰਧ ਤੋਂ ਕਰਨੈਲ ਸਿੰਘ ਜੀ ਨਿਮਨਾਬਾਦ। ਸੋ ਮੈਂ ਬੇਨਤੀ ਕਰਾਂਗਾ ਗੁਲਜ਼ਾਰ ਸਿੰਘ, ਨੀਤ ਸਿੰਘ ਜੀ ਨੂੰ, ਸੋ ਪਲ ਇੱਕ ਬੇਨਤੀ ਹੈ ਕਿ ਸਮਾਂ ਸੀਮਤ, ਕਿਉਂਕਿ ਬੜੇ ਬੁਲਾਰੇ ਹੈ, ਸਭ ਨੇ ਬੋਲਣਾ ਹੈ, ਸਭ ਨੇ ਆਪਣੀ ਵਿਚਾਰ ਦੇਣੀ ਹੈ। ਤੇ ਇੱਕ ਬੇਨਤੀ ਹੋਰ ਹੈ ਕਿ ਮੇਰੇ ਵੀਰ ਜਦੋਂ ਕੋਈ ਗੱਡੀ ਲੈ ਕੇ ਆਉਂਦਾ ਸਾਰੀਆਂ ਪਰੇ ਹੀ ਖਿਲਾਰ, ਕਿਉਂਕਿ ਸੰਗਤ ਹੈ, ਜਦੋਂ ਇੱਧਰ ਗੱਡੀ ਲੈ ਕੇ ਆਉਂਦੇ ਨੇ ਘੱਟਾ ਉੱਡ ਕੇ ਐਨੂੰ ਆਉਂਦਾ ਹੈ। ਜਿਹੜੀ ਵੀ ਗੱਡੀ ਆਏ ਪਰਲੇ ਪਾਸੋਂ ਹੀ, ਪਰਲੇ ਪੈਲੀਆਂ 'ਚ ਖਾਲੀ ਸਾਰੀ ਜ਼ਮੀਨ ਉਧਰ ਖਿਲਾਰੀ ਜਾਵੇ, ਜਿਹੜਾ ਘਾਟਾ ਨਾ ਸੰਗਤਾਂ ਦੇ ਪਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਮੇਰੇ ਵੀਰ ਨੇ ਬੋਲਣਾ ਹੈ ਸਟੇਜ ਤੇ ਆ ਕੇ ਨਾਮ ਜ਼ਰੂਰ ਲਿਖਾ ਦੇਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਅੱਜ ਜਿਹੜੇ ਮਸਲੇ ਤੇ ਅਸੀਂ ਇੱਥੇ ਇਕੱਠੇ ਹੋਏ ਆ, ਇਹ ਆਪਾਂ ਸਾਰਿਆਂ ਨੂੰ ਹੀ ਪਤਾ ਵੀ ਕਿਸ ਮਸਲੇ ਤੇ ਇਕੱਠੇ ਹੋਏ ਆ। ਤੇ ਪਿੰਡ ਦੇ ਸਰਪੰਚਾਂ ਨੂੰ ਜਿਹੜੀ ਕੀਤੀ ਹੋਈ ਕਾਰਵਾਈ ਏ ਉਹ ਕਿੰਨੀ ਕੁ ਜਾਇਜ਼ ਹੈ ਤੇ ਕਿੰਨੀ ਕੁ ਨਜਾਇਜ਼ ਹੈ। ਕਬਜ਼ੇ ਤੇ ਹਰ ਪਿੰਡ ਦੇ ਵਿੱਚ ਨੇ। ਅਸੀਂ ਜਦੋਂ ਪਿਛਲੇ ਸਾਲ ਜ਼ਮੀਨ ਦਾ ਕਬਜ਼ਾ ਲਿਆ ਸੀ, ਉਸ ਟਾਈਮ ਮੌਕੇ ਤੇ ਸਾਂ ਪ੍ਰਸ਼ਾਸਨ ਨਾਲ ਗੱਲ ਕਰਕੇ ਟਾਈਮ ਲੈ ਕੇ ਮਕਾਨ ਦਾ ਵੀ ਮਕਾਨ ਇਹਨਾਂ ਕਿਸਾਨ ਸਾਥੀਆਂ ਦਾ ਰਹਿਆ ਜਾਏ, ਜ਼ਮੀਨ ਦਾ ਕਬਜ਼ਾ ਤੁਸੀਂ ਲੈਣਾ ਹੈ, ਠੀਕ ਹੈ। ਕੋਰਟ ਦੇ ਵਿੱਚ ਕੇਸ ਵਿਚਾਰਦੇ ਨੇ ਤੇ ਕੋਰਟ ਵਾਲੀ ਆਦੇਸ਼ ਨੇ ਜ਼ਮੀਨ ਦੇ ਵੀ ਇਹ ਜ਼ਮੀਨ ਖਾਲੀ ਕੀਤੀ ਜਾਏ। ਪਰ ਅਫਸੋਸ ਸਿੱਖ ਪਰਿਵਾਰ ਨਾਲ ਧੱਕਾ ਹੋਇਆ ਮਕਾਨ ਦਾ ਉਦੋਂ ਵੀ ਕਿਹਾ ਸੀ ਖੁੱਲ੍ਹ ਕੇ ਪ੍ਰਸ਼ਾਸਨ ਨੂੰ ਵੀ ਮਕਾਨ 1947 ਦੇ ਵਿੱਚ ਬੈਠਾ ਹੋਇਆ ਪਰਿਵਾਰ ਇੱਥੇ ਮਕਾਨ ਦੇ ਵਿੱਚ, ਇਹ ਮਕਾਨ ਨੂੰ ਨਾ ਹਿਲਾਇਆ ਜਾਏ। ਪਰ ਪਿੰਡ ਦੀ ਜਿਹੜਾ ਸਰਪੰਚ ਹੈ, ਕਿਉਂਕਿ ਇਹ ਅਸੀਂ ਨਜ਼ਦੀਕ ਆ, ਸਾਨੂੰ ਜ਼ਿਆਦਾ ਪਤਾ ਹੈ ਪਿੰਡ ਦੀ ਵੋਟਾਂ ਦੀ ਜਿਹੜੀ ਰਾਜਨੀਤੀ ਹੈ, ਕਿਤੇ ਨਾ ਕਿਤੇ ਉਹ ਪ੍ਰਮਾਣ ਸਾਹਮਣੇ ਦਿਸਦੀ ਪਈ ਹੈ। ਕਿਉਂਕਿ ਇਹ ਪਰਿਵਾਰ ਦੂਜੀ ਪਾਰਟੀ ਨਾਲ ਸੀ ਤੇ ਇਹ ਪਰਿਵਾਰ ਜਿਹੜਾ ਸਰਪੰਚ ਬਣਿਆ ਹੈ ਇਹ ਇਹਨਾਂ ਦੇ ਖਿਲਾਫ ਸੀ ਸ਼ੁਰੂ ਤੋਂ ਲੈ ਕੇ। ਅੱਜ ਵੀ ਜਿਹੜਾ ਧੱਕਾ ਹੋਇਆ ਹੈ ਇਹ ਖਿਲਾਫ ਦੇ ਨਜ਼ਰੀਏ ਹੋਇਆ ਹੈ, ਕਿਉਂਕਿ ਪਿੰਡ ਦੇ ਵਿੱਚ ਤੇ ਥਾਂ ਤੇ ਕਬਜ਼ੇ ਹੋਏ ਨੇ। ਅਗਰ ਸਰਪੰਚ ਦੀ ਇੰਨੀ ਕੁ ਇਮਾਨਦਾਰੀ ਦੀ ਛਵੀ ਹੈ, ਉਹ ਕਿਤੇ ਹੋਰ ਕਬਜ਼ਾ ਕਿਉਂ ਨਹੀਂ ਕਰਵਾਇਆ ਉਹਨੇ ਮੁਕਤ? ਪਿੰਡ ਦੇ ਕਬਜ਼ੇ ਆਪਾਂ ਸਾਰੇ ਜਾਣਦੇ ਹਾਂ, ਛੱਪੜਾਂ ਦੇ ਨੇ, ਜ਼ਮੀਨਾਂ ਦੇ ਨੇ, ਲੋਕਾਂ ਦੇ ਮਕਾਨ ਬਣੇ ਹੋਏ ਨੇ। ਪਰ ਨਹੀਂ, ਕਿਤੇ ਨਾ ਕਿਤੇ ਜਿੱਦਾਂ ਦੀ ਬੀਜੇਪੀ ਸਰਕਾਰ ਕੇਂਦਰ ਵਿੱਚ ਆਈ ਹੈ 2014 ਤੋਂ ਲੈ ਕੇ, ਕਿਤੇ ਨਾ ਕਿਤੇ ਸਿੱਖ ਭਰਾ ਜਿੱਥੇ ਬਹੁ ਸੰਖਿਆ ਘੱਟ ਗਿਣਤੀ ਦੇ ਲੋਕ ਨੇ, ਉੱਥੇ ਧੱਕਾ ਹੋ ਰਿਹਾ ਹੈ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿੰਨੇ ਵੀ ਸੱਜਣ ਸਾਡੇ ਇਸ ਇਲਾਕੇ ਦੇ ਵਿੱਚ ਆਏ ਨੇ ਬਾਹਰੋਂ ਚੱਲ ਕੇ, ਤੇ ਆਪਾਂ ਵੀ ਇੱਕ ਮਤਾ ਬਣਾਈਏ, ਖਾਲੀ ਸਟੇਜ ਤੇ ਬੋਲ ਕੇ ਨਾ ਚਲੇ ਜਾਈਏ। ਇਹ ਮਕਾਨ ਕਿਵੇਂ ਬਣੇ, ਇਸ ਮਕਾਨ ਨੂੰ ਕਿਵੇਂ ਬਣਾਇਆ ਜਾਏ, ਉਹ ਅੱਜ ਇੱਥੋਂ ਫੈਸਲਾ ਕੀਤਾ ਜਾਏ। ਕਿਉਂਕਿ ਬਣਾਣਾ ਅਸੀਂ ਮਹਾਰਾਜ ਗੁਰੂ ਨਾਨਕ ਦੇਵ ਦੀ ਜਿਹੜੀ ਇਹ ਸੰਪਰਦਾ ਚੱਲਦੀ ਪਈ ਹੈ, ਇਹ ਸક્ષਮ ਹੈ ਹਰ ਕੰਮ ਕਰਨ ਨੂੰ। ਨਾ ਅਸੀਂ ਸਰਕਾਰ ਤੇ ਡਿਪੈਂਡ ਕਰਨੇ ਆ ਤੇ ਨਾ ਕਿਸੇ ਸਰਪੰਚ ਤੇ ਕਰਨੇ। ਹਾਂ, ਸਰਪੰਚ ਤੇ ਅਗਰ ਪ੍ਰੈਸ਼ਰ ਪਏ ਸੰਗਤ ਦਾ ਤੇ ਸਰਪੰਚ ਤੋਂ ਬਣਵਾਇਆ ਜਾਏ ਤੇ ਬਹੁਤ ਵੱਡੀ ਗੱਲ ਹੈ, ਇੱਕ ਮੈਸੇਜ ਜਾਏਗਾ ਆਲ ਵਰਲਡ ਦੇ ਅੰਦਰ। ਅਗਰ ਸਰਪੰਚ ਉਸ ਪਾਸੇ ਨਹੀਂ ਆਵੇ ਤੇ ਮੇਰਾ ਇੱਕ ਹੱਥ ਜੋੜ ਕੇ ਸੁਝਾਅ ਹੈ ਸੰਗਤ ਨੂੰ ਕਿ ਇੱਥੋਂ ਅੱਜ ਫੈਸਲਾ ਲੈ ਕੇ ਜਾਈਏ, ਇਹਨਾਂ ਕਿਸਾਨ ਵੀਰਾਂ ਦਾ ਕਿਵੇਂ ਮਕਾਨ ਬਣਾਇਆ ਜਾਏ, ਕਿਵੇਂ ਨੀਂਹ ਪੱਥਰ ਰੱਖਿਆ ਜਾਏ, ਉਹਦੇ ਵਾਸਤੇ ਆਪਾਂ ਰਣਨੀਤੀ ਬਣਾਈਏ। ਸੋ ਇੰਨੇ ਕੁ ਵਿਚਾਰ ਨੇ ਮੇਰੇ ਅੱਗੇ, ਜਿਹੜੇ ਵੀ ਬੁਲਾਰੇ ਹੁਣ ਇਹ ਤੇ ਜ਼ਿਆਦਾ ਫੋਕਸ ਰੱਖੇ ਵੀ ਮਕਾਨ ਕਿਵੇਂ ਬਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਧੰਨਵਾਦੀ ਹਾਂ ਭਾਈ ਸਾਹਿਬ ਜੀ ਦਾ। ਬੇਨਤੀ ਕਰਾਂਗਾ ਸੇਵਾ ਸਿੰਘ ਜੀ ਨੂੰ, ਉਹ ਜ਼ਰੂਰ ਆਉਣ ਸਟੇਜ ਤੇ। ਸੇਵਾ ਸਿੰਘ ਜੀ ਮਹਿਮਲ। ਸੋ ਮੈਂ ਇੱਕ ਗੱਲ ਹੋਰ ਕਹਿ ਦਿਆਂ, ਜਿੰਨਾ ਚਿਰ ਤੱਕ ਵੀਰ ਜੀ ਹੁੰਦੇ ਆ ਸਟੇਜ ਤੇ, ਕਿ ਪਰਿਵਾਰ ਨਾਲ ਕੱਲ ਵੀ ਤੇ ਪਰਸੋਂ ਵੀ ਵਾਰਤਾਲਾਪ ਹੋਈ ਕਿ ਪੁਲਿਸ ਵਾਲੇ ਆਏ। ਉਹ ਕਹਿੰਦੇ ਜੀ ਤੁਸੀਂ ਨਾ ਬਹਿ ਕੇ ਜੋ ਕਾਨੂੰਨ ਦੇ ਦਾਇਰੇ ਦੇ ਵਿੱਚ ਹੈ ਨਾ ਉਹ ਨਿਬੇੜ ਲਓ। ਜਿੱਦਣ ਮਕਾਨ ਢਾਣ ਆਏ ਸੀ ਉਦੋਂ ਕਾਨੂੰਨ ਦੇ ਦਾਇਰੇ ਵਿੱਚ ਆਏ ਸਨ। ਅੱਜ ਕਹਿੰਦੇ ਆ ਸਾਨੂੰ ਕਾਨੂੰਨ ਦੇ ਦਾਇਰੇ ਵਿੱਚ ਆ ਜਾਓ। ਸਰਪੰਚ ਨੇ ਗੱਫਾ ਦੇਤਾ ਹੋਣਾ ਨਾ। ਹੋਰ ਇਹ ਨਾ ਸੋਚਣ ਕਿ ਜੇ ਸਰਪੰਚ ਤੇ ਕੇਸ ਦਰਜ ਹੁੰਦਾ ਨਾ ਤੇ ਪ੍ਰਸ਼ਾਸਨ ਤੇ ਵੀ ਹੁੰਦਾ। ਸਭ ਤੋਂ ਪਹਿਲਾਂ ਮੇਰੇ ਵੀਰ ਕਹਿੰਦੇ ਮਕਾਨਾਂ ਦੇ ਬਾਰੇ ਬਣਾਉਣ ਦੀ, ਮੈਂ ਇਹ ਗੱਲ ਕਹਿਣਾ ਵੀ ਆਪਾਂ ਇੱਥੇ ਜ਼ੋਰ ਦੀ ਕਿ ਇਹਦੇ ਉੱਤੇ ਕੇਸ ਦਰਜ ਕਰਾਈਏ ਡਕੈਤੀ ਦਾ, ਇਹਦੇ ਉੱਤੇ ਜ਼ਰੂਰ ਵਿਚਾਰ ਕਰੋ। ਇੱਥੇ ਕਿਉਂ ਨਹੀਂ ਆਪਾਂ ਵਿਚਾਰ ਕਰਦੇ?
ਕਿ ਇੰਨਾ ਧੱਕਾ ਮਕਾਨ ਤੇ ਜਿਹੜਾ ਮਰਜ਼ੀ ਮੇਰਾ ਵੀਰ, ਇੱਕ ਵੀਰ ਨੂੰ ਕਹਿ ਦਿਓ ਬਣਾ ਦੂਗਾ, ਕਿ ਜੇ ਬੰਦੇ ਨੂੰ ਕਹਾਂਗੇ ਬਣਾ ਦੇਣਗੇ, ਫਿਰ ਉਹਨੂੰ ਤਾਂ ਕੱਖ ਨਾ ਹੋਇਆ, ਫਿਰ ਕੱਲ ਨੂੰ ਹੋਰ ਨੂੰ ਕਿਸੇ ਨੂੰ ਸੇਕ ਲਾਊਗਾ। ਸੋ ਇਸ ਕਰਕੇ ਇਹਦੇ ਉੱਤੇ ਜ਼ਰੂਰ ਵਿਚਾਰ ਦਿਓ। ਜਿਹੜਾ ਮੇਰਾ ਵੀਰ ਉੱਤੇ ਜ਼ਰੂਰ ਇਸ ਗੱਲ ਦੇ ਉੱਤੇ ਬੋਲੇ ਕਿ ਕੇਸ ਦਰਜ ਕਰਾਉਣਾ ਚਾਹੀਦਾ ਕਿ ਨਹੀਂ ਕਰਾਉਣਾ। ਮੇਰੀ ਮਾਤਾਵਾਂ ਭੈਣਾਂ ਬੱਚੀਆਂ ਬੈਠੀਆਂ, ਇਹਨਾਂ ਦਾ ਵੀ ਧੰਨਵਾਦ ਹੈ ਜੋ ਅੱਜ ਕਿਸਾਨ ਵੀਰਾਂ ਦੇ ਦੁੱਖ ਵਿੱਚ ਆ ਕੇ ਹਾਜ਼ਰ ਹੋਈਆਂ ਨੇ। ਆਓ ਜੀ ਭਾਈ ਸੇਵਾ ਸਿੰਘ ਕੋਲ ਬੈਠੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਬਾਬਾ ਗੁਰਮੀਤ ਸਿੰਘ ਹਜੂਰ ਸਾਹਿਬ ਵਾਲੇ ਸੰਗਤਾਂ ਦੇ ਵਿੱਚ ਪਹੁੰਚੇ ਹਨ, ਸੋ ਬਹੁਤ ਬਹੁਤ ਧੰਨਵਾਦ ਮਹਾਂਪੁਰਸ਼ਾਂ ਦਾ। ਜਦੋਂ ਵੀ ਸਾਡੇ ਏਰੀਏ ਦੇ ਵਿੱਚ ਜਾਂ ਸਿੱਖ ਜਗਤ ਦੇ ਵਿੱਚ ਸਿੱਖਾਂ ਦੀ ਹਿੱਤਾਂ ਦੀ ਗੱਲ ਆਉਂਦੀ ਹੈ, ਬਾਬਾ ਗੁਰਮੀਤ ਸਿੰਘ ਡਾਚਰ ਵਾਲੇ ਇਹ ਸਭ ਤੋਂ ਅੱਗੇ ਸਾਨੂੰ ਮਿਲਦੇ ਹਨ। ਸੋ ਇਹ ਸਾਡੇ ਏਰੀਏ ਦੇ ਉਹ ਮਹਾਂਪੁਰਸ਼ ਹਨ ਜੋ ਰਾਜਨੀਤਿਕ ਦਲ ਤੋਂ ਜਾਂ ਕਿਸੇ ਪਾਰਟੀ ਤੋਂ ਉੱਪਰ ਉੱਠ ਕੇ ਸਿੱਖਾਂ ਦੀ ਹਿੱਤ ਦੀ ਗੱਲ ਕਰਦੇ ਹਨ। ਮਹਾਂਪੁਰਸ਼ ਇੱਥੇ ਪਹੁੰਚੇ ਹਨ। ਨਗਰ ਵੱਲੋਂ ਸੰਗਤਾਂ ਵੱਲੋਂ ਮਹਾਂਪੁਰਸ਼ਾਂ ਦਾ ਜੀ ਆਇਆਂ ਕਿਹਾ ਜਾਂਦਾ ਹੈ। ਸਾਧ ਸੰਗਤ ਜੀ, ਸਾਰਿਆਂ ਨੂੰ ਜਿਵੇਂ ਪਤਾ ਹੀ ਹੈ ਕਿ ਇਹ ਜੋ ਘਟਨਾ ਅਮੂਪੁਰ ਵਿਖੇ ਸਿੱਖ ਪਰਿਵਾਰਾਂ ਨਾਲ ਹੋਈ ਹੈ, ਪਿਛਲੇ ਦਿਨਾਂ ਤੋਂ ਸ਼੍ਰੋਮਣੀ ਕਮੇਟੀ ਹਰਿਆਣਾ, ਸ਼੍ਰੋਮਣੀ ਕਮੇਟੀ ਅੰਮ੍ਰਿਤਸਰ, ਉਹਨਾਂ ਨੇ ਵੀ ਬਹੁਤ ਵੱਡੇ ਪੱਧਰ ਤੇ ਸਹਿਯੋਗ ਕੀਤਾ ਹੈ। ਸਾਡੇ ਪਿੰਡ ਦੇ ਨੌਜਵਾਨ, ਹੋਰ ਸੰਗਤਾਂ, ਕਿਸਾਨ ਜਥੇਬੰਦੀਆਂ ਨੇ ਜਿੱਥੋਂ ਤੱਕ ਕਿਸੇ ਦੀ ਚੱਲਦੀ ਹੈ, ਉਹਨਾਂ ਨੇ ਮੀਡੀਆ ਦੇ ਥਰੂ ਅੱਜ ਸੰਗਤ ਨੂੰ ਇਕੱਠਾ ਕਰਨ ਦਾ ਇੱਕ ਯਤਨ ਕੀਤਾ ਹੈ। ਮੈਂ ਆਪਣੇ ਵਿਚਾਰ 1 ਮਿੰਟ ਦੇ ਵਿੱਚ ਦੇ ਕੇ ਸਮਾਪਤੀ ਕਰਾਂਗਾ। ਜੋ ਇਹ ਪਰਿਵਾਰਾਂ ਦੇ ਮਕਾਨ ਢਾਏ ਗਏ ਹਨ, ਇਹ ਅੱਜ ਜੋ ਵੀ ਪ੍ਰਚਾਰਕ ਇੱਥੇ ਬੋਲੇ, ਆਪਾਂ ਨੇ ਉਹਨਾਂ ਦਾ ਮਕਾਨ ਕਿਵੇਂ ਬਣਾਇਆ ਜਾਣਾ ਹੈ, ਇਸ ਤੇ ਰਣਨੀਤੀ ਦੇ ਕੰਮ ਕੀਤਾ ਜਾਵੇ। ਸਰਪੰਚ ਦੇ ਖਿਲਾਫ ਜ਼ਰੂਰ ਕਾਰਵਾਈ ਕੀਤੀ ਜਾਵੇ। ਜੇ ਸਰਪੰਚ ਦੇ ਖਿਲਾਫ ਕਾਰਵਾਈ ਅਸੀਂ ਇੰਨੇ ਇਕੱਠ ਦੇ ਵਿੱਚ ਨਾ ਕਰਵਾ ਪਾਏ ਤੇ ਇਹ ਵੀ ਸਾਡੀ ਹਾਰ ਹੋ ਜਾਣੀ ਜੇ, ਕਿਉਂਕਿ ਇਹ ਸਰਪੰਚ, ਇਹਨਾਂ ਦਾ ਇਤਿਹਾਸ ਸਾਨੂੰ ਬਿਲਕੁਲ ਨਜ਼ਦੀਕ ਪਿੰਡ ਪੈਂਦਾ ਹੈ, ਸਾਨੂੰ ਪਤਾ ਹੈ, ਕਿਉਂਕਿ ਇਹ ਸਿੱਖ ਵਿਰੋਧੀ ਹਨ। ਸੋ ਬੇਨਤੀ ਹੈ ਕਿ ਸਿੱਖ ਜੋ ਪਰਿਵਾਰਾਂ ਦੇ ਮਕਾਨ ਢਾਏ ਗਏ ਹਨ, ਉਹਨਾਂ ਦਾ ਮਕਾਨ ਕਿਵੇਂ ਬਣਾਇਆ ਜਾਣਾ ਹੈ। ਸਾਰੇ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਵੀ ਪਹੁੰਚੀਆਂ ਹਨ। ਸਾਰੀ ਮੀਟਿੰਗ ਕਰਕੇ ਇੱਕ ਰੂਪਰੇਖਾ ਤਿਆਰ ਕਰਕੇ ਆਪਾਂ ਇਹ ਕੋਸ਼ਿਸ਼ ਕਰਨੀ ਹੈ ਕਿ ਛੇਤੀ ਤੋਂ ਛੇਤੀ ਇਹਨਾਂ ਦਾ ਮਕਾਨ ਬਣਾਇਆ ਜਾਵੇ ਤੇ ਸਰਪੰਚ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਸੀਂ ਪ੍ਰਸ਼ਾਸਨ ਤੋਂ ਕਰਵਾਉਣੀ ਹੈ। ਇਹ ਹੀ ਸਾਡੀ ਮੰਗ ਹੈ। ਭਾਈ ਵਡਾਲਾ ਸਾਹਿਬ ਜੀ ਵੀ ਸੰਗਤਾਂ ਰੂਪ ਵਿੱਚ ਪਹੁੰਚੇ ਹਨ। ਇਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਧੰਨਵਾਦ ਕਰਨੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜਥੇਦਾਰ ਸੰਤ ਬਾਬਾ ਗੁਰਮੀਤ ਸਿੰਘ ਜੀ ਕਾਰ ਸੇਵਾ ਹਜੂਰ ਸਾਹਿਬ ਵਾਲੇ, ਜੋ ਸਾਡੇ ਇਲਾਕੇ ਦਾ ਥੰਮ ਨੇ ਮਹਾਂਪੁਰਸ਼। ਜਦੋਂ ਵੀ ਸਿੱਖ ਕੌਮ ਨੂੰ ਜਾਂ ਕਿਸੇ ਵੀ ਗਰੀਬ ਪਰਿਵਾਰ ਨੂੰ, ਭਾਵੇਂ ਉਹ ਕਿਸੇ ਵੀ ਬਲਾਦਰੀ ਦਾ ਹੋਏ, ਜਦੋਂ ਵੀ ਲੋੜ ਪਈ ਉਹ ਨਾਲ ਖਲੋਂਦੇ ਰਹੇ ਨੇ। ਭਾਈ ਬਲਦੇਵ ਸਿੰਘ ਜੀ ਵਡਾਲਾ ਅਤੀ ਸਤਿਕਾਰਯੋਗ, ਸਾਡੇ ਉਸ ਦਿਨ ਤੋਂ ਫੋਨ ਦੇ ਨਾਲ ਗੱਲਬਾਤ ਹੋਈ। ਇੱਥੇ ਉਹ ਮੁੱਖ ਮੰਤਰੀ ਹਰਿਆਣੇ ਨੂੰ ਵੀ ਮਿਲੇ, ਉਹ ਵੀ ਆਪਣੇ ਵਿੱਚ ਪਹੁੰਚੇ ਨੇ। ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਨੇ ਆ ਜੀ। ਤੇ ਇੱਕ ਬੇਨਤੀ ਬਾਬਾ ਜੀ ਵੱਲੋਂ ਆਈ ਏ, ਸੰਤ ਬਾਬਾ ਗੁਰਮੀਤ ਸਿੰਘ ਜੀ ਵੱਲੋਂ, ਕਿ ਇਹ ਜਿਹੜਾ ਅੱਜ ਦਾ ਸਾਡਾ ਮਸਲਾ ਹੈ, ਇਹ ਇੱਕ ਧੱਕਾਸ਼ਾਹੀ ਦੇ ਖਿਲਾਫ ਹੈ। ਇਹ ਨਾ ਕੋਈ ਇਹਦੇ ਚ ਹਿੰਦੂ ਸਿੱਖ ਵਾਲਾ ਕੋਈ ਮਸਲਾ ਨਹੀਂ, ਇਹ ਮਜਲੂਮ ਨਾਲ ਧੱਕੇ ਦੀ ਗੱਲ ਹੈ। ਮਜਲੂਮ ਨਾਲ ਧੱਕੇ ਲਈ ਸਾਡੇ ਗੁਰੂ ਸਾਹਿਬ ਵੀ ਲੜਦੇ ਰਹੇ ਨੇ। ਸਾਡਾ ਇੱਕ ਬਾਲਮੀਕ ਵੀਰ ਵੀ ਅੱਗੇ, ਉਹ ਵੀ ਆ ਕੇ ਆਪਣਾ ਦਰਦ ਦੱਸ ਕੇ ਗਿਆ ਹੈ, ਸਰਪੰਚ ਕਿਵੇਂ ਧੱਕਾ ਕਰਦਾ ਪਿਆ। ਇਹ ਕਿਸੇ ਇੱਕ ਨਾਲ ਨਹੀਂ, ਇਹ ਸਾਰਿਆਂ ਨਾਲ ਧੱਕਾ ਕਰਦਾ ਪਿਆ। ਤੇ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ, ਜਿਨ੍ਹਾਂ ਨਾਲ ਵੀ ਇਹ ਸਰਪੰਚ ਧੱਕਾ ਕਰਦਾ ਪਿਆ, ਆਪਾਂ ਪੂਰੇ ਪਿੰਡ ਉਹਨਾਂ ਸਾਰੇ ਗਰੀਬਾਂ ਨਾਲ ਖਲੋਣਾ। ਤੇ ਜੇ ਪੰਚਾਇਤੀ ਜ਼ਮੀਨ ਦੀ ਗੱਲ ਕਰੀਏ, ਕਿਸੇ ਇੱਕ ਪਿੰਡ ਨਹੀਂ, ਸਾਰੇ ਪਿੰਡਾਂ। ਕਿਸਾਨ ਭਰਾਵੋ, ਆਓ ਸਭ ਤੋਂ ਪਹਿਲਾਂ ਚੜ੍ਹਦੀ ਕਲਾ ਵਾਲੇ ਪਾਸੇ ਜਾਈਏ। ਕਲਗੀਧਰ ਪਾਤਸ਼ਾਹ ਦੀ ਬਖਸ਼ੀ ਅਸੀਸ ਤੇ ਬਖਸ਼ਿਸ਼, ਚੜ੍ਹਦੀ ਕਲਾ ਦੀ ਪ੍ਰਤੀਕ, ਬਹਾਦਰੀ ਤੇ ਸੁਜਾਤ ਦੀ ਦਾਤੀ, ਜ਼ਿੰਦਗੀ ਰਮਕਾਉਣ ਵਾਲੀ, ਜੀਵਨ ਪਲਟਾਉਣ ਵਾਲੀ, ਸੁਰਤ ਵਿੱਚ ਔਜਾਂ ਤੇ ਮੌਜਾਂ ਪ੍ਰਦਾਨ ਕਰਨ ਵਾਲੀ ਫਤਿਹ ਦੀ ਸਾਂਝ ਆਪਸੀ ਪ੍ਰਗਟ ਕਰੀਏ। ਸਾਰੇ ਹੀ ਆਪਣੇ ਰਸਮ ਨੂੰ ਪਵਿੱਤਰ ਕਰਦੇ ਹੋਏ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਮਸਲਾ ਹੈ ਅੱਜ ਇੱਕ ਪਰਿਵਾਰ ਨਾਲ ਧੱਕੇ ਦਾ। ਚਾਹੇ ਉਹ ਪਰਿਵਾਰ ਹਿੰਦੂ ਵੀ ਹੋ ਸਕਦਾ ਸੀ, ਉਹ ਰਾਜਪੂਤ ਵੀ ਹੋ ਸਕਦਾ ਸੀ, ਉਹ ਬਾਲਮੀਕੀ ਵੀ ਹੋ ਸਕਦਾ ਸੀ, ਜ਼ਰੂਰੀ ਨਹੀਂ ਕਿ ਉਹ ਸਿੱਖ ਹੀ ਹੋਏ। ਤੇ ਭਰਾਵੋ, ਸਾਨੂੰ ਤੇ ਸਿੱਖ ਕੌਮ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਜਿਸ ਦਿਨ ਇਸ ਮਾਤਲੋਕ ਤੇ ਆਏ ਤਾਂ ਉਹਨਾਂ ਇੱਕ ਹੀ ਚੀਜ਼ ਤੱਕੀ ਕਿ ਇਹ ਅਹਿਲਕਾਰ, ਇਹ ਬਾਦਸ਼ਾਹ, ਇਹ ਜਰਵਾਨੇ ਗਰੀਬਾਂ ਨੂੰ ਲਤਾੜ ਰਹੇ ਨੇ, ਗਰੀਬਾਂ ਦੇ ਉੱਤੇ ਜ਼ੁਲਮ ਕਰ ਰਹੇ ਨੇ। ਤੇ ਗੁਰੂ ਨਾਨਕ ਪਾਤਸ਼ਾਹ ਚਾਰ ਉਦਾਸੀਆਂ ਕਰਕੇ ਉਹਨਾਂ ਨੇ ਸਾਨੂੰ ਰੰਗ ਲਾਇਆ ਕਿ ਉੱਠੋ ਜਾਗੋ। ਚਾਰ ਉਦਾਸੀਆਂ ਦੇ ਅੰਦਰ ਜਾਗਰਤ ਪੈਦਾ ਕੀਤੀ ਤੇ ਬਾਬਰ ਦੇ ਦਰਬਾਰ ਜਾਗਣ ਨੂੰ ਕਿਹਾ, ਜਾਬਰ ਹੈ ਤੂੰ, ਬਾਬਰ ਨਹੀਂ ਤੂੰ ਜਾਬਰ ਹੈ। ਤੇ ਕਲਗੀਧਰ ਪਾਤਸ਼ਾਹ ਨੇ ਅਮਲੀ ਜਾਮਾ ਬਣਾਇਆ, ਉਹਨਾਂ ਗਰੀਬ ਪਰਿਵਾਰਾਂ ਦੇ ਵਿੱਚੋਂ ਪੰਥ ਫਾਜ ਦਿੱਤਾ, ਪੰਥ ਨੂੰ ਸਾਜਿਆ ਤੇ ਅੱਗੇ ਜਾ ਕੇ ਉਹ ਪੰਥ ਨੂੰ ਜ਼ਿੰਮੇਵਾਰੀਆਂ ਸੌਂਪ ਦਿੱਤੀਆਂ ਗਈਆਂ। ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਇਹਨਾਂ ਜਰਵਾਨਿਆਂ ਕੋਲੋਂ ਜਾਇਦਾਦਾਂ ਖੋਹ ਕੇ ਗਰੀਬਾਂ 'ਚ ਵੰਡੀਆਂ। ਤੇ ਅੱਜ ਦੀਆਂ ਸਰਕਾਰਾਂ ਕੀ ਕਰ ਰਹੀਆਂ ਹਨ? ਫਿਰ ਉਹੀ ਪਰਿਵਾਰਾਂ ਤੋਂ, ਗਰੀਬਾਂ ਤੋਂ, ਮਜ਼ਲੂਮਾਂ ਤੋਂ ਖੋਹ ਕੇ ਤੇ ਆਪਣੇ ਕਬਜ਼ੇ ਕਰ ਰਹੀਆਂ ਹਨ। ਕਿ ਸਰਕਾਰ ਨੂੰ ਭੁੱਖ ਹੈ ਜ਼ਮੀਨ ਦੀ? ਸਰਕਾਰ ਆਉਂਦੀ ਹੈ ਪਬਲਿਕ ਨੂੰ ਵਸਾਉਣ ਵਾਸਤੇ। ਜੇ ਪਿੰਡ ਦਾ ਸਰਪੰਚ ਵੀ ਚੁਣਿਆ ਜਾਏ ਤਾਂ ਵੇਖੀਏ ਉਹ ਇਸ ਵਾਸਤੇ ਹੁੰਦਾ ਹੈ ਕਿ ਸਰਕਾਰ ਦਾ ਕੋਈ ਅਫਸਰ, ਸਰਕਾਰ ਦਾ ਕੋਈ ਅਹਿਲਕਾਰ ਮੇਰੇ ਪਿੰਡ ਨਾਲ, ਮੇਰੇ ਇਲਾਕੇ ਨਾਲ ਕੋਈ ਧੱਕਾ ਹੁੰਦਾ ਹੈ ਤਾਂ ਮੈਂ ਉੱਥੇ ਅੜਾਂ। ਤੇ ਇੱਥੇ ਉਲਟਾ ਸਰਪੰਚ ਹੀ ਗਲਤ ਕਰ ਰਿਹਾ ਹੈ। ਪਿੰਡ ਦਾ ਮੈਂਬਰ ਪੰਚਾਇਤ ਵੀ ਇਹ ਜ਼ਿੰਮੇਵਾਰੀ ਸਮਝਦਾ ਹੈ। ਪਰ ਹੈਰਾਨਗੀ ਵੀ ਸਾਰੀ ਪੰਚਾਇਤ ਇੱਕ ਪਾਸੇ ਹੋ ਗਈ। ਨਿਰਾ ਇੱਥੇ ਅਮੂਪੁਰ ਪਿੰਡ 'ਚ ਨਹੀਂ, ਹੋਰਾਂ ਪਿੰਡਾਂ 'ਚ ਵੀ ਇਹ ਕਾਰਨਾਮੇ ਹੋਣੇ ਨੇ। ਉਹ ਕਿਸੇ ਤੇ ਵੀ ਹੋ ਸਕਦੇ ਹਨ। ਉਹ ਰੋਡ ਭਰਾ ਤੇ ਵੀ ਹੋ ਸਕਦੇ ਹਨ, ਜਾਟ ਭਰਾ ਤੇ ਵੀ ਹੋ ਸਕਦੇ ਹਨ, ਸੈਣੀ ਭਰਾ ਤੇ ਵੀ ਹੋ ਸਕਦੇ ਹਨ, ਉਹ ਰਾਜਪੂਤ ਤੇ ਵੀ ਹੋ ਸਕਦੇ ਹਨ, ਸਿੱਖ ਤੇ ਵੀ ਹੋ ਸਕਦੇ ਹਨ, ਕਿਸੇ ਰੰਗਰੇਟੇ ਸਿੰਘ ਤੇ ਵੀ ਹੋ ਸਕਦੇ ਹਨ, ਕਿਸੇ ਤੇ ਵੀ ਹੋ ਸਕਦਾ ਹੈ। ਉਹ ਸਾਰੇ ਪਿੰਡਾਂ ਜ਼ਮੀਨਾਂ ਹਨ ਤਾਂ ਸਾਰਿਆਂ ਨੇ ਕੁਛ ਨਾ ਕੁਛ, ਕਿਰੇ ਨਾ ਕਿਰੇ ਆਪਣਾ ਮਕਾਨ ਬਣਾਇਆ ਹੈ, ਕਿਸੇ ਨੇ ਕੋਈ ਵਾੜਾ ਬਣਾਇਆ ਹੈ, ਕਿਸੇ ਨੇ ਕੋਈ ਥੋੜਾ ਬਾਲਾ ਸਬਜ਼ੀ ਲਾਈ ਹੈ। ਇਹ ਸਰਕਾਰ ਦੀ ਸੋਚ ਗਲਤ ਹੈ। ਤੇ ਆਪਾਂ ਨੇ ਜਿਹੜੀ ਕਮੇਟੀ ਬਣਾਉਣੀ ਹੈ ਉਹਨੂੰ ਪੂਰੇ ਹਰਿਆਣੇ ਲੈਵਲ ਤੇ ਬਣਾਉਣੀ ਹੈ, ਜਾਂ ਅੱਗੇ ਜਾ ਕੇ ਪੂਰੇ ਭਾਰਤ ਲੈਵਲ ਤੇ ਵੀ ਬਣ ਜਾਏ। ਅੱਗੇ ਜਿੱਥੇ ਸਾਡੇ ਕਿਸਾਨ ਯੂਨੀਅਨ ਸੰਘਰਸ਼ ਕੀਤਾ ਤੇ ਤੁਸੀਂ ਕੁਛ ਨਾ ਕੁਛ ਲੈ ਡਿੱਗੇ। ਬੇਸ਼ੱਕ ਸਾਰਾ ਕੋਈ ਸਿਰੇ ਨਹੀਂ ਚੜਿਆ, ਪਰ ਤੁਹਾਡਾ ਸੰਘਰਸ਼ ਜਾਰੀ ਹੈ। ਉਸੇ ਤਰ੍ਹਾਂ ਜਿਹੜੀ ਕਮੇਟੀ ਅੱਜ ਇੱਥੇ ਬਣਾਉਣੀ ਹੈ ਨਾ, ਉਹ ਕਮੇਟੀ ਪੂਰੇ ਵੱਡੇ ਲੈਵਲ ਤੇ ਬਣਾਉਣੀ। ਵੀ ਧੱਕਾ ਕਿਸੇ ਨਾਲ ਵੀ ਹੋ ਸਕਦਾ ਹੈ, ਕਿਸੇ ਜਾਤੀ ਨਾਲ ਵੀ ਹੋ ਸਕਦਾ ਹੈ। ਜ਼ਰੂਰੀ ਨਹੀਂ ਕਿ ਆਪਾਂ ਸਿੱਖ ਦੀ ਗੱਲ ਕਰੀ ਜਾਈਏ, ਇੱਥੇ ਧੱਕੇ ਦੇ ਖਿਲਾਫ ਜਾਣਾ ਆਪਾਂ। ਉਹ ਜਿਹੜੀ ਸਾਡੇ ਨਾਲ ਧੱਕਾ ਹੋਇਆ ਹੈ, ਮਕਾਨ ਜਿਹੜਾ ਬਣਾਉਣਾ ਹੈ, ਉਹਦੇ ਵਾਸਤੇ ਭਰਾਓ ਬੇਸ਼ੱਕ ਸਰਪੰਚ ਤੋਂ ਬਣਵਾਇਆ ਜਾਏ, ਸਰਕਾਰ ਤੋਂ ਬਣਵਾਇਆ ਜਾਏ, ਸਹਿਯੋਗ ਤੁਹਾਡਾ ਰਹਿਣਾ ਹੈ ਤੇ ਨਾਲ ਤੁਹਾਡੇ ਜਿਹੜਾ ਦਬਾਅ ਹੈ ਉਹ ਰਹਿਣਾ ਹੈ, ਤਾਂ ਬਣਨਾ ਹੈ। ਖਾਲੀ ਇਹ ਨਹੀਂ ਕਿ ਪੈਸਾ ਤਾਂ ਬੜਾ ਇਕੱਠਾ ਹੋ ਜਾਏਗਾ। ਪੈਸਾ ਤਾਂ ਹੋਣਾ ਇੱਥੇ ਬੈਠੇ ਬੈਠੇ ਤੁਸੀਂ ਜਿੰਨਾ ਮਰਜ਼ੀ ਇਕੱਠਾ ਕਰ ਸਕਦੇ ਹੋ, ਪਰ ਜਿਹੜਾ ਪਿੱਛੇ ਤੁਹਾਡਾ ਦਬਾਅ ਰਹੇਗਾ ਨਾ, ਮਕਾਨ ਜੇ ਬਣਨਾ ਤਾਂ ਉਹਦੇ ਨਾਲ ਬਣਨਾ ਹੈ। ਤੇ ਜੇ ਜ਼ਮੀਨ ਵੀ ਇਹ ਪਿੱਛੇ 60 ਸਾਲ ਤੋਂ ਜਾਂ 70 ਸਾਲ ਤੋਂ ਵਾਹੁੰਦੇ ਆ ਰਹੇ ਸਨ, ਤੇ ਸਰਕਾਰ ਨੂੰ ਉਹਦੇ ਬਾਰੇ ਵੀ ਸੋਚਣਾ ਚਾਹੀਦਾ। ਇਹਨਾਂ ਤੋਂ ਮੁਆਵਜ਼ਾ ਲੈ ਕੇ ਇਹਨਾਂ ਨੂੰ ਜ਼ਮੀਨ ਇਹਨਾਂ ਨਾ ਕੀਤੀ ਜਾ ਸਕਦੀ, ਕਿਸ਼ਤਾਂ ਬਣੀਆਂ ਜਾ ਸਕਦੀਆਂ ਨੇ। ਕਿ ਸਰਕਾਰ ਨੂੰ ਜ਼ਮੀਨ ਹੀ ਚਾਹੀਦੀ ਹੈ ਜਾਂ ਪਿੰਡ ਦੇ ਸਰਪੰਚ ਨੂੰ ਜ਼ਮੀਨ ਚਾਹੀਦੀ ਹੈ? ਇਹਨਾਂ ਗੱਲਾਂ 'ਤੇ ਸਾਰਿਆਂ ਵਿਚਾਰ ਕਰਨੀ। ਆਪਾਂ ਇੱਕ ਕਮੇਟੀ ਬੜੇ ਵੱਡੇ ਲੈਵਲ 'ਤੇ ਬਣਾਈ ਜਾਏ। ਸੋ ਜ਼ਿਆਦਾ ਨਾ ਕਹਿੰਦਾ ਹੋਇਆ, ਥੋੜ੍ਹੇ ਸਮੇਂ 'ਚ ਹੀ ਆਪ ਜੀ ਤੋਂ ਖਿਮਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗਰੇਜ਼ ਸਿੰਘ ਪੰਨੂ ਮੈਂ ਬੇਨਤੀ ਕਰਾਂਗਾ ਆ ਜਾਣ। ਸੋ ਜਿਸ ਦਿਨ ਅਸੀਂ ਇੱਥੇ ਆਏ ਸਾਂ, ਬਾਬਾ ਹਰਬੰਸ ਸਿੰਘ ਜੀ, ਭਾਈ ਖਜਾਨ ਸਿੰਘ ਜੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਿਮਰਜੀਤ ਸਿੰਘ ਮਾਨ ਤੋਂ ਜੋ ਹਰਿਆਣੇ ਦੇ ਪ੍ਰੈਜ਼ੀਡੈਂਟ ਹਨ, ਵਾਈਸ ਪ੍ਰੈਜ਼ੀਡੈਂਟ। ਸੋ ਨਾਲ ਹੀ ਫਿਰ ਦਾਸ ਨੇ ਭਾਈ ਬਲਦੇਵ ਸਿੰਘ ਜੀ ਵਡਾਲਾ ਜੀ ਦੇ ਨਾਲ, ਪਹਿਲਾਂ ਬਾਬਾ ਜਗਜੀਤ ਸਿੰਘ ਜੀ ਨਾਲ ਮੇਰੀ ਗੱਲ ਹੋਈ, ਫਿਰ ਬਲਦੇਵ ਸਿੰਘ ਵਡਾਲਾ ਜੀ ਨਾਲ ਗੱਲ ਹੋਈ। ਇਹਨਾਂ ਨੇ ਤੁਰਤ ਫੁਰਤ ਹੀ ਉਸੇ ਵਕਤ ਹੀ ਚੰਡੀਗੜ੍ਹ ਪਹੁੰਚ ਗਏ ਤੇ ਜਾ ਕੇ ਹਰਿਆਣੇ ਦੇ ਜੋ ਮਾਨਣਯੋਗ ਨਾਇਬ ਸਿੰਘ ਸੈਣੀ ਮੁੱਖ ਮੰਤਰੀ ਨੂੰ ਜੋ ਦਰਖਾਸਤ ਦਿੱਤੀ ਕਿ
ਘੱਟ ਗਿਣਤੀ ਦੇ ਜਿੱਤੇ ਘੱਟ ਪਰਿਵਾਰ ਹੈ ਸਿੱਖਾਂ ਦੇ ਉਹਨਾਂ ਨਾਲ ਬਹੁਤ ਧੱਕਾ ਹੋਇਆ। ਤੁਹਾਡੀ ਜਾਣਕਾਰੀ 'ਚ ਨਹੀਂ, ਜਾਣਕਾਰੀ ਦੇ ਵਿੱਚ ਤਾਂ ਹੈ ਸੀ, ਪਰ ਜਾਣ ਕੇ ਘੇਸਲੇ ਬਣ ਕੇ ਬਟੇ। ਕਿੰਨੇ ਦਿਨ ਹੋ ਗਏ ਭਾਈ ਸਾਹਿਬ ਜੀ ਨੂੰ ਦਰਖਾਸਤ ਦੇ ਕੇ ਇਹਨੂੰ ਅੱਜ ਤੱਕ ਸਗੋਂ ਉਲਟਾ ਹੀ ਦਾਸ ਹੁਣੇ ਕਹਿ ਘਟਿਆ ਕਿ ਕਹਿ ਰਿਹਾ ਹੈ ਕਿ ਤੁਸੀਂ ਕਾਨੂੰਨ ਦੇ ਦਾਇਰੇ ਵਿੱਚ ਨਿਬੇੜ ਲਿਓ। ਜਿਸ ਦਿਨ ਮਕਾਨ ਢਾਏ ਉਸ ਦਿਨ ਕਾਨੂੰਨ ਦੇ ਦਾਇਰੇ ਦੇ ਵਿੱਚ ਸੀ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਸੋ ਮੈਂ ਜ਼ਿਆਦਾ ਟਾਈਮ ਨਾ ਲਵਾਂ। ਭਾਈ ਬਲਦੇਵ ਸਿੰਘ ਵਡਾਲਾ ਜੀ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਉਸੇ ਵਕਤ ਹੀ ਕਾਰਵਾਈ ਕੀਤੀ। ਸੋ ਅੱਗੇ ਵੀ ਜੋ ਪੈਰਵਾਈ ਹੋਏਗੀ ਜ਼ਰੂਰ ਕਰਨਗੇ। ਸੋ ਆਓ ਭਾਈ ਸਾਹਿਬ ਜੀ ਕੋਲ ਵਿਚਾਰ ਸਰਵਣ ਕਰੀਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਹਾਜ਼ਰ ਨਾਜ਼ਰ ਮੰਨਦੇ ਹੋਏ ਸਮੂਹ ਸਾਧ ਸੰਗਤ ਜੀ ਗੱਜ ਕੇ ਫਤਿਹ ਬੁਲਾਓ ਕਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਮੂਹ ਸਿੱਖ ਸੰਗਤ ਦਾ ਜੋ ਇੱਕ ਧੱਕੇਸ਼ਾਹੀ ਦੇ ਖਿਲਾਫ ਇੱਥੇ ਅਸੀਂ ਸਾਰੇ ਇਕੱਤਰ ਹੋਏ ਹਾਂ। ਇਹ ਤੁਸੀਂ ਸਾਰੇ ਧੰਨਵਾਦੀ ਹੋ ਇਸ ਚੀਜ਼ ਦੇ। ਦੂਸਰਾ ਮੈਂ ਇੱਕ ਬੇਨਤੀ ਕਰਦਿਆਂ, ਮੈਂ ਪੇਸ਼ੇ ਤੋਂ ਵਕੀਲ ਹਾਂ ਤੇ ਪਿਛਲੇ ਲਗਭਗ 10 ਸਾਲ ਤੋਂ ਜਿਹੜੇ ਸਿੱਖ ਨਜਾਇਜ਼ ਕੇਸਾਂ 'ਚ ਨੇ ਤੇ ਪੁਲਿਸ ਨੇ ਜਿਨ੍ਹਾਂ ਤੇ UAPA ਲਾਇਆ ਹਰਿਆਣੇ ਦੇ ਵਿੱਚ, ਉਹ ਸਾਰੇ ਕੇਸਾਂ ਦੀ ਪੈਰਵੀ ਦਾਸ ਕਰ ਰਿਹਾ ਔਰ ਫ੍ਰੀ ਆਫ ਕੋਸਟ ਕਰ ਰਿਹਾ। ਇੱਕ ਮੈਂ ਬੇਨਤੀ ਹੋਰ ਕਰਦੇ ਹਾਂ, ਅਸੀਂ ਇੱਥੇ ਆਏ ਹਾਂ, ਮੈਨੂੰ ਕੋਈ ਜ਼ਿਆਦਾ ਕਾਗਜ਼ੀ ਕਾਰਵਾਈ ਦਾ ਤਾਂ ਨਹੀਂ ਪਤਾ ਕਿਉਂਕਿ ਮੈਂ ਹੁਣੇ ਹੀ ਆਇਆ, ਪਰ ਮੈਂ ਹੁਣੇ ਵੀਰਾਂ ਤੋਂ ਇੱਕ ਦੋ ਨੁਕਤੇ ਪੁੱਛੇ ਆ। ਇਹ ਸਟੈਂਡਰਡ ਲਾਅ ਆਫ ਸੁਪਰੀਮ ਕੋਰਟ ਹੈ ਕਿ ਜਿਹੜੀ ਪੰਚਾਇਤ ਦੀ ਜ਼ਮੀਨ ਹੈ, ਸ਼ਾਮਲਾ ਜ਼ਮੀਨ ਹੈ, ਗਊ ਚਰਾਤ ਦੀ ਜ਼ਮੀਨ ਹੈ, ਉਹਦੇ ਤੇ ਕਬਜ਼ਾ ਮੌਕੇ ਦੀ ਪੰਚਾਇਤ ਦਾ ਹੁੰਦਾ, ਮਲਕੀਤੀ ਉਹਨਾਂ ਦੀ ਮੰਨੀ ਜਾਂਦੀ ਹੈ। ਇਹ ਬੜਾ ਸਟੈਂਡਰਡ ਲਾਅ ਹੈ। ਪਰ ਜੇ ਇੱਥੇ ਕੋਈ ਬੰਦਾ ਇਸ ਪੰਚਾਇਤੀ ਜ਼ਮੀਨ ਤੇ ਘਰ ਬਣਾ ਕੇ ਬੈਠਾ ਜਾਂ ਉਹਨੇ ਕੋਈ ਡੰਗਰਾਂ ਦਾ ਵਾੜਾ ਬਣਾਇਆ ਹੋਇਆ ਜਾਂ ਉਹ ਜ਼ਮੀਨ ਨੂੰ ਵਾਹ ਰਿਹਾ, ਤੇ ਜੇ ਸਰਕਾਰ ਨੇ ਉਹਨਾਂ ਨੂੰ ਬੇਦਖਲ ਕਰਨਾ ਹੈ, ਉਹਦਾ ਪੂਰਾ ਇੱਕ ਪ੍ਰੋਸੀਜਰ ਹੈ, ਉਹਦਾ ਇੱਕ ਢੰਗ ਹੈ। ਸਭ ਤੋਂ ਪਹਿਲਾ ਢੰਗ ਇਹ ਹੈ ਵੀ ਲਿਖਤੀ ਨੋਟਿਸ ਆਉਂਦਾ ਹੈ ਪਰਿਵਾਰ ਨੂੰ ਵੀ ਫਲਾਂ ਤਰੀਕ ਤੱਕ ਤੁਸੀਂ ਖਾਲੀ ਕਰ ਦਿਓ, ਨਹੀਂ ਅਸੀਂ ਇਹਨੂੰ ਢਾਹ ਦਿਆਂਗੇ। ਪਰ ਮੈਨੂੰ ਪਤਾ ਲੱਗਾ ਹੈ, ਵੀਰ ਜੀ ਹੁਣਾਂ ਦੱਸਿਆ ਮੈਨੂੰ ਵੀ ਕੋਈ ਪ੍ਰਾਇਰ ਨੋਟਿਸ ਜਿਹੜਾ ਹੈ ਪਰਿਵਾਰ ਨੂੰ ਨਹੀਂ ਆਇਆ। ਜੇ ਨਹੀਂ ਆਇਆ ਤੇ ਇਹਦੇ ਉੱਪਰ ਅਸੀਂ ਬਹੁਤ ਵੱਡਾ ਸਟੈਂਡ ਕਾਨੂੰਨੀ ਤੌਰ ਤੇ ਵੀ ਲੈ ਸਕਦੇ ਹਾਂ। ਮੈਨੂੰ ਇਹ ਹੁਣ ਪਰਿਵਾਰ ਦੱਸ ਸਕਦਾ ਵੀ ਉਹਨਾਂ ਨੂੰ ਆਇਆ ਕਿ ਨਹੀਂ ਆਇਆ। ਜੇ ਨਹੀਂ ਆਇਆ ਤੇ ਬਿਲਕੁਲ ਇਸ ਚੀਜ਼ ਤੇ ਸਟੇ ਹੋ ਸਕਦਾ ਔਰ ਇਹ ਮਕਾਨ ਦੁਬਾਰਾ ਪੈ ਸਕਦੇ ਨੇ, ਕੋਈ ਰੋਕ ਨਹੀਂ ਸਕਦਾ ਤੁਹਾਨੂੰ ਜੇ ਨਹੀਂ ਆਇਆ। ਤੇ ਦੂਸਰੀ ਗੱਲ, ਜਿਹੜਾ ਸਰਪੰਚ ਦਾ ਅਸੀਂ ਬਾਰ-ਬਾਰ ਨਾਮ ਲੈ ਰਹੇ ਹਾਂ, ਦੇਖੋ ਕੋਈ ਵੀ ਪੰਚਾਇਤੀ ਜ਼ਮੀਨ ਹੈ, ਕੋਈ ਵੀ ਜਿਹੜਾ ਪੰਚਾਇਤੀ ਜ਼ਮੀਨ ਦੇ ਉੱਤੇ ਘਰ ਬਣਿਆ, ਕੁਝ ਵੀ ਬਣਿਆ, ਉਹ ਕੰਸੈਂਟ ਸਰਪੰਚ ਦੀ ਹੁੰਦੀ ਹੈ, ਯਾਨੀ ਸਹਿਮਤੀ ਹੁੰਦੀ ਹੈ। ਤੇ ਜੇ ਸਰਪੰਚ ਨਾਲ ਨਹੀਂ ਬਣਦੀ, ਉਹ ਧੱਕਾ ਜਾਣ ਕੇ ਕਰਵਾਉਂਦਾ ਹੈ। ਇਹਨੂੰ ਕਹਿੰਦੇ ਡਿਸਕ੍ਰਿਮੀਨੇਸ਼ਨ। ਸਾਡੀ ਕੌਮ ਨਾਲ ਹੁਣ ਤੋਂ ਨਹੀਂ, ਸਨ 47 ਤੋਂ ਡਿਸਕ੍ਰਿਮੀਨੇਸ਼ਨ ਹੁੰਦਾ ਆਇਆ ਹੈ। ਔਰ ਈਵਨ ਸਾਚੀ ਸਾਖੀ ਦੇ ਵਿੱਚ ਸਰਦਾਰ ਕਪੂਰ ਸਿੰਘ, ਭਾਈ ਸਾਹਿਬ ਜਾਣਦੇ ਆ, ਸਰਦਾਰ ਕਪੂਰ ਸਿੰਘ ਜਿੰਨਾ ਡਿਸਕ੍ਰਿਮੀਨੇਸ਼ਨ ਹੋਇਆ ਐਜ ਏ DC ਹੁੰਦੇ ਆ, ਇੱਕ DC ਦੇ ਅਹੁਦੇ ਤੇ ਬੰਦਾ ਹੋਵੇ ਸਾਡੇ ਦੇਸ਼ ਦੇ ਵਿੱਚ ਐਜ ਏ ਸਿੱਖ, ਉਹਦੇ ਨਾਲ ਐਡੇ ਮਾੜੀਆਂ ਹਰਕਤਾਂ ਕੀਤੀਆਂ ਸਰਕਾਰ ਨੇ, ਤੇ ਫਿਰ ਆਮ ਸਿੱਖ ਨਾਲ ਕੀ ਕਰਦੇ ਹੋਣਗੇ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਸੋ ਇਸ ਡਿਸਕ੍ਰਿਮੀਨੇਸ਼ਨ ਦੇ ਖਿਲਾਫ ਮੈਂ ਕੱਲ ਹੀ DC ਕਰਨਾਲ ਨੂੰ ਲਿਖਿਆ ਵੀ ਇਹ ਤੁਸੀਂ ਧੱਕਾ ਕੀਤਾ, ਜਾਣ ਕੇ ਕੀਤਾ ਹੈ, ਤੇ ਇਹ ਸਰਪੰਚ ਦੀ ਸਰਪੰਚੀ ਵੀ ਜਾ ਸਕਦੀ। ਮੈਂ ਤੁਹਾਨੂੰ ਦੱਸ ਦਿਆਂ, ਜੇ ਡਿਸਕ੍ਰਿਮੀਨੇਸ਼ਨ ਉਹਨੇ ਬਾਇਲਾਜ਼ ਇਹਨੂੰ ਫੋਲੋ ਨਹੀਂ ਕੀਤੇ, ਇਹ ਸਰਪੰਚ ਦੀ ਸਰਪੰਚੀ ਵੀ ਗੁੰਮ ਹੋ ਸਕਦੀ ਹੈ, ਜਾ ਸਕਦੀ ਹੈ, ਬਿਲਕੁਲ ਖਤਮ ਹੋ ਸਕਦੀ ਹੈ। ਗੱਲ ਸਾਥ ਦੇਣ ਦੀ ਹੈ। ਗੱਲ ਅਸੀਂ ਇੱਥੇ ਸਿਰਫ ਇੱਥੇ ਹੀ ਨਾ ਰੁਕੀਏ ਵੀ ਘਰ ਬਣਾਉਣ ਤੱਕ ਸੀਮਤ ਰਹੀਏ, ਇੱਕ ਐਗਜ਼ਾਮਪਲ ਫਿੱਟ ਕਰੀਏ।
ਇੱਕ ਉਦਾਹਰਣ ਬਣੀਏ ਵੀ ਜੇ ਕਿਸੇ ਵੀ ਸਿੱਖ ਨਾਲ ਧੱਕਾ ਹੁੰਦਾ ਹੈ, ਅਸੀਂ ਕਾਨੂੰਨੀ ਕਾਰਵਾਈ ਕਰਕੇ ਪ੍ਰੈਸ਼ਰ ਬਣਾ ਕੇ ਸਰਕਾਰ ਤੇ ਇਹੋ ਜਿਹੇ ਬੰਦਿਆਂ ਦੇ ਖਿਲਾਫ ਅਸੀਂ ਵੱਡੀ ਕਾਰਵਾਈ ਅੰਜਾਮ ਦੇ ਸਕਦੇ ਹਾਂ। ਤੁਹਾਨੂੰ ਯਾਦ ਹੋਣਾ ਇੱਕ ਵਾਰੀ ਬੰਬੇ ਤੋਂ ਮੁਰਲੀ ਮਨੋਹਰ ਜੋਸ਼ੀ MP ਦਾ ਇਲੈਕਸ਼ਨ ਲੜਿਆ ਸੀ, ਪਰ ਉਹਨੇ ਲੜਿਆ ਪਤਾ ਕਿਵੇਂ ਸੀ? ਉਹਨੇ ਲੜਿਆ ਸੀ ਵੀ ਅਸੀਂ ਉੱਥੇ ਮੰਦਿਰ ਬਣਾਵਾਂਗੇ, ਰਾਮ ਰਾਜ ਸਥਾਪਿਤ ਕਰਾਂਗੇ। ਬੰਬੇ ਦੇ ਇੱਕ ਅਦਨੇ ਜਿਹੇ ਬੰਦੇ ਨੇ, ਨਿਮਾਣੇ ਜਿਹੇ ਬੰਦੇ ਨੇ ਰਿਟ ਪਾਤੀ। ਸੁਪਰੀਮ ਕੋਰਟ ਦੇ ਵਿੱਚ ਜੱਜ ਬੜਾ ਵਧੀਆ ਬੈਠਾ ਸੀ, ਹੋ ਸਕਦਾ ਕਿਸੇ ਦੇ ਗੁਰੂ ਦੀ ਕਿਰਪਾ ਹੁੰਦੀ ਹੈ, ਵਧੀਆ ਵੀ ਬਹਿ ਜਾਂਦੇ ਕਈ ਵਾਰੀ। ਉਹਨੇ ਉਹਦੀ ਮੈਂਬਰਸ਼ਿਪ ਰੱਦ ਕਰਤੀ ਮੈਂਬਰ ਪਾਰਲੀਮੈਂਟ ਦੀ। ਤੇ ਸਾਡੇ ਨਾਲ ਗੁਰੂ ਪੰਥ ਅੱਜ ਇਕੱਠਾ ਹੋਇਆ, ਤੁਹਾਡੇ ਅੰਦਰ ਗੁਰੂ ਕਲਗੀਧਰ ਪਾਤਸ਼ਾਹ ਆਪ ਬੈਠਾ ਹੈ। ਤੁਸੀਂ ਲੜਾਈ ਲੜੋ, ਫਤਿਹ ਤੁਹਾਡੀ ਹੋਏਗੀ। ਅਸੀਂ ਹਰ ਬੰਨਿਓ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਦੇਣਾ, ਹਰ ਬੰਦਿਓ ਲੀਗਲ ਬੈਟਲ ਜਿਹੜੀ ਅਸੀਂ ਲੜਨ ਨੂੰ ਤਿਆਰ ਹੈ। ਜਿੱਥੇ ਵੀ ਲੋੜ ਪੈਗੀ ਅਸੀਂ ਹਾਜ਼ਰ ਹਾਂ। ਇੰਨੀਆਂ ਕੋ ਬੇਨਤੀਆਂ ਪ੍ਰਵਾਨ, ਕਿਉਂਕਿ ਸਮਾਂ 2 ਮਿੰਟ ਦਾ ਸੀ, 2 ਮਿੰਟ ਹੀ ਬੋਲਣਾ ਠੀਕ ਹੈ, ਜਿੰਨਾ ਸਮਾਂ ਹੋਏ ਉਨਾ ਹੀ ਬੋਲਣਾ ਚਾਹੀਦਾ। ਇਸ ਡਿਸਕ੍ਰਿਮੀਨੇਸ਼ਨ ਦੇ ਖਿਲਾਫ ਅਸੀਂ DC ਨੂੰ ਵੀ ਲਿਖਤਾ ਔਰ ਤਹਿਸੀਲਦਾਰ ਨੂੰ ਵੀ ਲਿਖ ਦਿੱਤਾ ਮੈਂ ਆਪ, ਤੇ ਇਹਨਾਂ ਦੇ ਖਿਲਾਫ ਜੋ ਵੀ ਕਾਰਵਾਈ ਹੋਏਗੀ ਅਸੀਂ ਕਰਨ ਨੂੰ ਤਿਆਰ ਹਾਂ। ਇੰਨੀਆਂ ਕੋ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬਹੁਤ ਬਹੁਤ ਧੰਨਵਾਦ ਜੀ। ਸਾਡੇ ਵਿੱਚ ਬਾਬਾ ਬੁੱਢਾ ਜੀ ਗ੍ਰੰਥੀ ਸਿੰਘ ਕਮੇਟੀ ਵੀ ਪਹੁੰਚੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ। ਸਰਬੱਤ ਦਾ ਭਲਾ ਕਮੇਟੀ ਹਰਿਆਣਾ ਤੋਂ ਉਹ ਵੀ ਸਾਡੇ ਵਿੱਚ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ। ਬਾਬਾ ਬੰਦਾ ਸਿੰਘ ਜੀ ਬਹਾਦਰ ਕਮੇਟੀ ਅੰਬਾਲਾ ਤੋਂ ਪਹੁੰਚੇ ਨੇ ਸਾਡੇ ਵਿੱਚ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਨੇ ਆ। ਅਤੇ ਅਤੀ ਸਤਿਕਾਰਯੋਗ ਸਰਦਾਰ ਪ੍ਰਿਤਪਾਲ ਸਿੰਘ ਜੀ ਪੰਨੂ ਨੀਫਾ ਦੇ ਜੋ ਅਧਿਕਸ਼ ਨੇ ਉਹ ਵੀ ਪਹੁੰਚੇ ਨੇ। ਗੁਰਤੇਜ ਸਿੰਘ ਜੀ ਖਾਲਸਾ ਉਹਨਾਂ ਨਾਲ ਪਹੁੰਚੇ ਨੇ, ਉਹਨਾਂ ਦਾ ਵੀ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਨੇ ਆ। ਬਾਲੂ ਪਿੰਡ ਤੋਂ ਸੰਗਤ ਪਹੁੰਚੀ ਏ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਨੇ ਆ। ਹੁਣ ਅੱਗੇ ਬੇਨਤੀ ਕਰਾਂ ਸੁਰਿੰਦਰਪਾਲ ਸਿੰਘ ਜੀ ਕਰਨਾਲ ਤੋਂ, ਉਹ ਆਪਣੇ 2 ਮਿੰਟ ਲਈ ਵਿਚਾਰ ਸੰਗਤ ਦੇ ਸਾਹਮਣੇ ਰੱਖਣਗੇ। ਤੇ ਬੇਨਤੀ ਹੈ ਜੀ, ਬਾਬਾ ਜੀ ਵੱਲੋਂ ਵੀ ਇਹੀ ਬੇਨਤੀ ਹੈ, ਜਿਹੜਾ ਅੱਜ ਦਾ ਆਪਣਾ ਮਸਲਾ ਹੈ ਇਹਦੇ ਤੇ ਆਪਾਂ ਵਿਚਾਰ ਕਰਨ ਲਈ ਇਕੱਠੇ ਹੋਏ ਆ। ਜੋ ਵੀ ਬੁਲਾਰਾ ਬੋਲੇ ਇਹਦੇ ਤੇ ਆਪਣੇ ਵਿਚਾਰ, ਆਪਣਾ ਸੁਝਾਅ ਜ਼ਰੂਰ ਸਾਂਝਾ ਕਰੇ, ਤਾਂ ਕਿ ਇਹ ਆਪਾਂ ਜਿਹੜਾ ਕੰਮ ਹੈ ਇਹਨੂੰ ਸਿਰੇ ਚੜਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਅਮੋਪੁਰ ਦੀ ਇਸ ਧਰਤੀ ਤੇ ਸਿੱਖ ਕੌਮ ਦੀਆਂ ਮਹਾਨ ਸ਼ਖਸੀਅਤਾਂ, ਧਾਰਮਿਕ, ਰਾਜਨੀਤਿਕ, ਸਮਾਜਿਕ ਅਤੇ ਸਮੂਹ ਖਾਲਸਾ ਪੰਥ ਅੱਜ ਇੱਥੇ ਜੋ ਜ਼ੁਲਮ ਦੇ ਖਿਲਾਫ ਆਵਾਜ਼ ਚੁੱਕਣ ਵਾਸਤੇ, ਪੀੜਿਤ ਪਰਿਵਾਰ ਵਾਸਤੇ ਇੱਥੇ ਪਹੁੰਚਿਆ ਹੈ। ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਿੰਡ ਅਮੋਪੁਰ ਪਹੁੰਚੇ ਹਾਂ ਕਿਉਂਕਿ ਇੱਥੇ ਪਰਿਵਾਰ ਦੇ ਨਾਲ ਧੱਕਾ ਹੋਇਆ ਹੈ। 4 ਦਿਨ ਪਹਿਲਾਂ ਕੈਥਲ ਦੇ ਵਿੱਚ ਇੱਕ ਸਿੱਖ ਪਰਿਵਾਰ ਦੇ ਨਾਲ, ਇੱਕ ਸਿੱਖ ਵੀਰ ਦੇ ਨਾਲ ਇਸੇ ਤਰ੍ਹਾਂ ਹੀ ਬਦਸਲੂਕੀ ਹੋਈ, ਮਾਰਿਆ ਕੁੱਟਿਆ ਗਿਆ, ਉਹਨਾਂ ਤੇ ਹੱਥ ਚੁੱਕਿਆ ਗਿਆ ਸੀ। ਔਰ ਇਸ ਤੋਂ ਪਹਿਲਾਂ ਵੀ ਸਾਡੇ ਨਾਲ ਪਤਾ ਨਹੀਂ ਕਿੰਨੇ ਕੁ ਧੱਕੇ ਜਿਹੜੇ ਨੇ ਅੱਜ ਤੱਕ ਹੁੰਦੇ ਆਏ ਨੇ। ਇੱਕ ਕਵੀ ਦੀਆਂ 2 ਲਾਈਨਾਂ ਯਾਦ ਆਉਂਦੀਆਂ ਨੇ, ਕਹਿੰਦਾ ਉਠ ਪੰਥ ਖਾਲਸਾ ਹੋਸ਼ ਮੇ ਔਰ ਨਬਜ ਪਹਿਚਾਨ ਜਮਾਨੇ ਕੀ, ਜਾਂ ਹਰ ਕੋਈ ਆਪਣੇ ਦਾਉ ਪਿਆ ਸੱਚ ਬਾਤ ਕਹੂੰ ਮਨ ਬਾਨੇ ਕੀ। ਹਰ ਪਾਸਿਓਂ ਸਾਨੂੰ ਹਰ ਕੋਈ ਦਬਾਣ ਤੇ ਲੱਗਾ ਹੋਇਆ ਹੈ। ਮੈਂ ਅੱਜ ਦੇ ਇਸ ਮੰਚ ਤੋਂ, ਠੀਕ ਹੈ, ਜੋ ਵੀ ਇੱਥੇ ਸਾਡੇ ਪਤਵੰਤੇ ਸੱਜਣ ਪਹੁੰਚੇ ਹਨ, ਸੰਤ ਮਹਾਂਪੁਰਸ਼ ਪਹੁੰਚੇ ਹਨ, ਜਿੱਥੇ ਜੋ ਵੀ ਡਿਊਟੀ ਲਾਣਗੇ ਬਿਲਕੁਲ ਪੰਥ ਦੇ ਨਾਲ ਖੜੇ ਹਾਂ। ਪਰ ਇੱਕ ਗੱਲ ਜ਼ਰੂਰ ਕਹਿਣਾ ਚਾਹਾਂਗਾ ਕਿ ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਬਹੁਤ ਸਾਰੇ ਮਸਲੇ ਕੌਮ ਦੇ ਨਾਲ ਹੋਏ। ਆਪਾਂ ਇਕੱਠ ਵੱਡਾ ਕਰਕੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰ ਜਾਂਦੇ ਹਾਂ, ਲੇਕਿਨ ਅਮਲੀ ਤੌਰ ਉੱਤੇ ਅਸੀਂ ਪਿੱਛੇ ਰਹਿ ਜਾਂਦੇ ਹਾਂ। ਕਿਉਂਕਿ ਚੰਦ ਦਿਨ ਪਹਿਲਾਂ ਜਿਹੜਾ ਕੈਥਲ ਦਾ ਮਸਲਾ ਹੈ ਉਹ ਵੀ ਅਜੇ ਸਾਡਾ ਅਧੂਰਾ ਲਟਕਿਆ ਪਿਆ, ਉਹਦੇ ਤੇ ਵੀ ਅਸੀਂ ਕੋਈ ਖਾਸ ਰਿਜ਼ਲਟ ਜਿਹੜਾ ਹਾਸਲ ਨਹੀਂ ਕਰ ਪਾਏ। ਸੋ ਬੇਨਤੀ ਹੈ ਕਿ ਸੰਤ ਮਹਾਂਪੁਰਸ਼ ਬੈਠੇ ਹਨ, ਇਸ ਮਸਲੇ ਨੂੰ ਬੜਾ ਹੀ ਗੰਭੀਰਤਾ ਦੇ ਨਾਲ ਲਿਆ ਜਾਵੇ, ਕਿਉਂਕਿ ਇਹ ਮਕਾਨ ਜਿਹੜਾ ਟੁੱਟਾ ਹੈ ਇਹ ਕਿਸੇ ਕਿਸਾਨ ਵੀਰ ਦਾ ਨਹੀਂ ਟੁੱਟਾ, ਇਹ ਸਾਡਾ ਟੁੱਟਾ ਹੈ। ਇਹ ਕਿਸੇ ਗਰੀਬ ਪਰਿਵਾਰ ਦਾ ਨਹੀਂ ਟੁੱਟਾ, ਇਹ ਸਾਡਾ ਟੁੱਟਾ ਹੈ, ਪੰਥ ਖਾਲਸੇ ਦਾ ਟੁੱਟਾ ਹੈ। ਇਹ ਉਸੇ ਤਰ੍ਹਾਂ ਉਸੇ ਜਗ੍ਹਾ ਦੇ ਉੱਤੇ ਮਕਾਨ ਬਣਨਾ ਚਾਹੀਦਾ ਹੈ। ਉਹਦੇ ਵਾਸਤੇ ਜੋ ਵੀ ਤੁਸੀਂ ਕਦਮ ਚੁੱਕੋਗੇ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ, ਹਰ ਪਾਸਿਓਂ ਖੜੇ ਹਾਂ। ਹਰ
ਇੱਕ ਐਂਗਲ ਤੋਂ ਤੁਹਾਡੇ ਨਾਲ ਖੜੇ ਆ, ਇੰਨੀਆਂ ਕੋਈ ਬੇਨਤੀਆਂ ਕਰਦਾ ਹੋਇਆ ਕਿਵੇਂ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬਹੁਤ ਬਹੁਤ ਧੰਨਵਾਦ ਜੀ। ਇੱਕ ਬੇਨਤੀ ਹੈ, ਜਿੰਨੇ ਵੀ ਵੀਰ ਸਾਡੇ ਬਾਹਰ ਖਲੋਤੇ ਨੇ ਜਿਨ੍ਹਾਂ ਦੀ ਸੇਵਾ ਤੇ ਡਿਊਟੀ ਹੈ, ਉਹ ਸੇਵਾ ਤੇ ਡਿਊਟੀ ਨਿਭਾਉਣ। ਦੂਜੇ ਆ ਕੇ ਸਾਰੇ ਪੰਡਾਲ ਦੇ ਵਿੱਚ ਬਹਿਣ ਦੀ ਕਿਰਪਾ ਕਰੋ ਵੀਰ ਜੀ। ਹੱਥ ਜੋੜ ਕੇ ਬੇਨਤੀ ਹੈ, ਜਿੰਨੇ ਵੀ ਵੀਰ ਬਾਹਰ ਖਲੋਤੇ ਨੇ ਉਹ ਪੰਡਾਲ 'ਚ ਆ ਕੇ ਸੱਜੋ ਜੀ। ਅੱਗੇ ਬੇਨਤੀ ਹੈ ਜੀ ਨਰਿੰਦਰਪਾਲ ਸਿੰਘ ਨਿਮਨਾਬਾਦ ਤੋਂ, ਉਹ ਆ ਕੇ ਆਪਣੇ ਵਿਚਾਰ ਸਾਂਝੇ ਕਰਨ ਜੀ। ਉਸ ਤੋਂ ਬਾਅਦ ਸਾਹਿਬ ਸਿੰਘ ਜੀ ਸੰਧੂ ਕੈਥਲ ਤੋਂ, ਉਹਨਾਂ ਨੂੰ ਬੇਨਤੀ ਹੈ ਉਹ ਆਪਣੇ ਵਿਚਾਰ ਸਾਂਝੇ ਕਰਨ ਜੀ। ਆਜੋ ਭਾਜੋ ਮੈਨੂੰ ਪੂਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਾਹਿਬ ਸਿੰਘ ਸੰਧੂ, ਪਿੰਡ ਚੱਕੂ ਲਦਾਣਾ, ਆਬਾਦਕਾਰ ਪੱਟੇਦਾਰ ਸੰਘਰਸ਼ ਸਮਿਤੀ ਦਾ ਸਚਿਵ ਹੋਣ ਦੇ ਨਾਤੇ ਜਦੋਂ ਇਹ ਵਰਤਾਨ ਦੀ ਵੀਡੀਓ ਦੇਖੀ, ਆਪਣੇ ਸਨਮਾਨੀ ਸਾਥੀਆਂ ਨਾਲ ਵਿਚਾਰ ਕਰਕੇ ਇਸ ਜਗ੍ਹਾ ਤੇ ਪਹੁੰਚੇ। ਬਾਬਾ ਵਰਿਆਮ ਸਿੰਘ ਜੀ ਔਰ ਦਮਦਮੀ ਟਕਸਾਲ ਤੋਂ ਬੈਠੇ ਔਰ ਸੁਖਦੇਵ ਸਿੰਘ ਗੋਬਿੰਦਗੜ੍ਹ ਅੰਬਾਲਾ ਵਾਲੇ ਉਦਨ ਸੰਗਤਾਂ ਇਹ ਬੈਠੀਆਂ। 12 ਦਾ ਇਹਨਾਂ ਨੇ ਪ੍ਰੋਗਰਾਮ ਲੀਕਿਆ। ਦਾਸ ਨੇ ਵੀਡੀਓ ਇੱਥੇ ਜੋ ਹਾਲਾਤ ਪ੍ਰਸਥਿਤੀਆਂ ਦੇਖੀਆਂ, ਜੋ ਪਤਾ ਲੱਗਾ ਉਹਦੇ ਅਨੁਸਾਰ ਜੋ ਸੰਗਤਾਂ ਨੂੰ ਅੱਗੇ ਦੀ ਅੱਗੇ ਜੋ ਅੱਜ ਦਾ ਇਹ ਇਕੱਠ ਹੋਇਆ, ਸੀਸ ਝੁਕਾ ਕੇ ਸਭ ਦਾ ਧੰਨਵਾਦ ਕਰਦੇ ਹੋਏ, ਕਿਉਂਕਿ ਮੁੱਦਾ ਬੜਾ ਗੰਭੀਰ ਹੈ। ਜ਼ਿਆਦਾ ਕੁਛ ਨਾ ਕਹਿਣਾ। ਦਾਸ ਦਾ ਇੱਕ ਤੇ ਸੁਝਾਅ ਹੈ, ਇਸ ਜਦੋਂ ਇਹ ਉਸ ਦਿਨ ਇੱਥੇ ਪਹੁੰਚੇ, ਉਸ ਤੋਂ ਬਾਅਦ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਮ੍ਰਿਤਸਰ ਤੋਂ ਵੀ ਨੁਮਾਇੰਦੇ ਆਏ, ਮਾਲੀ ਇਮਦਾਦ ਤੇ ਹੋਰ ਵੀ ਜੋ ਉਹਨਾਂ ਨੇ ਕਿਹਾ। ਉਸ ਤੋਂ ਬਾਅਦ ਇੱਥੇ ਫਿਰ ਹਰਿਆਣਾ ਕਮੇਟੀ ਦੇ ਵੀ ਦਾਦੂਵਾਲ ਸਾਹਿਬ ਪ੍ਰਧਾਨ ਜੀ, ਅਜਰਾਣਾ ਸਾਹਿਬ, ਤੇ ਮੈਂ ਇੱਕ ਉਹਨਾਂ ਦੀ ਦੇਖ ਰਿਹਾ ਸੀ ਕਿ ਇੱਥੇ ਅਸੀਂ ਸਾਡੀ ਸਰਕਾਰ ਆਪਣੀ ਹੈ, ਸਾਡੀ ਸਰਕਾਰ 'ਚ ਚੱਲਦੀ ਏ, ਅਸੀਂ ਪਹਿਲਾਂ ਇਹ ਕਿੱਲੇ ਦੇ ਵਿੱਚ ਮਕਾਨ ਬਣਾਵਾਂਗੇ। ਤੋ ਇਹਨਾਂ ਆਬਾਦਕਾਰ ਜ਼ਮੀਨਾਂ ਦਾ ਸੰਘਰਸ਼ ਲੜਦੇ ਹੋਏ ਇੱਕ ਚੀਜ਼ ਦੀ ਸਮਝ ਜ਼ਰੂਰ ਹੈ। ਵਕੀਲ ਸਾਹਿਬ ਬੈਠੇ ਆ, ਜੋ ਉਹਨਾਂ ਨੇ ਜ਼ਿਕਰ ਕੀਤਾ, ਸਾਡੇ ਸੁਭਾਅ ਨੇ ਅਸੀਂ ਕਿਸੇ ਵੀ ਮੁੱਦੇ ਨੂੰ ਜਕਾਰੇ ਲਾ ਕੇ ਤੇ ਮਾਹੌਲ ਇਵੇਂ ਦਾ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਮੁੱਦੇ ਨੂੰ ਸਲਟਾਉਣ ਦੀ ਬਜਾਏ ਕਿ ਕਿਧਰੇ ਨਾ ਕਿਧਰੇ ਉਹਦੀ ਲਾਈਨ ਜਿਹੜੀ ਹੈ, ਬਾਬਾ ਜੀ ਵਾਰ-ਵਾਰ ਜੋ ਬੇਨਤੀਆਂ ਕਰ ਰਹੇ ਨੇ ਕਿ ਧੱਕੇ ਦਾ ਮੁੱਦਾ ਹੈ, ਇਹ ਕਿਸੇ ਵਿਸ਼ੇਸ਼ ਵਰਗ ਦੀ ਗੱਲ ਕਰੀਏ, ਉਸ ਪਾਸੇ ਆਪਾਂ ਨਾ ਲਿਜਾਈਏ। ਤੇ ਉਸੇ ਤਰ੍ਹਾਂ ਜਦੋਂ ਇਹ ਜ਼ਮੀਨ ਦੀ ਗੱਲ ਆਉਣੀ ਹੈ, ਉੱਥੇ ਚਾਹੇ ਕੋਈ ਕਿਸੇ ਮਰਜ਼ੀ ਕੋਰਟ ਦਾ, ਕੋਈ ਮਰਜ਼ੀ ਸਰਕਾਰ, ਇੰਨੀ ਕਿਸੇ ਸਰਕਾਰ ਕੋਲ ਪਾਵਰ ਨਹੀਂ। ਜਿਹੜੀ ਪਹਿਲੀ ਪਾਵਰ ਹੈ ਉਹ ਇਸ ਪਿੰਡ ਦੀ ਪੰਚਾਇਤ ਕੋਲੇ, ਗ੍ਰਾਮ ਪੰਚਾਇਤ ਕੋਲੇ। ਤੇ ਦਾਸ ਦਾ ਸੁਝਾਅ ਹੈ, ਸਾਰੇ ਪਤਵੰਤੇ ਸਾਥੀ ਬੈਠੇ ਹੋ, ਤੁਸੀਂ ਬਹੁਤੀ ਲੰਬੀ ਕਮੇਟੀ ਵੀ ਵੀਰ ਅਸੰਧ ਵਾਲੇ ਕਹਿ ਕੇ ਗਏ ਆ, ਸਾਡਾ ਇਹ ਵੀ ਹੈ, ਅਸੀਂ ਆ ਹਰਿਆਣੇ ਕਮੇਟੀ ਵਾਲਾ ਜੋ ਸਿਸਟਮ ਚੱਲਿਆ ਸੀ, ਉਹਦੇ ਲਈ ਪਿਛਲੇ ਸਾਲ ਕਰਨਾਲ ਇਕੱਠੇ ਹੋਏ, ਉੱਥੇ ਜੀ ਕਮੇਟੀ ਬਣਾ ਲਿਆ, ਸਰਸੇ ਕੱਟ ਕੀਤਾ, ਕੈਥਲ ਕੱਟ ਕੀਤਾ, ਫਿਰ ਯਮਨਾ ਨਗਰ, ਉਸ ਤੋਂ ਬਾਅਦ ਫਿਰ ਕੁਛ ਨਹੀਂ। ਇਕੱਠੇ ਹੋ ਕੇ ਇੱਕ ਵਾਰੀ ਕਮੇਟੀ ਬਣਾ ਲੈਂਦੇ ਹਾਂ, ਸਿਸਟਮ ਅੱਗੇ ਫਿਰ ਬ੍ਰੇਕਾਂ ਲੱਗ ਜਾਂਦੀਆਂ ਨੇ। ਇਹ ਜਿਹੜਾ ਮੁੱਦਾ ਹੈ, ਇਹ ਸਿਰ ਤੇ ਛੱਤ ਢੱਕਣ ਦਾ ਮੁੱਦਾ ਹੈ। ਇਹਦੇ ਲਈ ਬਾਬਾ ਜੀ ਨੇ ਸਤਿਕਾਰਯੋਗ ਇਹ ਪਤਵੰਤੇ ਸੱਜਣ ਆ, ਇੱਥੋਂ ਦੇ ਵਕੀਲ ਸਾਹਿਬ ਆ, ਹੋਰ ਲੋਕਲ ਦਾਸ ਦਾ ਸੁਝਾਅ ਹੈ, ਆਪਾਂ ਆਪਣੇ ਇਹਨਾਂ ਵੀਰਾਂ ਦੀ ਗੱਲ ਸੁਣੀ ਹੈ। ਇੱਕ ਵਾਰੀ ਆਪਾਂ ਸਮਾਜ ਵਿੱਚ ਰਹਿਣ ਵਾਲੇ ਸਮਾਜਿਕ ਸਾਰੇ ਤੁਸੀਂ ਸ਼ਖਸੀਅਤਾਂ ਹੋ, ਇੱਕ ਵਾਰੀ ਪਿੰਡ ਦੀ ਪੰਚਾਇਤ ਨਾਲ ਇਸ ਮੁੱਦੇ ਦੇ ਉੱਤੇ ਬਈ ਅਸੀਂ ਸਾਰੇ ਤੁਹਾਡੇ ਕੋਲ ਇੱਕ ਭਾਈਚਾਰਕ ਤੌਰ ਤੇ ਆਪਣੇ ਸਤਰ ਦੇ ਉੱਤੇ ਤੁਸੀਂ ਇੱਕ 5-4 ਜੋ ਇੱਥੋਂ ਦੇ ਸਾਥੀ ਲੀਡਿੰਗ ਪਰਸਨੈਲਿਟੀਆਂ ਨੇ, ਉਹ ਇਸ ਮੁੱਦੇ ਦੇ ਉੱਤੇ ਗੱਲ ਕਰਕੇ ਇਹਦਾ ਹੱਲ ਜਿੰਨਾ ਸੇ ਸੁਖਾਲਾ ਹੈ ਉਹ ਇੱਥੋਂ ਨਿਕਲਣਾ ਹੈ। ਗੱਲਾਂ ਜਿੰਨੀਆਂ ਮਰਜ਼ੀ ਵੱਡੀਆਂ ਕਰ ਜਾਈਏ, ਇਹ ਸਭ ਤੋਂ ਸੁਖਾਲਾ ਹੱਲ ਇੱਥੋਂ ਨਿਕਲਣਾ ਹੈ। ਜੇ ਉਹ ਉਸ ਪਾਸੇ ਨੂੰ ਟੁਰਨਗੇ
ਜੋ ਟਕਰਾਵ ਦੀ ਸਥਿਤੀ ਪੈਦਾ ਕਰਨਗੇ ਤੇ ਕੋਈ ਗੱਲ ਨਹੀਂ, ਤੁਹਾਡਾ ਇਤਿਹਾਸ ਨੂੰ ਸਭ ਜਾਣਦੇ ਆ, ਉਸ ਲਈ ਵੀ। ਲੇਕਿਨ ਕੰਮ ਤੋਂ ਕੰਮ ਅੱਜ ਇਕੱਠੇ ਹੋਏ ਹੋ, ਮੈਂ ਜ਼ਰੂਰ ਤੁਹਾਨੂੰ ਸਭ ਨੂੰ ਬੇਨਤੀਆਂ ਕਰਾਂਗਾ ਕਿ ਇਹ ਕਿਧਰੇ ਨਾ ਕਿਧਰੇ ਆਪਾਂ ਆਪਣੇ ਇਹਨਾਂ ਵੀਰਾਂ ਦਾ ਦਰਦ ਸੁਣ ਲਿਆ ਹੈ। ਸਾਡਾ ਫਰਜ਼ ਬਣਦਾ, ਅਸੀਂ ਸਮਾਜਿਕ ਬੰਦੇ ਹਾਂ। ਅਸੀਂ ਇੱਕ ਮੈਂ ਬਾਬਾ ਬਖਸ਼ੀਸ਼ ਸਿੰਘ ਜੀ ਦੀ ਵੀਡੀਓ ਵੇਖੀ, ਉਹਨਾਂ ਨੇ ਕੁਝ ਕਾਨੂੰਨੀ ਨੁਕਤਿਆਂ ਦੀ ਗੱਲ ਕਰ ਰਹੇ ਸੀ, ਪਟਿਆਲੇ ਤੋਂ ਆਏ ਆ, ਤੇ ਇਸ ਕਰਕੇ ਸਾਰੇ ਪਤਵੰਤੇ ਸੱਜਣ ਬੈਠੇ ਹੋ, ਤੁਹਾਡੇ ਚਰਨਾਂ 'ਚ ਸੀਸ ਨਵਾ ਕੇ ਬੇਨਤੀ ਕਰਦਾ, ਤੁਸੀਂ ਲੋਕਲ ਸਤਰ ਤੇ, ਤੁਹਾਡਾ ਲੋਕਲ ਸਤਰ ਦੇ ਉੱਤੇ ਵੀ ਦਬਾਅ ਹੈ, ਤੁਹਾਡਾ ਪ੍ਰਭਾਵ ਹੈ, ਤੁਸੀਂ ਆਪਣੇ ਐਫਰਟਸ ਵਰਤ ਕੇ ਸਭ ਤੋਂ ਪਹਿਲਾ ਸਟੈਪ ਅੱਜ ਹੀ, ਇਸ ਤੋਂ ਬਾਅਦ ਹੀ 5-4 ਸਾਥੀ ਜਿਹੜੇ ਗ੍ਰਾਮ ਪੰਚਾਇਤ ਨਾਲ ਜ਼ਰੂਰ ਗੱਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ। ਉਸ ਤੋਂ ਬਾਅਦ ਸਰਦਾਰ ਕਰਨੈਲ ਸਿੰਘ ਜੀ ਨਿੰਮਣਬਾਦ ਤੋਂ, ਉਹਨਾਂ ਨੂੰ ਬੇਨਤੀ ਹੈ ਉਹ ਆਪਣੇ ਵਿਚਾਰ ਸੰਗਤ ਦੇ ਨਾਲ ਸਾਂਝੇ ਕਰਨਗੇ। ਸਰਦਾਰ ਕਰਨੈਲ ਸਿੰਘ ਜੀ ਨਿੰਮਣਬਾਦ। ਉਹਨਾਂ ਤੋਂ ਅੱਗੇ ਬਾਬਾ ਬੁੱਢਾ ਜੀ ਗ੍ਰੰਥੀ ਸਿੰਘ ਕਮੇਟੀ ਤੋਂ ਮਨਜੀਤ ਸਿੰਘ ਜੀ ਉਹ ਤਿਆਰ ਰਹੇ ਨੇ। ਗੁਰੂ ਰੂਪ ਸਾਹਿਬ ਸੰਗਤ ਜੀਓ, ਫਤਿਹ ਗੁਰੂ ਦੀ ਏ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਸਾਥੀਆਂ ਦੇ ਸੁਝਾਅ ਸੁਣੇ ਨੇ, ਮੇਰਾ ਖਿਆਲ ਹੈ ਸੁਝਾਅ ਜਿਹੜੇ ਨੇ ਸਾਰੇ ਹੀ ਠੀਕ ਆਏ ਨੇ। ਇਹ ਨਹੀਂ ਵੀ ਕਿਸੇ ਤੇ ਕਰਿੰਤੂ ਪਰਿੰਤੂ ਕੀਤੀ ਜਾਏ, ਫਲਾਣਾ ਆ ਕਰ ਗਿਆ, ਢੀਂਗੜਾ ਆ ਕਰ ਗਿਆ, ਫਲਾਣਾ ਆ ਬੋਲ ਗਿਆ। ਸੋਹਣੇ ਸੁਝਾਅ ਆਏ ਨੇ। ਪੰਚਾਇਤ ਦੇ ਨਾਲ ਜਿਹੜੀ ਹੁਣ ਗੱਲ ਹੋਈ ਹੈ, ਜੇ ਐਡੀ ਪੰਚਾਇਤ ਇਹ ਸਿਆਣੀ ਹੁੰਦੀ, ਮੈਂ ਸੁਣਿਆ ਅਮੂਪੁਰ ਦੇ ਵਿੱਚੋਂ ਝਗੜਾ ਕੁਛ ਵੀ ਨਹੀਂ, ਝਗੜਾ ਤੇ ਵੋਟਾਂ ਦਾ ਹੀ, ਤੇ ਵੋਟਾਂ ਦਾ ਝਗੜਾ ਰੰਗ ਹੋਰ ਫੜ ਗਿਆ। ਕੁਝ ਜਿਹੜਾ ਸਰਪੰਚ ਮੈਂਬਰ ਬਣ ਜਾਂਦਾ ਉਹਨੂੰ ਵੀ ਥੋੜਾ ਜਿਹਾ ਹੋ ਜਾਂਦਾ ਵੀ ਮੈਂ ਖਰੇ ਖੁਦਾ ਹੀ ਨਹੀਂ ਬਣ ਗਿਆ। ਬੇਸ਼ੱਕ ਜਿਹੜਾ ਸੁਝਾਅ ਹੈ ਮਿਲਣਾ ਤੇ ਬੇਸ਼ੱਕ ਮਿਲ ਲਓ, ਪਰ ਉਹ ਬੰਦਾ ਹੰਕਾਰਿਆ, ਉਸ ਬੰਦੇ ਕੋਲ ਤੁਹਾਨੂੰ ਕੁਛ ਲੱਭਣਾ ਨਹੀਂ। ਇਹਦੇ ਤਗੜੇ ਹੋ ਗਏ। ਜੇ ਨਿਰਾ ਕਹੋ ਵੀ ਸਰਪੰਚ ਨੇ ਇਹ ਕੀਤਾ ਹੈ, ਇਹਦੇ 'ਚ ਸਰਕਾਰ ਵੀ ਕਰਾਉਂਦੀ ਹੈ, ਇੱਥੇ ਨਹੀਂ ਕਰਾਉਂਦੀ, ਹੋਰ ਥਾਂ ਵੀ ਕਰਾਏਗੀ। ਇਹਦੇ ਤਗੜੇ ਹੋ ਗਏ। ਜਿਹੜਾ ਤੁਸੀਂ ਲੀਕ ਰਹੇ ਹੋ ਕਮੇਟੀਆਂ, ਬਾਬਾ ਜੀ ਬੈਠੇ ਨੇ ਸਾਰੇ, ਬਟਾਲਾ ਸਾਹਿਬ ਵੀ ਆਏ ਨੇ, ਬੜੇ ਇੱਥੇ ਚੰਗੇ ਚੰਗੇ ਸੁਝਾਅ ਦੇਣ ਵਾਲੇ ਮਹਾਂਪੁਰਸ਼ ਤੇ ਪਹੁੰਚੇ ਨੇ। ਇਹਨਾਂ ਸਾਰਿਆਂ ਨੂੰ ਵਿੱਚ ਰੱਖ ਕੇ ਇਹਨਾਂ ਦੀ ਜਿਹੜੀ ਵੀ ਸਲਾਹ ਹੋਵੇ ਉਹਦੇ ਨਾਲ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਂ ਕਰਨੈਲ ਸਿੰਘ ਨਿੰਮਣਾਬਾਦ, ਅਸੀਂ ਹੁਣ ਕਮੇਟੀ ਕਮੂਟੀ ਤੇ ਹੈ ਨਹੀਂ, ਕਮੇਟੀ ਬਣਾਉਣ ਤੇ ਅਸੀਂ ਹੈ ਸਾਂ, ਜ਼ੋਰ ਵੀ ਲਾਏ ਨੇ, ਸੁਪਰੀਮ ਕੋਰਟ ਤੋਂ ਬਣਾ ਕੇ ਵੀ ਲਿਆਏ ਸਾਂ, ਹਰਿਆਣਾ ਦੇ ਸਿੱਖਾਂ ਨੂੰ ਲਿਆ ਕੇ ਕਮੇਟੀ ਬਣਾ ਕੇ ਦੇ ਵੀ ਦਿੱਤੀ ਸੀ, ਪਰ ਜਿੱਥੇ ਸਰਕਾਰ ਦਾ ਜ਼ੋਰ ਹੈ ਸਰਕਾਰ ਖੋਹ ਲੈਂਦੀ ਹੈ। ਸਾਨੂੰ ਵੀ ਉਹ ਮੈਂਬਰ ਬਣਾਉਂਦੇ ਸਨ, ਪਰ ਸਾਨੂੰ ਇਹ ਬੀਜੇਪੀ ਸਰਕਾਰ ਜਿਹੜੀ ਹੈ ਨਹੀਂ ਸੀ ਪਸੰਦ, ਸਾਡੇ ਨਹੀਂ ਸਨ ਵਿਚਾਰ ਮਿਲਦੇ। ਅਸੀਂ ਉਹ ਜਵਾਬ ਦਿੱਤਾ ਸੀ, ਅਸੀਂ ਬਿਲਕੁਲ ਇਹਦੇ ਵਿੱਚ ਨਹੀਂ ਸੰਗ ਗਏ। ਬਾਕੀ ਭਰਾਵੋ, ਮੇਰੇ ਦੇ ਹੱਥ ਜੋੜ ਕੇ ਤੁਹਾਡੇ ਅੱਗੇ ਇਹੀ ਬੇਨਤੀ ਹੈ, ਜਿਹੜਾ ਤੁਸੀਂ ਆ ਕਮੇਟੀ ਵਾਲਾ ਬਣਾਉਣ ਵਾਲਾ ਸੁਝਾਅ ਤੁਹਾਡਾ ਵਿੱਚ ਆਉਂਦਾ ਹੈ, ਇਹ ਬੜਾ ਚੰਗਾ ਹੈ। ਜਿੱਥੇ 10 ਬੰਦੇ ਗੱਲ ਕਰਦੇ ਨੇ ਉਸ ਗੱਲ ਦਾ ਵਜ਼ਨ ਹੁੰਦਾ ਹੈ। ਬਾਬਾ ਜੀ ਬੈਠੇ ਨੇ ਇੱਧਰ, ਬਜ਼ੁਰਗ ਸਾਰੇ, ਜਿਵੇਂ ਵੀ ਤੁਹਾਨੂੰ ਇਹ ਸਲਾਹ ਦਿੰਦੇ ਨੇ, ਮੈਂ ਅੱਗੇ ਵੀ ਕਹਿ ਬੈਠਾ, ਅਸੀਂ ਜਿਹੜੇ ਕਮੇਟੀ ਤੋਂ ਬਾਹਰ ਹਾਂ, ਹਰਿਆਣਾ ਕਮੇਟੀ ਬਣਾਉਣ ਵਾਲੇ, ਅਸੀਂ ਤੁਹਾਡੇ ਸੰਗਤ ਦੇ ਨਾਲ ਹਾਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਕੁਲਦੀਪ ਸਿੰਘ ਜੀ ਰੁਖਸਾਨਾ ਤੋਂ, ਭਾਈ ਬਲਵਿੰਦਰ ਸਿੰਘ ਜੀ
ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਸਭਾ ਸਿੰਘ ਪੁੱਜੇ ਹੈ, ਸਾਰਿਆਂ ਦਾ ਜੀ ਆਇਆਂ ਨੂੰ। ਸੋ ਮਨਜੀਤ ਸਿੰਘ ਜੀ ਬੁੱਢਾ ਹਾਂਜੀ ਬਾਬਾ ਬੁੱਢਾ ਜੀ ਸੁਸਾਇਟੀ ਜੋ ਵੀ ਬਣਾਈ ਹੈ, ਭਾਈ ਮਨਜੀਤ ਸਿੰਘ ਜੀ ਉਹ ਆ ਜਾਣ। ਸੋ ਮੈਂ ਬੇਨਤੀ ਕਰਾਂ ਕਿ ਥੋੜ੍ਹਾ ਸਮਾਂ ਲਾਇਆ ਜਾਵੇ। ਸੋ ਸਾਡੇ ਅਤੀ ਸਤਿਕਾਰਯੋਗ ਭਾਈ ਬਲਦੇਵ ਸਿੰਘ ਵਡਾਲਾ ਜੀ, ਮੈਂ ਅੱਗੇ ਵੀ ਕਹਿ ਚੁੱਕਿਆ ਕਿ ਜਦੋਂ ਅਸੀਂ ਪਹਿਲਾਂ ਇੱਥੇ ਆਏ ਹਾਂ, ਸਭ ਤੋਂ ਪਹਿਲਾਂ ਤੇ ਜਦੋਂ ਮੈਂ ਇਹਨਾਂ ਨਾਲ ਸਿਰਫ ਫੋਨ ਤੇ ਹੀ ਗੱਲ ਹੋਈ ਸੀ ਕਿ ਭਾਈ ਸਾਹਿਬ ਜੀ ਧੱਕਾ ਹੋ ਗਿਆ, ਉਸੇ ਟਾਈਮ ਹੀ ਕਈ ਕੰਮ ਹੁੰਦੇ ਆ, ਕਿਉਂਕਿ ਬੜਾ ਕੁਝ ਹੁੰਦਾ ਹੈ, ਸਭ ਕੁਝ ਵਿੱਚੇ ਛੱਡ ਕੇ ਮੁੱਖ ਮੰਤਰੀ ਕੋਲ ਪੁੱਜ ਗਏ। ਸੋ ਉਸ ਤੋਂ ਬਾਅਦ ਫਿਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਹਰਭਜਨ ਸਿੰਘ ਜੀ ਮਸਾਣਾ ਬੈਠੇ ਹੈ। ਸੋ ਹਰਿਆਣਾ ਕਮੇਟੀ ਵੀ ਪੁੱਜੀ, ਹੋਰ ਜਥੇਬੰਦੀਆਂ ਵੀ ਆਈਆਂ, ਕਿਸਾਨ ਜਥੇਬੰਦੀਆਂ ਵੀ, ਸਭ ਦਾ ਜੀ ਆਇਆਂ ਨੂੰ। ਸੋ ਇੱਥੇ ਅੱਜ ਅਸੀਂ ਕੋਈ ਰਾਜਨੀਤੀ ਨਹੀਂ ਕਰਨ ਆਏ, ਇਹ ਪਰਿਵਾਰ ਨੂੰ ਇੱਕ ਇਨਸਾਫ ਦਿਵਾਉਣ ਵਾਸਤੇ ਕਿ ਪਰਿਵਾਰ ਨਾਲ ਧੱਕਾ ਹੋਇਆ। ਸੋ ਆਓ ਮੈਂ ਫਿਰ ਇੱਕ ਵਾਰੀ ਜਿੰਨੇ ਜਥੇਬੰਦੀਆਂ ਨੇ, ਮੈਂ ਕਿਉਂ ਪਹਿਲਾਂ 10 ਮਿੰਟ ਹੋ ਗਏ ਬੋਲ ਕੇ ਗਿਆ ਸਾਂ, ਸੋ ਸਟੇਜ ਸੰਭਾਲ ਰਹੇ ਹਾਂ। ਇੱਕ ਬੇਨਤੀ ਕਰਾਂ ਕਿ ਆਪਾਂ ਇਹ ਜ਼ਰੂਰ ਜ਼ੋਰ ਦੇਣਾ ਹੈ, ਕਿਉਂਕਿ ਸਰਦਾਰ ਹਰਭਜਨ ਸਿੰਘ ਮਸਾਣਾ ਜੀ ਵੀ ਆਏ, ਬਲਦੇਵ ਸਿੰਘ ਵਡਾਲਾ ਜੀ, ਬਾਬਾ ਹਰਬੰਸ ਸਿੰਘ ਰਵਾਲ, ਹੋਰ ਵੀ ਜਥੇਬੰਦੀਆਂ, ਮੈਂ ਕਿੰਨਿਆਂ ਦੇ ਨਾਮ ਲਵਾਂ, ਕਿ ਸਰਪੰਚ ਤੇ ਕੇਸ ਦਰਜ ਜ਼ਰੂਰ ਕਰਾਇਓ। ਜੇ ਅਸੀਂ ਕੇਸ ਨਾ ਦਰਜ ਕਰਾ ਸਕੇ, ਸਮਝੋ ਸਾਡੀ ਹਾਰ ਜੇ। ਇੰਨਾ ਧੱਕਾ ਕਿ ਜਿਹਨੇ ਮਕਾਨ ਢਾਤੇ, ਉਹ ਸਾਨੂੰ, ਅਸੀਂ ਕਿਸੇ ਨੂੰ ਗਾਲ ਕੱਢ ਦਈਏ ਨਾ, ਸਾਡੇ ਤੇ ਪਰਚਾ ਹੋ ਜਾਂਦਾ ਉਸੇ ਟਾਈਮ। ਤੇ ਇੱਥੇ ਦੇ ਮਕਾਨ ਢਾਤੇ ਨੇ, ਬੇਘਰ ਕਰ ਦਿੱਤਾ ਹੈ, ਤੇ ਫਿਰ ਵੀ ਨਾ ਹੀ ਪਰਚਾ ਕਰਾਈ, ਫਿਰ ਸਾਡੇ ਤੇ ਲੱਖ ਲਾਣਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨਮਾਨਯੋਗ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸੰਤ ਮਹਾਂਪੁਰਸ਼ ਬਾਬਾ ਹਰਬੰਸ ਸਿੰਘ ਜੀ ਰਵਾਲੋਂ ਵਾਲੇ, ਬਲਦੇਵ ਸਿੰਘ ਜੀ ਵਡਾਲਾ, ਸੁਖਦੇਵ ਸਿੰਘ ਜੀ ਗੋਬਿੰਦਗੜ੍ਹ, ਕਿਆਮਪੁਰੀ ਸਾਹਿਬ ਬੈਠੇ ਨੇ ਅਤੇ ਹੋਰ ਸੰਗਤਾਂ ਪਹੁੰਚੀਆਂ ਨੇ। ਅੱਜ ਆਪਾਂ ਇਕੱਤਰ ਹੋਏ ਹਾਂ। ਕਿਸ ਕਰਕੇ ਇਕੱਤਰ ਹੋਏ ਹਾਂ? ਗੁਰੂ ਸਵਾਰਿਓ, ਮੈਂ ਹਰਿਆਣਾ ਦੀ ਸਭ ਤੋਂ ਨਕੰਮੀ ਪੰਚਾਇਤ ਸਮਝਦਾ ਇਸ ਨੂੰ। ਕਿਉਂ? ਪੰਚਾਇਤ ਦਾ ਕੰਮ ਹੁੰਦਾ ਹੈ ਵਸਾਉਣਾ, ਕਿਸੇ ਨੂੰ ਉਜਾੜਨਾ ਨਹੀਂ ਹੁੰਦਾ। ਇਹ ਤਾਂ ਨਹੀਂ ਹੈ ਕਦੇ ਘੱਟ ਗਿਣਤੀ ਕਰਕੇ ਕਰਤਾ ਹੋਵੇ। ਇਹ ਹਰਿਆਣਾ ਕਿਸੇ ਨੂੰ ਪਤਾ ਹੋਵੇ ਘੱਟ ਗਿਣਤੀ ਹੈ, ਨਹੀਂ। ਸਾਡਾ ਇਤਿਹਾਸ ਚੱਕ ਕੇ ਦੇਖ ਲਓ, 98% ਕੁਰਬਾਨੀਆਂ ਨੇ। ਇਹ ਮਤ ਸੋਚਿਓ, ਅਸੀਂ ਜੂਝਣਾ ਵੀ ਜਾਣਦੇ ਹਾਂ। ਬਾਬਾ ਹਰਬੰਸ ਸਿੰਘ ਜੀ ਰਵਾਲੋਂ ਵਾਲੇ ਕਈ ਦਿਨਾਂ ਤੋਂ ਸੰਗਤਾਂ ਨੂੰ ਪ੍ਰੇਰ ਰਹੇ ਕਿ ਉੱਥੇ ਸਿੱਖਾਂ ਦੇ ਨਾਲ ਧੱਕੀ ਹੋ ਰਹੀ ਹੈ। ਹੁੰਦੀ ਹੈ ਪੰਚਾਇਤ, ਜੇ ਕੋਈ ਨੋਟਿਸ ਹੋਵੇ ਕੋਈ ਗੱਲ ਨਹੀਂ, ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ। ਪਰ 15 ਤਰੀਕ ਸੀ, 15 ਤਰੀਕ ਤੋਂ ਪਹਿਲੇ ਹੀ ਇਹ ਤਾਂ ਹਮਲਾ ਬੋਲ ਦਿੱਤਾ। BDPO ਉਹਨਾਂ ਨੂੰ ਕੋਈ ਹੋਸ਼ ਨਹੀਂ ਹੈ ਕਿ ਨਾ ਕੋਈ ਨੋਟਿਸ ਹੈ, ਨਾ ਕੋਈ ਪਰਵਾਨਾ ਹੈ। ਕੀ ਗੱਲ, ਇਹ ਚਾਰ ਪਰਿਵਾਰ ਨੂੰ ਉਜਾੜ ਦਿੱਤਾ। ਬੜੀ ਸ਼ਰਮਿੰਦਗੀ ਦੀ ਗੱਲ ਹੈ। ਪਰ ਗੁਰੂ ਪਿਆਰਿਓ, ਅੱਜ ਦਾ ਇਕੱਠ ਇਹ ਸਾਬਤ ਕਰ ਰਿਹਾ ਹੈ ਕਿ ਆਪਾਂ ਉਸ ਪਰਿਵਾਰ ਦੇ ਨਾਲ ਖੜੇ ਹਾਂ। ਆਪਾਂ ਨੂੰ ਕੋਈ ਰਾਜਨੀਤੀ ਰੋਟੀਆਂ ਨਹੀਂ ਸੇਕਣੀ, ਆਪਾਂ ਨੇ ਪਾਰਟੀਆਂ ਤੋਂ ਉੱਤੇ ਉੱਠ ਕੇ ਆਪਾਂ ਨੇ ਇਸ ਪਰਿਵਾਰ ਦੇ ਨਾਲ ਖੜਨਾ ਹੈ। ਕੱਲ ਨੂੰ ਇਹ ਤਾਂ ਕਈ ਵੀ ਸਿੱਖਾਂ ਦੇ ਨਾਲ ਸਿੱਖ ਖੜ ਗਏ, ਇਹ ਨਾ ਹੋਵੇ ਕਿ ਸਾਡਾ ਮੂੰਹ ਉਧਰ ਨੂੰ ਹੋਵੇ, ਸਾਡੇ ਇੱਧਰ ਨੂੰ ਹੋਵੇ। ਗੁਰੂ ਸਵਾਰਿਓ, ਮੈਂ ਜ਼ਿਆਦਾ ਟਾਈਮ ਨਹੀਂ ਲਾਉਣਾ ਕਿਉਂਕਿ ਬਹੁਤ ਬੁਲਾਰੇ ਆਏ ਨੇ। ਮੈਂ ਤਾਂ ਇਹੀ ਕਹਾਂਗਾ ਕਿ ਆਪਾਂ ਨੂੰ ਸਾਰਿਆਂ ਨੂੰ ਇਸ ਪਰਿਵਾਰ ਦੇ ਨਾਲ ਖੜਨਾ ਚਾਹੀਦਾ ਹੈ। ਬਾਬਾ ਬੁੱਢਾ ਜੀ, ਗ੍ਰੰਥੀ ਸਿੰਘ,
ਪਾਠੀ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਮੈਂ ਇਸ ਦੀ ਘੋਰ ਨਿੰਦਾ ਕਰਦਾ ਹਾਂ ਮੁੱਖ ਸੇਵਾ ਹੋਰ ਦੇ ਨਾਤੇ। ਸੋ ਗੁਰੂ ਸਵਾਰਿਓ, ਬਾਬਾ ਜੀ ਬਾਬਾ ਹਰਬੰਸ ਸਿੰਘ ਜੀ ਬਹੁਤ ਮਿਹਨਤ ਕਰ ਰਹੇ ਨੇ, ਅੰਬਾਲੇ ਦੇ ਵਿੱਚ ਬਹੁਤ ਪ੍ਰੇਰ ਰਹੇ ਸੰਗਤਾਂ ਨੂੰ ਕਿ ਦੇਖੋ ਸਾਡੇ ਸਿੱਖਾਂ ਦੇ ਨਾਲ ਕੀ ਹੋਇਆ। ਗੁਰੂ ਸਵਾਰਿਓ, ਆਪਣੀ ਤੇਰ ਮੇਰੇ ਛੱਡ ਕੇ ਇਸ ਪਰਿਵਾਰ ਦਾ ਸਾਥ ਦਈਏ, ਸਾਰੇ ਇਕੱਠੇ ਹੋ ਕੇ ਉਹਨਾਂ ਤੋਂ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ, ਬਿਨਾਂ ਨੋਟਿਸ ਤੋਂ ਢਾਹ ਦੇਣਾ। ਅਜੇ ਤਰੀਕ ਲੱਗੀ ਹੋਈ ਸੀ, ਤਰੀਕ ਵੀ ਨਹੀਂ ਲੱਗੀ, 15 ਤਰੀਕ ਕਹਿੰਦੇ ਨੇ। ਸੋ ਗੁਰੂ ਸਵਾਰੀ ਸਾਧ ਸੰਗਤ ਜੀਓ, ਸਭ ਸੰਗਤਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਾਂ ਨੂੰ ਇਸ ਪਰਿਵਾਰ ਦੇ ਨਾਲ ਸਾਰਿਆਂ ਨੂੰ ਤਨ ਮਨ ਧਨ ਦੇ ਨਾਲ ਖੜਨਾ ਚਾਹੀਦਾ ਹੈ। ਸੋ ਬਹੁਤ ਬਹੁਤ ਧੰਨਵਾਦ ਪ੍ਰਬੰਧਕਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਵਿੰਦਰ ਮਸਲਾ ਸਭ ਨੂੰ ਪਤਾ। ਸੁਝਾਅ ਦੀ ਗੱਲ ਆਉਂਦੀ ਵੀ ਸੁਝਾਅ ਕੀ ਦਿਓ, ਆਪੋ ਆਪਣੇ ਮਾਰੇ ਆਪਣੀ ਜਿੰਨੀ ਕੁ ਤੁੱਛ ਬੁੱਧੀ ਹੈ ਉਹਦੇ ਮੁਤਾਬਕ ਸਾਡੇ ਵਾਸਤੇ ਹੈ ਕਿ ਦੇਖੋ ਹਰਿਆਣਾ ਸਰਕਾਰ ਹੈ, ਇਸ ਦਾ ਤਾਂ ਪਤਾ ਨਹੀਂ, ਮੈਨੂੰ ਪਹਿਲੀ ਸਰਕਾਰ ਦਾ ਪਤਾ ਹੈ ਕਿ ਪਿੰਡਾਂ ਦੇ ਵਿੱਚ 100 ਗਜ ਦੇ ਪਲਾਟ ਕੱਟਣ ਦੇ ਨਾਂ 'ਤੇ ਪਤਾ ਨਹੀਂ ਕਿੰਨੀ ਕਲੋਨੀਆਂ ਵਸ ਗਈਆਂ, ਕਿੰਨੀਆਂ ਕੁ। ਮੈਂ ਲਗਾ ਆਉਂਦਾ ਸਾਂ ਤਾਂ ਡਾਕਟਰ ਤੋਂ ਬਾਅਦ ਬਾਬਾ ਜੀ ਬੈਠੇ ਨੇ, ਇਹਨਾਂ ਦੇ ਬਾਹਰਲੇ ਪਾਸੇ ਵੀ ਵੇਖੋ ਕਿੰਨੇ ਘਰ ਵਸ ਗਏ। ਹਰ ਪਿੰਡ ਦੇ ਬਾਹਰ ਕਲੋਨੀਆਂ ਕੱਟੀਆਂ ਤੇ ਪੰਚਾਇਤਾਂ ਨੇ ਉਹ ਕੱਟੀਆਂ, ਸਰਕਾਰ ਦੇ ਉੱਤੋਂ ਹਦਾਇਤ ਸਨ ਤੇ ਉਹ ਕਲੋਨੀਆਂ ਕੱਟੀਆਂ। ਉਹਦੇ ਵਿੱਚ ਸਾਰਾ ਕੁਝ ਜਿੰਨੀਆਂ ਸੁਵਿਧਾਵਾਂ ਹੁੰਦੀਆਂ ਉਹ ਸਾਰੀਆਂ ਸਰਕਾਰ ਵੱਲੋਂ, ਚਾਹੇ ਬਿਜਲੀ ਦੀ, ਪਾਣੀ ਦੀ, ਸਭ ਕੁਝ। ਤੇ ਇਹ ਪਰਿਵਾਰ ਇੱਥੇ 70 ਸਾਲ ਤੋਂ ਬੈਠਾ ਹੈ। ਪਹਿਲੀ ਵਾਰ ਵੇਖਿਆ ਕਿ ਕੋਈ ਪੰਚਾਇਤ ਜਿਹੜੀ ਹੈ, ਸਰਕਾਰ ਜਿਹੜੀ ਹੈ, ਉਹ ਕਿਸੇ ਨੂੰ ਘਰ ਬਣਾਉਣ ਵਾਸਤੇ ਜਗ੍ਹਾ ਦੇਣ ਦੀ ਬਜਾਏ ਉਹਨਾਂ ਨੂੰ ਕਲੋਨੀਆਂ ਦੇ ਵਾਸਤੇ ਪੈਸੇ ਵੀ ਆਉਂਦੇ ਆ ਗਰੀਬ ਪਰਿਵਾਰਾਂ ਨੂੰ। ਤੁਸੀਂ ਵੇਖਿਆ ਹੋਣਾ 2-2 ਲੱਖ 3-3 ਲੱਖ ਦੀ ਇਹ ਕਿਸ਼ਤ ਵਾਈ ਵੀ ਪਹਿਲਾਂ ਤੁਸੀਂ ਆਪਣਾ ਇਹਨੂੰ ਮਕਾਨ ਨੂੰ ਖੜਾ ਕਰੋ, ਫਿਰ ਉਸ ਤੋਂ ਬਾਅਦ ਉਹਦੀ ਛੱਤ ਵਾਸਤੇ ਹੋਣਗੇ ਪੈਸੇ, ਯਾਨੀ ਕਿ ਸਰਕਾਰ ਵੱਲੋਂ ਆਉਂਦੇ। ਤੇ ਇੱਥੇ ਉਲਟਾ ਕੰਮ ਹੋ ਗਿਆ ਕਿ ਬਣੇ ਹੋਏ ਜਿਹੜੇ ਮਕਾਨ ਸਨ ਉਹ ਢਹਿ ਢੇਰੀ ਕਰ ਦਿੱਤੇ ਗਏ। ਮਸਲੇ ਦੋ ਹੈ ਇੱਥੇ। ਹੁਣ ਕਈ ਵਾਰੀ ਕੀ ਸਾਨੂੰ ਕਹਿੰਦੇ ਨੇ ਕਿ ਜੀ ਠੀਕ ਹੈ, ਕਾਨੂੰਨ ਪੱਖੋਂ ਇਹ ਕਹਿ ਰਹੇ ਨੇ ਕਿ ਜੀ ਇਹਨਾਂ ਦਾ ਨਜਾਇਜ਼ ਕਬਜ਼ਾ ਸੀ। ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਜਦੋਂ 70-75 ਸਾਲ ਪਹਿਲਾਂ ਇਹ ਇੱਥੇ ਆਣ ਕੇ ਬੈਠੇ ਸਨ, ਉਦੋਂ ਇਸ ਜਗ੍ਹਾ ਦੀ ਕੀ ਕੰਡੀਸ਼ਨ ਹੋਵੇਗੀ? ਇਹ ਜ਼ਮੀਨ ਜਿਹੜੀ ਹੈ, ਉਦੋਂ ਤਾਂ ਸਾਰੇ ਜੰਗਲ ਸਨ। ਜ਼ਮੀਨਾਂ ਆਬਾਦ ਕਰਕੇ ਤੇ ਉਹਨਾਂ ਨੇ ਆਪਣਾ ਮਿਹਨਤਾਂ ਕੀਤੀਆਂ ਤੇ ਤਾਂ ਜਾ ਕੇ ਇਹ ਆਪਣੇ ਰਹਿਣ ਵਾਸਤੇ ਜਗ੍ਹਾ ਬਣੀਆਂ, ਬੀਜਣ ਵਾਸਤੇ ਖੇਤ ਬਣ ਗਏ। ਅੱਜ ਤੇ ਹੁਣ ਸਾਰਿਆਂ ਨੂੰ ਆ ਫਰੰਟ ਦਿਸਣ ਲੱਗ ਗਿਆ ਨਾ, ਆ ਪੈਲੀ ਵੀ ਹੁਣ ਤੇ ਸਾਨੂੰ ਸਾਰਿਆਂ ਨੂੰ। ਉਦੋਂ ਤੇ ਜੰਗਲ ਹੀ ਸਨ, ਉਦੋਂ ਤੇ ਕੋਈ ਚੀਜ਼ ਨਹੀਂ ਸੀ, ਕੋਈ ਇਹਦੇ ਸਾਰੇ ਟਿੱਬੇ ਦਾ। ਰਾਜਸਥਾਨ ਵੇਖ ਲਓ ਜਾ ਕੇ, ਕਿਸੇ ਦਾ ਜੀ ਕਰਦਾ ਉੱਥੇ ਬੜੇ ਟਿੱਬੇ ਪੈਣ, ਖਾਲੀ ਜ਼ਮੀਨਾਂ ਨੇ। ਜਾ ਕੇ ਕਰੇਗਾ ਕੋਈ ਮਿਹਨਤ ਸਾਡੇ ਬਜ਼ੁਰਗਾਂ ਵੱਲੋਂ? ਅੱਜ ਅਸੀਂ ਵੀ ਹਾਂ, ਜੋ ਸਾਡੇ ਬਜ਼ੁਰਗਾਂ ਨੇ ਇਹਨਾਂ ਦੇ ਜੰਗਲ ਪੁੱਟ ਕੇ ਆਬਾਦ ਕਰ ਦਿੱਤੇ ਬਿਨਾਂ ਸਾਧਨਾਂ ਤੋਂ। ਅੱਜ ਤੇ ਸਾਧਨ ਨੇ, ਵੱਡੇ ਵੱਡੇ ਟਰੈਕਟਰ ਨੇ, ਜੋ ਮਰਜ਼ੀ ਕਰ ਸਕਣੇ ਆ, ਪਰ ਕਿਸੇ ਤੋਂ ਜਾ ਕੇ ਆਖਦੀ ਨਾ 2-4 ਕਿੱਲੇ ਜੰਗਲ ਇਹਨੂੰ ਪੱਟ ਕੇ ਆਬਾਦ ਕਰ ਲੈ, ਕੋਈ ਨਹੀਂ ਕਰਦਾ। ਆਖ ਲਗੇ ਨਾ ਅਸੀਂ ਕਿਉਂ ਜਾਏ ਸਿਆਪੇ 'ਚ ਪਈਏ, ਖਰਚ ਕਰੀਏ, ਅਸੀਂ ਨਹੀਂ ਇੰਨੀ ਮਿਹਨਤ ਕਰ ਸਕਦੇ। ਪਰ ਇਹਨਾਂ ਧੰਨ ਜਿਗਰਾ ਇਹਨਾਂ ਬਜ਼ੁਰਗਾਂ ਦਾ ਜਿਨ੍ਹਾਂ ਨੇ ਇਸ ਜਗ੍ਹਾ ਨੂੰ ਆਬਾਦ ਕੀਤਾ ਸਾਰੀ ਨੂੰ, ਤੇ ਅੱਜ ਅਸੀਂ ਇੱਥੇ ਵਾਹੀ ਜੋਗ ਰਹਿਣ ਯੋਗ ਇਹ ਜਗ੍ਹਾ ਬਣ ਗਈ। ਤੇ ਪਹਿਲੀ ਗੱਲ ਤੇ ਇਹ ਸਰਪੰਚ ਦਾ ਇਹਦੇ 'ਚ ਸਿੱਧੀ ਜੀ ਇੱਕ ਚੀਜ਼ ਹੈ। ਹੁਣ ਇੱਥੇ ਕਈ ਸੂਝਵਾਨ ਬੰਦੇ ਇਹ ਗੱਲਾਂ ਕਰ ਵੀ ਰਹੇ ਨੇ ਕਿ ਸ਼ਾਇਦ ਇਹਨਾਂ ਨੂੰ ਜੀ ਇਸ ਤਰੀਕੇ ਦੇ ਨਾਲ ਨੋਟਿਸ ਕੀਤਾ, ਐ ਕੀਤਾ, ਉਹ ਕੀਤਾ, ਇਹਨਾਂ ਨੂੰ ਸਾਰਾ ਮੰਨ ਗਿਆ ਸੀ। ਤੇ ਤੁਹਾਡੀ ਗੱਲ ਵੀ ਮੰਨ ਗਏ ਵੀ ਇਹ ਹੀ ਗਲਤ ਹੋਣਗੇ, ਪਰ ਇੱਕ ਚੀਜ਼ ਹੈ ਇਨਸਾਨੀਅਤ। ਮੈਂ ਕਹਿੰਦਾ ਵਾਂ ਘਰ ਢਾਣ ਵਾਲਾ ਸਭ ਤੋਂ ਵੱਡਾ ਮਾੜਾ ਕੰਮ ਇਹਨਾਂ ਕੀਤਾ ਹੈ, ਉਹ ਨਹੀਂ ਸੀ ਹੋਣਾ ਚਾਹੀਦਾ। ਹੋਰ ਜੋ ਮਰਜ਼ੀ ਠੀਕ ਆ, ਪੈਲੀ ਸੀ ਇਹਨਾਂ ਛੜਾ ਲਈ, ਇਹਨਾਂ ਆਪਣਾ ਪਿਛਲੀ ਯਾਰ ਸਾਰੇ ਪਿੰਡ ਦੀ ਛੜੀਚੀ ਹੋਵੇਗੀ। ਪਰ ਗੱਲ ਇਹ ਨਿਰਾ ਇਹ ਪਰਿਵਾਰ ਨਹੀਂ, ਇਹ ਤੇ ਹੋਰ ਵੀ ਪੰਚਾਇਤਾਂ ਦੇ ਜਿਹੜੇ ਥਾਂ ਨੇ ਇਸ ਪਿੰਡ ਦੇ ਵਿੱਚ, ਜਿਨ੍ਹਾਂ ਦੇ ਪਤਾ ਨਹੀਂ ਕਿੰਨੇ ਘਰ ਜਿਹੜੇ ਨੇ, ਕੋਈ ਛੱਪੜ ਦੀ ਜ਼ਮੀਨ ਤੇ ਬੈਠਾ ਹੈ, ਕੋਈ ਗਊ ਚਰਾਨ ਦੀ 'ਚ ਬੈਠਾ ਹੈ, ਕੋਈ ਸ਼ਾਮਲਾਤ 'ਚ ਬੈਠਾ ਹੈ, ਪਰ ਇੱਥੇ ਇੱਕ ਨਿਸ਼ਾਨਾ ਧਾਰ ਕੇ ਇਹ ਕੰਮ ਕੀਤਾ ਗਿਆ। ਇਹ ਗਲਤ ਹੋਇਆ ਹੈ ਤੇ ਇਹਦਾ ਇੱਕੋ ਇੱਕ
ਮੈਂ ਆਪਣਾ ਸੁਝਾਅ ਦੇ ਰਿਹਾ, ਮੈਂ ਕੋਈ ਫੈਸਲਾ ਨਹੀਂ ਸੁਣਾ ਰਿਹਾ। ਸਾਡਾ ਫਰਜ਼ ਬਣਦਾ ਕਿ ਜਿੱਥੇ ਇਹ ਬੈਠੇ ਨੇ ਜਿਵੇਂ ਮਰਜ਼ੀ ਕਰਕੇ ਇੱਥੇ ਹੀ ਜਗ੍ਹਾ ਤੇ ਇਹਨਾਂ ਦੇ ਜਿਹੜੇ ਨੇ ਮਕਾਨ ਦੁਬਾਰਾ ਬਣਾਉਣੇ ਚਾਹੀਦੇ ਨੇ। ਸਾਡੀ ਪ੍ਰਾਥਮਿਕਤਾ ਇਹ ਹੋਣੀ ਚਾਹੀਦੀ ਹੈ, ਬਾਕੀ ਚੀਜ਼ਾਂ ਜਿਹੜੀਆਂ ਨੇ ਉਹ ਬਾਅਦ ਦੀਆਂ। ਤੇ ਇਹ ਸਾਡੇ ਵਾਸਤੇ ਕੋਈ ਵੱਡੀ ਗੱਲ ਵੀ ਨਹੀਂ। ਸਿੱਖ ਕੌਮ, ਸਿੱਖ ਪੰਥ ਬੜੀ ਮਹਾਨ ਸ਼ਖਸੀਅਤ ਹੈ। ਇਹਨੇ ਤੇ ਏਡੇ ਏਡੇ ਵੱਡੇ ਮਹਿਲ ਗੁਰੂ ਘਰ ਉਸਾਰ ਦਿੱਤੇ। ਸਾਡੇ ਕੋਲ ਅਤੀ ਸਤਿਕਾਰਯੋਗ ਬਾਬਾ ਗੁਰਮੀਤ ਸਿੰਘ ਜੀ ਬੈਠੇ ਨੇ ਡਾਚਰ ਵਾਲੇ। ਤੇ ਬਾਬਾ ਜੀ ਮੈਂ ਤਾਂ ਇਹ ਕਹਾਂਗਾ, ਤੁਸੀਂ ਬੜੇ ਇਮਾਰਤਾਂ ਬਣਾਈਆਂ, ਗੁਰੂ ਘਰ ਬਣਾਉਂਦੇ ਹੋ ਪਏ, ਇਹ ਵੀ ਕੌਮ ਦਾ ਦਰਦ ਹੈ। ਤੇ ਬਾਬਾ ਜੀ ਤੁਸੀਂ ਵੀ ਇਹ ਸੇਵਾ ਲੁੱਟ ਲਓ ਤੇ ਇੱਥੇ ਸਾਰੀ ਕੌਮ, ਅਸੀਂ ਜਿੰਨੇ ਜੋਗੇ ਆਏ ਵਾਂ, ਅੱਗੇ ਵੀ ਕਿਸੇ ਕੰਮ 'ਚ ਪਿਛਾ ਨਹੀਂ ਹਟੀ ਕੌਮ। ਤੇ ਤੁਸੀਂ ਬੈਠੇ ਹੋ, ਤੁਹਾਡੇ ਵਾਸਤੇ ਇਹ ਚੀਜ਼ ਜਿਹੜੀ ਹੈ ਬੜੀ ਇੱਕ ਛੋਟੀ ਜਿਹੀ ਚੀਜ਼ ਹੈ। ਸਾਡੀ ਇੱਜ਼ਤ ਰਹਿ ਜਾਏਗੀ। ਆ ਬੈਠੇ ਆ ਜਿਹੜੇ ਜੇ ਤੇ ਇੱਥੇ ਵਸਦੇ ਕਰ ਦਈਏ ਤੇ ਜੇ ਉਂਝ ਬਾਕੀ ਵੇਖੋ ਗੱਲਾਂ ਤੇ ਠੀਕ ਹੈ, ਸਾਨੂੰ ਇੱਥੇ ਸੁਝਾਅ ਬੜੇ ਆਉਣਗੇ। ਕਾਨੂੰਨ ਪੱਖੋਂ ਇੰਝ ਕਰ ਦਿਓ, ਸਾਰੇ ਕੰਮ ਅੱਜ ਤੱਕ ਇੱਥੇ ਕਾਨੂੰਨ ਦੇ ਮੁਤਾਬਕ ਜੇ ਚੱਲਾਂਗੇ ਨਾ ਤੇ ਕੋਈ ਨਹੀਂ ਹੋ ਸਕਦਾ, ਫਿਰ ਅਸੀਂ ਸਾਰੇ ਹੀ ਫੇਲ ਆ। ਜੇ ਕਾਨੂੰਨ ਨੂੰ ਵੇਖੀਏ ਤੇ ਕਾਨੂੰਨ ਸਿੱਖਾਂ ਦੇ ਖਿਲਾਫ ਜਿੱਥੇ ਇਹਦੀ ਮਰਜ਼ੀ ਚੱਲਦੀ ਹੈ ਕਾਨੂੰਨ ਦੀ, ਕਾਨੂੰਨ ਸਾਡੇ ਨਾਲ ਧੱਕਾ ਕਰਦਾ ਹੈ। ਕਾਨੂੰਨ ਸਾਡੇ ਵਾਸਤੇ ਹੁੰਦਾ ਤੇ ਇਹ ਇਕੱਲੇ ਇਸ ਘਰ ਨੂੰ ਟਾਰਗੇਟ ਨਾ ਕੀਤਾ ਜਾਂਦਾ। ਇਸ ਪਿੰਡ ਦੇ ਵਿੱਚ ਮੈਂ ਤੁਹਾਨੂੰ ਦੱਸਾਂ 36 ਬਰਾਦਰੀ ਬੈਠੀ ਹੋਣੀ ਹੈ ਤੇ ਸਾਰਿਆਂ ਨੇ ਕੋਈ ਨਾ ਕੋਈ ਘਰ ਦਾ ਥਾਂ, ਭਾਵੇਂ ਕਿਸੇ ਨੇ ਰੂੜੀ ਉਹਦੇ 'ਚ ਸੁੱਟੀ ਹੋਵੇ ਪੰਚਾਇਤ ਦੇ ਥਾਂ 'ਚ, ਕਿਸੇ ਡੰਗਰ ਬੱਧੇ ਹੋਣਗੇ, ਕਿਸੇ ਨੇ ਕੋਈ ਨਾ ਕੋਈ ਕੰਮ ਆਪਣਾ ਭਾਵੇਂ ਉਹਨੂੰ ਪੈਲੀ ਨੂੰ ਵਾਹੁੰਦਾ ਹੋਵੇਗਾ ਨਜਾਇਜ਼। ਹਰ ਪਿੰਡ 'ਚ ਜ਼ਮੀਨਾਂ ਵਗਦੀਆਂ ਨੇ ਪਈਆਂ। ਇਹ ਨਹੀਂ, ਹਰ ਪਿੰਡ 'ਚ ਵਿੱਚ 50-50, 100-100 ਕਿੱਲਾ ਜ਼ਮੀਨਾਂ ਜਿਹੜੀਆਂ ਨੇ ਉਹ ਕਬਜ਼ੇ ਹੇਠ ਨੇ ਤੇ ਜਿਨ੍ਹਾਂ ਦਾ ਹੈ ਉਹ ਵਾਹੁੰਦੇ ਨੇ ਪਏ। ਤੇ ਪਿੰਡ ਦੇ ਭਾਈਚਾਰੇ ਨੇ ਉਹ ਆਂਦੇ ਨੇ ਕੋਈ ਗੱਲ ਨਹੀਂ, ਜੇ ਇਸ ਭਰਾ ਦੇ ਕੋਲ 2 ਕਿੱਲੇ ਪੈਲੀ ਏ, ਕੋਈ ਨਹੀਂ, ਇਹਦੇ ਪਰਿਵਾਰ ਦਾ ਗੁਜ਼ਾਰਾ ਹੁੰਦਾ, ਇਹਨੂੰ ਕਰਨ ਦਿਓ। ਸਾਡਾ ਭਾਈਚਾਰਾ ਹੈ, ਪਰ ਸਰਪੰਚ ਨੇ ਉਸ ਭਾਈਚਾਰੇ ਨੂੰ ਵੀ ਤੋੜਿਆ ਹੈ। ਉਹ ਕਹਿੰਦੇ ਨੇ ਵੋਟਾਂ ਦੀ ਗੱਲ ਕਰਦਾ ਹੈ ਕਿ ਇਹਨਾਂ ਮੈਨੂੰ ਵੋਟ ਨਹੀਂ ਪਾਏ। ਵੋਟ ਸਦਾ ਸਭ ਨੂੰ, ਇਹ ਲੋਕਤੰਤਰ ਹੈ। ਇੱਥੇ 2-2, 4-4 ਕੈਂਡੀਡੇਟ ਖਲੋਂਦੇ ਨੇ, ਇੱਕ ਜਿੱਤਦਾ ਬਾਕੀ ਹਾਰਦੇ ਨੇ। ਪਾਰਲੀਮੈਂਟ ਦੇ ਇਲੈਕਸ਼ਨ ਹੁੰਦੇ ਨੇ, ਵਿਧਾਨ ਸਭਾ ਦੇ ਇਲੈਕਸ਼ਨ ਹੁੰਦੇ ਨੇ। ਜੇ ਇਹ ਕੰਮ ਚੱਲ ਗਿਆ ਤੇ ਫਿਰ ਜਿੰਨੇ ਵੋਟ ਪਾਏ ਨੇ, ਜਿਹਨੂੰ ਪਾਏ ਕਰੇਗਾ ਬਸ ਉਹਦਾ ਹੀ ਕੰਮ ਹੋਵੇਗਾ। ਫਿਰ ਉਹ ਸੰਵਿਧਾਨ ਖਤਮ, ਉਹ ਲੋਕਤੰਤਰ ਖਤਮ। ਸਰਪੰਚ ਜਦੋਂ ਬਣ ਜਾਂਦਾ ਉਹ ਸਾਰੇ ਪਿੰਡ ਦਾ ਬਣਦਾ ਹੈ, ਜਦੋਂ ਐਮਐਲਏ ਬਣਦਾ ਉਹ ਸਾਰੇ ਪਿੰਡ ਦਾ, ਇਲਾਕੇ ਦਾ, ਸਾਰੇ ਦੇਸ਼ ਦਾ ਹੁੰਦਾ ਹੈ। ਇਹ ਹੀ ਇਸ ਲੋਕਤੰਤਰ ਦੀ ਇੱਕ ਤਾਕਤ ਹੈ। ਉਸ ਤਾਕਤ ਨੂੰ ਮੈਂ ਸਮਝਣਾ ਵਾਂ ਇਹ ਸਰਕਾਰ ਦੇ ਵਿੱਚ, ਖਾਸ ਤੌਰ ਤੇ ਬੀਜੇਪੀ ਦੀ ਸਰਕਾਰ ਦੇ ਵਿੱਚ, ਉਸ ਲੋਕਤੰਤਰ ਨੂੰ ਖਤਮ ਕਰਕੇ ਛੋਟੇ ਤੋਂ ਛੋਟੇ ਪੱਧਰ ਤੋਂ ਲੈ ਕੇ ਉਤਲੇ ਲੈਵਲ ਤੱਕ ਉਹ ਲੋਕਤੰਤਰ ਦੀ ਹੱਤਿਆ ਹੁੰਦੀ ਪਈ ਤੇ ਉਹ ਤੁਹਾਡੇ ਵਾਸਤੇ ਸਭ ਤੋਂ ਜ਼ਿਆਦਾ ਖਤਰਨਾਕ ਚੀਜ਼ ਹੈ। ਅੱਜ ਇਸ ਚੀਜ਼ ਨੂੰ ਸਾਨੂੰ ਸੰਭਾਲਣਾ ਪਵੇਗਾ। ਮੈਂ ਇੱਕ ਸੁਝਾਅ ਦਿੱਤਾ ਕਿ ਸਾਡੀ ਇਹ ਇੱਥੇ ਵਿਚਾਰਾ ਕਰਾਂਗੇ, ਪਰ ਇਹ ਪ੍ਰਾਥਮਿਕਤਾ ਹੋਣੀ ਚਾਹੀਦੀ ਹੈ ਕਿ ਸਾਡੇ ਵਿੱਚ ਅੱਜ ਇੱਥੇ ਕੋਈ ਇੱਕ ਫੈਸਲਾ ਲੈ ਕੇ ਜਾਈਏ। ਉਹ ਨਾ ਹੋਵੇ ਸਾਰਾ ਦਿਨ ਇੱਥੇ ਪੰਚਾਇਤ ਚੱਲਦੀ ਰਹੇ, ਭਾਸ਼ਣਬਾਜ਼ੀ ਹੁੰਦੀ ਰਹੇ, ਪਰ ਕੀ ਹੈ ਜੀ ਕਮੇਟੀ ਬਣਾ ਦਿਓ, ਕਮੇਟੀ ਕਰੇਗੀ। ਕਮੇਟੀਆਂ ਅੱਗੇ ਵੀ ਇੱਥੇ ਆਉਂਦੇ ਸਨ, ਬਾਸਾਂ ਵੀ ਬੜੀਆਂ ਬਣਾਈਆਂ, ਪਰ ਕਈ ਕੰਮ ਐਸੇ ਹੁੰਦੇ ਨੇ ਜਿਹਦੇ ਵਾਸਤੇ ਕਮੇਟੀ ਠੀਕ ਹੈ ਬਣਾ ਲਿਆ ਜੇ, ਪਰ ਉਹਦੇ ਵਾਸਤੇ ਕਈ ਕੰਮ ਐਸੇ ਹੁੰਦੇ ਨੇ ਜਿਹਦਾ ਤੁਰਤ ਪੈਰ ਜਿਹੜਾ ਫੈਸਲਾ ਕਰਨਾ ਪੈਂਦਾ ਹੈ। ਕਿਉਂ ਕਮੇਟੀ ਬਣਾ ਦਿਓਗੇ, ਅੱਜ ਜਿਹੜੇ ਇੱਥੇ ਆਏ ਨੇ ਕੱਲ ਨੂੰ ਇਹਨਾਂ ਵੀ ਨਹੀਂ ਜਿਉਣਾ। ਉਹ ਆਖਣਗੇ ਤੇ ਠੰਡੇ ਵਾਸਤੇ ਬਹਿ ਗਈ ਗੱਲ। ਜਦੋਂ ਗੱਲ ਕਿਸੇ ਮੁੱਦੇ ਨੂੰ ਠੰਡਾ ਕਰਨਾ ਹੋਵੇ ਨਾ ਤਾਂ ਕਮੇਟੀ ਬਣਾ ਦਿਓ। ਇਹ ਅਸਾਂ ਬੜੀ ਵਾਰ ਵੇਖਿਆ ਤੇ ਇਸ ਕਰਕੇ ਆਪ ਜੀ ਦੇ ਮੈਂ ਖਿਲਾਫ ਕੋਈ ਵਚਨ ਨਿਕਲ ਗਿਆ ਹੋਵੇ, ਵੇਖੋ ਮੈਂ ਉਹ ਮੇਰਾ ਆਪਣਾ ਹੈ, ਮੈਂ ਸੁਝਾਅ ਦਿੱਤਾ ਹੈ। ਆਪ ਆਪਣੀ ਸਮਝ ਦੇ ਮੁਤਾਬਕ ਸਭ ਨੂੰ ਦੇਣ ਦਾ ਹੱਕ ਹੈ ਤੇ ਇਹਦੇ ਬਸ ਮੈਂ ਇਸ ਉੱਤੇ ਹੋਰ ਕੋਈ ਆਪ ਦਾ ਜ਼ਿਆਦਾ ਸਮਝ ਨਹੀਂ ਲੈਣਾ ਚਾਹੀਦਾ। ਜਿੰਨੇ ਵੀ ਆਪ ਸਭ ਇੱਥੇ ਆਏ ਹੋ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੋ ਬੇਨਤੀ ਆਈ ਹੈ ਇੱਥੇ ਸ਼੍ਰੋਮਣੀ ਪ੍ਰਬੰਧਕ ਕਮੇਟੀ ਵੱਲੋਂ ਪਰਿਵਾਰ ਨੂੰ 1 ਲੱਖ ਰੁਪਏ ਦਾ ਜੋ ਯੋਗਦਾਨ ਕਰ ਰਹੇ ਹੈ,
ਸੋ ਉਹ ਚੈੱਕ ਲੈ ਕੇ ਆਏ ਹੈ, ਪਰਿਵਾਰ ਦੇ ਜੀ ਆ ਜਾਣ। ਸੋ 1-1 ਲੱਖ ਦਾ ਮੈਂ ਬੇਨਤੀ ਕਰਾਂਗਾ ਕਿ ਉਹ ਆ ਕੇ ਆਪਣੀ ਚੈੱਕ ਲੈ ਲੈਣ ਤੇ ਨਾਲ ਹੀ ਅਗਲੇ ਬੁਲਾਰੇ ਦੀ ਜੋ 2-3 ਜਣੇ ਆ ਜਾਓ। ਬੇਨਤੀ ਹੈ 2-3 ਜਣੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆ ਕੇ ਤੇ ਪਰਿਵਾਰ ਦੇ ਮੈਂਬਰਾਂ ਨੂੰ ਬੇਨਤੀ ਉਹ ਵੀ ਆ ਕੇ ਆਪਣੇ ਚੈੱਕ ਜਿਹੜੇ ਨੇ ਉਹ ਪ੍ਰਾਪਤ ਕਰਨ। ਇਹਨਾਂ ਤੋਂ ਬਾਅਦ ਅਮਨਦੀਪ ਸਿੰਘ ਬੱਬਰ ਨੀਸਮ, ਉਹਨਾਂ ਨੂੰ ਬੇਨਤੀ ਉਹ 2 ਮਿੰਟ ਲਈ ਆਪਣੇ ਵਿਚਾਰ ਰੱਖਣ ਲਈ ਤਿਆਰ ਰਹਿਣ। ਸਾਡੇ ਵਿੱਚ ਸਰਨਜੀਤ ਸਿੰਘ ਜੀ ਸੋਂਥਾ ਸਾਹਿਬ ਪਹੁੰਚੇ ਨੇ, ਉਹਨਾਂ ਦਾ ਧੰਨਵਾਦ। ਹਰਭਜਨ ਸਿੰਘ ਜੀ ਮਸਾਣਾ ਪਹੁੰਚੇ ਨੇ, ਉਹਨਾਂ ਦਾ ਧੰਨਵਾਦ। ਬਲਦੇਵ ਸਿੰਘ ਜੀ ਕੈਂਪਰੀ, ਉਹਨਾਂ ਦਾ ਧੰਨਵਾਦ। ਬੋਲੇ ਸੋ ਨਿਹਾਲ। ਇੰਦਰਜੀਤ ਸਿੰਘ ਜੀ ਗਰਾਇਆ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਪਤਵੰਤੇ ਸੱਜਣ ਪਹੁੰਚੇ ਨੇ, ਕਿਸੇ ਦਾ ਨਾਮ ਲੈਣ ਵਾਲਾ ਰਹਿ ਗਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਮਨਦੀਪ ਸਿੰਘ ਬੱਬਰ ਤੋਂ ਬਾਅਦ ਜਗਮੀਤ ਸਿੰਘ ਪਿਉਂਤ, ਉਹਨਾਂ ਨੂੰ ਬੇਨਤੀ ਹੈ ਉਹ ਵੀ 2 ਮਿੰਟ ਲਈ ਆਪਣੇ ਵਿਚਾਰ ਰੱਖਣ ਲਈ ਤਿਆਰ ਰਹਿਣ। ਜਿਹੜੇ ਜਿਹਨੂੰ ਮਰਜ਼ੀ ਫੜਾ ਦਿਓ, ਕੋਈ ਗੱਲ ਨਹੀਂ, ਬਾਅਦ ਚ ਕਰ ਲੈਣਗੇ ਪਰਿਵਾਰ ਆਪਸ ਚ ਕਰ ਲੈਣਗੇ। ਇੱਕ ਹੀ ਪਰਿਵਾਰ ਹੈ ਜੀ, ਅੱਗੇ ਪਿੱਛੇ ਨਾਮਾਂ ਦੀ ਕੋਈ ਗੱਲ ਨਹੀਂ। ਬੋਲੇ ਸੋ ਨਿਹਾਲ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 1-1 ਲੱਖ ਰੁਪਏ ਦਾ ਚੈੱਕ ਚਾਰੇ ਪਰਿਵਾਰਾਂ ਨੂੰ ਦਿੱਤਾ ਗਿਆ, ਧੰਨਵਾਦ ਹੈ। ਅਤੇ ਕੱਲ ਬਾਬਾ ਗੁਰਵਿੰਦਰ ਸਿੰਘ ਜੀ ਮੰਡੀ ਵਾਲਿਆਂ ਵੱਲੋਂ ਵੀ 51,000 ਰੁਪਏ ਦੀ ਸੇਵਾ ਪਰਿਵਾਰਾਂ ਨੂੰ ਪਹੁੰਚਾਈ ਗਈ ਸੀ, ਉਹਨਾਂ ਦਾ ਵੀ ਧੰਨਵਾਦ। ਮਲਕੀਤ ਫੋਟੋ ਲੈ ਲੈ ਯਾਰ। ਬਸ ਜੀ ਹੋ ਗਈ ਇਹ ਫੋਟੋ ਨਾ, ਤੇ ਅਗਲੀ ਕਾਰਵਾਈ ਸ਼ੁਰੂ ਕਰੀਏ ਜੀ। ਅਮਨਦੀਪ ਸਿੰਘ ਜੀ ਬੱਬਰ, ਉਹਨਾਂ ਨੂੰ ਬੇਨਤੀ ਸਟੇਜ ਤੇ ਆਪਣੇ 2 ਮਿੰਟ ਲਈ ਵਿਚਾਰ ਰੱਖਣ। ਸਾਰੇ ਬੁਲਾਰੇ ਬਸ 2-2 ਮਿੰਟ ਲਈ ਆਪਣੇ ਇਸ ਮੁੱਦੇ ਤੇ ਵਿਚਾਰ ਰੱਖਣ ਜੀ, ਲੰਮਾ ਕੋਈ ਵਿਚਾਰ ਆਪਣੀ ਨਾ ਦੇਣ। ਇਹਦੇ ਤੇ ਸੁਝਾਅ ਵੀ ਰੱਖਣ ਦੀ ਕੋਸ਼ਿਸ਼ ਕਰਨ ਜੀ, ਤਾਂ ਕਿ ਆਪਾਂ ਇਹਦਾ ਹੱਲ ਕਰਾ ਸਕੀਏ। ਜਿੰਨੀ ਵੀ ਸੰਗਤ ਪਹੁੰਚੀ, ਉਹਨਾਂ ਦਾ ਮੋਹਪੁਰ ਪਿੰਡ ਵੱਲੋਂ ਬਹੁਤ ਬਹੁਤ ਪਰਿਵਾਰ ਵੱਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਇਸ ਪਰਿਵਾਰ ਦੇ ਨਾਲ ਜਿੰਨੀ ਵੀ ਦੂਰੋਂ ਨੇੜਿਓਂ ਸੰਗਤ ਆਈ ਏ, ਸਭ ਦਾ ਸਾਡੇ ਨੀਸੰਗ ਇਲਾਕੇ ਵੱਲੋਂ ਬਹੁਤ ਬਹੁਤ ਧੰਨਵਾਦ। ਮੈਂ ਚਲੋ ਜਿੰਨੀ ਮੇਰੀ ਮੱਤ ਸੁਝਾਅ ਵੀ ਦਿਆਂਗਾ। ਬਾਕੀ ਇੱਕ ਬੇਨਤੀ ਵੀ ਕਰਨਾ ਚਾਹੁੰਦਾ ਆਪਣੇ ਆਗੂਆਂ ਨੂੰ। ਆ 2 ਦਿਨ ਹੋ ਗਏ ਨੇ ਵੀਡੀਓ ਵੇਖਣ ਦੇ, ਅਸੀਂ ਕਿਸੇ ਦਾ ਨਾਂ ਨਹੀਂ ਲੈਣਾ, ਵੀ ਕੋਈ ਕਹਿੰਦਾ ਅਸੀਂ ਦੂਰੋਂ ਆ ਗਏ ਆ ਤੇ ਨੇੜੇ ਵਾਲੇ ਨਹੀਂ ਆਏ, ਅਸੀਂ ਆਹ ਕੀਤਾ ਤੇ ਉਹ ਕੀਤਾ। ਮੈਂ ਬੇਨਤੀ ਪਹਿਲਾਂ ਉਹਨਾਂ ਦੇ ਚਰਨਾਂ 'ਚ ਹੱਥ ਜੋੜ ਕੇ ਕਰਨਾ ਵਾ ਵੀ ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ। ਇੱਥੇ ਸਿਰਫ ਸਿੱਖ ਬਣ ਕੇ ਔਰ ਪਰਿਵਾਰ ਦੇ ਦੁੱਖ ਦੇ ਵਿੱਚ ਸ਼ਾਮਿਲ ਹੋਣ ਵਾਸਤੇ ਆਏ ਆ, ਤੇ ਇਹਨਾਂ ਦੇ ਪਰਿਵਾਰ ਨੂੰ ਇੱਥੇ ਵਸਾਉਣ ਦੀ ਗੱਲ ਕੀਤੀ ਜਾਏ। ਆਪੋ ਆਪਣੇ ਜਥੇਬੰਦੀਆਂ ਜਾਂ ਆਪੋ ਆਪਣੇ ਧੜਿਆਂ ਦੀ ਗੱਲ ਨਾ ਕਰੀਏ। ਅਸੀਂ ਦੂਜੀ ਗੱਲ ਇਹ ਸੁਝਾਅ ਆਇਆ ਸੀ ਕਿ ਇੱਥੋਂ ਦੀ ਪਿੰਡ ਦੀ ਪੰਚਾਇਤ ਨੂੰ ਮਿਲਣਾ ਚਾਹੀਦਾ ਹੈ। ਸਾਡੇ ਸਤਿਕਾਰਯੋਗ ਨੇ ਸਾਰੇ ਹੀ ਜਿਨ੍ਹਾਂ ਨੇ ਸੁਝਾਅ ਦਿੱਤੇ ਨੇ, ਪਰ ਮੇਰਾ ਸੁਝਾਅ ਇਹ ਵੇ, ਕਈ ਦਿਨਾਂ ਤੋਂ ਇਹ ਮੁੱਦਾ ਚੱਲਦਾ ਪਿਆ ਹੈ। 2 ਦਿਨ ਹੋ ਗਏ ਨੇ ਵੀਡੀਓ ਪੈਂਦੀਆਂ ਤੇ ਪ੍ਰਸ਼ਾਸਨ ਦੇ ਵੀ ਫੋਨ ਆਉਂਦੇ ਨੇ, ਵੀਡੀਓ ਦਾ ਫੋਨ ਮੈਨੂੰ ਵੀ ਆਇਆ ਵੀ ਅਸੀਂ ਗੱਲਬਾਤ ਕਰਨੀ ਚਾਹੁੰਦੇ ਆ। ਮੈਂ ਕਿਹਾ ਵੀ ਗੱਲਬਾਤ ਜਿਹੜੀ ਹੋਣੀ ਉਹ ਪੰਚਾਇਤ ਦੇ ਵਿੱਚ ਹੋਣੀ ਹੈ, ਫੈਸਲਾ ਪੰਚਾਇਤ ਨੇ ਲੈਣਾ। ਇਸ ਕਰਕੇ ਮੈਂ ਕੋਈ ਕਿ ਤੁਹਾਡੇ ਨਾਲ ਕਮੈਂਟਮੈਂਟ ਨਹੀਂ ਕਰ ਸਕਦਾ। ਜੋ ਵੀ ਫੈਸਲਾ ਲਏਗੀ ਪੰਚਾਇਤ ਲਏਗੀ। ਔਰ ਦੂਜੀ ਗੱਲ ਇਹ ਵੀ ਜਿਹੜੀ ਇੱਥੋਂ ਦੀ ਪੰਚਾਇਤ ਹੈ, ਪ੍ਰਸ਼ਾਸਨ ਜਿਹੜਾ ਉਹ ਸੰਪਰਕ ਕਰਨ ਡਿਆ ਬਾਰ-ਬਾਰ ਵੀ ਸਾਡੇ ਨਾਲ ਗੱਲ ਕਰੋ। ਇੱਥੋਂ ਦੇ ਸਰਪੰਚ ਨੇ, ਕਿਸੇ ਪੰਚਾਇਤ ਦੇ ਮੈਂਬਰ ਨੇ ਕੋਈ ਸਾਡੇ ਨਾਲ ਵਾਸਤਾ ਨਹੀਂ ਕੀਤਾ ਕਾਇਮ ਵੀ ਅਸੀਂ ਤੁਹਾਡੇ ਨਾਲ ਗੱਲਬਾਤ ਕਰਨੀ ਆ, ਸਾਡਾ ਪੱਖ ਸੁਣੋ। ਇਸ ਕਰਕੇ ਮੇਰਾ ਮੰਨਣਾ ਹੈ ਵੀ ਇੱਥੋਂ ਦੀ ਪੰਚਾਇਤ ਨੂੰ ਮਿਲਣ ਦਾ ਕੋਈ ਫਾਇਦਾ ਨਹੀਂ। ਸੰਗਤ ਇਕੱਠੀ ਹੋਈ ਏ ਔਰ ਸੰਤ ਮਹਾਂਪੁਰਸ਼ ਬਾਬਾ ਗੁਰਮੀਤ ਸਿੰਘ ਜੀ ਪਹੁੰਚੇ ਨੇ। ਮੇਰਾ ਸੁਝਾਅ ਹੈ ਵੀ ਸੰਗਤ ਸਹਿਯੋਗ ਕਰੇ ਤਨ ਮਨ ਧਨ ਦੇ ਨਾਲ, ਔਰ ਬਾਬਾ ਜੀ ਇੱਥੇ ਜਿਹੜੇ ਮਕਾਨ ਬਣਾਉਣ ਦੀ ਕਾਰਵਾਈ ਸ਼ੁਰੂ ਕਰਨ।
ਨਾ ਅਸੀਂ ਕਿਸੇ ਪੰਚਾਇਤ ਨਾਲ ਗੱਲ ਕਰਦੇ, ਨਾ ਪ੍ਰਸ਼ਾਸਨ ਨਾਲ ਗੱਲ ਕਰਨੇ ਆ। ਸੰਗਤ ਆਰਥਿਕ ਤੌਰ ਤੇ ਆਪਣਾ ਮਦਦ ਕਰੇ ਔਰ ਮਹਾਂਪੁਰਸ਼ਾਂ ਦੀ ਅਗਵਾਈ ਦੇ ਵਿੱਚ ਇੱਥੇ ਮਕਾਨ ਵੀ ਬਣਨਗੇ, ਚਾਰ ਦੀਵਾਰੀ ਵੀ ਹੋਏਗੀ। ਬਾਕੀ ਜਿਹੜਾ ਸਰਪੰਚ ਹੈ ਉਹ ਇੰਨਾ ਹੰਕਾਰਿਆ ਹੈ, ਉਹਦੇ ਨਾਲ ਮੇਰੇ ਹਿਸਾਬ 'ਚੋਂ ਗੱਲ ਕਰਨ ਦਾ ਫਾਇਦਾ ਨਹੀਂ। ਉਹਨੇ ਗੱਲ ਕਰਨੀ ਹੁੰਦੀ ਅੱਜ ਤੋਂ ਪਹਿਲਾਂ ਕਰ ਸਕਦਾ ਸੀ। ਮਹਾਂਪੁਰਸ਼ਾਂ ਦੀ ਅਗਵਾਈ ਦੇ ਵਿੱਚ ਇਸ ਪਰਿਵਾਰ ਨੂੰ ਇੱਥੇ ਵਸਦਾ ਆਇਆ ਹੈ ਔਰ ਇੱਥੇ ਹੀ ਵਸਦਾ ਰਹੇਗਾ ਔਰ ਅਸੀਂ ਵੇਖਾਂਗੇ ਬਾਅਦ ਦੇ ਵਿੱਚ ਇੱਥੇ ਮਹਾਂਪੁਰਸ਼ਾਂ ਦੀ ਲਾਈ ਇੱਟ ਨੂੰ ਕੌਣ ਖੇਡਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਲ ਦੀ ਨਾਲ ਬੇਨਤੀ ਹੈ ਜੀ ਬਾਬਾ ਹਰਬੰਸ ਸਿੰਘ ਜੀ ਨੂੰ, ਜਥੇਦਾਰ ਬਾਬਾ ਗੁਰਮੀਤ ਸਿੰਘ ਜੀ ਨੂੰ, ਭਾਈ ਬਲਦੇਵ ਸਿੰਘ ਜੀ ਵਡਾਲਾ ਨੂੰ, ਜਗਦੀਪ ਸਿੰਘ ਔਲਖ ਜੀ ਨੂੰ, ਇਹ ਆਪਣੇ ਹਿਸਾਬ ਨਾਲ ਹੋਰ ਵੀ ਸੂਝਵਾਨ ਸੱਜਣਾ ਨੂੰ ਨਾਲ ਲੈ ਕੇ 1 ਵਜੇ ਤੱਕ ਆਪਾਂ ਜੋ ਇਹ ਸਟੇਜ ਦੀ ਕਾਰਵਾਈ ਚਲਾਣੀ ਹੈ, ਉਸ ਤੋਂ ਪਹਿਲਾਂ ਆਪਣੀ ਮੀਟਿੰਗ ਕਰਕੇ ਜੋ ਇਹ ਪੰਚਾਇਤ ਅੱਜ ਦਾ ਫੈਸਲਾ ਲੈਣਾ ਹੈ, ਇਹ ਕਰਨਾ ਕੀ ਅੱਗੇ ਉਹਦੇ ਤੇ ਵਿਚਾਰ ਜ਼ਰੂਰ ਕਰ ਲੈਣ, ਕਿਉਂਕਿ ਅੱਧਾ ਪੌਣਾ ਘੰਟੇ ਰਹਿ ਗਿਆ। ਬੁਲਾਰਿਆਂ ਸਾਰਿਆਂ ਬੋਲ ਜਾਣਾ, ਜਿਹੜਾ ਇਹ ਕੰਮ ਕਰਨਾ ਉਹ ਕਿਵੇਂ ਕਰਨਾ ਉਹਦੇ ਤੇ ਆਪਣੇ ਵਿਚਾਰ ਕਰਕੇ ਉਹ ਸਟੇਜ ਤੱਕ ਪਹੁੰਚਾ ਦੇਣਗੇ, ਤਾਂ ਕਿ ਜਿਹੜਾ ਆਪਣਾ ਅਗਲਾ ਕਾਰਵਾਈ ਹੈ ਉਹ ਆਪਾਂ ਸ਼ੁਰੂ ਕਰ ਸਕੀਏ। ਹੁਣ ਬੇਨਤੀ ਹੈ ਜੀ ਰਜਿੰਦਰ ਸਿੰਘ ਜੀ ਬਕਾਲਾ, ਸੋ ਆਪ ਜੀ ਨਾਲ 2-3 ਮਿੰਟ ਲਾਣਗੇ। ਸੋ ਭਾਈ ਸਾਹਿਬ ਨਾਲ ਹੁਣੇ ਮੇਰੀ ਵਿਚਾਰ ਹੋਈ ਸੀ ਕਿ ਆਪਾਂ ਇਸ ਤਰ੍ਹਾਂ ਬੁਲਾਉਂਦੇ ਹੀ ਨਾ ਰਹੀਏ ਤੇ ਮੁੜ ਕੇ ਸਾਰੇ ਉੱਠ ਕੇ ਚਲੇ ਜਾਣ। ਉਹ ਪਤਵੰਤੇ ਸੱਜਣ, ਸੋ ਇਹਨਾਂ ਤੋਂ ਬਾਅਦ ਭਾਈ ਬਲਦੇਵ ਸਿੰਘ ਵਡਾਲਾ ਜੀ ਵੀ ਬੋਲਣਗੇ ਤੇ ਆਪਾਂ ਵਿਚਾਰ ਕਰਨੀ ਹੈ ਵੀ ਕਰਨਾ ਕੀ ਹੈ। ਹਾਂਜੀ, ਸੁਖਦੇਵ ਸਿੰਘ ਗੋਬਿੰਦਗੜ੍ਹ। ਸੋ ਆਓ ਦੋ ਜੁਗੋ ਜੁਗੋ ਟਲ, ਕਿਰਪਾ ਕਰਕੇ ਰੌਲਾ ਘੱਟ ਪਾਓ ਜਰਾ। ਜੁਗੋ ਜੁਗੋ ਟਲ, ਸਮੁੱਚਾ ਪੰਥ ਚੋਣ में ਸਿੱਖ ਹਰ ਪਿੰਡ ਵਿੱਚੋਂ, ਹਰਿਆਣਾ ਵਿੱਚੋਂ, ਪੰਜਾਬ ਵਿੱਚੋਂ, ਯੂਪੀ ਵਿੱਚੋਂ, ਦਿੱਲੀ ਵਿੱਚੋਂ ਜਿਹੜੇ ਵੀ ਆਏ ਨੇ, ਸਭ ਤੋਂ ਪਹਿਲਾਂ ਫਤਿਹ ਪ੍ਰਾਪਤ ਕਰੀਏ। ਜਿਹਦੇ ਦਿਲ ਵਿੱਚ ਫਤਿਹ ਉਹਦੀ ਹਰ ਮੈਦਾਨ ਫਤਿਹ, ਜਿਹਦੀ ਜ਼ਬਾਨ ਵਿੱਚ ਫਤਿਹ ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਆਦਾ ਲੰਮਾ ਸਮਾਂ ਨਹੀਂ ਬੋਲਣਾ, ਸਾਰਿਆਂ ਨੇ ਬੜਾ ਕੁਝ ਬੋਲਿਆ, ਮੈਂ ਤਾਂ ਲਾਂਘਦਾ ਹੀ ਪਾਉਣੀਆਂ ਜੇ। ਇਹ ਜਿਹੜੇ ਸਰਪੰਚ ਨੂੰ ਬਾਰ-ਬਾਰ ਕਹਿੰਦੇ ਆ ਕਿ ਉਹ ਬਣਾ ਕੇ ਦੇਵੇ, ਜੇ ਉਹਨੇ ਬਣਾ ਕੇ ਦੇਣਾ ਹੁੰਦਾ ਤਾਂ ਢਾਉਂਦਾ ਹੀ ਕਿਉਂ? ਉਹ ਕਿਉਂ ਬਣਾਊਗਾ? ਉਹਨੇ ਤਾਂ ਸਿੱਖ ਕੌਮ ਦੇ ਪਹਿਲੋਂ ਕੈਥਲ ਵਿੱਚ ਸਾਡੇ ਵਾਲਾਂ ਨੂੰ ਹੱਥ ਪਾਇਆ ਗਿਆ, ਇਹਨੇ ਹੁਣ ਪੈਰਾਂ ਨੂੰ ਹੱਥ ਪਾ ਲਿਆ। ਇਹ ਸਾਡਾ ਵਜਨ ਤੋਲਦੇ ਨੇ ਭਾਈ ਭਾਜਪਾ ਵਾਲੇ। ਇਹ ਛੋਟੀ ਮੋਟੀ ਗੱਲ ਨਹੀਂ, ਇੱਥੋਂ ਦੇ MLA ਨੂੰ ਵੀ ਪਤਾ ਹੋਣਾ, ਜ਼ਿਲ੍ਹਾ ਪਰਿਸ਼ਦ ਚੇਅਰਮੈਨ ਨੂੰ ਵੀ ਪਤਾ ਹੋਣਾ, ਬਲਾਕ ਸਮਿਤੀ ਚੇਅਰਮੈਨ ਨੂੰ ਵੀ ਪਤਾ ਹੋਣਾ, ਸਾਰਿਆਂ ਨੂੰ ਪਤਾ ਸੀ। ਅੱਜ ਤੱਕ ਆਇਆ ਕੋਈ ਇੱਥੇ ਇਸ ਪਰਿਵਾਰਾਂ ਦੀ ਸਾਰ ਲੈਣ ਵਾਸਤੇ? ਅਸੀਂ ਬਿਲਕੁਲ ਇਹਨਾਂ ਦੀ ਮਿੰਨਤਾਂ ਤਰਲੇ ਨਹੀਂ ਕਰਨੇ। ਜਿਵੇਂ ਹਰਿਆਣਾ ਕਮੇਟੀ ਨੇ ਜਥੇਦਾਰ ਭੁਪਿੰਦਰ ਸਿੰਘ ਸੰਧ ਸਾਹਿਬ ਨੇ ਐਲਾਨ ਕੀਤਾ, ਜਗ੍ਹਾ ਵੀ ਇੱਥੇ ਲੈ ਕੇ ਦਿਆਂਗੇ, ਮਕਾਨ ਵੀ ਬਣਾ ਕੇ ਦਿਆਂਗੇ। ਧੰਨਵਾਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਦਾ ਵੀ, ਜਿਨ੍ਹਾਂ ਨੇ ਸਹਿਯੋਗ ਦਿੱਤਾ। ਧੰਨਵਾਦ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਜ਼ਿੰਮੇਵਾਰੀ ਲਈ ਹੈ। ਇਹ ਮਕਾਨ ਵੀ ਬਣਨਗੇ ਤੇ ਇਹਨਾਂ ਨੂੰ ਜਗ੍ਹਾ ਵੀ ਇੱਥੇ ਲੈ ਕੇ ਦਿਆਂਗੇ ਸਰਕਾਰ ਨਾਲ ਗੱਲ ਕਰਕੇ। ਲਾਣਦੇ ਸਰਪੰਚ ਨੂੰ ਇਹਨੇ ਲੈਂਟਰ ਡੇਗੇ ਨੇ, ਇਹਦਾ ਦਿਮਾਗੀ ਲੈਂਟਰ ਜਿਹੜਾ ਕਰੈਕ ਹੋ ਚੁੱਕਾ, ਉਹ ਪਾਗਲ ਹੋ ਗਿਆ। ਇਹਦਾ ਪਰਿਵਾਰ, ਇਹਦੇ ਬੱਚੇ, ਇਹਦੇ ਪੋਤੇ, ਇਹਦੇ ਦੋਤੇ, ਇਹਦੇ ਭਾਣਜੇ ਇਹਨੂੰ ਥੂ ਕਰਦੇ ਫਿਰਨਗੇ। ਤੂੰ ਸਿੱਖਾਂ ਦੇ ਲੈਂਟਰ ਡੇਗੇ ਨੇ, ਤੂੰ ਆਪੇ ਹੀ ਪਾਗਲ ਹੋਇਆ ਫਿਰਦਾ। ਜੇ ਉਹ ਪਾਗਲ ਸੀ ਤਾਂ ਹੀ ਡੱਗੇ ਨੇ। ਇਹ ਪਤਾ ADM ਨੂੰ ਸਾਹਿਬ ਨੂੰ ਪਤਾ ਹੈ, DC ਨੂੰ ਪਤਾ ਹੈ, SP ਨੂੰ ਪਤਾ ਹੈ। ਕਿਸੇ ਨੇ ਕੋਈ ਰਾਬਤਾ ਕਾਇਮ ਨਹੀਂ ਪਹਿਲੋਂ ਕੀਤਾ ਵੀ ਕੌਮ ਦੇ ਮੌਜੂਦ ਬੰਦਿਆਂ ਨਾਲ ਗੱਲ ਕਰ ਲਈਏ। ਬੇਨਤੀ ਹੈ ਕਿ ਇੱਥੋਂ ਚਾਹੇ ਪੰਜਾਬ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਹੈ, ਚਾਹੇ ਹਰਿਆਣੇ ਦੇ ਵਿਦਵਾਨ ਦੇ ਸਿੱਖ ਨੇ, ਚੰਗੇ ਬੰਦਿਆਂ ਨੂੰ ਲੈ ਕੇ ਇੱਕ 11 ਮੈਂਬਰੀ ਕਮੇਟੀ ਬਣਾਈ ਜਾਵੇ। ਜੋ ਵੀ ਉਹ ਫੈਸਲਾ ਲੈ ਲੈਣ ਉਹ ਸਾਨੂੰ ਸਾਰਿਆਂ ਨੂੰ ਮਨਜ਼ੂਰ ਹੋਣਾ ਚਾਹੀਦਾ।
ਰਹਿ ਗਈ ਬੀਜੇਪੀ ਦੀ ਗੱਲ। ਬੀਜੇਪੀ ਵਾਲਿਓ ਭੁੱਲ ਜਾਓ ਕਿ ਰਾਣਾ ਜੀ ਤੁਹਾਨੂੰ ਵੋਟਾਂ ਦਵਾ ਦੇਣਗੇ, ਤੁਹਾਡਾ ਪੱਠਾ ਬਹਿ ਗਿਆ ਵੋਟਾਂ ਵਾਲਾ ਤੇ ਜਿੱਥੇ ਜਿੱਥੇ ਸੇ ਕੌਮ ਦੀ ਆਵਾਜ਼ ਜਾਏਗੀ, ਪੂਰੀ ਦੁਨੀਆ ਦੀ ਆਵਾਜ਼ ਜਿਹੜੀ ਬੁਲੰਦ ਹੋਣ ਡਈ ਤੇ ਇਹ ਤੁਹਾਨੂੰ ਵੋਟਾਂ ਪਾਣੀਆਂ ਨਹੀਂ, ਤੁਹਾਡੇ ਤੋਂ ਵੋਟਾਂ ਵਾਪਸ ਹੋ ਗਈਆਂ ਜੇ। ਚੰਗਾ ਬੜਾ ਤੁਹਾਡਾ ਪਲੇਟਫਾਰਮ ਬਣ ਗਿਆ ਸੀ, ਇਹ ਸਰਪੰਚ ਨੂੰ ਕਹੋ ਆ ਕੇ ਇਹਨੇ ਤੁਹਾਡਾ ਨਾਸ ਮਾਰਤਾ ਹਰਿਆਣੇ ਦੇ ਵਿੱਚ। ਬੀਜੇਪੀ ਵਾਲਿਓ ਟੋਕਰੀ ਤੁਹਾਡੀ ਖਾਲੀ ਜਾਣੀ ਜੇ। ਇਹ ਮੈਂ ਜੋ ਕਰ ਰਿਹਾ ਹੋਣਾ ਇਸ ਤਰ੍ਹਾਂ ਜੇ। ਪਹਿਲਾਂ ਲੋਕ ਸਭਾ ਦੇ ਵਿੱਚ ਸਾਡੇ 'ਚ ਗੁੱਸਾ ਸੀ, ਉਹ ਠੰਡਾ ਹੋਣ ਲੱਗਾ ਸੀ। ਹਰਿਆਣਾ ਕਮੇਟੀ ਕੋਸ਼ਿਸ਼ ਕਰਦੀ ਸੀ ਪਈ ਵੀ ਇਹ ਠੰਡਾ ਹੋ ਜਾਏ। ਮੈਂ ਸਰਸਾ ਸਾਹਿਬ ਨੂੰ ਵੀ ਦਿੱਲੀ ਵਾਲਿਆਂ ਨੂੰ ਵੀ ਗੱਲ ਕਹਿਣਾ ਚਾਹੁੰਦਾ, ਇਹ ਸਾਡੀ ਆਵਾਜ਼, ਇਹ ਅਮੂਪੁਰ ਪਿੰਡ ਦੀ ਆਵਾਜ਼ ਅਮਿਤ ਸ਼ਾਹ ਤੱਕ ਪਹੁੰਚਾਉਣ, ਕਿਉਂਕਿ ਇਹਨਾਂ ਟੈਲੀਵਿਜ਼ਨਾਂ ਦੇ ਜ਼ਰੀਏ ਉਹਨਾਂ ਤੱਕ ਆਵਾਜ਼ ਪਹੁੰਚੇਗੀ। 10 ਦਿਨ ਪਹਿਲਾਂ ਵੀ ਪਹੁੰਚਾਈ ਸੀ ਭਾਈ ਅੰਮ੍ਰਿਤਪਾਲ ਦੀ ਦਿੱਲੀ ਦੇ ਵਿੱਚ, ਤੇ ਉਹ ਆਵਾਜ਼ ਪਹੁੰਚੀ, ਸਰਸਾ ਸਾਹਿਬ ਨੇ ਪਹੁੰਚਾਈ। ਦਾਦੂਵਾਲ ਸਾਹਿਬ ਉੱਥੇ ਮੌਕੇ ਤੇ ਸਨ, ਭੁਪਿੰਦਰ ਸਿੰਘ ਸੰਧ ਮੌਕੇ ਤੇ ਸਨ, ਤੇ ਉਹ ਆਵਾਜ਼ ਦਾ ਅਸਰ ਹੋਇਆ। ਹੁਣ ਫੇਰ ਸਰਸਾ ਸਾਹਿਬ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰ ਰਹੇ ਹਾਂ, ਆਪਣੇ ਪਰਿਵਾਰਾਂ ਦੇ ਸਾਰ ਲਵੋ, ਕਿਉਂਕਿ ਸਭਾ ਕਾਫੀ ਹੋ ਗਿਆ। ਮੇਰੇ ਤੋਂ ਬਾਅਦ ਜਥੇਦਾਰ ਸਾਡੇ ਸੁਖਦੇਵ ਸਿੰਘ ਗੋਬਿੰਦਗੜ੍ਹ ਜੀ ਜੋ ਸਾਬਕਾ ਪ੍ਰੈਜ਼ੀਡੈਂਟ ਹਰਿਆਣਾ ਸਟੇਟ ਦੇ ਨੇ, ਉਹ ਵੀ 2-4 ਮਿੰਟ ਲੈਣਗੇ। ਮੈਂ ਜ਼ਿਆਦਾ ਨਾ ਬੋਲਾਂ, ਇਹ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਹੁਣੇ ਬਾਬਾ ਹਰਬੰਸ ਸਿੰਘ ਜੀ ਕੋਲ ਪੁੱਜਾ ਸਾਂ, ਭਾਈ ਬਲਦੇਵ ਸਿੰਘ ਵਡਾਲਾ ਜੀ ਕੋਲ ਵੀ ਪੁੱਜਾ ਸਾਂ, ਤੇ ਹੋਰ ਵੀ ਮੇਰੇ ਪਤਵੰਤ ਤੇ ਸੱਜਣ ਸਾਰੇ ਬੈਠੇ। ਤੇ ਇਹ ਬਚਨ ਆਇਆ ਕਿ ਆਪਾਂ ਇੱਕ ਕਾਪੀ ਤੇ ਬਾਬਾ ਗੁਰਬੀਰ ਸਿੰਘ ਜੀ ਬੈਠੇ ਹੈ, ਜੋ ਉੱਥੋਂ ਦੇ ਇਸ ਇਲਾਕੇ ਦੇ ਥੰਬ ਹੈ, ਜੋ ਮੈਂ ਸਵੇਰ ਦਾ ਸਾਨੂੰ ਪਤਾ ਹੈ, ਤੇ ਆਪਾਂ ਜੋ ਮਤਾ ਕਰਨਾ ਹੈ। ਸੋ 2 ਬੁਲਾਰੇ ਹੋਰ ਤੇ ਉਸ ਤੋਂ ਬਾਅਦ ਭਾਈ ਸਾਹਿਬ ਨੂੰ ਬੁਲਾ ਕੇ ਜੋ ਵੀ ਮਤਾ ਹੋਏਗਾ ਉਹ ਪਾਸ ਕੀਤਾ ਜਾਏ। ਕਰਨਾ ਕੀ ਹੈ, ਬੋਲ ਕੇ ਨਾ ਚਲੇ ਜਾਈਏ ਆਪਾਂ। ਅੱਜ ਕਰਨਾ ਕੀ ਹੈ ਤੇ ਕਰਨ ਕੀ ਆਏ। ਜੇ ਇਸ ਤਰ੍ਹਾਂ ਬੋਲ ਕੇ ਚਲੇ ਗਏ ਤਾਂ ਬੋਲ ਕੇ ਤੁਸੀਂ ਪਹਿਲੇ ਦਿਨ ਵੀ ਗਏ ਹਾਂ। ਗੱਲ ਤੇ ਇਹ ਨਾ ਬੋਲ ਕੇ ਤਾਂ ਉਦੋਂ ਭਾਈ ਸੰਦੋਖ ਸੁਖਦੇਵ ਸਿੰਘ ਜੀ ਬੋਲ ਕੇ ਗਏ ਸੀ, ਤੇ ਅੱਜ ਫਿਰ ਉਹ ਬੋਲ ਲਾਂਗੇ। ਤੇ ਗੱਲ ਤਾਂ ਭਾਈ ਬਲਦੇਵ ਸਿੰਘ ਵਡਾਲੇ ਸਹੀ ਵੀ ਆਪਾਂ ਕਰਨਾ ਕੀ ਹੈ ਤੇ ਕਰਨ ਕੀ ਆਇਆ, ਉਹਦੇ ਬਾਰੇ ਤਾਂ ਕਰੀਏ। ਇੱਕ ਕਾਪੀ ਲਈਏ, ਤੇ ਮੈਂ ਹੁਣ ਚਿਰ ਪੰਨੂ ਜੀ ਪ੍ਰਿਤਪਾਲ ਪੰਨੂ ਜੀ ਉਹ ਬੋਲਣਗੇ, ਫਿਰ ਸੁਖਦੇਵ ਸਿੰਘ ਜੀ, ਤੇ ਇੱਕ ਕਾਪੀ ਤੇ ਨਾਮ ਜ਼ਰੂਰ ਪਤਵੰਤੇ ਸੱਜਣਾ ਦੇ ਲਿਖ ਲਿੱਤੇ ਜਾਣ। ਮੇਨ ਮੌਜੂਦ ਜਿਹੜੇ ਹੈਗੇ ਆ ਉਹਨਾਂ ਚਿਰ ਇਹ 2 ਬੁਲਾਰਿਆਂ ਤੱਕ ਆਪਾਂ ਨਾਮ ਲਿਖਣੇ ਚਾਹੀਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਮੰਦਭਾਗੀ ਘਟਨਾ ਹੋਈ ਹੈ, ਇਹਦੇ ਬਾਰੇ ਮੈਂ 2 ਪਹਿਲੂਆਂ ਤੇ ਗੱਲ ਕਰਨਾ ਚਾਹਾਂਗਾ। ਇੱਕ ਕਾਨੂੰਨੀ, ਇੱਕ ਸਮਾਜਿਕ, ਤੇ ਤੀਜੀ ਮੇਰੀ ਰਾਏ। ਲੰਬਾ ਸਮਾਂ ਨਹੀਂ ਲਾਂਗਾ, ਸੰਖੇਪ ਵਿੱਚ ਹੀ ਗੱਲ ਕਰਾਂਗਾ। ਪੂਰੇ ਦੇਸ਼ ਵਿੱਚ ਇੱਕ ਕਾਨੂੰਨ ਲਾਗੂ ਹੁੰਦਾ ਹੈ ਜਿਹਨੂੰ ਤੁਸੀਂ ਐਡਵਰਸ ਪੋਜੀਸ਼ਨ ਦਾ ਐਕਟ ਕਹਿੰਦੇ ਹੋ। ਉਹ ਐਕਟ ਇਹ ਕਹਿੰਦਾ ਹੈ ਕਿ ਅਗਰ 12 ਸਾਲ ਤੋਂ ਕਿਸੇ ਜਗ੍ਹਾ ਤੇ ਕਿਸੇ ਦਾ ਕਬਜ਼ਾ ਹੈ ਤੇ ਉਸ ਜਗ੍ਹਾ ਦੀ ਓਨਰਸ਼ਿਪ ਜਿਹੜੀ ਹੈ ਉਹ ਲੈ ਸਕਦਾ ਹੈ, ਅਗਰ ਉਹਦੇ ਅਸਲ ਓਨਰ ਦੀ ਨੌਲੇਜ ਵਿੱਚ ਹੈ ਕਿ ਇਹ ਬੰਦਾ 12 ਸਾਲਾਂ ਤੋਂ ਕਾਬਜ਼ ਹੈ। ਦੂਜਾ ਐਕਟ ਜਿਹੜਾ ਹੁਣ ਹਰਿਆਣਾ ਸਰਕਾਰ ਨੇ ਕੀਤਾ, ਕੱਲ ਦੀ ਖਬਰ ਹੈ ਔਰ ਅੱਜ ਦੀ ਸ਼ਾਇਦ ਅਖਬਾਰਾਂ 'ਚ ਖਬਰ ਵੀ ਲੱਗੀ ਹੋਏਗੀ ਕਿ ਕੱਲ ਮੁੱਖ ਮੰਤਰੀ ਨਾਇਬ ਸੈਣੀ ਨੇ ਇਹ ਐਲਾਨ ਕੀਤਾ ਕਿ ਜਿੰਨੀਆਂ ਵੀ ਲਾਲ ਡੋਰੇ ਦੀਆਂ ਜ਼ਮੀਨਾਂ ਨੇ ਜਾਂ ਜਿਹੜੇ ਕਿਰਾਏਦਾਰ ਨੇ ਜਿਹੜੇ 20 ਸਾਲਾਂ ਤੋਂ ਉਸ ਜਗ੍ਹਾ ਤੇ ਰਹਿਣ ਦੇ ਨੇ, ਉਹ ਜਗ੍ਹਾ ਅਸੀਂ ਉਹਨਾਂ ਦੇ ਨਾਮ, ਉਹਨਾਂ ਦੀ ਮਲਕੀਅਤ ਕਰ ਰਹੇ ਹਾਂ। ਲਾਲ ਡੋਰੇ ਦੀ ਜ਼ਮੀਨਾਂ ਜਿਹੜੀਆਂ ਨੇ ਉਹਨਾਂ ਦੀ 20 ਸਾਲ ਦੀ, ਜਿਨ੍ਹਾਂ ਦੀ ਜਿਹੜੇ 20 ਸਾਲ ਤੋਂ ਕਾਬਜ਼ ਨੇ, ਉਹ ਅਸੀਂ ਉਹਨਾਂ ਦੇ ਨਾਮ ਕਰ ਰਹੇ ਹਾਂ। ਬੜੀ ਵਾਹਵਾਹੀ ਜਿਹੜੀ ਹੈ ਇਸ ਐਕਟ ਦੇ ਉੱਤੇ ਉਹਨਾਂ ਨੇ ਲੁੱਟੀ। ਸੋ ਕਾਨੂੰਨਨ ਤੌਰ ਤੇ ਇਹ 70 ਸਾਲ ਤੋਂ ਇੱਥੇ ਬੈਠੇ ਨੇ। ਉਹਨਾਂ ਦੇ 20 ਸਾਲ ਦਾ ਐਕਟ ਬਣਾਇਆ ਹੈ, ਤੇ ਐਡਵਰਸ ਪੋਜੀਸ਼ਨ ਦਾ ਜਿਹੜਾ ਐਕਟ ਹੈ ਉਹ 12 ਸਾਲ ਦਾ ਹੈ। ਇਹ 70 ਸਾਲ ਤੋਂ ਇੱਥੇ ਬੈਠੇ ਨੇ। ਸੋ ਕਾਨੂੰਨੀ ਪਹਿਲ ਦੇ ਨਾਲ ਮੈਨੂੰ ਨਹੀਂ ਪਤਾ ਇਹਨਾਂ ਦੇ ਕੇਸ ਵਿੱਚ ਕੀ ਕਮੀ ਰਹੀ ਹੈ, ਉਹ ਕੇਸ ਸਹੀ ਤਰੀਕੇ ਨਾਲ ਲੜਿਆ ਨਹੀਂ ਗਿਆ ਜਾਂ ਕਿੱਦਾਂ ਹੋਇਆ ਹੈ। ਜਿੱਥੋਂ ਤੱਕ ਮੈਂ ਸਮਝਣਾ ਵਾ, ਜਿੰਨੀ ਕੋ ਮੈਨੂੰ ਕਾਨੂੰਨ ਦੀ ਨੌਲੇਜ ਹੈ, ਕਿਉਂਕਿ ਮੈਂ ਵੀ ਐਡਵੋਕੇਟ ਹਾਂ, ਮੈਨੂੰ ਲੱਗਦਾ ਕਿ ਅਗਰ ਸਹੀ ਤਰੀਕੇ ਨਾਲ ਇਹਨਾਂ ਦਾ ਕੇਸ ਲੜਿਆ ਜਾਂਦਾ ਜਾਂ ਹੁਣ ਵੀ ਲੜਿਆ ਜਾਏ, ਸਹੀ ਤਰੀਕੇ ਨਾਲ ਪਲੀਡ ਕੀਤਾ ਜਾਵੇ। ਪਰ ਤੀਸਰੀ ਗੱਲ, ਸਰਕਾਰ ਵੀ ਜਿਹੜੀ ਹੈ ਜਿੱਦਾਂ ਦੇ ਕਾਨੂੰਨ ਲੈ ਕੇ ਆ ਰਹੀ ਹੈ, ਇੱਕ ਪਾਸੇ ਤੋਂ ਵਾਹਵਾਹੀ ਲੁੱਟ ਰਹੀ ਹੈ ਕਿ ਅਸੀਂ 20 ਸਾਲ ਜਿਨ੍ਹਾਂ ਦੇ ਵੀ ਹੋਏ ਆ ਉਹਨਾਂ ਦੇ ਨਾਮ ਕਰ ਰਹੇ ਹਾਂ, ਉਹਨਾਂ ਨੂੰ ਜ਼ਮੀਨਾਂ ਦੇ ਮਾਲਕ ਬਣਾ ਰਹੇ ਹਾਂ, ਤੇ ਫਿਰ ਇਹ ਜਿਹੜੇ 70 ਸਾਲਾਂ ਤੋਂ ਬੈਠੇ ਨੇ ਇਹਨਾਂ ਨੂੰ ਕਿਉਂ ਉਜਾੜਿਆ ਜਾ ਰਿਹਾ ਹੈ? ਇਸ ਬਾਰੇ ਜਿਹੜੀ ਹੈ ਗੱਲ ਵੱਡੇ ਲੈਵਲ ਤੇ ਹੋਣੀ ਚਾਹੀਦੀ ਹੈ। ਇਹਨਾਂ ਬਾਰੇ ਹੁਣ ਕੀ ਕਰਨਾ, ਉਹ ਤੇ ਤੁਰੰਤ ਫੈਸਲਾ ਲੈਣਾ ਹੀ ਹੈ।
ਲੇਕਿਨ ਖਾਲੀ ਗੱਲ ਇਹਨਾਂ ਦੀ ਨਹੀਂ ਹੈ, ਇੱਥੇ ਹੋਰ ਵੀ ਨੇ, ਹੋਰ ਬੜੇ ਪਿੰਡ ਨੇ ਜਿੱਥੇ ਅਜਿਹੇ ਘਰ ਵਸੇ ਹੋਏ ਨੇ। ਤੁਸੀਂ ਇਸ ਇਲਾਕੇ ਦੀ ਵੀ ਜਿਹੜੀ ਇਹ ਗਊਚਰਾਂ ਦੀ ਆ ਜਿਹੜੀ ਪੰਚਾਇਤੀ ਜ਼ਮੀਨ ਦੀ ਗੱਲ ਕਰਦੇ, ਇੱਥੇ ਵੀ ਬੜੇ ਘਰ ਵਸੇ ਨੇ ਔਰ 36 ਬਰਾਦਰੀ ਦੇ ਘਰ ਵਸੇ ਹੋਏ ਨੇ। ਔਰ ਮੈਂ 36 ਬਰਾਦਰੀ ਦੇ ਖਾਸ ਤੌਰ ਤੇ ਜਿਹੜੇ ਅੜੋਸ ਪੜੋਸ ਦੇ ਜਿਹੜੇ ਵੀਰ ਇੱਥੇ ਕੋਈ ਆਏ ਨੇ ਜਾਂ ਜਿਹੜੇ ਨਹੀਂ ਆਏ, ਜਿਹੜੇ ਦੂਰ ਬੈਠੇ, ਮੈਂ ਪਰਾਂ ਵੇਖਿਆ ਉੱਥੇ ਬੈਠੇ ਵੀ ਕਈ ਵੀਰ ਸੁਣਨ ਦੇ ਨੇ, ਇੱਥੋਂ ਤੱਕ ਨਹੀਂ ਪਹੁੰਚੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਪੜੋਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਨ। ਜੇ ਤੁਸੀਂ ਅੱਜ ਇਹਨਾਂ ਵੀਰਾਂ ਦੇ ਨਾਲ ਇਕੱਠੇ ਨਹੀਂ ਹੁੰਦੇ, ਇਕੱਠੇ ਤੁਹਾਨੂੰ ਉਦੋਂ ਹੀ ਹੋ ਜਾਣਾ ਚਾਹੀਦਾ ਸੀ ਜਦੋਂ ਇੱਥੇ JCB ਪਹੁੰਚੀਆਂ ਸਨ। ਜੇ ਸਾਰਾ ਪਿੰਡ ਉਦੋਂ ਇਕੱਠਾ ਹੋ ਜਾਂਦਾ, ਅੜੋਸ ਪੜੋਸ ਦੇ ਸਾਰੇ ਡੇਰੇ ਇਕੱਠੇ ਹੋ ਜਾਂਦੇ, ਨਾਲ ਨਾਲ ਫੋਨ ਖੜਕਾਏ ਜਾਂਦੇ, ਬਾਬਾ ਜੀ ਗੁਰਮੀਤ ਸਿੰਘ ਜੀ ਨੂੰ ਫੋਨ ਚਲਾ ਜਾਂਦਾ, ਔਲਖ ਸਾਹਿਬਾਂ ਨੂੰ ਕਿਸਾਨ ਯੂਨੀਅਨ ਨਾਲ ਚਲਾ ਜਾਂਦਾ, ਇੱਥੇ ਇੰਨਾ ਕੁ ਜਿਹੜਾ ਬੰਦਾ ਇਕੱਠਾ ਹੋ ਜਾਣਾ ਸੀ। ਪ੍ਰਸ਼ਾਸਨ ਦੀ ਜਿਹੜੀ ਤੋੜਨ ਦੀ ਹਿੰਮਤ ਨਹੀਂ ਹੋਣੀ, ਇੱਕ ਦੀ ਕੋਈ ਦੀਵਾਰ ਟੁੱਟ ਜਾਂਦੀ ਹੈ, ਟੁੱਟਣਾ ਹੀ ਨਹੀਂ ਸੀ। ਕਮਜ਼ੋਰੀ ਕਿੱਥੇ ਰਹੀ ਕਿ ਜਿਹੜੇ ਅੜੋਸ ਪੜੋਸ ਵਾਲੇ ਸਨ ਉਹ ਇਸ ਡਰ ਤੋਂ ਬੈਠੇ ਰਹੇ ਕਿ ਜੇ ਆਪਾਂ ਵਿੱਚ ਪੰਗਾ ਲਿਆ ਤੇ ਕਿਤੇ ਸਾਡਾ ਵੀ ਨੰਬਰ ਨਾ ਲੱਗ ਜੇ। ਕਮਲਿਓ, ਜੇ ਤੁਸੀਂ ਨਹੀਂ ਪੰਗਾ ਲਿਆ ਤਾਂ ਤੁਹਾਡਾ ਨੰਬਰ ਲੱਗਣਾ। ਜੇ ਤੁਸੀਂ ਘਰਾਂ ਚੁੱਪ ਕਰਕੇ ਬੈਠੇ ਹੋ ਨਾ ਤੇ ਅੱਜ ਇਹਨਾਂ ਦਾ ਟੁੱਟਿਆ, ਕੱਲ ਨੂੰ ਤੁਹਾਡਾ ਵੀ ਟੁੱਟਣਾ ਜੇ। ਸੋ ਇੱਕ ਤਾਂ ਇਹ ਹੈ ਕਿ ਇਸ ਇਲਾਕੇ ਦੇ ਜਿੰਨੇ ਬੰਦੇ ਨੇ, ਜਿੰਨੀਆਂ ਦੇ ਵੀ ਇੱਥੇ ਮਕਾਨ ਜ਼ਮੀਨਾਂ ਜੋ ਵੀ ਇਸ ਪੰਚਾਇਤੀ ਜਗ੍ਹਾ 'ਚ ਆਉਂਦੇ ਨੇ, ਭੇਵੇ ਦਾ ਐਗਜ਼ਾਮਪਲ ਤੁਹਾਡੇ ਸਾਹਮਣੇ, ਪਟੇਡਾਰਾਂ ਦਾ ਸੁਪਰੀਮ ਕੋਰਟ ਤੱਕ ਤੋਂ ਆਰਡਰ ਹੋ ਗਏ ਸਨ ਖਾਲੀ ਕਰਾਉਣ ਦੇ, ਲੇਕਿਨ ਜਦੋਂ ਐਜੀਟੇਸ਼ਨ ਚੱਲੀ ਸਾਰੇ ਇਕੱਠੇ ਹੋਏ, ਇੱਥੇ ਬੈਠੇ ਹੋਣਗੇ ਭੇਵੇ ਇਲਾਕੇ ਦੇ ਬੰਦੇ, ਜਦੋਂ ਵੱਜੀ ਐਜੀਟੇਸ਼ਨ ਬਣੀ ਉਦੋਂ ਹੁੱਡਾ ਸਰਕਾਰ ਸੀ, ਹੁੱਡਾ ਸਰਕਾਰ ਨੂੰ ਐਕਟ ਲਿਆ ਕੇ ਸੁਪਰੀਮ ਕੋਰਟ ਦੇ ਉਸ ਆਰਡਰ ਦੇ ਖਿਲਾਫ ਜਾ ਕੇ ਤੇ ਉਸ ਐਕਟ ਦੇ ਵਿੱਚ ਜਿਹੜੀ ਉਹ ਜ਼ਮੀਨਾਂ ਜਿਹੜੀਆਂ ਉਹਨਾਂ ਨੂੰ ਦੇਣੀਆਂ ਪਈਆਂ। ਸੋ ਸਰਕਾਰ ਚਾਹਵੇ ਤੇ ਕੀ ਨਹੀਂ ਕਰ ਸਕਦੀ। ਸਰਕਾਰ ਅੱਜ ਵੀ ਇਹ ਪੰਚਾਇਤੀ ਜ਼ਮੀਨ ਜਿਹੜਾ ਇੱਥੇ ਵਸਣ ਡਿਆ ਉਹਨਾਂ ਦੇ ਨਾਮ ਕਰ ਸਕਦੀ ਹੈ। ਜ਼ਿਆਦਾ ਤੁਸੀਂ ਪੰਚਾਇਤੀ ਰੇਟ ਲੈ ਸਕਦੇ ਹੋ, ਉਹਦੇ ਤੁਹਾਡੇ ਕਾਨੂੰਨ ਬਣਨ ਡਏ ਨੇ। ਸੋ ਇਹ ਤੇ ਗੱਲ ਹੈ ਕਾਨੂੰਨੀ, ਕਿ ਕਾਨੂੰਨੀ ਤੌਰ ਤੇ ਵੀ ਇਹਨਾਂ ਜ਼ਮੀਨਾਂ ਦੇ ਮਾਲਕ ਬਣਾਇਆ ਜਾ ਸਕਦਾ ਹੈ, ਲੇਕਿਨ ਉਹਦੇ ਵਾਸਤੇ ਇਕੱਠ ਕਰਨਾ ਪਏਗਾ, ਐਜੀਟੇਸ਼ਨ ਕਰਨੀ ਪਏਗੀ, ਔਰ ਜਿੰਨੇ ਵੀ ਘਰ ਇਹੋ ਜਿਹੇ ਵਸੇ ਨੇ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਪਏਗਾ। ਦੂਜੀ, ਮੈਂ ਇਸ ਗੱਲ ਤੇ ਤੁਹਾਨੂੰ ਜ਼ਰੂਰ ਵਧਾਈ ਦੇਣਾ ਚਾਹੁੰਦਾ ਕਿ ਅੱਜ ਇਸ ਮੁੱਦੇ ਤੇ, ਕਿਉਂਕਿ ਇਹ ਕਿਸੇ ਨਾਲ ਧੱਕਾ ਹੋਣ ਦਾ ਮੁੱਦਾ ਸੀ ਤੇ ਧੱਕਾ ਹੋਣ ਦੇ ਮੁੱਦੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਅੱਗੇ ਆਈ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਆਈ, ਬਾਕੀ ਵੀ ਵਡਾਲਾ ਸਾਹਿਬ ਵੀ ਪਹੁੰਚੇ ਨੇ, ਹੋਰ ਵੀ ਮਹਾਂਪੁਰਸ਼, ਧੜੇਬੰਦੀਆਂ, ਜਥੇਬੰਦੀਆਂ ਸਾਰੀਆਂ ਪਹੁੰਚੀਆਂ ਨੇ। ਇਹ ਜਿਹੜੀ ਏਕਤਾ ਨਾ, ਇਹ ਸਾਡੀ ਸਿਰਫ ਮਸਲਿਆਂ ਦੇ ਆਧਾਰਿਤ ਨਹੀਂ ਹੋਣੀ ਚਾਹੀਦੀ, ਇਹ ਸਥਾਈ ਹੋਣੀ ਚਾਹੀਦੀ ਹੈ। ਸਾਡਾ ਨੁਕਸਾਨ ਇਸ ਕਰਕੇ ਹੋਇਆ, ਅਸੀਂ ਵੰਡੇ ਹੋਏ ਹਾਂ। ਘੱਟੋ ਘੱਟ ਜਿਹੜੇ ਕਾਮਨ ਮੁੱਦੇ ਨੇ ਉਹਦੇ ਤੇ ਅਸੀਂ ਇਕੱਠੇ ਹੋ ਜਾਈਏ, ਜਿਹੜੇ ਵਿਵਾਦਿਤ ਮੁੱਦੇ ਨੇ ਉਹਦੇ ਤੇ ਬਹਿ ਕੇ ਵਿਚਾਰਾਂ ਕਰਾਂਗੇ, ਲੇਕਿਨ ਜਿਹੜੇ ਕਾਮਨ ਮੁੱਦੇ ਨੇ ਜਿਹਦੇ ਤੇ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋ ਸਕਦਾ, ਉਹਨਾਂ ਮੁੱਦਿਆਂ ਤੇ ਅਸੀਂ ਧੜੇਬੰਦੀ ਤੇ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਅਸੀਂ ਇਕੱਠੇ ਹੋ ਜਾਈਏ, ਤਾਂ ਕਿ ਸਰਕਾਰਾਂ ਨੂੰ ਇਹ ਮੈਸੇਜ ਚਲਾ ਜਾਏ ਕਿ ਇਹ ਮੁੱਦੇ ਇਹਨਾਂ ਦੇ ਕਾਮਨ ਨੇ, ਇਸ ਮੁੱਦੇ ਤੇ ਕਿਸੇ ਨੂੰ ਛੇੜਿਆ ਤੇ ਸਾਰੇ ਇਕੱਠੇ ਹੋ ਕੇ ਆਉਣਗੇ, ਧੜੇਬੰਦੀਆਂ 'ਚ ਨਹੀਂ ਵਡੀਚਣਗੇ, ਅਲੱਗ-ਅਲੱਗ ਨਹੀਂ ਹੋਣਗੇ, ਪਾਰਟੀਬਾਜ਼ੀ 'ਚ ਨਹੀਂ ਵਡੀਚਣਗੇ। ਇਹ ਮੈਸੇਜ ਜਾਣਾ ਬੜਾ ਜ਼ਰੂਰੀ ਹੈ। ਮੈਂ ਅਖੀਰ ਤੇ ਬਸ ਕੇਵਲ ਇੱਕ ਸੁਝਾਅ ਦੇ ਕੇ, ਕਿਉਂਕਿ ਗੱਲ ਨੂੰ ਲੰਮਾ ਜਿੰਨਾ ਮਰਜ਼ੀ ਖਿੱਚ ਲਓ, ਸਮਾਂ ਹੀ ਖਿੱਚਣਾ ਹੈ। ਜਿਹੜੀ ਗੱਲ ਸੁਝਾਅ ਇੱਥੇ ਆਇਆ, ਉਹ ਸੁਝਾਅ ਮੈਂ ਜਿੱਦਣ ਇੱਥੇ ਆਇਆ ਸਾਂ, ਮੈਂ ਔਲਖ ਸਾਹਿਬ ਅਸੀਂ ਆਏ ਸਾਂ, ਉਦੋਂ ਅਸੀਂ ਲਾਈਵ ਹੋ ਕੇ ਉਹ ਸੁਝਾਅ ਦਿੱਤਾ ਸੀ ਤੇ ਮੈਂ ਉਹਨੂੰ ਹੀ ਦੁਹਰਾਉਣਾ ਚਾਹਾਂਗਾ। ਇਸ ਟਾਈਮ ਇਹ ਨਿੱਜੀ ਘਰ ਦੀ ਗੱਲ ਨਹੀਂ ਹੈਗੀ, ਇਹ ਕੌਮ ਦੀ ਇੱਕ ਕਿਸਮ ਦੀ ਪੱਗ ਦੀ ਗੱਲ ਹੈ। ਨਿੱਜੀ ਘਰ ਦੀ ਤਦ ਗੱਲ ਹੁੰਦੀ ਜੇ ਇੱਕ ਮੁੱਢੋਂ ਸ਼ੁਰੂ ਹੋ ਕੇ ਪੰਚਾਇਤੀ ਜ਼ਮੀਨ ਵਿੱਚ ਜਿੰਨੇ ਘਰ ਬਣੇ ਸਨ ਸਾਰਿਆਂ ਨੂੰ ਢਾਇਆ ਜਾਂਦਾ, ਹਰ ਇੱਕ ਬਰਾਦਰੀ ਨੂੰ ਟਾਰਗੇਟ ਕੀਤਾ ਜਾਂਦਾ, ਫਿਰ ਇਹ ਨਿੱਜੀ ਮੁੱਦਾ ਸੀ। ਪਰ ਜਦੋਂ ਸਾਰਿਆਂ ਦੇ ਵਿੱਚੋਂ ਕੇਵਲ 4 ਘਰ ਜਿਹੜੇ ਨੇ ਸਿੱਖ ਕੌਮ ਨਾਲ ਸੰਬੰਧਿਤ, ਉਹਨਾਂ ਨੂੰ ਟਾਰਗੇਟ ਕੀਤਾ ਗਿਆ, ਫਿਰ ਇਹ ਨਿੱਜੀ ਮੁੱਦਾ ਨਹੀਂ ਰਹਿ ਜਾਂਦਾ, ਇਹ ਕੌਮ ਦਾ ਮੁੱਦਾ ਹੋ ਜਾਂਦਾ ਹੈ, ਇਹ ਕੌਮ ਦੀ ਪੱਗ ਨੂੰ ਹੱਥ ਪਾਉਣ ਵਾਲਾ ਮੁੱਦਾ ਹੋ ਜਾਂਦਾ ਹੈ। ਜਿਹੜਾ ਸੁਝਾਅ ਮੈਂ 3 ਦਿਨ ਪਹਿਲਾਂ ਲਾਈਵ ਹੋ ਕੇ ਦਿੱਤਾ ਸੀ, ਔਰ ਉਹ ਸੁਝਾਅ ਦੀ ਅੱਜ ਕੁਝ ਵੀਰਾਂ ਨੇ ਪ੍ਰੋੜਤਾ ਵੀ ਕੀਤੀ ਹੈ। ਮੈਂ ਮਹਾਂਪੁਰਖਾਂ ਦੇ ਚਰਨਾਂ 'ਚ ਬੇਨਤੀ ਕਰਾਂਗਾ, ਨਿਹੰਗ ਸਿੰਘ ਜਥੇਬੰਦੀਆਂ ਦੇ ਜਥੇਦਾਰ ਬੈਠੇ ਨੇ, ਹੋਰ ਮਹਾਂਪੁਰਖ ਬੈਠੇ ਨੇ, ਡੇਟ ਫਿਕਸ ਕਰ ਲਓ, 2 ਦਿਨ ਬਾਅਦ ਦੀ ਕਰ ਲਓ, 3 ਦਿਨ ਬਾਅਦ ਦੀ ਕਰ ਲਓ, ਪਰ ਉਸ ਦਿਨ ਸਾਰੀ ਸੰਗਤ ਨੂੰ ਸਿਨੇਹਾ ਲਗਾ ਕੇ 1 ਹਫ਼ਤੇ ਦਾ ਇੱਥੇ ਮੋਰਚਾ ਲਾ ਕੇ ਕਾਰ ਸੇਵਾ ਨਾਲ ਬਣਾ ਕੇ ਦਿਓ। ਇਹ ਸਾਰੇ ਵੀ ਕਾਰ ਸੇਵਾ ਨਾਲ ਬੰਨੇ ਨੇ। ਜੋ ਸੀਮੈਂਟ ਰੇਤਾ ਆਏਗਾ ਸਾਰੇ ਰਲ ਕੇ ਜਿਹੜਾ ਖਰਚਾ ਕਰਾਂਗੇ, ਜਿੰਨੀ ਸਮਰੱਥਾ ਹੈ ਗੁਰੂ ਸਾਹਿਬ ਨੇ ਸਭ ਨੂੰ ਸਮਰੱਥਾ ਦਿੱਤੀ ਹੋਈ ਹੈ। ਜੋ ਸਾਡੇ ਲਈ ਹੁਕਮ ਹੋਏਗਾ ਅਸੀਂ ਵੀ ਯੋਗਦਾਨ ਪਾਵਾਂਗੇ। ਜਿੰਨਾ ਇਸ ਮਾਮਲੇ 'ਚ ਸੀਮੈਂਟ, ਰੇਤ, ਏਟਾ ਜੋ ਚਾਹੀਦਾ ਹੈ ਉਹ ਯੋਗਦਾਨ ਪਾਵਾਂਗੇ। 2 ਦਿਨ ਬਾਅਦ ਦਾ ਟਾਈਮ ਦਿਓ, ਲੰਬਾ ਨਾ ਖਿੱਚਿਓ, 2-3 ਦਿਨ ਬਾਅਦ ਦਾ ਟਾਈਮ ਦੇ ਕੇ ਇੱਥੇ ਸੰਗਤ ਸਾਰੀ ਇਕੱਠੀ ਹੋਵੇ। ਲੈ ਵੀ 5 ਦਿਨ ਹਫ਼ਤਾ ਜਿਹੜੀ ਇੱਥੇ ਕਾਰ ਸੇਵਾ ਹੈ, 1 ਹਫ਼ਤੇ ਦੇ ਵਿੱਚ ਤੇ ਜਿਹੜਾ ਬੜਾ ਕੁਝ ਖੜਾ ਹੋ ਜਾਂਦਾ ਹੈ ਤੇ 4 ਆਪਾਂ ਮਕਾਨ ਹੀ ਖੜੇ ਕਰਨੇ ਨੇ। ਸੋ ਇਸ ਸੁਝਾਅ ਨਾਲ ਮੈਂ ਬਿਲਕੁਲ ਸਹਿਮਤ ਹਾਂ। ਸੁਝਾਅ 3 ਦਿਨ ਪਹਿਲਾਂ ਮੈਂ ਵੀ ਦਿੱਤਾ ਸੀ, ਔਰ ਇਹ ਸਭ ਤੋਂ ਵਧੀਆ ਇਹ ਹੈ ਕਿ ਆਪਾਂ ਕਾਰ ਸੇਵਾ ਲਾ ਕੇ ਸਾਰੇ ਇਕੱਠੇ ਹੋ ਕੇ ਮਸ਼ੀਨਾਂ ਲਿਆਈਏ, ਮਸ਼ੀਨਾਂ ਦੇ ਨਾਲ ਇਹ ਸਾਰਾ ਜਿਹੜਾ ਰੋੜਾ ਜਿਹੜਾ ਇਕੱਠਾ ਹੋਇਆ, ਜੋ ਵੀ ਗਾਰਬੇਜ ਹੈ ਉਹਨੂੰ ਸਾਈਡ ਤੇ ਕਰੀਏ, ਤੇ ਘੱਟੋ ਘੱਟ ਜਿਹੜਾ ਸੀਮੈਂਟ ਬਾਅਦ 'ਚ ਹੁੰਦਾ ਰਹੂਗਾ, ਰੰਗ ਬਾਅਦ 'ਚ ਹੁੰਦਾ ਰਹੂਗਾ, ਇੰਨਾ ਕੁ ਜ਼ਰੂਰ ਖੜਾ ਕਰ ਦਈਏ ਕਿ ਪਰਿਵਾਰਾਂ ਨੂੰ ਅੰਦਰ ਜਿਹੜੀ ਹੈ ਛੱਤ ਮਿਲ ਜੇ, ਬਾਰਿਸ਼ ਤੋਂ, ਧੁੱਪ ਤੋਂ ਬਚ ਜਾਣ, ਪਰਿਵਾਰ ਅੰਦਰ ਹੋਣ। ਔਰ ਬਿਜਲੀ ਦੇ ਮੀਟਰਾਂ ਵਾਸਤੇ ਆਪਾਂ ਸਾਰੇ ਇਕੱਠੇ ਹੋ ਕੇ
ਪ੍ਰਸ਼ਾਸਨ ਨੂੰ ਮਿਲੀਏ ਕਿ ਇਹਨਾਂ ਦੇ ਬਿਜਲੀ ਦੇ ਮੀਟਰ ਤੁਰੰਤ ਲਗਾਏ ਜਾਣ। ਇਹ ਸਭ ਤੋਂ ਜਿਹੜਾ ਗਿਰਿਆ ਕੰਮ ਤੁਸੀਂ ਕੀਤਾ ਹੈ, ਇਨਸਾਨੀਅਤ ਤੋਂ ਗਿਰਿਆ ਕੰਮ ਤੁਸੀਂ ਕੀਤਾ ਹੈ ਕਿ ਤੁਸੀਂ ਬਿਜਲੀ ਦੇ ਮੀਟਰ ਪੱਟ ਕੇ ਲੈ ਗਏ। ਗਰਮੀ ਦਾ ਮੌਸਮ ਹੈ, ਛੋਟੇ ਛੋਟੇ ਬੱਚੇ ਨੇ, ਔਰਤਾਂ ਨੇ, ਬੀਬੀਆਂ ਨੇ, ਉਹ ਤੁਸੀਂ ਬਿਜਲੀ ਦੇ ਮੀਟਰ ਪੱਟ ਕੇ ਲੈ ਗਏ। ਇਹ ਸਭ ਤੋਂ ਗਿਰਿਆ ਇਨਸਾਨੀਅਤ ਦਾ ਕੰਮ ਹੈ। ਔਰ ਅਖੀਰਲਾ ਸੁਨੇਹਾ ਜਿਹੜਾ ਇਸ ਪਿੰਡ ਦਾ ਸਰਪੰਚ ਹੈ ਉਹਦੇ ਨਾਮ ਕਿ ਸਰਪੰਚ ਸਾਹਿਬ, ਅਸੀਂ ਛੋਟੇ ਹੁੰਦੇ ਆਪਣੇ ਪਿੰਡਾਂ ਵਿੱਚ ਵੇਖਦੇ ਰਹੇ ਹਾਂ, ਬੜੇ ਚਿਰ ਤੋਂ ਸ਼ਹਿਰ 'ਚ ਰਹਿਣ ਦੇ ਹਾਂ, ਲੇਕਿਨ ਜਦੋਂ ਪਿੰਡਾਂ 'ਚ ਰਹਿੰਦੇ ਸਾਂ ਇੱਕ ਚੀਜ਼ ਵੇਖਦੇ ਹੁੰਦੇ ਸਾਂ ਕਿ ਪਿੰਡ ਦੇ ਸਰਪੰਚ ਦਾ ਇੱਕ ਸੁਨੇਹਾ ਹੁੰਦਾ ਸੀ ਕਿ ਪਿੰਡ ਵਿੱਚ ਅਗਰ ਪੁਲਿਸ ਆਉਣੀ ਹੈ, ਕਿਸੇ ਘਰ ਪੁਲਿਸ ਨੇ ਜਾਣਾ ਹੈ, ਪਹਿਲਾਂ ਮੇਰੇ ਕੋਲ ਤੁਸੀਂ ਆਉਣਾ ਹੈ, ਮੈਂ ਤੁਹਾਨੂੰ ਦੱਸਾਂਗਾ ਕਿ ਪਿੰਡ ਦੇ ਬੰਦੇ ਨੂੰ ਤੁਸੀਂ ਲੈ ਕੇ ਜਾਣਾ ਜਾਂ ਨਹੀਂ ਲੈ ਕੇ ਜਾਣਾ। ਪਿੰਡ ਦੇ ਸਰਪੰਚ ਦਾ ਇੰਨਾ ਦਬਦਬਾ ਹੁੰਦਾ ਸੀ ਕਿ ਪੁਲਿਸ ਕਿਸੇ ਦੇ ਘਰ ਜਾਣ ਤੋਂ ਪਹਿਲਾਂ ਸਰਪੰਚ ਨੂੰ ਪੁੱਛਦੀ ਹੁੰਦੀ ਸੀ, ਕਿਉਂਕਿ ਜਿੱਤਣ ਤੋਂ ਬਾਅਦ ਸਰਪੰਚ ਸਾਰੇ ਪਿੰਡ ਦਾ ਹੋ ਜਾਂਦਾ ਹੁੰਦਾ ਸੀ। ਤੇ ਤੁਸੀਂ ਅੱਜ ਜੋ ਕਾਰਵਾਈ ਕੀਤੀ ਹੈ ਬੜੀ ਸ਼ਰਮਨਾਕ ਕਾਰਵਾਈ ਹੈ, ਬਹੁਤ ਨਿਹਾਇਤ ਨਿੰਦਣਯੋਗ ਕਾਰਵਾਈ ਹੈ। ਹਾਲੇ ਵੀ ਟੁੱਲੇ ਵੇਰਾਂ ਦਾ ਕੁਝ ਨਹੀਂ ਵਿਗੜਿਆ। ਜੇ ਤੁਹਾਨੂੰ ਮਾੜੀ ਜਿਹੀ ਸ਼ਰਮ ਹੋਣ ਆਏ ਤੇ ਹੁਣ ਵੀ ਕਹੋ ਕਿ ਠੀਕ ਹੈ ਜੀ, ਜੋ ਪਿਛਾ ਹੋ ਗਿਆ ਹੋ ਗਿਆ। ਮੇਰੀ ਪੰਚਾਇਤ ਜਿਹੜੀ ਹੈ ਉਹ ਵੀ ਖੜੀ ਹੋਏਗੀ, ਪੰਚਾਇਤ ਰੈਜੂਲੇਸ਼ਨ ਪਾਓ, ਸ਼ਾਇਦ ਤੁਹਾਡੀ ਥੋੜੀ ਬਹੁਤੀ ਇੱਜ਼ਤ ਬਚ ਜੇ, ਕਿਉਂਕਿ ਇਹਦੇ ਘਰ ਬੰਨੇ ਨੇ। ਤੁਸੀਂ ਰੈਜੂਲੇਸ਼ਨ ਪਾਓ ਜਾਂ ਨਾ ਪਾਓ, ਹੁਣ ਘਰ ਬੰਨੇ ਹੀ ਬੰਨੇ ਨੇ ਜਦੋਂ ਸੰਗਤ ਨੇ ਧਈਆ ਕਰ ਲਿਆ। ਜੇ ਪਾ ਦਿਓਗੇ ਤਾਂ ਥੋੜੀ ਬਹੁਤੀ ਤੁਹਾਡੀ ਇੱਜ਼ਤ ਰਹਿ ਜਾਏਗੀ। ਇਹਨਾਂ ਹੀ ਸ਼ਬਦਾਂ ਦੇ ਨਾਲ ਦਾਸ ਖਿਮਾ ਦਾ ਜਾਚਕ ਹੈ, ਜਿਵੇਂ ਵੱਡੇ ਹੁਕਮ ਕਰਨਗੇ ਅਸੀਂ ਪੂਰੀ ਤਰ੍ਹਾਂ ਨਾਲ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੁਖਦੇਵ ਸਿੰਘ ਜੀ ਬੋਲਣਗੇ, ਉਹਨਾਂ ਤੋਂ ਬਾਅਦ ਵਡਾਲਾ ਸਾਹਿਬ ਜੀ ਜੋ ਸਾਨੂੰ ਵਿਚਾਰ ਦੇਣਗੇ ਤੇ ਸਮਾਪਤੀ ਹੈ। ਮੈਂ ਜਿਹੜੀ ਬੇਨਤੀ ਗੱਲ ਕਰਾਂ ਤੇ ਵਿਚਾਰ ਕਰਨੀ ਹੈ, ਸਿਰਫ ਇੱਕ ਸਟੇਜ ਤੇ ਜੇ ਸਮਾਪਤੀ ਨਹੀਂ, ਕਿ ਉਸ ਤੋਂ ਬਾਅਦ ਜੋ ਮਤਾ ਉਹ ਵੀ ਤੁਹਾਨੂੰ ਦੱਸਾਂਗੇ, ਜੋ ਭਾਈ ਸਾਹਿਬ ਜੀ ਸਾਰੇ ਰਲ ਕੇ ਕਰਨਗੇ। ਪਰ ਉਸ ਤੋਂ ਪਹਿਲਾਂ 4 ਬਚਨ ਹੀ ਬੋਲਣਗੇ। ਮੇਰੇ ਮਨ ਦੇ ਵਿੱਚ ਇੱਕ ਬਚਨ ਆਇਆ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਦਾ, ਜੋ ਕਾਰੂਣ ਉਪਦੇਸ਼ ਕੀਤਾ ਸੀ, ਕੀਚੈ ਨੇਕ ਨਾਮੀ ਜੋ ਦੇਵੈ ਖੁਦਾਏ, ਜੋ ਦਿਸੈ ਜਿਮੀ ਪਰ ਸੋ ਹੋਸੀ ਫਨਾਏ, दाइमा दौलत कसे बेशुमार, ना रहेंगे करोड़ी ना रहेंगे हजार, दमड़ा उसी का जो खर्चे और खाए, देवै दिलावै रजावै खुदाए, होता ना राखे अकेला ना खाए, तहकीक दिलदानी वही पिसत जाए, कीचा तवज्जा ना कीचा गुमान, ना रहसी ये दुनिया ना रहसी दीवान, हाथी व घोड़े व लश्कर हजार, होवेंगे गर्क कुछ लागे ना बार, दुनिया का दीवाना कहे मुल्क मेरा, आई मौत सिर पर ना मेरा ना तेरा। सरपंच मौत तेनू भी आ जानी ते सानू भी आ जानी है। सो हाकम कहावै हकूमत ना होई, हाकम वो है जिहदी प्रजा कोई साडा आगू बड़ा चंगा है, ते जिहदी प्रजा ही रोवे फिर उन्होंने गुरु नानक साहब कहते हैं हाकम कहावै हकूमत ना होए। हरामी, हरामी किनू कहने जिहदे प्यो दा ही ना नहीं पता, हरामी गरीबां को मारे वगोए, ये हरामी वाला काम किया है। मैं नहीं जो बचन कहता, गुरु नानक साहब के बचन है। सो आओ आप बजुर्गों को वचन श्रवण करके अगली जो है सारी रणनीति बहुत ही सत्कारयोग पंथ नूं प्यार करने वाले इंसानियत दे मदई और मनुखता दे हमदर्द ਜਿਹੜੇ ਵੀ ਇੱਥੇ ਜਥੇਬੰਦੀਆਂ ਸਾਰੀਆਂ ਪਹੁੰਚੀਆਂ ਨੇ, ਮੈਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 26 ਤਾਰੀਖ ਨੂੰ ਜਦੋਂ ਇਹ ਕਹਿਰ ਵਾਪਰਿਆ ਤੇ ਉਸ ਪਲੀਜ਼ ਇਹ ਸਲਾਹ ਕਰਨ ਗਏ ਨੇ, ਮਤਾ ਪਕਾਉਣ ਗਏ ਨੇ, ਬਾਕੀ ਦੇ ਬੈਠੇ ਰਹਿਣ, ਬੁਲਾਰੇ ਇੱਥੇ ਬੋਲਦੇ ਰਹਿਣਗੇ, ਸਾਰਿਆਂ ਨੂੰ ਜਾਣ ਦੀ ਲੋੜ ਨਹੀਂ। ਸੋ ਮੈਂ ਬੇਨਤੀ ਕਰਨ ਲੱਗਿਆ, ਜਦੋਂ ਇਹ ਕਹਿਰ ਵਾਪਰਿਆ ਉਸ ਤੋਂ 2-4 ਦਿਨ ਬਾਅਦ ਅਸੀਂ ਇੱਥੇ ਪਹੁੰਚੇ ਹਾਂ। ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਬਾਬਾ ਹਰਬੰਸ ਸਿੰਘ ਜੀ ਔਰ ਬੰਦਾ ਸਿੰਘ ਬਹਾਦਰ ਦੀ ਕਿਸਾਨ ਜਥੇਬੰਦੀ, ਸਰਦਾਰ ਭੁਪਾਲ ਸਿੰਘ ਹੋਰੀ, बाबा बरियाम सिंह जी, सरदार खजान सिंह जी, और थोड़ी देर बाद साढ़े सत्कारयोग साहब सिंह संधू इत्थे पहुँचे। जदों इत्थे खिलरिया देखा, अज तो आप सारे बड़े रौनकी बैठे हाँ, इकट्ठे हुए बैठे हाँ, उदों तो इट इट हुई पई सी, परिवार धुप्पे सड़ रहा सी, धुप भी बहुत पै रही। तो जदों देखा कि एक बहुत वड्डा दर्द
ਜਿਨ੍ਹਾਂ ਨੇ ਦੇਖਿਆ ਉਹਨਾਂ ਨੂੰ ਵੀ ਔਰ ਜਿਨ੍ਹਾਂ ਨੇ ਸੁਣਿਆ ਉਹਨਾਂ ਨੂੰ ਵੀ ਹੋਇਆ ਹੈ। ਜਦੋਂ ਮੈਂ ਇੱਥੇ ਪਹੁੰਚਾ ਕੱਲੇ ਉਦੋਂ ਕੱਲੀ ਪ੍ਰੈਸ ਸੀ, ਜਗਵੀਰ ਸਿੰਘ ਜੀ ਤੇ ਆ ਬੀਬੀ ਹਰਜੀਤ ਕੌਰ ਹੋਰੀ ਜਿਹੜੇ ਇਹਨਾਂ ਨੇ ਆਵਾਜ਼ ਸਾਰੇ ਲੋਕਾਂ ਤੱਕ ਪਹੁੰਚਾਈ। ਮੈਂ ਬਹੁਤ ਵੱਡੀ ਗੱਲ ਨਹੀਂ ਕਰਾਂਗਾ। ਅੱਜ ਤੁਸੀਂ ਬਹੁਤ ਹੀ ਸਤਿਕਾਰਯੋਗ ਸਾਰੇ ਵੀਰ ਬਜ਼ੁਰਗ ਬੱਚੇ ਇੱਥੇ ਬੈਠੇ ਹੋ ਔਰ ਸਲਾਹਾਂ ਆਪਾਂ ਬਣਾ ਰਹੇ ਹਾਂ ਕਿ ਮਕਾਨ ਬਣਾਉਣੇ ਨੇ। ਮੈਂ ਕਹਿੰਦਾ ਵੀ ਜਿਹੜੀ ਰਾਏ ਹੈ ਮੇਰੀ, ਮਕਾਨ ਬਣਾਉਣ ਦੇ ਵਿੱਚ ਕੋਈ ਦੇਰੀ ਕੋਈ ਢਿੱਲ ਨਹੀਂ ਹੋਣੀ ਚਾਹੀਦੀ। ਇਹ ਤਾਂ ਇਹਨਾਂ ਨੂੰ ਤੁਰੰਤ ਬਣਾ ਦੇਣਾ ਚਾਹੀਦਾ ਹੈ। ਆਪਾਂ ਸਾਰੇ ਇਸ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਵੀ ਤੁਸੀਂ ਤਾਂ ਏਸੀ ਕਮਰੇ ਤੋਂ ਏਸੀ ਗੱਡੀਆਂ 'ਚੋਂ ਬਾਹਰ ਨਹੀਂ ਨਿਕਲ ਸਕਦੇ, ਤੇ ਇੱਥੇ ਜਦੋਂ ਅਸੀਂ ਆ ਕੇ ਦੇਖਿਆ ਨਿੱਕੇ ਨਿੱਕੇ ਬੱਚੇ ਬੀਬੀਆਂ ਮੇਰੀ ਬੇਟੀਆਂ ਉਹ ਧੁੱਪੇ ਸੜ ਰਹੀਆਂ ਨੇ, ਤੇ ਤੁਹਾਨੂੰ ਕੋਈ ਸ਼ਰਮ ਕੋਈ ਲਿਹਾਜ਼ ਰਹੀ ਸੀ। ਤੇ ਅੱਜ ਵੀ ਮੈਂ ਇਹੀ ਕਹਿਣਾ ਚਾਹਾਂਗਾ, ਜੇ ਇਨਸਾਨੀਅਤ ਹੈ ਸਰਕਾਰ ਦੇ ਵਿੱਚ ਔਰ ਸਰਕਾਰ ਸਮਝਦੀ ਹੈ, ਸਰਕਾਰ ਨੂੰ ਇਹੀ ਨਹੀਂ ਪਤਾ ਵੀ ਸਰਕਾਰ ਦੀ ਡਿਊਟੀ ਕੀ ਹੈ। ਸਰਕਾਰਾਂ ਕਦੇ ਕਿਸੇ ਦੇ ਘਰ ਨਹੀਂ ਢਾਉਂਦੀਆਂ, ਪਰ ਜਿਹੜੇ ਜ਼ਾਲਮ ਹੁੰਦੇ ਨੇ ਇਹ ਪੁਰਾਣੇ ਬਹੁਤ ਸਮੇਂ ਤੋਂ ਮੁਗਲਾਂ ਦੇ ਅੰਗਰੇਜ਼ਾਂ ਦੇ ਔਰ ਪਤਾ ਨਹੀਂ ਕਰਦੇ ਸਮੇਂ ਤੋਂ ਜ਼ਾਲਮ ਲੋਕ ਹੀ ਇਹੋ ਜਿਹਾ ਮਾੜਾ ਕੰਮ ਕਰਦੇ ਹੁੰਦੇ ਨੇ। ਤੁਸੀਂ ਉਹਨਾਂ ਦੀ ਲਾਈਨ 'ਚ ਨਾ ਖੜੋ। ਇਨਸਾਨ ਦੀ ਰਾਜ ਜਿਹਨਾਂ ਨੂੰ ਕਰਨਾ ਹੁੰਦਾ ਉਹਨਾਂ ਦੀ ਲਾਈਨ 'ਚ ਖੜੇ ਹੋ ਜਾਓ। ਉਦੋਂ ਹੀ ਮੈਨੂੰ ਪਤਾ ਲੱਗਿਆ ਕਿ ਸਰਪੰਚ ਨੇ, ਜਿਵੇਂ ਹੁਣ ਕਈ ਬੰਦੇ ਦੱਸ ਕੇ ਗਏ ਆ ਕਿ ਸਿਰਫ ਵੋਟਾਂ ਦੀ ਖੁੰਦਕ ਮਾਰੇ ਗਈ, ਪਰ ਮੈਂ ਫਿਰ ਵੀ ਜਦੋਂ ਅਸੀਂ ਇੱਥੇ ਆਏ ਉਦੋਂ ਕੁਝ ਲੋਕ ਡਰਦੇ ਬੈਠੇ ਸੀ, ਤੇਰੇ ਸਾਨੂੰ ਰਾਹ ਵੀ ਨਹੀਂ ਸੀ ਦੱਸ ਰਹੇ। ਕਈ ਥਾਈਂ ਅਸੀਂ ਪੁੱਛਿਆ ਉੱਤਰ ਕੇ, ਹਾਂ ਜੀ ਉੱਥੇ ਦੇ ਕਿਸੇ ਕੋਈ ਅਸਲੀਅਤ ਨਹੀਂ ਸੀ ਦੱਸ ਰਿਹਾ। ਪਰ ਜਦੋਂ ਪਹੁੰਚ ਗਏ ਵੀਡੀਓ ਚੱਲੀ, ਸਾਰੇ ਲੋਕਾਂ ਨੇ ਹੌਸਲਾ ਕੀਤਾ। ਸਾਡੇ ਤੋਂ ਪਹਿਲਾਂ ਵੀ ਇੱਕ ਦੋ ਸ਼ਾਇਦ ਕੋਈ ਆ ਕੇ ਗਿਆ ਹੋਵੇ, ਤੇ ਆ ਬੇਟੀ ਨੇ ਬੜੀ ਵੀਡੀਓ ਚਲਾਈ। ਉਹ ਸਾਰੇ ਦੁੱਖਿਆ ਲੋਕਾਂ ਨੂੰ ਦੁੱਖ ਹੋਇਆ। ਪਰ ਮੈਂ ਜ਼ਿਆਦਾ ਗੱਲ ਬੜੀ ਨਹੀਂ ਕਰਨੀ ਚਾਹੁੰਦਾ, ਇੱਕੋ ਗੱਲ ਕਹਾਂਗਾ, ਨਾ ਤਾਂ ਕੋਈ ਤੁਹਾਨੂੰ ਸਰਕਾਰਾਂ ਤੇ ਆਸ ਹੈ। ਤੁਸੀਂ ਆਪਣਾ ਇਤਿਹਾਸ ਪੜ੍ਹ ਲਓ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਬਾਬਰ ਨੂੰ ਜਾਬਰ ਕਹਿਣ ਦੀ ਕੀ ਲੋੜ ਪਈ? ਦੁਨੀਆ ਵਸਦੀ ਸੀ, ਪਤਾ ਨਹੀਂ ਕਿੰਨੇ ਅਰਬਾਂ ਕਰੋੜ ਬੰਦੇ ਵਸਦੇ ਸੀ, ਤੇ ਉਹ ਸ਼ਬਦ ਬਾਬਰ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ ਨੂੰ ਕਹਿਣੇ ਪਏ। 10ਵੀਂ ਪਾਤਸ਼ਾਹੀ ਤੱਕ ਜਿੰਨੀ ਲੜਾਈ ਲੜੀ, ਅਸੀਂ ਨਾ ਤਾਂ ਕੋਈ ਵੱਟ ਪਿੱਛੇ 10ਵੇਂ ਪਾਤਸ਼ਾਹ ਨੇ, ਨਾ ਕੋਈ ਏਰੀਏ ਪਿੱਛੇ, ਉਦੋਂ ਨਾ ਕਿਸੇ ਧਰਮ ਨਾ ਕਿਸੇ ਪਿੱਛੇ, ਇਨਸਾਨੀਅਤ ਪਿੱਛੇ ਹੀ ਸਾਰੀ ਲੜਾਈ ਲੜੇ। ਔਰ ਅੱਜ ਇੱਥੇ ਤੱਕ ਪਹੁੰਚ ਗਏ। ਅੱਜ ਤੁਹਾਡੀ ਲੜਾਈ ਵੀ ਅੱਜ ਇਨਸਾਨੀਅਤ ਪਿੱਛੇ ਹੈ। ਸੋ ਮੈਂ ਸਾਰਿਆਂ ਨੂੰ ਇੱਕੋ ਇੱਕ ਬੇਨਤੀ ਕਰਾਂਗਾ, ਸਾਰੇ ਇਕੱਠੇ ਹੋ ਕੇ ਅੱਜ ਜੇ ਇਸ ਗੱਲ ਦਾ ਤੁਸੀਂ ਜਵਾਬ ਦਿੰਦੇ ਹੋ, ਇਹਨਾਂ ਦੇ ਮਕਾਨ ਤਿਆਰ ਕਰਕੇ ਦਿੰਦੇ ਹੋ, ਔਰ ਮੈਂ ਸਮਝਦਾ ਵੀ ਇਹ ਕਬਜ਼ਾ ਵੀ ਨਹੀਂ ਛੱਡਣਾ ਚਾਹੀਦਾ। ਮੈਂ ਸਰਦਾਰ ਬੂਟਾ ਸਿੰਘ ਹੋਰਾਂ ਦੇ ਪਰਿਵਾਰ ਨੂੰ ਮਿਲਿਆ, ਮੈਂ ਕਿਹਾ ਵੀ ਤੁਸੀਂ ਕਦੋਂ ਦੇ ਬੈਠੇ ਹੋ? ਉਹਨਾਂ ਨੇ ਦੱਸਿਆ ਵੀ ਸੰਨ 47 ਤੋਂ ਲੈ ਕੇ ਜਦੋਂ ਅਸੀਂ ਇਸ ਪਿੰਡ 'ਚ ਆਏ, ਇੱਥੇ ਜੰਗਲ ਖੜੇ ਸੀ। ਪਿੰਡ ਵਾਲਿਆਂ ਨੇ ਕਿਹਾ ਵੀ ਜਾ ਕੇ ਤੁਸੀਂ ਆਪਣੀ ਰੋਜ਼ੀ ਰੋਟੀ ਕਮਾਓ, ਤੇ ਉਹਨਾਂ ਖੇਤਾਂ 'ਚ ਤੁਸੀਂ ਜਾ ਕੇ ਛੋਟੇ ਨਿੱਕੇ ਨਿੱਕੇ ਕਿਤੇ ਹੁੰਦੇ ਸੀ, ਜਿਵੇਂ ਜਾ ਕੇ ਲੋਕਾਂ ਨੇ, ਬਹੁਤ ਬਜ਼ੁਰਗਾਂ ਨੇ ਸਾਡਿਆਂ ਨੇ ਇੰਨੀ ਜੰਗਲਾਤ ਤੋੜਿਆ, ਵੱਡੇ ਵੱਡੇ ਦਰਖਤ ਪੁੱਟੇ, ਟੋਏ ਪੂਰੇ, ਤੇ ਅੱਜ ਉਹਨਾਂ ਨਾਲ ਇਹ ਹਾਲਤ ਹੋ ਰਹੀ ਹੈ। ਔਰ ਮੈਂ ਦੱਸਣਾ ਚਾਹਾਂਗਾ, ਬਾਬਾ ਬੰਦਾ ਸਿੰਘ ਬਹਾਦਰ ਨੇ ਵੀ ਕਿਸਾਨਾਂ ਨੂੰ ਖੇਤੀ ਦੇ ਖੇਤਾਂ ਦੇ ਮਾਲਕ ਬਣਾਇਆ ਸੀ, ਜ਼ਮੀਨਾਂ ਦੇ ਮਾਲਕ ਬਣਾਇਆ ਸੀ। ਸੋ ਸਰਕਾਰ ਨੂੰ ਮੈਂ ਅੱਜ ਵੀ ਕਹਿਣਾ ਚਾਹੁੰਦਾ, ਨਾਇਬ ਸਿੰਘ ਸੈਣੀ ਚੀਫ ਮਿਨਿਸਟਰ ਨੂੰ, ਕਿ ਚਾਹੇ ਉਹ ਸਰਪੰਚ ਨੇ ਕੀਤੀ, ਕੋਈ DDPO ਦੀ ਕਹਿੰਦਾ, ਕੋਈ ਕਿਸੇ ਦੀ ਕਹਿੰਦਾ, CM ਸਾਹਿਬ ਪ੍ਰਦੇਸ਼ ਦੀ ਸਾਰੀ ਜ਼ਿੰਮੇਵਾਰੀ ਤੇਰੀ ਹੁੰਦੀ ਹੈ। ਪਿੰਡ 'ਚ ਕੋਈ ਪੱਤਾ ਹੱਲੇ, ਕਿਤੇ ਕੋਈ ਵੀ ਕੁਛ ਹੁੰਦਾ ਹੈ, ਤੇ ਤੁਸੀਂ ਭੱਜ ਕੇ ਫੜਦੇ ਹੋ ਵੀ ਹਾਂ ਜੀ ਉੱਥੇ ਗੁਨਾਹ ਹੋ ਰਿਹਾ ਹੈ। ਪਰ ਜਿਹੜਾ ਗੁਨਾਹ ਤੁਸੀਂ ਕਰ ਰਹੇ ਹੋ ਉਹ ਸੰਗਤਾਂ ਨੇ ਫੜ ਲਿਆ। ਜੇ ਇਹੀ ਗੁਨਾਹ ਕਿਸੇ ਸਿੱਖ ਤੋਂ, ਸਰਦਾਰ ਤੋਂ ਹੋਇਆ ਹੁੰਦਾ, ਅੱਜ ਨੂੰ ਤੁਸੀਂ ਅੱਤਵਾਦੀ ਵੱਖਵਾਦੀ ਕਹਿ ਕੇ ਹੋਰ ਪਤਾ ਨਹੀਂ ਕਿਹੜੇ ਕਿਹੜੇ ਤੁਸੀਂ ਖਾਲਿਸਤਾਨੀਓ ਲਾ ਕੇ ਉਹਦੇ ਤੇ ਕੇਸ ਪਾਏ ਹੁੰਦੇ ਔਰ ਉਹਨੂੰ ਅੰਦਰ ਲਿਆ ਹੁੰਦਾ। ਜੇ ਤੁਹਾਡੇ ਕੋਲ ਇਨਸਾਫ ਹੈ ਤੇ ਅੱਜ ਸਰਪੰਚ ਨੂੰ ਵੀ ਧੱਕੇਸ਼ਾਹੀ ਦੇ ਅੰਦਰ ਇੱਕ ਵਾਰੀ FIR ਕਰਕੇ ਉਹਨੂੰ ਅੰਦਰ ਕਰਿਆ ਜਾਏ, ਉਦੋਂ ਬਾਅਦ ਕਾਨੂੰਨੀ ਕਾਰਵਾਈ ਉਹਦੇ 'ਤੇ ਹੋਣੀ ਚਾਹੀਦੀ ਹੈ। ਸੋ ਮੈਂ ਦੁਬਾਰੇ ਫੇਰ ਆਪਣੀ ਸੋਚ ਅਨੁਸਾਰ ਸਾਰੇ ਵੀਰਾਂ ਨੂੰ ਕਹਾਂਗਾ, ਕਈਆਂ ਨੇ ਇੱਥੇ ਗੱਲ ਵੀ ਕੀਤੀ, ਕਈ ਵਾਰੀ ਜਦੋਂ
ਕੋਈ ਇਹੋ ਜਿਹਾ ਜ਼ੁਲਮ ਹੁੰਦਾ ਹੈ, ਸਰਕਾਰਾਂ ਸਿੱਟ ਬਣਾ ਦਿੰਦੀਆਂ ਜੀ ਅਸੀਂ ਬੰਦੇ ਨੂੰ ਫੜਾਂਗੇ। ਕਈ ਵਾਰੀ ਕਮਿਸ਼ਨ ਬਿਠਾ ਦਿੰਦੇ ਆ ਜੀ, ਫਲਾਣਾ ਕਮਿਸ਼ਨ ਬਣਾ ਦਿਓ, ਕਮਿਸ਼ਨ ਫੜੇਗਾ। ਤੇ ਕਈ ਵਾਰੀ ਹੁੰਦਾ ਵੀ ਆਪਾਂ ਕਮੇਟੀਆਂ ਪਿੰਡਾਂ 'ਚ ਬਣਾ ਕੇ ਕਮੇਟੀ ਫੈਸਲਾ ਕਰੇਗੀ। ਇਹ ਬਿਲਕੁਲ ਇੱਥੇ 2-3 ਵੀਰਾਂ ਨੇ ਸੱਚੀ ਗੱਲ ਕਹੀ ਹੈ, ਨਾ ਕਮੇਟੀਆਂ ਦਾ ਕੋਈ ਫੈਸਲਾ ਹੁੰਦਾ, ਨਾ ਕਿਸੇ ਸੀਟ ਦਾ, ਨਾ ਕਿਸੇ ਕਮਿਸ਼ਨ ਦਾ ਕਦੇ ਕੋਈ ਫੈਸਲਾ ਨਹੀਂ ਹੋਇਆ। ਫੈਸਲਾ ਤੁਹਾਨੂੰ ਆਪਣੇ ਹੱਥਾਂ ਨਾਲ ਆਪ ਕਰਨਾ ਪਵੇਗਾ। ਸਭ ਤੋਂ ਵੱਡੀ ਪਹਿਲ ਇਹਨਾਂ ਨੂੰ ਪਰਿਵਾਰਾਂ ਨੂੰ ਘਰ ਬਣਾ ਕੇ ਦੇਣੇ, ਬੱਚਿਆਂ ਦੇ ਸਕੂਲ ਬੈਗ ਵੀ ਲੈ ਗਏ, ਔਰ ਉਹਨਾਂ ਦੇ ਜਿਹੜੇ ਘਰ 'ਚ ਬਜ਼ੁਰਗਾਂ ਦੇ, ਬੇਟੀਆਂ ਦੇ, ਮੇਰੀਆਂ ਧੀਆਂ ਭੈਣਾਂ ਦੇ ਪਹਿਨਣ ਦੇ ਕੱਪੜੇ ਸੀ ਉਹ ਵੀ ਲੈ ਗਏ। ਪਾਟੇ ਪੁਰਾਣੇ ਕੱਪੜੇ ਪਏ, ਜਾਂ ਫਿਰ ਕਿਸੇ ਰਿਸ਼ਤੇਦਾਰ ਮੁੰਡੇ ਕੁੜੀਆਂ ਨੇ ਆ ਕੇ ਫਟਾਫਟ ਉਹਨਾਂ ਨੂੰ ਕੱਪੜੇ ਦਿੱਤੇ। ਇਸ ਤੋਂ ਵੱਡਾ ਜ਼ੁਲਮ ਨਹੀਂ ਹੋ ਸਕਦਾ ਜੋ ਅਸੀਂ ਸਾਰਾ ਕੁਝ ਇੱਥੇ ਆ ਕੇ ਸੁਣਿਆ ਔਰ ਦੇਖਿਆ ਹੈ। ਮੈਂ ਇੱਕ ਬੇਨਤੀ ਕਰਾਂਗਾ, ਸਾਡੀ ਕਿਸੇ ਨਾਲ ਕੋਈ ਲੜਾਈ ਨਹੀਂ, ਪਰ ਜ਼ਬਰ ਨਹੀਂ ਹੋਣ ਦੇਵਾਂਗੇ। ਮੈਂ ਅੱਜ ਫਿਰ ਸਰਕਾਰ ਨੂੰ ਕਹਿਣਾ ਚਾਹੁੰਦਾ, ਉਦੋਂ ਵੀ ਕਿਹਾ ਸੀ, ਸਾਡੇ ਸਬਰ ਦੀ ਪਰਖ ਨਾ ਕਰੋ। ਜੇ ਤੁਸੀਂ ਜ਼ੁਲਮ ਕਰੋਗੇ ਤੇ ਫਿਰ ਧੱਕਾ ਅਸੀਂ ਵੀ ਨਹੀਂ ਚੱਲਾਂਗੇ। ਮੈਂ ਸਾਰਿਆਂ ਅੱਗੇ ਸਨਿਮਰ ਬੇਨਤੀ ਕਰਦਾ, ਕਾਇਦੇ 'ਚ ਰਹਿ ਕੇ ਆਪਾਂ ਨੂੰ ਇਸ ਜ਼ੁਲਮ ਦਾ ਮੁਕਾਬਲਾ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬੇਨਤੀ ਹੈ ਜੀ, ਮਰਿਆਦਾ ਸਭ ਤੋਂ ਪਹਿਲਾਂ ਜ਼ਰੂਰੀ ਹੁੰਦੀ ਹੈ। ਆ ਜਿਹੜੇ ਸਾਡੇ ਵੀਰ ਬਾਹਰ ਖਲੋਤੇ ਨੇ, ਇਹਨਾਂ ਨੂੰ ਬੇਨਤੀ ਹੈ ਪੰਡਾਲ ਜਾ ਕੇ ਬਵੋ। ਜਿਹੜੇ ਵੀ ਬੁਲਾਰੇ ਬੋਲਦੇ ਨੇ, ਬਹੁਤ ਸੂਝਵਾਨ ਬੁਲਾਰੇ ਨੇ, ਉਹ ਤੁਹਾਨੂੰ ਆਪਣੇ ਵਿਚਾਰ ਦਿੰਦੇ ਨੇ। ਉਹ 5-4 ਬੰਦੇ ਜਿਹੜੇ ਗੱਲ ਕਰਨ ਗਏ ਨੇ, ਉਹ ਆ ਕੇ ਤੁਹਾਡੇ ਵਿੱਚ ਹੀ ਰੱਖ ਦੇਣੀ ਹੈ। ਆਪ ਜੀ ਸਾਰੇ ਪੰਡਾਲ ਦੇ ਵਿੱਚ ਸੱਜੋ, ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ। ਨਰਿੰਦਰ ਸਿੰਘ ਜੀ ਗਰਾਇਆ 2 ਮਿੰਟ ਲਈ ਉਹ ਆਪਣੇ ਵਿਚਾਰ ਦੇਣਗੇ। ਉਸ ਤੋਂ ਬਾਅਦ ਅਮੀਰ ਸਿੰਘ ਜੀ ਜਥੇਦਾਰ ਘਰੋਂਡਾ ਤੋਂ, ਉਹਨਾਂ ਨੂੰ ਬੇਨਤੀ ਉਹ ਸਟੇਜ ਦੇ ਨੇੜੇ ਆ ਜਾਣ। ਤੇ ਸਾਰੇ ਬੁਲਾਰਿਆਂ ਨੂੰ ਬੇਨਤੀ ਹੈ, ਸਿਰਫ 2-2 ਮਿੰਟ ਇਸ ਮੁੱਦੇ ਤੇ ਗੱਲ ਰੱਖੀਏ। ਆਪਾਂ ਲੰਮਾ ਟਾਈਮ ਲੈ ਜਾਂਦੇ ਆ, 1 ਵਜੇ ਪੂਰੀ ਸਟੇਜ ਦੀ ਸਮਾਪਤੀ ਕਰਨੀ, ਹਾਲੇ ਬੁਲਾਰੇ ਬਹੁਤ ਜ਼ਿਆਦਾ ਨੇ। ਤੇ ਜਿੰਨੇ ਸਾਡੇ ਵੀਰ ਬਾਹਰ ਖੜੋਤੇ ਨੇ, ਉਹਨਾਂ ਨੂੰ ਬੇਨਤੀ ਅੰਦਰ ਆ ਕੇ ਬਵੋ। ਗੁਰੂ ਰੂਪ ਸਾਰੀ ਸੰਗਤ ਬੈਠੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਆਪੋ ਆਪਣੇ ਸੁਝਾਅ ਦਿੱਤੇ ਨੇ, ਹਰ ਬੰਦੇ ਦਾ ਆਪਣਾ ਆਪਣਾ ਵੱਖਰਾ ਵੇਖਣ ਦਾ ਨਜ਼ਰੀਆ ਹੈ। ਇੱਥੇ ਬੈਠੇ ਆ ਇਸ ਟਾਈਮ, ਤੁਹਾਡੇ ਕੋਲ ਸਾਰਿਆਂ ਕੋ ਆਪੋ ਆਪਣੀ ਪਾਵਰ ਹੈ। ਕੋਈ ਕਿਸੇ ਨਾਲ ਜੁੜਿਆ, ਕੋਈ ਕਿਸੇ ਨਾਲ ਜੁੜਿਆ। ਸਭ ਤੋਂ ਪਹਿਲਾਂ ਇਹਨਾਂ ਗਰੀਬਾਂ ਦਾ ਲਾਈਟ ਦਾ ਕੰਮ ਕਰੀਏ, ਜਿਹੜਾ ਅੱਜ ਹੁਣ ਕਰਨ ਵਾਲਾ ਹੈ। ਠੀਕ ਹੈ, ਐਸਡੀਓ ਨੂੰ, ਐਸਡੀਐਮ ਨੂੰ ਮਾਰੋ ਫੋਨ, ਉਹਨੂੰ ਆ ਵੀ ਟਰਾਂਸਫਾਰਮ ਧਰ ਕੇ ਜਾਓ ਤੇ ਜੰਪਰ ਲੱਗਣ ਵਾਲੇ ਨੇ। ਜਿਹੜੀ ਅੱਜ ਮੁੱਕਦੀ ਗੱਲ ਏ, ਜਿਹੜੀ ਆਪਾਂ ਸਾਰੇ ਕਰੀ ਜਾਂਦੇ ਆ। ਦੂਜੀ ਗੱਲ, ਪੰਥ ਸਾਡੀ ਕਮੇਟੀਆਂ ਦੇ ਬੰਦੇ ਭਰਾ ਸਾਡੇ ਕੂਕਦੇ ਨੇ, ਮੈਂ ਨਾਂ ਨਹੀਂ ਕਿਸੇ ਦਾ ਲੈਣਾ ਚਾਹੁੰਦਾ। ਪੰਥ ਦਾ ਤੇ ਕਮੇਟੀ ਦਾ ਮੇਲ ਨਹੀਂ ਹੋ ਸਕਦਾ ਕਦੀ ਵੀ। ਪੰਥ ਨਿਰਪੱਖ ਚੱਲਦਾ, ਪੰਥ ਬੇਧੜਕ ਚੱਲਦਾ ਹੈ। ਉਹ ਮੂੰਹ ਦੇ ਉੱਤੇ ਆਖਣਾ, ਉਹਨਾਂ ਦਾ ਆਖਣਾ ਹੱਕ ਬਣਦਾ। ਜਿੱਥੇ ਗਲਤੀ ਹੋਵੇ, ਭਾਵੇਂ ਕਮੇਟੀ ਕਿਹੜੀ ਵੀ ਹੈ, ਚਾਹੇ ਪੰਜਾਬ ਵਾਲੀ ਹੈ, ਚਾਹੇ ਹਰਿਆਣੇ ਵਾਲੀ ਹੈ। ਬਾਬਾ ਗੁਰਮੀਤ ਸਿੰਘ ਨੂੰ ਤਾਂ ਜਿਵੇਂ ਆਖੀਏ ਉਵੇਂ ਲਿਫ ਜਾਂਦੇ ਨੇ, ਮੁੜ ਜਾਂਦੇ ਨੇ। ਜਿਵੇਂ ਉਹਨਾਂ ਨੇ ਉਹਦੇ ਉੱਤੇ ਕੱਲੇ ਦੇ ਆਪਾਂ ਆਨੇ ਆ ਵੀ ਉਹ ਬਾਬਾ ਜੀ ਨੇ ਪਾ ਦੇਣਾ। ਬਾਬੇ ਗੁਰਮੀਤ ਸਿੰਘ ਵਰਗੇ ਦੇਣ ਨਹੀਂ ਕੋਈ ਵੀ। ਸਾਰਿਆਂ ਨੂੰ, ਆਪਾਂ ਨੂੰ, ਮੈਨੂੰ ਤੇ ਖਾਸ ਕਰਕੇ ਪਤਾ ਹੈ, ਨੌਜਵਾਨਾਂ ਨੇ ਆਪਣੀਆਂ ਕਿਸਾਨੀ ਅੰਦੋਲਨ ਵੇਲੇ ਘਰ ਦੀਆਂ ਵਾਲੀਆਂ ਟੂਮਾਂ ਵੇਚ ਕੇ ਜ਼ਮਾਨਤਾਂ ਕਰਾਈਆਂ ਨੇ ਕਿ ਇੱਥੇ ਉੱਥੇ ਲਾਣੇ, ਉੱਥੇ ਵੱਡੇ ਸਟੇਜ ਉੱਤੇ ਹਲਾ ਲਾਲਾ ਕਰਦੇ ਸਾਂ। ਕੰਮ ਸਾਰੇ ਹੋ ਜਾਂਦੇ ਨੇ, ਕਰਨ ਵਾਲੇ ਨੇ ਯੋਧੇ ਮਰੇ ਕੋ ਨਹੀਂ। ਪਹਿਲਾਂ ਹੁਣ ਮੈਂ ਬਾਬਾ ਜੀ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਬਾਬਾ ਗੁਰਮੀਤ ਸਿੰਘ ਜੀ ਕਮੇਟੀਆਂ ਨੂੰ ਪੁੱਛ ਲੈਣ, ਬਈ ਭਾਈ ਤੁਸੀਂ ਦੱਸੋ ਵੀ ਕੀ ਕਰਨਾ ਚਾਹੁੰਦੇ ਹੋ। ਠੀਕ ਹੈ, ਕੱਲ ਨੂੰ ਇਹ ਨਾ ਹੋਵੇ ਬਾਬਾ ਗੁਰਮੀਤ ਸਿੰਘ ਕਰਨ ਲੱਗੇ ਜਾਂ ਆਹੀ ਬਾਬਾ ਜੀ ਦੇ ਮਗਰ ਲੱਗੀਏ ਤੇ ਦੂਜਾ ਆਖੇ ਵੀ ਕ੍ਰੈਡਿਟ ਸਾਨੂੰ ਦੇ ਦਿਓ। ਜਿਹੜੇ ਆਂਦੇ ਨੇ ਵੀ ਸਾਡੀ ਸਰਕਾਰ ਨਾਲ ਗੱਲਬਾਤ ਤੇ ਸਾਡੀ ਰੋਟੀ ਸਾਂਝੀ ਏ, ਉਹ ਹੁਣ ਇਹ ਅੱਜ ਦੀ ਦਿਹਾੜੀ ਉਹਨਾਂ ਨੂੰ ਫੋਨ ਕਰਕੇ ਪੁੱਛ ਲਓ ਵੀ ਭਰਾਵੋ ਵੀ ਤੁਹਾਨੂੰ 2 ਦਿਨ ਦਾ ਟਾਈਮ ਦਿੱਤਾ, ਵੀ ਜੇ ਤਾਂ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤੇ ਫਿਰ ਤੇ ਠੀਕ ਹੈ, ਨਹੀਂ ਤੇ ਫਿਰ ਇੱਥੇ ਦੇ ਸ਼ਹੀਦੀ ਪੈਰੇ ਲੱਗਣਗੇ, ਫਿਰ ਜਕਾਰੇ ਛੱਡਾਂਗੇ। ਬੋਲੇ ਸੋ ਨਿਹਾਲ। ਤੇ ਮੈਂ ਦੁਬਾਰਾ ਬੇਨਤੀ ਕਰਦਿਆਂ ਮੇਰੇ ਭਰਾਵਾਂ ਨੂੰ, ਕਮੇਟੀ ਵਾਲਿਆਂ ਨੂੰ, ਵੀ ਪੰਥ ਕੂਕਦੇ ਹੋ, ਪੰਥ ਦਾ ਤੇ ਕਮੇਟੀ ਦਾ ਮੇਲ ਨਹੀਂ ਹੋ ਸਕਦਾ। ਠੀਕ ਹੈ ਨਾ,
ਇਹ ਮੈਂ ਇਹ ਗੱਲ ਸਾਡੇ ਮੂੰਹ 'ਚ ਧੱਕੇ ਨਾ ਪਾਇਆ ਕਰੋ। ਹਾਂ ਇਹ ਇੰਨਾ ਹੈ ਵੀ ਪੰਥ ਤੁਹਾਡੇ ਮਗਰ ਤੁਰ ਪਏਗਾ ਜਿੱਦਾਂ ਨਿਰਪੱਖ ਹੋ ਜਾਓਗੇ। ਤੇ ਜਿਹੜੀ ਸੰਤਾਂ ਮਹਾਂਪੁਰਸ਼ਾਂ ਨੇ ਕਈ ਗੱਲਾਂ ਸਿਖਾਈਆਂ ਨੇ, ਪਰ ਉਹਨਾਂ ਨੂੰ ਜਿਵੇਂ ਆਖੀਏ ਐਵੇਂ ਕਰ ਰਹੇ। ਲੋਕੀ ਆਂਦੇ ਨੇ ਇਹ ਚਿੱਟੀਆਂ ਸਿਉਂਖਾਂ ਲੱਗੀਆਂ ਨੇ, ਚਿੱਟੀਆਂ ਸਿਉਂਖਾਂ ਨੂੰ ਇਹਨਾਂ ਨੂੰ ਕਾਰ ਸੇਵਾ ਵਾਲਿਆਂ ਨੂੰ ਜਾਂ ਹੋਰ ਦੂਜਿਆਂ ਨੂੰ ਅਸੀਂ ਨਿੰਦਨੇ ਆ, ਪਰ ਇਹਨਾਂ ਨੇ ਪੁਲ ਵੀ ਤੇ ਉੱਥੇ ਬੰਨੇ ਨੇ ਜਿੱਥੇ ਕੋਈ ਵੀ ਨਹੀਂ ਸੀ ਜਾਂਦਾ ਹੁੰਦਾ। ਤੇ ਬਾਬੇ ਗੁਰਮੀਤ ਸਿੰਘ ਦੇ ਉੱਤੇ ਆਪਾਂ ਇਕੱਲੇ ਨੂੰ ਉਹਨਾਂ ਤੇ ਬੋਝ ਪਾਣਾ, ਉਹਨਾਂ ਦੇ ਉੱਤੇ ਸਾਰੀ ਫਿਰ ਸੰਗਤ ਮਗਰ ਖਲੋਵੇਗੀ। ਪਹਿਲਾਂ ਮੇਰੀ ਇਹੀ ਹੱਥ ਜੋੜ ਕੇ ਬੇਨਤੀ ਹੈ, ਅੱਜ ਦੀ ਘੜੀ ਹੁਣ ਤੁਸੀਂ ਸਾਰੇ ਬੈਠੇ ਹੋ, ਜੇ ਤੁਹਾਡੇ 'ਚ ਸਾਰਿਆਂ 'ਚ ਪਾਵਰ ਹੈ ਤੇ ਉਹ ਅੱਜ ਹੁਣ ਇੱਕ ਨਿੱਘਾ ਜਿਹਾ ਕੰਮ ਕਰੀਏ। ਪਹਿਲਾਂ ਜਦੋਂ ਟਰਾਂਸਫਾਰਮ ਧਰਿਆ ਗਿਆ ਸਾਰੇ ਉਹਨਾਂ ਦੇ ਕੰਮ ਸਿੱਧੇ ਹੋ ਜਾਣਗੇ, ਡੰਗਰਾਂ ਨੂੰ ਪਾਣੀ ਵੀ ਮਿਲ ਜਾਏਗਾ, ਉਹਨਾਂ ਨੂੰ ਮਿਲ ਜਾਏਗਾ, ਉਹ ਆਪਣਾ ਕੱਦੂ ਕਰਨ ਵਾਲੇ ਵੀ ਬਣਨਗੇ। ਠੀਕ ਹੈ, ਬਾਕੀ ਜਿਹੜੀ ਤੁਸੀਂ ਆਪਣੀ ਪ੍ਰਤੀਕਿਰਿਆ ਉਹ ਤੁਸੀਂ ਚਲਾਣੀ ਹੈ, ਆਪਣੀ ਚਲਾਈ ਜਾਓ। ਉਹ ਸਾਨੂੰ ਉਹਦੇ 'ਚ ਕੋਈ ਨਹੀਂ, ਸਾਨੂੰ ਜਿੱਥੇ ਕਹੋਗੇ ਮੈਂ ਤੇ ਇਹ ਅੱਧੇ ਇਸ਼ਾਰੇ ਦੇ ਵਿੱਚ ਸਾਰੀ ਟਰਾਂਸਪੋਰਟ ਬੰਦ ਕਰ ਸਕਣਾ। ਉਹਨਾਂ ਦੇ ਨਾਸੀ ਧੂੰਆਂ 2 ਦਿਨ ਕੀਤਾ ਸੀ ਨਾ ਬੰਦ, ਲੱਗ ਗਿਆ ਨਾ ਪੰਪਾਂ ਦੇ ਉੱਤੇ ਲੈਣਾ। ਪਰ ਇਹ ਵੇ ਵੀ ਪਾਵਰ ਜਿਹੜੀ ਹੈ ਉਹ ਕਿਸੇ ਸਮੇਂ ਸਿਰ ਵਿਖਾਈ ਦੀ ਹੁੰਦੀ ਹੈ, ਐਵੇਂ ਨਹੀਂ ਵੀ ਬੇਜਾਜੀ ਵਿਖਾਈ ਦੀ। ਬਾਕੀ ਮੇਰਾ ਵੀਰ ਖਲੋਤਾ ਬੜਾ ਸਿਆਣਾ, ਸਿਆਣੇ ਪਿੱਛੇ ਬੈਠੇ ਨੇ। ਮੇਰਾ ਥੋੜਾ ਜਿਹਾ ਸੁਭਾਅ ਗਰਮ ਹੈ, ਮੈਂ ਘੱਟ ਹੀ ਟਾਈਮ ਲੈਣਾ ਹੁੰਦਾ, ਮੈਂ ਘੱਟ ਹੀ ਬੋਲਣਾ ਵਾ। ਮੇਰੇ ਕੋਲ ਸੱਚ ਬੋਲਿਆ ਜਾਂਦਾ, ਮੈਂ ਸੱਚ ਕਰਕੇ ਮੈਨੂੰ ਲੋਕੀ ਆਪਣੀ ਕਾਰ 'ਚ ਨਹੀਂ ਪਾਉਂਦੇ, ਨਾ ਹੀ ਮੇਰੇ ਨਾਲ ਯਾਰੀ ਰੱਖਦੇ ਨੇ। ਮੈਂ ਭੈੜਾ ਵਾਂ ਹੈ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੰਦਰ ਖਾਤੇ ਮੇਰੀ ਸਾਰਿਆਂ ਨਾਲ ਹੀ ਏ। ਅਮੀਰ ਸਿੰਘ ਜੀ ਜਥੇਦਾਰ ਉਹ ਸਟੇਜ ਤੇ ਹੁਣ, ਉਸ ਤੋਂ ਬਾਅਦ ਹਰਭਜਨ ਸਿੰਘ ਜੀ ਸਮਾਣਾ। ਸਾਰਿਆਂ ਦੇ ਨਾਮ ਨੇ ਜੀ, ਸਾਰੇ ਬੋਲਣਗੇ। ਇਹੀ ਬੋਲਣਾ, ਇਹਨਾਂ ਬੋਲਣਾ, ਠੀਕ ਹੈ। ਕੈਂਪੁਰ ਸਾਹਿਬ ਨੇ ਬੋਲਣਾ ਜੀ, ਬੇਨਤੀ ਉਧਰੋਂ ਆਈ ਹੈ, ਉਹ ਤੋਂ ਬਾਅਦ ਤਿਆਰ ਰਹਿਣ। ਉਸ ਤੋਂ ਬਾਅਦ ਕੁਲਦੀਪ ਸਿੰਘ ਜੀ ਰਖਸਾਣਾ ਸਤਕਾਰ ਕਮੇਟੀ ਜਥੇਦਾਰ ਉਹ ਸਟੇਜ ਦੇ ਨੇੜੇ ਆ ਜਾਣ, 2 ਮਿੰਟ ਲਿਓ ਵੀ ਆਪਣੇ ਵਿਚਾਰ ਦੇਣ। ਇਸ ਜਗ੍ਹਾ ਤੇ ਜੁੜ ਬੈਠੀ ਸਮੁੱਚੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਇੱਥੇ ਜੁੜ ਬੈਠੇ ਸਾਰੀਆਂ ਬਰਾਦਰੀਆਂ, ਤੁਹਾਨੂੰ ਸੱਦ ਲਓ ਰਾਂ। ਕਿਸਾਨ ਮਜ਼ਦੂਰ ਭਾਈਚਾਰੇ ਤੋਂ ਸਾਡੇ ਵੀਰ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬੇਨਤੀ ਹੈ ਆ ਕੇ ਪੰਡਾਲ 'ਚ ਸੱਜਣ ਦੀ ਕਿਰਪਾਲਤਾ ਕਰਨ ਤੇ ਜਥੇਦਾਰ ਜੀ ਆਪਣੇ ਬਿਆਨ ਰੱਖਣ। ਸਾਧ ਸੰਗਤ ਜੀ, ਬੇਨਤੀ ਹੈ ਕਿ ਅਸੀਂ ਬੜੇ ਚਿਰ ਤੋਂ ਵਿਚਾਰ ਸੁਣ ਰਹੇ ਹਾਂ ਸਭ ਦੇ। ਸਾਡੀ ਤੇ ਇੱਕ ਹੀ ਬੇਨਤੀ ਹੈ ਕਿ ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਫਰਮਾਨ ਦਿੱਤਾ ਹੈ, ਉਹਨਾਂ ਕਿਹਾ ਕਿ ਕੋਈ ਨਾ ਕਿਸ ਕੋ ਰਾਜ ਦੇ ਹੈ, ਕੋਈ ਨਾ ਕਿਸ ਕੋ ਰਾਜ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ। ਸੋ ਇੱਥੇ ਕਿਸੇ ਕਮੇਟੀ, ਕਿਸੇ ਤੁਹਾਡੀਆਂ ਸਰਪੰਚਾਂ ਨੇ ਗੱਲ ਨਹੀਂ ਜੇ ਸੁਣਨੀ, ਜੋ ਵੀ ਕਰਨਾ ਹੈ ਆਪਣੀ ਤਾਕਤ ਨਾਲ ਕਰਨਾ ਹੈ। ਸੋ ਮੈਂ ਇੱਕ ਬੇਨਤੀ ਕਰਾਂ ਕਿ ਅੱਜ ਤੋਂ 3-4 ਸਾਲ ਪਹਿਲਾਂ ਇੱਥੇ ਕਈਆਂ ਸੰਗਤਾਂ ਨੂੰ ਪਤਾ ਹੋਵੇਗਾ, ਗਰਾਉਂਡੇ ਦੇ ਵਿੱਚ ਸ਼ਿਕਲੀਗਰ ਸਿੰਘ ਜਿਹੜੇ ਘੱਟ ਤੋਂ ਘੱਟ ਵੀ 30-35 ਘਰ ਸਨ, ਜਿਵੇਂ ਪਾਕਿਸਤਾਨੋਂ ਆ ਕੇ ਵਸੇ, ਇਸੇ ਤਰ੍ਹਾਂ ਉਹ ਪਾਕਿਸਤਾਨੋਂ ਆ ਕੇ ਉੱਥੇ ਵਸ ਗਏ ਗਰਾਉਂਡੇ ਦੇ ਨੇੜੇ। ਉਹ ਜਗ੍ਹਾ ਸ਼ਹਿਰ ਦੇ ਵਿੱਚ ਆ ਗਈ, ਉੱਥੇ ਹਸਪਤਾਲ ਬਣ ਗਿਆ, ਉੱਥੇ ਨਗਰਪਾਲਿਕਾ ਦੀ ਤਹਿਸੀਲ ਬਣ ਗਈ। ਉਹ ਜਗ੍ਹਾ ਮਹਿੰਗੀ ਹੋ ਗਈ ਤੇ ਕਿਸੇ ਭੂ ਮਾਫੀਆ ਦੀ ਨਜ਼ਰ ਪਈ ਵੀ ਇਹ ਜਗ੍ਹਾ ਬੜੀ ਮਹਿੰਗੀ ਹੋ ਗਈ ਹੈ, ਇਹਨਾਂ ਨੂੰ ਉਠਾ ਕੇ ਇੱਥੇ ਕਬਜ਼ਾ ਕਰਕੇ ਇਹਨੂੰ ਮਹਿੰਗਾ ਵੇਚਿਆ ਜਾਏ। ਸੋ ਸਾਧ ਸੰਗਤ ਜੀ, 13 ਪੋਹ ਵਾਲੇ ਦਿਨ, 13 ਪੋਹ ਦੀ ਰਾਤ ਨੂੰ 12 ਵਜੇ, ਕਿਸੇ ਨੂੰ ਕੋਈ ਨੋਟਿਸ ਨਹੀਂ, ਕੋਈ ਖਬਰ ਨਹੀਂ, 13 ਪੋਹ ਨੂੰ ਬਲਡੋਜ਼ਰ ਲਿਆ ਕੇ ਪ੍ਰਸ਼ਾਸਨ ਨੇ ਉਹਨਾਂ ਨੂੰ ਸੁੱਤਿਆਂ ਨੂੰ ਢਹਿ ਢੇਰੀ ਕੀਤਾ। ਕਈ ਵਿੱਚ ਲੋਕ ਦੱਬੇ ਗਏ। ਉਹ ਲੋਕ ਜਦੋਂ ਬਾਹਰ ਨਿਕਲੇ ਤੇ ਰਾਤ ਦੇ 1-1:30 ਵਜੇ ਸੜਕ ਤੇ
ਇੱਕ ਬੀਬੀ ਵਾਲ ਬੱਚਾ ਹੋਣ ਵਾਲਾ ਸੀ, ਸੜਕ ਤੇ ਬੱਚਾ ਪੈਦਾ ਹੋਇਆ ਇੰਨੀ ਠੰਡ ਵਿੱਚ। ਸੋ ਪਤਾ ਲੱਗਾ ਸਿੰਘਾਂ ਨੂੰ, ਅਸੀਂ ਉੱਥੇ ਅਪੜੇ ਤੇ ਜਾ ਕੇ ਮੋਰਚਾ ਉਸੇ ਟਾਈਮ ਲਗਾ ਦਿੱਤਾ। ਤੇ ਜਾ ਕੇ ਵੇਖ ਸਕਦੇ ਹੋ ਅੱਜ ਵੀ ਉੱਥੇ ਉਹਨਾਂ ਦੀ ਕਲੋਨੀ ਵਸਦੀ ਹੈ ਪਈ। ਕਿਸੇ ਦੀ ਹਿੰਮਤ ਨਹੀਂ ਪਈ ਕੋਈ ਕਲੋਨੀ ਵਾਲਾ ਆ ਕੇ ਮੂੰਹ ਕਰ ਜਾਏ। ਇਸੇ ਤਰ੍ਹਾਂ ਮੈਂ ਹੁਣ ਸੰਗਤ ਅੱਗੇ ਇੱਕ ਬੇਨਤੀ ਕਰਾਂ ਕਿ ਕਿਸੇ ਨੂੰ ਕੋਈ ਉਡੀਕੋ ਨਾ, ਐਸੇ ਵਕਤ ਮਿਸਤਰੀ ਸੱਦ ਕੇ ਤੇ ਕਾਰਵਾਈ ਸ਼ੁਰੂ ਕਰ ਦਿਓ। ਸ੍ਰੀ ਅਕਾਲ। ਕੋਈ ਕਿਸੇ ਨੂੰ ਉਡੀਕੋ ਨਾ, ਵੀ ਸਲਾਹ ਕਰੋ, ਫਲਾਣਾ ਕਰੋ, ਟਮਕਾਰਾਂ ਕਰੋ। ਹੁਣੇ ਮਿਸਤਰੀ ਸੱਦੋ, ਇਹ ਸੰਗਤ ਇੱਥੇ ਡਟੀ ਰਹੇ ਤੇ ਕੰਮ ਸ਼ੁਰੂ ਕਰ ਦਿਓ। ਜਿਹੜਾ ਆਵੇ ਉਹਦੇ ਸਿੰਘਾਂ ਨੂੰ ਤੇਲ ਲਾਇਆ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਸੰਗਤ ਹੁਣ ਇਹ ਕੰਮ ਕਰਦੀ ਏ ਤੇ ਮੈਂ 2 ਟਰਾਲੇ ਵੱਡੇ ਘੋੜੇ ਰੇਤੇ ਦੇ ਹੁਣੇ ਮੰਗਵਾਨਾ, ਤੁਸੀਂ ਸਲਾਹ ਕਰਕੇ ਮੈਨੂੰ ਦੱਸ ਦਿਓ ਜੇ। 2 18 ਟੈਰੀ ਟਰਾਲੇ ਪੂਰੇ ਭਰੇ ਰੇਤੇ ਦੇ ਹੁਣੇ ਮੰਗਵਾਨਾ। ਪਾਣੀ ਵਾਲੇ ਟੈਂਕਰ, ਪਾਣੀ ਦੀ ਕਮੀ ਰਹੇਗੀ, ਪਾਣੀ ਵਾਲੇ ਟੈਂਕਰ ਵੀ ਆ ਜਾਣਗੇ। ਬਾਕੀ ਜੇ ਸੰਗਤ ਜਿਵੇਂ ਕਰੇ, ਹੈ ਤੇ ਮੈਂ ਗਰੀਬ ਜਿਹਾ ਸਿੱਖ, ਪਰ ਮੈਂ ਭਰਾਵਾਂ ਦੇ ਇਹਨਾਂ ਵਰਗਿਆਂ ਦੇ ਪੈਰ ਪੂਰ ਫੜ ਕੇ ਮੈਂ ਮੰਗਵਾ ਲੈਣੇ ਨੇ। ਤੇ ਸੰਗਤ ਹੁਣ ਫੈਸਲਾ ਕਰੇ। ਤੇ ਬਾਕੀ ਸਭ ਤੋਂ ਪਹਿਲਾਂ ਜ਼ਰੂਰੀ ਹੈ ਵੀ ਲਾਈਟ ਦਾ ਕਰੀਏ। ਜਥੇਦਾਰ ਜੀ, ਪ੍ਰਧਾਨ ਜੀ, ਵੀ ਲਾਈਟ ਦਾ ਕਰੋ। ਜਿਹੜਾ ਹੁਣੀ ਮਤਲਬ ਉਹਨਾਂ ਨੂੰ ਫੋਨ ਮਾਰੋ, ਇੱਥੇ ਕੋਈ CID ਵਾਲਾ ਵੀਰ ਹੋਏਗਾ ਉਹਨੂੰ ਕਹਿ ਦਿਓ ਵੀ SDM ਨੂੰ ਉਹਨਾਂ ਨੂੰ ਵੀ ਫੋਨ ਕਰਦੇ, ਨਹੀਂ ਤੇ ਫਿਰ ਅਸੀਂ ਵੱਡਾ GT ਰੋਡ ਜਾਮ ਕਰਾਂਗੇ ਕਰਨਾਲ ਵਾਲਾ ਜਾ ਕੇ। ਫਿਰ ਜੋ ਹੋਏਗਾ ਸਾਡੇ ਨਾਲ, ਜੇ ਪੈਣਗੀਆਂ ਤਾਂ ਪੈ ਜਾਣਗੀਆਂ, ਫਿਰ ਕੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਜੀ, ਮਹਾਂਪੁਰਸ਼ ਅਤੇ ਸਾਰੇ ਹੀ ਸੂਝਵਾਨ ਸੱਜਣ ਇਸ ਗੱਲ ਤੇ ਵਿਚਾਰ ਕਰਨ ਲਈ ਗਏ ਨੇ। ਇੱਥੇ ਲਾਈਟ ਵੀ ਲੱਗੇਗੀ, ਬੋਰ ਵੀ ਚੱਲੇਗਾ, ਘਰ ਵੀ ਪੈਣਗੇ। ਪਰ ਹਰ ਚੀਜ਼, ਜੇ ਆਪਾਂ ਕਿਸਾਨ ਅੰਦੋਲਨ ਜਿੱਤਿਆ ਤੇ 13 ਮਹੀਨੇ ਬਹਿਣਾ ਪਿਆ ਸੀ ਸੜਕਾਂ ਦੇ। 750 ਕਿਸਾਨ ਵੀ ਸ਼ਹੀਦ ਕਰਾਣੇ ਪਏ ਸਨ, ਤਾਂ ਜਾ ਕੇ ਮੰਗਾਂ ਮੰਨੀਆਂ ਗਈਆਂ ਸਨ। ਤੇ ਮੈਂ ਹੋਰ ਨਾਲ ਬੇਨਤੀ ਕਰਦਿਆਂ, ਗੱਲ ਆਪਾਂ ਮੋਰਚਾ ਲਾਉਣ ਦੀ ਕਰਨੇ ਆ ਸਾਡੇ ਬਜ਼ੁਰਗ ਵਿਚਾਰੇ ਬੈਠੇ ਨੇ ਪੰਡਾਲ ਦੇ ਵਿੱਚ, ਜਿੰਨੇ ਪੰਡਾਲ 'ਚ ਨੇ ਉਦੋਂ ਜ਼ਿਆਦਾ ਬਾਹਰ ਬੈਠੇ ਨੇ। ਸਾਰੇ ਆ ਕੇ ਅੰਦਰ ਪੰਡਾਲ 'ਚ ਬਹੁਤ। CID ਦੀ ਰਿਪੋਰਟ ਵੀ ਜਿਹੜੀ ਜਾਣੀ ਹੈ, ਸੋਸ਼ਲ ਮੀਡੀਆ ਤੇ ਵੀ ਜਾਣੀ ਹੈ। ਤੁਹਾਡੇ ਸਿਰਾਂ ਦੀ ਗਿਣਤੀ ਜਾਏਗੀ, ਜੇ ਸਿਰ ਹੋਣਗੇ ਤੇ ਹੱਲ ਹੋਏਗਾ। ਕੁਲਦੀਪ ਸਿੰਘ ਜੀ ਰਕਸਾਣਾ ਸਤਕਾਰ ਕਮੇਟੀ ਤੋਂ ਸਾਡੇ ਜਥੇਦਾਰ ਜੀ, ਉਹਨਾਂ ਨੂੰ ਬੇਨਤੀ ਹੈ 2 ਮਿੰਟ ਵਾਸਤੇ ਉਹ ਵੀ ਆਪਣੇ ਵਿਚਾਰ ਦੇਣਗੇ। ਉਹਨਾਂ ਤੋਂ ਬਾਅਦ ਬਲਦੇਵ ਸਿੰਘ ਜੀ ਕੈਂਪੁਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਆਪਣੇ ਵਿਚਾਰ ਰੱਖਣਗੇ। ਤੇ ਵੀਰੋ, ਆ ਕੇ ਪੰਡਾਲ 'ਚ ਸੱਜਣ ਦੀ ਜ਼ਰੂਰ ਕਿਰਪਾਲਤਾ ਕਰੋ। ਜਿਹੜੇ ਸੇਵਾਦਾਰ ਨੇ ਉਹਨਾਂ ਨੂੰ ਸੇਵਾ ਕਰਨ ਦਿਓ, ਆਪਾਂ ਪੰਡਾਲ 'ਚ ਸੱਜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੈਕਟਰੀ ਸਾਹਿਬ ਵੱਲੋਂ ਵਾਰ-ਵਾਰ ਬੇਨਤੀ ਕੀਤੀ ਗਈ ਹੈ ਕਿ ਜਿੰਨੇ ਵੀ ਵੀਰ ਪੰਡਾਲ ਤੋਂ ਬਾਹਰ ਨੇ ਉਹ ਆਣ ਕੇ ਪੰਡਾਲ ਵਿੱਚ ਬੈਠ ਕਰਕੇ ਜੋ ਵੀ ਕੋਈ ਪਤਵੰਤਾ ਸੱਜਣ ਆਪਣੀ ਰਾਏ ਦਿੰਦਾ ਹੈ, ਉਹਦੀ ਵਿਚਾਰ, ਉਹਦੀ ਰਾਏ ਸਰਵਣ ਕਰੋ। ਤੇ ਪੰਡਾਲ ਵਿੱਚ ਬੈਠ ਕੇ ਹੀ ਜਿਹੜੇ ਮਸਲੇ ਹੁੰਦੇ ਨੇ ਉਹ ਹੱਲ ਤਾਂ ਹੀ ਹੁੰਦੇ ਨੇ। ਬਾਹਰ ਫਿਰਿਆ ਗੱਲਬਾਤ ਜਿਹੜੀ ਏ ਉਹ ਆਪਣੇ ਕੰਨਾਂ ਵਿੱਚ ਨਹੀਂ ਪੈਂਦੀ। ਸੋ ਬੜੇ ਸੂਝਵਾਨਾਂ ਨੇ ਆਪੋ ਆਪਣੀ ਰਾਏ ਦਿੱਤੀ ਏ। ਸਾਰਿਆਂ ਦੀ ਰਾਏ ਬਿਲਕੁਲ ਸਹੀ ਏ। ਜਿਹੜੀ ਕਮੇਟੀ ਬਣਨ ਵਾਸਤੇ ਜਾਂ ਵਿਚਾਰ ਕਰਨ ਵਾਸਤੇ ਸਿੰਘ ਗਏ ਨੇ, ਉਹਨਾਂ ਨੇ ਆਣ ਕੇ ਸਾਨੂੰ ਵਿਚਾਰ ਆਪਣੀ ਦੱਸਦੇ ਨਹੀਂ ਹੈ ਵੀ ਕੀ ਫੈਸਲਾ ਉਹਨਾਂ ਲਿਆ ਹੈ। ਤੇ ਇੱਥੇ ਇਕੱਠ ਕਰਨ ਦਾ, ਅੱਜ ਇਕੱਠੇ ਹੋਣ ਦਾ, ਜਿਸ ਤਰ੍ਹਾਂ 3-4 ਵੀਰਾਂ ਨੇ ਸੁਝਾਅ ਦਿੱਤੀ ਹੈ ਵੀ ਫਾਇਦਾ ਤਾਂ ਹੀ ਹੈ ਕੁਝ ਨਾ ਕੁਝ ਇੱਥੇ ਕੋਈ ਮਸਲਾ ਹੱਲ ਕਰਕੇ ਜਾਈਏ, ਅੱਜ ਕੁਝ ਸ਼ੁਰੂਆਤ ਕਰਕੇ ਜਾਈਏ। ਸਾਡੇ ਵਿੱਚ ਕਿਸਾਨ ਯੂਨੀਅਨ ਦੇ ਪ੍ਰਧਾਨ ਵੀ ਬੈਠੇ ਹੋਏ ਨੇ, ਕਿਸਾਨ ਯੂਨੀਅਨ ਦੇ ਵੀਰ ਵੀ ਆਏ ਹੋਏ ਨੇ। ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ, ਚਲੋ ਅਸਾਂ ਕਈਆਂ ਵੀਰਾਂ ਨੇ ਬਾਬੇ ਗੁਰਮੀਤ ਸਿੰਘ ਜੀ ਦੇ ਉੱਤੇ ਡੋਰੀ ਛੱਡ ਦਿੱਤੀ ਹੈ ਕਿ ਜਿਹੜੇ ਮਕਾਨ ਨੇ ਉਹਨਾਂ ਦੀ ਸੇਵਾ ਉਹ ਸ਼ੁਰੂ ਕਰੇ ਤੇ ਅਸੀਂ ਸਾਰੇ ਸਾਥ ਦੇਵਾਂਗੇ। ਤੇ ਜਿਹੜੀ ਇਹਨਾਂ ਦੀ ਦੂਜੇ ਮਸਲੇ ਨੇ, ਜਿਸ ਤਰ੍ਹਾਂ ਇਹਨਾਂ ਦੀ ਵੀਰਾਂ ਦੀ ਪੈਲੀ ਖਾਲੀ ਪਈ ਏ,
ਮੁੰਜੀ ਲੱਗਣ ਵਾਲੀ ਏ, ਟਰਾਂਸਫਾਰਮ ਲਾ ਕੇ ਲੈ ਗਏ ਨੇ, ਪਾਣੀ ਦੀ ਦਿੱਕਤ ਏ। ਉਹ ਸਾਰੇ ਹੀ ਜਿੰਨੇ ਕਿਸਾਨ ਵੀਰ ਆਏ ਨੇ ਉਹਨਾਂ ਅੱਗੇ ਬੇਨਤੀ ਏ ਵੀ ਤੁਹਾਡਾ ਦਬਦਬਾ ਏ, ਤੁਸੀਂ ਆਪਣੇ ਜ਼ੋਰ ਦੇ ਨਾਲ ਅੱਜ ਹੀ ਕੁਛ ਨਾ ਕੁਝ ਇੱਥੇ ਫੈਸਲਾ ਕਰਕੇ ਜਾਇਆ ਜੇ। ਸਾਰੀ ਸੰਗਤ ਤੁਹਾਡੇ ਨਾਲ ਏ, ਕਿਉਂਕਿ ਜੇ ਕਿਸਾਨ ਕੁਝ ਫੈਸਲਾ ਲੈਂਦੇ ਨੇ ਤੇ ਦੂਜੀ ਆਮ ਪਬਲਿਕ ਜਿਹੜੀ ਉਹਨਾਂ ਦੇ ਪਿੱਛੇ ਖੜੁੰਦੀ ਏ। ਕਿਸਾਨ ਯੂਨੀਅਨ ਦੇ ਜਿਹੜੇ ਵੀ ਪ੍ਰਧਾਨ ਨੇ, ਵੀਰ ਨੇ, ਉਹਨਾਂ ਨੂੰ ਵੀ ਬੇਨਤੀ ਏ ਵੀ ਆਪਣਾ ਕੋਈ ਨਾ ਕੋਈ ਫੈਸਲਾ ਤੁਸੀਂ ਵੀ ਦੇ ਕੇ ਜਾਇਆ ਜੇ। ਜਿਸ ਤਰ੍ਹਾਂ ਇਹਨਾਂ ਦੀ ਕਿਸੇ ਤਰੀਕੇ ਵੀ ਸਾਰੇ ਪਾਸਿਓਂ ਇਹਨਾਂ ਦੀ ਮਦਦ ਕਰਨੀ ਹੈ, ਭਾਵੇਂ ਪ੍ਰਸ਼ਾਸਨ ਵੱਲੋਂ ਜ਼ੋਰ ਦੇ ਕੇ ਤੇ ਭਾਵੇਂ ਆਪਣੇ ਜ਼ੋਰ ਨਾਲ। ਇਹ ਸਾਰਿਆਂ ਨੇ ਜਿੰਨੇ ਵੀ ਇੱਥੇ ਪਤਵੰਤੇ ਸੱਜਣ ਆਏ ਨੇ, ਛੋਟੇ ਤੋਂ ਲੈ ਕੇ ਵੱਡੇ ਤੀਕਰ, ਸਭ ਨੂੰ ਬੇਨਤੀ ਵੀ ਆਪਣਾ ਯੋਗਦਾਨ ਸਭ ਨੇ ਪਾਉਣਾ ਹੈ, ਇਹਨਾਂ ਨੂੰ ਵਸਾਉਣਾ ਹੈ। ਜੋ ਸਰਕਾਰ ਨੇ ਜਾਂ ਸਰਪੰਚ ਦੀ ਗੱਲ ਆ ਰਹੀ ਹੈ ਵੀ ਉਹਨਾਂ ਨੇ ਇਹਨਾਂ ਨੂੰ ਜਾੜਿਆ ਹੈ, ਸਭ ਨੇ ਆਪਾਂ ਨੇ ਇਹਨਾਂ ਨੂੰ ਵਸਾ ਕੇ ਜਾਣਾ ਹੈ ਤੇ ਸਭ ਨੇ ਯੋਗਦਾਨ ਪਾਉਣਾ ਹੈ। ਜਿਵੇਂ ਦਾ ਵੀ ਕਿਸੇ ਤੋਂ ਯੋਗਦਾਨ ਬਣਦਾ ਹੈ, ਸਭ ਨੇ ਆਪੋ ਆਪਣਾ ਯੋਗਦਾਨ ਪਾ ਕੇ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਵਿਚਾਰ ਜਥੇਦਾਰ ਜੀ ਨੇ ਦਿੱਤੇ ਨੇ ਤੇ ਮੈਂ ਸਮੁੱਚੀ ਕਿਸਾਨ ਯੂਨੀਅਨਾਂ ਵੱਲੋਂ ਇਹ ਸੰਗਤ ਨੂੰ ਵਿਸ਼ਵਾਸ ਦਿਵਾਨਾ, ਜਦੋਂ ਅੱਗੇ ਹੋ ਕੇ ਸਰਕਾਰ ਨਾਲ, ਪ੍ਰਸ਼ਾਸਨ ਨਾਲ ਕਿਤੇ ਲੜਨਾ ਪਏਗਾ, ਅਸੀਂ ਸਭ ਤੋਂ ਅੱਗੇ ਹੋ ਕੇ ਲੜਾਂਗੇ। ਪਰਚੇ ਦਰਜ ਕਰਾਣੇ ਪੈਣਗੇ ਉਹ ਕਰਾਂਗੇ, ਜੋ ਕੁਝ ਵੀ ਕਰਨਾ ਪਏਗਾ ਅੱਗੇ ਹੋ ਕੇ ਲੜਾਂਗੇ, ਉਹਨੂੰ ਸਾਨੂੰ ਪਰਵਾਹ ਨਹੀਂ। ਪਰਚੇ ਨਾ ਪਹਿਲਾਂ ਵੀ ਵਾਧੂ ਦਰਜ ਕੀਤੇ ਨੇ, ਹੋਰ ਵੀ ਕਰ ਲੈਣ, ਪਰ ਪਹਿਲੇ ਦਿਨ ਵੀ ਆਹੀ ਗੱਲ ਸੀ, ਅੱਜ ਵੀ ਇਹੀ ਏ, ਇਹ ਪਰਿਵਾਰ ਇੱਥੇ ਹੀ ਵਸੇਗਾ। ਬਲਦੇਵ ਸਿੰਘ ਜੀ ਕੈਂਪੁਰੇ ਸਾਹਿਬ, ਉਹਨਾਂ ਨੂੰ ਬੇਨਤੀ ਏ ਉਹ ਆਪਣੇ ਵਿਚਾਰ ਜਿਹੜੇ ਨੇ, ਸੁਝਾਅ ਨੇ, ਬੜੇ ਸੂਝਵਾਨ ਆਗੂ ਨੇ, ਉਹ ਵੀ ਸੰਗਤ ਨਾਲ ਸਾਂਝੇ ਕਰਨਗੇ। ਬਹੁਤ ਹੀ ਸਤਿਕਾਰਯੋਗ ਪੰਡਾਲ 'ਚ ਬੈਠੇ ਗੁਰੂ ਰੂਪ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 3-4 ਦਿਨ ਪਹਿਲਾਂ ਇਹ ਜਿਹੜੀ ਘਟਨਾ ਹੋਈ ਹੈ, ਇਹਦੇ ਬਾਰੇ ਪਤਾ ਲੱਗਿਆ, ਬਹੁਤ ਦੁੱਖ ਹੋਇਆ। ਪ੍ਰਧਾਨ ਸਾਹਿਬ ਨਾਲ ਗੱਲ ਹੋਈ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਸਿੱਖ ਕੌਮ ਦੀ ਨੁਮਾਇੰਦਾ ਜਮਾਤ ਹੈ। ਇਹ ਕਿਸੇ ਦੀ ਪਰਸਨਲ ਨਹੀਂ ਹੈਗੀ, ਇਹ ਤੁਹਾਡੀ ਸਾਰਿਆਂ ਦੀ ਨੁਮਾਇੰਦਾ ਜਮਾਤ ਹੈ ਤੇ ਮਾਨਵਤਾ ਦੀ ਸੇਵਾ ਵਾਸਤੇ ਦਾ ਕੰਮ ਹੈ। ਇਹ ਕੋਈ ਨਹੀਂ, ਇਹ ਤੇ ਹੁਣ ਸਾਨੂੰ ਲੋਕਾਂ ਨੇ ਨਾ, ਸਰਕਾਰਾਂ ਨੇ ਹਰਿਆਣੇ, ਪੰਜਾਬ, ਦਿੱਲੀਆਂ 'ਚ ਵੰਡਤਾ, ਨਹੀਂ ਤੇ ਸਿੱਖ ਕੌਮ ਇੱਕ ਹੈ। ਇਹ ਜਿਹੜੀਆਂ ਵਿੱਚ ਵਾਲੀਆਂ ਵੱਟਾਂ ਨੇ, ਇਹ ਸਰਕਾਰਾਂ ਪਾਉਂਦੀਆਂ ਨੇ। ਅਸੀਂ ਅੱਜ ਵੀ ਇੱਕ, ਪਹਿਲਾਂ ਵੀ ਇੱਕ ਸੀ। ਇਹਦੇ ਖਿਲਾਫ ਸਾਡੀ ਜਿਹੜੀ ਲੜਾਈ ਹੈ ਉਹ ਅਲੱਗ ਗੱਲ ਹੈ। ਜਿਹੜੀਆਂ ਜਥੇਬੰਦੀਆਂ ਅੱਜ ਇੱਥੇ ਪਹੁੰਚੀਆਂ ਨੇ, ਕਿਸਾਨ ਯੂਨੀਅਨ ਪਹੁੰਚੀ, ਮਜ਼ਦੂਰ ਸੰਗਠਨ ਪਹੁੰਚਿਆ, ਆ ਮੇਰੇ ਛੋਟੇ ਵੀਰ ਬੈਠੇ ਨੇ, ਕਿਸਾਨਾਂ ਦੇ ਬਹੁਤ ਅੱਗੇ ਹੋ ਕੇ ਕੰਮ ਕਰਦੇ ਆ ਕਿਸਾਨ ਯੂਨੀਅਨ 'ਚ। ਤਾਂ ਪ੍ਰਧਾਨ ਜੀ ਆਏ ਨੇ ਅੰਬਾਲੇ ਤੋਂ, ਗੋਬਿੰਦਗੜ੍ਹ ਸਾਹਿਬ, ਤਾਂ ਮੈਂ ਸਾਰਿਆਂ ਦਾ ਆਪਣੇ ਵੱਲੋਂ ਵੀ, ਤੁਹਾਡੇ ਸਾਰਿਆਂ ਵੱਲੋਂ ਧੰਨਵਾਦ ਕਰਦਾ, ਕਿਉਂਕਿ ਇਹ ਦੁੱਖ ਦੀ ਘੜੀ ਹੈ। ਸਾਨੂੰ ਕਈ ਪੁੱਛਦੇ ਆ ਜੀ ਇੱਥੇ ਕੋਈ ਕਹਿੰਦਾ ਰਾਜਨੀਤੀ, ਇੱਥੇ ਕੋਈ ਰਾਜਨੀਤੀ ਦੀ ਗੱਲ ਨਹੀਂ, ਮੇਰੇ ਹੱਥ ਜੋੜ ਕੇ ਬੇਨਤੀ ਹੈ। ਪਰ ਮਹਾਰਾਜ ਨੇ ਇਹ ਕਿਹਾ, ਕੋਈ ਵੀ ਲੜਾਈ ਹੈ, ਔਰੰਗਜ਼ੇਬ ਕੀ ਕਰਦਾ ਸੀ? ਧੱਕੇਸ਼ਾਹੀ ਕਰਦਾ ਸੀ, ਜ਼ੁਲਮ ਦੇ ਖਿਲਾਫ ਲੜਾਈ ਹੈ। ਤੇ ਮਹਾਰਾਜ ਕਹਿੰਦੇ ਵੀ ਚੂਕਾ ਰਜ਼ ਹਮਾ ਹੀਲ ਤੇ ਦਰ ਗੁਜ਼ਸਤ ਹਲਾਲ ਅਸਤ ਬੁਰਦਨ ਬਾਦ ਸ਼ਮਸ਼ੀਰ ਦਸਤ। ਜਿੱਥੇ ਸਾਰੇ ਹੀਲੇ ਵਸੀਲੇ ਫੇਲ ਹੋ ਜਾਣ, ਉੱਥੇ ਜਿਹੜਾ ਹੈ ਤਲਵਾਰ ਚੱਕਣੀ ਵੀ ਜਾਇਜ਼ ਹੈ। ਅੱਜ ਇੱਥੇ ਸ਼ੁਰੂਆਤ ਹੋਈ ਹੈ, ਸੰਗਤ ਆਈ ਹੈ, ਆਪਣੇ ਆਪਣੇ ਸੁਝਾਅ ਦਿੱਤੇ ਨੇ, ਗਰਮ ਵੀ ਦਿੱਤੇ ਨੇ, ਨਰਮ ਵੀ ਦਿੱਤੇ ਨੇ। ਲੇਕਿਨ ਖਾਲਸਾ ਪੰਥ ਜਿਹੜਾ ਹੋਏ ਇਕੱਤਰ ਮਿਲੁਕ ਮੇਰੇ ਭਾਈ, ਦੁਬਦਾ ਦੂਰ ਕਰੋ ਲਿਵਲਾਈ। ਹੁਣ ਸਿਆਣੇ ਬੰਦੇ, ਮੈਨੂੰ ਪਤਾ ਲੱਗਿਆ ਇੱਧਰ ਬੈਠੇ ਨੇ, ਵਿਚਾਰਾਂ ਕਰ ਰਹੇ ਨੇ, ਸਾਰੇ ਜੋ ਵਿਚਾਰ ਕਰਨਗੇ ਚੰਗੇ ਵਿਚਾਰ ਕਰਨਗੇ। ਤੇ ਹੁਣੇ ਸਾਨੂੰ ਪੱਤਰਕਾਰ ਪੁੱਛ ਰਹੇ ਸੀ ਜੀ ਸ਼੍ਰੋਮਣੀ ਕਮੇਟੀ ਕੀ ਕਰੇਗੀ। ਮੈਂ ਵੀ ਸ਼੍ਰੋਮਣੀ ਕਮੇਟੀ ਤਾਂ ਇਸ ਗੱਲ ਦੀ ਨਿੰਦਾ ਵੀ ਕਰਦੀ ਹੈ। ਕੱਲ ਪਰਸੋਂ ਸਾਡੀ ਮੀਟਿੰਗ ਹੋਈ ਸੀ, ਉਹਦੇ ਨਿੰਦਾ ਪ੍ਰਸਤਾਵ ਵੀ ਪਾਸ ਕਰਤਾ। ਤੇ ਜੋ ਵੀ ਇੱਥੇ ਇਲਾਕੇ ਦੀ ਸੰਗਤ ਹੈ, ਦੇਖੋ ਮੈਂ ਪਿੰਡ ਦੇ ਸਰਪੰਚ ਨੂੰ ਸਭ ਤੋਂ ਜ਼ਿਆਦਾ ਦੋਸ਼ੀ ਮੰਨਦਾ। ਕੋਈ ਵੀ ਕਾਰਵਾਈ ਹੁੰਦੀ ਹੈ
ਸਰਪੰਚ ਜਾਂਦਾ ਸਰਕਾਰ ਕੋਲ। ਅਗਲੀ ਜ਼ਿੰਮੇਵਾਰੀ ਜਿਹੜੀ ਸਰਕਾਰ ਦੀ ਹੈ, ਅਸੀਂ ਪ੍ਰਸ਼ਾਸਨ ਦੀ ਵੀ ਗਲਤੀ ਮੰਨਦੇ ਹਾਂ। ਸਰਕਾਰਾਂ ਜਿਹੜੀਆਂ ਹੈਗੀਆਂ ਉਹ ਮਾਂ-ਬਾਪ ਹੁੰਦੀਆਂ ਨੇ ਪ੍ਰਜਾ ਦੀਆਂ, ਪਰ ਇੱਥੇ ਬਣ ਗਿਆ ਰਾਜੇ ਸੀ ਮੁਕੱਦਮ ਕੁੱਤੇ। ਮਹਾਰਾਜ ਨੇ ਬਾਣੀ ਵਿੱਚ ਕਿਹਾ, ਬਾਬਰ ਨੂੰ ਜਾਬਰ ਵੀ ਕਿਹਾ, ਫਿਰ ਕਿੱਥੇ ਰਹੇ ਜੀ ਉਹਨਾਂ ਦੇ ਨਿਸ਼ਾਨ। ਗਰਬ ਸੋ ਨਾ ਦੇਖ ਦੁਨੀਆ ਕੇ ਦੀਵਾਨੇ, ਹਮੇਸ਼ਾ ਨਾ ਰਹੇਗੀ ਤੂੰ ਐਸੀ ਨਾ ਜਾਣੇ। ਆ ਹੁਣੇ ਇਲੈਕਸ਼ਨ ਹੋ ਕੇ ਹਟਿਆ, ਤੁਸੀਂ ਦੇਖਿਆ, ਮੇਰਾ ਪੈਂਦਾ ਜੀ ਅੰਬਾਲੇ ਜ਼ਿਲ੍ਹੇ 'ਚ ਸਢੌਰਾ ਮੇਰੀ ਕੌਂਸਟੀਚੁਐਂਸੀ ਪੈਂਦੀ ਹੈ। ਆ ਬੀਜੇਪੀ ਵਾਲਿਆਂ ਦੇ ਬੂਥ ਨਹੀਂ ਲੱਗਣ ਦਿੱਤੇ ਲੋਕਾਂ ਨੇ। 40,000 ਵੋਟ ਸਢੌਰੇ ਕੌਂਸਟੀਚੁਐਂਸੀ 'ਚੋਂ ਲੀਡ ਹੈ ਤੇ ਉਹ ਹੀ ਨਹੀਂ ਟੁੱਟ ਕੇ ਆਈ। ਲੋਕਾਂ ਨੇ ਆਪ ਟੈਲੀਫੋਨ ਕਰਕੇ ਕਿਹਾ ਕਿ ਜੀ ਅਸੀਂ ਐਤਕੀ ਇਹ ਬੀਜੇਪੀ ਵਾਲਿਆਂ ਨੂੰ ਵੋਟ ਨਹੀਂ ਪਾਣੀ। ਤਾਂ ਇਸ ਕਰਕੇ ਸਰਕਾਰਾਂ ਜਿਹੜੀਆਂ ਨੇ ਇਹ ਪਬਲਿਕ ਦੀ ਮਾਂ-ਬਾਪ ਹੁੰਦੀਆਂ ਨੇ। ਇਹਨਾਂ ਨੇ ਬਹੁਤ ਗਲਤ ਕੰਮ ਕੀਤਾ ਹੈ। ਅੱਜ ਤਾਂ ਕੋਈ ਕਿਸੇ ਦੇ ਮਕਾਨ 'ਚ 2 ਸਾਲ ਹੈ ਜੇ ਉਹ ਮਕਾਨ ਨਹੀਂ ਛੱਡਦਾ। ਇਹ ਤਾਂ ਵਿਚਾਰੇ ਮੈਂ ਬਜ਼ੁਰਗ ਦੇਖਿਆ 70 ਸਾਲ ਦੇ ਬਜ਼ੁਰਗ ਬੈਠੇ ਸੀ। ਅਸੀਂ ਤਾਂ ਅੱਜ ਜਿਹੜੀ ਸ਼੍ਰੋਮਣੀ ਕਮੇਟੀ ਵੱਲੋਂ ਪ੍ਰਧਾਨ ਜੀ ਨੇ ਕਮੇਟੀ ਬਣਾਈ ਸੀ ਸਾਡੀ, ਜਿਹਦੇ ਵਿੱਚ ਮਸਾਣਾ ਸਾਹਿਬ ਸੀਨੀਅਰ ਮੀਤ ਪ੍ਰਧਾਨ, ਸਰਦਾਰ ਦਾਸ ਦਾ ਨਾਂ ਹੈਗਾ ਬਲਦੇਵ ਸਿੰਘ ਕਾਇਮਪੁਰ, ਇੱਕ ਗਰੇਵਾਲ ਸਾਹਿਬ, ਇੱਕ ਸਾਡੇ ਢਿੱਲੋਂ ਸਾਹਿਬ ਹੈਗੇ ਨੇ ਲਾਡਵੇ ਤੋਂ, ਇਹ ਧਰਮ ਪ੍ਰਚਾਰ ਕਮੇਟੀ ਦੇ ਮੈਂਬਰ ਨੇ, ਸੋਥਾ ਸਾਹਿਬ ਵੀ ਆਏ ਹੋਏ ਨੇ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਨੇ ਕੈਥਲ ਤੋਂ। ਤਾਂ ਅਸੀਂ ਤਾਂ 1-1 ਲੱਖ ਰੁਪਏ ਦੀ ਜਿਹੜੀ ਇਹਨਾਂ ਨੂੰ ਪ੍ਰੀਲਿਮਿਨਰੀ ਸਹਾਇਤਾ ਇੱਕਦਮ, ਜਿਹੜੀ ਕੱਲ੍ਹ ਵੀ ਕੁਛ ਲੰਗਰ ਵਾਸਤੇ ਕਣਕ ਤੇ ਹੋਰ ਰਾਸ਼ਨ ਪਟਿਆਲਾ ਗੁਰਦੁਆਰਾ ਸਾਹਿਬ ਤੋਂ ਭੇਜਿਆ ਸੀ। ਤੇ ਇੱਥੇ ਆ ਕੇ ਸਾਨੂੰ ਪਤਾ ਲੱਗਿਆ ਵੀ ਇਹ ਇਕੱਠ ਵੀ ਹੋਇਆ। ਮੈਂ ਕਿਹਾ ਚਲੋ ਬਹੁਤ ਚੰਗੀ ਗੱਲ ਹੈ, ਸੰਗਤ ਦੇ ਦਰਸ਼ਨ ਵੀ ਹੋ ਜਾਣਗੇ। ਤਾਂ ਮੈਂ ਸਾਰਿਆਂ ਨੂੰ ਦੁਬਾਰਾ ਫਿਰ ਜੀ ਆਇਆਂ ਕਹਿੰਦਾ ਹੋਇਆ ਅਰਦਾਸ ਬੇਨਤੀ ਕਰਦੇ ਹਾਂ। ਦੇਖੋ ਹੈ ਸਭ ਕੁਝ ਮਹਾਰਾਜ ਦੇ ਹੱਥ ਹੈ। ਮਹਾਰਾਜ ਨੇ ਆਪ ਵਿੱਚ ਸਹਾਈ ਹੋ ਕੇ ਜਿਹੜੇ ਆ ਸਾਰੇ ਕੰਮ ਪੂਰੇ ਕਰਵਾ ਦੇਣੇ ਆ। ਮੈਂ ਆਪ ਇਸ ਗੱਲ ਦੇ ਹੱਕ ਵਿੱਚ ਹਾਂ ਕਿ ਇਹਨਾਂ ਸਾਡੇ ਵੀਰਾਂ ਨੂੰ, ਇਹ 70 ਸਾਲ ਤੋਂ ਬੈਠੇ ਨੇ, ਇਹ ਜ਼ਮੀਨ ਕਾਨੂੰਨੀ ਤੌਰ ਦੇ ਉੱਤੇ ਇਹਨਾਂ ਦੇ ਨਾਂ ਹੋਣੀ ਚਾਹੀਦੀ ਹੈ। ਸਾਡੇ ਵਿੱਚ ਬਹੁਤ ਤਾਕਤ ਹੈ ਸੰਗਤ ਦੇ ਵਿੱਚ, ਐਡੀ ਕੋਈ ਗੱਲ ਨਹੀਂ। ਸਰਕਾਰਾਂ ਝੁਕਦੀਆਂ। ਹੁਣੇ ਪ੍ਰਧਾਨ ਜੀ ਨੇ ਗੱਲ ਕੀਤੀ 13 ਮਹੀਨੇ ਬੈਠੇ ਰਹੇ। ਗੁਰੂ ਨਾਨਕ ਦੇਵ ਜੀ ਦੇ ਬਰਥਡੇ ਦੇ ਉੱਤੇ ਕਿਹਾ ਨਾ ਮੋਦੀ ਨੇ ਮੈਂ 3 ਕਾਨੂੰਨ ਵਾਪਸ ਲੈ ਲਏ। ਇਹ ਤਾਂ ਗੱਲ ਹੀ ਕੁਛ ਨਹੀਂ। ਸਾਰੇ ਹਰਿਆਣੇ 'ਚ ਹਜ਼ਾਰਾਂ ਲੱਖਾਂ ਕਿੱਲਿਆਂ ਦੇ ਵਿੱਚ ਸ਼ਾਮਲਾ ਜ਼ਮੀਨਾਂ ਵੀ ਸਾਡੀ ਮਲਕੀਅਤ ਹੀ ਹੁੰਦੀਆਂ। ਉਹ ਗੱਲ ਦੂਜੀ ਹੈ ਕਿ ਪੰਚਾਇਤ ਨੂੰ ਦੇ, ਪੰਚਾਇਤ ਵੀ ਸਾਡੀ ਹੈ। ਤਾਂ ਇਸ ਕਰਕੇ ਕਾਨੂੰਨੀ ਤਰੀਕੇ ਦੇ ਨਾਲ ਆ ਜਿਹੜੀ ਜ਼ਮੀਨ ਹੈ ਇਹਦੇ ਹੱਕ ਲੈ ਕੇ ਇਹਨਾਂ ਦਾ ਵਸੇਬਾ ਬਣਾਇਆ ਜਾਵੇ। ਜਦੋਂ ਆਪਣਾ ਦਬਾਅ ਪੈ ਜਾਏਗਾ, ਅੱਜ ਪੈ ਜਾਏ ਕੱਲ੍ਹ ਪੈ ਜਾਏ, ਜਿਸ ਤਰ੍ਹਾਂ ਜਥੇਬੰਦੀਆਂ ਆ ਰਹੀਆਂ, ਸਾਰੀਆਂ ਰਿਪੋਰਟਾਂ ਸਰਕਾਰ ਕੋਲ ਜਾ ਰਹੀਆਂ ਨੇ। ਤਾਂ ਸਰਕਾਰ ਨੂੰ ਮੇਰੀ ਜਿਹੜੀ ਹੈ ਅਪੀਲ ਵੀ ਹੈ, ਬੇਨਤੀ ਵੀ ਹੈ, ਤੇ ਉਹਨੂੰ ਮੇਰੀ ਜਿਹੜੀ ਵਾਰਨਿੰਗ ਵੀ ਹੈ ਵੀ ਇਸ ਗੱਲ ਨੂੰ ਜ਼ਿਆਦਾ ਨਾ ਵਧਾਓ। ਕੁਛ ਨਹੀਂ ਫਰਕ ਪੈਂਦਾ। ਆ ਥੋੜ੍ਹੀ ਜਿਹੀ ਜ਼ਮੀਨ ਹੈਗੀ ਹੈ, ਵਾਹੀ ਵਾਲੀ ਜ਼ਮੀਨ ਜਿਹੜੀ ਹੈ ਉਹ ਬਾਅਦ ਵਿੱਚ ਦੇਖਦੇ ਰਹਾਂਗੇ। ਇਹ ਜ਼ਮੀਨ ਇਹਨਾਂ ਦੇ ਨਾਂ ਜਿਹੜੀ ਹੈ ਕਰਕੇ ਇਹ ਮਕਾਨ ਬਣਾਏ ਜਾਣ। ਮੈਂ ਸਾਡੇ ਦੇਖੋ ਪੱਤਰਕਾਰ ਵੀਰ ਵੀ ਆਏ ਹੋਏ ਆ। ਜੋ ਗੱਲ ਅਸੀਂ ਹਜ਼ਾਰਾਂ ਬੰਦਿਆਂ ਨੇ ਕਹਿਣੀ, ਇਹਨਾਂ ਨੇ ਇੱਕ ਨੇ ਕਹਿ ਦੇਣੀ ਹੈ। ਇਹਨਾਂ ਦਾ ਵੀ ਬਹੁਤ ਧੰਨਵਾਦ ਹੈ। ਸਾਰਿਆਂ ਦਾ ਮੈਂ ਦੁਬਾਰਾ ਫਿਰ ਧੰਨਵਾਦ ਕਰਦਾ ਹੋਇਆ ਖਿਮਾ ਦਾ ਜਾਚਕ ਹੁੰਦਾ ਅਤੇ ਵਿਸ਼ਵਾਸ ਦਿਵਾਉਣਾ ਕਿ ਅਸੀਂ ਪਰਸਨਲ ਤੌਰ 'ਤੇ ਵੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਿਉਂਕਿ ਇੱਕ ਮਾਨਵਤਾ ਦੇ ਉੱਤੇ ਜਿੱਥੇ ਵੀ ਜ਼ੁਲਮ ਹੁੰਦਾ ਉੱਥੇ ਪਹੁੰਚਦੀ ਹੈ। ਚਾਹੇ ਉਹ ਨੇਪਾਲ ਦੇ ਵਿੱਚ ਸੁਨਾਮੀ ਲਹਿਰਾਂ ਹੋਣ, ਚਾਹੇ ਉਹ ਜੰਮੂ ਕਸ਼ਮੀਰ ਦੇ ਵਿੱਚ ਸਿੱਖਾਂ ਦਾ ਕਤਲੇਆਮ ਹੋਵੇ। ਤੇ ਇਹ ਤੇ ਆਪਣੇ ਭਰਾਵਾਂ ਦੇ ਘਰ ਉਜਾੜੇ ਗਏ, ਇਹਨਾਂ ਦੇ ਉੱਤੇ ਜ਼ੁਲਮ ਹੋਇਆ। ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਉਂ ਨਾ ਖੜੇਗੀ ਇਹਨਾਂ ਦੇ ਨਾਲ। ਜਿੰਨੀ ਵੀ ਹਮਾਇਤ ਹੋਏਗੀ, ਜਿੰਨੀ ਵੀ ਸਹਾਇਤਾ ਹੋਵੇਗੀ, ਭਾਵੇਂ ਉਹ ਰਾਜਨੀਤਿਕ ਪੱਖੋਂ ਹੋਵੇ, ਭਾਵੇਂ ਉਹ ਪ੍ਰਸ਼ਾਸਨ ਨੂੰ ਮਿਲਣ ਦੀ ਹੋਵੇ, ਭਾਵੇਂ ਉਹ ਜਿਸ ਕਿਸਮ ਦੇ ਨਾਲ ਸੰਗਤ ਫੈਸਲਾ ਕਰੇਗੀ, ਅਸੀਂ ਤੁਹਾਡੇ ਸਾਰਿਆਂ ਦੇ ਨਾਲ ਹਾਂ। ਜੋ ਸੱਜਣ ਮੇਰੇ ਨਾਲ ਆਏ ਨੇ, ਮਸਾਣਾ ਸਾਹਿਬ, ਢਿੱਲੋਂ ਸਾਹਿਬ ਆਏ ਨੇ, ਤੇ ਸਾਡੇ ਇੰਚਾਰਜ ਨੇ ਸਿੱਖ ਮਿਸ਼ਨ ਧਰਮ ਵਕੀਲ ਸਾਹਿਬ ਆਏ ਕੁਰੂਕਸ਼ੇਤਰ ਤੋਂ। ਸਾਰੇ ਸੱਜਣ ਆਪਣੇ, ਮੈਨੂੰ ਤਾਂ ਆਪਣੇ ਨਜ਼ਰ ਆਉਂਦੇ ਆ। ਸਾਰਿਆਂ ਦਾ ਮੈਂ ਦੁਬਾਰਾ ਧੰਨਵਾਦ ਕਰਦਾ ਹਾਂ। ਖਿਮਾ ਦਾ ਜਾਚਕ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਵਧੀਆ ਵਿਚਾਰ ਰੱਖੇ। ਤੇ ਜਿੰਨੀਆਂ ਵੀ ਸਾਡੀਆਂ ਸਰਮੋਰ ਸੰਸਥਾ ਨੇ ਉਹਨਾਂ ਦੀ ਤੇ ਜ਼ਿੰਮੇਵਾਰੀ ਬਣਦੀ ਏ, ਕਿਤੇ ਵੀ ਧੱਕਾ ਹੋਏ ਨਾਲ ਖਲੋਣਾ। ਆਪਣੀ ਜ਼ਿੰਮੇਵਾਰੀਆਂ ਨਿਭਾ ਵੀ ਰਹੇ ਨੇ ਤੇ ਅੱਗੋਂ ਵੀ ਸਾਰੀ ਸੰਗਤ ਉਮੀਦ ਕਰੇਗੀ ਜਿੱਥੇ ਵੀ ਜ਼ਰੂਰਤ ਪਏਗੀ ਉਹ ਨਾਲ ਖਲੋਣਗੇ। ਤੇ ਸਾਡੇ ਵਿੱਚ ਖੁਸ਼ ਬੱਬਰ ਸਾਡੇ ਵੀਰ ਨੀਸੰਗ ਤੋਂ HSO ਗਰੁੱਪ ਦੇ ਜਿਹੜੇ ਪ੍ਰਧਾਨ ਨੇ, ਨਰਵੈਰ ਸਿੰਘ ਰੱਤਕ ਤੋਂ, ਉਹ ਵੀ ਪਹੁੰਚੇ ਨੇ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਨੇ ਆ ਸਾਡੇ ਭਰਾਵਾਂ ਦਾ। ਜਿਹਨੂੰ ਵੀ ਪਤਾ ਲੱਗਾ ਉਹ ਕਿਸੇ ਦੇ ਬਿਨਾਂ ਸੱਦੇ ਤੋਂ ਆਪ ਮੁਹਾਰੇ ਸਾਰੀ ਸੰਗਤ ਪਹੁੰਚੀ ਹੈ। ਜਿੰਨੀ ਵੀ ਸੰਗਤ ਪਹੁੰਚੀ ਹੈ ਉਹਨਾਂ ਸਾਰਿਆਂ ਦਾ ਧੰਨਵਾਦ ਕਰਨੇ ਆ। ਹੁਣ ਬੇਨਤੀ ਕਰਾਂ
ਤਜਿੰਦਰ ਸਿੰਘ ਜੀ ਲਾਡਵਾ ਤੋਂ, ਉਹ 2 ਮਿੰਟ ਲਈ ਆਪਣਾ ਜ਼ਿਆਦਾ ਲੰਮਾ ਟਾਈਮ ਨਾ ਲੈਣ, 2 ਮਿੰਟ ਲਈ ਆਪਣੇ ਵਿਚਾਰ ਜਿਹੜੇ ਉਹ ਸੰਗਤ ਦੇ ਨਾਲ ਸਾਂਝੇ ਕਰਨਗੇ। ਉਸ ਤੋਂ ਬਾਅਦ ਬਹਾਦਰ ਮਹਿਲਾ ਜੀ ਕਰਨਾਲ ਤੋਂ, ਉਹ ਵੀ ਸਾਡੇ ਵਿੱਚ ਇਹ ਜਿਹੜਾ ਆਪਾਂ ਆਖੀਏ ਵੀ ਸਿੱਖਾਂ ਦੇ ਪਰਿਵਾਰ ਟੁੱਟੇ ਨੇ, ਘਰ ਟੁੱਟੇ ਨੇ, ਇੱਥੇ 36 ਬਲਾਦਰੀ ਦੇ ਸਾਡੇ ਭਰਾ ਪਹੁੰਚੇ ਨੇ, ਰੋਡ ਸਮਾਜ ਤੋਂ ਵੀ ਪਹੁੰਚੇ ਨੇ, ਰਾਜਪੂਤ ਸਮਾਜ ਤੋਂ ਵੀ 36 ਬਲਾਦਰੀ ਦੇ, ਇਹ ਸਾਰਿਆਂ ਦਾ ਸਾਂਝਾ ਦੁੱਖ ਹੈ, ਸਾਰੇ ਪਹੁੰਚੇ ਨੇ, ਸਾਰਿਆਂ ਦਾ ਧੰਨਵਾਦ। ਜਾਗਦੀ ਜ਼ਮੀਰ ਦੇ ਮਾਲਕੋ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਆਪਾਂ ਇਹ ਜੋ ਮੌਕੇ ਦੀ ਸਰਕਾਰ ਨੇ, ਮੌਕੇ ਦੇ ਸਰਪੰਚ ਨੇ ਐਡੀ ਵੱਡੀ ਜਾਤੀ ਅੱਜ ਦੇ ਜ਼ਮਾਨੇ 'ਚ ਇਹ ਸਾਡੇ ਭਰਾਵਾਂ ਦੇ ਉੱਤੇ ਐਡਾ ਵੱਡਾ ਕਹਿਰ ਜਿਹੜਾ ਢਾਇਆ, ਇਹ ਬਰਦਾਸ਼ਤ ਤੋਂ ਬਾਹਰ ਆ। ਤੇ ਇੱਥੇ ਆ ਕੇ ਜਿੱਦਣ ਅਸੀਂ ਅੱਜ ਤੋਂ 4 ਦਿਨ ਪਹਿਲਾਂ ਆਏ ਸੀ, ਮਨ ਇੰਨਾ ਦੁਖੀ ਹੋਇਆ ਜਦੋਂ ਇਹ ਧੁੱਪ 'ਚ ਮੰਗ ਕੇ ਮੰਜੇ ਲਿਆਂਦੇ ਹੋਇਆਂ ਤੇ ਬੈਠੇ ਬਜ਼ੁਰਗ ਤੇ ਸਾਡੀਆਂ ਭੈਣਾਂ ਬਰਦਾਸ਼ਤ ਨਹੀਂ ਹੋ ਰਹੀਆਂ ਸੀ। ਵੀਰੋ, ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਤੁਸੀਂ ਅੱਜ ਇੱਥੇ ਆਏ ਹੋ। ਮੈਂ ਦੇਖ ਰਿਹਾ ਸਾਰੇ ਬੜੇ ਜ਼ਿੰਮੇਵਾਰ ਸੱਜਣ ਇੱਥੇ ਬੈਠੇ ਨੇ, ਪਰ ਜਿੱਡਾ ਵੱਡਾ ਆਪਣਾ ਇਹ ਇਲਾਕਾ, ਕੌਮ ਦਾ ਇਲਾਕਾ, ਇਹ ਜਿਹੜਾ ਹਮਲਾ ਹੋਇਆ ਇਹਨਾਂ 4 ਭਰਾਵਾਂ ਜਾਂ 4 ਘਰਾਂ ਤੇ ਨਹੀਂ ਹੋਇਆ। ਇਹ ਮੈਂ ਸਮਝਦਾ ਕਿ ਆਪਣੀ ਸਾਰੇ ਸਮੁੱਚੀ ਮਾਨਵਤਾ ਵਾਸਤੇ ਸ਼ਰਮ ਦੀ ਗੱਲ ਆ, ਹਰ ਬਰਾਦਰੀ ਵਾਸਤੇ ਸ਼ਰਮ ਦੀ ਗੱਲ ਆ ਕਿ ਕਿਸੇ ਨੂੰ ਮਕਾਨ ਬਣਾ ਕੇ ਦੇਣਾ ਤੇ ਦੂਰ ਦੀ ਗੱਲ, ਕਿਸੇ ਦਾ 75 ਸਾਲ ਦੀ ਮਿਹਨਤ ਮਜ਼ਦੂਰੀ ਕਰਕੇ ਬਣਾਇਆ ਮਕਾਨ 2 ਮਿੰਟਾਂ 'ਚ ਸਰਕਾਰ ਨੇ ਢਾਹ ਦੇਣਾ। ਇਹ ਮੌਕੇ ਦੀ ਸਰਕਾਰ ਦੀ ਸ਼ਹਿ ਬਿਨਾਂ, ਉਹਦੀ ਨੌਲੇਜ ਬਿਨਾਂ ਨਹੀਂ ਹੋ ਸਕਦਾ। ਮੈਂ ਤੁਹਾਡੇ ਵੱਲੋਂ ਇੱਥੋਂ ਦੇ ਬਣੇ ਮੈਂਬਰ ਪਾਰਲੀਮੈਂਟ ਤੇ ਪਹਿਲਾਂ ਰਹੇ ਹਰਿਆਣੇ ਦੇ ਮੁੱਖ ਮੰਤਰੀ ਖੱਟਰ ਨੂੰ ਇਸ ਗੱਲ ਦੀ ਸ਼ਰਮ ਆਉਣੀ ਚਾਹੀਦੀ ਆ ਕਿ ਉਹਦੇ ਇਸ ਇਲਾਕੇ ਦੇ ਵਿੱਚ ਉਹਦੀ ਨਿਗਾਹ ਦੇ ਅੰਦਰ ਐਡੀ ਵੱਡੀ ਜਾਤੀ ਸਾਡੇ ਇਹਨਾਂ ਭਰਾਵਾਂ ਨਾਲ ਹੋਈ ਆ। ਅੱਜ ਇਹ ਸਾਰੀ ਪੰਚਾਇਤ ਇਕੱਠੀ ਹੋਈ ਆ, ਸਾਡੇ ਵੀਰ ਫੈਸਲਾ ਲੈਣ ਗਏ ਨੇ। ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਤਕੜੇ ਹੋ ਕੇ ਫੈਸਲਾ ਲਿਓ। ਇਹ ਇਹਨਾਂ 4 ਵੀਰਾਂ ਦੇ ਘਰਾਂ ਦੀ ਗੱਲ ਨਹੀਂ, ਸਮੁੱਚੇ ਦੇਸ਼ ਦੇ ਵਿੱਚ, ਸਮੁੱਚੇ ਹਰਿਆਣੇ ਪੰਜਾਬ ਦੇ ਵਿੱਚ ਇਹੋ ਜਿਹੇ ਘਰਾਂ ਵਾਲੇ ਬੜੇ ਪਰਿਵਾਰ ਬੈਠੇ ਨੇ ਜਿਹੜੇ 75 ਸਾਲ ਤੋਂ 30 40 ਸਾਲ ਤੋਂ ਘਰ ਬਣਾ ਕੇ ਬੈਠੇ ਨੇ। ਅੱਜ ਇਹਨਾਂ 4 ਵੀਰਾਂ ਦੇ ਘਰ ਢਾਏ ਨੇ, ਕੱਲ ਨੂੰ ਉਹਨਾਂ ਸਾਰਿਆਂ ਦੇ ਨੰਬਰ ਪੈਣਗੇ। ਆ ਜਿਹੜੇ ਅੱਗੇ ਮੇਰੇ ਵੀਰ ਹੋਰ ਬੈਠੇ ਨੇ, ਉਹਨਾਂ ਨੂੰ ਵੀ ਚਾਹੀਦਾ ਇਹਨਾਂ ਦਾ ਸਾਰਿਆਂ ਨੂੰ ਸਾਥ ਦੇਣਾ। ਅੱਜ ਇਹਨਾਂ ਨਾਲ ਇਹ ਜਾਤੀ ਹੋਈ ਆ, ਕੱਲ ਨੂੰ ਉਹਨਾਂ ਨਾਲ ਵੀ ਹੋ ਸਕਦੀ ਆ। ਇੰਨਾ ਕੁਝ ਕਹਿੰਦਾ ਹੋਇਆ ਅੱਜ ਦੇ ਇਸ ਇਕੱਠ ਨੂੰ ਇੱਕ ਬੇਨਤੀ ਕਰਦਾ ਕਿ ਇੱਥੋਂ ਅੱਜ ਅਵੇਸਲੇ ਹੋ ਕੇ ਨਹੀਂ ਜਾਣਾ। ਇਹ ਆਪਣੀ ਪਹਿਲੀ ਮੀਟਿੰਗ ਆ, ਅਗਲੀ ਮੀਟਿੰਗ ਜਾਂ ਜੋ ਉਸ ਤਰ੍ਹਾਂ ਦੀ ਵੀ ਕੋਈ ਜ਼ਰੂਰਤ ਪਏਗੀ ਸਾਰੇ ਰਲ ਮਿਲ ਕੇ ਹੰਬਲਾ ਮਾਰਾਂਗੇ। ਇੱਕ ਬਹੁਤ ਵੱਡਾ ਇਕੱਠ ਕਰਕੇ ਉਹ ਫੈਸਲੇ ਲਵਾਂਗੇ ਜਿਹਦੇ ਨਾਲ ਸਰਕਾਰ ਨੂੰ ਝੁਕਣ ਵਾਸਤੇ ਮਜਬੂਰ ਕਰ ਦਿਆਂਗੇ। ਸਰਕਾਰ ਨੂੰ ਸੁੱਤੀ ਪਈ ਨੂੰ ਜਾਗ ਜਾਣਾ ਚਾਹੀਦਾ। ਇਹਨਾਂ ਨੂੰ ਇੱਥੇ ਘਰ ਬਣਾ ਕੇ ਵੀ ਦੇਣੇ ਚਾਹੀਦੇ ਆ। ਤੇ ਜਿਹੜੀ ਇਹਨਾਂ ਵੀਰਾਂ ਦੀ ਜ਼ਮੀਨ 75 ਸਾਲ ਤੋਂ ਇਹਨਾਂ ਨੇ ਆ ਕੇ ਆਬਾਦ ਕੀਤੀ ਸੀ, ਉਹਨਾਂ 14 ਕਿੱਲਿਆਂ ਦਾ ਵੀ ਮਾਲਕੀ ਹੱਕ ਜਿਵੇਂ ਭੇਵੇ ਹਲਕੇ ਦੇ ਵਿੱਚ ਸਰਕਾਰ ਨੇ ਦਿੱਤਾ, ਉਵੇਂ ਇਹਨਾਂ ਨੂੰ 14 ਕਿੱਲਿਆਂ ਦਾ ਮਾਲਕੀ ਹੱਕ ਵੀ ਮਿਲਣਾ ਚਾਹੀਦਾ। ਇਹਨਾਂ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਆ। ਅਸੀਂ ਪੰਥ ਦੇ ਨਾਲ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਜੋ ਵੀ ਸੰਗਤ ਫੈਸਲਾ ਕਰਦੀ ਹੈ ਉਹਦੇ ਨਾਲ ਖੜਦੀ ਆ। ਅੱਜ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਫਰਜ਼ ਸਮਝਦਿਆਂ ਹੋਇਆ ਇੱਥੇ ਸ਼ਰੀਕ ਹੋਈ ਆ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਖਿਮਾ ਦਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਾਸ ਤਜਿੰਦਰ ਸਿੰਘ ਦਾ ਬਹੁਤ ਬਹੁਤ ਧੰਨਵਾਦੀ ਹੈ। ਮੇਰੇ ਵੀਰਾਂ ਨੂੰ ਬੇਨਤੀ ਹੈ ਭਾਈ ਸਾਰੇ ਬਹਿ ਜਾਓ। ਜਿਸ ਗੱਲ ਨੂੰ ਅਸੀਂ ਸਵੇਰ ਦੇ ਬੈਠੇ ਆ ਨਾ ਕਿ ਕੀ ਮਤਾ ਪਕਾਇਆ ਹੈ, ਕੀ ਕਰਨਾ ਹੈ, ਸੋ ਉਹ ਵੀ ਆਪ ਜੀ ਨੂੰ ਸਾਰਿਆਂ ਨੂੰ ਮੇਰੀ ਬੇਨਤੀ ਹੈ। ਜਿੰਨੇ ਵੀ ਵੀਰ ਇੱਧਰ ਉੱਧਰ ਆ ਜਾਂ ਲੰਗਰ ਹਾਲ ਦੇ ਵਿੱਚ ਹੈ, ਇੱਕ ਵਾਰੀ ਸਾਰੇ ਆ ਜਾਓ ਕਿ ਮੁੜ ਕੇ ਫਿਰ ਬਾਅਦ 'ਚੋਂ ਕੋਈ ਇਹ ਨਾ ਕਹੇ ਸਾਨੂੰ ਨਹੀਂ ਪਤਾ ਲੱਗਾ ਵੀ ਕੀ ਗੱਲ ਹੋਈ ਹੈ ਕੀ ਨਹੀਂ ਹੋਈ। ਸੋ ਭਾਈ ਸਾਰਿਆਂ ਨੂੰ ਬੇਨਤੀ ਹੈ। ਭਾਈ ਬਲਦੇਵ ਸਿੰਘ ਜੀ ਵਡਾਲਾ, ਉਹ ਸਾਨੂੰ ਅੱਜ ਸਾਰੇ ਜੋ ਮਤੇ ਬਾਬਾ ਗੁਰਮੀਤ ਸਿੰਘ ਜੀ ਦੇ ਨਾਲ ਜਿੰਨੇ ਵੀ ਸਿੰਘ ਗਏ ਸਨ, ਜੋ ਮਤਾ ਪਕਾਇਆ ਗਿਆ ਹੈ ਉਹ ਦਰਸਾਇਆ ਜਾਏਗਾ। ਸੋ ਭਾਈ ਬੇਨਤੀ ਹੈ ਭਾਈ ਸਾਰੇ ਇੱਕ ਵਾਰੀ ਭਾਈ ਪੰਡਾਲ ਦੇ ਵਿੱਚ ਆ ਜਾਓ।
ਸਾਰਿਆਂ ਨੂੰ ਬੇਨਤੀ ਹੈ, ਜਿੱਥੇ ਤੱਕ ਆਵਾਜ਼ ਜਾਂਦੀ ਹੈ, ਮੇਰੀ ਮਾਤਾਵਾਂ ਭੈਣਾਂ ਵੀ ਜੇ ਬੈਠੀਆਂ ਉਧਰ ਉਹ ਵੀ ਆ ਜਾਣ। ਸੋ ਆਓ ਇੱਕ ਜਕਾਰੇ ਦੇ ਨਾਲ ਭਾਈ ਬਲਦੇਵ ਸਿੰਘ ਵਡਾਲਾ ਜੀ, ਜੋ ਸਾਡੇ ਵਾਸਤੇ ਤੇ ਗੁਰੂ ਦੇ ਜੋ ਮਹਾਰਾਜ ਜੀ ਦੇ ਸਰੂਪ ਅੱਜ ਤੱਕ ਨਹੀਂ ਜਿਨ੍ਹਾਂ ਦਾ ਇਨਸਾਫ ਮਿਲਿਆ, ਅੰਮ੍ਰਿਤਸਰ ਉਹਦਾ ਮੋਰਚਾ ਵੀ ਲਾ ਕੇ ਬੈਠੇ ਹੈ। ਸੋ ਇਹਨਾਂ ਨੂੰ ਅਸੀਂ ਬਹੁਤ ਸਤਿਕਾਰ ਦਿੰਦੇ। ਇੱਕ ਜਕਾਰੇ ਦਾ ਜੋ ਜਵਾਬ ਚੜ੍ਹਦੀ ਕਲਾ ਵਿੱਚ ਦਿਓ, ਬੋਲੇ ਸੋ ਨਿਹਾਲ। ਭਾਈ ਬਲਦੇਵ ਸਿੰਘ ਜੀ ਵਡਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬੇ ਕਮਾਲ ਚੋਜੀ ਪ੍ਰੀਤਮ ਸਰਬੰਸ ਦਾਨੀ ਅੰਮ੍ਰਿਤ ਦੇ ਦਾਤੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੱਲੋਂ ਬਖਸ਼ੀ ਹੋਈ ਫਤਿਹ, ਦੀਨਤਾ ਸਹਿਤ ਪ੍ਰਵਾਨ ਕਰਨੀ, ਕੋਈ ਵੀ ਰਸਨਾ ਅਜਿਹੀ ਨਾ ਹੋਵੇ ਜੋ ਵਾਂਝੀ ਰਹਿ ਜਾਏ। ਸਾਰੀ ਸੰਗਤ ਗੱਜ ਵੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕੀ ਫਤਿਹ। ਜਿੰਨੀ ਗਿਣਤੀ ਦੇ ਵਿੱਚ ਤੁਸੀਂ ਬੈਠੇ ਹੋ, ਓਨੀ ਗਿਣਤੀ 'ਚ ਤੁਹਾਡੀ ਆਵਾਜ਼ ਆਏਗੀ ਤੇ ਪਤਾ ਲੱਗੇਗਾ ਕਿ ਤੁਸੀਂ ਪਰਿਵਾਰਾਂ ਦੇ ਨਾਲ ਖੜੇ ਹੋ। ਮੁੜ ਬੇਨਤੀ ਕਰਦਾ, ਗੱਜ ਵੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਜਿੰਨੇ ਵੀ ਤੁਸੀਂ ਵੱਖ-ਵੱਖ ਨੁਮਾਇੰਦੇ, ਸੇਵਾਦਾਰ, ਸਿੱਖ ਜਥੇਬੰਦੀਆਂ, ਸਮਾਜ ਸੇਵੀ ਸੰਸਥਾਵਾਂ, ਸਾਡੇ ਮਹਾਪੁਰਸ਼, ਸਮੁੱਚੇ ਤੌਰ ਤੇ ਮੈਂ ਸਿੱਖ ਸਦਭਾਵਨਾ ਦਲ ਵੱਲੋਂ, ਸ਼ੇਰੇ ਪੰਜਾਬ ਦਲ ਵੱਲੋਂ ਸਾਰਿਆਂ ਨੂੰ ਅੱਜ ਇੱਥੇ ਅੰਮੂਪੁਰ ਆਇਆਂ ਨੂੰ ਜੀਓ ਆਇਆਂ ਆਖਦਾ ਹੈ। ਦੂਸਰੀ ਗੱਲ, ਘਟਨਾਕ੍ਰਮ ਵਾਪਰਿਆ 26 ਜੂਨ ਨੂੰ, ਜਮਹੂਰੀਅਤ ਦਾ ਘਾਣ ਹੋਇਆ, ਸੰਵਿਧਾਨ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਗਈਆਂ, ਘੱਟ ਗਿਣਤੀਆਂ ਲਈ ਖਤਰੇ ਦੀ ਘੰਟੀ ਵਜਾਈ ਗਈ, ਨੋਟ ਤੇ ਵੋਟ ਦੀ ਗੰਦੀ ਰਾਜਨੀਤੀ ਕੀਤੀ ਗਈ, ਮਨੁੱਖੀ ਅਧਿਕਾਰਾਂ ਦਾ ਰੱਜ ਕੇ ਘਾਣ ਕੀਤਾ ਗਿਆ। ਔਰ ਕਿੰਨਾ ਨਾ ਵਾਪਰਿਆ ਇਹ ਸਾਰਾ ਕੁਝ। ਭਾਈ ਰੇਸ਼ਮ ਸਿੰਘ, ਭਾਈ ਗੁਰਦੇਵ ਸਿੰਘ, ਭਾਈ ਰਘੁਵੀਰ ਸਿੰਘ ਤੇ ਭਾਈ ਬੂਟਾ ਸਿੰਘ ਤੇ 4 ਪਰਿਵਾਰ, ਕਿੰਨਾ ਨਾਲ ਵਾਪਰਿਆ ਜਿਹੜੇ 1947 ਚ ਉਜੜੇ। 10 ਲੱਖ ਉਹਨਾਂ ਪੰਜਾਬੀਆਂ ਦੀਆਂ ਜਾਨਾਂ ਗਈਆਂ, 93% ਦੀ ਦੇਸ਼ ਲਈ ਕੁਰਬਾਨੀਆਂ ਕੀਤੀਆਂ। ਉਹਨਾਂ ਨਾਲ ਵਾਪਰਿਆ ਜਿਨ੍ਹਾਂ ਦੀਆਂ ਇੱਜ਼ਤਾਂ ਬਰਬਾਦ ਹੋਈਆਂ, ਸਰਮਾਏ ਲੁੱਟੇ ਗਏ, ਜਾਨਾਂ ਚਲੀਆਂ ਗਈਆਂ, ਵਾਅਦੇ ਕੀਤੇ ਗਏ। 1947 ਤੋਂ ਬਾਅਦ ਤੁਹਾਡੇ ਹੱਕ ਹਕੂਕ ਤੁਹਾਨੂੰ ਵਿਧਾਨ ਸਭਾ 'ਚ ਦਿੱਤੇ ਜਾਣਗੇ। ਹੋਇਆ ਕੀ? ਅੱਜ 1947 ਮੁੜ ਚੇਤੇ ਕਰਾਈ ਗਈ। ਭਾਈ ਵਰਿਆਮ ਸਿੰਘ, ਭਾਈ ਸੁਜਾਨ ਸਿੰਘ, ਭਾਈ ਸਰਬਜੀਤ ਸਿੰਘ ਹੋਣਾ ਦੇ ਰਾਹੀਂ ਮੈਨੂੰ ਮੈਸੇਜ ਮਿਲਿਆ ਸੀਗਾ। ਅਸੀਂ ਰਾਤੋਂ ਰਾਤ ਮੁੱਖ ਮੰਤਰੀ ਨੂੰ ਜਾ ਕੇ ਮਿਲੇ ਹਾਂ ਹਰਿਆਣਾ ਦੇ, ਪੱਤਰ ਦਿੱਤਾ ਗਿਆ, ਭਰੋਸਾ ਦਵਾਇਆ ਗਿਆ। ਉਦੋਂ ਬਾਅਦ ਅਸੀਂ ਰਾਤੀ 9:30 ਵਜੇ ਇੱਥੇ ਪਰਿਵਾਰ ਨੂੰ ਆ ਕੇ ਮਿਲੇ ਹਾਂ। ਔਰ ਮੇਰੇ ਨਾਲ ਅਮਨਪ੍ਰੀਤ ਸਿੰਘ ਸੀਗਾ। ਮੈਨੂੰ ਕਹਿਣ ਲੱਗਾ, ਭਾਈ ਸਾਹਿਬ 47 ਸੁਣੀ ਸੀ, ਅੱਜ ਵੇਖ ਕੇ ਆਇਆ। ਔਰ ਨਹੀਂ ਬੰਦੇ ਬਣੇ, ਇਹ ਟ੍ਰੇਲਰ ਹੈ, ਫਿਲਮ ਤਾਂ ਅੱਗੇ ਚੱਲੂ। ਔਰ ਇਹ ਵੀ ਗੱਲ ਚੇਤੇ ਕਰਾ ਦਿਆਂ, ਹਿਮਾਚਲ ਦਾ ਬਜ਼ੁਰਗ ਕੀਰਤਨ ਕਰਨ ਗਏ ਨੂੰ ਕੀ ਕਹਿੰਦਾ ਹੈ? ਸ਼ੇਰੇ ਪੰਜਾਬ ਵਾਪਸ ਲੈ ਆਓ। ਮੈਂ ਕਿਹਾ ਕਿਉਂ? ਪੰਜਾਬ ਬਚਾ ਲਓ। ਮੈਂ ਕਿਹਾ ਪੰਜਾਬ ਉੱਜੜ ਜਾਣ ਦਿਓ, ਤੁਸੀਂ ਪੰਜਾਬ ਬਚਾ ਕੇ ਕੀ ਕਰਨਾ? ਤੁਹਾਨੂੰ ਤਾਂ ਬੜੇ ਹੱਕ ਚਾਹੀਦੇ ਨੇ, ਉੱਜੜ ਜਾਣ ਦਿਓ ਪੰਜਾਬ। ਉਸ ਬਜ਼ੁਰਗ ਦੇ ਬੋਲ ਕੀ ਸਨ? ਕਹਿੰਦਾ ਜਿਸ ਦਿਨ ਪੰਜਾਬ ਉੱਜੜਿਆ, ਹਿਮਾਚਲ, ਹਰਿਆਣਾ, ਰਾਜਸਥਾਨ ਉੱਜੜੂ ਔਰ ਭਾਰਤ ਦੀ ਧਰਤੀ ਤੋਂ ਮਨੁੱਖੀ ਅਧਿਕਾਰਾਂ ਦਾ ਭੋਗ ਪੈ ਜੂ। ਸ਼ੇਰੇ ਪੰਜਾਬ ਤੋਂ ਬਿਨਾਂ ਹੋਣਾ ਨਹੀਂ। ਇਹ ਬਜ਼ੁਰਗ ਸਿੱਖ ਨਹੀਂ ਸੀ ਜਿਨਨੇ ਗੱਲ ਕਹੀ। ਔਰ ਇਹ ਗੱਲ ਇੱਥੇ ਵਾਪਰੀ। ਆ ਜੋ ਕੁਝ ਪਿਛਲੇ ਦਿਨੀ ਵਾਪਰਿਆ ਗਿਆ, ਮਕਾਨ ਢਾਏ ਗਏ, ਕੋਈ ਨੋਟਿਸ ਨਹੀਂ ਦਿੱਤਾ ਗਿਆ। 1947 ਤੋਂ ਬੈਠੇ ਆ, ਭਿਖਾਰੀ ਨਹੀਂ ਵੀ ਤੁਹਾਡੇ ਤੋਂ ਮੰਗ ਰਹੇ ਆ ਖੈਰਤ। ਇਹ ਸਾਡੇ ਹੱਕ ਸੀ, ਸਾਡੀ ਮਲਕੀਅਤ ਸੀ, ਸਾਡਾ ਸਭ ਕੁਝ ਸੀ। ਅਸੀਂ 93% ਦੀ ਕੁਰਬਾਨੀਆਂ ਕਰਕੇ ਆਏ।
ਔਰ ਸਾਨੂੰ ਕਿਹਾ ਗਿਆ ਸੀਗਾ ਉਜੜੇ ਹੋਏ ਪਰਿਵਾਰਾਂ ਨੂੰ ਇੱਥੇ ਵਸਾ ਦਿਓ। ਉਦੋਂ ਪੰਚਾਇਤ ਨਹੀਂ ਸੀ ਹੈਗੀ ਜਿਹਦਾ ਢੰਡੋਰਾ ਪਿੱਟ ਰਹੇ ਹੋ, ਉਦੋਂ ਇੱਕੋ ਹੀ ਪੰਚਾਇਤ ਸੀ ਜਿਹਨੂੰ ਯਾਦ ਕਰਕੇ ਅੱਜ ਹਰ ਕਿਸਾਨ, ਹਰ ਮਜ਼ਦੂਰ, ਹਰ ਦੁਖਿਆਰਾ ਯਾਦ ਕਰਕੇ ਕਹਿੰਦਾ ਬਾਬਾ ਬੰਦਾ ਸਿੰਘ ਬਹਾਦਰ ਜੀ ਮੁੜ ਆ ਜਾਓ, ਸਾਡੀਆਂ ਜ਼ਮੀਨਾਂ ਸਾਨੂੰ ਮਿਲ ਜਾਣਗੀਆਂ। ਇੱਕੋ ਹੀ ਪੰਚਾਇਤ ਹੋਈ ਆ ਦੁਨੀਆ ਤੇ ਜਿਨਨੇ ਖੁਸ਼ੀਆਂ ਹੋਈਆਂ ਜ਼ਮੀਨਾਂ ਵਾਪਸ ਦਵਾਈਆਂ। ਉਦੋਂ ਬਾਅਦ ਪੰਚਾਇਤ ਆਈ ਕਿੱਥੇ ਹੈ? ਖੋਣ ਵਾਲੀ ਕਦੇ ਪੰਚਾਇਤ ਨਹੀਂ ਹੁੰਦੀ, ਦੇਣ ਵਾਲੀ ਹੁੰਦੀ। ਪਰੰਪਰਾਵਾਦੀ ਪੰਚਾਇਤ ਨਹੀਂ ਹੁੰਦੀ, ਪੰਚਾਇਤੀ ਪੰਚਾਇਤ ਹੋਇਆ ਕਰਦੀ। ਇਸ ਲਈ ਪੰਚਾਇਤ ਬਾਬਾ ਬੰਦਾ ਸਿੰਘ ਨੇ ਲਿਆਂਦੀ, ਕਦੇ 12 ਮਿਸਲਾਂ ਤੇ ਕਦੇ ਸ਼ੇਰੇ ਪੰਜਾਬ ਸਰਕਾਰੇ ਖਾਲਸਾ, ਜਿਨ੍ਹਾਂ ਨੇ ਖੁਸ਼ੀਆਂ ਹੋਈਆਂ ਜ਼ਮੀਨਾਂ ਤੁਹਾਡੇ ਨਾਂ ਕਰਵਾਈਆਂ। ਉੱਜੜ ਕੇ ਆਏ ਹੋਇਆਂ ਨੂੰ ਕਿਹਾ ਗਿਆ ਸੀ ਤੁਸੀਂ ਉੱਜੜ ਗਏ ਹੋ, ਅਸੀਂ ਤੁਹਾਨੂੰ ਅੱਜ ਜ਼ਮੀਨ ਦੇਣੇ, ਕੱਲ ਨੂੰ ਹੱਕ ਦੇਾਂਗੇ। ਕਿੱਥੇ ਹੈ? ਉਦੋਂ ਤੇ ਪੰਚਾਇਤ ਦਾ ਨਾਂ ਹੀ ਕੋਈ ਨਹੀਂ ਸੀਗਾ। ਜੰਗਲੀ ਜ਼ਮੀਨ ਸੀ, ਆਬਾਦ ਕੀਤੀ 4 ਭਰਾਵਾਂ ਨੇ। 150 ਪਰਿਵਾਰ ਹੋਰ ਵੀ ਵਸਦਾ ਹੈ। ਇਹ 4 ਨੂੰ ਨਿਸ਼ਾਨਾ ਕਿਉਂ ਬਣਾਇਆ ਗਿਆ? ਫਿਰ ਬਿਨਾਂ ਨੋਟਿਸ ਦਿੱਤੇ ਘਰ ਢਾਉਣੇ, ਉਹਨਾਂ ਦੇ ਬਾਥਰੂਮ ਤੋੜ ਦੇਣੇ, ਟੂਟੀਆਂ ਤੋੜ ਦੇਣੀਆਂ, ਮੀਟਰ ਪੁੱਟ ਦੇਣੇ, ਟਰਾਂਸਫਾਰਮ ਪੁੱਟ ਕੇ ਲੈ ਜਾਣੇ, ਕੱਪੜੇ ਚੱਕ ਲੈਣੇ, ਘਰ ਤੋੜ ਦਿੱਤੇ ਨੇ। ਇੱਥੋਂ ਤੱਕ ਪਾਣੀ ਬਿਜਲੀ ਦੇ ਕਨੈਕਸ਼ਨ ਕੱਟ ਦਿੱਤੇ ਨੇ ਔਰ ਕਹਿ ਦਿੱਤਾ ਗਿਆ ਜਾਂ ਛੱਡ ਕੇ ਚਲੇ ਜਾਓ ਜਾਂ ਜਾਨੋਂ ਮਾਰ ਦੇਾਂਗੇ। ਇਹ ਕਿਹੜਾ ਭਾਰਤੀ ਕਾਨੂੰਨ ਹੈ? ਇਹ ਕਿਹੜਾ ਲਾ ਐਂਡ ਆਰਡਰ ਹੈ? ਇਹ ਕਿਹਦੀ ਤਰਜਮਾਨੀ ਹੋਈ ਹੈ ਤੇ ਕਿਹਦੇ ਕਹਿਣ ਤੇ ਹੋਈ ਹੈ? ਸਰਪੰਚ ਕੱਲੇ 'ਚ ਇੰਨੀ ਜੁਰਤ ਨਹੀਂ, ਉਹ ਇਦਾਂ ਕਰ ਜਾਂਦਾ, ਪਿੱਛੇ ਕੁਛ ਹੈ, ਉਹ ਵੀ ਜਾਣਨਾ ਜ਼ਰੂਰੀ ਹੈ। ਇੰਨੀ ਜੁਰਤ ਉਹਦੇ 'ਚ ਆ ਗਈ ਵੀ ਇੰਨਾ ਕੁਛ ਕਰ ਗਿਆ ਔਰ ਕੇਵਲ 4 ਪਰਿਵਾਰਾਂ ਨੂੰ ਨਿਸ਼ਾਨਾ ਬਣਾਇਆ ਔਰ ਬੱਚਿਆਂ ਨੂੰ ਐਵੇਂ ਧੂ ਕੇ ਗੱਡੀਆਂ 'ਚ ਸੁਭਾਸ਼ ਚੰਦਰ ਅਫਸਰ ਨੇ ਸੁੱਟਿਆ ਜਿਵੇਂ ਮੰਡੀ ਚਾਲੂ ਦੀਆਂ ਬੋਰੀਆਂ ਸੁੱਟਦੇ ਨੇ। ਕੀ ਕਸੂਰ ਸੀ ਉਹਨਾਂ ਬੱਚਿਆਂ ਦਾ, ਉਹਨਾਂ ਧੀਆਂ ਦਾ, ਉਹਨਾਂ ਬਜ਼ੁਰਗਾਂ ਦਾ? ਇੱਕ ਬੰਦਾ ਬਿਮਾਰ ਸੀ ਜੀ ਇਹਨਾਂ ਦਾ, ਰੌਲਾ ਪਾਉਂਦੇ ਰਹੇ ਸਾਡਾ ਮਰੀਜ਼ ਮਰ ਜਾਊਗਾ, ਕਹਿੰਦਾ ਜਦੋਂ ਇਹਨੂੰ ਕੁਝ ਹੋਊ ਉਦੋਂ ਦੇਖਾਂਗੇ। ਚੱਕ ਕੇ ਲੈ ਗਿਆ, ਕੇਸ ਪਾ ਦਿੱਤੇ ਜੀ ਉਲਟੇ। ਇਹ ਕਿਹੜੇ ਤੁਸੀਂ ਕਾਨੂੰਨਾਂ ਦੀ ਗੱਲ ਕਰ ਰਹੇ ਹੋ? ਅੱਤਵਾਦੀ ਅਸੀਂ ਕਿ ਤੁਸੀਂ ਉਹ ਕੁਰਸੀਆਂ ਤੇ ਬਹਿਣ ਵਾਲੇ ਲੋਕ? ਕਿੱਥੇ ਤੁਹਾਡਾ ਲਾ ਐਂਡ ਆਰਡਰ? ਕਿੱਥੇ ਹੈ ਜਮਹੂਰੀਅਤ? ਅੱਜ ਸ਼ਰਮਸ਼ਾਰ ਸੰਵਿਧਾਨ ਧੱਜੀਆਂ ਕਿੰਨੇ ਉਡਾਈਆਂ ਨੇ। ਇਸ ਲਈ ਇਹ ਕੁਛ ਵਾਪਰਿਆ ਸਾਡੇ ਨਾਲ। ਹੁਣ ਆ ਗਈ ਦੂਸਰੀ ਗੱਲ, ਹਮਲਾ ਸੱਚਖੰਡ ਤੇ ਵੀ ਹੋਇਆ, ਦਰਬਾਰ ਸਾਹਿਬ ਉਡਾ ਦਿੱਤਾ ਗਿਆ। ਬਾਬਾ ਜੱਸਾ ਸਿੰਘ ਆਹਲੂਵਾਲੀਏ ਨੂੰ ਸਰਕਾਰ ਦੇ ਸੁਨੇਹੇ ਆਏ, ਆਓ ਬੈਠ ਕੇ ਗੱਲ ਕਰੀਏ। ਕਹਿੰਦੇ ਗੱਲ ਮੁਆਵਜ਼ਿਆਂ ਦੀ ਨਹੀਂ, ਗੱਲ ਇੱਥੋਂ ਇਨਸਾਫ ਦੀ ਤੁਰੂ। ਮੁਆਵਜ਼ਾ ਨਹੀਂ ਚਾਹੀਦਾ ਭਾਈ ਰੇਸ਼ਮ ਸਿੰਘ ਹੋਣਾ ਨੂੰ, ਇਨਸਾਫ ਚਾਹੀਦਾ ਹੈ। ਅਬਦਾਲੀ ਨੂੰ ਕਿਹਾ ਸੀਗਾ ਇਹ ਹੁਣ ਆਪਣੇ ਟੱਠੇ ਹੋਏ ਘਰ ਦੇ ਜਿਹੜਾ ਇਹ ਬੱਜਰ ਬਣਾ ਦਿੱਤਾ ਗਿਆ ਨਾ, ਹੁਣ ਇਹਦੇ ਉੱਤੇ ਖਲੋ ਕੇ ਅਸੀਂ ਵੀ ਪ੍ਰਣ ਕਰਦੇ ਹਾਂ ਦਰਬਾਰ ਸਾਹਿਬ ਦੁਬਾਰਾ ਬਣੂ ਔਰ ਅਬਦਾਲੀ ਤੈਨੂੰ ਨੱਥ ਵੀ ਪਾਵਾਂਗੇ ਤੇ ਤੇਰੇ ਕੋ ਭਰਪਾਈ ਵੀ ਕਰਾਵਾਂਗੇ ਜਿੰਨਾ ਨੁਕਸਾਨ ਹੋਇਆ। ਇਹ ਗੱਲ ਉੱਥੇ ਕਹੀ ਗਈ। ਦਿੱਲੀ ਦੇ ਗੁਰਦੁਆਰਿਆਂ ਦੀ ਸੇਵਾ ਹੋਈ, ਗੁਰਦੁਆਰੇ ਤਾਂ ਭਾਵੇਂ ਆਪ ਬਣਾਏ ਪਰ ਜਿਨ੍ਹਾਂ ਨੇ ਤੋੜੇ ਸੀ ਭਰਪਾਈ ਉਹਨਾਂ ਤੋਂ ਕਰਵਾਈ ਗਈ। ਗਾਂ ਕੋਈ ਹਿੰਮਤ ਨਾ ਕਰੇ ਕਿਸੇ ਤੇ ਹਮਲਾ ਕਰਨ ਦੀ। ਅੱਜ ਉਹੀ ਗੱਲ ਬਜ਼ੁਰਗਾਂ ਵਾਲੀ ਦੁਹਰਾਉਣਾ ਆ। ਗੁਰਮੁਖੋ, ਜੇ ਤੁਸੀਂ ਸਹਿਮਤ ਹੋਵੋਗੇ ਤੇ ਜਕਾਰਾ ਛੱਡ ਦਿਓ, ਤੇ ਜਕਾਰਾ ਤਾਂ ਛੱਡਿਓ ਜੇ ਭੱਜਣਾ ਨਹੀਂ ਤਾਂ। ਜੇ ਭੱਜਣਾ ਹੈ ਕੰਡ ਵਿਖਾ ਕੇ ਕੋਈ ਲੋੜ ਨਹੀਂ। ਜਕਾਰਾ ਤਾਂ ਛੱਡਿਓ ਜੇ ਆਪਾਂ ਉੱਥੇ ਪੂਰੇ ਨੇ ਬਣਾਏ ਔਰ ਜਾਨ ਲੱਗੇ ਕਿੱਥੇ ਕਾਪੀ ਲਾ ਦਿਓ, ਰਜਿਸਟਰ ਸਾਰੇ ਉਹਦੇ ਤੇ ਸਾਈਨ ਕਰਕੇ ਜਾਣ। ਜਿਹੜਾ ਨਹੀਂ ਕਰਕੇ ਜਾਊਗਾ ਉਹ ਇਨਸਾਫ ਦਾ, ਕਾਨੂੰਨ ਦਾ, ਸੰਵਿਧਾਨ ਦਾ, ਜਮਹੂਰੀਅਤ ਦਾ, ਮਨੁੱਖੀ ਅਧਿਕਾਰਾਂ ਦਾ ਕਾਤਲ ਤਾਂ ਹੋ ਸਕਦਾ ਹੈ, ਉਹ ਇਨਸਾਫ ਪਸੰਦ ਲੋਕ ਨਹੀਂ ਹੋ ਸਕਦੇ। ਸਭ ਤੋਂ ਪਹਿਲੀ ਗੱਲ, ਘਰ ਤੋੜੇ ਗਏ। ਅਸੀਂ ਅੱਜ ਇੱਥੇ ਮੈਂ ਕਹਿਣਾ ਚਾਹੁੰਦਾ, ਬੇਨਤੀ ਕਰਦਾ ਬਾਬਾ ਜੀ ਹੋਣਾ ਨੂੰ, ਜਥੇਬੰਦੀਆਂ ਨੂੰ, ਸਭ ਤੋਂ ਪਹਿਲਾਂ ਅਰਦਾਸ ਕਰਕੇ ਇਹਨਾਂ ਦੇ ਘਰਾਂ ਦੀ ਅੱਜ ਨੀਂਹ ਰੱਖੀ ਜਾਏ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਔਰ ਚਾਰੇ ਦੇ ਚਾਰੇ ਘਰ ਸਤਿ ਸ਼੍ਰੀ ਅਕਾਲ। ਜਿਉਂ ਦੇ ਤਿਉਂ ਬਣਾਏ ਜਾਣ। ਦੂਸਰੀ ਗੱਲ, ਜਿਨ੍ਹਾਂ ਨੇ ਢਾਇਆ ਹੈ ਉਹਨਾਂ ਤੇ ਕਾਨੂੰਨੀ ਸਖਤ ਤੋਂ ਸਖਤ ਕਾਰਵਾਈ ਦੀ ਗੱਲ ਅਸੀਂ ਕਰ ਰਹੇ ਹਾਂ। ਮੰਗ ਨਹੀਂ ਕਰ ਰਹੇ। ਅਸੀਂ ਇਹ ਵੀ ਨਹੀਂ ਕਹਿ ਰਹੇ ਹੋਣਾ ਚਾਹੀਦਾ ਹੈ, ਕਰਨਾ ਹੈ। ਹੁਣ ਤੁਸੀਂ ਦੇਖਣਾ ਹੋਊਗਾ, ਮੇਰੇ ਨਾਲ ਖੜਨਾ ਹੈ, ਮੈਂ ਤੇ ਤੁਹਾਡੇ ਨਾਲ ਖੜਾ ਹੀ ਹਾਂ। ਭੱਜਦਾ ਨਹੀਂ, ਫਿਕਰ ਨਾ ਕਰੋ, ਐਗਰੀਮੈਂਟ ਲਿਖ ਲਓ। ਜਿਹੜਾ ਭੱਜੂ ਫਿਰ ਉਹਦਾ ਕੀ ਕਰਨਾ। ਜਿਹੜੀ ਗੱਲ ਹੋਗੀ ਹੋਗੀ। ਤੀਸਰੀ ਗੱਲ, 14 ਕਿੱਲੇ ਜ਼ਮੀਨ ਸੀ। ਅਸੀਂ ਖੈਰਤ ਨਹੀਂ ਮੰਗ ਰਹੇ। ਇਹ 14 ਦੀ 14 ਇਹਨਾਂ ਚਾਰਾਂ ਭਰਾਵਾਂ ਦੇ ਨਾਂ ਹੋਊ। ਹੁਣ ਨਹੀਂ ਜਕਾਰਾ ਛੱਡਿਆ। ਇਹ ਕਰਵਾਉਣੀ ਹੈ। ਕਿਉਂ? ਜੇ 12 ਸਾਲ ਬਾਅਦ ਕਾਨੂੰਨ ਕਹਿ ਰਿਹਾ ਹੈ ਤੁਸੀਂ ਉਹਦੇ ਮਾਲਕ ਬਣ ਸਕਦੇ ਹੋ। ਆ ਸਾਡੇ ਐਡਵੋਕੇਟ ਦੱਸ ਗਏ ਨੇ। 20 ਸਾਲ ਰਹਿ ਗਏ ਤਾਂ ਵੀ ਹੋ ਸਕਦਾ ਹੈ। ਇਹਨਾਂ ਨੂੰ ਤਾਂ ਸਦੀ ਬੀਤ ਚੱਲੀ। 72 ਸਾਲ ਮਿਹਨਤ ਰਖਾਉਂਦੇ ਨੇ। 3 ਪੀੜ੍ਹੀਆਂ ਬੀਤ ਗਈਆਂ ਯਾਰ। ਕੋਈ ਮਾੜੀ ਮੋਟੀ ਸ਼ਰਮ ਕਰ ਲੋ। ਕਿਹੜੀ ਕਿੱਥੇ ਮਰਨਾ ਤੁਸੀਂ ਜ਼ਮੀਨਾਂ ਲੈ ਕੇ, ਕਿੱਥੇ ਲਿਜਾਣੀਆਂ ਜੇ? ਇਸ ਲਈ ਜਿਨ੍ਹਾਂ ਨੇ ਤੁਹਾਨੂੰ ਜ਼ਮੀਨ ਦਵਾਈ, ਜਿਨ੍ਹਾਂ ਨੇ ਤੁਹਾਡੀਆਂ ਪੰਚਾਇਤਾਂ ਬਣਾਈਆਂ, ਜਿਨ੍ਹਾਂ ਨੇ ਤੁਹਾਡੇ ਕਾਨੂੰਨ ਬਣਵਾਏ, ਜਿਨ੍ਹਾਂ ਨੇ ਆਪਣੇ ਘਰ ਉਜਾੜ ਕੇ ਤੁਹਾਡੇ ਘਰ ਵਸਾਏ, ਉਹਨਾਂ ਦੇ ਘਰ ਉਜੜਨ ਤੋਂ ਬਚਾ ਲਓ, ਚੰਗੇ ਰਹੋਗੇ। ਅਗਰ ਨਹੀਂ, ਔਰ ਨਾਲੇ ਵੀ ਬੇਨਤੀ ਕਰਾਂ, ਇੱਥੇ ਅੱਜ ਬਾਬਾ ਬੰਦਾ ਸਿੰਘ ਬਹਾਦਰ ਤੇ ਸ਼ੇਰੇ ਪੰਜਾਬ ਤੇ ਤੁਹਾਨੂੰ ਸਰਕਾਰੀ ਖਾਲਸਾ ਬਣ ਕੇ ਤੁਰਨਾ ਹੋਊ। ਇਹ ਵੀ ਗੱਲ ਨਾਲ ਕਰ ਦਿੰਨਾ ਹੈ। ਇਹ ਧੱਕਾ ਅੱਜ ਭਾਈ ਬੂਟਾ ਸਿੰਘ, ਰੇਸ਼ਮ ਸਿੰਘ, ਗੁਰਦੇਵ ਸਿੰਘ, ਰਘਬੀਰ ਸਿੰਘ ਦੇ ਪਰਿਵਾਰ ਨਾਲ ਹੋਇਆ। ਕੱਲ ਨੂੰ ਕਿਸੇ ਹਿੰਦੂ ਨਾਲ ਹੁੰਦਾ ਹੈ, ਕਿਸੇ ਸੈਣੀ ਭਰਾ ਨਾਲ ਹੁੰਦਾ ਹੈ, ਕਿਸੇ ਰਾਜਪੂਤ ਨਾਲ ਹੁੰਦਾ ਹੈ, ਕਿਸੇ ਜਾਟ ਭਰਾ ਨਾਲ ਹੁੰਦਾ ਹੈ, ਕਿਸੇ ਮੁਸਲਿਮ ਨਾਲ ਹੁੰਦਾ ਹੈ, ਕਿਸੇ ਜੈਨੀ ਪਾਰਸੀ ਨਾਲ ਹੁੰਦਾ ਹੈ। ਅਸੀਂ ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਿਸ ਜਿੱਦਾਂ ਅੱਜ ਖੜੇ ਆ, ਉਦੋਂ ਵੀ ਪਹਿਲੀ ਕਤਾਰ 'ਚ ਉੱਥੇ ਖੜਾਂਗੇ। ਬੋਲੇ ਸੋ ਨਿਹਾਲ। ਔਰ ਇੱਕ ਕਿਸਾਨੀ ਦੀ ਗੱਲ ਵੀ ਹੈ। ਇੱਕ ਕਿਸਾਨ ਨਾਲ ਧੱਕਾ ਹੋਇਆ ਹੈ ਤੇ ਕਿਸਾਨ ਦੇਸ਼, ਕੌਮ, ਧਰਮ ਲਈ ਜਿੰਦ ਜਾਨ ਹੋਇਆ ਕਰਦੇ ਆ। ਇਸ ਲਈ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਅੱਜ ਜਿਹੜੀ ਅਸੀਂ ਗੱਲ ਇੱਥੇ ਕਹਿ ਦਿੱਤੀ, ਸਾਰਿਆਂ ਨੇ ਮਤਾ ਪਕਾ ਲਿਆ। ਬਾਬਾ ਜੀ ਹੋਣੀ ਅਰਦਾਸ ਕਰਕੇ 5 ਇੱਟਾਂ ਰੱਖ ਕੇ ਘਰ ਦੀ ਸ਼ੁਰੂਆਤ ਕਰਨਗੇ। ਔਰ ਦਾਅਵੇ ਨਾਲ ਕਹਿਣਾ ਹੈ 1947 ਤੋਂ ਬਾਅਦ ਅੱਜ ਜਿਹੜੀ ਨੀਂਹ ਰੱਖੀ ਜਾਣੀ ਹੈ, ਇਹਦੀਆਂ ਨੀਹਾਂ ਪੁੱਟਣ ਵਾਲੇ ਤਾਂ ਪੁੱਟੇ ਜਾਣਗੇ, ਨੀਂਹ ਨਹੀਂ ਪੁੱਟੀ ਜਾਏਗੀ। ਬੋਲੇ ਸੋ ਨਿਹਾਲ। ਤੇ ਮੁੱਖ ਮੰਤਰੀ ਸਾਹਿਬ, ਪ੍ਰਧਾਨ ਮੰਤਰੀ ਸਾਹਿਬ, ਗ੍ਰਹਿ ਮੰਤਰੀ ਸਾਹਿਬ, ਤੁਹਾਨੂੰ ਵੀ ਮੀਡੀਆ ਦੇ ਜ਼ਰੀਏ ਕਹਿਣਾ ਚਾਹੁੰਦੇ ਆ, ਜੇ ਤੁਸੀਂ ਆਪਣੀ ਪਾਰਟੀ ਨੂੰ ਪਿਆਰ ਕਰਦੇ ਹੋ, ਸੰਵਿਧਾਨ ਨੂੰ ਪਿਆਰ ਕਰਦੇ ਹੋ, ਕਾਨੂੰਨ ਨੂੰ ਪਿਆਰ ਕਰਦੇ ਹੋ, ਜਮਹੂਰੀਅਤ ਨੂੰ ਪਿਆਰ ਕਰਦੇ ਹੋ, ਤੁਸੀਂ ਕਹਿ ਰਹੇ ਹੋ ਸਾਡਾ ਰਾਮ ਰਾਜ ਹੈ, ਤੇ ਫਿਰ ਭ੍ਰਿਸ਼ਟ ਲੀਡਰ, ਇਹੋ ਜਿਹੇ ਭ੍ਰਿਸ਼ਟ ਸਰਪੰਚਾਂ ਦਾ ਸਫਾਇਆ ਕਰਦੇ ਹੋ, ਚੰਗੇ ਰਹੋਗੇ। ਨਹੀਂ ਤਾਂ ਇਹ ਤੁਹਾਡਾ ਸਫਾਇਆ ਕਰਕੇ ਰੱਖ ਦੇਣਗੇ। ਬੋਲੇ ਸੋ ਨਿਹਾਲ। ਔਰ ਦੂਸਰੀ ਗੱਲ, 14 ਕਿੱਲੇ ਜ਼ਮੀਨ ਹੈ ਤੇ 14 ਹੀ ਲਈ ਜਾਊ। ਨਾ 1 ਇੰਚ ਅਸੀਂ ਵੱਧ ਵਲਦੇ ਆਂ ਤੇ ਨਾ ਅਸੀਂ ਘੱਟ ਛੱਡਦੇ ਆਂ, ਕਿਤੇ ਪੂਰਾ ਲੈ ਕੇ ਰੱਖਦੇ ਆਂ। ਨਾ ਛੱਡਣੀ ਨਾ ਵਲਣੀ। ਤੀਸਰੀ ਗੱਲ, ਇਹ ਜਿਹੜਾ ਨੁਕਸਾਨ ਹੋਇਆ ਹੈ, ਚੰਗੀ ਗੱਲ ਹੋਵੇ ਕਿ ਪ੍ਰਸ਼ਾਸਨ ਨੂੰ ਗੁੰਮਰਾਹ ਕੀਤਾ ਹੈ, ਸਰਕਾਰ ਨੂੰ ਗੁੰਮਰਾਹ ਕੀਤਾ ਹੈ, ਤੇ ਉਹ ਇਸ ਗੱਲ ਨੂੰ ਨਸ਼ਰ ਕਰੇ। ਤੇ ਜੇ ਨਹੀਂ ਕਰਦੇ ਤੇ ਫਿਰ ਸਮਝਾਂਗੇ ਤੁਹਾਡੀ ਭਾਈਵਾਲੀ ਹੈ, ਤੁਸੀਂ ਕਰਵਾਉਣ ਵਾਲੇ ਹੋ। ਫਿਰ ਸਾਨੂੰ ਉਸ ਢੰਗ ਦੀ ਤਿਆਰੀ ਵੀ ਖਿੱਚਣੀ ਹੋਊ। ਅਸੀਂ ਉਹ ਨਹੀਂ ਜੋ ਹਾਰ ਜਾਵਾਂਗੇ, ਅਸੀਂ ਉਹ ਹਾਂ ਆਰ ਜਾਵਾਂਗੇ ਜਾਂ ਅਸੀਂ ਪਾਰ ਜਾਵਾਂਗੇ। ਬੋਲੇ ਸੋ ਨਿਹਾਲ।
ਇਹ ਤਿੰਨ ਗੱਲਾਂ ਤੁਸੀਂ ਆਪਣੇ ਜੇਨ 'ਚ ਅੱਜ ਵਸਾ ਲਓ, ਤਿੰਨਾਂ ਤੇ ਅੱਜ ਹਸਤਾਖਰ ਦਸਤਖਤ ਕਰਕੇ ਜਾਇਓ, ਤਾਂ ਮੰਨਾਂਗੇ ਅਸੀਂ। ਅਗਲਾ ਪ੍ਰੋਗਰਾਮ ਬਾਬਾ ਜੀ ਹੋਣਾ ਨੇ ਕਿਵੇਂ ਰੱਖਣਾ ਹੈ, ਇੱਥੇ ਲੰਗਰ ਵੀ ਚੱਲਣਗੇ, ਇੱਥੇ ਐਤਵਾਰ ਸੁਖਮਨੀ ਸਾਹਿਬ ਵੀ ਹੋਇਆ ਕਰਨਗੇ। ਸਤਿ ਸ਼੍ਰੀ ਅਕਾਲ। ਇੱਥੇ ਸਿੱਖ ਸੰਗਤਾਂ ਲਾਗੇ ਵਾਲੀਆਂ ਆਇਆ ਕਰਨ, ਮੇਰੇ ਵਰਗੇ ਨੂੰ ਦੂਰ ਪੈਣਾ, ਤੁਸੀਂ ਤਾਂ ਬੈਠੇ ਹੋ। ਜਦੋਂ ਕੋਈ ਵੱਡੀ ਕੋਈ ਗੱਲ ਹੁੰਦੀ ਹੈ ਜਾਂ ਮੈਂ ਆ ਵੀ ਜਾਵਾਂਗਾ, ਕੋਈ ਦਿੱਕਤ ਨਹੀਂ, ਪਰ ਮੇਰੀਆਂ ਜ਼ਿੰਮੇਵਾਰੀਆਂ ਇੰਨੀਆਂ ਕਲਾਈਆਂ ਨੇ। ਕਿਧਰੇ ਸਿੱਖ ਸਦਭਾਵਨਾ ਦਲ ਦੀਆਂ, ਸ਼ੇਰੇ ਪੰਜਾਬ ਦਲ, 328 ਪਾਵਨ ਸਰੂਪ, ਜਿਨ੍ਹਾਂ ਦੇ ਇਨਸਾਫ ਲਈ ਅਸੀਂ ਮੋਰਚਾ ਲਾਈ ਬੈਠੇ ਹੋਏ ਹਾਂ। ਔਰ ਇਹ ਵੀ ਬੇਨਤੀ ਕਰਾਂਗਾ ਆਪਣੇ ਭਰਾਵਾਂ ਨੂੰ, ਮਰਨ ਤੋਂ ਬਾਅਦ ਮੁਆਵਜ਼ਾ ਦੇਣਾ ਸਿਆਣਪ ਨਹੀਂ ਹੁੰਦੀ, ਮਰਨ ਤੋਂ ਪਹਿਲਾਂ ਇਨਸਾਫ ਲਈ ਭਰਾ ਨਾਲ ਖਲੋ ਜਾਣਾ, ਇਹ ਇਨਸਾਫ ਹੋਇਆ ਕਰਦਾ ਹੈ। ਸਤਿ ਸ਼੍ਰੀ ਅਕਾਲ। ਸਾਡੀ ਫਿਤਰਤ ਬਣ ਗਈ ਕਿ ਜਦੋਂ ਭਾਣਾ ਵਾਪਰਦਾ ਏ ਸੁੱਤੇ ਰਹਿੰਦੇ ਆ, ਤੇ ਜਦੋਂ ਵਾਪਰ ਜਾਂਦਾ ਉਦੋਂ ਮੁਆਵਜ਼ਾ ਦੇਣ ਚਲੇ ਜਾਂਦੇ ਆ। ਸਰਦਾਰ ਕਪੂਰ ਸਿੰਘ ਕਹਿੰਦੇ ਹਿੰਦੂ ਭਰਾ ਵੀ ਸਿਆਣੇ ਆ, ਮੁਸਲਮਾਨ ਵੀ ਸਿਆਣੇ ਆ, ਮੌਕੇ ਤੇ ਚਕੰਨੇ ਹੁੰਦੇ ਆ, ਪਰ ਸਾਡੀ ਗੱਲ 100 ਸਾਲ ਪਿੱਛੇ ਲੈ ਜਾਂਦੀ। ਜਦੋਂ ਘਟਨਾ ਵਾਪਰ ਜਾਂਦੀ ਫਿਰ ਕਹਿੰਦੇ ਪੁੱਛਿਓ ਧੌਣ ਕੌਣ ਭੰਨ ਗਿਆ, ਲੱਗਦਾ ਮੇਰੀ 'ਚ ਕੋਈ ਮਰ ਗਿਆ। ਇਸ ਤਰ੍ਹਾਂ ਕਰਦੇ ਆ। ਆਓ ਕਿਸਾਨ ਭਰਾਵਾਂ ਨੂੰ, ਸਮਾਜ ਸੇਵੀ ਸੰਸਥਾਵਾਂ ਨੂੰ, ਮਹਾਪੁਰਸ਼ਾਂ ਨੂੰ, ਸਿੱਖ ਜਥੇਬੰਦੀਆਂ ਨੂੰ ਸਮੁੱਚੇ ਤੌਰ ਤੇ, ਜਿੱਥੇ ਸਿੱਖ ਸਦਭਾਵਨਾ ਦਲ ਵੱਲੋਂ, ਸ਼ੇਰੇ ਪੰਜਾਬ ਦਲ ਵੱਲੋਂ ਜੀ ਆਇਆਂ ਆਖਦਾ ਹੈ, ਉੱਥੇ ਅੱਜ ਕੀਤੇ ਹੋਏ ਪ੍ਰਣ ਤੇ ਪੂਰੇ ਉਤਰਨ ਲਈ ਬੇਨਤੀ ਕਰਦਾ ਹੈ। ਸਤਿ ਸ਼੍ਰੀ ਅਕਾਲ। ਤੇ ਜਿੰਨੇ ਸਰੀਰ ਇੱਥੇ ਆਏ ਹੋ, ਕੱਲੇ ਇਹ ਨਾ ਕਿਉਂ ਵੀ 11 ਮੈਂਬਰੀ ਕਮੇਟੀ ਬਣ ਗਈ, ਇਹ 11 ਦੇ ਐਗਰੀਮੈਂਟ ਲੈ ਜਾਣਗੇ। ਕਿਹੜਾ ਲਿਖਦਾ ਹੈ? ਵਕੀਲ ਸਾਹਿਬ ਬੈਠੇ। ਜਿਹੜਾ ਭੱਜੂ ਫਿਰ ਉਹਦੇ ਤੇ ਕਾਰਵਾਈ ਪਹਿਲਾਂ ਹੋਊ, ਸਰਪੰਚ ਚ ਬਾਅਦ ਚ ਹੋਊ। ਇਹ ਕੰਮ ਕਰਨਾ ਪੈਣਾ ਜੀ। ਪਹਿਲਾਂ ਰਲ ਜਾਂਦੇ ਨੇ, ਮਗਰੋਂ ਦੌੜਦੇ ਨੇ। ਐਗਰੀਮੈਂਟ ਲਿਖੋ, ਉਹਦੇ ਤੇ ਦਸਤਖਤ ਹੋਣਗੇ। ਕੱਲ ਨੂੰ ਨਸ਼ਰ ਵੀ ਕਰਨਾ ਹੈ। ਆ ਮੀਡੀਆ ਵਾਲੇ ਭਰਾ ਸਾਰੇ ਬੈਠੇ ਆ, ਅੱਜ ਆਏ ਨੇ ਦਰਦੀ ਬਣ ਕੇ, ਤੇ ਕੱਲ ਨੂੰ ਵੀ ਇਹਨਾਂ ਨੇ ਫਿਰ ਦਰਦ ਵੀ ਵਡਾਉਣਾ ਹੈ, ਤੇ ਸੱਚੀ ਗੱਲ ਵੀ ਲੋਕਾਂ ਦੇ ਤੇ ਸਰਕਾਰ ਦੇ ਸਾਹਮਣੇ ਰੱਖਣੀ ਹੈ। ਇਸ ਲਈ ਇੱਥੇ ਕਾਗਜ਼ੀ ਕਾਰਵਾਈ ਬਹੁਤ ਜ਼ਰੂਰੀ ਹੋਵੇਗੀ। ਇਹ ਮੁੜ ਕੇ ਕਹਿ ਦਿੰਦੇ ਜੀ ਮੇਰੀ ਵੀਡੀਓ ਨੂੰ ਨਾ ਐਡਿਟ ਕਰ ਦਿੱਤਾ, ਮੈਂ ਬਿਆਨ ਇੰਜ ਦਿੱਤਾ ਸੀ, ਕਿਉਂਕਿ ਆਦਤ ਬਣ ਚੁੱਕੀ ਹੈ ਬਾਤ वो करे जिसके 100 पहलू हो, क्योंकि बात बदलने के लिए कोई तो होगा। सानू ਇਹੋ ਦੇ ਬੰਦੇ नहीं चाहिए। चंदा भी देते हैं, मैं खाने में भी जाते हैं, खुदा भी राजी रहे, शैतान भी नाराज ना हो। ਇਹੋ ਜੀਆਂ ਕਮੇਟੀਆਂ ਦੀ ਲੋੜ ਨਹੀਂ। ਬੋਲੇ ਸੋ ਨਿਹਾਲ। ਬਾਬਰ ਨੂੰ ਜਾਬਰ ਕਿਹਾ ਜਾ ਸਕਦਾ ਹੈ, ਗੁਰੂ ਨਾਨਕ ਸਾਹਿਬ ਸਿੱਧਾ ਨਾ ਸਿੱਧ ਗੋਸ਼ਟ ਕੀਤੀ ਜਾ ਸਕਦੀ ਹੈ, ਔਰੰਗਿਆਂ ਨੂੰ ਜਫਰਨਾਮੇ ਲਿਖੇ ਜਾ ਸਕਦੇ ਨੇ। ਤੇ ਅੱਜ ਉਹਦੇ ਹੀ ਵਾਰਿਸ ਹੋ, ਅੱਜ ਵੀ ਲਿਖ ਦਿਓ ਜਫਰਨਾਮਾ। ਕੋਈ ਗੋਲੀ ਨਹੀਂ ਵੱਜ ਚੱਲੀ, ਜਿਹੜੇ ਕਰੋਨੇ ਨਾਲ ਮਰ ਗਏ ਨਾ ਜਾਂ ਮਾਰ ਦਿੱਤੇ, ਸਕੈਂਡਲ ਸੀ। ਖੁਸ਼ਕਿਸਮਤਾਂ ਕਿਸਾਨੀ ਮੋਰਚਿਆਂ 'ਚ ਤੇ 328 ਸਰੂਪਾਂ ਦੇ ਮੋਰਚਿਆਂ 'ਚ ਵੀ ਮਰੇ ਨਹੀਂ। ਤੇ ਜੇ ਜਿਉਨੇ ਆ ਤੇ ਫਿਰ ਆਓ ਮਰਦਾਂ ਦੀ ਜ਼ਿੰਦਗੀ ਜੀਏ। ਮੌਤ ਤਾਂ ਇੱਕ ਦਿਨ ਆਉਣੀ ਹੈ। ਵਾਹਿਗੁਰੂ ਮਰਦਾਂ ਵਾਲੀ ਦਈ, ਮੁਰਦਿਆਂ ਵਾਲੀ ਨਾ ਦਈ। ਸਾਰਿਆਂ ਨੂੰ ਜੀਓ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਜਗਦੀਪ ਸਿੰਘ ਜੀ ਔਲਖ ਅਤੇ ਉਸ ਤੋਂ ਬਾਅਦ ਬਾਬਾ ਗੁਰਮੀਤ ਸਿੰਘ ਜੀ, ਬਾਬਾ ਗੁਰਮੀਤ ਸਿੰਘ ਜੀ ਨੂੰ ਬੇਨਤੀ ਹੈ ਜੀ ਉਹ ਸਾਰੇ ਸਮਾਪਨ ਕਰਨਗੇ ਅਤੇ ਆਪਣਾ ਜੋ ਵਿਚਾਰ ਹੈ ਉਹ ਰੱਖਣਗੇ। ਬਹੁਤ ਹੀ ਸਤਿਕਾਰਯੋਗ ਸੰਗਤ ਜੀ, ਸਾਰੇ ਸਿੱਖ ਸੰਗਠਨ, ਕਿਸਾਨ ਜਥੇਬੰਦੀਆਂ ਤੇ ਹੋਰ ਵੀ ਇਲਾਕੇ ਤੋਂ ਪੂਰੇ ਤੋਂ ਜਿਹੜੀ ਸੰਗਤ ਪਹੁੰਚੀ ਹੈ, ਸਭ ਦਾ ਧੰਨਵਾਦ ਕਰਦੇ ਆ। ਜੋ ਵੀ ਬਹਿ ਕੇ ਮੀਟਿੰਗ 'ਚ ਫੈਸਲਾ ਕੀਤਾ ਗਿਆ ਹੈ, ਅੱਜ ਇਹਨਾਂ ਚਾਰਾਂ ਭਰਾਵਾਂ ਦੇ ਜਿਹੜੇ ਮਕਾਨ ਤੋੜੇ ਗਏ, ਉਹਨੂੰ ਲੈ ਕੇ ਜਿਹੜੀ ਬਣਾਉਣ ਦੀ ਸੇਵਾ ਸਾਡੇ ਇਲਾਕੇ ਦੇ ਥੰਮ ਬਾਬਾ ਗੁਰਮੀਤ ਸਿੰਘ ਜੀ, ਜਿਨ੍ਹਾਂ ਸਾਡੇ ਇਲਾਕੇ 'ਚ ਕਦੀ ਵੀ ਕੋਈ ਵੀ ਮੁੱਦਾ ਆ ਗਿਆ, ਕੋਈ ਵੀ ਘਟਨਾ ਹੋ ਗਈ, ਹਮੇਸ਼ਾ ਸਾਡੇ ਨਾਲ ਅਗਲੇ ਪਾਸੇ ਲੱਗ ਕੇ ਇਹਨਾਂ ਸਾਥ ਦਿੱਤਾ ਕੌਮ ਦਾ।
ਅੱਜ ਵੀ ਇਹ ਜ਼ਿੰਮੇਵਾਰੀ ਇੱਥੇ ਇਹਨਾਂ ਦੇ ਮਕਾਨ ਬਣਾਉਣ ਦੀ ਬਾਬਾ ਜੀ ਨੂੰ ਅਸੀਂ ਅੱਗੇ ਜ਼ਰੂਰ ਲਾਣ ਲੱਗੇ ਹਾਂ, ਪਰ ਜ਼ਿੰਮੇਵਾਰੀ ਸਾਰਿਆਂ ਦੀ ਹੈ। ਜਿੰਨੇ ਅਸੀਂ ਅੱਜ ਇੱਥੇ ਆਏ ਹਾਂ, ਸਾਰਿਆਂ ਨੇ ਨਾਲ ਹੋ ਕੇ ਇਕੱਠੇ ਹੋ ਕੇ ਅਸੀਂ ਇਹਨਾਂ ਦੇ ਮਕਾਨ ਵੀ ਬਣਵਾਣੇ ਨੇ, ਇਹਨਾਂ ਦੀ ਜ਼ਮੀਨ, ਇਹਨਾਂ ਦਾ ਜਿੰਨਾ ਵੀ ਨੁਕਸਾਨ ਇੱਥੋਂ ਦਾ ਸਰਪੰਚ ਜਾਂ ਪ੍ਰਸ਼ਾਸਨ ਨੇ ਕੀਤਾ ਹੈ, ਉਹਦੀ ਸਾਰੇ ਦੀ ਭਰਪਾਈ ਕਰਾਂਗੇ। ਤੇ ਅੱਜ ਇੱਥੇ ਅਰਦਾਸ ਹੋਏਗੀ, 5 ਇੱਟਾਂ ਰੱਖ ਕੇ ਸ਼ੁਰੂਆਤ ਕਰਨ ਜਾ ਰਹੇ ਹਾਂ। ਮੈਂ ਇੰਨੀਆਂ ਬਸ ਆਹੀ ਬੇਨਤੀ ਕਰਨੀ ਹੈ ਵੀ ਜੇ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ, ਅਸੀਂ ਪੂਰਾ ਜਦੋਂ ਤੱਕ ਇਹ ਮਾਮਲਾ ਨਿਪਟ ਨਹੀਂ ਜਾਂਦਾ, ਜਦੋਂ ਤੱਕ ਇਹਨਾਂ ਨੂੰ ਸਾਰਾ ਹੱਕ ਨਹੀਂ ਮਿਲ ਜਾਂਦਾ, ਇਹਨਾਂ ਦੇ ਮਕਾਨ ਨਹੀਂ ਬਣ ਜਾਂਦੇ, ਉਦੋਂ ਤੱਕ ਸਾਰਿਆਂ ਨੇ ਨਜ਼ਰ ਵੀ ਬਣਾ ਕੇ ਰੱਖਣੀ ਹੈ, ਸਾਥ ਵੀ ਦੇਣਾ ਹੈ। ਜੋ ਵੀ ਮੈਸੇਜ ਹੋਏਗਾ, ਜੋ ਵੀ ਅਗਲਾ ਕੋਈ ਵੀ ਅਸੀਂ ਲਿਖਾਂਗੇ, ਉਹਦੇ ਲਈ ਤੁਹਾਨੂੰ ਮੈਸੇਜ ਦਾਂਗੇ। ਅੱਜ ਹੁਣ ਇਸ ਟਾਈਮ ਬਾਬਾ ਜੀ ਦੀ ਜਿਹੜੀ ਜ਼ਿੰਮੇਵਾਰੀ ਲੱਗੀ ਏ, ਇਹਦੇ 'ਚ ਅਸੀਂ ਸਾਰਿਆਂ ਨੇ ਨਾਲ ਰਲ ਕੇ ਇਹ ਨਿਭਾਉਣਾ ਹੈ। ਤੇ ਜਿੰਨੇ ਬਾਹਰ ਵਾਲੇ ਬੱਚਿਆਂ ਦੇ ਵੀ ਮੈਸੇਜ ਆਏ ਨੇ, ਸਾਰੇ ਸਹਿਯੋਗ ਕਰਨ ਲਈ ਤਿਆਰ ਨੇ। ਅੱਜ ਇਸ ਗਰੀਬ ਪਰਿਵਾਰ ਨੂੰ ਤੇ ਰਹਿ ਗਈ ਗੱਲ, ਇੱਕ ਸਜਾਵਾ ਵੀ ਏ, ਜੇ ਬਾਬਾ ਜੀ ਦੀ ਜ਼ਿੰਮੇਵਾਰੀ ਲਾਈਏ, ਜਿੰਨੇ ਹੋਰ ਸਾਡੇ ਕਾਰ ਸੇਵਾ ਵਾਲੇ ਸੰਤ ਮਹਾਂਪੁਰਖ ਨੇ, ਜਾਂ ਸਾਡੇ ਹੋਰ ਜਿਹੜੇ ਬਾਬੇ ਨੇ ਡੇਰਿਆਂ ਵਾਲੇ, ਜਾਂ ਸਾਡੇ ਕੌਮ ਦੇ ਜਿੰਨੇ ਵੀ ਅਗਵਾਈ ਕਰਨ ਵਾਲੇ ਸੰਤ ਮਹਾਂਪੁਰਖ ਨੇ, ਇਹ ਜ਼ਿੰਮੇਵਾਰੀ ਸਾਰਿਆਂ ਦੀ ਬਣਦੀ ਏ। ਬਾਬਾ ਜੀ ਦੀ ਜ਼ਿੰਮੇਵਾਰੀ ਤਾਂ ਲਾਈ ਇਸ ਇਲਾਕੇ ਦੇ ਨੇ, ਲੋਕਲ ਨੇ, ਤੇ ਜਿਹੜੀ ਹਰਿਆਣੇ ਦੀ ਕਮੇਟੀ ਏ, ਗੁਰਦੁਆਰਾ ਕਮੇਟੀ, SGPC, ਉਹਨਾਂ ਦਾ ਵੀ ਪੂਰੀ ਅਖੀਰ ਤੱਕ ਦੀ ਜ਼ਿੰਮੇਵਾਰੀ ਬਣਦੀ ਏ। ਆ ਨਹੀਂ ਬਈ ਅੱਜ ਮੁੱਦਾ ਗਰਮ ਹੋ ਗਿਆ, ਅਸੀਂ ਅੱਜ ਚੈੱਕ ਦੇ ਗਏ, ਅੱਜ ਅਸੀਂ ਆਹ ਸਹਿਯੋਗ ਕਰਤਾ ਤੇ ਵੀਡੀਓ ਬਣ ਗਈ, ਖਬਰਾਂ 'ਚ ਆ ਗਈ, ਅਖਬਾਰਾਂ 'ਚ ਆ ਗਈ। ਜਦੋਂ ਤੱਕ ਇਹਨਾਂ ਦੇ ਮਕਾਨ ਨਹੀਂ ਬਣਦੇ, ਇਹਨਾਂ ਦੀ ਜ਼ਮੀਨ ਨਹੀਂ ਮਿਲਦੀ, ਉਦੋਂ ਤੱਕ ਸਾਡੀਆਂ ਦੋਵੇਂ ਕਮੇਟੀਆਂ 'ਚ, ਹਰਿਆਣਾ ਕਮੇਟੀ 'ਚ, SGPC, ਸਾਡੇ ਜਿੰਨਾ ਵੀ ਸੰਤ ਮਹਾਂਪੁਰਖ ਨੇ, ਜਿੰਨਾ ਸੰਤ ਸਮਾਜ ਏ, ਇਹ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਏ। ਤੇ ਉਹਦੇ ਨਾਲ ਨਾਲ ਸੰਗਤ ਵੀ ਮਿਲ ਜੁਲ ਕੇ ਅਸੀਂ ਇਸ ਕਾਰਜ ਨੂੰ ਪਾਰ ਕਰਨਾ ਹੈ। ਤੇ ਐਸ ਕਰਕੇ ਇਸ ਤੋਂ ਬਾਅਦ ਹੁਣ ਬਾਬਾ ਜੀ ਆਪਣੇ ਬੇਨਤੀ ਕਰਨਗੇ। ਤੇ ਇਸ ਤੋਂ ਇਲਾਵਾ ਇੱਕ ਇੱਥੇ ਬਾਜੀਗਰ ਸਮਾਜ, ਜਿਹੜਾ ਪੂਰੇ ਹਰਿਆਣਾ ਦੀ ਕਮੇਟੀ, ਉਹ ਵੀ ਪਹੁੰਚੀ ਏ, ਕਿਉਂਕਿ ਇੱਥੇ ਇਸ ਜ਼ਮੀਨ ਵਿੱਚ ਹੀ ਬਾਜੀਗਰ ਸਮਾਜ ਦੀ ਵੀ ਇੱਕ ਕਲੋਨੀ ਹੈ, ਉਹਨਾਂ ਦੀ ਵੀ, ਕਿਉਂਕਿ ਅੱਜ ਇਹਨਾਂ ਦੇ ਮਕਾਨ ਢੱਠੇ ਨੇ, ਕੱਲ ਨੂੰ ਉਹਨਾਂ ਦਾ ਵੀ ਟਾਰਗੇਟ ਹੈ ਅਗਲਾ। ਅੱਜ ਉਹਨਾਂ ਦੇ ਪੂਰੇ ਸਮਾਜ ਦੀ ਜਿਹੜੀ ਹਰਿਆਣਾ ਲੈਵਲ ਦੀ ਕਮੇਟੀ ਆਈ ਏ, ਅਸੀਂ ਉਹਦਾ ਵੀ ਧੰਨਵਾਦ ਕਰਦੇ ਹਾਂ। ਉਹ ਵੀ 1 ਮਿੰਟ ਲਈ ਆਪਣੇ ਵਿਚਾਰ ਦੇਣਗੇ। ਤੇ ਉਸ ਤੋਂ ਬਾਅਦ ਬਾਬਾ ਗੁਰਮੀਤ ਸਿੰਘ ਜੀ ਸਮਾਪਤੀ ਕਰਨਗੇ। ਉਸ ਤੋਂ ਬਾਅਦ ਇੱਥੇ ਅਰਦਾਸ ਹੋਏਗੀ ਤੇ ਇੱਟਾਂ ਰੱਖ ਕੇ ਅੱਜ ਇਹਦੀ ਸ਼ੁਰੂਆਤ ਕੀਤੀ ਜਾਏਗੀ। ਹੁਣ 1 ਮਿੰਟ ਲਈ ਵਿਚਾਰ ਦੇਣਗੇ ਜਿਹੜੇ ਆਪਣੇ ਮਜ਼ਦੂਰ ਭਰਾ ਜੋ ਇੱਥੇ ਪਹੁੰਚੇ ਨੇ। ਗੁਰੂ ਦੀ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲੇ ਤੇ ਜੈਕਾਰਾ ਬੁਲਾਈਏ। ਜੈਕਾਰਾ ਗੁਰੂ ਨਾਨਕ ਦੇਵ ਜੀ ਦਾ, ਜੈਕਾਰਾ ਬਾਬਾ ਬੰਦਾ ਬਹਾਦਰ ਜੀ ਦਾ। ਸਾਧ ਸੰਗਤ ਜੀ, ਬਾਬਾ ਬੰਦਾ ਬਹਾਦਰ ਜੀ ਦਾ ਗਿਆਨੀ ਜੀ ਨੇ ਨਾਮ ਲਿਆ ਕਿ ਅਸੀਂ ਉਹਨਾਂ ਦੇ ਵੰਸ਼ਜ ਹਾਂ, ਤੇ ਜਿਸ ਕੰਮ ਵਿੱਚ ਪੈ ਜਾਵਾਂਗੇ ਉਸ ਕੰਮ 'ਚ ਫਤਿਹ ਹੀ ਹਾਸਲ ਕਰਾਂਗੇ। ਇਸ ਕਰਕੇ ਅੱਜ ਸਾਰੇ ਇਕੱਠੇ ਹੋਏ ਹਾਂ। ਅੱਜ ਸਰਕਾਰ ਨੇ ਉਹਨਾਂ ਬੰਦਿਆਂ ਤੇ ਪਹਿਲਾ ਹਮਲਾ ਕਰ ਦਿੱਤਾ ਹੈ ਜਿਹੜਾ 1947 ਪਾਰਟੀਸ਼ਨ ਤੋਂ ਬਾਅਦ ਜੋ ਪਾਕਿਸਤਾਨ ਨੂੰ ਛੱਡ ਕੇ ਹਿੰਦੁਸਤਾਨ 'ਚ ਇਹ ਆਸਾਂ ਲੈ ਕੇ ਆਏ ਸੀਗੇ ਅਸੀਂ ਆਪਣੇ ਹਿੰਦੁਸਤਾਨ ਵਿੱਚ ਆਰਾਮ ਨਾਲ ਜ਼ਿੰਦਗੀ ਜੀਵਾਂਗੇ। ਤੇ ਸਾਥੀਓ, ਅੱਜ 76 ਸਾਲਾਂ ਬਾਅਦ ਅਟੈਕ ਹੋ ਗਿਆ ਹੈ। ਪਹਿਲਾ ਅਟੈਕ ਹੋ ਗਿਆ ਇੱਥੇ ਅਮੂਪੁਰ 'ਚ, ਇਸ ਤੋਂ ਬਾਅਦ ਲੈਣ 'ਚ ਸਾਰੇ ਲੱਗੇ ਨੇ, ਚਾਹੇ ਉਹ ਕਿਸੇ ਵੀ ਸਮਾਜ ਦਾ ਹੈ। ਬਾਜੀਗਰ ਸਮਾਜ ਵੀ ਇੱਥੇ ਅਮੂਪੁਰ 'ਚ ਰਹਿ ਰਿਹਾ, ਅਗਲਾ ਅਟੈਕ ਉਹਨਾਂ ਤੇ ਵੀ ਹੋ ਸਕਦਾ ਹੈ। ਮੈਂ DC ਮਛਾਲ ਹਾਂ, ਐਡਵੋਕੇਟ ਹਾਂ, ਹਰਿਆਣਾ ਬਾਜੀਗਰ ਸਮਾਜ ਕਲਿਆਣ ਸੰਘ ਦਾ ਜਨਰਲ ਸੈਕਟਰੀ ਹਾਂ। ਮੈਂ ਸਭ ਤੋਂ ਪਹਿਲੇ ਇਸ ਸਾਰੀ ਸਾਧ ਸੰਗਤ ਨੂੰ ਇਹ ਸਮਰਥਨ ਦੇਣਾ ਕਿ ਜੋ ਤੁਸੀਂ ਇਹ ਸਟੈਪ ਚੱਕਿਆ ਹੈ ਬਹੁਤ ਹੀ ਕਾਬਲੇ ਤਾਰੀਫ ਹੈ ਔਰ ਇਹਦਾ ਅਸਰ ਬਹੁਤ ਦੂਰ ਤੱਕ ਜਾਏਗਾ। ਮੈਂ ਇਸ ਮੌਕੇ ਤੇ ਸਰਕਾਰ ਨੂੰ ਵੀ ਇੱਕ ਚੇਤਾਵਨੀ ਦੇਣਾ ਚਾਹੁੰਦਾ ਕਿ ਸੈਸ਼ਨ ਨੂੰ ਜਲਦੀ ਬੁਲਾ ਲੈਣ।
ਇਹ ਨਾ ਕਹਿਣ ਕਿ ਹੁਣ ਆਚਾਰ ਸੰਹਿਤਾ ਲੱਗ ਗਈ ਹੈ, ਹੁਣ ਅਸੀਂ ਕੁਝ ਨਹੀਂ ਕਰ ਸਕਦੇ। ਆਚਾਰ ਸੰਹਿਤਾ ਤੋਂ ਲੱਗਣ ਤੋਂ ਪਹਿਲੇ ਇਹ ਕਾਨੂੰਨ ਬਣਾ ਦਿੱਤਾ ਜਾਵੇ ਕਿ ਜੋ ਬੰਦੇ ਪਾਕਿਸਤਾਨ ਤੋਂ ਆ ਕੇ ਜਿੱਥੇ 50 60 ਸਾਲਾਂ ਦੇ ਸੈਟਲ ਨੇ, ਉਹਨਾਂ ਦੇ ਨਾਮ ਉਹੀ ਜ਼ਮੀਨ ਉਹਨਾਂ ਦੇ ਨਾਮ ਕਰ ਦਿੱਤੀ ਜਾਵੇ। ਰੇਟ ਭਾਵੇਂ ਜਿਹੜਾ ਮਰਜ਼ੀ ਜਾਇਜ਼ ਹੋਵੇ, ਜੋ ਉਹ ਉਹਨਾਂ ਨੂੰ ਲੈ ਕੇ ਉਹ ਨਾਮ ਉਹਨਾਂ ਦੇ ਨਾਮ ਜ਼ਮੀਨ ਕਰ ਦਿੱਤੀ ਜਾਵੇ। ਇਹ ਇੱਕ ਜੋੜੀ ਹਰਿਆਣਾ ਦੇ ਵਿੱਚ ਬੀਜੇਪੀ ਸਰਕਾਰ ਹੈ, ਉਹਨਾਂ ਅੱਗੇ ਮੇਰੀ ਇਹ ਦਰਖਾਸਤ ਹੈ ਕਿ ਬਹੁਤ ਜਲਦੀ ਇਹ ਆਪਣਾ ਸੈਸ਼ਨ ਬੁਲਾ ਲੈਣ। ਇਹ ਨਾ ਕਹਿਣ ਬਾਅਦ 'ਚ ਵੀ ਇਹ ਹੁਣ ਤੇ ਆਚਾਰ ਸੰਹਿਤਾ ਲੱਗ ਗਈ, ਹੁਣ ਕੁਝ ਨਹੀਂ ਕਰ ਸਕਦੇ। ਵੋਟਾਂ ਤੋਂ ਬਾਅਦ ਤੁਹਾਡੇ ਨਾਲ ਕਹਿੰਦਾ ਸਾਥੀਓ, ਵੋਟਾਂ ਤੋਂ ਬਾਅਦ ਕੁਝ ਨਹੀਂ ਹੋਣਾ। 9 ਸਾਲ 10 ਸਾਲ ਇਹਦੇ ਨਿਕਲ ਗਏ ਨੇ, ਅੱਗੇ ਵੀ ਕੁਝ ਨਹੀਂ ਹੋਣਾ। ਜੋ ਕੁਝ ਕਰਨਾ ਹੈ ਅੱਜ ਤੋਂ ਸ਼ੁਰੂਆਤ ਤੁਸੀਂ ਕਰ ਰਹੇ ਹੋ। ਇਹ ਬਹੁਤ ਵੱਡੀ ਇੱਕ ਸਾਡੀ ਉਪਲਬਧੀ ਹੋਏਗੀ ਜਦੋਂ ਇਹ ਮੈਸੇਜ ਸਰਕਾਰ ਕੋਲ ਜਾਏਗਾ। ਸਰਕਾਰ ਆਪਣੇ ਆਪ ਰਾਤ ਨੂੰ ਸੈਸ਼ਨ ਬੁਲਾਏ, ਆਪਣੇ ਮੰਤਰੀ ਮੰਡਲ ਨੂੰ ਬੁਲਾਏ ਔਰ ਇਹ ਮਤਾ ਪਾਸ ਕਰੇ ਕਿ ਸਭ ਜ਼ਮੀਨਾਂ ਦੇ ਜੋ ਵੀ ਜਿੱਥੇ ਬੈਠਾ ਹੈ ਇਹ ਉਹਨਾਂ ਨੂੰ ਦੇ ਦਿੱਤੀ ਜਾਵੇ। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਮੂਤਿਓ ਸਾਧ ਜੀਓ, ਜਿਵੇਂ ਸਾਡੇ ਜਨਰਲ ਸੈਕਟਰੀ ਨੇ ਆਖਿਆ ਹੈ ਕਿ ਸਰਕਾਰ ਨੇ, ਪ੍ਰਸ਼ਾਸਨ ਨੇ ਬਹੁਤ ਹੀ ਗਲਤ ਕਦਮ ਚੱਕਿਆ ਹੈ ਇੱਕ ਗਰੀਬ ਸਮਾਜ ਨਾਲ। ਨਾ ਤੇ ਉਹਨਾਂ ਨੇ ਕਿਸੇ ਭੈਣ ਨੂੰ ਵੇਖਿਆ, ਨਾ ਕਿਸੇ ਭਰਾ ਨੂੰ, ਕਿਸੇ ਬੇਜਵਾਨ ਜਾਨਵਰ ਨੂੰ ਨਹੀਂ ਵੇਖਿਆ। ਉਹਨਾਂ ਨੇ ਜਿਹੜਾ ਕਹਿਣ ਦਾ ਮਤਲਬ ਹੈ ਕਦਮ ਚੱਕਿਆ ਹੈ ਨਾ, ਉਹਨਾਂ ਦੇ ਹਿਸਾਬ ਨਾਲ ਉਹਨਾਂ ਨੂੰ ਸਹੀ ਲੱਗਦਾ ਹੋਵੇਗਾ ਤੇ ਸਾਡੇ ਵਾਸਤੇ ਗਲਤ ਹੈਗਾ। 36 ਬਰਾਦਰੀ ਪੂਰੇ ਹਰਿਆਣੇ 'ਚ, ਪੰਜਾਬ 'ਚ, ਪੂਰੇ ਦੇਸ਼ 'ਚ ਬੈਠੀ ਹੋਈ ਏ। ਜਿੱਥੇ ਜਿੱਥੇ ਵੀ ਆ ਮੈਸੇਜ ਗਿਆ ਹੈ ਨਾ, ਹਰ ਵਿਅਕਤੀ ਨੇ ਪ੍ਰਸ਼ਾਸਨ ਦੀ ਨਿੰਦਾ ਹੀ ਕੀਤੀ ਏ, ਘੋਰ ਨਿੰਦਾ ਕੀਤੀ ਏ। ਸਭ ਤੋਂ ਪਹਿਲਾਂ ਅਸੀਂ ਹਰਿਆਣੇ ਦੇ ਬਾਰੇ ਕੁਝ 2 ਗੱਲਾਂ ਜ਼ਰੂਰ ਦੱਸਾਂਗੇ, ਕਿਉਂਕਿ ਜਦੋਂ ਵੀ ਰਾਜਨੀਤੀ ਹੋਈਆਂ ਨੇ ਨਾ, ਇਹਨਾਂ ਨੇ ਜਾਤੀਵਾਦ ਹਰ ਜਗ੍ਹਾ 'ਚ ਫੈਲਾਈ ਏ। ਇੱਕ ਜਾਤੀਵਾਦ ਨੂੰ ਵੇਖਦੇ ਹੋਇਆਂ, ਜਿਵੇਂ ਕਿ ਸ਼ਹਿਰੀ ਖੇਤਰ ਹੈਗੇ, ਸਨ 2021 ਵਿੱਚ ਪੂਰਵ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਜੀ ਨੇ ਇੱਕ ਘੋਸ਼ਣਾ ਕੀਤੀ ਸੀ ਕਿ ਜਿਹੜੇ ਸ਼ਹਿਰੀ ਖੇਤਰ 'ਚ ਲੋਕੀ ਰਹਿੰਦੇ ਨੇ ਨਾ, ਉਹਨਾਂ ਨੂੰ ਚਾਹੇ 70 ਸਾਲ ਤੋਂ ਉਹਨਾਂ ਕੋਲ ਕਬਜ਼ਾ, ਚਾਹੇ 20 ਸਾਲਾਂ ਤੋਂ ਕਬਜ਼ਾ ਹੈਗਾ, ਉਹਨਾਂ ਨੂੰ ਮਾਲਕਾਨਾ ਹੱਕ ਦਿੱਤਾ ਜਾਏਗਾ ਔਰ ਉਹਦੀ ਕੀਮਤ ਪਾਈ ਜਾਏਗੀ। ਤੇ ਕੀ ਨਾਮ, ਉਹਦੀ ਕੀਮਤ ਪਾਈ ਜਾਏਗੀ। ਠੀਕ ਹੈ ਜੀ। ਅਸੀਂ ਕਹਿਣ ਦਾ ਮਤਲਬ, ਕੁਝ ਟਾਈਮ ਪਹਿਲਾਂ ਹਰਿਆਣੇ ਦੇ ਬਾਜੀਗਰ ਸਮਾਜ, ਸਾਡਾ ਪੂਰਾ ਸਮਾਜ ਪੂਰਵ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਨੂੰ ਕਰਨਾਲ ਮਿਲੇ ਸੀ ਤੇ ਉਹਦੇ ਵਿੱਚ ਵੀ ਮਨੋਹਰ ਲਾਲ ਜੀ ਨਾਲ ਗੱਲ ਕੀਤੀ ਤੇ ਉਹਨਾਂ ਨੇ ਆਖਿਆ ਵੀ, ਕਹਿਣ ਦਾ ਮਤਲਬ ਅਸੀਂ ਬਹੁਤ ਹੀ ਜਲਦੀ ਤੁਹਾਡੇ ਵਾਸਤੇ ਜਿਹੜਾ ਗ੍ਰਾਮੀਣ ਖੇਤਰ ਹੈਗਾ ਇਹਦੇ ਵਾਸਤੇ ਵੀ ਇੱਕ ਸੰਸਥਾ ਬਣਾ ਕੇ ਇਹਦੇ ਵਾਸਤੇ ਕਹਿੰਦਾ ਤੁਹਾਨੂੰ ਮਾਲਕਾਨਾ ਹੱਕ ਦਿਵਾਵਾਂਗੇ। ਲੇਕਿਨ ਸਾਨੂੰ ਨਹੀਂ ਲੱਗਦਾ, ਕਿਉਂਕਿ ਜਿਹੜੀ ਧੱਕਾਸ਼ਾਹੀ ਪ੍ਰਸ਼ਾਸਨ ਕਰਨਾ ਸ਼ੁਰੂ ਕਰਤਾ ਹੈ ਨਾ, ਹੁਣ ਸਾਨੂੰ ਨਹੀਂ ਲੱਗਦਾ ਕਿ ਇਹ ਕੰਮ ਹੋ ਸਕਦਾ ਹੈ। ਤੇ ਬਾਕੀ ਅਸੀਂ ਕਹਿੰਦੇ ਆ, ਸਾਡਾ ਪੂਰਾ ਬਾਜੀਗਰ ਸਮਾਜ ਇੱਕ ਪ੍ਰਦੇਸ਼ ਦੇ ਅਧਿਕਸ਼ ਹੋਣ ਦੇ ਨਾਤੇ, ਜਿਵੇਂ ਸਾਡੇ ਜਨਰਲ ਸੈਕਟਰੀ ਨੇ ਆਖਿਆ, ਅੱਜ ਅਸੀਂ ਆਪਣੇ ਪੂਰੇ ਜੱਥੇ ਨਾਲ, ਕਹਿਣ ਦਾ ਮਤਲਬ ਇੱਥੇ ਪਹੁੰਚੇ ਹੋਏ ਆ, ਕਿਉਂਕਿ ਸਿੱਖ ਸਮੁਦਾਇ ਇੱਕ ਐਵੇਂ ਦੀ ਹੈਗੀ, ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੀ ਕਹਿਣ ਦਾ ਜੱਥੇਦਾਰੀ ਚਲਾਈ ਸੀ, ਉਹਨਾਂ ਦਾ ਪ੍ਰਣਾਮ ਲੈਤੇ ਹੋਏ ਸੀ। ਇੱਕ ਗੱਲ ਸਮਝਦੇ ਆ ਕਿ ਜਦੋਂ ਵੀ ਬਾਜੀਗਰ ਕੌਮ ਤੇ ਕਦੇ ਵੀ ਅਤਿਆਚਾਰ ਹੋਇਆ ਹੈ ਨਾ, ਸਿੱਖ ਸਮੁਦਾਇ ਨੇ ਹਮੇਸ਼ਾ ਹੀ ਬਾਜੀਗਰ ਸਮਾਜ ਦੇ ਨਾਲ ਖਲੋ ਕੇ ਉਹਨਾਂ ਦਾ ਸਾਥ ਦਿੱਤਾ ਹੈ। ਅੱਜ ਵੀ ਸਾਡਾ ਬਾਜੀਗਰ ਸਮਾਜ ਪੂਰੇ ਹਰਿਆਣੇ ਤੋਂ, ਕਹਿਣ ਦਾ ਮਤਲਬ ਪੂਰਾ ਸਮਰਥਨ ਕਰਦਾ ਹੈ। ਜਿੱਥੇ ਵੀ ਦਿਨ ਰਾਤ ਤਨ ਮਨ ਧਨ ਤੋਂ ਸਾਡਾ ਬਾਜੀਗਰ ਸਮਾਜ ਇੱਕ ਇਹ ਸਿੱਖ ਸਮੁਦਾਇ ਦੇ ਨਾਲ ਹੈਗਾ। ਬਸ ਇਹੀ ਬੇਨਤੀ ਕਰਾਂਗਾ। ਬੋਲ ਦਰਬਾਰ। ਬਹੁਤ ਬਹੁਤ ਧੰਨਵਾਦ ਬਾਜੀਗਰ ਸਮਾਜ ਦਾ, ਉਹਨਾਂ ਦੀ ਪੂਰੀ ਕਮੇਟੀ ਦਾ। ਇੱਕ ਸਾਡੇ ਇਮੀਗ੍ਰੇਸ਼ਨ ਨੇ ਭਾਜੀ ਬਲਬੀਰ ਸਿੰਘ ਮਹਿਮਲ ਤੋਂ, ਉਹਨਾਂ 1 ਲੱਖ ਰੁਪਏ ਦੀ ਸੇਵਾ ਮਕਾਨ ਬਣਾਉਣ ਲਈ ਦੇ ਰਹੇ ਨੇ। ਬੋੜ ਸਿੰਘ ਬਖਤਲਾ ਜੀ 5000 ਦੀ ਸੇਵਾ ਉਹਨਾਂ ਦਿੱਤੀ ਹੈ। ਉਹਨਾਂ ਵੀਰਾਂ ਦਾ ਵੀ ਧੰਨਵਾਦ। ਤੇ ਬਾਕੀ ਸਾਰੇ ਵੀਰਾਂ ਅੱਗੇ ਵੀ ਬੇਨਤੀ ਹੈ ਵੀ ਉਸ ਪੂਰਾ ਸਹਿਯੋਗ ਕਰਨ। ਤੇ ਹੁਣ ਲਾਸਟ 'ਚ ਬਾਬਾ ਜੀ ਆਪਣੇ ਵਿਚਾਰ ਰੱਖਣਗੇ ਤੇ ਸੋ ਬਾਬਾ ਜੀ ਨੇ ਬੋਲਣਾ ਹੈ। ਮੈਨੂੰ ਕਦੋਂ ਦਾ ਕਹਿੰਦੇ ਜਕਾਰਾ ਛੱਡੋ ਨਿਹੰਗ ਸਿੰਘਾਂ ਵਾਲਾ।
ਤੇ ਜਕਾਰਾ ਵੀ ਗੱਜ ਵੱਜ ਕੇ ਬੁਲਾਇਓ ਤੇ ਗੱਜ ਵੱਜ ਕੇ ਇਹ ਬੜੇ ਬੋਲਣ ਦੇ ਪਰ ਅਸੀਂ ਤੇ ਬੜਾ ਬੋਲ ਲਿਆ, ਹੁਣ ਵਾਰੀ ਤੁਹਾਡੀ ਆ। ਤੇ ਗੱਜ ਕੇ ਕਿਸ ਤਰ੍ਹਾਂ ਢਾਡੀ ਸਿੰਘਾਂ ਨੂੰ ਤੁਸੀਂ ਸੁਣਦੇ ਰਹਿੰਦੇ ਜੇ, ਮੈਂ ਇਹ ਕਥਾ ਕਰਦਾ। ਪਰ ਇੱਥੇ ਸਾਡੇ ਮਗਰ ਢਾਡੀ ਜਿੱਥੇ ਵੀ ਬੈਠੇ ਸਨ, ਬਾਬਾ ਜੀ ਨਾਲ ਆਏ ਸਨ, ਬਾਬਾ ਹਰਬੰਸ ਸਿੰਘ ਜੀ ਉਹਨਾਂ ਨਾਲ। ਪਰ ਹੁਣ ਗੱਜ ਕੇ ਇੱਕ ਵਾਰੀ ਪਤਾ ਲੱਗ ਜੇ ਜਕਾਰਾ ਕਿਸ ਤਰ੍ਹਾਂ ਛੱਡਦੇ ਆ, ਤੇ ਮੈਂ ਵੀ ਬੋਲੂੰਗਾ। ਫਿਰ ਉਸ ਤੋਂ ਬਾਅਦ ਬਾਬਾ ਜੀ ਬਚਨ ਕਹਿ ਕੇ ਅਰਦਾਸ ਬੇਨਤੀ ਕਰਕੇ ਆਪਾਂ ਨੀਂਹ ਪੱਥਰ ਰੱਖਾਂਗੇ। ਸੋ ਕਹਿੰਦੇ ਜਿਹਦੀ ਰਗ ਵਿੱਚ ਫਤਿਹ ਉਹਦੀ ਜੱਗ ਵਿੱਚ ਫਤਿਹ, ਜਿਹਦੀ ਰਗ ਵਿੱਚ ਫਤਿਹ ਉਹਦੀ ਜੱਗ ਵਿੱਚ ਫਤਿਹ। ਜਿਹੜਾ ਗੱਜ ਕੇ ਬੁਲਾਉਂਦਾ ਫਤਿਹ ਉਹਨੂੰ ਮਿਲਦੀ ਆ ਭੱਜ ਕੇ ਫਤਿਹ। ਉਹ ਜਿਹੜਾ ਫਤਿਹ ਬੁਲਾਉਣ ਤੋਂ ਕਰੇ ਸੰਕੋਚ ਮਾਸਾ ਉਹਨੂੰ ਫਤਿਹ ਸਦਾ ਲਈ ਫਤਿਹ ਬੁਲਾ ਜਾਂਦੀ। ਉਹ ਜਿਹੜਾ ਫਤਿਹ ਦੇ ਨਾਲ ਹੈ ਪਿਆਰ ਕਰਦਾ ਉਹਦੀ ਆਤਮਾ ਫਤਿਹ ਹੈ ਪਾ ਜਾਂਦੀ। ਆ ਫਤਿਹ ਸ਼ੇਰ ਦੀ ਫਤਿਹ ਫਤਿਹ ਕਰੀ ਜਾਂਦੇ ਆ ਫਤਿਹ ਗੁਰੂ ਕੀਆਂ ਸੰਗਤਾਂ ਦੇ ਨਾਲ ਹੀ ਪਾਈਦੀ ਹੈ। ਖਾਲਸਾ ਜੀ ਜਦੋਂ ਵੀ ਗੁਰੂ ਕੀਆਂ ਸੰਗਤਾਂ ਵਿੱਚ ਆਈਏ ਉਦੋਂ ਗੱਜ ਵੱਜ ਕੇ ਫਤਿਹ ਬੁਲਾਈ ਦੀ ਹੈ। ਵਾਹਿਗੁਰੂ ਜੀ ਕਾ ਗੱਜ ਗੱਜ ਕਰ ਆ ਜਾਵੇ ਗੁਰੂ ਹਰਗੋਬਿੰਦ ਸਾਹਿਬ ਗੁਰੂ ਕਲਗੀਧਰ ਦੇ ਮਨੂ ਭਾਵੇ। ਕਾਲ ਮਹਿਮਾਇਆ ਪਰ ਨਦਰ ਨਿਹਾਲ ਚੜਦੀ ਕਲਾ ਚੜਦੀ ਕਮਾਨ। ਖਾਲਸਾ ਰਹੂਗਾ ਬਣਿਆ ਮਾਨ ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ ਰੱਖ ਲਿਓ ਬਿਰਦ ਬਣੇ ਦੀ ਲਾਜ। ਸ਼ਹੀਦੋ ਜਿੱਤੋ ਗੁਪਤੋ ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਲਾੜਦੀਆਂ ਫੌਜਾਂ ਦੇ ਮਾਲਕੋ ਸਤਿਗੁਰੂ ਫੌਜਾਂ ਰੱਖਿਓ ਤਿਆਰ ਪਰ ਤਿਆਰ। ਤੇਰਾ ਖਾਲਸਾ ਰਹੂਗਾ ਸਦਾ ਤਿਆਰ ਪਰ ਤਿਆਰ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਤਿਕਾਰਯੋਗ ਜੀ ਬਾਬਾ ਜੀ, ਪਹਿਲਾਂ ਤਾਂ ਆਪਾਂ ਸਾਰੇ ਜਾਣੇ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਇੱਥੇ ਪਾਣਾ ਵਾਪਰਿਆ ਸਰਕਾਰ ਵੱਲੋਂ ਕੀਤਾ ਗਿਆ, ਕਿਉਂਕਿ ਸਰਕਾਰ ਦੇ ਦੇਸ਼ ਦੇ ਨਾਲ ਹੀ ਸਾਰਾ ਕੁਝ ਹੁੰਦਾ। ਬਹੁਤ ਮਾੜਾ ਹੋਇਆ ਔਰ ਘੱਟ ਗਿਣਤੀ ਵਾਲਿਆਂ ਦੇ ਨਾਲ ਹੀ ਇਹ ਕੁਝ ਹੁੰਦਾ, ਭਾਵੇਂ ਉਹ ਕੋਈ ਵੀ ਬਰਾਦਰੀ ਹੋਵੇ। ਔਰ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਜਿੰਨਾ ਚਿਰ ਸਾਡੇ ਸਿਰ ਨਹੀਂ ਨਾ ਇਕੱਠੇ ਹੁੰਦੇ, ਜਿੰਨਾ ਚਿਰ ਸਾਡੇ ਇਕੱਠ ਨਹੀਂ ਹੁੰਦੇ, ਸਾਡਾ ਬਣਨਾ ਨਹੀਂ ਕੁਛ। ਅੱਜ ਸਾਡੇ ਪਹਿਲਾਂ ਸਾਡੀ ਜ਼ਮੀਨ ਖੋਈ ਗਈ, ਫਿਰ ਸਾਡੇ ਘਰ ਢਾਏ ਗਏ। ਇਹਦੇ ਤੋਂ ਮਾੜੀ ਗੱਲ ਕਿਹੜੀ ਹੋ ਸਕਦੀ? ਇਹਦੇ ਤੋਂ ਵੱਡਾ ਧੱਕਾ ਕਿਹੜਾ ਹੋ ਸਕਦਾ? ਜਿਵੇਂ ਭਾਈ ਵਡਾਲਾ ਜੀ ਨੇ ਤੁਹਾਨੂੰ ਵਿਸਤਾਰ ਦੇ ਵਿੱਚ ਦੱਸ ਦਿੱਤਾ, ਔਰ ਮੈਂ ਤੇ ਇਹੀ ਬੇਨਤੀ ਕਰਾਂਗਾ ਕੇਸ ਚੱਲਦੇ ਰਹਿਣਗੇ, ਪਤਾ ਨਹੀਂ ਕਿੰਨਾ ਚਿਰ ਚੱਲਣਗੇ, ਪਰ ਅੱਜ ਜ਼ਰੂਰਤ ਹੈ ਜਿਹੜੇ ਸਾਡੇ ਛੋਟੇ ਛੋਟੇ ਬੱਚੇ, ਸਾਡੇ ਬਜ਼ੁਰਗ, ਸਾਡੀਆਂ ਮਾਵਾਂ ਭੈਣਾਂ ਬਿਨਾਂ ਛੱਤ ਤੋਂ ਬੈਠੀਆਂ ਹੋਈਆਂ, ਕਿਉਂਕਿ ਆਪਾਂ ਸਾਰੇ ਜਾਣੇ ਦਰਦ ਲੈ ਕੇ ਆਏ ਹਾਂ। ਅਸੀਂ ਇਹ ਨਹੀਂ ਵੀ ਅਸੀਂ ਇੱਥੇ ਬੋਲ ਕੇ ਭਾਸ਼ਣ ਦੇ ਕੇ ਹੀ ਚਲੇ ਜਾਣਾ, ਨਹੀਂ। ਅੱਜ ਸਾਡਾ ਸਾਰਿਆਂ ਦਾ, ਤੁਸੀਂ ਮੇਰੀ ਡਿਊਟੀ ਲਾਈ ਆ, ਸੇਵਾ ਲਾਤੀ ਆ ਦਾਸ ਦੀ, ਕਿ ਬਾਬਾ ਜੀ ਤੁਸੀਂ ਅੱਗੇ ਹੋ ਕੇ ਇਹਨਾਂ ਘਰਾਂ ਨੂੰ ਬਣਾਉਣ ਵਾਸਤੇ ਸ਼ੁਰੂਆਤ ਕਰੋ। ਇਹ ਪਰ ਸਾਰਾ ਕਾਰਜ ਸੰਗਤਾਂ ਦੇ ਸੰਯੋਗ ਦੇ ਨਾਲ ਹੁੰਦਾ, ਤੇ ਆਪ ਸਾਰੀਆਂ ਸੰਗਤਾਂ ਨੇ ਵੱਡੇ ਪੱਧਰ ਉੱਤੇ ਸੰਯੋਗ ਦੇਣਾ, ਕਿਉਂਕਿ 4 ਘਰ ਆ ਮੇਰੇ ਖਿਆਲ ਦੇ ਵਿੱਚ ਆਪਾਂ ਘਰ ਬਣਾਉਣੇ ਹੀ ਆ, ਤੇ ਤਕਰੀਬਨ ਕੋਈ 40-50 ਲੱਖ ਰੁਪਇਆ ਲੱਗੇਗਾ, ਤੇ ਆਪਣੇ ਲਈ ਕੋਈ ਵੱਡੀ ਗੱਲ ਨਹੀਂ ਹੈ। ਜੇ ਅੱਜ ਆਪਾਂ ਸਰਕਾਰ ਦੀ ਮਿਹਨਤ ਕਰੀਏ ਕਿ ਸਾਨੂੰ ਘਰ ਬਣਾ ਕੇ ਦੇ, ਜਾਂ ਸਾਨੂੰ ਅਸੀਂ ਸਰਪੰਚ ਨੂੰ ਕਹੀਏ ਵੀ ਇਹ ਹੁਣ ਮੁਆਵਜ਼ਾ ਦੇ ਜਾਂ ਘਰ ਬਣਾ ਕੇ ਦੇਵੇ, ਉਹ ਕਦੋਂ ਦਵੇਗਾ ਤੇ ਕਦੋਂ ਆਪਾਂ ਬਣਾਵਾਂਗੇ। ਪਰ ਸਾਡੇ ਜੀ ਅੱਜ ਬਾਹਰ ਬੈਠੇ ਹੋਏ ਨੇ, ਇਹ ਸਾਡਾ ਪਰਿਵਾਰ। ਅੱਜ ਇੱਕ ਗੱਲ ਕੌਮ ਦੀ ਆ ਗਈ ਨਾ, ਕੌਮ ਦੀ ਪੰਥ ਤੇ ਆ ਗਈ ਅੱਜ ਗੱਲ। ਤੇ ਜੇ ਪੰਥ ਦੇ ਨਾਲ ਦਰਦ ਰੱਖਣ ਵਾਲੇ ਜੇ, ਤੇ ਦਾਸ ਨੂੰ ਕਹਿਣਾ ਨਾ ਪਵੇ ਵਾਰ-ਵਾਰ ਵੀ ਭਾਈ ਸੇਵਾ ਭੇਜੋ, ਕਿਉਂਕਿ ਅਸੀਂ ਤਾਂ ਤੁਹਾਡੇ ਤੋਂ ਹੀ ਲੈਣੀ ਹੈ ਸੇਵਾ। ਕਾਰ ਸੇਵਾ ਵਾਲੇ ਨਾ, ਅਸੀਂ ਤੁਹਾਡੇ ਤੋਂ ਹੀ ਲੈਣਾ ਤੇ ਤੁਹਾਡੇ ਤੋਂ ਲੈ ਕੇ ਹੀ ਲਾਉਣਾ। ਤੇ ਆਪਾਂ ਸਾਰਿਆਂ ਨੇ ਆਪਣਾ ਫਰਜ਼ ਸਮਝਣਾ। ਅਸੀਂ ਆਪਣੇ ਇਲਾਕੇ ਦੇ ਪਿੰਡਾਂ ਨਗਰਾਂ ਦੇ ਵਿੱਚ
ਜਥੇ ਸਮੇਤ ਆਵਾਂਗੇ ਤੇ ਅਸੀਂ ਜੋ ਤੁਹਾਡਾ ਸ਼ਰਧਾ ਬਣਦੀ ਹੈ ਭਾਈ ਉਹ ਵੱਧ ਤੋਂ ਵੱਧ ਨਾਲ ਯੋਗਦਾਨ ਪਾਉਣਾ। ਤੁਹਾਡੇ ਯੋਗਦਾਨ ਦੇ ਨਾਲ ਸੰਗਤ ਦੇ ਕਾਰਜ ਆ ਤੇ ਆਪਾਂ ਇਹਨਾਂ ਪਰਿਵਾਰਾਂ ਦੇ ਘਰ ਬਣਾਉਣੇ ਤੇ ਮਾਇਆ ਵੀ ਆਪਾਂ ਉਨੀ ਕੀ ਇਕੱਤਰ ਕਰਨੀ। ਇਹ ਨਾ ਕਵੇ ਕੋਈ ਕਵੇ ਕਿ ਬਾਬਾ ਜੀ ਤੁਸੀਂ ਮਾਇਆ ਇਕੱਠੀ ਕਰਨ ਵਾਸਤੇ ਪਤਾ ਨਹੀਂ ਇਹ ਕਾਰਜ ਕਰਨ ਲੱਗੇ। ਨਹੀਂ ਭਾਈ, ਇਹ ਇੱਕ ਸਾਰੇ ਦਰਦ ਵਾਲੇ ਆਏ ਨੇ। ਤੇ ਮੈਂ ਹਰਿਆਣਾ ਪ੍ਰਬੰਧਕ ਕਮੇਟੀ ਨੂੰ ਵੀ ਬੇਨਤੀ ਕਰਦਾ, ਕਿਉਂਕਿ ਸਰਦਾਰ ਭੁਪਿੰਦਰ ਸਿੰਘ ਜੀ ਪਰਸੋਂ ਕਹਿ ਗਏ ਨੇ ਕਿ ਅਸੀਂ ਇਹ ਜ਼ਮੀਨ ਦਾ ਜਾਇਦਾਦ ਦਾ ਜੋ ਵੀ ਸਾਡਾ ਫਰਜ਼ ਅਸੀਂ ਨਿਭਾਵਾਂਗੇ। ਔਰ ਸਾਡੀ ਅੰਮ੍ਰਿਤਸਰ ਸ਼੍ਰੋਮਣੀ ਕਮੇਟੀ ਉਹਨਾਂ ਦਾ ਵੀ ਬਹੁਤ ਵੱਡਾ ਫਰਜ਼ ਬਣਦਾ ਹੈ, ਕਿਉਂਕਿ ਜਿੱਥੇ ਵੀ ਕੋਈ ਸਿੱਖਾਂ ਦੀ ਗੱਲ ਆਉਂਦੀ ਹੈ ਸਾਡੇ ਸਿਰ ਮੋਰ ਸ਼੍ਰੋਮਣੀ ਕਮੇਟੀ ਸ੍ਰੀ ਹਰਿਮੰਦਰ ਸਾਹਿਬ ਇੱਕ ਪਾਵਰ ਸੁਪਰੀਮ ਸਾਡੀ ਉਹ ਹੈ। ਤੇ ਉਹਨਾਂ ਨੂੰ ਚਾਹੀਦਾ ਕਿ ਸਭ ਤੋਂ ਅੱਗੇ ਲੱਗ ਕੇ, ਕਿਉਂਕਿ ਜਿਹੜਾ ਲੱਖ ਲੱਖ ਦੇ ਗਿਆ ਮੈਂ ਤੇ ਕਹਿਣਾ, ਪਰ ਇਹ ਗੱਲ ਕੋਈ ਨਹੀਂ ਸੀਗੀ ਲੱਖ ਲੱਖ ਵਾਲੀ। ਜੇ ਉਹ ਕਹਿ ਵੀ ਜਾਂਦੇ ਤੇ ਕੋਈ ਗੱਲ ਨਹੀਂ ਵੀ ਅਸੀਂ ਸਾਰਾ ਕੁਝ ਬਣਵਾ ਦੇਣੇ, ਕੋਈ ਵੱਡੀ ਗੱਲ ਵੀ ਨਹੀਂ ਸੀ। ਤੇ ਦਾਸ ਦੀ ਸੇਵਾ ਲਈ ਆ ਤੇ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ ਵੱਧ ਤੋਂ ਵੱਧ ਆਪਾਂ ਵੱਡਾ ਸੰਜੋਗੇ ਕਾਰ ਸੇਵਾ ਸਮਝ ਲਓ। ਇਹ ਆਪਣਾ ਆਪਣੇ ਪਰਿਵਾਰ ਦਾ ਸਮਝ ਲਓ, ਇੱਕ ਗੁਰੂ ਦੇ ਪਰਿਵਾਰ ਦਾ ਆਪਾਂ ਘਰ ਬਣਾ ਕੇ ਦੇਣਾ, ਆਪਾਂ ਕਿਸੇ ਵੱਖਰੇ ਦਾ ਨਹੀਂ ਦੇਣਾ। ਵੇਖੋ ਮੈਂ ਕਈ ਵਾਰ ਕਹਿਣਾ ਨਾ, ਅਸੀਂ ਜ਼ਿਮੀਂਦਾਰ ਆ ਮੱਕੀ ਵੱਢਦੇ ਆ, ਬਾਜਰਾ ਵੱਢਦੇ ਆ, ਕਈ ਵਾਰ ਨਾ ਚਿੜੀਆਂ ਨੇ ਆਲਣਾ ਪਾਇਆ ਹੁੰਦਾ ਸੀ, ਚਿੜੀਆਂ ਨੇ ਸਿੱਟੇ ਤੇ ਨੇ ਆਲਣਾ ਪਾਇਆ ਹੁੰਦਾ ਸੀ। ਤੇ ਅਸੀਂ ਉਹ ਜ਼ਿਮੀਂਦਾਰ ਨਾ ਓਨੀ ਜਗ੍ਹਾ ਛੱਡ ਦਿੰਦੇ ਹੁੰਦੇ ਸੀ ਕਿ ਭਾਈ ਇਹਦੇ ਵਿੱਚ ਬੱਚੇ ਨੇ, ਇਹਨੇ ਆਂਡੇ ਦਿੱਤੇ ਨੇ, ਇਹਦੇ ਬੱਚੇ ਨੇ, ਇਹਦਾ ਪਰਿਵਾਰ ਰਹਿੰਦਾ। ਪਰ ਵੇਖੋ ਕਿੱਡੀ ਮਾੜੀ ਗੱਲ ਆ, ਇੱਕ ਪਿੰਡ ਦਾ ਮੁਖੀਆ ਹੋ ਕੇ, ਸਰਪੰਚ ਇੱਕ ਪਿੰਡ ਦਾ ਮੁਖੀਆ ਆਂਦਾ, ਉਹਦੇ ਕੋਲ ਪਾਵਰ ਹੁੰਦੀ ਆ, ਉਹ ਚਾਹਵੇ ਤੇ ਚਿੜੀ ਨਾ ਫਰਕਣ ਦੇਵੇ। ਸਰਕਾਰ ਦੀ ਕੀ ਜ਼ਰੂਰਤ ਆ? ਜੇ ਸਰਪੰਚ ਕਹਿੰਦਾ ਵੀ ਇਹ ਨਹੀਂ ਢਹਿਣਾ, ਕੋਈ ਪ੍ਰਸ਼ਾਸਨ ਨਹੀਂ ਢਾ ਸਕਦਾ, ਕੋਈ ਕੋਰਟ ਨਹੀਂ ਢਾ ਸਕਦਾ। ਜੇ ਸਰਪੰਚ ਨੇ ਸਾਈਨ ਕੀਤੇ ਆ ਤੇ ਤਾਂ ਇਹ ਸਾਰਾ ਕੁਝ ਹੋਇਆ। ਇਹ ਬਣਦੀ ਕਾਰਵਾਈ ਸਰਪੰਚ ਤੇ ਵੀ ਹੋਣੀ ਚਾਹੀਦੀ ਆ, ਇਹ ਆਪ ਸਾਰੀਆਂ ਸੰਗਤਾਂ ਨੇ ਕਰਾਉਣੀ। ਤੇ ਮੇਰੀ ਫੇਰ ਹੱਥ ਜੋੜ ਕੇ ਬੇਨਤੀ ਆ, ਆਪਾਂ ਸਾਰਿਆਂ ਨੇ ਰਲ ਮਿਲ ਕੇ ਇਹ ਜਿਹੜੇ ਪਰਿਵਾਰ ਦੇ ਘਰ ਢਾਏ ਗਏ ਨੇ ਆਪਾਂ ਖੁਦ ਬਣਵਾਉਣੇ ਆ। ਜਿਨ੍ਹਾਂ ਕੋਲ ਮਿਸਤਰੀਆਂ ਦਾ ਪ੍ਰਬੰਧ ਹੈਗਾ ਉਹ ਮੈਨੂੰ ਦੱਸ ਦਿਓ, ਕੋਈ ਨਹੀਂ ਆਪਾਂ ਲੇਬਰਾਂ ਵੀ ਦਾਂਗੇ, ਸਾਰਾ ਕੁਝ ਮਾਇਆ ਨਾਲ ਕੰਮ ਕਰਾਵਾਂਗੇ। ਤੁਹਾਡੀ ਸੰਗਤ ਦੀ ਮਾਇਆ ਨਾ ਕੋਈ ਇਹ ਨਾ ਕਵੇ, ਮਾਇਆ ਨਾਲ ਕੰਮ ਕਰਾਵਾਂਗੇ। ਪਰ ਆਪਾਂ ਵੱਧ ਤੋਂ ਵੱਧ ਜਿਹੜਾ ਵੀ ਕੋਈ ਸੰਯੋਗ ਜਿੰਨਾ ਵੀ ਕੋਈ ਦੇ ਸਕਦਾ ਉਹ ਵੱਡੇ ਪੱਧਰ ਉੱਤੇ ਸੰਯੋਗ ਦੇਵੇ। ਹੁਣ ਅਰਦਾਸ ਬੇਨਤੀ ਕਰਕੇ ਅੱਜ ਜਿਹੜਾ ਨੀਂਹ ਪੱਥਰ ਆਪਾਂ ਰੱਖ ਦਿੰਦੇ ਆ, ਉਸ ਤੋਂ ਬਾਅਦ ਜਿੱਦਣ ਵੀ ਸਾਰਾ ਪ੍ਰਬੰਧ ਹੋ ਗਿਆ ਇੱਕੇ ਦਿਨ ਕਰਕੇ ਸ਼ੁਰੂ, ਤੇ ਆਪਾਂ ਜਿਹੜੇ ਆ ਘਰ ਇਹਨਾਂ ਦੀ ਉਸਾਰੀ ਛੇਤੀ ਤੋਂ ਛੇਤੀ ਕਰਾ ਦਾਂਗੇ। ਔਰ ਸਰਕਾਰ ਨੂੰ ਵੀ ਚੇਤਾਵਨੀ ਆ, ਪ੍ਰਸ਼ਾਸਨ ਨੂੰ ਵੀ ਚੇਤਾਵਨੀ ਆ ਕਿ ਜਿਹੜੇ ਅਸੀਂ 5-7 ਦਿਨਾਂ ਦੇ ਵਿੱਚ ਤਿਆਰੀ ਕਰਦੇ ਆ, ਜੇ ਇਹਨਾਂ ਤਿਆਰੀਆਂ ਦੇ ਵਿੱਚ ਇਹ ਕੁਝ ਆਪਣਾ ਡਿਸੀਜਨ ਬਦਲਦੇ ਨੇ ਜਾਂ ਸਾਨੂੰ ਸੱਦਦੇ ਨੇ, ਤੇ ਸਾਡੇ ਜਿਹੜੇ ਕੋਈ ਨੁਮਾਇੰਦੇ ਸੱਜਣ ਆ ਉਹ ਬੈਠ ਕੇ ਸਰਕਾਰ ਨਾਲ ਗੱਲ ਜ਼ਰੂਰ ਕਰਨਗੇ, ਕਿਉਂਕਿ ਸਰਕਾਰ ਵੀ ਕਵੇ ਨਾ ਕਿ ਸਾਡੇ ਨਾਲ ਗੱਲ ਨਹੀਂ ਕੀਤੀ। ਇਹ ਵੀ ਸਰਕਾਰ ਨੂੰ ਮੀਡੀਆ ਰਾਹੀਂ ਚੇਤਾਵਨੀ ਆ, ਜੇ ਸਰਕਾਰ ਚਾਹਵੇ, ਪ੍ਰਸ਼ਾਸਨ ਚਾਹਵੇ, ਬੈਠ ਕੇ ਗੱਲ ਕਰਨਗੇ। ਤੇ ਅਸੀਂ 5-7 ਦਿਨਾਂ ਦਾ ਟਾਈਮ ਦਿੰਦੇ ਆ। ਅੱਜ ਅਸੀਂ ਨੀਂਹ ਪੱਥਰ ਰੱਖਣ ਲੱਗੇ ਆ, ਔਰ ਦੁਬਾਰਾ ਜੇ ਕਿਸੇ ਨੇ ਕਿਹਾ ਵੀ ਇਹ ਢਾਏ ਜਾਣਗੇ ਜਾਂ ਇਹਨਾਂ ਤੇ ਰੋਕਿਆ ਜਾਵੇਗਾ, ਫਿਰ ਇੱਕ ਵੱਡੇ ਪੱਧਰ ਉੱਤੇ ਜਿਹੜਾ ਇਕੱਠ ਹੋ ਕੇ ਮਕਾਨ ਤੇ ਇੱਥੇ ਹੀ ਬਣਨਗੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇਹ ਸਾਰੀ ਸੰਗਤ ਨੂੰ ਬੇਨਤੀ ਆ, ਆਪ ਸਾਰੇ ਇਲਾਕੇ ਨੇ ਨਹੀਂ, ਪੂਰਾ ਜਿੱਥੇ ਵੀ ਸਿੱਖ ਭਾਈਚਾਰਾ ਪੂਰਾ ਵਰਲਡ ਆ, ਮੈਂ ਕਹਿੰਦਾ ਜਿਹੜੀ ਇਨਸਾਨੀਅਤ ਨੂੰ ਪਿਆਰ ਕਰਦੇ ਆ ਉਹ ਇਹਦਾ ਪੂਰਾ ਸਾਥ ਵੱਡੇ ਪੱਧਰ ਤੇ ਦੇਣਗੇ। ਇੰਨੀਆਂ ਕਿ ਬੇਨਤੀਆਂ ਹੁਣ ਭਾਈ ਵਡਾਲਾ ਜੀ ਜਿਸ ਤਰ੍ਹਾਂ ਵੀ ਅਰਦਾਸ ਬੇਨਤੀ ਕਰਾਉਂਦੇ ਆ, ਕਿਉਂਕਿ ਮੈਂ ਬੇਨਤੀ ਫਤਿਹ ਬੁਲਾਵਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਇੱਕ ਥੋੜੀ ਜਿਹੀ ਸੇਵਾ ਬਾਬਾ ਜੀ ਕੋਲ ਪਹੁੰਚੇਗੀ। ਜਿਹੜੇ ਵੀਰਾਂ ਦੇ ਨਾਮ ਆਏ ਨੇ, 1 ਲੱਖ ਰੁਪਇਆ ਬਲਬੀਰ ਸਿੰਘ ਗੁੰਦਰ ਪਿੰਡ ਰਣਜੀਤ ਨਗਰ ਤੋਂ ਉਹ ਪਹੁੰਚਾਣਗੇ। 100 ਕੱਟੇ ਸਿਮਟ ਦੀ ਸੇਵਾ ਪੰਜਾਬ ਸਿੰਘ ਪੰਜਾਬ ਫੈਬਰੀਕੇਟਰ ਨੀਸੰਗ ਤੋਂ ਉਹ ਬਾਬਾ ਜੀ ਕੋਲ ਪਹੁੰਚਾਣਗੇ। ਅਤੇ 21000 ਰੁਪਏ ਦੀ ਸੇਵਾ ਪਿੰਡ ਬਾਲੂ ਵੱਲੋਂ
ਉਹ ਬਾਬਾ ਜੀ ਕੋਲ ਪਹੁੰਚਾਣਗੇ। ਤੇ ਮੈਂ ਛੋਟੀ ਜਿਹੀ ਬੇਨਤੀ ਕਰਦਾ, ਨਵਦੀਪ ਸਿੰਘ ਜਲਬੇੜਾ ਦੇ ਡੈਡੀ ਨੇ ਜੋ ਆਪਣਾ ਮੁੰਡਾ ਨੌਜਵਾਨ ਜੇਲ੍ਹ ਦੇ ਅੰਦਰ ਹੈ, 17 ਤਰੀਕ ਦੀ ਕੋਲ ਰੱਖੀ, ਉਹ ਤੁਹਾਨੂੰ 2 ਮਿੰਟ ਲਈ ਬੇਨਤੀ 17 ਤਰੀਕ ਬਾਰੇ ਕਰਨਗੇ। ਜੈ ਸਿੰਘ ਜੀ ਜਲਬੇੜਾ। ਇੱਕ ਲੱਖ ਰੁਪਇਆ ਨਿਸੰਗ ਪਿੰਡ ਤੇ ਪ੍ਰਬੰਧਕ ਕਮੇਟੀ ਵੱਲੋਂ ਇਹ ਸੇਵਾ ਹੀ ਪਾਇਆ ਜਾਏਗਾ। 21,000 ਰੁਪਇਆ ਬਾਬਾ ਜੀ ਕੋਲ ਭਾਰਤੀ ਕਿਸਾਨ ਯੂਨੀਅਨ ਸ਼ਹੀਦ ਭਗਤ ਸਿੰਘ ਅੰਬਾਲਾ ਵੱਲੋਂ ਇਸ ਕੰਮ ਦੇ ਵਿੱਚ ਸੇਵਾ ਲਈ ਪਾਇਆ ਜਾਏਗਾ। 100 ਕੱਟੇ ਸੀਮਟ ਪ੍ਰਿਤਪਾਲ ਸਿੰਘ ਜੀ ਪੰਨੂ ਜੀ ਔਰ ਗੁਰਤੇਜ ਸਿੰਘ ਜੀ ਖਾਲਸਾ ਵੱਲੋਂ ਇਹ ਸੇਵਾ ਵਿੱਚ ਬਾਬਾ ਜੀ ਕੋਲ ਪਹੁੰਚਾਇਆ ਜਾਏਗਾ। ਤੇ ਮੈਂ ਬੇਨਤੀ ਕਰਾਂ, ਜਿੰਨੇ ਵੀ ਸੇਵਾ ਪਹੁੰਚਾਣੀ ਹੈ ਉਹ ਸਾਰੀ ਬਾਬਾ ਜੀ ਕੋਲ ਪਹੁੰਚੋ। ਆਪਣੇ ਹਿਸਾਬ ਨਾਲ ਕਿਹਨੂੰ ਕਿਵੇਂ ਕਰਨੀ ਉਹ ਆਪ ਹੀ ਵੇਖਣਗੇ ਜੀ। बहुत बहुत धन्यवाद सारी संगत का जो यहाँ पहुँची आ। 21,000 रुपये BKU शहीद भगत सिंह अंबाला की तरफ से बाबा जी नूं भेंट करे आ। कबूल करना, होर भी जितनी भी सेवा बाबा जी लावांगे आपां वो भी सिरे चढ़ावांगे। बाबा जी ने कहा भी मकान बनाने आ, नींव धरनी आ। मेरी बाबा जी नूं बेनती आ भी सब तो पहला इनकी बिजली बहाल कराओ, वो काम जल्दी होना चाहिए। न्यू मले मकान तो बनता बनता बनागा, वो काम बहुत जल्दी हो सकाया। बिजली वाला जौन सा काम आ, क्योंकि अपने जो खेत खाली पड़े हैं, सारे नू बेनती आ भी अपने इसके अंदर झोना भी लवाना है। दिखावांगे इन सरकारां नू, दिखावांगे इन सरपंचां नू किस तरह सरकारां में रल के अपनी चौधर चलावां आ। कहा सरपंच नू अज फिर एक बार दोबारा, उस दिन सिर्फ 20 जी थे परिवार के, आज इसी परिवार गैल हजारों जी खड़े हैं। बुलावा किल तक बड़ा प्रशासन है इसके पास, हम बताओगे किस तरह मकान ढाए जहां यहां। एक इंट हलाका तो दिखावा सरपंच अपने मकान की, लगा पता किस तरह बनाया दोबारा मकान। कहना चाहे इन सरकारों नू, अंबाले के अंदर हाथ पाया था सीम गोयल ने, धुरकड़े गांव के अंदर 17 बंदे नू नोटिस भेज दिया था, चैलेंज कराया था, और आज भी चैलेंज आ। अगर जो हिम्मत है या तुरकड़े गांव के अंदर आएगा, एक इंट हलाएगा दिखावा कोई। यहां था नहीं कोई, इस करके इनकी मजबूरी का पैदा ठहगे। संगता नू बेनती आ और गांव वाले नू भी बेनती आ, जब मकान गिर गए फिर सारा गांव निकल आया। उस दिन कहां चले गए थे जब इसके ऊपर JCB चल रही थी। ने सरपंच उस दिन तक था रहे हैं जिस दिन तक वोट नहीं पड़ती है, उसके बाद ने सारे के सारे सरकार के हैं। और कहीं भी ऐसी घटना हुआ, मेरी बेनती सारी संगत नूं हाथ जोड़कर, अगर दोबारा कहीं सरकार ने ऐसी कोई गलती कर दी, सरकार नूं जड़ां ते फेंक देंगे। पहला भी फेंकी आ और अग्गा भी फेंकांगे। कोई यो ना सोच लियो कि यो ठाया और एक फोटो आ मकान बनाना भी, हाँ फोटो तर दिखेगा। उन्होंने पूछो जिन्हें मकान बनाया या एक एक इंट लाई आ, उसनु पता लगाया मकान बना किस तरह आ। ये तो 2 नंबर का पैसा कमाएगा, चाहे वह सरपंच आ, चाहे वह MLA आ, चाहे वह MP आ, चाहे वह मुख्यमंत्री आ, चाहे वह प्रधानमंत्री आ। इनके पास तो 2 नंबर का पैसा या न कुछ भी खड़ा कर सका, पर हमारे पास तो सिर्फ 10 नहों की किरत कमाई आ। हमनू पता है हम किस तरह मकान खड़े कराए। अगर किसी ने दोबारा किसी गांव के अंदर, इस एरिए के अंदर या कहीं हरियाणा के अंदर दोबारा कोई किसी सरपंच ने गलती कर दी, तो उस गलती का खामियाजा उस सरपंच नू भुगतना पड़ेगा और उस सरकार नू भुगतना पड़ेगा। और जो कहाया और करकत खावाया जत्ते किसान आंदोलन के अंदर लगे हैं, जो कहे और करकत खाया, कभी कोई सरकार पुल मारा बिना कह का चले जहां कर देनी है। हम और सरकार नहीं है,
भी जौन से वादे करके चले गए और होया नहीं है। आज संगत की सारे की यहाँ बेनती आ भी जो भी यहाँ कहेंगे और करके दिखावेंगे और पहला भी करके दिखाया आ और बाबा जी ने भी बेनती आ जो भी सेवा लावेंगे कबूल आ। वाहेगुरु जी का खालसा वाहेगुरु जी की फतेह। बिल्कुल एक 10,000 रुपये की सेवा करनैल सिंह जी निमणाबाद वालों बाबा जी को पहुंचाई जाएगी। 1 लाख रुपये की सेवा भारतीय किसान यूनियन सर छोटू राम वालों बाबा जी को पहुंचाई जाएगी। 5,000 रुपये की सेवा मनजीत सिंह वालों बाबा जी को पहुंचाई जाएगी। ये नाम नोट करते रहो झब्बर साहब, जी ना ही बाबा जी ने साढ़े तो लैनी है। गुरु ग्रंथ साहब जी सत्कार कमेटी वालों 51,000 रुपये की सेवा मकान लिए बाबा जी को पहुंचाई जाएगी। तो मैं अपनी पिंड की जी साडी किसान यूनियन की कमेटी उन्होंने बेनती करना पिंड दे विचों भी सेवा इकट्ठी करके वो बाबा जी को पहुंचाने का काम करो। एक हाँ बिजली बोर्ड की भी जे हुणे थोड़ी जी सेवा बिजली बोर्ड को ला दे तो बड़ी वधिया रहेगी। क्योंकि देखो बिजली बहाल करना उनका काम और मीटर तार ले गए, ट्रांसफार्म तार ले गए। अगर मैंने बिल नहीं भरया है तो बिजली बोर्ड का हक बनाए सामान उतारने का। ये तो बेनतियां, ये थी एक बेनती अंबाले की तरफ से आ। एक नौजवान नवदीप सिंह जेल के अंदर आ, 3 नौजवान थे, 2 बाहर रह गए, एक अंदर आ। बेनतियां यहाँ भी 17 तरीक नूं अंबाला एक बहुत बड़ा इकट्ठ होने जा रहा आ नवदीप नूं बाहर कढ़ाने वास्ता। आप सब नूं बेनतियां आ भी आप ज़्यादा से ज़्यादा संख्या में अंबाला अनाज मंडी के अंदर 17 तरीक नूं 10 बजे पहुंचना आ। आपने SP दफ्तर का घराव करना आ और फिर अगे की जो बेनतियां आ आप वहीं बताई जाएंगी। वाहेगुरु जी का खालसा वाहेगुरु जी की फतेह। वाहिगुरु जी का खालसा वाहिगुरु जी की फतेह। बाबा जी होना वालों ये हुक्म आया कि 1 हफ्ते दे अंदर इत्थे सारी शुरुआत की जानी है। वो तरीक बाबा जी अज ही तुहानू सारिਆਂ ਨੂੰ दे देणगे, पर हुणे आपां सारिਆਂ ने उत्थे जाके अरदास करनी है। हाँ वो जिहड़ी गल है वो जरूरी है कि नजायज मिट्टी भी पटा रहा है सरपंच, गऊशाला की गल भी है, पर 60 किले जमीन भी दबी बैठा है तो बड़ियां परतां खुलणियां। इन्हां दी 14 की गल करदा वो आप 60-70 किले दबी बैठा है। ये तो सारा कुछ होना है, बहुत कुछ निकलना है। हुणे आपां सारिਆਂ ने 5 उत्थे इट्टां ला के अरदास करके घर दी मकान दी उसारी जिहड़ी कराउणी आ ते ये भी नाल बेनती करदे आ भुल ना जाओ अपने साइन करके जाओ। जिहड़ा नहीं करके गया समझ लो मैं बागी हाँ, ये ध्यान रखियो। मेरे भी दस्खत वेख लियो, अपने भी वेख लियो। और वो जिहड़ी कापी ते दस्खत कीते जाणगे वो कापी जिहड़ी वो बाबा जी कोले होऊगी, मैं भी नहीं लैके जाऊँगा बाबा जी। वो डायरी भी तुहाडे कोले होऊ जे ते दस्खत होणगे। किन्नियां जथेबंदियां आईयां ते किन्ने नुमाइंदे बोल गए ते किन्नियां ने उत्थे मन्निया कि असीं आखरी दम ते आखरी गोली तक लड़ के इस काम नूं निपरे चाड़ांगे। सो आओ आपां सारे अरदास करिए और अगली जिहड़ी शुरुआत वो बाबा जी होनी करनगे। वाहिगुरु जी का खालसा वाहिगुरु जी की। भारतीय किसान यूनियन सर छोटू राम की जिहड़ी साडी कैथल की इकाई है वो भी बाबा जी नूं 51,000 रुपए सेवा
ਇੱਕੀ ਤਰੀਕ ਦਾ ਐਤਵਾਰ ਹੈ ਜੀ 21 ਦਾ ਐਤਵਾਰ ਹੈ ਹੁਣ ਜੋ 21 ਦਾ 28 ਦਾ ਕਈ ਮੰਗਾ ਦੋ ਕਈ ਵੀ ਇੱਕ ਮੰਗਾ ਦੋ ਅਰਦਾਸ ਕਰ ਮਕਾਨ ਇੱਥੇ ਪੈਣਗੇ ਜਿਨ੍ਹਾਂ ਦੇ ਬੈਗ ਬਸਤੇ ਆ ਆਜੋ ਘਰ ਵਾਲੇ ਮੈਂਬਰ ਬੁਲਾਓ ਹਾਂਜੀ ਜੀ ਲੇਡੀ ਆਪਣੇ ਬਜ਼ੁਰਗ ਕਿੱਥੇ ਉਧਰ ਆਪਾਂ ਪੂਰਾ ਸਾਰਾ ਘਰਾਂ ਦੇ ਜਿੱਥੇ ਖੜੇ ਤੋਂ ਬਣਾਣਾ ਚੋਣਾ ਕਰਾਂਗੇ ਸਾਹਿਬ ਚਾਚਾ ਇਕੱਠੀ ਬਣਾ ਦੋ ਜੀ ਚਾਰ ਠੀਕ ਹੈ ਦੇਖ ਸਾਰਿਆਂ ਦੀ ਹਾਜ਼ਰੀ ਮੈਂ ਕਿਹਾ ਵੀ 5 ਇੱਟਾਂ ਰੱਖ ਲਿਓ ਪਰਿਵਾਰ ਵਾਲੇ ਬੁਲਾ ਲਓ ਨਹੀਂ ਰੱਖਣੀਆਂ ਕਿੱਥੇ ਆ ਪੰਨੀ ਕਿੱਥੇ ਰੱਖਣੀ ਆ ਬਾਬਾ ਜੀ ਉਹ ਜਿੱਥੇ ਟੱਠੇ ਨੇ ਉੱਥੇ ਲਾਓ ਨਾ ਨੇੜੇ ਕਿੱਥੇ ਰੱਖਣਾ ਜਿੱਥੇ ਟੱਠੇ ਨੇ ਅੰਦਰ ਹੀ ਗੱਲ ਬਣਨਾ ਤੇ ਸਾਰਾ ਹੀ ਹੈ ਤਾਂ ਖੁੱਲੀ ਜਗ੍ਹਾ ਹੈਗੀ ਹੈ 4 ਇੱਟ 5 ਇੱਟਾਂ ਰੱਖਣੇ ਖੱਡੇ ਜ਼ਿਲ੍ਹਾ ਸਾਹਿਬ ਜਲ ਫੜੀ ਖੁੱਲਾ ਕਰ ਲਾ ਜਾਣ ਲਿਆਓ 1947 ਜਲ ਲਿਆਓ ਜਲ ਸੁੱਚਾ ਥੋੜਾ ਜਿਹਾ पर नींव डाली जा रही है यहीं पर नींव पत्थर जो है उन मकामों का यहाँ पर डालते हुए नजर आ रहे हैं और बड़ी संख्या में ਕੋਈ ਰਹਿਮ ਨਹੀਂ ਕੀਤਾ 5 ਇੱਟਾਂ ਲਿਓ ਹਨਾ ਬਦਮਾਸ਼ੀ ਤੇ ਗੁੰਡਾਗਰਦੀ ਦੇ ਨਾਲ ਮਕਾਨ ਢਾਹ ਦਿੱਤੇ ਹੁਣ ਅਸੀਂ ਤੁਹਾਨੂੰ ਉਹ ਤਸਵੀਰ ਦਿਖਾ ਰਹੇ ਹਾਂ ਜਿੱਥੇ ਪੱਧਰੀ ਕਰੋ ਪੱਧਰੀ ਮੇਰਾ ਵੀਰ ਪੱਧਰੀ ਕਰ ਲਓ ਪੱਧਰੀ ਕਰ ਬਾਬਾ ਜੀ ਹੱਥ ਰਹਿਣ ਅਰਦਾਸ ਕਰ ਲਈਏ ਫਿਰ ਥੋੜੀ ਇੱਥੇ ਸਾਈਡ ਤੇ ਰੱਖ ਲਓ ਪੈਸਾ ਸਾਈਡ ਤੇ ਸਾਈਡ ਤੇ ਇੱਥੇ ਫੜੀ ਰੱਖੋ ਫੜੀ ਇੱਕ ਪਾਸੇ ਰੱਖ ਲਓ ਭਾਈ ਜਦੋਂ ਲੈਣੀ ਹੋਏਗੀ ਉਦੋਂ ਫੜਾ ਦੇਣਾ ਰੱਖ ਲਓ ਲਿਆ ਉਹਨਾਂ ਫੜਾ ਦੇ ਇੱਥੇ ਧਰ ਦਿੰਦੇ ਬਾਬਾ ਜੀ ਤੁਸੀਂ ਨਾਲ ਆਓ ਮਾੜੇ ਖੋਲੋ ਨਾ ਪਛਾਣ ਹੋ ਜਾ ਪਾਣੀ ਬਾਬਾ ਜੀ ਬਾਲਟੀ ਸੀ ਨਾਲ ਹੋ ਇੱਕ ਇੱਟ ਤੁਸੀਂ ਰੱਖਣੀ ਹੈ ਤਿੰਨ ਬਾਬਾ ਜੀ ਨੇ ਅਰਦਾਸ ਕਰੋ ਬਾਬਾ ਜੀ ਅਜੇ ਦੀ ਅਜੇ ਅਰਦਾਸ ਕਰ ਲਈ ਠੀਕ ਹੈ ਜੋੜਾ ਲਾਓ ਜੀ ਜੋੜਾ ਬਾਬਾ ਜੀ ਸਾਈਡ ਦੇ ਦਿਓ ਬੋਲੇ ਸੋਹਣਾ ਸ੍ਰੀ ਅਕਾਲ ਸ੍ਰੀ ਅਕਾਲ ਸਤਿਨਾਮ ਵਾਹਿਗੁਰੂ
ਅਕਾਲ ਪੁਰਖ ਜੀ ਕਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਏ। ਅਰਜਨ ਹਰਿ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ। ਸਭ ਥਾਈ ਹੋਏ ਸਹਾਏ। ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਏ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ 40 ਮੁਕਤਿਆਂ ਹਠੀਆਂ ਜਪੀਆਂ ਤਪੀਆਂ। ਜਿਨ੍ਹਾਂ ਗੁਰਮੁਖਾ ਨਾਮ ਜਪਿਆ ਵੰਡ ਛਕਿਆ ਦੇਗ ਚਲਾਈ। ਤੇਗ ਵਾਹੀ ਦੇਖ ਕੇ ਅਣਡਿੱਠ ਕੀਤਾ। ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ ਬੋਲੋ ਜੀ। ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ। ਬੰਦ ਬੰਦ ਕਟਵਾਏ ਖੋਪਰੀਆਂ ਲੋਹਾਈਆਂ। ਚਰਖੜੀਆਂ ਤੇ ਚੜੇ ਆਰਿਆ ਨਾ ਚੀਰੇ ਗਏ। ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਧਰਮ ਨਹੀਂ ਹਾਰਿਆ। ਤਿਨਾਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਖਾਲਸਾ ਜੀ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚੇਤੇ ਆਵੈ ਚੇਤੇ ਆਵਨ ਕਾ ਸਦਕਾ। ਸਰਬ ਸੁਖ ਹੋਵੈ ਜਹਾਂ ਜਹਾਂ ਖਾਲਸਾ ਜੀ ਸਾਹਿਬ। ਤਹਾਂ ਤਹਾਂ ਰਛਿਆ ਰਿਆਇਤ ਦੇਗ ਤੇਗ ਫਤਿਹ। ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਏ। ਗੁਰ ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਿਸਾਹੋ ਦਾਨ ਭਰੋਸਾ ਦਾਨ ਦਾਨਾ ਸਿਰਦਾਨ ਨਾਮਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ। ਚੌਂਕੀਆਂ ਝੰਡੇ ਬੁੰਗੇ ਜੁਗੋ ਜੋਗਿਆ ਟਲ ਧਰਮ ਕਾ ਜੈਕਾਰ। ਗੁਰ ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਵਾਹਿਗੁਰੂ। ਸਿੱਖਾਂ ਦਾ ਮਨ ਨੀਵਾ ਮਤ ਉੱਚੀ ਮਤ ਪਤ ਦੇ ਰਾਖੇ ਆਪ ਵਾਹਿਗੁਰੂ। ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰੇ ਗੁਰਧਾਮ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ ਖੁੱਲੇ ਦਰਸ਼ਨ। ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ ਨਿਓਟਿਆਂ ਦੀ ਓਟ। ਨਿਆਸਰਿਆਂ ਦੇ ਆਸਰੇ ਨਗੱਤਿਆਂ ਦੀ ਗੱਤ ਨਪੱਤਿਆਂ ਦੀ ਪੱਤ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਹਿਬ ਗੁਰੂ ਰਾਮਦਾਸ ਜੀ ਮਹਾਰਾਜ ਆਪ ਜੀ ਦੇ ਹਜੂਰ ਸਮੂਹ ਸੰਗਤ ਵੱਲੋਂ ਅਰਦਾਸ ਬੇਨਤੀ ਜੋਦੜੀ ਹੈ। ਸਤਿਗੁਰੂ ਕਲ ਕਾਤੀ ਰਾਜੇ ਕਾ ਸਾਈ। ਧਰਮ ਪੰਖ ਕਰ ਉਡਰਿਆ ਕੂੜੇ ਅਮਾਵਸ ਸੱਚ ਚੰਦਰਮਾ। ਦਿਸੈ ਨਾਹੀ ਕਹਿ ਚੜਿਆ ਰਾਜੇ ਸੀ ਮੁਕੱਦਮ ਕੁੱਤੇ। ਜਾਇਜ ਗਾਇਨ ਬੈਠੇ ਸੁੱਤੇ ਚਾਕਰ ਨਹੰਦਾ ਪਾਏ ਨਕਾਓ। ਰਤ ਪਿਤ ਕੁੱਤਿਓ ਚੱਟ ਜਾਓ ਰਾਜੇ ਪਾਪ ਕਮਾਵੰਦੇ। ਉਲਟੀ ਵਾੜ ਖੇਤ ਕੋ ਖਾਈ ਮਹਾਵਾਕਾ ਅਨੁਸਾਰ। ਭ੍ਰਿਸ਼ਟ ਸਰਕਾਰਾਂ ਭ੍ਰਿਸ਼ਟ ਅਫਸਰਾਂ ਭ੍ਰਿਸ਼ਟ ਪੰਚਾਇਤ ਵੱਲੋਂ 1947 ਵਿੱਚ ਉਜੜ ਕੇ ਆਏ ਪਰਿਵਾਰ ਭਾਈ ਗੁਰਦੇਵ ਸਿੰਘ ਭਾਈ ਰੇਸ਼ਮ ਸਿੰਘ ਭਾਈ ਬੂਟਾ ਸਿੰਘ ਭਾਈ ਰਗਵੀਰ ਸਿੰਘ ਸਮੂਹ ਪਰਿਵਾਰ ਜਿਨ੍ਹਾਂ ਨੂੰ ਵਸੇਬੇ ਵਾਸਤੇ ਇਸ ਜਗ੍ਹਾ ਤੇ ਥਾਂ ਦਿੱਤੀ ਗਈ। ਪਰ ਸਤਿਗੁਰੂ ਜੀਓ
ਜ਼ਮੀਨੀ ਕਬਜ਼ੇ ਨੂੰ ਲੈ ਕੇ ਪਿਛਲੇ ਦਿਨੀ ਮਨੁੱਖੀ ਅਧਿਕਾਰਾਂ ਦਾ ਘਾਣ ਕਰਦਿਆਂ ਘਰ ਤੋੜੇ ਗਏ, ਜਾਨ ਮਾਲ ਇੱਜ਼ਤ ਲਈ ਵੱਡਾ ਖਤਰਾ ਬਣਾਇਆ ਗਿਆ। ਸਤਿਗੁਰੂ ਜੀਓ, ਜਿਸ ਦੇ ਸਦੀਵੀ ਹੱਲ ਵਾਸਤੇ ਮੁੜ ਵਸੇਬੇ ਵਾਸਤੇ ਆਪ ਜੀ ਦੇ ਹਜੂਰ ਸਮੂਹ ਸੰਗਤ ਵੱਲੋਂ, ਸਿੱਖ ਜਥੇਬੰਦੀਆਂ ਵੱਲੋਂ, ਸੰਤ ਸਮਾਜ ਮਹਾਪੁਰਸ਼ਾਂ ਵੱਲੋਂ, ਕਾਰ ਸੇਵਾ ਵਾਲੇ ਮਹਾਪੁਰਸ਼ਾਂ ਵੱਲੋਂ, ਸਮਾਜ ਸੇਵੀ ਸੰਸਥਾਵਾਂ ਵੱਲੋਂ ਮੁੜ ਇਹਨਾਂ ਘਰਾਂ ਦੀ ਉਸਾਰੀ ਲਈ ਅਰਦਾਸ ਹੈ ਜੀ। ਅਬ ਚਲ ਨਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਇਆ ਰਾਮ, ਮਨ ਇੱਛੇ ਸੇਈ ਫਲ ਪਾਏ, ਕਰਤੈ ਆਪ ਵਸਾਇਆ ਰਾਮ। ਜਿੱਥੈ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਹਰਖ ਅਨੰਤ ਸੋਗ ਨਹੀਂ ਬੀਆ, ਸੋ ਘਰ ਗੁਰੂ ਨਾਨਕ ਕੋ ਦੀਆ। ਸਤਿਗੁਰੂ ਜੀਓ, ਉਜੜ ਚੁੱਕੇ ਘਰਾਂ ਦੀ ਮੁੜ ਉਸਾਰੀ ਵਾਸਤੇ ਅਰਦਾਸ ਹੈ। ਕਿਰਪਾ ਕਰਨੀ ਆਰੰਭਤਾ ਦੀ ਅਰਦਾਸ ਹੈ ਮਹਾਰਾਜ, ਮੁੜ ਉਸਾਰੀ ਦੀ ਆਗਿਆ ਬਖਸ਼ੋ। ਤਨ ਮਨ ਧਨ ਕਰਕੇ ਸੇਵਾਵਾਂ ਆਪ ਲੈ ਲੈਣੀਆਂ, ਆਪਸੀ ਪਿਆਰ ਸੇਤ ਜਾਬੀਆਂ, ਗੁਰ ਸਿੱਖੀ ਸਿਦਕ ਭਰੋਸਾ, ਨਾਮਦਾਨ ਬਖਸ਼ਣਾ, ਸ਼ੁਭ ਭਾਵਨਾਵਾਂ ਪੂਰੀਆਂ ਕਰਨੀਆਂ। ਸਤਿਗੁਰੂ ਖਾਵਹਿ ਖਰਚ ਰਲ ਮਿਲ ਭਾਈ, ਟੋਟ ਨਾ ਆਵੇ ਵੱਧ ਤੋਂ ਜਾਈ। ਡੰਡੋਤ ਬੰਧਨ ਅਨਕ ਬਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਥਾਨ ਸੁਹਾਵਾ ਪਵਿੱਤ ਹੈ, ਜਿੱਥੇ ਸੰਤ ਸਭਾ, ਢੋਈ ਤਿਸ ਹੀ ਨੋ ਮਿਲੈ, ਜਿਨ ਪੂਰਾ ਗੁਰੂ ਲੱਭਾ। ਨਾਨਕ ਬੱਧਾ ਘਰ ਤਹਾਂ, ਜਿੱਥੈ ਮਿਰਤ ਨਾ ਜਨਮ ਜਰਾ। ਆਗਿਆ ਬਖਸ਼ੋ ਸੇਈ ਪਿਆਰੇ ਮੇਲੋ, ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚੇਤੇ ਆਵੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਬਾਣੀ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ। ਹਰਗੋਬਿੰਦ ਸਾਹਿਬ ਗੁਰੂ ਕਲਗੀਧਰ ਦੇ ਮਨ ਨੂੰ ਭਾਵੇ। ਬੜਿਆ ਕਾਲ ਮਹਿਮਾ ਪਾਰ ਨਦਰ ਨਿਹਾਲ ਚੜ੍ਹਦੀ ਕਲਾ ਚੜ੍ਹਦੀ ਕਮਾਨ, ਖਾਲਸਾ ਰਹੂਗਾ ਬਣਿਆ ਮਾਨ। ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ, ਰੱਖ ਲਿਓ ਬਿਰਬਣੇ ਦੀ ਲਾਜ। ਸ਼ਹੀਦੋ ਜਿੱਤੋ ਗੁਪਤੋ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਫੌਜਾਂ ਦੇ ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਤਿਆਰ ਤੇਰਾ ਖਾਲਸਾ ਜਪੇ ਸਦਾ ਅਕਾਲ। ਵਾਹਿਗੁਰੂ तो दोस्तों आप देख सकते हैं राज करेगा खालसा डैचर से बाबा गुरमीत सिंह जी जरूर नींव पत्थर रखने वाले हैं। लगातार दोस्तों ज्यादा से ज्यादा इस खबर को आप शेयर मगर लेट बाबा ही रखना पानी दोस्तों आप देख सकते हैं किस तरीके से बाबा गुरमीत सिंह जी राज खालसा डैचर से महापुरुष लास्ट एक मिनट रखनी है सब तुम ਜੇ ਸਰਕਾਰ ਸਨੀ ਵਿੱਚੋਂ ਕੁਝ ਵੇਖਣਾ ਚਾਹੇ ਇਸ ਧਰਤੀ ਤੇ ਇਹਨਾਂ ਨੂੰ ਰਹਿੰਦਾ ਕਿੰਨਾ ਸਾਲ ਹੋ ਗਿਆ 72 ਇੱਟ ਤੇ ਆਪਣੇ ਆਪ ਲਿਖਿਆ ਹੋਇਆ। ਬੋਲੇ ਸੋ ਨਿਹਾਲ।
72 ਸਾਲ ਇਹਨਾਂ ਨੂੰ दिखाया जा रहा है कि 50 साल हो गए ने जी 72 की दिखाई जा रही है। ਕਦੇ ਪੁੱਤੀਆਂ ਨਹੀਂ ਜਾਣਗੀਆਂ। आओ महापुरुषो ਬਾਬਾ ਜੀ ਮਗਰ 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 मैं आए थे घर की महापुरुष आउन दे बाबा बोले सो निहाल पांच लोनियां जी पांच बस राम सिंह बस पांच हो गया बस पांच हो गया तेरा अल्लाह जी बस पर रख ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲੰਗਰ ਦੀ ਬੇਨਤੀ ਕਰਦੇ ਸੰਗਤ ਜੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਏ ਬਈ ਆਪੋ ਆਪਣੇ ਪਿੰਡਾਂ ਚੋਂ ਅੱਜ ਤੁਹਾਨੂੰ ਲਾਈਵ ਵਰਲਡ ਦੇ ਵਿੱਚ ਦੁਨੀਆ ਨੇ ਵੇਖਣਾ ਹੈ, ਵਰਲਡ ਦੇ ਵਿੱਚ ਦੁਨੀਆ ਨੇ ਵੇਖਣਾ, ਲਾਈਵ ਵੇਖਣਾ ਹੈ। ਸੋ ਸਭ ਤੋਂ ਪਹਿਲਾਂ ਵੀ ਪਤਾ ਹੋਵੇ ਨਾ ਪਿੰਡ ਦੇ ਕੀ ਕਹਿੰਦੇ ਆ। ਪਿੰਡ ਦੇ ਮਨੁੱਖ ਆ ਕੇ, ਪਿੰਡ ਦੇ ਸਰੀਰ ਆ ਕੇ ਸਾਨੂੰ ਦੱਸਣ ਵੀ ਇਹ ਪਿੰਡਾਂ ਕਿ ਘਰ ਵਾਲਿਆਂ ਦਾ ਕਸੂਰ ਹੈ ਕਿ ਸਰਪੰਚ ਦਾ ਕਸੂਰ ਹੈ। ਮੈਂ ਇਸ ਕਰਕੇ ਬੇਨਤੀ ਕਰਾਂ ਹੋਰ ਜਥੇਬੰਦੀਆਂ ਨੂੰ ਬੁਲਾਉਣ ਤੋਂ ਪਹਿਲਾਂ ਕਿ ਇੱਕ ਵਾਰੀ ਪਿੰਡ ਵਾਲੇ ਜ਼ਰੂਰ ਆਣ, ਕੋਈ 2-4 ਜੀ ਇੱਕ ਕੱਲੇ ਆ ਕੇ ਆਪਣੇ ਵਿਚਾਰ ਦੇਣ। ਕੋਈ ਵੀ ਆਸਦਾ ਮੇਰਾ ਵੀਰ, ਕੋਈ ਨੌਜਵਾਨ ਬੱਚਾ ਵੀ ਆਸਦਾ ਹੈ ਤੇ ਆ ਮਗਰ ਮੇਰੇ ਵੀਰ ਬੈਠੇ ਆ ਪਿੰਡ ਦੇ, ਕੋਈ ਵੀ ਆਸਦਾ ਹੈ। ਇਹ ਤੇ ਅੱਜ ਇਹ ਨਹੀਂ ਕਿ ਕੋਈ ਬਰਾਦਰੀ ਵਾਲੀ ਗੱਲ ਨਹੀਂ, ਇਹ ਤੇ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੋਂ ਵਰਨਾ ਕੋ ਸਾਂਝਾ। ਇਹ ਇੱਕ ਮਹਾ ਪੰਚਾਇਤ ਜਿਹੜੀ ਆਪਾਂ ਰੱਖੀ ਹੈ ਸਾਰਿਆਂ ਵਾਸਤੇ ਹੈ। ਜੇ ਅੱਜ ਇਸ ਪਰਿਵਾਰ ਦੇ ਨਾਲ ਹੋਈ ਹੈ ਕੱਲ ਨੂੰ ਤੁਹਾਡੇ ਨਾਲ ਵੀ ਹੋ ਸਕਦੀ ਹੈ। ਇਹ ਨਾ ਸੋਚਿਓ ਕਿ ਅੱਜ ਇਹਨਾਂ ਨਾਲ ਹੋਈ ਹੈ ਕੱਲ ਨੂੰ ਤੁਹਾਡੇ ਨਾਲ ਵੀ ਹੋ ਸਕਦੀ ਹੈ। ਅੰਗਰੇਜ਼ ਆਏ ਸੀ ਨਾ, ਉਹਨਾਂ ਨੇ ਇੱਕ ਨੂੰ ਦੱਬਿਆ, ਉਹਨਾਂ ਨੇ ਆਖਿਆ ਉਹ ਫਲਾਣੇ ਦਾ ਰਾਜ ਦੱਬ ਲਿਆ, ਸਾਨੂੰ ਕੀ ਹੈ। ਉਹਨਾਂ ਦੂਜੇ ਦਾ ਦੱਬ ਲਿਆ, ਉਹ ਕਹਿੰਦੇ ਕਰਦੇ ਕਰਦੇ ਉਹਨਾਂ ਸਾਰਿਆਂ ਨੂੰ ਦੱਬ ਲਿਆ। ਮੁੜ ਕੇ ਫਿਰ ਕਹਿੰਦੇ ਜੀ ਸਾਨੂੰ ਆਜ਼ਾਦੀ ਚਾਹੀਦੀ ਹੈ। ਸੋ ਗੁਰਮੁਖ ਪਿਆਰੇ ਕਿਤੇ ਨਾ ਹੋਵੇ ਮੁੜ ਕੇ ਕੰਮ ਤੁਹਾਡੇ ਨਾਲ ਵੀ ਬਣ ਜਾਵੇ। ਪਰ ਉਸੀ ਕੇ ਜੋ ਹੁਆ ਤੂੰ ਆਪਣੇ ਪੀ ਜਾਣ। ਜੇ ਗੁਆਂਢੀਆਂ ਦੇ ਘਰ ਗੱਲ ਬਣ ਗਈ ਤੁਹਾਡੇ ਨਾਲ ਵੀ ਬਣ ਸਕਦੀ ਆ। ਸੋ ਇਸ ਕਰਕੇ ਭਾਈ ਮੈਂ ਬੇਨਤੀ ਕਰੂੰਗਾ ਵੀ ਜ਼ਰੂਰ ਜੇ ਮੇਰੀ ਪੰਜਾਬੀ ਕਿਸੇ ਨੂੰ ਨਹੀਂ ਸਮਝ ਆਉਂਦੀ ਤਾਂ ਅੱਜ ਮੈਂ ਹਿੰਦੀ 'ਚ ਵੀ ਬੋਲ ਦਿਆ ਕਰੂੰਗਾ। ਆਹੋ ਕਈ ਵਾਰੀ ਹੁੰਦਾ ਨਾ ਕਿ ਇਲਾਕਾ ਹਰਿਆਣੇ ਦਾ ਤੇ ਕਰਨਾਲ ਜ਼ਿਲ੍ਹਾ ਵਾ, ਵੈਸੇ ਹੈ ਤੇ ਤਕਰੀਬਨ ਆਪਣੇ ਸਾਰੇ ਪੰਜਾਬੀ ਆ, ਪਰ ਫਿਰ ਵੀ ਕਈ ਕਹਿ ਦਿੰਦੇ ਬਾਬਾ ਜੀ ਹਮਾਰੇ ਕੋ ਸਮਝ ਕੋਈ ਨਹੀਂ ਆਈ ਹੈ, ਆਪ ਕਿਆ ਬੋਲ ਰਹੇ हैं। ਸੋ ਇਸ ਕਰਕੇ ਮੈਂ ਵੀ ਬੇਨਤੀ ਕਰ ਦੂੰਗਾ ਭਾਈ ਵੀ ਮੇਰੇ ਵੀਰ ਜਿਹੜਾ ਵੀ ਆਵੇ ਉੱਠ ਕੇ ਇੱਕ ਵਾਰੀ ਸਟੇਜ ਤੇ ਆਓ ਤੇ ਆ ਕੇ ਕੋਈ 4 ਬਚਨ ਬੋਲੋ, ਪਿੰਡ ਦਾ ਜ਼ਰੂਰ ਜੀ ਆਵੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਿ ਜੋ ਸਾਡੇ ਕੋਲ ਜਥੇਬੰਦੀਆਂ ਪੁੱਜੀਆਂ ਨੇ, ਸੋ ਬਾਬਾ ਹਰਬੰਸ ਸਿੰਘ ਜੀ ਰਵਾਲੋ ਤੋਂ ਜੋ ਸਭ ਤੋਂ ਪਹਿਲਾਂ ਦਾਸ ਤੇ ਮੇਰੇ ਤੋਂ ਵੀ ਪਹਿਲਾਂ ਬਾਬਾ ਜੀ ਪੁੱਜ ਗਏ ਸਨ। ਮੈਨੂੰ ਫੋਨ ਕਰੀ ਜਾਣ ਕਿੱਥੇ ਵਰਿਆਮ ਸਿਆ ਕਿੱਥੇ, ਮੈਂ ਕਿਹਾ ਜੀ ਮੈਂ ਆਉਣਾ, ਕਹਿੰਦਾ ਤੂੰ ਹਮੇਸ਼ਾ ਲੇਟ ਹੋ ਜਾਣਾ। ਸੋ ਬਾਬਾ ਜੀ ਵੀ ਮੇਰੇ ਤੋਂ ਪਹਿਲਾਂ ਪਹੁੰਚ ਗਏ ਸੀ ਉਸ ਦਿਨ ਪਹਿਲੇ ਦਿਨ। ਸੋ ਬਾਬਿਆਂ ਜੀ ਦਾ ਜੀ ਆਇਆਂ ਨੂੰ। ਸੋ ਅਤੀ ਸਤਿਕਾਰਯੋਗ ਬਾਬਾ ਹਰਬੰਸ ਸਿੰਘ ਜੀ ਰਵਾਲੋ ਪਿੰਡ ਜ਼ਿਲ੍ਹਾ ਅੰਬਾਲਾ ਤੋਂ ਪੁੱਜੇ ਨੇ। ਕਿਸਾਨ ਜਥੇਬੰਦੀ ਬਾਬਾ ਬੰਦਾ ਸਿੰਘ ਬਹਾਦਰ ਕਿਸਾਨ ਜਥੇਬੰਦੀ। ਸੋ ਭਾਈ ਖਜਾਨ ਸਿੰਘ ਜੀ ਵਾਈਸ ਪ੍ਰੈਜ਼ੀਡੈਂਟ ਹਰਿਆਣਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਜੋ ਹੇਮਕੁੰਡ ਸਾਹਿਬ ਦੀ ਉੱਥੇ ਸੇਵਾ ਕਰਦੇ ਆਏ ਸਾਲ। ਸੋ ਇਹ ਜਥੇਬੰਦੀਆਂ ਜਿਸ ਤਰ੍ਹਾਂ ਵੀ ਭਾਈ ਜਿਨ੍ਹਾਂ ਨੇ ਵੀ ਬੋਲਣਾ ਹੈ ਇਹ ਤੇ ਸਟੇਜ ਤੇ ਆਪਣਾ ਨਾਮ ਲਿਖਾ ਦੇਣਗੇ ਤੇ ਜੋ ਵੀ ਬਚਨ ਉਹਨਾਂ ਨੇ ਅੱਜ ਇਸ ਪਰਿਵਾਰ ਦੇ ਪ੍ਰਤਾਏ ਸਰਦਾਰ ਬੂਟਾ ਸਿੰਘ ਜਿਨ੍ਹਾਂ ਦਾ ਮਕਾਨ ਢਾਇਆ ਗਿਆ ਹੈ, ਸਰਦਾਰ ਰੇਸ਼ਮ ਸਿੰਘ, ਸਰਦਾਰ ਰਘੁਵੀਰ ਸਿੰਘ, ਸਰਦਾਰ ਗੁਰਦੇਵ ਸਿੰਘ, ਜੋ ਕਿ 72 ਸਾਲ ਹੋ ਗਏ ਹੈ ਇਸ ਧਰਤੀ ਤੇ ਆ ਕੇ ਬੈਠੇ ਹੈ, ਜਿਨ੍ਹਾਂ ਨੇ ਜੰਗਲ ਪੁੱਟ ਕੇ ਆਬਾਦ ਕੀਤੇ ਹੈ, ਆਪਣੇ ਖੂਨ ਨੂੰ ਪਾਣੀ ਬਣਾ ਕੇ ਦਿਨ ਰਾਤ ਇੱਕ ਕਰਕੇ ਇਹ ਜ਼ਮੀਨ ਆਬਾਦ ਕੀਤੀ ਹੈ। ਪਹਿਲੇ ਸਰਕਾਰਾਂ ਕਹਿੰਦੀਆਂ ਤੁਸੀਂ ਪਾਕਿਸਤਾਨ ਤੋਂ ਆਏ ਜੀ, ਇਹ ਜੰਗਲ ਬਹੁਤ ਪਿਆ ਹੈ, ਤੁਸੀਂ ਇਹਨੂੰ ਆਬਾਦ ਕਰ ਲਓ, ਇਹ ਤੁਹਾਡੇ ਖਾਣ ਪੀਣ ਵਾਸਤੇ ਤੁਹਾਡੇ ਪਰਿਵਾਰ ਨੂੰ ਰੁਜ਼ਗਾਰ ਮਿਲ ਜਾਏਗਾ, ਨਾਲੇ ਜੇ ਤੁਸੀਂ ਤੇ ਕੋਈ ਫਸਲ ਬੀਜੋਗੇ ਹੋਰ ਵੀ ਕਈ ਗਰੀਬਾਂ ਪਰਿਵਾਰਾਂ ਨੂੰ ਇਥੋਂ ਅਨਾਜ ਮਿਲੇਗਾ। ਜਦੋਂ ਸਭ ਕੁਝ ਹੋ ਜਾਂਦਾ ਹੈ ਪਰ ਸਮਾਂ ਐਸਾ ਆ ਜਾਂਦਾ ਹੈ। ਸੋ ਬੂਟਾ ਸਿੰਘ ਜੀ ਕਹਿੰਦੇ ਅਸੀਂ 47 ਦਾ ਜੋ ਸੰਤਾਪ ਵੇਖਿਆ ਛੋਟੇ ਸਾਂ, ਕਹਿੰਦੇ ਵਿੱਚ ਦੂਜੇ ਭਾਈ ਜਿਨ੍ਹਾਂ ਦੇ ਜਨਮ ਵੀ ਇੱਥੇ ਹੋਏ ਹੈ
ਸੋ ਗੁਰਮੁਖ ਪਿਆਰਿਓ ਕਹਿੰਦੇ ਉੱਥੋਂ ਦਾ ਉਜਾੜਾ ਵੇਖਿਆ ਤੀਆਂ ਆ ਆਪਣੇ ਅੱਖੀਂ ਉਜਾੜਾ ਵੇਖ ਲਿਆ। ਇੱਕ ਰੋ ਨਹੀਂ ਸਕਦੇ, ਇਹ ਕਹਿੰਦੇ ਕੁੱਟ ਵੀ ਲਈਏ ਤੇ ਇਹਨਾਂ ਦੀਆਂ ਚੀਕਾਂ ਨਾ ਨਿਕਲਣ, ਇਹ ਰੋਣ ਬਣਾ। ਇਹ ਸਰਪੰਚ ਨੇ ਆ ਕੰਮ ਕੀਤਾ ਹੋਇਆ ਹੈ। ਸੋ ਗੁਰਮੁਖ ਪਿਆਰਿਓ, ਸੋ ਇਹਨਾਂ ਪਰਿਵਾਰਾਂ ਨੂੰ ਅੱਜ ਇਨਸਾਫ ਦਿਵਾਉਣ ਵਾਸਤੇ ਪੁੱਜੇ ਆ। ਮੈਂ ਇੱਥੇ ਸਭ ਤੋਂ ਪਹਿਲਾਂ ਇੱਕ ਗੱਲ ਕਰਾਂ ਕਿ ਮੇਰੇ ਪੱਤਰਕਾਰ ਵੀਰ ਭਾਈ ਜਸਵਿੰਦਰ ਸਿੰਘ ਜੀ ਜੋ ਦਿੱਲੀ ਤੋਂ ਪੁੱਜੇ ਨੇ, ਮੈਨੂੰ ਪੁੱਛ ਰਹੇ ਸਨ ਕੀ ਹੋਣਾ ਚਾਹੀਦਾ ਹੈ। ਮੈਂ ਸਭ ਤੋਂ ਪਹਿਲਾਂ ਤੇ ਇਹ ਗੱਲ ਹੋਣੀ ਚਾਹੀਦੀ ਹੈ ਕਿ ਸਰਪੰਚ ਉੱਤੇ ਕੇਸ ਦਰਜ ਹੋਣਾ ਚਾਹੀਦਾ ਹੈ। ਕੇਸ ਦਰਜ ਹੋਣਾ ਚਾਹੀਦਾ ਹੈ ਕਿਉਂਕਿ ਉਹਦੇ ਕੋਲ ਕੋਈ ਅਥਾਰਟੀ ਨਹੀਂ। ਉਹਦੇ ਉੱਤੇ ਇਰਾਦਾ ਕਤਲ ਦਾ ਕੇਸ ਦਰਜ ਹੋਣਾ ਚਾਹੀਦਾ ਹੈ ਕਿਉਂਕਿ ਇਰਾਦਾ ਕਤਲ ਦਾ ਕੇਸ ਕਿਸੇ ਦੇ ਮਕਾਨ ਢਾਹ ਦੇਣੇ, ਮਾਰਨ ਨੂੰ ਆਇਆ ਸੀ, ਬੱਚਿਆਂ ਨੂੰ ਉਹਨਾਂ ਦੇ ਬਾਹਾਂ ਮਰੋੜ ਕੇ ਡਾਂਗਾ ਮਾਰ ਕੇ ਸ਼ਾਇਦ ਬੰਦੂਕਾਂ ਦੀਆਂ ਗੋਲੀਆਂ ਵੀ ਮਾਰ ਦਿੰਦੇ। ਇੱਕ ਪ੍ਰਸ਼ਾਸਨ ਦਾ ਸਹਾਰਾ ਲੈ ਕੇ ਇਸ ਪਰਿਵਾਰ ਨੂੰ ਉਜਾੜ ਕੇ ਰੱਖ ਦਿੱਤਾ ਹੈ। ਉਹਦੇ ਉੱਤੇ 307 ਦਾ ਕੇਸ ਦਰਜ ਹੋਣਾ ਚਾਹੀਦਾ। ਅੱਗੇ ਵੀ ਚੱਲ ਰਿਹਾ, ਹਾਈ ਕੋਰਟ ਤੋਂ ਜ਼ਮਾਨਤ ਤੇ ਆਏ ਨੇ, 8 ਸਾਲ ਸਜ਼ਾ ਹੋਈ ਹੈ ਇਹਨਾਂ ਨੂੰ। ਇਹਨਾਂ ਤੇ ਇਰਾਦਾ ਕਤਲ ਦਾ ਕੇਸ ਦਰਜ ਹੋਣਾ ਚਾਹੀਦਾ ਹੈ। ਦੂਜਾ ਇਹਨਾਂ ਦੇ ਡਕੈਤੀ ਦਾ ਕੇਸ ਦਰਜ ਹੋਣਾ ਚਾਹੀਦਾ ਹੈ ਕਿ ਮਕਾਨ ਢਾਹ ਕੇ ਸਾਰਾ ਸਮਾਨ, ਸੋਨਾ ਗਹਿਣਾ, ਪੈਸੇ, ਹੋਰ ਤਾਂ ਹੋਰ ਕਹਿੰਦੇ ਹੈ ਕਿ ਪੜ੍ਹਾਈ ਜਿਹੜੀ ਹੈ ਸਭ ਤੋਂ ਵੱਡੀ ਹੈ, ਵਿਦਿਆ ਦਾਨ ਜਿਹੜੀ ਹੈ ਉਹ ਸਭ ਤੋਂ ਵੱਡੀ ਹੈ। ਉਹ ਸਕੂਲ ਦੇ ਬੱਚਿਆਂ ਦੇ ਬਸਤੇ ਵੀ ਲੈ ਗਏ ਨੇ। ਇਹ ਤੋਂ ਵੱਡਾ ਜ਼ਾਲਮ ਕੀ ਹੋ ਸਕਦਾ ਹੈ? ਇਹ ਤੋਂ ਉੱਤੇ ਕੋਈ ਜ਼ਾਲਮਪੁਣਾ ਹੈ? ਸੋ ਮੈਂ ਇਹ ਗੱਲ ਕਹੂੰਗਾ ਕਿ ਇਹਨਾਂ ਉੱਤੇ ਕੇਸ ਦਰਜ ਹੋਣਾ ਚਾਹੀਦਾ ਹੈ। ਜਿੰਨੇ ਵੀ ਜਥੇਬੰਦੀਆਂ ਆਈਆਂ ਨੇ ਆਪਣੇ ਆਪਣੇ ਵਿਚਾਰ ਦੇਣਗੀਆਂ। ਸੋ ਮੈਂ ਬੇਨਤੀ ਕਰਾਂਗਾ ਪਿੰਡ ਦਾ ਕੋਈ ਬਸ਼ਿੰਦਾ ਆਵੇ, ਆ ਕੇ ਆਪਣੇ ਵਿਚਾਰ ਦੇਣ। ਵਾਹਿਗੁਰੂ ਜੀ ਕਾ ਖਾਲਸਾ। ਆਪਣਾ ਨਾਮ ਕੀ ਜੀ? ਵਿਨੋਦ ਪੰਡਤ ਜੀ ਕਾਲਾ ਸਿੰਘ। ਵਿਨੋਦ ਪੰਡਤ ਜੀ ਕਾਲਾ ਸਿੰਘ ਜੀ ਪਿੰਡ ਦੇ ਬਸ਼ਿੰਦੇ ਨੇ। ਸੋ ਇਹ ਆਪਣੇ ਵਿਚਾਰ ਆਪ ਜੀ ਨੂੰ ਦੇਣਗੇ। ਸੋ ਆਓ ਇਹਨਾਂ ਕੋਲ ਸ਼ਰਵਣ ਕਰੀਏ ਜੀ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਮੈਂ ਵਿਨੋਦ ਸ਼ਰਮਾ गांव अमूपर पिंड का निवासी हैं ते हम 5 साल पहले सरपंच रहे हैं पिंड के। आ कागज़ साडे कोल भी से, साडा बड़ा दबाव बना होया सी इन्हों दे जाड़ दिओ ते असी ऐसा पैड़ा काम नहीं करना सी। सरकारां कहंदियां बेटी बचाओ बेटी पढ़ाओ ते सरकारां घर घरांदियां बच्चियां दे बस्ते ठा के ले जाती है। इन्ना माड़ा काम आज लग इन्ने बड़े बुजुर्ग बैठे ने, मैं तो बच्चा हाँ, ते इनका बुरा हाल किसी ने नहीं किया, गांव गुआंढ तक नहीं किया। और साडे नाल भी बड़ा पुराना केस चलिया होया इनके परिवार दे नाल। असीं 40-50 साल हो गए इन्हां दे नाल लड़दे बिड़दे होए। असी कोई पार्टीबाजी नहीं बनाना चाहते। असी कहते हैं बई जमीन ते केस चल रहा तो चलन दे, पर मकान ढाण का कोई तरीका नहीं, कोई कानून नहीं, कोई नया कागज नहीं इनके कोल। तो ये एक धक्का होया इनके नाल। गरीब परिवार है, वोटां भी इनके नाल दित्ती सी ते एक रंजिश चुनावी करी गई है इन्हां दे नाल। तो सारे 36 बरादरी का काम है, ये कोई एक घर का काम नहीं है। आज इंदा दे नाल धक्क होया, कल किसी होर दे नाल भी धक्क हो सकता। इंदा साथ देइए और इंदी जो भी मदद होवे वो मदद करने असी तैयार हैं। ते जेड़े बाहर तो आए हैं इनकी ज़्यादा से ज़्यादा मदद की जाए, इंदा घर बना के दिया जाए। वाहेगुरु जी का खालसा, श्री वाहेगुरु जी की फतेह। वाहेगुरु जी का खालसा, वाहेगुरु जी की फतेह। मैं जी काला सिंह, निवासी पिंड अमूपुर, ਜ਼ਿਲ੍ਹਾ ਕਰਨਾਲ, ਇੱਥੋਂ ਦਾ ਰਹਿਣ ਵਾਲਾ ਜੀ। ਠਾਠ ਸਿੰਘ ਇੱਕ ਗੱਲ ਆਂਦਾ ਹੈ ਵੀ ਜ਼ਮੀਨ ਤੇ ਦਿਆਲ ਸਿੰਘ ਨੇ ਕੇਸ ਕੀਤਾ ਸੀ। ਸਾਡਾ ਤਾਇਆ ਦਿਆਲ ਸਿੰਘ ਸਰਪੰਚ ਰਿਹਾ। ਚਲੋ ਦਿਆਲ ਸਿੰਘ ਨੇ ਕੀਤਾ, ਫਿਰ ਠਾਠ ਸਿੰਘ ਨੇ ਕੀਤਾ। ਜ਼ਮੀਨਾਂ ਤੇ ਕੇਸ ਚੱਲਦੇ ਰਹਿੰਦੇ ਨੇ, ਹਾਈ ਕੋਰਟ ਤੱਕ ਹੁੰਦਾ ਰਹਿੰਦਾ ਕੰਮ। ਇੱਕ ਲੋਕੀ ਲੜਦੇ ਰਹਿੰਦੇ ਨੇ, ਭਿੜਦੇ ਰਹਿੰਦੇ ਨੇ। ਜ਼ਮੀਨਾਂ ਤੇ ਤਕਰੀਬਨ ਵੇਖੋ ਆਣ ਕੇ ਜੇ ਇਸ ਕੰਮ ਤੇ ਢਾਣ ਤੇ ਆਈ ਤੇ ਅੱਧਾ ਪਿੰਡ ਢਹਿ ਜਾਏਗਾ, ਸਾਰੇ ਡੇਰੇ ਢਹਿ ਜਾਣਗੇ, ਸਾਰੇ ਗਊਚਰਾਂ 'ਚ ਇੱਥੇ ਬੈਠੇ ਨੇ। ਕੱਲਾ ਘਰ ਇਹ ਥੋੜੀ ਬੈਠਾ ਕੋਈ। ਇਹਨਾਂ ਦਾ ਹੀ ਕਿਉਂ ਕਰਾਇਆ ਗਿਆ? ਕਿ ਵੋਟਾਂ ਦਾ ਛੋਟਾ ਜਿਹਾ ਮਸਲਾ ਸੀ, ਅੱਧਿਆਂ ਨੇ ਵੋਟਾਂ ਦਿੱਤੀਆਂ ਅੱਧਿਆਂ ਨਹੀਂ ਦਿੱਤੀਆਂ। ਕੀ ਗੱਲ ਹੋ ਗਈ? ਚਲੋ ਜ਼ਮੀਨ ਤੇ ਠਾਠ ਸਿੰਘ ਕੇਸ ਕਰ ਲੈਂਦਾ। 2 ਸਾਲ ਹੋ ਗਏ, ਜ਼ਮੀਨ ਵੀ ਇਹਨਾਂ ਵਾਲੀ ਏ ਤੇ ਮਕਾਨ ਗਰਾਂਟ ਦਾ ਤੇ ਕੋਈ ਤੋਕੀ ਨਹੀਂ ਸੀ ਬਣਦਾ। ਇਹ ਤੇ ਇਨਸਾਨੀਅਤ ਨੂੰ ਮਤਲਬ ਧੱਕਾ ਬਹੁਤ ਜ਼ਿਆਦਾ ਵੱਡਾ ਹੈ। 36 ਬਰਾਦਰੀ ਨੂੰ ਇਸ ਚੀਜ਼ ਦਾ ਦੁੱਖ ਹੈ ਵੀ ਮਕਾਨ ਨਹੀਂ ਸੀ ਗਰਾਣਾ। ਨਿੱਕੇ ਨਿੱਕੇ ਬੱਚੇ ਆਣ ਕੇ ਵੇਖੋ ਇਹਨਾਂ ਦਾ ਕੀ ਹਾਲ ਹੈ। ਕੋਈ ਲੈਟਰਿੰਗ ਨਹੀਂ, ਕੋਈ ਬਾਥਰੂਮ ਨਹੀਂ,
ਕੋਈ ਇਹਨਾਂ ਦਾ ਮਕਾਨ ਨਹੀਂ, ਡੰਗਰਾਂ ਦਾ ਇਹਨਾਂ ਦਾ ਬੁਰਾ ਹਾਲ ਏ। ਇਹਨਾਂ ਦੇ ਘਰ ਜਿੱਦਣ ਅਸੀਂ ਪਹਿਲੇ ਦਿਨ ਆਏ ਆ ਨਾ, ਇਹਨਾਂ ਦੇ ਘਰ ਚਾਹ ਵੀ ਨਹੀਂ ਆਈ ਬਣ ਕੇ। ਇੰਨਾ ਦੁੱਖ ਦੀ ਗੱਲ ਹੈ ਵੀ ਇੱਕ ਚਾਹ ਜੋਗਾ ਇਹਨਾਂ ਦੇ ਘਰ ਕੋਈ ਪੱਤੀ ਮਿੱਠਾ ਤੱਕ ਵੀ ਨਹੀਂ ਸੀ। ਮਤਲਬ ਇੱਕ ਰੋਣ ਲੱਗ ਪਿਆ ਵੇਖ ਵੇਖ ਕੇ ਅਸੀਂ ਵੀ ਇਹ ਇੰਨਾ ਧੱਕਾ ਕਿਉਂ ਕੀਤਾ ਇਹਨਾਂ। ਤੇ ਠਾਠ ਸਿੰਘ ਚ ਬੋਬੀ ਨੂੰ ਬੱਚਾ ਸਮਝੋ, ਯੁੱਧਵੀਰ ਨੂੰ ਬੱਚਾ ਸਮਝੋ, ਠਾਠ ਸਿੰਘ ਤੇ ਇੱਕ ਸਮਝਦਾਰ ਬੰਦਾ ਸੀ, ਇਹਨੇ ਇਹ ਕੰਮ ਕਿਉਂ ਨਹੀਂ ਸੀ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸੋ ਸਾਡੇ ਕੋਲ ਜੋ ਢਾਡੀ ਜੱਥਾ ਨੱਥਾ ਅਬਦੁੱਲਾ ਜੀ ਸਭਾ ਹਰਿਆਣਾ ਦੇ ਭਾਈ ਗੁਰਮੇਜ ਸਿੰਘ ਜੀ ਪ੍ਰਧਾਨ ਪੁੱਜੇ ਹੈ, ਜੀ ਆਇਆਂ ਨੂੰ। ਸੋ ਸਰਪ੍ਰਸਤ ਬਾਬਾ ਹਰਬੰਸ ਸਿੰਘ ਜੀ ਰਵਾਲੋ ਤੋਂ ਪੁੱਜੇ ਹੈ। ਸੋ ਭਾਈ ਅਮਰਜੀਤ ਸਿੰਘ ਜੀ, ਮੈਂ ਬੇਨਤੀ ਕਰੂੰਗਾ ਕਿ ਬਾਬਾ ਅਮਰਜੀਤ ਸਿੰਘ ਜੀ ਕੁਝ ਆਪਣੇ ਬਚਨ ਆ ਕੇ ਸੰਗਤਾਂ ਸਾਹਮਣੇ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰਸਵਾਰੀ ਸਾਧ ਸੰਗਤ ਜੀਓ, ਗੱਜ ਵੱਜ ਕੇ ਬੁਲਾਓ ਫਤਿਹ ਆਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਆਪ ਜੀ ਸਰਵਣ ਕਰਦੇ ਆ ਰਹੇ ਹੋ ਤੇ ਆਪ ਜੀ ਅੱਖਾਂ ਨਾਲ ਦੇਖਦੇ ਵੀ ਰਹੇ ਹੋ ਕਿ ਜੋ ਭਾਣਾ ਪਰਿਵਾਰ ਤੇ ਵਰਤਿਆ ਹੈ। ਨਗਰ ਨਿਵਾਸੀਆਂ ਤੋਂ ਵੀ ਸੁਣਿਆ ਕਿ ਬੜੇ ਸਮੇਂ ਤੋਂ 72 ਸਾਲ ਤੋਂ ਇਹ ਪਰਿਵਾਰ, ਗੁਰਸਿੱਖ ਪਰਿਵਾਰ ਇਸ ਧਰਤੀ ਤੇ ਰਹਿ ਰਹੇ ਆ। ਕਿਉਂਕਿ ਪਹਿਲਾਂ ਪਾਕਿਸਤਾਨ ਤੋਂ ਆਏ ਤੇ ਪਾਕਿਸਤਾਨ ਤੋਂ ਆ ਕੇ ਇੱਥੇ ਇਸ ਜੰਗਲ ਨੂੰ ਆਬਾਦ ਕਰਕੇ ਆਪਣਾ ਰਹਿਣ ਬਸੇਰਾ ਕੀਤਾ। ਪਰ ਜਦੋਂ ਅੱਜ ਇਹ ਸੁਣਿਆ ਕਿ ਇੰਨਾ ਤਸ਼ੱਦਦ, ਇੰਨਾ ਜ਼ੁਲਮ ਇਹ ਪਰਿਵਾਰ ਤੇ ਕੀਤਾ ਗਿਆ ਜੋ ਸਾਡੇ ਕੋਲ ਜਰਨਿਆ ਨਹੀਂ ਜਾਂਦਾ। ਹਮੇਸ਼ਾ ਵੇਖਿਆ ਗਿਆ ਕਿ ਸਾਡੇ ਸਿੱਖਾਂ ਦੇ ਨਾਲ ਹੀ ਧੱਕਾ ਹੁੰਦਾ। ਅੱਜ ਤੱਕ ਇਹ ਭਾਰਤ ਦਾ ਕਾਨੂੰਨ ਸਾਡੇ ਸਿੱਖਾਂ ਵਾਸਤੇ ਵੱਖਰਾ ਆ, ਕਿਉਂਕਿ ਆਪਾਂ ਵੇਖਦੇ ਆ ਰਹੇ ਤੇ ਜਿਨ੍ਹਾਂ ਨੂੰ ਸਜ਼ਾਵਾਂ ਹੋਈਆਂ ਬਲਾਤਕਾਰਾਂ ਦੇ ਕੇਸਾਂ ਦੇ ਵਿੱਚ ਤੇ ਉਹਨਾਂ ਨੂੰ ਵੀ ਪਰੋਲਾਂ ਤੇ ਛੱਡਿਆ ਜਾਂਦਾ, ਉਹਨਾਂ ਦੀਆਂ ਸਜ਼ਾ ਮਾਫ ਹੋ ਜਾਂਦੀਆਂ। ਪਰ ਜਿਹੜੇ ਸਜ਼ਾ ਕੱਢ ਚੁੱਕੇ ਆ ਉਹਨਾਂ ਨੂੰ ਅੱਜ ਵੀ ਰਿਹਾ ਨਹੀਂ ਕੀਤਾ ਜਾ ਸਕਦਾ। ਪਿੱਛੇ ਜੇਕਰ ਨੌਜਵਾਨੀ ਨੂੰ ਬਚਾਉਣ ਵਾਸਤੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੇ ਆਵਾਜ਼ ਉਠਾਈ ਤੇ ਉਹਦੇ ਉੱਤੇ ਵੀ NSA ਲਾ ਕੇ ਉਹਨੂੰ ਵੀ ਜੇਲ੍ਹ ਵਿੱਚ ਬੰਦ ਕਰ ਦਿੱਤਾ। ਅੱਜ ਉਹਨਾਂ ਨੂੰ ਅਸੀਂ ਕੌਮ ਨੇ ਚੁਣਿਆ, ਸਭ ਤੋਂ ਜ਼ਿਆਦਾ ਵੋਟਾਂ ਲੈ ਕੇ MP ਬਣੇ, ਪਰ ਫਿਰ ਵੀ ਕਹਿਣ ਦੇ ਵਿੱਚ 4 ਦਿਨ ਪਰੋਲ ਆਏ ਸੀ। ਪਰ ਆਪਨੇ ਦੇਖਿਆ ਕਿ ਕਿਸ ਹਾਲਤ ਵਿੱਚ ਆਏ ਤੇ ਕਿਸ ਹਾਲਤ ਵਿੱਚ ਉਹਨਾਂ ਨੂੰ ਫਿਰ ਦੁਬਾਰੇ ਬੰਦ ਕਰ ਦਿੱਤਾ। ਗੁਰਮੁਖੋ ਆਪਾਂ ਕਦ ਤੱਕ ਧੱਕਾ ਸਹਿੰਦੇ ਰਵਾਂਗੇ? ਹਮੇਸ਼ਾ ਸਾਡੇ ਨਾਲ ਹੀ ਧੱਕਾ ਕਿਉਂ ਹੁੰਦਾ ਆ? ਇਹ ਤੇ ਸਾਡਾ ਆਪ ਦੇ ਵਿੱਚ ਸਾਨੂੰ ਆਪਣੇ ਵਿਤਕਰੇ ਮਿਟਾ ਕੇ ਸਾਨੂੰ ਇਕੱਤਰ ਹੋਣ ਦੀ ਲੋੜ ਆ। ਸਾਡਾ ਆਪਸੀ ਫੁੱਟਜ਼ਾਰ ਨੇ ਸਾਨੂੰ ਪਾੜਿਆ ਹੋਇਆ। ਸਰਕਾਰਾਂ ਵੀ ਚਾਹੁੰਦੀਆਂ ਕਿ ਆਪ ਦੇ ਵਿੱਚ ਇਕੱਠੇ ਨਾ ਹੋਣ, ਕਿਉਂਕਿ ਖਾਲਸਾ ਹਮੇਸ਼ਾ ਜ਼ੁਲਮ ਦੇ ਖਿਲਾਫ ਲੜਿਆ ਤੇ ਲੜਦਾ ਆਇਆ। ਕਿਤੇ ਵੀ ਕਿਸੇ ਨਾਲ ਜ਼ੁਲਮ ਹੋਇਆ ਇਤਿਹਾਸ ਗਵਾਹ ਹੈ। ਗੁਰਮੁਖੋ, ਜਦੋਂ ਔਰੰਗਜ਼ੇਬ ਬਾਦਸ਼ਾਹ ਨੇ ਤਸ਼ੱਦਦ ਕੀਤਾ, ਜ਼ੁਲਮ ਕੀਤਾ, ਹਿੰਦੂਆਂ ਦੇ ਮੰਦਿਰ ਢਾਏ ਗਏ, ਜੰਜੂਆਂ ਦੀ ਬੇਅਦਬੀਆਂ ਕੀਤੀਆਂ ਗਈਆਂ, ਧੀਆਂ ਬੇਟੀਆਂ ਦੀ ਇੱਜ਼ਤਾਂ ਰੋਲੀਆਂ ਗਈਆਂ, ਤਾਂ ਉਸ ਵੇਲੇ ਵੀ ਪੌਣੇ 9 ਸਾਲ ਦੀ ਉਮਰ ਵਿੱਚ ਧੰਨ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪਿਤਾ ਨੂੰ ਕੁਰਬਾਨ ਹੋਣ ਵਾਸਤੇ ਕਿਹਾ ਕਿ ਪਿਤਾ ਜੀ, ਇਹ ਗੁਰੂ ਨਾਨਕ ਦਾ ਦਰ ਹੈ, ਜਿਹੜਾ ਇੱਥੇ ਜਨ ਬਣ ਕੇ ਆਉਂਦਾ, ਅਰਦਾਸ ਕਰਦਾ ਆ, ਉਹਦੀ ਰੱਖਿਆ ਕਰਨਾ ਸਾਡਾ ਫਰਜ਼ ਬਣਦਾ ਆ। ਸੋ ਅੱਜ ਵੱਖ-ਵੱਖ ਜਥੇਬੰਦੀਆਂ ਹਰਿਆਣੇ ਤੋਂ, ਪੰਜਾਬ ਤੋਂ ਪਹੁੰਚ ਰਹੇ ਨੇ ਤੇ
ਆਪਾਂ ਇਹੀ ਬੇਨਤੀ ਕਰਦੇ ਆ ਕਿ ਆਪਾਂ ਸਾਰੇ ਇਕੱਤਰ ਹੋ ਕੇ ਇਸ ਪਰਿਵਾਰ ਨੂੰ ਇਨਸਾਫ ਦਿਵਾਈਏ। ਜੋ ਉਹਨਾਂ ਦੇ ਨਾਲ ਜ਼ੁਲਮ ਹੋਇਆ, ਧੱਕਾ ਹੋਇਆ, ਜੋ ਸਰਪੰਚ ਨੇ ਕੀਤਾ ਉਹਨੂੰ ਵੀ ਸਜ਼ਾ ਹੋਣੀ ਚਾਹੀਦੀ ਹੈ। ਜਿਵੇਂ ਭਾਈ ਸਾਹਿਬ ਨੇ ਕਿਹਾ ਉਹਦੇ ਤੇ ਕੇਸ ਦਰਜ ਹੋਣਾ ਚਾਹੀਦਾ ਆ ਕਿਉਂਕਿ ਇਹ ਸਾਡੇ ਤੋਂ ਨਾ ਸਾਡੇ ਚਿਹਰੇ ਮੋਹਰਿਆਂ ਤੋਂ ਹੀ ਡਰੀ ਜਾਂਦੇ ਆ। ਇੱਕ ਕਵੀ ਨੇ ਬੜਾ ਸੋਹਣਾ ਲਿਖਿਆ, ਉਹ ਕਹਿੰਦਾ ਸਾਨੂੰ ਬੈਰ ਕਮਾਣੇ ਨਹੀਂ ਆਉਂਦੇ, ਅਸੀਂ ਕਿਹਨਾਂ ਬੈਰ ਨਹੀਂ ਕਰਦੇ, ਨਾ ਖਾਲਸੇ ਨੇ ਕਿਹਨਾਂ ਬੈਰ ਕੀਤਾ। ਖਾਲਸਾ ਤਾਂ ਹਮੇਸ਼ਾ ਕਹਿੰਦਾ ਨਾ ਕੋ ਬੈਰੀ ਨਹੀਂ ਬਗਾਨਾ, ਸਗਲ ਸੰਗ ਹਮ ਕੋ ਬਣਿਆ। ਕਵੀ ਕਹਿੰਦੇ ਸਾਨੂੰ ਬੈਰ ਕਮਾਣੇ ਨਹੀਂ ਆਉਂਦੇ, ਲੋਕੀ ਸਾਥੋਂ ਐਵੇਂ ਘਬਰਾਈ ਜਾਂਦੇ। ਮੁੱਛਾਂ ਖੁੰਡੀਆਂ ਰੱਖਣਾ ਸ਼ੌਂਕ ਸਾਡਾ, ਲੋਕੀ ਗਲਤ ਅੰਦਾਜ਼ੇ ਲਾਈ ਜਾਂਦੇ। ਸਾਨੂੰ ਚੁਸਤ ਚਲਾਕੀ ਨਹੀਂ ਆਉਂਦੀ, ਜੋ ਕਹੀਏ ਉਹ ਕਰਕੇ ਵਿਖਾਈ ਜਾਂਦੇ। ਅਸੀਂ ਖਾਲਸਿਆਂ ਖਾਲਸ ਦੁੱਧ ਵਰਗੇ ਹਰ ਮੈਦਾਨ 'ਚ ਫਤਿਹ ਬੁਲਾਈ ਜਾਂਦੇ। ਜੇ ਅੱਜ ਖਾਲਸਾ ਪੰਥ ਇਕੱਠਾ ਹੋਇਆ ਨਾ ਤੇ ਮੋਰਚਾ ਫਤਿਹ ਹੋਏਗਾ। ਆਸ ਰੱਖਦੇ ਆ ਕਿ ਆਪਾਂ ਸਾਰੇ ਇਕੱਤਰ ਹੋ ਕੇ ਹਮਲਾ ਮਾਰੀਏ। ਜਿਨ੍ਹਾਂ ਨੇ ਇਹ ਜ਼ੁਲਮ ਕੀਤਾ ਉਹਨੂੰ ਸਜ਼ਾ ਦਿੱਤੀ ਜਾਵੇ ਤੇ ਇਹਨਾਂ ਪਰਿਵਾਰ ਦੇ ਨਾਲ ਖੜਾ ਹੋ ਕੇ ਇਹਨਾਂ ਦੇ ਮਕਾਨ ਜਿਵੇਂ ਉਹ ਢਾਇਆ ਉਹ ਬਣਾ ਕੇ ਦੇਣ। ਆਪਾਂ ਸਾਰਿਆਂ ਨੂੰ ਇਕਜੁੱਟ ਹੋ ਕੇ ਸਾਥ ਦੇਣਾ ਚਾਹੀਦਾ ਆ। ਸੋ ਇਹਨਾਂ ਕੁ ਬੇਨਤੀਆਂ ਪ੍ਰਵਾਨ ਕਰਿਓ, ਕਿਉਂਕਿ ਦਾਸ ਭਾਈ ਨੱਥਾ ਅਬਦੁੱਲਾ ਢਾਡੀ ਸਭਾ ਹਰਿਆਣਾ, ਸਾਡੇ ਪ੍ਰਧਾਨ ਸਾਹਿਬ ਭਾਈ ਗੁਰਮੇਲ ਸਿੰਘ ਜੀ ਆਏ ਆ, ਸਾਡੇ ਸਰਬਰਾਹ ਬਾਬਾ ਹਰਬੰਸ ਸਿੰਘ ਜੀ ਜੋ ਪਹਿਲਾਂ ਵੀ ਇੱਥੇ ਪੁੱਜ ਕੇ ਸਾਰਾ ਕੁਝ ਦੇਖ ਕੇ ਗਏ ਆ। ਬਾਬਾ ਜੀ ਸਾਡੀ ਸਰਪ੍ਰਸਤੀ ਕਰ ਰਹੇ ਆ। ਸੋ ਅਸੀਂ ਇੱਥੇ ਇਹੀ ਬੇਨਤੀ ਕਰਦੇ ਹਾਂ ਕਿ ਆਪਾਂ ਸਾਰਿਆਂ ਨੂੰ ਇਕੱਤਰ ਹੋ ਕੇ ਰਹਿਣਾ ਚਾਹੀਦਾ, ਇਕਮੁੱਠ ਹੋ ਕੇ ਰਹਿਣਾ ਚਾਹੀਦਾ ਆ। ਜਿੱਥੇ ਵੀ ਜਾਣਾ ਪਿਆ ਆਪਾਂ ਸਾਰੇ ਨਾਲ ਆ, ਸਾਰੇ ਰਲ ਮਿਲ ਕੇ ਪਰਿਵਾਰ ਦਾ ਸਾਥ ਦੇਵੋ ਜੀ। ਭੁੱਲਾਂ ਚੁੱਕਾਂ ਦੀ ਮਾਫੀ ਬੁਲਾਓ ਪਤੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਦਾਸ ਨੇ ਪਹਿਲਾਂ ਬੇਨਤੀ ਕੀਤੀ ਹੈ ਭਾਈ ਸਾਰੇ ਟੈਂਟ ਦੇ ਵਿੱਚ ਆ ਜਾਓ, ਜਿਹੜੇ ਵੀ ਇੱਧਰ ਉੱਧਰ ਹੈ। ਸੋ ਜਿਸ ਤਰੀਕੇ ਨਾਲ ਆਪ ਜੀ ਪਿੱਛੇ ਬੋਰਡ ਵੀ ਵੇਖ ਸਕਦੇ ਜੇ, ਜੋ ਲੰਗਰ ਦੀ ਸੇਵਾ ਹਰਿਆਣਾ ਸਿੱਖ ਗੁਰਦੁਆਰਾ ਕਮੇਟੀ ਵੱਲੋਂ ਹੋਈ ਹੈ ਤੇ ਪਰਲੇ ਪਾਸੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਜੋ ਟੈਂਟ ਲਾਇਆ ਗਿਆ ਹੈ ਉਹਨਾਂ ਦਾ ਵੀ ਬਹੁਤ ਧੰਨਵਾਦ ਹੈ। ਜੋ ਲੰਗਰ ਦੀ ਸੇਵਾ ਹੈ, ਟੈਂਟ ਦੀ ਸੇਵਾ ਵੀ ਹਰਿਆਣਾ ਕਮੇਟੀ ਨੇ ਲਈ ਹੈ। ਸੋ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ। ਸੋ ਮੈਂ ਇੱਥੇ ਇੱਕ ਗੱਲ ਜ਼ਰੂਰ ਕਹੂੰਗਾ, ਕਮੇਟੀਆਂ ਤੇ ਆਈਆਂ ਨੇ, ਸਾਰੇ ਆਏ ਹੈ, ਪਰ ਕਿਤੇ ਨਾ ਹੋਏ ਅਸੀਂ ਅੱਜ ਆਏ ਆ ਤੇ ਮੁੜ ਕੇ ਬਾਅਦ ਚੋਂ ਕੱਲ ਅਸੀਂ ਆਈਏ ਹੀ ਨਾ। ਮੈਂ ਵੀ ਵਿੱਚ ਇਹਨਾਂ ਦੇ, ਮੈਂ ਨਹੀਂ ਕਹਿੰਦਾ ਮੈਂ ਲੱਗ ਗਿਆ ਕਿ ਜੇ ਅੱਜ ਆਪਾਂ ਆਏ ਆ ਤੇ ਕੱਲ ਨੂੰ ਵੀ ਇਹ ਪਰਿਵਾਰ ਦੀ ਬਾਂਹ ਫੜਨੀ ਹੈ। ਕਿ ਅੱਜ ਦਾ 12 ਤਰੀਕ ਦਾ ਬਾਬਾ ਹਰਬੰਸ ਸਿੰਘ ਜੀ ਨੇ ਇੱਕ ਹੋਕਾ ਦੇ ਦਿੱਤਾ ਹੈ ਵੀ ਪੁੱਜਣਾ ਹੈ ਤੇ ਆਪਾਂ ਪੁੱਜ ਕੇ ਤੇ ਮੁੜ ਕੇ ਕੱਲ ਨੂੰ ਕੋਈ ਵੀ ਨਾ ਹੋਵੇ। ਸੋ ਆਪਾਂ ਸਾਰ ਲੈਣੀ ਹੈ, ਇਹ ਵੀ ਵੇਖਣਾ ਹੈ ਕਿ ਇਹਨਾਂ ਦੇ ਘਰ ਬਣਦੇ ਆ ਕਿ ਨਹੀਂ ਬਣਦੇ। ਕਿਤੇ ਤੇ ਐਲਾਨ ਕਰਕੇ ਹੀ ਚਲੇ ਜਾਈਏ, ਨਹੀਂ, ਇਹਨਾਂ ਦਾ ਪੂਰਾ ਸਾਥ ਦਈਏ। ਆੜੀ ਜ਼ਮੀਨ ਹੈ ਇਹ ਵੀ ਸਗੋਂ ਵਾਹ ਕੇ ਇਹਦੇ ਫਸਲ ਬੀਜੀ ਜਾਵੇ, ਕਿਉਂ ਪਰਿਵਾਰ ਨੇ ਛਕਣਾ ਕਿੱਥੋਂ ਹੈ। ਮੈਂ ਤਾਂ ਉਹਨੂੰ ਵੀ ਬੇਨਤੀ ਕਰਕੇ ਗਿਆ ਸਾਂ ਕਿ ਕੱਦੂ ਕਾਦੂ ਕੀਤਾ ਹੁੰਦਾ ਤੇ ਪਾਣੀ ਛੱਡਣ ਦਾ, ਪਰ ਬਜ਼ੁਰਗ ਕਹਿੰਦੇ ਕਿ ਆਪਣਾ ਟਰਾਂਸਮੀਟਰ ਹੀ ਲਾ ਕੇ ਲੈ ਗਏ ਆ, ਟਰਾਂਸਫਾਰਮ ਜਿਹਾ ਲਾ ਕੇ ਲੈ ਗਏ ਆ ਤੇ ਪਾਣੀ ਮੈਂ ਜਨਰੇਟਰ ਲਿਆ ਕੇ ਪਰ ਲਾ ਦਿਓ ਤੇ ਜੇ ਕਿਤੇ 2-3 ਕਿੱਲੇ ਭਰੇ ਹੁੰਦੇ ਤੇ ਅੱਜ ਕੱਦੂ ਹੋ ਜਾਂਦਾ। ਸੋ ਇਹ ਵੀ ਆਪਾਂ ਹੱਲਾ ਮਾਰ ਕੇ ਇੱਥੇ ਵੀ ਫਸਲ ਬਚਾ ਕੇ ਜਾਈਏ। ਆਪਾਂ ਇਹਨਾਂ ਦਾ ਪੂਰਾ ਸਾਥ ਦੇਣਾ ਹੈ। ਸੋ ਮੈਂ ਬਚਨ ਕਰਾਂ। ਸੋ ਭਾਈ ਪਾਲਾ ਰਾਮ ਜੀ ਪਿੰਡ ਜੂੰਡਲਾ ਤੋਂ ਭਾਰਤੀ ਕਿਸਾਨ ਯੂਨੀਅਨ ਅਮਾਵਤਾ ਮਜ਼ਦੂਰ ਪ੍ਰਦੇਸ਼ ਆਦੇਸ਼ ਸੋ ਹਰਿਆਣਾ, ਸੋ ਉਹਨਾਂ ਨੇ ਕੋਈ ਬਚਨ ਕਰਨੇ ਆ ਜਾਣ। ਸੋ ਜੀ ਆਇਆਂ ਨੂੰ। ਸੋ ਸਾਰੇ ਹੀ ਜਿੰਨੇ ਮੇਰੇ ਵੀਰ ਆਏ ਹੈ ਸਟੇਜ ਤੇ ਨਾਮ ਲਿਖਾਏ ਜਾਣਗੇ ਤੇ ਉਹਨਾਂ ਤੋਂ ਬਾਅਦ ਬਾਬਾ ਬਚਨ ਸਿੰਘ ਜੀ ਦੇ ਕਰਨ ਸਿੰਘ ਪਿੰਡ ਅਮੂਪੁਰ ਵਾਲੇ ਉਹ ਵੀ ਆ ਜਾਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ श्री वाहेगुरु जी की फतेह। सभी साजी नवाजी साध संगत, आप सबके चरणों में मेरा हाथ जोड़ करके कोट कोट प्रणाम। मेरा नाम पाला राम, गांव जूंडला, डिस्ट्रिक्ट करनाल, हरियाणा। हमने जो वीडियो देखी थी अभी एक हफ्ता पहले कि हमारे भाई का, किसान का एक मकान सरकार द्वारा उजाड़ा गया, बहुत दुख होया। पर मैं सरकार से एक बात करना चाहता हूँ। मेरे आल भारत के अंदर, आल इंडिया के अंदर
ऐसा कौन सा गांव है जिसके अंदर पंचायत की ज़मीन लोगों ने नहीं दाब रखी है, या कस्टोडियन की ज़मीन उसके अंदर मकान बना के लोग बैठे हैं, बक्का बोर्ड की ज़मीन है उसके अंदर लोग मकान बना के बैठे हैं सैकड़ों सालों से, उनको क्यों नहीं उठा दिया गया? जिसने पंचायत की ज़मीन भी काबू करके उसने मकान बना लिया, उसको क्यों नहीं उठा दिया गया? क्या इनसे कोई स्पेशल दुश्मनी थी? इन्होंने कोई कत्ल किया था सरकार का? ये सरकार की पॉलिसी है। मेरे नौजवान साथियों और मेरे किसान भाइयों, जब तक हम मजदूर किसान एक नहीं होंगे, छोटे बड़े की इज्जत नहीं करेंगे, एक साथ मिलकर के कंधा से कंधा जोड़ करके हम अपनी मजबूती नहीं दिखाएंगे, सरकार हमारे ऊपर ऐसे ही अत्याचार करेगी। ये सरकार अत्याचार करने वाली है, अत्याचार करती आई है। इस सरकार को अभी थोड़ा सा झटका दिया था दिल्ली के अंदर, उससे थोड़ा फर्क पड़ेगा इसको, लेकिन वो फर्क ये सरकार भूल चुकी है। ये चाहती है कि चाहे मजदूर हो, चाहे किसान हो, चाहे कोई छोटा दुकानदार हो, इन सबको दबा करके रखा जाए और अपना राज कायम रखें। और मैं एक बात और कह देता हूं, यदि ये सरकार इसी तरह 10 या 15 साल और चलती रही, ये हमारे को ऐसा गुलाम बना के जाएगी कि हम एक दूसरे की आवाज उठाने में भी हिम्मत नहीं रखेंगे। क्योंकि संविधान के अंदर इन्होंने कानूनों के अंदर इतनी कटौती कर दी है। जो कानून किसान का साथ देने वाला था, मजदूर का साथ देने वाला था, इन्होंने उन कानूनों को बदल करके सिर्फ ऐसा कर दिया कि कोई आने वाली सरकार के खिलाफ कोई बोलेगा वो देशद्रोही कहलाया जाएगा, किसी मंत्री के खिलाफ आवाज उठाएगा वो भी देशद्रोही कहलाया जाएगा। ऐसे इन लोगों ने कानूनों के अंदर तब्दीली करी है। तो मेरे नौजवान साथियों, ज़्यादा ना बोलते हुए मेरे को इस बात का बड़ा दुख हुआ है कि किसान अगर अपने खेत के अंदर किसी पेड़ के ऊपर किसी पक्षी का आलना बना हुआ हो, उसको भी तोड़ता हुआ सोचता है 10 दफा कि अगर मैं इस घोंसले को तोड़ूंगा, हो सकता है इसमें पक्षी के अंडे हो या बच्चे हो, वो पाप ना मेरे पे लग जाए। और इस सरकार ने एक बसा बसाया 70-80 साल से घर उजाड़ के रख दिया। क्या उसके अंदर बच्चे नहीं थे? उसके अंदर इंसान नहीं थे? क्या वो खाली पड़ा था? अरे मकान गिरने की तो जो खाली पड़े हैं ना ढूंढ, उनकी भी हिम्मत नहीं पड़ती कि इसको तोड़ दें। इन्होंने बसा बसाया मकान को जो उजाड़ा है। तो मेरे नौजवान साथियों, किसान भाइयों, हम मजदूर भाई आपके साथ हैं। जितना भी तुम संघर्ष करोगे, जहां भी करोगे और जहां भी बुलाओगे, हमारा साथ आपने देना या ना देना वो आपकी मर्जी, लेकिन हम आपके साथ कंधे से कंधा मिला के चलेंगे। धन्यवाद। वाहिगुरु जी का खालसा, श्री वाहिगुरु जी की फतेह। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਵੀਰ ਪਹੁੰਚੇ ਹੋ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਅਤੇ ਘੰਟੇ ਡੇਢ ਤੱਕ ਹਰਿਆਣੇ ਦੇ ਤਕਰੀਬਨ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਹੀ ਸੰਗਤ ਜਿਹੜੀ ਉਹ ਇੱਥੇ ਪਹੁੰਚ ਰਹੀ ਹੈ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਇੱਥੇ 36 ਬਲਾਦਰੀ ਦੇ ਭਾਈਚਾਰੇ ਦੇ ਲੋਕ ਪਹੁੰਚੇ ਨੇ। ਅੰਮੂਪੁਰ ਪਿੰਡ ਤੋਂ ਜੇ ਗੱਲ ਕਰੀਏ, ਐਕਸ ਸਰਪੰਚ ਸਾਹਿਬ ਉਹ ਵੀ ਪਹੁੰਚੇ ਨੇ, ਔਰ ਹੋਰ ਵੀ ਸਾਰੀ ਬਲਾਦਰੀ ਦੇ ਲੋਕ ਇੱਥੇ ਪਹੁੰਚੇ ਨੇ। ਅਸੀਂ ਅੰਮੂਪੁਰ ਵਾਲਿਆਂ ਨੂੰ ਇੱਕ ਬੇਨਤੀ ਕਰਨੇ ਆ, ਇਹ ਜ਼ਿੰਮੇਵਾਰੀ ਅੰਮੂਪੁਰ ਪਿੰਡ ਦੀ ਸਭ ਤੋਂ ਪਹਿਲਾਂ ਆਪਾਂ ਸਾਰਿਆਂ ਤੇ ਤੁਹਾਡਾ ਸਾਥ ਦੇਣਾ। ਅੰਮ੍ਰਿਤਸਰ ਤੋਂ ਪਹੁੰਚੀਏ ਨੇ, ਪਹਿਲੇ ਦਿਨ ਤੋਂ ਵੀ ਪਹੁੰਚੇ ਸਾਰੇ ਜਥੇਦਾਰ, ਅੱਜ ਵੀ ਪਹੁੰਚੇ ਨੇ। ਸਭ ਤੋਂ ਪਹਿਲੀ ਜ਼ਿੰਮੇਵਾਰੀ ਹੈ ਅੰਮੂਪੁਰ ਪਿੰਡ ਦੀ। ਤੇ ਕੁਝ ਭੁਲੇਖਾ ਸ਼ਾਇਦ ਸਰਪੰਚ ਨੂੰ ਸੀ ਜਾਂ ਸਰਕਾਰਾਂ ਨੂੰ ਸੀ ਕਿ ਪਿੰਡ ਇਹਨਾਂ ਦੇ ਨਾਲ ਨੇ। ਪੂਰਾ ਅੰਮੂਪੁਰ ਪਿੰਡ, ਜਿਵੇਂ ਵੀ ਸਾਡੀ ਗੱਲ ਹੋਈ ਆਪਣੇ ਭਰਾਵਾਂ ਨਾਲ, ਸਾਰੇ ਹੀ ਨਾਲ ਖਲੋਤਾ। ਪਹਿਲਾਂ ਪਾਕਿਸਤਾਨੋਂ ਉਜਾੜ ਕੇ ਇੱਧਰ ਘੱਲਿਆ ਤੇ ਹੁਣ ਆਪਣੇ ਹੀ ਦੇਸ਼ ਦੇ ਵਿੱਚ ਉਜਾੜਨ ਜਿਹੜਾ ਡੈ ਨੇ, ਇਹ ਕੰਮ ਹੋਣ ਨਹੀਂ ਦੇਵਾਂਗੇ। ਤੇ ਧੰਨਵਾਦ ਕਰਨੇ ਆ ਅਸੀਂ ਸਾਡੇ ਜੰਗਵੀਰ ਸਿੰਘ ਭਰਾ ਪੱਤਰਕਾਰ ਨੇ, ਨਾਲ ਦੋਵੇਂ ਜਣੇ ਮੀਆਂ ਬੀਬੀ ਪੱਤਰਕਾਰੀ ਵੀ ਕਰਦੇ ਨੇ। ਉਹਨਾਂ ਸਭ ਤੋਂ ਪਹਿਲਾਂ ਆ ਕੇ ਇੱਥੇ ਆਵਾਜ਼ ਪਹੁੰਚਾਉਣ ਦਾ ਸਾਰਿਆਂ ਤੱਕ ਕੰਮ ਕੀਤਾ। ਸੋਸ਼ਲ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਸਾਰਿਆਂ ਦਾ ਫਰਜ਼ ਵੀ ਬਣਦਾ ਹੈ ਕਿ ਤੁਸੀਂ ਆਵਾਜ਼ ਜਿਹੜੀ ਇਹ ਮਜ਼ਲੂਮ ਨਾਲ ਖਲੋਣਾ। ਤੇ ਇਸੇ ਤਰ੍ਹਾਂ ਹੀ ਸੰਧ ਤੋਂ ਵੀ ਸਾਰੇ ਸੁਖਵਿੰਦਰ ਸਿੰਘ ਚੱਬਰ ਅਤੇ ਪੂਰੀ ਉਹਨਾਂ ਦੀ ਟੀਮ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ। ਮਹਿਮਲ ਤੋਂ ਪਹੁੰਚੇ ਨੇ,
ਜੁੰਡਲੇ ਤੋਂ ਪਹੁੰਚੇ ਨੇ, ਬਾਲੂ ਤੋਂ ਪਹੁੰਚੇ ਨੇ, ਨੀਸੰਗ ਤੋਂ ਪਹੁੰਚੇ ਨੇ, ਜਿਹੜੇ ਵੀ ਸੱਜਣ ਪਹੁੰਚੇ ਨੇ ਸਾਰਿਆਂ ਦਾ ਧੰਨਵਾਦ। ਪਰ ਇੱਕ ਗੰਢ ਜੋ ਵੀ ਬਾਬਾ ਜੀ ਵੀ, ਬਾਬਾ ਗੁਰਮੀਤ ਸਿੰਘ ਜੀ ਵੀ ਥੋੜੀ ਦੇਰ ਤੱਕ ਪਹੁੰਚਣ ਵਾਲੇ ਨੇ ਹਜੂਰ ਸਾਹਿਬ ਵਾਲੇ, ਪਰ ਸਾਡਾ ਸਾਰਿਆਂ ਦਾ ਇੱਕ ਫਰਜ਼ ਬਣਦਾ, ਜਿਵੇਂ ਬਾਬਾ ਜੀ ਨੇ ਪਹਿਲਾਂ ਵੀ ਗੱਲ ਆਖੀ ਗਈ, ਇੱਥੋਂ ਆਪਾਂ ਆ ਕੇ ਵਾਪਸ ਨਹੀਂ ਕਿ ਦੁਬਾਰਾ ਟੁਰ ਜਾਈਏ ਤੇ ਸਾਰ ਨਾ ਲਈਏ। ਉਹ ਸਾਰ ਲੈਣੀ ਹੈ। ਆ ਘਰ ਜਿਹੜੇ ਜਿੱਥੇ ਬਣੇ ਸਨ ਉੱਥੇ ਬਣਵਾਣੇ ਨੇ, ਇਹ ਸਾਰੇ ਗੰਢ ਆਪਣੇ ਦਿਮਾਗ 'ਚ ਮਾਰ ਲਿਆ ਜੇ। ਬਾਕੀ ਜੋ ਪੰਚਾਇਤੀ ਰੂਪ 'ਚ ਫੈਸਲਾ ਹੋਏਗਾ ਉਹ ਪੰਚਾਇਤ ਆਪਣੇ ਆਪ ਵੇਖੇਗੀ। ਤੇ ਜਿੰਨਾ ਵੀ ਸੱਜਣਾ ਨੇ ਬੋਲਣਾ, ਮੈਂ ਬੇਨਤੀ ਕਰਾਂ ਅੰਮੂਪੁਰ ਪਿੰਡ ਤੋਂ ਲੋਕਲ ਜਿੰਨੇ ਭਰਾ ਨੇ, ਉਹ ਭਾਵੇਂ 2-2 ਮਿੰਟ ਲਈ ਸਪੀਕਰ ਤੇ ਬੋਲ ਕੇ ਜ਼ਰੂਰ ਜਾਓ, ਉਹ ਇਹਨਾਂ ਦੇ ਹੱਕ ਦੇ ਵਿੱਚ ਬੋਲ ਕੇ ਜ਼ਰੂਰ ਜਾਓ। ਤੁਹਾਡਾ ਸਾਰਿਆਂ ਦਾ ਫਰਜ਼ ਬਣਦਾ, ਲੋਕਲ ਜਿੰਨੇ ਲੋਕ ਨੇ ਜ਼ਿਆਦਾ ਤੋਂ ਜ਼ਿਆਦਾ ਬੋਲੋ। ਜਿੰਨੇ ਕਿਸਾਨ ਸੰਗਠਨ, ਧਾਰਮਿਕ ਸੰਗਠਨ, ਜਿੰਨੇ ਵੀ ਸੰਗਠਨ ਨੇ, ਉਹ ਸਾਰੇ ਇਹਨਾਂ ਦੇ ਨਾਲ ਖਲੋਤੇ ਨੇ। ਜੋ ਪੰਚਾਇਤ ਫੈਸਲਾ ਲੈਗੀ ਉਹਦੇ ਤੇ ਫੁੱਲ ਚੜਾਏ ਜਾਣਗੇ। ਬਾਬਾ ਜੀ ਸਟੇਜ ਚਲਾਉਣ ਡਏ ਨੇ, ਮੈਂ ਤੇ ਵਿੱਚ ਜਿਵੇਂ ਇਹ ਅੰਮ੍ਰਿਤਸਰ ਤੋਂ ਆਏ ਨੇ ਜਿਹੜੇ ਸਾਡੇ ਲੋਕਲ ਕੈਥਲ ਤੋਂ, ਹਾਂਜੀ ਅੱਛਾ ਹਰਿਆਣਾ, ਬਾਬਾ ਜੀ ਚਲਾਉਣ ਡਏ ਨੇ ਜਿਹੜੇ, ਮੈਂ ਤੇ ਇੱਕ ਧੰਨਵਾਦ ਵਿੱਚ ਜਿਹੜੀ ਆ ਸਾਡੀ ਸੰਗਤ ਆਉਂਦੀ ਹੈ, ਕੋਈ ਕਿਸਾਨ ਯੂਨੀਅਨ ਦਾ, ਸਾਰਿਆਂ ਦਾ, ਬਾਬਾ ਜੀ ਨੂੰ ਧਾਰਮਿਕ ਸੰਗਠਨਾਂ ਦਾ ਇਹਨਾਂ ਨੂੰ ਜ਼ਿਆਦਾ ਪਤਾ ਹੈ, ਇਹ ਧੰਨਵਾਦ ਕਰਨਗੇ। ਮੈਂ ਤੇ ਜਿਹੜੇ ਰਹਿਣਗੇ ਉਹਨਾਂ ਦਾ ਧੰਨਵਾਦ ਕਰਨ ਲਈ ਤੁਹਾਡੇ ਸਾਹਮਣੇ ਇੱਥੇ ਖਲੋਤਾ ਵਾਂ। ਬਾਬਾ ਜੀ ਸੱਚੇ ਤਰੀਕੇ ਨਾਲ ਸਟੇਜ ਚਲਾਉਣ ਡਏ ਨੇ ਤੇ ਜਿੰਨਾ ਵੀ ਲੋਕਲ ਬੰਦੇ ਨਾਮ ਜ਼ਰੂਰ ਲਿਖਾਉਂਦੇ ਰਹਿਣ। ਸਾਰਿਆਂ ਨੂੰ ਬੇਨਤੀ ਹੈ ਅੰਮੂਪੁਰ ਪਿੰਡ ਵਾਲੇ ਵਿਸ਼ੇਸ਼ ਕਰਕੇ ਜ਼ਰੂਰ ਬੋਲਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਾਬਾ ਸੱਜਣ ਸਿੰਘ ਜੀ ਆਏ ਨੇ, ਉਹ ਤੋਂ ਪਹਿਲਾਂ ਮੈਂ ਕਰਨ, ਸੋ ਉਹ ਪਿੰਡ ਦੇ ਹੀ ਨੇ, ਉਹ ਆ ਕੇ ਵਿਚਾਰ, ਉਹਨਾਂ ਤੋਂ ਬਾਬਾ ਸੱਜਣ ਸਿੰਘ ਜੀ ਉਹ ਵੀ ਆਪਣੇ ਆ ਕੇ ਵਿਚਾਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ। ਕਿਉਂਕਿ ਮੈਂ ਜ਼ਿਆਦਾ ਨਹੀਂ ਬੋਲਣਾ, ਜੇ ਮੈਂ ਹੀ ਜ਼ਿਆਦਾ ਬੋਲਦਾ ਰਿਹਾ ਤੇ ਫਿਰ ਵੀਰਾਂ ਦੀ ਗੱਲ ਕੌਣ ਸੁਣੂਗਾ। ਹਾਂਜੀ। वाहगुरू जी का खालसा, वाहगुरू जी की फतेह। मेरे गांव का जब से ये सरपंच बनाया 2 साल हो गए, 2 साल के पूरे 2 साल इन्हें गरीब कोई भी 36 बरादरी के साथ 2 साल हो गए लगातार अत्याचार पे अत्याचार कर रहा है। मेरे घर के पास एक तालाब है, उसकी खुदाई इसने 2022 में जैसे ही सरपंच बने उसके बाद तब स्टार्ट कर दी, और जुलाई से चौथे महीने से लेकर अगस्त तक कंटिन्यू खुदाई करते रहे। और मैंने 4 एप्लीकेशन डाली, 4 का 4 कोई रिस्पॉन्स नहीं मिला। प्रशासन भी सब इसके साथ मिला हुआ। फिर मेरे को आके धमकी देता है घर आके भी, जितनी हमारी बस्ती है एक वाल्मीकि बस्ती, उसमें 100-150 घर है, सिर्फ एक अकेला मैं हूँ जो इसके खिलाफ एप्लीकेशन भी लगाई। जहाँ भी मैं एप्लीकेशन लगा कर आया वहाँ कोई रिस्पॉन्स मेरे को नहीं मिला। बाकायदा मेरे प्रशासन से मेरे कोई धमकी दे रहे हैं, कहीं CI 1 से फ़ोन, कहीं CI 2 से फ़ोन। फिर एक बस्ती के अंदर एक राज्यसभा सांसद कृष्ण कुमार पवार जी आ रहे थे, मैंने उसके सामने भाषण दिया वैसे ही, मगर सर ऐसे करके बात है, मेरे घर के पास 40 फुट खदान खोद रखे और हमारे निके निके बच्चे हैं, आज तक कभी भी हो सकता है। और बारिश का मौसम था लेकिन वहाँ भी कोई रिस्पॉन्स नहीं मिला। ये इतना तानाशाही सरपंच है, जैसे जर्मनी के अंदर हिटलर था ना, ये हिटलर इस गांव के अंदर पैदा हो रहा है। और कोई भी गांव का कोई भी आदमी इसके खिलाफ नहीं बोलना चाहता है, पता नहीं क्या बात, पता नहीं डर है, पता नहीं। एक अकेला मैं आदमी था SC का, मैंने एप्लीकेशन 5 एप्लीकेशन लगाई इसके खिलाफ, 5 का कोई रिस्पॉन्स नहीं मिला। कोई 5 का भी मेरी तारीख जरूर लगती है और तारीख में भी कुछ नहीं हो। ये इसके साथ 4-5 बंदे और मैं अकेला जाता हूँ गाँव से। बता करिए तो क्या, गांव के लोग भी विपक्ष से नहीं है गांव के अंदर। हमारा सरपंच अंकल जितने बढ़िया थे, उसको मैंने बोला मगर अंकल आप मेरे साथ चलो, वो भी बोलते हैं नहीं क्या करेंगे, छोड़ पड़ना। बता अब कोई पंडितों के साथ पंगा लिया उसने, अब पंडितों के साथ मुंह तोड़ जवाब दिया फिरने का। ये फिरने गांव के चारों तरफ फिरने निकली है, उसको पंडितों के साथ किया उसने, बढ़िया जवाब दिया। अब इनके साथ गरीब, ये 40 साल की उम्र होगी, मेरे 40 साल के में इनको ऐसे देख रहा है। ये मकान इनका यही है और 50 साल से हम भी पंचायत की जमीनें बैठे। 80% मेरा मुँह पर गाँव पंचायत की जमीनें बैठा है सर, 80%। और 10 किले ज़मीन तो ये खुद सरपंच का चाचा है, वो ले रहा है। 10 किले ज़मीन है, 650 खेवट नंबर है उसका ज़मीन का, वो भी मैंने पटवारी से लेके दे दी। मैं भाई चलो इसके कोई एप्लीकेशन लगाएंगे, लेकिन कोई जिम्मेदार भी उसके खिलाफ एप्लीकेशन लगाने के लिए तैयार ही नहीं है। मेरे पास तो कुछ है ही नहीं है, हम तो खुद पंचायत की ज़मीनें बैठे हैं। धमकी दे के गया मेरे को, ये बोल रहा है तेरे को मैं देख लूँगा और ये तेरी बस्ती है, इस पर सारों को बुलडोजर चलाऊँगा। कल ही आज इनके साथ हो, कल हमारे साथ भी हो सकता है। मैं तो गाम राम से ये अपील करता हूँ भाई, जिसका भी साथ दे, सारे गाम राम खट्टे होकर साथ दे। वाहगुरू जी खालसा, वाहगुरू जी की फतेह।
ਮੈਂ ਜਥੇਦਾਰ ਸੱਜਣ ਸਿੰਘ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਆ ਕੇ ਆਪਣੇ ਵਿਚਾਰ ਜੋ ਪਰਿਵਾਰ, ਮੈਂ ਇੱਕ ਵਾਰੀ ਪਰਿਵਾਰ ਦਾ ਨਾਮ ਦੱਸ ਦਿਆਂ, ਸਰਦਾਰ ਬੂਟਾ ਸਿੰਘ, ਸਰਦਾਰ ਰੇਸ਼ਮ ਸਿੰਘ, ਸਰਦਾਰ ਰਘਬੀਰ ਸਿੰਘ, ਸਰਦਾਰ ਗੁਰਦੇਵ ਸਿੰਘ, ਜਿਨ੍ਹਾਂ ਨਾਲ ਇਹ ਧੱਕਾ ਹੋਇਆ ਹੈ। ਤੇ ਹੁਣ ਨੌਜਵਾਨ ਬੱਚਾ ਵੀ ਕਹਿ ਗਿਆ ਕਿ ਸਾਨੂੰ ਵੀ ਧਮਕੀਆਂ ਦੇ ਰਹੇ ਨੇ। ਸੋ ਆਓ ਆਪਾਂ ਜਥੇਦਾਰ ਜੀ ਕੋਲੋਂ ਜੋ ਬਚਨ ਸ਼੍ਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਫਿਰ ਫਤਿਹ ਬੁਲਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਤੱਕ ਸਿੰਘ ਗੱਜਣਗੇ ਨਹੀਂ ਨਾ, ਉਦੋਂ ਤੱਕ ਗੱਲ ਨਹੀਂ ਬਣਨੀ। ਅਸੀਂ ਢਿੱਲੇ ਬਹੁਤ ਪੈ ਗਏ ਹਾਂ। ਆਪਾਂ ਆਪਣੇ ਅੰਦਰ ਝਾਤੀ ਮਾਰੀਏ ਨਾ, ਬੜੇ ਪਿੱਛੇ ਚਲੇ ਗਏ ਹਾਂ। ਅੱਜ ਮੇਰੇ ਵੀਰ ਸਤਿਕਾਰਯੋਗ ਖਜਾਨ ਸਿੰਘ ਜੀ ਚੀਕਾ, ਜਿਨ੍ਹਾਂ ਨੂੰ ਮੈਨੂੰ ਆਵਾਜ਼ ਦਿੱਤੀ ਕਿ ਵੀਰ ਤੁਸੀਂ ਆਉਣਾ ਹੈ, ਮੇਰੇ ਸਤਿਕਾਰਯੋਗ ਬਾਬਾ ਹਰਬੰਸ ਸਿੰਘ ਜੀ ਵੀ ਇੱਥੇ ਬੈਠੇ ਨੇ, ਅਮਰਜੀਤ ਸਿੰਘ ਖਾਲਸਾ ਜੀ, ਗੁਰਮੇਲ ਸਿੰਘ ਜੀ, ਬਾਬਾ ਜੀ, ਤੇ ਹੋਰ ਸਤਿਕਾਰਯੋਗ ਜਗਦੀਪ ਸਿੰਘ ਜੀ, ਸਾਰੇ ਵੀਰ, ਸਰਦਾਰ ਗੁਰਦੀਪ ਸਿੰਘ ਜੀ ਝੜੂਨੀ, ਗੁਰਨਾਮ ਸਿੰਘ ਦੇ ਭਰਾ ਕਿਸਾਨ ਯੂਨੀਅਨ ਤੋਂ, ਉਹ ਵੀ ਸਾਡੇ ਨਾਲ ਆਏ ਨੇ। ਸਾਡੇ ਸਤਿਕਾਰਯੋਗ ਚੇਅਰਮੈਨ ਨੇ ਸ੍ਰੀ ਅਕਾਲ ਸਾਹਿਬ ਸੇਵਾ ਸੁਸਾਇਟੀ ਧਰਮ ਪ੍ਰਚਾਰ ਜਥੇਬੰਦੀ ਹਰਿਆਣਾ ਦਾਸ, ਉਸ ਸੰਸਥਾ ਤੋਂ ਜਥੇਦਾਰ ਹੈ, ਜੋ ਕਿ ਗੁਰੂ ਸਾਹਿਬ ਆਪ ਸਹਾਈ ਹੋ ਕੇ ਸੇਵਾਵਾਂ ਲੈਂਦੇ ਨੇ। ਤੋ ਅੱਜ ਦਾ ਜਿਹੜਾ ਵਿਸ਼ਾ ਹੈ, ਜੋ ਕਿ ਗੁਰਮੁਖ ਪਰਿਵਾਰ ਦੇ ਜਿਹੜੇ ਘਰ ਟਏ ਨੇ, ਇਹ ਬਹੁਤ ਗੰਭੀਰ ਵਿਸ਼ਾ ਹੈ ਅਤੇ ਇਹਦੇ 'ਤੇ ਸਾਨੂੰ ਇਕੱਤਰਿਤ ਹੋਣਾ ਚਾਹੀਦਾ ਹੈ ਵੱਡੇ ਪੱਧਰ 'ਤੇ। ਇਹ ਛੋਟੀਆਂ ਸਭਾਵਾਂ ਕਰਕੇ ਗੱਲ ਨਹੀਂ ਬਣਨੀ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਾਂਗਾ, ਜਿਹੜੇ ਇੱਥੇ ਆਏ ਨੇ ਉਹ ਇੱਕ ਟਾਈਮ ਨਿਸ਼ਚਿਤ ਕਰਨ ਤੇ ਸਰਪੰਚ ਕੋਲੋਂ ਹੀ ਘਰ ਬਣਵਾਏ ਜਾਣ। ਇਹ ਉਹਦੇ ਕੋਲੋਂ ਹੀ ਘਰ ਬਣਵਾਏ ਜਾਣ ਜਿਹਨੇ ਡੇਗੇ ਨੇ, ਕਿਉਂਕਿ ਪ੍ਰਸ਼ਾਸਨ ਦਾ ਫਰਜ਼ ਬਣਦਾ ਹੈ ਕਿ ਪਹਿਲਾਂ ਕੋਈ ਅਲਟੀਮੇਟ ਦੇਵੇ, ਪਹਿਲਾਂ ਕੋਈ ਸੂਚਨਾ ਦੇਵੇ। ਲੇਕਿਨ ਮੈਨੂੰ ਪਤਾ ਲੱਗਿਆ ਵੀ ਇੱਥੇ ਆਲਰੇਡੀ ਕੋਈ ਵੀ ਸੂਚਨਾ ਨਹੀਂ ਦਿੱਤੀ ਗਈ। ਇਹ ਸਾਰੇ ਆਮ ਧੱਕਾ ਹੈ ਤੇ ਜ਼ੋਰ ਜਿੱਥੇ ਜ਼ੁਲਮ ਹੋਵੇ, ਸਿੱਖ ਉੱਥੇ ਖੜਿਆ ਹੁੰਦਾ। ਸਿੱਖ ਦਾ ਉੱਥੇ ਫਰਜ਼ ਹੈ, ਕਿਤੇ ਵੀ ਜ਼ੁਲਮ ਹੁੰਦਾ ਹੈ, ਚਾਹੇ ਉਹ ਕਿਸੇ ਵੀ ਧਰਮ ਤੇ ਦੂਜੇ ਤੇ ਵੀ ਹੋਵੇ। ਮਾਨਸ ਕੀ ਜਾਤ सब एको पहचान, अवल अल्लाह नूर हो पाया, कुदरत के सब बंदे, एक नूर ते सब जग उपजया, कौन भले कौन मंदे। साडा किसे नाल वैर नहीं, सानू सब एक समान नज़र आते ने। साडे गुरु घरां च लंगर चलते ने, वो एक समान चलते ने, किसी नू जात नहीं पूछी जाती, किसी नू बांह तो फड़ के उठाया नहीं जाता लंगर च भी तू कित्थों आया, तू सिर मोना क्यों है। सिर्फ इन्ना जरूर बेनती की जाती है, भरावा कोई नशा ना लैके अंदर आई, कोई माड़ा काम करके ना अंदर आई, सिर ढक के आई, सत्कार नाल आई, गुरु दा सिख बन के आई, सिखड़ा बन के आई, तेरे अंदर भावना होवे गुरु दे प्रति। बस भावें लांबे केस करे, भावें घड़ मुंडाए, असी उधर भी नहीं जाते। जेड़े जुड़े ने वो जुड़े ने, कुछ यह जे भी ने जड़े हिंदू भरा ने, लेकिन वो भी अंदरों जुड़े ने, उन्हों की भी एक चाहत हैगी है। काफ़ी लोग हुण जुड़ भी रहे ने, काफ़ी सिख भी बन गए ने। हुणी वीर पाला राम जी ना हैगा, लेकिन उन्होंने उत्ते दिहाड़ी भी है तो केस भी है। मैं तो कहूँ अज तो जकारा छड्डो भी पाला सिंह उहदा नाम होना चाहिए, उन्हें सिंह लिखना चाहिए अपने नाम, पाला राम ना लिखे। सो कहने का मतलब हैगा भी देखो आपां नूं हुण जागृत होना पैना, साडे नाल धक्के हो रहे ने और असीं अवेसले हो रहे हैं। जरूरत हैगी है भी सारे सत्कारयोग वीर बैठ के एक मता पकाण, और जिन्ने मेरे वीर आए ने ये सारे आपां रल मिल के उद्यम करिए, एक वड्डा इकट्ठ इत्थे करिए ताकि प्रशासन नूं, सरकार नूं पता लगे कि जे सिख जाग जाए ना, फिर उहदा जिहड़ा पूरा हरजाना करना पैना। ते सिख फिर पिछे नहीं हटदा, ते जो करदा कहंदा वो करके हटदा।
ਲੇਕਿਨ ਅੱਜ ਸਾਡੀ ਕਹਿਣੀ ਕਥਨੀ 'ਚ ਬਹੁਤ ਫਰਕ ਹੈ। ਇੱਥੇ ਆਵਾਂਗੇ, ਫੋਟੋਆਂ ਬਣਵਾ ਲਾਂਗੇ, ਵੀਡੀਓ ਬਣਵਾ ਲਾਂਗੇ ਤੇ ਲੋਕਾਂ 'ਚ ਪ੍ਰਚਲਿਤ ਹੋ ਜਾਾਂਗੇ, ਬਟ ਆਊਟਪੁੱਟ ਕੁਝ ਵੀ ਨਹੀਂ ਹੈ। ਵਾਸਤਵਿਕਤਾ ਬੜੀ ਦੂਰ ਚਲ ਜਾਂਦੀ ਜਾ ਰਹੀ ਹੈ। ਮੇਰੀ ਹੱਥ ਜੋੜ ਕੇ ਬੇਨਤੀ, ਮੈਂ ਆਪਣੇ ਸਮੇਤ ਕਹਿਣਾ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਆਪਣੇ ਸਮੇਤ ਕਹਿਣਾ ਵੀ ਸਾਨੂੰ ਇਹਨਾਂ ਗੱਲਾਂ 'ਤੇ ਧਿਆਨ ਦੇਣਾ ਚਾਹੀਦਾ ਤੇ ਸਾਨੂੰ ਵੱਧ ਚੜ੍ਹ ਕੇ ਹੱਲਾ ਮਾਰਨਾ ਚਾਹੀਦਾ। ਜਿੱਥੇ ਵੀ ਕੋਈ ਧੱਕਾ ਹੋਵੇ, ਕਿਸੇ ਵੀ ਮੁਜ਼ਲਮ 'ਤੇ ਜੋ ਵੀ ਧੱਕਾ ਹੋਵੇ, ਗਰੀਬ ਹੋਵੇ ਚਾਹੇ ਕਿਸੇ ਜਾਤੀ ਦਾ ਵੀ ਹੋਵੇ, ਆਪਾਂ ਉੱਥੇ ਗੁਰਸਿੱਖ ਦੇ ਰੂਪ 'ਚ ਅਸੀਂ ਸਿਪਾਹੀ ਹੈਗੇ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ। ਅਸੀਂ ਕੌਣ ਆ? ਸਿਪਾਹੀ ਹਾਂ ਅਸੀਂ। ਸਾਨੂੰ ਫੌਜ ਬਣਾਈ ਹੈ ਸਾਡੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਐਜ ਏ ਮਿਲਟਰੀ। ਮੈਨੂੰ ਕੋਈ ਕਹਿ ਦਿੰਦੇ ਨੇ ਬਈ ਸਿੱਖ ਬਾਰੇ, ਮੈਂ ਕਿਹਾ ਭਾਈ ਖਾਲਸਾ ਤੇ ਵੀ ਸਿੱਖ ਕੀ ਹੈ? ਮੈਂ ਕਿਹਾ ਵੀ ਸਿੱਖ ਇੱਕ ਸਿੱਖੜਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਿੱਖ ਬਣਾਇਆ, ਉਸ ਤੋਂ ਸਿੱਖੀ ਚਲੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਸਿਪਾਹੀ ਬਣਾਇਆ, ਸਾਨੂੰ ਕਕਾਰਾਂ ਦੀ ਬਖਸ਼ਿਸ਼ ਕੀਤੀ। ਜਿਵੇਂ ਮਿਲਟਰੀ ਵਾਲਿਆਂ ਕੋਲ ਆਪਣੀ ਵਰਦੀ ਹੁੰਦੀ ਹੈ, ਉਹਦੇ ਨਾਲ ਪਹਿਚਾਣਿਆ ਜਾਂਦਾ ਹੈ ਕਿ ਫੌਜੀ ਹੈ, ਇਹ ਫੌਜ 'ਚ ਹੈਗਾ, ਇਹ ਫੌਜੀ ਹੈ। ਉਹ ਭਾਵੇਂ ਕਿਸੇ ਜਾਤ ਦਾ ਹੁੰਦਾ ਹੈ, ਲੇਕਿਨ ਉਹਨੂੰ ਕੀ ਕਹਿੰਦੇ? ਫੌਜੀ ਹੈ ਭਾਈ, ਫਲਾਣੇ ਦਾ ਮੁੰਡਾ ਫੌਜ 'ਚ ਹੈਗਾ, ਫੌਜੀ ਹੈ। ਉਹਦਾ ਫੌਜੀ ਨਾਂ ਪੈ ਜਾਂਦਾ, ਉਹਦੀ ਜਾਤ ਖਤਮ ਹੋ ਜਾਂਦੀ ਹੈ। ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਸਿੱਖ ਬਣਾਇਆ। ਜਦੋਂ ਕਕਾਰ ਅਸੀਂ ਧਾਰਨ ਕਰ ਲਏ, ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖਾਂ, ਉਹਦੇ ਸਿਪਾਹੀ ਹਾਂ, ਤਾਂ ਸਾਡੀ ਜਾਤ ਸਭ ਕੁਝ ਖਤਮ ਹੋ ਜਾਂਦਾ ਹੈ। ਕੋਈ ਜਾਤ ਵਰਨ ਸਾਡਾ ਕੁਝ ਨਹੀਂ ਹੈਗਾ। ਅਸੀਂ ਕੇਵਲ ਤੇ ਕੇਵਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖਾਂ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਜਿਹੜੀ 12 ਦੇ ਵਧੇਕ ਬਚਨ ਨੇ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਤਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਇਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਬਚਨ ਨੇ ਕਿ ਜੇ ਤੂੰ ਪ੍ਰੇਮ ਦੀ ਖੇਡ ਖੇਡਣੀ ਹੈ, ਪਹਿਲੇ ਪਾਤਸ਼ਾਹ ਤੋਂ ਹੀ ਇਹ ਸ਼ਰਤ ਰੱਖ ਦਿੱਤੀ ਗਈ ਹੈ। 10ਵੇਂ ਤੋਂ 10 ਜਾਮਾਂ ਨੂੰ ਪੂਰੀ ਕਰਨ ਤੇ ਲੱਗਿਆ। 10 ਜਾਮੇ ਜਿਹੜੇ ਗੁਰੂਆਂ ਦੇ ਹੋਏ ਨੇ, ਉਹ 10 ਜਾਮਿਆਂ 'ਚ ਪੂਰੀ ਹੋਈ ਹੈ, ਜਦ ਜਾ ਕੇ ਫਿਰ ਸਿਪਾਹੀ ਅਸੀਂ ਬਣੇ ਆ। 10ਵੇਂ ਜਾਮੇ 'ਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਰੀ ਪੂਰੀ ਕੀਤੀ ਹੈ। ਤੇ ਜਿਹਨੇ ਪ੍ਰੇਮ ਦੀ ਖੇਡ ਖੇਡਣੀ ਹੈ, ਉਹ ਆਪਣੇ ਆਪ ਨਿਸ਼ਾਵਰ ਕਰਨਾ। ਆਪ ਗਵਾਏ ਤਾਂ ਸੋ ਪਏ, ਔਰ ਕੈਸੀ ਚਤੁਰਾਈ। ਪਹਿਲਾਂ ਅਸੀਂ ਆਪਣਾ ਆਪਾ ਖੋਣਾ ਹੈ, ਆਪ ਗਵਾਣਾ ਹੈ। ਐਵੇਂ ਥੋੜੀ ਬੰਦ ਕੱਟ ਗਏ, ਐਵੇਂ ਥੋੜੀ ਖੋਪੜੀਆਂ ਲੈ ਗਈ, ਐਵੇਂ ਥੋੜੀ ਆਰਿਆਂ ਨਾਲ ਕੱਟ ਗਏ। ਉਹਨਾਂ ਨੇ ਆਪਣਾ ਆਪਾ ਗਵਾ ਦਿੱਤਾ। ਜਦੋਂ ਆਪਣਾ ਆਪਾ ਗਵਾਇਆ ਤੇ ਫਿਰ ਆਰਿਆਂ ਦਾ ਵੀ ਪਤਾ ਨਹੀਂ ਲੱਗਿਆ, ਬੰਨ ਕੱਟ ਗਏ, ਉਹਨਾਂ ਦਾ ਵੀ ਨਹੀਂ ਪਤਾ ਲੱਗਿਆ। ਉਬਲ ਦੇ ਦੇਗਾਂ ਵਿੱਚ ਉਬਾਲੇ ਗਏ, ਉਹਦਾ ਵੀ ਨਹੀਂ ਪਤਾ ਲੱਗਿਆ। ਉਹ ਵੀ ਹੱਸ ਕੇ ਸਾਰਾ ਸਹਿ ਲਿਆ। ਤੇ ਜਾਗਣ ਦੀ ਲੋੜ ਹੈ, ਅੱਗੇ ਹੋਣ ਦੀ ਲੋੜ ਹੈ। ਕੋਈ ਬੰਦਾ ਇਹ ਨਾ ਸੋਚੇ ਕਿ ਮੈਂ ਨਹੀਂ ਜਾਵਾਂਗਾ ਤਾਂ ਕੀ ਹੋ ਜਾਏਗਾ। ਹਰ ਬੰਦਾ ਆਪਣੇ ਆਪ ਨੂੰ ਇੱਕ ਸਿਪਾਹੀ ਦੇ ਤੌਰ ਤੇ ਅੱਗੇ ਪੇਸ਼ ਕਰੇ ਕਿ ਮੇਰਾ ਵੀ ਫਰਜ਼ ਹੈ, ਮੈਂ ਵੀ ਉੱਥੇ ਜਾਵਾਂ, ਮੈਂ 4 ਭਰਾਵਾਂ ਨੂੰ ਹੋਰ ਉੱਥੇ ਲੈ ਕੇ ਜਾਵਾਂ। ਜਿੱਥੇ ਕੋਈ ਧੱਕਾ ਹੋ ਰਿਹਾ ਹੈ, ਉੱਥੇ ਆ ਕੇ ਜਾ ਕੇ ਅਸੀਂ ਆਪਣੇ ਗੱਲ ਕਰੀਏ, ਉਹਦਾ ਵਿਰੋਧ ਕਰੀਏ। ਜੇਕਰ ਅਸੀਂ ਜਿੱਥੇ ਗਲਤ ਹੋ ਰਿਹਾ ਨੂੰ ਗਲਤ ਨਹੀਂ ਆਖਾਂਗੇ ਤੇ ਸਾਨੂੰ ਉਹਦਾ ਲੇਖਾ ਦੇਣਾ ਪੈਣਾ। ਅਸੀਂ ਦੋਸ਼ੀ ਹੋਵਾਂਗੇ, ਅਸੀਂ ਗੁਰੂ ਘਰ ਦੇ ਦੋਸ਼ੀ ਹੋਵਾਂਗੇ। ਜੇਕਰ ਅਸੀਂ ਗਲਤ ਨੂੰ ਗਲਤ ਨਹੀਂ ਕਹਿੰਦੇ, ਅਸੀਂ ਚੁੱਪੀ ਸਾਧ ਲੈਂਦੇ ਆ। ਚੁੱਪੀ ਜਿਹੜੀ ਮਹਾਭਾਰਤ ਵਿੱਚ ਸਾਧੀ ਗਈ ਸੀ, ਉਹਦੇ ਤੇ ਦੇਖੋ ਫਿਰ ਕੀ ਹਾਲ ਹੋਇਆ ਸੀਗਾ। ਦ੍ਰੋਪਦੀ ਦਾ ਚੀਰਹਰਣ ਹੋਇਆ, ਉਦੋਂ ਚੁੱਪੀ ਸਾਧੀ ਗਈ, ਲੇਕਿਨ ਉਹਦਾ ਰਿਜ਼ਲਟ ਮਾੜੇ ਹੋਏ। ਇਸ ਕਰਕੇ ਬੇਨਤੀ ਹੈ ਭਾਈ, ਸਾਰਿਆਂ ਨੇ ਹੱਲਾ ਮਾਰਨਾ ਹੈ। ਆਪਾਂ ਸਾਰਿਆਂ ਨੇ ਰਲ ਕੇ ਇਹ ਜਿਹੜਾ ਘਰ ਹੈ ਗੁਰਮੁਖ ਪਰਿਵਾਰ ਦਾ, ਉਹ ਆਪਾਂ ਨੇ ਰਲ ਮਿਲ ਕੇ ਬਣਵਾਉਣਾ ਹੈ।
ਪਹਿਲੀ ਗੱਲ ਤਾਂ ਮੈਂ ਬੇਨਤੀ ਕਰਦਾ ਸਰਪੰਚ ਕੋਲੋਂ ਹੀ ਬਣਵਾਇਆ ਜਾਏ ਤੇ ਤੁਹਾਨੂੰ ਪਤਾ ਲੱਗੇ ਵੀ ਘਰ ਕਿਵੇਂ ਡਿੱਗੀਦੇ ਨੇ ਤੇ ਸਿੰਘਾਂ ਨਾਲ ਪੰਗੇ ਕਿਵੇਂ ਲਈਦੇ ਨੇ। ਇੰਨੀ ਕੁ ਬੇਨਤੀਆਂ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਇੱਥੇ ਜੋ ਕੁਝ ਸੱਜਣ ਪੁੱਜੇ ਹੈ, ਮੈਂ ਬੁਲਾਉਣ ਤੋਂ ਪਹਿਲਾਂ ਕੁਝ ਨਾਮ ਲਾਂਗਾ। ਸੋ ਰਾਜਿੰਦਰ ਸਿੰਘ ਜੀ ਬਕਾਲਾ, ਸੁਖਦੇਵ ਸਿੰਘ ਜੀ ਗੋਬਿੰਦਗੜ੍ਹ ਸਾਬਕਾ ਪ੍ਰੈਜ਼ੀਡੈਂਟ ਹਰਿਆਣਾ ਸ਼੍ਰੋਮਣੀ ਅਕਾਲੀ ਦਲ, ਗੁਲਜ਼ਾਰ ਸਿੰਘ ਜੀ ਨੀਤ ਸਿੰਘ, ਸੇਵਾ ਸਿੰਘ ਮਹਿਮਲ, ਸੁਖਵਿੰਦਰ ਸਿੰਘ ਜੀ ਝੱਬਰ ਅਸੰਧ ਤੋਂ, ਕਰਨੈਲ ਸਿੰਘ ਜੀ ਨਿਮਨਾਬਾਦ। ਸੋ ਮੈਂ ਬੇਨਤੀ ਕਰਾਂਗਾ ਗੁਲਜ਼ਾਰ ਸਿੰਘ ਨੀਤ ਸਿੰਘ ਜੀ ਨੂੰ। ਸੋ ਪਲ ਇੱਕ ਬੇਨਤੀ ਹੈ ਕਿ ਸਮਾਂ ਸੀਮਤ, ਕਿਉਂਕਿ ਬੜੇ ਬੁਲਾਰੇ ਹੈ, ਸਭ ਨੇ ਬੋਲਣਾ ਹੈ, ਸਭ ਨੇ ਆਪਣੀ ਵਿਚਾਰ ਦੇਣੀ ਹੈ। ਤੇ ਇੱਕ ਬੇਨਤੀ ਹੋਰ ਹੈ ਕਿ ਮੇਰੇ ਵੀਰ ਜਦੋਂ ਕੋਈ ਗੱਡੀ ਲੈ ਕੇ ਆਉਂਦਾ ਸਾਰੀਆਂ ਪਰੇ ਹੀ ਖਿਲਾਰ, ਕਿਉਂਕਿ ਸੰਗਤ ਹੈ। ਜਦੋਂ ਇੱਧਰ ਗੱਡੀ ਲੈ ਕੇ ਆਉਂਦੇ ਨੇ ਘੱਟਾ ਉੱਡ ਕੇ ਇਹਨੂੰ ਆਉਂਦਾ। ਜਿਹੜੀ ਵੀ ਗੱਡੀ ਆਏ ਪਰਲੇ ਪਾਸੋਂ ਹੀ, ਪਰਲੇ ਪੈਲੀਆਂ 'ਚ ਖਾਲੀ ਸਾਰੀ ਜ਼ਮੀਨ ਉਧਰ ਖਿਲਾਰੀ ਜਾਵੇ, ਜਿਹੜਾ ਘਾਟਾ ਨਾ ਸੰਗਤਾਂ ਦੇ ਪਵੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਮੇਰੇ ਵੀਰ ਨੇ ਬੋਲਣਾ ਹੈ ਸਟੇਜ ਤੇ ਆ ਕੇ ਨਾਮ ਜ਼ਰੂਰ ਲਿਖਾ ਦੇਵੇ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਅੱਜ ਜਿਹੜੇ ਮਸਲੇ ਤੇ ਅਸੀਂ ਇੱਥੇ ਇਕੱਠੇ ਹੋਏ ਆ, ਇਹ ਆਪਾਂ ਸਾਰਿਆਂ ਨੂੰ ਹੀ ਪਤਾ ਵੀ ਕਿਸ ਮਸਲੇ ਤੇ ਇਕੱਠੇ ਹੋਏ ਆ। ਤੇ ਪਿੰਡ ਦੇ ਸਰਪੰਚਾਂ ਨੂੰ ਜਿਹੜੀ ਕੀਤੀ ਹੋਈ ਕਾਰਵਾਈ ਏ ਉਹ ਕਿੰਨੀ ਕੁ ਜਾਇਜ਼ ਹੈ ਤੇ ਕਿੰਨੀ ਕੁ ਨਜਾਇਜ਼ ਹੈ। ਕਬਜ਼ੇ ਤੇ ਹਰ ਪਿੰਡ ਦੇ ਵਿੱਚ ਨੇ। ਅਸੀਂ ਜਦੋਂ ਪਿਛਲੇ ਸਾਲ ਜ਼ਮੀਨ ਦਾ ਕਬਜ਼ਾ ਲਿਆ ਸੀ, ਉਸ ਟਾਈਮ ਮੌਕੇ ਤੇ ਸਾਂ ਪ੍ਰਸ਼ਾਸਨ ਨਾਲ ਗੱਲ ਕਰਕੇ ਟਾਈਮ ਲੈ ਕੇ ਮਕਾਨ ਦਾ ਵੀ ਮਕਾਨ ਇਹਨਾਂ ਕਿਸਾਨ ਸਾਥੀਆਂ ਦਾ ਰਹਿਆ ਜਾਏ। ਜ਼ਮੀਨ ਦਾ ਕਬਜ਼ਾ ਤੁਸੀਂ ਲੈਣਾ ਹੈ, ਠੀਕ ਹੈ, ਕੋਰਟ ਦੇ ਵਿੱਚ ਕੇਸ ਵਿਚਾਰਦੇ ਨੇ ਤੇ ਕੋਰਟ ਵਾਲੀ ਆਦੇਸ਼ ਨੇ ਜ਼ਮੀਨ ਦੇ ਵੀ ਇਹ ਜ਼ਮੀਨ ਖਾਲੀ ਕੀਤੀ ਜਾਏ। ਪਰ ਅਫਸੋਸ ਸਿੱਖ ਪਰਿਵਾਰ ਨਾਲ ਧੱਕਾ ਹੋਇਆ ਮਕਾਨ ਦਾ ਉਦੋਂ ਵੀ ਕਿਹਾ ਸੀ ਖੁੱਲ੍ਹ ਕੇ ਪ੍ਰਸ਼ਾਸਨ ਨੂੰ ਵੀ ਮਕਾਨ 1947 ਦੇ ਵਿੱਚ ਬੈਠਾ ਹੋਇਆ ਪਰਿਵਾਰ ਇੱਥੇ ਮਕਾਨ ਦੇ ਵਿੱਚ, ਇਹ ਮਕਾਨ ਨੂੰ ਨਾ ਹਿਲਾਇਆ ਜਾਏ। ਪਰ ਪਿੰਡ ਦੀ ਜਿਹੜਾ ਸਰਪੰਚ ਹੈ, ਕਿਉਂਕਿ ਇਹ ਅਸੀਂ ਨਜ਼ਦੀਕ ਆ, ਸਾਨੂੰ ਜ਼ਿਆਦਾ ਪਤਾ ਹੈ ਪਿੰਡ ਦੀ ਵੋਟਾਂ ਦੀ ਜਿਹੜੀ ਰਾਜਨੀਤੀ ਹੈ ਕਿਤੇ ਨਾ ਕਿਤੇ ਉਹ ਪ੍ਰਮਾਣ ਸਾਹਮਣੇ ਦਿਸਦੀ ਪਈ ਹੈ। ਕਿਉਂਕਿ ਇਹ ਪਰਿਵਾਰ ਦੂਜੀ ਪਾਰਟੀ ਨਾਲ ਸੀ ਤੇ ਇਹ ਪਰਿਵਾਰ ਜਿਹੜਾ ਸਰਪੰਚ ਬਣਿਆ ਹੈ ਇਹ ਇਹਨਾਂ ਦੇ ਖਿਲਾਫ ਸੀ ਸ਼ੁਰੂ ਤੋਂ ਲੈ ਕੇ। ਅੱਜ ਵੀ ਜਿਹੜਾ ਧੱਕਾ ਹੋਇਆ ਹੈ ਇਹ ਖਿਲਾਫ ਦੇ ਨਜ਼ਰੀਏ ਹੋਇਆ ਹੈ, ਕਿਉਂਕਿ ਪਿੰਡ ਦੇ ਵਿੱਚ ਤੇ ਥਾਂ ਤੇ ਕਬਜ਼ੇ ਹੋਏ ਨੇ। ਅਗਰ ਸਰਪੰਚ ਦੀ ਇੰਨੀ ਕੁ ਇਮਾਨਦਾਰੀ ਦੀ ਛਵੀ ਹੈ, ਉਹ ਕਿਤੇ ਹੋਰ ਕਬਜ਼ਾ ਕਿਉਂ ਨਹੀਂ ਕਰਵਾਇਆ ਉਹਨੇ ਮੁਕਤ? ਪਿੰਡ ਦੇ ਕਬਜ਼ੇ ਆਪਾਂ ਸਾਰੇ ਜਾਣਦੇ ਹਾਂ, ਛੱਪੜਾਂ ਦੇ ਨੇ, ਜ਼ਮੀਨਾਂ ਦੇ ਨੇ, ਲੋਕਾਂ ਦੇ ਮਕਾਨ ਬਣੇ ਹੋਏ ਨੇ। ਪਰ ਨਹੀਂ, ਕਿਤੇ ਨਾ ਕਿਤੇ ਜਿੱਦਾਂ ਦੀ ਬੀਜੇਪੀ ਸਰਕਾਰ ਕੇਂਦਰ ਵਿੱਚ ਆਈ ਹੈ 2014 ਤੋਂ ਲੈ ਕੇ, ਕਿਤੇ ਨਾ ਕਿਤੇ ਸਿੱਖ ਭਰਾ ਜਿੱਥੇ ਬਹੁ ਸੰਖਿਆ ਘੱਟ ਗਿਣਤੀ ਦੇ ਲੋਕ ਨੇ ਉੱਥੇ ਧੱਕਾ ਹੋ ਰਿਹਾ ਹੈ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿੰਨੇ ਵੀ ਸੱਜਣ ਸਾਡੇ ਇਸ ਇਲਾਕੇ ਦੇ ਵਿੱਚ ਆਏ ਨੇ ਬਾਹਰੋਂ ਚੱਲ ਕੇ, ਤੇ ਆਪਾਂ ਵੀ ਇੱਕ ਮਤਾ ਬਣਾਈਏ, ਖਾਲੀ ਸਟੇਜ ਤੇ ਬੋਲ ਕੇ ਨਾ ਚਲੇ ਜਾਈਏ। ਇਹ ਮਕਾਨ ਕਿਵੇਂ ਬਣੇ, ਇਸ ਮਕਾਨ ਨੂੰ ਕਿਵੇਂ ਬਣਾਇਆ ਜਾਏ, ਉਹ ਅੱਜ ਇੱਥੋਂ ਫੈਸਲਾ ਕੀਤਾ ਜਾਏ। ਕਿਉਂਕਿ ਬਣਾਣਾ ਅਸੀਂ ਮਹਾਰਾਜ ਗੁਰੂ ਨਾਨਕ ਦੇਵ ਦੀ ਜਿਹੜੀ ਇਹ ਸੰਪਰਦਾ ਚੱਲਦੀ ਪਈ ਹੈ, ਇਹ ਸક્ષਮ ਹੈ ਹਰ ਕੰਮ ਕਰਨ ਨੂੰ। ਨਾ ਅਸੀਂ ਸਰਕਾਰ ਤੇ ਡਿਪੈਂਡ ਕਰਨੇ ਆ ਤੇ ਨਾ ਕਿਸੇ ਸਰਪੰਚ ਤੇ ਕਰਨੇ ਆ। ਹਾਂ, ਸਰਪੰਚ ਤੇ ਅਗਰ ਪ੍ਰੈਸ਼ਰ ਪਏ ਸੰਗਤ ਦਾ ਤੇ ਸਰਪੰਚ ਤੋਂ ਬਣਵਾਇਆ ਜਾਏ ਤੇ ਬਹੁਤ ਵੱਡੀ ਗੱਲ ਹੈ, ਇੱਕ ਮੈਸੇਜ ਜਾਏਗਾ ਆਲ ਵਰਲਡ ਦੇ ਅੰਦਰ। ਅਗਰ ਸਰਪੰਚ ਉਸ ਪਾਸੇ ਨਹੀਂ ਆਵੇ ਤੇ ਮੇਰਾ ਇੱਕ ਹੱਥ ਜੋੜ ਕੇ ਸੁਝਾਅ ਹੈ ਸੰਗਤ ਨੂੰ ਕਿ ਇੱਥੋਂ ਅੱਜ ਫੈਸਲਾ ਲੈ ਕੇ ਜਾਈਏ, ਇਹਨਾਂ ਕਿਸਾਨ ਵੀਰਾਂ ਦਾ ਕਿਵੇਂ ਮਕਾਨ ਬਣਾਇਆ ਜਾਏ, ਕਿਵੇਂ ਨੀਂਹ ਪੱਥਰ ਰੱਖਿਆ ਜਾਏ, ਉਹਦੇ ਵਾਸਤੇ ਆਪਾਂ ਰਣਨੀਤੀ ਬਣਾਈਏ। ਸੋ ਇੰਨੇ ਕੁ ਵਿਚਾਰ ਨੇ ਮੇਰੇ ਅੱਗੇ, ਜਿਹੜੇ ਵੀ ਬੁਲਾਰੇ ਹੁਣ ਇਹ ਤੇ ਜ਼ਿਆਦਾ ਫੋਕਸ ਰੱਖੇ ਵੀ ਮਕਾਨ ਕਿਵੇਂ ਬਣੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਧੰਨਵਾਦੀ ਹਾਂ ਭਾਈ ਸਾਹਿਬ ਜੀ ਦਾ। ਬੇਨਤੀ ਕਰਾਂਗਾ ਸੇਵਾ ਸਿੰਘ ਜੀ ਨੂੰ, ਉਹ ਜ਼ਰੂਰ ਆਉਣ ਸਟੇਜ ਤੇ। ਸੇਵਾ ਸਿੰਘ ਜੀ ਮਹਿਮਲ। ਸੋ ਮੈਂ ਇੱਕ ਗੱਲ ਹੋਰ ਕਹਿ ਦਿਆਂ, ਜਿੰਨਾ ਚਿਰ ਤੱਕ ਵੀਰ ਜੀ ਹੁੰਦੇ ਆ ਸਟੇਜ ਤੇ, ਕਿ ਪਰਿਵਾਰ ਨਾਲ ਕੱਲ੍ਹ ਵੀ ਤੇ ਪਰਸੋਂ ਵੀ ਵਾਰਤਾਲਾਪ ਹੋਈ ਕਿ ਪੁਲਿਸ ਵਾਲੇ ਆਏ,
ਉਹ ਕਹਿੰਦੇ ਜੀ ਤੁਸੀਂ ਨਾ ਬਹਿ ਕੇ ਜੋ ਕਾਨੂੰਨ ਦੇ ਦਾਇਰੇ ਦੇ ਵਿੱਚ ਹੈ ਨਾ ਉਹ ਨਿਬੇੜ ਲਓ। ਜਿੱਦਣ ਮਕਾਨ ਢਾਣ ਆਏ ਸੀ ਉਦੋਂ ਕਾਨੂੰਨ ਦੇ ਦਾਇਰੇ ਵਿੱਚ ਆਏ ਸਨ। ਅੱਜ ਕਹਿੰਦੇ ਆ ਸਾਨੂੰ ਕਾਨੂੰਨ ਦੇ ਦਾਇਰੇ ਵਿੱਚ ਆ ਜਾਓ। ਸਰਪੰਚ ਨੇ ਗੱਫਾ ਦੇਤਾ ਹੋਣਾ ਨਾ। ਹੋਰ ਇਹ ਨਾ ਸੋਚਣ ਕਿ ਜੇ ਸਰਪੰਚ ਤੇ ਕੇਸ ਦਰਜ ਹੁੰਦਾ ਨਾ ਤੇ ਪ੍ਰਸ਼ਾਸਨ ਤੇ ਵੀ ਹੁੰਦਾ। ਸਭ ਤੋਂ ਪਹਿਲਾਂ ਮੇਰੇ ਵੀਰ ਕਹਿੰਦੇ ਮਕਾਨਾਂ ਦੇ ਬਾਰੇ ਬਣਾਉਣ ਦੀ, ਮੈਂ ਇਹ ਗੱਲ ਕਹਿਣਾ ਵੀ ਆਪਾਂ ਇੱਥੇ ਜ਼ੋਰ ਦੀ ਕਿ ਇਹਦੇ ਉੱਤੇ ਕੇਸ ਦਰਜ ਕਰਾਈਏ ਡਕੈਤੀ ਦਾ, ਇਹਦੇ ਉੱਤੇ ਜ਼ਰੂਰ ਵਿਚਾਰ ਕਰੋ। ਇੱਥੇ ਕਿਉਂ ਨਹੀਂ ਆਪਾਂ ਵਿਚਾਰ ਕਰਦੇ ਕਿ ਇੰਨਾ ਧੱਕਾ ਮਕਾਨ ਤੇ ਜਿਹੜਾ ਮਰਜ਼ੀ ਮੇਰਾ ਵੀਰ ਇੱਕ ਵੀਰ ਨੂੰ ਕਹਿ ਦਿਓ ਬਣਾ ਦੂਗਾ, ਕਿ ਜੇ ਬੰਦੇ ਨੂੰ ਕਹਾਂਗੇ ਬਣਾ ਦੇਣਗੇ ਫਿਰ ਉਹਨੂੰ ਤਾਂ ਕੱਖ ਨਾ ਹੋਇਆ, ਫਿਰ ਕੱਲ ਨੂੰ ਹੋਰ ਨੂੰ ਕਿਸੇ ਨੂੰ ਸੇਕ ਲਾਊਗਾ। ਸੋ ਇਸ ਕਰਕੇ ਇਹਦੇ ਉੱਤੇ ਜ਼ਰੂਰ ਵਿਚਾਰ ਦਿਓ। ਜਿਹੜਾ ਮੇਰਾ ਵੀਰ ਉੱਤੇ ਜ਼ਰੂਰ ਇਸ ਗੱਲ ਦੇ ਉੱਤੇ ਬੋਲੇ ਕਿ ਕੇਸ ਦਰਜ ਕਰਾਉਣਾ ਚਾਹੀਦਾ ਕਿ ਨਹੀਂ ਕਰਾਉਣਾ। ਮੇਰੀ ਮਾਤਾਵਾਂ ਭੈਣਾਂ ਬੱਚੀਆਂ ਬੈਠੀਆਂ, ਇਹਨਾਂ ਦਾ ਵੀ ਧੰਨਵਾਦ ਹੈ ਜੋ ਅੱਜ ਕਿਸਾਨ ਵੀਰਾਂ ਦੇ ਦੁੱਖ ਵਿੱਚ ਆ ਕੇ ਹਾਜ਼ਰ ਹੋਈਆਂ ਨੇ। ਆਓ ਜੀ ਭਾਈ ਸੇਵਾ ਸਿੰਘ ਕੋਲ ਬਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਬਾਬਾ ਗੁਰਮੀਤ ਸਿੰਘ ਹਜੂਰ ਸਾਹਿਬ ਵਾਲੇ ਸੰਗਤਾਂ ਦੇ ਵਿੱਚ ਪਹੁੰਚੇ ਹਨ, ਸੋ ਬਹੁਤ ਬਹੁਤ ਧੰਨਵਾਦ ਮਹਾਂਪੁਰਸ਼ਾਂ ਦਾ। ਜਦੋਂ ਵੀ ਸਾਡੇ ਏਰੀਏ ਦੇ ਵਿੱਚ ਜਾਂ ਸਿੱਖ ਜਗਤ ਦੇ ਵਿੱਚ ਸਿੱਖਾਂ ਦੀ ਹਿੱਤਾਂ ਦੀ ਗੱਲ ਆਉਂਦੀ ਹੈ, ਬਾਬਾ ਗੁਰਮੀਤ ਸਿੰਘ ਡਾਚਰ ਵਾਲੇ ਇਹ ਸਭ ਤੋਂ ਅੱਗੇ ਸਾਨੂੰ ਮਿਲਦੇ ਹਨ। ਸੋ ਇਹ ਸਾਡੇ ਏਰੀਏ ਦੇ ਉਹ ਮਹਾਂਪੁਰਸ਼ ਹਨ ਜੋ ਰਾਜਨੀਤਿਕ ਦਲ ਤੋਂ ਜਾਂ ਕਿਸੇ ਪਾਰਟੀ ਤੋਂ ਉੱਪਰ ਉੱਠ ਕੇ ਸਿੱਖਾਂ ਦੀ ਹਿੱਤ ਦੀ ਗੱਲ ਕਰਦੇ ਹਨ। ਮਹਾਂਪੁਰਸ਼ ਇੱਥੇ ਪਹੁੰਚੇ ਹਨ। ਨਗਰ ਵੱਲੋਂ ਸੰਗਤਾਂ ਵੱਲੋਂ ਮਹਾਂਪੁਰਸ਼ਾਂ ਦਾ ਜੀ ਆਇਆਂ ਕਿਹਾ ਜਾਂਦਾ ਹੈ। ਸਾਧ ਸੰਗਤ ਜੀ, ਸਾਰਿਆਂ ਨੂੰ ਜਿਵੇਂ ਪਤਾ ਹੀ ਹੈ ਕਿ ਇਹ ਜੋ ਘਟਨਾ ਅਮੂਪੁਰ ਵਿਖੇ ਸਿੱਖ ਪਰਿਵਾਰਾਂ ਨਾਲ ਹੋਈ ਹੈ, ਪਿਛਲੇ ਦਿਨਾਂ ਤੋਂ ਸ਼੍ਰੋਮਣੀ ਕਮੇਟੀ ਹਰਿਆਣਾ, ਸ਼੍ਰੋਮਣੀ ਕਮੇਟੀ ਅੰਮ੍ਰਿਤਸਰ, ਉਹਨਾਂ ਨੇ ਵੀ ਬਹੁਤ ਵੱਡੇ ਪੱਧਰ ਤੇ ਸਹਿਯੋਗ ਕੀਤਾ ਹੈ। ਸਾਡੇ ਪਿੰਡ ਦੇ ਨੌਜਵਾਨ, ਹੋਰ ਸੰਗਤਾਂ, ਕਿਸਾਨ ਜਥੇਬੰਦੀਆਂ ਨੇ ਜਿੱਥੋਂ ਤੱਕ ਕਿਸੇ ਦੀ ਚੱਲਦੀ ਹੈ, ਉਹਨਾਂ ਨੇ ਮੀਡੀਆ ਦੇ ਥਰੂ ਅੱਜ ਸੰਗਤ ਨੂੰ ਇਕੱਠਾ ਕਰਨ ਦਾ ਇੱਕ ਯਤਨ ਕੀਤਾ ਹੈ। ਮੈਂ ਆਪਣੇ ਵਿਚਾਰ 1 ਮਿੰਟ ਦੇ ਵਿੱਚ ਦੇ ਕੇ ਸਮਾਪਤੀ ਕਰਾਂਗਾ। ਜੋ ਇਹ ਪਰਿਵਾਰਾਂ ਦੇ ਮਕਾਨ ਢਾਏ ਗਏ ਹਨ, ਇਹ ਅੱਜ ਜੋ ਵੀ ਪ੍ਰਚਾਰਕ ਇੱਥੇ ਬੋਲੇ, ਆਪਾਂ ਨੇ ਉਹਨਾਂ ਦਾ ਮਕਾਨ ਕਿਵੇਂ ਬਣਾਇਆ ਜਾਣਾ ਹੈ, ਇਸ ਤੇ ਰਣਨੀਤੀ ਦੇ ਕੰਮ ਕੀਤਾ ਜਾਵੇ। ਸਰਪੰਚ ਦੇ ਖਿਲਾਫ ਜ਼ਰੂਰ ਕਾਰਵਾਈ ਕੀਤੀ ਜਾਵੇ। ਜੇ ਸਰਪੰਚ ਦੇ ਖਿਲਾਫ ਕਾਰਵਾਈ ਅਸੀਂ ਇੰਨੇ ਇਕੱਠ ਦੇ ਵਿੱਚ ਨਾ ਕਰਵਾ ਪਾਏ ਤੇ ਇਹ ਵੀ ਸਾਡੀ ਹਾਰ ਹੋ ਜਾਣੀ ਜੇ, ਕਿਉਂਕਿ ਇਹ ਸਰਪੰਚ, ਇਹਨਾਂ ਦਾ ਇਤਿਹਾਸ ਸਾਨੂੰ ਬਿਲਕੁਲ ਨਜ਼ਦੀਕ ਪਿੰਡ ਪੈਂਦਾ ਹੈ, ਸਾਨੂੰ ਪਤਾ ਹੈ, ਕਿਉਂਕਿ ਇਹ ਸਿੱਖ ਵਿਰੋਧੀ ਹਨ। ਸੋ ਬੇਨਤੀ ਹੈ ਕਿ ਸਿੱਖ ਜੋ ਪਰਿਵਾਰਾਂ ਦੇ ਮਕਾਨ ਢਾਏ ਗਏ ਹਨ, ਉਹਨਾਂ ਦਾ ਮਕਾਨ ਕਿਵੇਂ ਬਣਾਇਆ ਜਾਣਾ ਹੈ। ਸਾਰੇ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਵੀ ਪਹੁੰਚੀਆਂ ਹਨ। ਸਾਰੀ ਮੀਟਿੰਗ ਕਰਕੇ ਇੱਕ ਰੂਪਰੇਖਾ ਤਿਆਰ ਕਰਕੇ ਆਪਾਂ ਕੋਸ਼ਿਸ਼ ਕਰਨੀ ਹੈ ਕਿ ਛੇਤੀ ਤੋਂ ਛੇਤੀ ਇਹਨਾਂ ਦਾ ਮਕਾਨ ਬਣਾਇਆ ਜਾਵੇ ਤੇ ਸਰਪੰਚ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਸੀਂ ਪ੍ਰਸ਼ਾਸਨ ਤੋਂ ਕਰਵਾਉਣੀ ਹੈ। ਇਹ ਹੀ ਸਾਡੀ ਮੰਗ ਹੈ। ਭਾਈ ਵਡਾਲਾ ਸਾਹਿਬ ਜੀ ਵੀ ਸੰਗਤਾਂ ਰੂਪ ਵਿੱਚ ਪਹੁੰਚੇ ਹਨ। ਇਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਧੰਨਵਾਦ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜਥੇਦਾਰ ਸੰਤ ਬਾਬਾ ਗੁਰਮੀਤ ਸਿੰਘ ਜੀ ਕਾਰ ਸੇਵਾ ਹਜੂਰ ਸਾਹਿਬ ਵਾਲੇ, ਜੋ ਸਾਡੇ ਇਲਾਕੇ ਦਾ ਥੰਮ ਨੇ ਮਹਾਂਪੁਰਸ਼। ਜਦੋਂ ਵੀ ਸਿੱਖ ਕੌਮ ਨੂੰ ਜਾਂ ਕਿਸੇ ਵੀ ਗਰੀਬ ਪਰਿਵਾਰ ਨੂੰ, ਭਾਵੇਂ ਉਹ ਕਿਸੇ ਵੀ ਬਲਾਦਰੀ ਦਾ ਹੋਏ, ਜਦੋਂ ਵੀ ਲੋੜ ਪਈ ਉਹ ਨਾਲ ਖਲੋਂਦੇ ਰਹੇ ਨੇ। ਭਾਈ ਬਲਦੇਵ ਸਿੰਘ ਜੀ ਵਡਾਲਾ ਅਤੀ ਸਤਿਕਾਰਯੋਗ ਸਾਡੇ, ਉਸ ਦਿਨ ਤੋਂ ਫੋਨ ਦੇ ਨਾਲ ਗੱਲਬਾਤ ਹੋਈ। ਇੱਥੇ ਉਹ ਮੁੱਖ ਮੰਤਰੀ ਹਰਿਆਣੇ ਨੂੰ ਵੀ ਮਿਲੇ, ਉਹ ਵੀ ਆਪਣੇ ਵਿੱਚ ਪਹੁੰਚੇ ਨੇ। ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਨੇ ਆ ਜੀ। ਤੇ ਇੱਕ ਬੇਨਤੀ ਬਾਬਾ ਜੀ ਵੱਲੋਂ ਆਈ ਏ, ਸੰਤ ਬਾਬਾ ਗੁਰਮੀਤ ਸਿੰਘ ਜੀ ਵੱਲੋਂ, ਕਿ ਇਹ ਜਿਹੜਾ ਅੱਜ ਦਾ ਸਾਡਾ ਮਸਲਾ ਹੈ, ਇਹ ਇੱਕ ਧੱਕਾਸ਼ਾਹੀ ਦੇ ਖਿਲਾਫ ਹੈ। ਇਹ ਨਾ ਕੋਈ ਇਹਦੇ ਚ ਹਿੰਦੂ ਸਿੱਖ ਵਾਲਾ ਕੋਈ ਮਸਲਾ ਨਹੀਂ, ਇਹ ਮਜਲੂਮ ਨਾਲ ਧੱਕੇ ਦੀ ਗੱਲ ਹੈ। ਮਜਲੂਮ ਨਾਲ ਧੱਕੇ ਲਈ ਸਾਡੇ ਗੁਰੂ ਸਾਹਿਬ ਵੀ ਲੜਦੇ ਰਹੇ ਨੇ। ਸਾਡਾ ਇੱਕ ਬਾਲਮੀਕ ਵੀਰ ਵੀ ਅੱਗੇ, ਉਹ ਵੀ ਆ ਕੇ ਆਪਣਾ ਦਰਦ ਦੱਸ ਕੇ ਗਿਆ ਹੈ, ਸਰਪੰਚ ਕਿਵੇਂ ਧੱਕਾ ਕਰਦਾ ਪਿਆ। ਇਹ ਕਿਸੇ ਇੱਕ ਨਾਲ ਨਹੀਂ, ਇਹ ਸਾਰਿਆਂ ਨਾਲ ਧੱਕਾ ਕਰਦਾ ਪਿਆ। ਤੇ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ, ਜਿਨ੍ਹਾਂ ਨਾਲ ਵੀ ਇਹ ਸਰਪੰਚ ਧੱਕਾ ਕਰਦਾ ਪਿਆ, ਆਪਾਂ ਪੂਰੇ ਪਿੰਡ ਉਹਨਾਂ ਸਾਰੇ ਗਰੀਬਾਂ ਨਾਲ ਖਲੋਣਾ ਹੈ।
ਤੇ ਜੇ ਪੰਚਾਇਤੀ ਜ਼ਮੀਨ ਦੀ ਗੱਲ ਕਰੀਏ ਕਿਸੇ ਇੱਕ ਪਿੰਡ ਨਹੀਂ ਸਾਰੇ ਪਿੰਡਾਂ ਕਿਸਾਨ ਭਰਾਵੋ, ਆਓ ਸਭ ਤੋਂ ਪਹਿਲਾਂ ਚੜ੍ਹਦੀ ਕਲਾ ਵਾਲੇ ਪਾਸੇ ਜਾਈਏ। ਕਲਗੀਧਰ ਪਾਤਸ਼ਾਹ ਦੀ ਬਖਸ਼ੀ ਅਸੀਸ ਤੇ ਬਖਸ਼ਿਸ਼, ਚੜ੍ਹਦੀ ਕਲਾ ਦੀ ਪ੍ਰਤੀਕ, ਬਹਾਦਰੀ ਤੇ ਸੁਜਾਤ ਦੀ ਦਾਤੀ, ਜ਼ਿੰਦਗੀ ਰਮਕਾਉਣ ਵਾਲੀ, ਜੀਵਨ ਪਲਟਾਉਣ ਵਾਲੀ, ਸੁਰਤ ਵਿੱਚ ਔਜਾਂ ਤੇ ਮੌਜਾਂ ਪ੍ਰਦਾਨ ਕਰਨ ਵਾਲੀ ਫਤਿਹ ਦੀ ਸਾਂਝ ਆਪਸੀ ਪ੍ਰਗਟ ਕਰੀਏ। ਸਾਰੇ ਹੀ ਆਪਣੇ ਰਸਮ ਨੂੰ ਪਵਿੱਤਰ ਕਰਦੇ ਹੋਏ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਸਲਾ ਹੈ ਅੱਜ ਇੱਕ ਪਰਿਵਾਰ ਨਾਲ ਧੱਕੇ ਦਾ। ਚਾਹੇ ਉਹ ਪਰਿਵਾਰ ਹਿੰਦੂ ਵੀ ਹੋ ਸਕਦਾ ਸੀ, ਉਹ ਰਾਜਪੂਤ ਵੀ ਹੋ ਸਕਦਾ ਸੀ, ਉਹ ਬਾਲਮੀਕੀ ਵੀ ਹੋ ਸਕਦਾ ਸੀ, ਜ਼ਰੂਰੀ ਨਹੀਂ ਕਿ ਉਹ ਸਿੱਖ ਹੀ ਹੋਏ। ਤੇ ਭਰਾਵੋ, ਸਾਨੂੰ ਤੇ ਸਿੱਖ ਕੌਮ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਜਿਸ ਦਿਨ ਇਸ ਮਾਤਲੋਕ ਤੇ ਆਏ ਤਾਂ ਉਹਨਾਂ ਇੱਕ ਹੀ ਚੀਜ਼ ਤੱਕੀ ਕਿ ਇਹ ਅਹਿਲਕਾਰ, ਇਹ ਬਾਦਸ਼ਾਹ, ਇਹ ਜਰਵਾਨੇ ਗਰੀਬਾਂ ਨੂੰ ਲਤਾੜ ਰਹੇ ਨੇ, ਗਰੀਬਾਂ ਦੇ ਉੱਤੇ ਜ਼ੁਲਮ ਕਰ ਰਹੇ ਨੇ। ਤੇ ਗੁਰੂ ਨਾਨਕ ਪਾਤਸ਼ਾਹ 4 ਉਦਾਸੀਆਂ ਕਰਕੇ ਉਹਨਾਂ ਨੇ ਸਾਨੂੰ ਰੰਗ ਲਾਇਆ ਕਿ ਉੱਠੋ ਜਾਗੋ। 4 ਉਦਾਸੀਆਂ ਦੇ ਅੰਦਰ ਜਾਗਰਤ ਪੈਦਾ ਕੀਤੀ ਤੇ ਬਾਬਰ ਦੇ ਦਰਬਾਰ ਜਾ ਕੇ ਉਹਨੂੰ ਕਿਹਾ, ਜਾਬਰ ਹੈ ਤੂੰ, ਬਾਬਰ ਨਹੀਂ ਤੂੰ ਜਾਬਰ ਹੈ। ਤੇ ਕਲਗੀਧਰ ਪਾਤਸ਼ਾਹ ਨੇ ਅਮਲੀ ਜਾਮਾ ਬਣਾਇਆ, ਉਹਨਾਂ ਗਰੀਬ ਪਰਿਵਾਰਾਂ ਦੇ ਵਿੱਚੋਂ ਪੰਥ ਸਾਜ ਦਿੱਤਾ, ਪੰਥ ਨੂੰ ਸਾਜਿਆ ਤੇ ਅੱਗੇ ਜਾ ਕੇ ਉਹ ਪੰਥ ਨੂੰ ਜ਼ਿੰਮੇਵਾਰੀਆਂ ਸੌਂਪ ਦਿੱਤੀਆਂ ਗਈਆਂ। ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਇਹਨਾਂ ਜਰਵਾਨਿਆਂ ਕੋਲੋਂ ਜਾਇਦਾਦਾਂ ਖੋਹ ਕੇ ਗਰੀਬਾਂ 'ਚ ਵੰਡੀਆਂ। ਤੇ ਅੱਜ ਦੀਆਂ ਸਰਕਾਰਾਂ ਕੀ ਕਰ ਰਹੀਆਂ ਹਨ? ਫਿਰ ਉਹੀ ਪਰਿਵਾਰਾਂ ਤੋਂ, ਗਰੀਬਾਂ ਤੋਂ, ਮਜ਼ਲੂਮਾਂ ਤੋਂ ਖੋਹ ਕੇ ਤੇ ਆਪਣੇ ਕਬਜ਼ੇ ਕਰ ਰਹੀਆਂ ਹਨ। ਕਿ ਸਰਕਾਰ ਨੂੰ ਭੁੱਖ ਹੈ ਜ਼ਮੀਨ ਦੀ? ਸਰਕਾਰ ਆਉਂਦੀ ਹੈ ਪਬਲਿਕ ਨੂੰ ਵਸਾਉਣ ਵਾਸਤੇ। ਜੇ ਪਿੰਡ ਦਾ ਸਰਪੰਚ ਵੀ ਚੁਣਿਆ ਜਾਏ ਤਾਂ ਵੇਖੀਏ ਉਹ ਇਸ ਵਾਸਤੇ ਹੁੰਦਾ ਹੈ ਕਿ ਸਰਕਾਰ ਦਾ ਕੋਈ ਅਫਸਰ, ਸਰਕਾਰ ਦਾ ਕੋਈ ਅਹਿਲਕਾਰ ਮੇਰੇ ਪਿੰਡ ਨਾਲ, ਮੇਰੇ ਇਲਾਕੇ ਨਾਲ ਕੋਈ ਧੱਕਾ ਹੁੰਦਾ ਹੈ ਤਾਂ ਮੈਂ ਉੱਥੇ ਅੜਾਂ। ਤੇ ਇੱਥੇ ਉਲਟਾ ਸਰਪੰਚ ਹੀ ਗਲਤ ਕਰ ਰਿਹਾ ਹੈ। ਪਿੰਡ ਦਾ ਮੈਂਬਰ ਪੰਚਾਇਤ ਵੀ ਇਹ ਜ਼ਿੰਮੇਵਾਰੀ ਸਮਝਦਾ ਹੈ। ਪਰ ਹੈਰਾਨਗੀ ਵੀ ਸਾਰੀ ਪੰਚਾਇਤ ਇੱਕ ਪਾਸੇ ਹੋ ਗਈ। ਨਿਰਾ ਇੱਥੇ ਅਮੂਪੁਰ ਪਿੰਡ 'ਚ ਨਹੀਂ, ਹੋਰਾਂ ਪਿੰਡਾਂ 'ਚ ਵੀ ਇਹ ਕਾਰਨਾਮੇ ਹੋਣੇ ਨੇ। ਉਹ ਕਿਸੇ ਤੇ ਵੀ ਹੋ ਸਕਦੇ ਹਨ। ਉਹ ਰੋਡ ਭਰਾ ਤੇ ਵੀ ਹੋ ਸਕਦੇ ਹਨ, ਜਾਟ ਭਰਾ ਤੇ ਵੀ ਹੋ ਸਕਦੇ ਹਨ, ਸੈਣੀ ਭਰਾ ਤੇ ਵੀ ਹੋ ਸਕਦੇ ਹਨ, ਉਹ ਰਾਜਪੂਤ ਤੇ ਵੀ ਹੋ ਸਕਦੇ ਹਨ, ਸਿੱਖ ਤੇ ਵੀ ਹੋ ਸਕਦੇ ਹਨ, ਕਿਸੇ ਰੰਗਰੇਟੇ ਸਿੰਘ ਤੇ ਵੀ ਹੋ ਸਕਦੇ ਹਨ, ਕਿਸੇ ਤੇ ਵੀ ਹੋ ਸਕਦਾ ਹੈ। ਉਹ ਸਾਰੇ ਪਿੰਡਾਂ ਜ਼ਮੀਨਾਂ ਹਨ ਤਾਂ ਸਾਰਿਆਂ ਨੇ ਕੁਛ ਨਾ ਕੁਛ, ਕਿਰੇ ਨਾ ਕਿਰੇ ਆਪਣਾ ਮਕਾਨ ਬਣਾਇਆ ਹੈ, ਕਿਸੇ ਨੇ ਕੋਈ ਵਾੜਾ ਬਣਾਇਆ ਹੈ, ਕਿਸੇ ਨੇ ਕੋਈ ਥੋੜਾ ਬਾਲਾ ਸਬਜ਼ੀ ਲਾਈ ਹੈ। ਇਹ ਸਰਕਾਰ ਦੀ ਸੋਚ ਗਲਤ ਹੈ। ਤੇ ਆਪਾਂ ਨੇ ਜਿਹੜੀ ਕਮੇਟੀ ਬਣਾਉਣੀ ਨੇ ਉਹਨੂੰ ਪੂਰੇ ਹਰਿਆਣੇ ਲੈਵਲ ਤੇ ਬਣਾਉਣੀ ਹੈ, ਜਾਂ ਅੱਗੇ ਜਾ ਕੇ ਪੂਰੇ ਭਾਰਤ ਲੈਵਲ ਤੇ ਵੀ ਬਣ ਜਾਏ। ਅੱਗੇ ਜਿੱਥੇ ਸਾਡੇ ਕਿਸਾਨ ਯੂਨੀਅਨ ਸੰਘਰਸ਼ ਕੀਤਾ ਤੇ ਤੁਸੀਂ ਕੁਛ ਨਾ ਕੁਛ ਲੈ ਡਿੱਗੇ। ਬੇਸ਼ੱਕ ਸਾਰਾ ਕੋਈ ਸਿਰੇ ਨਹੀਂ ਚੜਿਆ, ਪਰ ਤੁਹਾਡਾ ਸੰਘਰਸ਼ ਜਾਰੀ ਹੈ। ਉਸੇ ਤਰ੍ਹਾਂ ਜਿਹੜੀ ਕਮੇਟੀ ਅੱਜ ਇੱਥੇ ਬਣਾਉਣੀ ਹੈ ਨਾ, ਉਹ ਕਮੇਟੀ ਪੂਰੇ ਵੱਡੇ ਲੈਵਲ ਤੇ ਬਣਾਉਣੀ। ਵੀ ਧੱਕਾ ਕਿਸੇ ਨਾਲ ਵੀ ਹੋ ਸਕਦਾ ਹੈ, ਕਿਸੇ ਜਾਤੀ ਨਾਲ ਵੀ ਹੋ ਸਕਦਾ ਹੈ। ਜ਼ਰੂਰੀ ਨਹੀਂ ਕਿ ਆਪਾਂ ਸਿੱਖ ਦੀ ਗੱਲ ਕਰੀ ਜਾਈਏ, ਇੱਥੇ ਧੱਕੇ ਦੇ ਖਿਲਾਫ ਜਾਣਾ ਆਪਾਂ। ਉਹ ਜਿਹੜੀ ਸਾਡੇ ਨਾਲ ਧੱਕਾ ਹੋਇਆ ਹੈ, ਮਕਾਨ ਜਿਹੜਾ ਬਣਾਉਣਾ ਹੈ, ਉਹਦੇ ਵਾਸਤੇ ਭਰਾਓ ਬੇਸ਼ੱਕ ਸਰਪੰਚ ਤੋਂ ਬਣਵਾਇਆ ਜਾਏ, ਸਰਕਾਰ ਤੋਂ ਬਣਵਾਇਆ ਜਾਏ, ਸੰਯੋਗ ਤੁਹਾਡਾ ਰਹਿਣਾ ਹੈ ਤੇ ਨਾਲ ਤੁਹਾਡੇ ਜਿਹੜਾ ਦਬਾਅ ਹੈ ਉਹ ਰਹਿਣਾ ਹੈ, ਤਾਂ ਬਣਨਾ ਹੈ। ਖਾਲੀ ਇਹ ਨਹੀਂ ਕਿ ਪੈਸਾ ਤਾਂ ਬੜਾ ਇਕੱਠਾ ਹੋ ਜਾਏਗਾ। ਪੈਸਾ ਤਾਂ ਹੋਣਾ ਇੱਥੇ ਬੈਠੇ ਬੈਠੇ ਤੁਸੀਂ ਜਿੰਨਾ ਮਰਜ਼ੀ ਇਕੱਠਾ ਕਰ ਸਕਦੇ ਹੋ, ਪਰ ਜਿਹੜਾ ਪਿੱਛੇ ਤੁਹਾਡਾ ਦਬਾਅ ਰਹੇਗਾ ਨਾ, ਮਕਾਨ ਜੇ ਬਣਨਾ ਤਾਂ ਉਹਦੇ ਨਾਲ ਬਣਨਾ ਹੈ। ਤੇ ਜੇ ਜ਼ਮੀਨ ਵੀ ਇਹ ਪਿੱਛੇ 60 ਸਾਲ ਤੋਂ ਜਾਂ 70 ਸਾਲ ਤੋਂ ਵਾਹੁੰਦੇ ਆ ਰਹੇ ਸਨ, ਤੇ ਸਰਕਾਰ ਨੂੰ ਉਹਦੇ ਬਾਰੇ ਵੀ ਸੋਚਣਾ ਚਾਹੀਦਾ। ਇਹਨਾਂ ਤੋਂ ਮੁਆਵਜ਼ਾ ਲੈ ਕੇ ਇਹਨਾਂ ਨੂੰ ਜ਼ਮੀਨ ਇਹਨਾਂ ਨਾ ਕੀਤੀ ਜਾ ਸਕਦੀ, ਕਿਸ਼ਤਾਂ ਬਣੀਆਂ ਜਾ ਸਕਦੀਆਂ ਨੇ। ਕਿ ਸਰਕਾਰ ਨੂੰ ਜ਼ਮੀਨ ਹੀ ਚਾਹੀਦੀ ਹੈ ਜਾਂ ਪਿੰਡ ਦੇ ਸਰਪੰਚ ਨੂੰ ਜ਼ਮੀਨ ਚਾਹੀਦੀ ਹੈ? ਇਹਨਾਂ ਗੱਲਾਂ ਦੇ ਸਾਰਿਆਂ ਵਿਚਾਰ ਕਰਨੀ ਆਪਾਂ। ਇੱਕ ਕਮੇਟੀ ਬੜੇ ਵੱਡੇ ਲੈਵਲ ਤੇ ਬਣਾਈ ਜਾਏ। ਸੋ ਜ਼ਿਆਦਾ ਨਾ ਕਹਿੰਦਾ ਹੋਇਆ ਥੋੜੇ ਸਮੇਂ 'ਚ ਹੀ ਆਪ ਜੀ ਤੋਂ ਖਿਮਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗਰੇਜ਼ ਸਿੰਘ ਪੰਨੂ ਮੈਂ ਬੇਨਤੀ ਕਰਾਂਗਾ ਆ ਜਾਣ। ਸੋ ਜਿਸ ਦਿਨ ਅਸੀਂ ਇੱਥੇ ਆਏ ਸਾਂ
ਬਾਬਾ ਹਰਬੰਸ ਸਿੰਘ ਜੀ, ਭਾਈ ਖਜਾਨ ਸਿੰਘ ਜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਿਮਰਜੀਤ ਸਿੰਘ ਮਾਨ ਤੋਂ ਜੋ ਹਰਿਆਣੇ ਦੇ ਪ੍ਰੈਜ਼ੀਡੈਂਟ ਹਨ, ਵਾਈਸ ਪ੍ਰੈਜ਼ੀਡੈਂਟ। ਸੋ ਨਾਲ ਹੀ ਫਿਰ ਦਾਸ ਨੇ ਭਾਈ ਬਲਦੇਵ ਸਿੰਘ ਜੀ ਵਡਾਲਾ ਜੀ ਦੇ ਨਾਲ, ਪਹਿਲਾਂ ਬਾਬਾ ਜਗਜੀਤ ਸਿੰਘ ਜੀ ਨਾਲ ਮੇਰੀ ਗੱਲ ਹੋਈ, ਫਿਰ ਬਲਦੇਵ ਸਿੰਘ ਵਡਾਲਾ ਜੀ ਨਾਲ ਗੱਲ ਹੋਈ। ਇਹਨਾਂ ਨੇ ਤੁਰਤ ਫੁਰਤ ਹੀ ਉਸੇ ਵਕਤ ਹੀ ਚੰਡੀਗੜ੍ਹ ਪਹੁੰਚ ਗਏ ਤੇ ਜਾ ਕੇ ਹਰਿਆਣੇ ਦੇ ਜੋ ਮਾਨਨੀय ਯੋਗ ਨਾਇਬ ਸਿੰਘ ਸੈਣੀ ਮੁੱਖ ਮੰਤਰੀ ਨੂੰ ਜੋ ਦਰਖਾਸਤ ਦਿੱਤੀ ਕਿ ਘੱਟ ਗਿਣਤੀ ਦੇ ਜਿੱਤੇ ਘੱਟ ਪਰਿਵਾਰ ਹੈ ਸਿੱਖਾਂ ਦੇ, ਉਹਨਾਂ ਨਾਲ ਬਹੁਤ ਧੱਕਾ ਹੋਇਆ। ਤੁਹਾਡੀ ਜਾਣਕਾਰੀ 'ਚ ਨਹੀਂ, ਜਾਣਕਾਰੀ ਦੇ ਵਿੱਚ ਤਾਂ ਹੈ ਸੀ, ਪਰ ਜਾਣ ਕੇ ਘੇਸਲੇ ਬਣ ਕੇ ਬੈਠੇ। ਕਿੰਨੇ ਦਿਨ ਹੋ ਗਏ ਭਾਈ ਸਾਹਿਬ ਜੀ ਨੂੰ ਦਰਖਾਸਤ ਦੇ ਕੇ ਇਹਨੂੰ ਅੱਜ ਤੱਕ, ਸਗੋਂ ਉਲਟਾ ਹੀ ਦਾਸ ਹੁਣੇ ਕਹਿ ਘਟਿਆ ਕਿ ਕਹਿ ਰਿਹਾ ਹੈ ਕਿ ਤੁਸੀਂ ਕਾਨੂੰਨ ਦੇ ਦਾਇਰੇ ਵਿੱਚ ਨਿਬੇੜ ਲਿਓ। ਜਿੱਦਣ ਮਕਾਨ ਢਾਏ ਉਦੋਂ ਕਾਨੂੰਨ ਦੇ ਦਾਇਰੇ ਦੇ ਵਿੱਚ ਸੀ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਸੋ ਮੈਂ ਜ਼ਿਆਦਾ ਟਾਈਮ ਨਾ ਲਵਾਂ। ਭਾਈ ਬਲਦੇਵ ਸਿੰਘ ਵਡਾਲਾ ਜੀ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਉਸੇ ਵਕਤ ਹੀ ਕਾਰਵਾਈ ਕੀਤੀ। ਸੋ ਅੱਗੇ ਵੀ ਜੋ ਪੈਰਵਾਈ ਹੋਏਗੀ ਜ਼ਰੂਰ ਕਰਨਗੇ। ਸੋ ਆਓ ਭਾਈ ਸਾਹਿਬ ਜੀ ਕੋਲ ਵਿਚਾਰ ਸਰਵਣ ਕਰੀਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਹਾਜ਼ਰ ਨਾਜ਼ਰ ਮੰਨਦੇ ਹੋਏ ਸਮੂਹ ਸਾਧ ਸੰਗਤ ਜੀ ਗੱਜ ਕੇ ਫਤਿਹ ਬੁਲਾਓ ਕਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਮੂਹ ਸਿੱਖ ਸੰਗਤ ਦਾ ਜੋ ਇੱਕ ਧੱਕੇਸ਼ਾਹੀ ਦੇ ਖਿਲਾਫ ਇੱਥੇ ਅਸੀਂ ਸਾਰੇ ਇਕੱਤਰ ਹੋਏ ਹਾਂ। ਇਹ ਤੁਸੀਂ ਸਾਰੇ ਧੰਨਵਾਦੀ ਹੋ ਇਸ ਚੀਜ਼ ਦੇ। ਦੂਸਰਾ ਮੈਂ ਇੱਕ ਬੇਨਤੀ ਕਰਦਿਆਂ, ਮੈਂ ਪੇਸ਼ੇ ਤੋਂ ਵਕੀਲ ਹਾਂ ਤੇ ਪਿਛਲੇ ਲਗਭਗ 10 ਸਾਲ ਤੋਂ ਜਿਹੜੇ ਸਿੱਖ ਨਜਾਇਜ਼ ਕੇਸਾਂ 'ਚ ਨੇ ਤੇ ਪੁਲਿਸ ਨੇ ਜਿਨ੍ਹਾਂ ਤੇ UAPA ਲਾਇਆ ਹਰਿਆਣੇ ਦੇ ਵਿੱਚ, ਉਹ ਸਾਰੇ ਕੇਸਾਂ ਦੀ ਪੈਰਵੀ ਦਾਸ ਕਰ ਰਿਹਾ ਔਰ ਫ੍ਰੀ ਆਫ ਕੋਸਟ ਕਰ ਰਿਹਾ। ਇੱਕ ਮੈਂ ਬੇਨਤੀ ਹੋਰ ਕਰਦੇ ਹਾਂ, ਅਸੀਂ ਇੱਥੇ ਆਏ ਹਾਂ, ਮੈਨੂੰ ਕੁਝ ਜ਼ਿਆਦਾ ਕਾਗਜ਼ੀ ਕਾਰਵਾਈ ਦਾ ਤਾਂ ਨਹੀਂ ਪਤਾ ਕਿਉਂਕਿ ਮੈਂ ਹੁਣੇ ਹੀ ਆਇਆ, ਪਰ ਮੈਂ ਹੁਣੇ ਵੀਰਾਂ ਤੋਂ ਇੱਕ ਦੋ ਨੁਕਤੇ ਪੁੱਛੇ ਆ। ਇਹ ਸਟੈਂਡਰਡ ਲਾ ਆਫ ਸੁਪਰੀਮ ਕੋਰਟ ਹੈ ਕਿ ਜਿਹੜੀ ਪੰਚਾਇਤ ਦੀ ਜ਼ਮੀਨ ਹੈ, ਸ਼ਾਮਲਾਤ ਜ਼ਮੀਨ ਹੈ, ਗਊ ਚਰਾਤ ਦੀ ਜ਼ਮੀਨ ਹੈ, ਉਹਦੇ ਤੇ ਕਬਜ਼ਾ ਮੌਕੇ ਦੀ ਪੰਚਾਇਤ ਦਾ ਹੁੰਦਾ, ਮਲਕੀਤੀ ਉਹਨਾਂ ਦੀ ਮੰਨੀ ਜਾਂਦੀ ਹੈ। ਇਹ ਬੜਾ ਸਟੈਂਡਰਡ ਲਾਅ ਹੈ। ਪਰ ਜੇ ਇੱਥੇ ਕੋਈ ਬੰਦਾ ਇਸ ਪੰਚਾਇਤੀ ਜ਼ਮੀਨ ਤੇ ਘਰ ਬਣਾ ਕੇ ਬੈਠਾ ਜਾਂ ਉਹਨੇ ਕੋਈ ਡੰਗਰਾਂ ਦਾ ਵਾੜਾ ਬਣਾਇਆ ਹੋਇਆ ਜਾਂ ਉਹ ਜ਼ਮੀਨ ਨੂੰ ਵਾਹ ਰਿਹਾ, ਤੇ ਜੇ ਸਰਕਾਰ ਨੇ ਉਹਨਾਂ ਨੂੰ ਬੇਦਖਲ ਕਰਨਾ ਹੈ, ਉਹਦਾ ਪੂਰਾ ਇੱਕ ਪ੍ਰੋਸੀਜਰ ਹੈ, ਉਹਦਾ ਇੱਕ ਢੰਗ ਹੈ। ਸਭ ਤੋਂ ਪਹਿਲਾ ਢੰਗ ਇਹ ਹੈ ਵੀ ਲਿਖਤੀ ਨੋਟਿਸ ਆਉਂਦਾ ਹੈ ਪਰਿਵਾਰ ਨੂੰ ਵੀ ਫਲਾਂ ਤਰੀਕ ਤੱਕ ਤੁਸੀਂ ਖਾਲੀ ਕਰ ਦਿਓ, ਨਹੀਂ ਅਸੀਂ ਇਹਨੂੰ ਢਾਹ ਦਿਆਂਗੇ। ਪਰ ਮੈਨੂੰ ਪਤਾ ਲੱਗਾ ਹੈ, ਵੀਰ ਜੀ ਹੁਣਾਂ ਦੱਸਿਆ ਮੈਨੂੰ, ਵੀ ਕੋਈ ਪ੍ਰਾਇਰ ਨੋਟਿਸ ਜਿਹੜਾ ਹੈ ਪਰਿਵਾਰ ਨੂੰ ਨਹੀਂ ਆਇਆ। ਜੇ ਨਹੀਂ ਆਇਆ ਤੇ ਇਹਦੇ ਉੱਪਰ ਅਸੀਂ ਬਹੁਤ ਵੱਡਾ ਸਟੈਂਡ ਕਾਨੂੰਨੀ ਤੌਰ ਤੇ ਵੀ ਲੈ ਸਕਦੇ ਹਾਂ। ਮੈਨੂੰ ਇਹ ਹੁਣ ਪਰਿਵਾਰ ਦੱਸ ਸਕਦਾ ਵੀ ਉਹਨਾਂ ਨੂੰ ਆਇਆ ਕਿ ਨਹੀਂ ਆਇਆ। ਜੇ ਨਹੀਂ ਆਇਆ ਤੇ ਬਿਲਕੁਲ ਇਸ ਚੀਜ਼ ਤੇ ਸਟੇ ਹੋ ਸਕਦਾ ਔਰ ਇਹ ਮਕਾਨ ਦੁਬਾਰਾ ਪੈ ਸਕਦੇ ਨੇ, ਕੋਈ ਰੋਕ ਨਹੀਂ ਸਕਦਾ ਤੁਹਾਨੂੰ ਜੇ ਨਹੀਂ ਆਇਆ। ਤੇ ਦੂਸਰੀ ਗੱਲ, ਜਿਹੜਾ ਸਰਪੰਚ ਦਾ ਅਸੀਂ ਬਾਰ-ਬਾਰ ਨਾਮ ਲੈ ਰਹੇ ਹਾਂ, ਦੇਖੋ ਕੋਈ ਵੀ ਪੰਚਾਇਤੀ ਜ਼ਮੀਨ ਹੈ, ਕੋਈ ਵੀ ਜਿਹੜਾ ਪੰਚਾਇਤੀ ਜ਼ਮੀਨ ਦੇ ਉੱਤੇ ਘਰ ਬਣਿਆ, ਕੁਝ ਵੀ ਬਣਿਆ, ਉਹ ਕੰਸੈਂਟ ਸਰਪੰਚ ਦੀ ਹੁੰਦੀ ਹੈ, ਯਾਨੀ ਸਹਿਮਤੀ ਹੁੰਦੀ ਹੈ। ਤੇ ਜੇ ਸਰਪੰਚ ਨਾਲ ਨਹੀਂ ਬਣਦੀ, ਉਹ ਧੱਕਾ ਜਾਣ ਕੇ ਕਰਵਾਉਂਦਾ ਹੈ। ਇਹਨੂੰ ਕਹਿੰਦੇ ਡਿਸਕ੍ਰਿਮੀਨੇਸ਼ਨ। ਸਾਡੀ ਕੌਮ ਨਾਲ ਹੁਣ ਤੋਂ ਨਹੀਂ, ਸਨ 47 ਤੋਂ ਡਿਸਕ੍ਰਿਮੀਨੇਸ਼ਨ ਹੁੰਦਾ ਆਇਆ ਹੈ। ਔਰ ਈਵਨ ਸਾਚੀ ਸਾਖੀ ਦੇ ਵਿੱਚ ਸਰਦਾਰ ਕਪੂਰ ਸਿੰਘ, ਭਾਈ ਸਾਹਿਬ ਜਾਣਦੇ ਆ, ਸਰਦਾਰ ਕਪੂਰ ਸਿੰਘ ਜਿਨ੍ਹਾਂ ਜਿੰਨਾ ਡਿਸਕ੍ਰਿਮੀਨੇਸ਼ਨ ਹੋਇਆ ਐਜ ਏ DC ਹੁੰਦੇ ਆ,
ਇੱਕ ਡੀਸੀ ਦੇ ਅਹੁਦੇ ਤੇ ਬੰਦਾ ਹੋਵੇ ਸਾਡੇ ਦੇਸ਼ ਦੇ ਵਿੱਚ ਐਜ ਏ ਸਿੱਖ, ਉਹਦੇ ਨਾਲ ਐਡੀਆਂ ਮਾੜੀਆਂ ਹਰਕਤਾਂ ਕੀਤੀਆਂ ਸਰਕਾਰ ਨੇ, ਤੇ ਫਿਰ ਆਮ ਸਿੱਖ ਨਾਲ ਕੀ ਕਰਦੇ ਹੋਣਗੇ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਸੋ ਇਸ ਡਿਸਕ੍ਰਿਮੀਨੇਸ਼ਨ ਦੇ ਖਿਲਾਫ ਮੈਂ ਕੱਲ ਹੀ ਡੀਸੀ ਕਰਨਾਲ ਨੂੰ ਲਿਖਿਆ ਵੀ ਇਹ ਤੁਸੀਂ ਧੱਕਾ ਕੀਤਾ ਹੈ, ਜਾਣ ਕੇ ਕੀਤਾ ਹੈ, ਤੇ ਇਹ ਸਰਪੰਚ ਦੀ ਸਰਪੰਚੀ ਵੀ ਜਾ ਸਕਦੀ। ਮੈਂ ਤੁਹਾਨੂੰ ਦੱਸ ਦਿਆਂ, ਜੇ ਡਿਸਕ੍ਰਿਮੀਨੇਸ਼ਨ ਉਹਨੇ ਬਾਇਲਾਜ਼ ਇਹਨੂੰ ਫੋਲੋ ਨਹੀਂ ਕੀਤੇ, ਇਹ ਸਰਪੰਚ ਦੀ ਸਰਪੰਚੀ ਵੀ ਗੁੰਮ ਹੋ ਸਕਦੀ ਹੈ, ਜਾ ਸਕਦੀ ਹੈ, ਬਿਲਕੁਲ ਖਤਮ ਹੋ ਸਕਦੀ ਹੈ। ਗੱਲ ਸਾਥ ਦੇਣ ਦੀ ਹੈ। ਗੱਲ ਅਸੀਂ ਇੱਥੇ ਸਿਰਫ ਇੱਥੇ ਹੀ ਨਾ ਰੁਕੀਏ ਵੀ ਘਰ ਬਣਾਉਣ ਤੱਕ ਸੀਮਤ ਰਹੀਏ, ਇੱਕ ਐਗਜ਼ਾਮਪਲ ਫਿੱਟ ਕਰੀਏ, ਇੱਕ ਉਦਾਹਰਣ ਬਣੀਏ ਵੀ ਜੇ ਕਿਸੇ ਵੀ ਸਿੱਖ ਨਾਲ ਧੱਕਾ ਹੁੰਦਾ ਹੈ, ਅਸੀਂ ਕਾਨੂੰਨੀ ਕਾਰਵਾਈ ਕਰਕੇ ਪ੍ਰੈਸ਼ਰ ਬਣਾ ਕੇ ਸਰਕਾਰ ਤੇ ਇਹੋ ਜਿਹੇ ਬੰਦਿਆਂ ਦੇ ਖਿਲਾਫ ਅਸੀਂ ਵੱਡੀ ਕਾਰਵਾਈ ਅੰਜਾਮ ਦੇ ਸਕਦੇ ਹਾਂ। ਤੁਹਾਨੂੰ ਯਾਦ ਹੋਣਾ ਇੱਕ ਵਾਰੀ ਬੰਬੇ ਤੋਂ ਮੁਰਲੀ ਮਨੋਹਰ ਜੋਸ਼ੀ MP ਦਾ ਇਲੈਕਸ਼ਨ ਲੜਿਆ ਸੀ, ਪਰ ਉਹਨੇ ਲੜਿਆ ਪਤਾ ਕਿਵੇਂ ਸੀ? ਉਹਨੇ ਲੜਿਆ ਸੀ ਵੀ ਅਸੀਂ ਉੱਥੇ ਮੰਦਿਰ ਬਣਾਵਾਂਗੇ, ਰਾਮ ਰਾਜ ਸਥਾਪਿਤ ਕਰਾਂਗੇ। ਬੰਬੇ ਦੇ ਇੱਕ ਅਦਨੇ ਜੇ ਬੰਦੇ ਨੇ, ਨਿਮਾਣੇ ਜੇ ਬੰਦੇ ਨੇ ਰਿਟ ਪਾਤੀ। ਸੁਪਰੀਮ ਕੋਰਟ ਦੇ ਵਿੱਚ ਜੱਜ ਬੜਾ ਵਧੀਆ ਬੈਠਾ ਸੀ, ਹੋ ਸਕਦਾ ਕਿਸੇ ਦੇ ਗੁਰੂ ਦੀ ਕਿਰਪਾ ਹੁੰਦੀ ਹੈ, ਵਧੀਆ ਵੀ ਬਹਿ ਜਾਂਦੇ ਕਈ ਵਾਰੀ। ਉਹਨੇ ਉਹਦੀ ਮੈਂਬਰਸ਼ਿਪ ਰੱਦ ਕਰਤੀ ਮੈਂਬਰ ਪਾਰਲੀਮੈਂਟ ਦੀ। ਤੇ ਸਾਡੇ ਨਾਲ ਗੁਰੂ ਪੰਥ ਅੱਜ ਇਕੱਠਾ ਹੋਇਆ, ਤੁਹਾਡੇ ਅੰਦਰ ਗੁਰੂ ਕਲਗੀਧਰ ਪਾਤਸ਼ਾਹ ਆਪ ਬੈਠਾ ਹੈ, ਤੁਸੀਂ ਲੜਾਈ ਲੜੋ, ਫਤਿਹ ਤੁਹਾਡੀ ਹੋਏਗੀ। ਅਸੀਂ ਹਰ ਬੰਨਿਓ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਦੇਣਾ, ਹਰ ਬੰਦਿਓ ਲੀਗਲ ਬੈਟਲ ਜਿਹੜੀ ਅਸੀਂ ਲੜਨ ਨੂੰ ਤਿਆਰ ਹਾਂ, ਜਿੱਥੇ ਵੀ ਲੋੜ ਪੈਗੀ ਅਸੀਂ ਹਾਜ਼ਰ ਹਾਂ। ਇੰਨੀਆਂ ਕੋ ਬੇਨਤੀਆਂ ਪ੍ਰਵਾਨ, ਕਿਉਂਕਿ ਸਮਾਂ 2 ਮਿੰਟ ਦਾ ਸੀ, 2 ਮਿੰਟ ਹੀ ਬੋਲਣਾ ਠੀਕ ਹੈ, ਜਿੰਨਾ ਸਮਾਂ ਹੋਏ ਉਨਾ ਹੀ ਬੋਲਣਾ ਚਾਹੀਦਾ। ਇਸ ਡਿਸਕ੍ਰਿਮੀਨੇਸ਼ਨ ਦੇ ਖਿਲਾਫ ਅਸੀਂ DC ਨੂੰ ਵੀ ਲਿਖਤਾ ਔਰ ਤਹਿਸੀਲਦਾਰ ਨੂੰ ਵੀ ਲਿਖ ਦਿੱਤਾ ਮੈਂ ਆਪ, ਤੇ ਇਹਨਾਂ ਦੇ ਖਿਲਾਫ ਜੋ ਵੀ ਕਾਰਵਾਈ ਹੋਏਗੀ ਅਸੀਂ ਕਰਨ ਨੂੰ ਤਿਆਰ ਹਾਂ। ਇੰਨੀਆਂ ਕੋ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬਹੁਤ ਬਹੁਤ ਧੰਨਵਾਦ ਜੀ। ਸਾਡੇ ਵਿੱਚ ਬਾਬਾ ਬੁੱਢਾ ਜੀ ਗ੍ਰੰਥੀ ਸਿੰਘ ਕਮੇਟੀ ਵੀ ਪਹੁੰਚੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ। ਸਰਬੱਤ ਦਾ ਭਲਾ ਕਮੇਟੀ ਹਰਿਆਣਾ ਤੋਂ ਉਹ ਵੀ ਸਾਡੇ ਵਿੱਚ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ। ਬਾਬਾ ਬੰਦਾ ਸਿੰਘ ਜੀ ਬਹਾਦਰ ਕਮੇਟੀ ਅੰਬਾਲਾ ਤੋਂ ਪਹੁੰਚੇ ਨੇ ਸਾਡੇ ਵਿੱਚ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਨੇ ਆ। ਅਤੇ ਅਤੀ ਸਤਿਕਾਰਯੋਗ ਸਰਦਾਰ ਪ੍ਰਿਤਪਾਲ ਸਿੰਘ ਜੀ ਪੰਨੂ ਨੀਫਾ ਦੇ ਜੋ ਅਧਿਕਸ਼ ਨੇ ਉਹ ਵੀ ਪਹੁੰਚੇ ਨੇ। ਗੁਰਤੇਜ ਸਿੰਘ ਜੀ ਖਾਲਸਾ ਉਹਨਾਂ ਨਾਲ ਪਹੁੰਚੇ ਨੇ, ਉਹਨਾਂ ਦਾ ਵੀ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਨੇ ਆ। ਬਾਲੂ ਪਿੰਡ ਤੋਂ ਸੰਗਤ ਪਹੁੰਚੀ ਏ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਨੇ ਆ। ਹੁਣ ਅੱਗੇ ਬੇਨਤੀ ਕਰਾਂ ਸੁਰਿੰਦਰਪਾਲ ਸਿੰਘ ਜੀ ਕਰਨਾਲ ਤੋਂ, ਉਹ ਆਪਣੇ 2 ਮਿੰਟ ਲਈ ਵਿਚਾਰ ਸੰਗਤ ਦੇ ਸਾਹਮਣੇ ਰੱਖਣਗੇ। ਤੇ ਬੇਨਤੀ ਹੈ ਜੀ, ਬਾਬਾ ਜੀ ਵੱਲੋਂ ਵੀ ਇਹੀ ਬੇਨਤੀ ਹੈ, ਜਿਹੜਾ ਅੱਜ ਦਾ ਆਪਣਾ ਮਸਲਾ ਹੈ ਇਹਦੇ ਤੇ ਆਪਾਂ ਵਿਚਾਰ ਕਰਨ ਲਈ ਇਕੱਠੇ ਹੋਏ ਆ। ਜੋ ਵੀ ਬੁਲਾਰਾ ਬੋਲੇ ਇਹਦੇ ਤੇ ਆਪਣੇ ਵਿਚਾਰ, ਆਪਣਾ ਸੁਝਾਅ ਜ਼ਰੂਰ ਸਾਂਝਾ ਕਰੇ, ਤਾਂ ਕਿ ਇਹ ਆਪਾਂ ਜਿਹੜਾ ਕੰਮ ਹੈ ਇਹਨੂੰ ਸਿਰੇ ਚੜਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਅਮੋਪੁਰ ਦੀ ਇਸ ਧਰਤੀ ਤੇ ਸਿੱਖ ਕੌਮ ਦੀਆਂ ਮਹਾਨ ਸ਼ਖਸੀਅਤਾਂ, ਧਾਰਮਿਕ, ਰਾਜਨੀਤਿਕ, ਸਮਾਜਿਕ ਅਤੇ ਸਮੂਹ ਖਾਲਸਾ ਪੰਥ ਅੱਜ ਇੱਥੇ ਜੋ ਜ਼ੁਲਮ ਦੇ ਖਿਲਾਫ ਆਵਾਜ਼ ਚੁੱਕਣ ਵਾਸਤੇ, ਪੀੜਿਤ ਪਰਿਵਾਰ ਵਾਸਤੇ ਇੱਥੇ ਪਹੁੰਚਿਆ ਹੈ। ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਿੰਡ ਆਮੋਪੁਰ ਪਹੁੰਚੇ ਹਾਂ ਕਿਉਂਕਿ ਇੱਥੇ ਪਰਿਵਾਰ ਦੇ ਨਾਲ ਧੱਕਾ ਹੋਇਆ ਹੈ। 4 ਦਿਨ ਪਹਿਲਾਂ ਕੈਥਲ ਦੇ ਵਿੱਚ ਇੱਕ ਸਿੱਖ ਪਰਿਵਾਰ ਦੇ ਨਾਲ, ਇੱਕ ਸਿੱਖ ਵੀਰ ਦੇ ਨਾਲ ਇਸੇ ਤਰ੍ਹਾਂ ਹੀ ਬਦਸਲੂਕੀ ਹੋਈ, ਮਾਰਿਆ ਕੁੱਟਿਆ ਗਿਆ, ਉਹਨਾਂ ਤੇ ਹੱਥ ਚੁੱਕਿਆ ਗਿਆ ਸੀ। ਔਰ ਇਸ ਤੋਂ ਪਹਿਲਾਂ ਵੀ ਸਾਡੇ ਨਾਲ ਪਤਾ ਨਹੀਂ ਕਿੰਨੇ ਕੁ ਧੱਕੇ ਜਿਹੜੇ ਨੇ ਅੱਜ ਤੱਕ ਹੁੰਦੇ ਆਏ ਨੇ। ਇੱਕ ਕਵੀ ਦੀਆਂ 2 ਲਾਈਨਾਂ ਯਾਦ ਆਉਂਦੀਆਂ ਨੇ, ਕਹਿੰਦਾ ਉੱਠ ਪੰਥ ਖਾਲਸਾ ਹੋਸ਼ ਮੇ ਔਰ ਨਬਜ ਪਹਿਚਾਨ ਜਮਾਨੇ ਕੀ, ਜਾਂ ਹਰ ਕੋਈ ਆਪਣੇ ਦਾਉ ਪਿਆ ਸੱਚ ਬਾਤ ਕਹੂੰ ਮਨ ਬਾਨੇ ਕੀ। ਹਰ ਪਾਸਿਓਂ ਸਾਨੂੰ ਹਰ ਕੋਈ ਦਬਾਣ ਤੇ ਲੱਗਾ ਹੋਇਆ ਹੈ। ਮੈਂ ਅੱਜ ਦੇ ਇਸ ਮੰਚ ਤੋਂ, ਠੀਕ ਹੈ, ਜੋ ਵੀ ਇੱਥੇ ਸਾਡੇ ਪਤਵੰਤੇ ਸੱਜਣ ਪਹੁੰਚੇ ਹਨ, ਸੰਤ ਮਹਾਂਪੁਰਸ਼ ਪਹੁੰਚੇ ਹਨ, ਜਿੱਥੇ ਜੋ ਵੀ ਡਿਊਟੀ ਲਾਣਗੇ ਬਿਲਕੁਲ ਪੰਥ ਦੇ ਨਾਲ ਖੜੇ ਹਾਂ। ਪਰ ਇੱਕ ਗੱਲ ਜ਼ਰੂਰ ਕਹਿਣਾ ਚਾਹਾਂਗਾ ਕਿ ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਬਹੁਤ ਸਾਰੇ ਮਸਲੇ ਕੌਮ ਦੇ ਨਾਲ ਹੋਏ। ਆਪਾਂ ਇਕੱਠ ਵੱਡਾ ਕਰਕੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰ ਜਾਂਦੇ ਹਾਂ, ਲੇਕਿਨ ਅਮਲੀ ਤੌਰ ਉੱਤੇ ਅਸੀਂ ਪਿੱਛੇ ਰਹਿ ਜਾਂਦੇ ਹਾਂ।
ਕਿਉਂਕਿ ਚੰਦ ਦਿਨ ਪਹਿਲਾਂ ਜਿਹੜਾ ਕੈਥਲ ਦਾ ਮਸਲਾ ਹੈ ਉਹ ਵੀ ਅਜੇ ਸਾਡਾ ਅਧੂਰਾ ਲਟਕਿਆ ਪਿਆ, ਉਹਦੇ ਤੇ ਵੀ ਅਸੀਂ ਕੋਈ ਖਾਸ ਰਿਜ਼ਲਟ ਜਿਹੜਾ ਹਾਸਲ ਨਹੀਂ ਕਰ ਪਾਏ। ਸੋ ਬੇਨਤੀ ਹੈ ਕਿ ਸੰਤ ਮਹਾਂਪੁਰਸ਼ ਬੈਠੇ ਹਨ, ਇਸ ਮਸਲੇ ਨੂੰ ਬੜਾ ਹੀ ਗੰਭੀਰਤਾ ਦੇ ਨਾਲ ਲਿਆ ਜਾਵੇ, ਕਿਉਂਕਿ ਇਹ ਮਕਾਨ ਜਿਹੜਾ ਟੁੱਟਾ ਹੈ ਇਹ ਕਿਸੇ ਕਿਸਾਨ ਵੀਰ ਦਾ ਨਹੀਂ ਟੁੱਟਾ, ਇਹ ਸਾਡਾ ਟੁੱਟਾ ਹੈ। ਇਹ ਕਿਸੇ ਗਰੀਬ ਪਰਿਵਾਰ ਦਾ ਨਹੀਂ ਟੁੱਟਾ, ਇਹ ਸਾਡਾ ਟੁੱਟਾ ਹੈ, ਪੰਥ ਖਾਲਸੇ ਦਾ ਟੁੱਟਾ ਹੈ। ਇਹ ਉਸੇ ਤਰ੍ਹਾਂ ਉਸੇ ਜਗ੍ਹਾ ਦੇ ਉੱਤੇ ਮਕਾਨ ਬਣਨਾ ਚਾਹੀਦਾ ਹੈ। ਉਹਦੇ ਵਾਸਤੇ ਜੋ ਵੀ ਤੁਸੀਂ ਕਦਮ ਚੁੱਕੋਗੇ ਅਸੀਂ ਤੁਹਾਡੇ ਨਾਲ ਮੋਢਾ ਜੋੜ ਕੇ ਖੜੇ ਹਾਂ, ਹਰ ਪਾਸਿਓਂ ਖੜੇ ਹਾਂ, ਹਰ ਇੱਕ ਐਂਗਲ ਤੋਂ ਤੁਹਾਡੇ ਨਾਲ ਖੜੇ ਹਾਂ। ਇੰਨੀਆਂ ਕੋਈ ਬੇਨਤੀਆਂ ਕਰਦਾ ਹੋਇਆ ਕਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬਹੁਤ ਬਹੁਤ ਧੰਨਵਾਦ ਜੀ। ਇੱਕ ਬੇਨਤੀ ਹੈ, ਜਿੰਨੇ ਵੀ ਵੀਰ ਸਾਡੇ ਬਾਹਰ ਖਲੋਤੇ ਨੇ ਜਿਨ੍ਹਾਂ ਦੀ ਸੇਵਾ ਤੇ ਡਿਊਟੀ ਹੈ, ਉਹ ਸੇਵਾ ਤੇ ਡਿਊਟੀ ਨਿਭਾਉਣ। ਦੂਜੇ ਆ ਕੇ ਸਾਰੇ ਪੰਡਾਲ ਦੇ ਵਿੱਚ ਬੈਠਣ ਦੀ ਕਿਰਪਾ ਕਰੋ ਵੀਰ ਜੀ। ਹੱਥ ਜੋੜ ਕੇ ਬੇਨਤੀ ਹੈ, ਜਿੰਨੇ ਵੀ ਵੀਰ ਬਾਹਰ ਖਲੋਤੇ ਨੇ ਉਹ ਪੰਡਾਲ 'ਚ ਆ ਕੇ ਸੱਜੋ ਜੀ। ਅੱਗੇ ਬੇਨਤੀ ਹੈ ਜੀ ਨਰਿੰਦਰਪਾਲ ਸਿੰਘ ਨਿਮਨਾਬਾਦ ਤੋਂ, ਉਹ ਆ ਕੇ ਆਪਣੇ ਵਿਚਾਰ ਸਾਂਝੇ ਕਰਨ ਜੀ। ਉਸ ਤੋਂ ਬਾਅਦ ਸਾਹਿਬ ਸਿੰਘ ਜੀ ਸੰਧੂ ਕੈਥਲ ਤੋਂ, ਉਹਨਾਂ ਨੂੰ ਬੇਨਤੀ ਹੈ ਉਹ ਆਪਣੇ ਵਿਚਾਰ ਸਾਂਝੇ ਕਰਨ ਜੀ। ਆਜੋ ਭਾਜੋ ਮੈਨੂੰ ਪੂਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਾਹਿਬ ਸਿੰਘ ਸੰਧੂ, ਪਿੰਡ ਚੱਕੂ ਲਦਾਣਾ, ਆਬਾਦਕਾਰ ਪੱਟੇਦਾਰ ਸੰਘਰਸ਼ ਸਮਿਤੀ ਦਾ ਸਚਿਵ ਹੋਣ ਦੇ ਨਾਤੇ ਜਦੋਂ ਇਹ ਵਰਤਾਨ ਦੀ ਵੀਡੀਓ ਦੇਖੀ, ਆਪਣੇ ਸਨਮਾਨੀ ਸਾਥੀਆਂ ਨਾਲ ਵਿਚਾਰ ਕਰਕੇ ਇਸ ਜਗ੍ਹਾ ਤੇ ਪਹੁੰਚੇ। ਬਾਬਾ ਵਰਿਆਮ ਸਿੰਘ ਜੀ ਔਰ ਦਮਦਮੀ ਟਕਸਾਲ ਤੋਂ ਬੈਠੇ ਔਰ ਸੁਖਦੇਵ ਸਿੰਘ ਗੋਬਿੰਦਗੜ੍ਹ ਅੰਬਾਲਾ ਵਾਲੇ ਉਦਨ ਸੰਗਤਾਂ ਇਹ ਬੈਠੀਆਂ। 12 ਦਾ ਇਹਨਾਂ ਨੇ ਪ੍ਰੋਗਰਾਮ ਲੀਕਿਆ। ਦਾਸ ਨੇ ਵੀਡੀਓ ਇੱਥੇ ਜੋ ਹਾਲਾਤ ਪ੍ਰਸਥਿਤੀਆਂ ਦੇਖੀਆਂ, ਜੋ ਪਤਾ ਲੱਗਾ ਉਹਦੇ ਅਨੁਸਾਰ ਜੋ ਸੰਗਤਾਂ ਨੂੰ ਅੱਗੇ ਦੀ ਅੱਗੇ ਜੋ ਅੱਜ ਦਾ ਇਹ ਇਕੱਠ ਹੋਇਆ, ਸੀਸ ਝੁਕਾ ਕੇ ਸਭ ਦਾ ਧੰਨਵਾਦ ਕਰਦੇ ਹੋਏ, ਕਿਉਂਕਿ ਮੁੱਦਾ ਬੜਾ ਗੰਭੀਰ ਹੈ। ਜ਼ਿਆਦਾ ਕੁਛ ਨਾ ਕਹਿਣਾ। ਦਾਸ ਦਾ ਇੱਕ ਤੇ ਸੁਝਾਅ ਹੈ, ਇਸ ਜਦੋਂ ਇਹ ਉਸ ਦਿਨ ਇੱਥੇ ਪਹੁੰਚੇ, ਉਸ ਤੋਂ ਬਾਅਦ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਮ੍ਰਿਤਸਰ ਤੋਂ ਵੀ ਨੁਮਾਇੰਦੇ ਆਏ, ਮਾਲੀ ਇਮਦਾਦ ਤੇ ਹੋਰ ਵੀ ਜੋ ਉਹਨਾਂ ਨੇ ਕਿਹਾ। ਉਸ ਤੋਂ ਬਾਅਦ ਇੱਥੇ ਫਿਰ ਹਰਿਆਣਾ ਕਮੇਟੀ ਦੇ ਵੀ ਦਾਦੂਵਾਲ ਸਾਹਿਬ ਪ੍ਰਧਾਨ ਜੀ, ਅਜਰਾਣਾ ਸਾਹਿਬ, ਤੇ ਮੈਂ ਇੱਕ ਉਹਨਾਂ ਦੀ ਦੇਖ ਰਿਹਾ ਸੀ ਕਿ ਇੱਥੇ ਅਸੀਂ ਸਾਡੀ ਸਰਕਾਰ ਆਪਣੀ ਹੈ, ਸਾਡੀ ਸਰਕਾਰ 'ਚ ਚੱਲਦੀ ਏ, ਅਸੀਂ ਪਹਿਲਾਂ ਇਹ ਕਿੱਲੇ ਦੇ ਵਿੱਚ ਮਕਾਨ ਬਣਾਵਾਂਗੇ। ਤੋ ਇਹਨਾਂ ਆਬਾਦਕਾਰ ਜ਼ਮੀਨਾਂ ਦਾ ਸੰਘਰਸ਼ ਲੜਦੇ ਹੋਏ ਇੱਕ ਚੀਜ਼ ਦੀ ਸਮਝ ਜ਼ਰੂਰ ਹੈ। ਵਕੀਲ ਸਾਹਿਬ ਬੈਠੇ ਆ, ਜੋ ਉਹਨਾਂ ਨੇ ਜ਼ਿਕਰ ਕੀਤਾ, ਸਾਡੇ ਸੁਭਾਅ ਨੇ ਅਸੀਂ ਕਿਸੇ ਵੀ ਮੁੱਦੇ ਨੂੰ ਜਕਾਰੇ ਲਾ ਕੇ ਤੇ ਮਾਹੌਲ ਇਵੇਂ ਦਾ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਮੁੱਦੇ ਨੂੰ ਸਲਟਾਉਣ ਦੀ ਬਜਾਏ ਕਿ ਕਿਧਰੇ ਨਾ ਕਿਧਰੇ ਉਹਦੀ ਲਾਈਨ ਜਿਹੜੀ ਹੈ, ਬਾਬਾ ਜੀ ਵਾਰ-ਵਾਰ ਜੋ ਬੇਨਤੀਆਂ ਕਰ ਰਹੇ ਨੇ ਕਿ ਧੱਕੇ ਦਾ ਮੁੱਦਾ ਹੈ, ਇਹ ਕਿਸੇ ਵਿਸ਼ੇਸ਼ ਵਰਗ ਦੀ ਗੱਲ ਕਰੀਏ, ਉਸ ਪਾਸੇ ਆਪਾਂ ਨਾ ਲਿਜਾਈਏ। ਤੇ ਉਸੇ ਤਰ੍ਹਾਂ ਜਦੋਂ ਇਹ ਜ਼ਮੀਨ ਦੀ ਗੱਲ ਆਉਣੀ ਹੈ, ਉੱਥੇ ਚਾਹੇ ਕੋਈ ਕਿਸੇ ਮਰਜ਼ੀ ਕੋਰਟ ਦਾ, ਕੋਈ ਮਰਜ਼ੀ ਸਰਕਾਰ, ਇੰਨੀ ਕਿਸੇ ਸਰਕਾਰ ਕੋਲ ਪਾਵਰ ਨਹੀਂ। ਜਿਹੜੀ ਪਹਿਲੀ ਪਾਵਰ ਹੈ ਉਹ ਇਸ ਪਿੰਡ ਦੀ ਪੰਚਾਇਤ ਕੋਲੇ, ਗ੍ਰਾਮ ਪੰਚਾਇਤ ਕੋਲੇ। ਤੇ ਦਾਸ ਦਾ ਸੁਝਾਅ ਹੈ, ਸਾਰੇ ਪਤਵੰਤੇ ਸਾਥੀ ਬੈਠੇ ਹੋ, ਤੁਸੀਂ ਬਹੁਤੀ ਲੰਬੀ ਕਮੇਟੀ ਵੀ ਵੀਰ ਅਸੰਧ ਵਾਲੇ ਕਹਿ ਕੇ ਗਏ ਆ, ਸਾਡਾ ਇਹ ਵੀ ਹੈ, ਅਸੀਂ ਆ ਹਰਿਆਣੇ ਕਮੇਟੀ ਵਾਲਾ ਜੋ ਸਿਸਟਮ ਚੱਲਿਆ ਸੀ ਉਹਦੇ ਲਈ ਪਿਛਲੇ ਸਾਲ ਕਰਨਾਲ ਇਕੱਠੇ ਹੋਏ, ਉੱਥੇ ਜੀ ਕਮੇਟੀ ਬਣਾ ਲਿਆ, ਸਰਸੇ ਕੱਟ ਕੀਤਾ, ਕੈਥਲ ਕੱਟ ਕੀਤਾ, ਫਿਰ ਯਮਨਾ ਨਗਰ, ਉਸ ਤੋਂ ਬਾਅਦ ਫਿਰ ਕੁਛ ਨਹੀਂ। ਇਕੱਠੇ ਹੋ ਕੇ ਇੱਕ ਵਾਰੀ ਕਮੇਟੀ ਬਣਾ ਲੈਂਦੇ ਹਾਂ, ਸਿਸਟਮ ਅੱਗੇ ਫਿਰ ਬ੍ਰੇਕਾਂ ਲੱਗ ਜਾਂਦੀਆਂ ਨੇ। ਇਹ ਜਿਹੜਾ ਮੁੱਦਾ ਹੈ, ਇਹ ਸਿਰ ਤੇ ਛੱਤ ਢੱਕਣ ਦਾ ਮੁੱਦਾ ਹੈ। ਇਹਦੇ ਲਈ ਬਾਬਾ ਜੀ ਨੇ ਸਤਿਕਾਰਯੋਗ ਇਹ ਪਤਵੰਤੇ ਸੱਜਣ ਆ, ਇੱਥੋਂ ਦੇ ਵਕੀਲ ਸਾਹਿਬ ਆ, ਹੋਰ ਲੋਕਲ ਦਾਸ ਦਾ ਸੁਝਾਅ ਹੈ
ਆਪਾਂ ਆਪਣੇ ਇਹਨਾਂ ਵੀਰਾਂ ਦੀ ਗੱਲ ਸੁਣੀ ਹੈ। ਇੱਕ ਵਾਰੀ ਆਪਾਂ ਸਮਾਜ ਵਿੱਚ ਰਹਿਣ ਵਾਲੇ ਸਮਾਜਿਕ ਸਾਰੇ ਤੁਸੀਂ ਸ਼ਖਸੀਅਤਾਂ ਹੋ, ਇੱਕ ਵਾਰੀ ਪਿੰਡ ਦੀ ਪੰਚਾਇਤ ਨਾਲ ਇਸ ਮੁੱਦੇ ਦੇ ਉੱਤੇ ਬਈ ਅਸੀਂ ਸਾਰੇ ਤੁਹਾਡੇ ਕੋਲ ਇੱਕ ਭਾਈਚਾਰਕ ਤੌਰ ਤੇ ਆਪਣੇ ਸਤਰ ਦੇ ਉੱਤੇ ਤੁਸੀਂ ਇੱਕ 5-4 ਜੋ ਇੱਥੋਂ ਦੇ ਸਾਥੀ ਲੀਡਿੰਗ ਪਰਸਨੈਲਿਟੀਆਂ ਨੇ ਉਹ ਇਸ ਮੁੱਦੇ ਦੇ ਉੱਤੇ ਗੱਲ ਕਰਕੇ ਇਹਦਾ ਹੱਲ ਜਿੰਨਾ ਸੇ ਸੁਖਾਲਾ ਹੈ ਉਹ ਇੱਥੋਂ ਨਿਕਲਣਾ ਹੈ। ਗੱਲਾਂ ਜਿੰਨੀਆਂ ਮਰਜ਼ੀ ਵੱਡੀਆਂ ਕਰ ਦਈਏ, ਇਹ ਸਭ ਤੋਂ ਸੁਖਾਲਾ ਹੱਲ ਇੱਥੋਂ ਨਿਕਲਣਾ ਹੈ। ਜੇ ਉਹ ਉਸ ਪਾਸੇ ਨੂੰ ਟੁਰਨਗੇ, ਜੋ ਟਕਰਾਵ ਦੀ ਸਥਿਤੀ ਪੈਦਾ ਕਰਨਗੇ, ਤੇ ਕੋਈ ਗੱਲ ਨਹੀਂ, ਤੁਹਾਡਾ ਇਤਿਹਾਸ ਨੂੰ ਸਭ ਜਾਣਦੇ ਆ। ਉਸ ਲਈ ਵੀ ਲੇਕਿਨ ਕੰਮ ਤੋਂ ਕੰਮ ਅੱਜ ਇਕੱਠੇ ਹੋਏ ਹੋ, ਮੈਂ ਜ਼ਰੂਰ ਤੁਹਾਨੂੰ ਸਭ ਨੂੰ ਬੇਨਤੀਆਂ ਕਰਾਂਗਾ ਕਿ ਇਹ ਕਿਧਰੇ ਨਾ ਕਿਧਰੇ ਆਪਾਂ ਆਪਣੇ ਇਹਨਾਂ ਵੀਰਾਂ ਦਾ ਦਰਦ ਸੁਣ ਲਿਆ ਹੈ। ਸਾਡਾ ਫਰਜ਼ ਬਣਦਾ, ਅਸੀਂ ਸਮਾਜਿਕ ਬੰਦੇ ਹਾਂ। ਅਸੀਂ ਇੱਕ ਮੈਂ ਬਾਬਾ ਬਖਸ਼ੀਸ਼ ਸਿੰਘ ਜੀ ਦੀ ਵੀਡੀਓ ਵੇਖੀ, ਉਹਨਾਂ ਨੇ ਕੁਝ ਕਾਨੂੰਨੀ ਨੁਕਤਿਆਂ ਦੀ ਗੱਲ ਕਰ ਰਹੇ ਸੀ, ਪਟਿਆਲੇ ਤੋਂ ਆਏ ਆ, ਤੇ ਇਸ ਕਰਕੇ ਸਾਰੇ ਪਤਵੰਤੇ ਸੱਜਣ ਬੈਠੇ ਹੋ, ਤੁਹਾਡੇ ਚਰਨਾਂ 'ਚ ਸੀਸ ਨਵਾ ਕੇ ਬੇਨਤੀ ਕਰਦਾ, ਤੁਸੀਂ ਲੋਕਲ ਸਤਰ ਤੇ ਤੁਹਾਡਾ ਲੋਕਲ ਸਤਰ ਦੇ ਉੱਤੇ ਵੀ ਦਬਾਅ ਹੈ, ਤੁਹਾਡਾ ਪ੍ਰਭਾਵ ਹੈ, ਤੁਸੀਂ ਆਪਣੇ ਐਫਰਟਸ ਵਰਤ ਕੇ ਸਭ ਤੋਂ ਪਹਿਲਾ ਸਟੈਪ ਅੱਜ ਹੀ, ਇਸ ਤੋਂ ਬਾਅਦ ਹੀ 5-4 ਸਾਥੀ ਜਿਹੜੇ ਗ੍ਰਾਮ ਪੰਚਾਇਤ ਨਾਲ ਜ਼ਰੂਰ ਗੱਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ। ਉਸ ਤੋਂ ਬਾਅਦ ਸਰਦਾਰ ਕਰਨੈਲ ਸਿੰਘ ਜੀ ਨਿੰਮਣਬਾਦ ਤੋਂ, ਉਹਨਾਂ ਨੂੰ ਬੇਨਤੀ ਹੈ ਉਹ ਆਪਣੇ ਵਿਚਾਰ ਸੰਗਤ ਦੇ ਨਾਲ ਸਾਂਝੇ ਕਰਨਗੇ। ਸਰਦਾਰ ਕਰਨੈਲ ਸਿੰਘ ਜੀ ਨਿੰਮਣਬਾਦ। ਉਹਨਾਂ ਤੋਂ ਅੱਗੇ ਬਾਬਾ ਬੁੱਢਾ ਜੀ ਗ੍ਰੰਥੀ ਸਿੰਘ ਕਮੇਟੀ ਤੋਂ ਮਨਜੀਤ ਸਿੰਘ ਜੀ ਉਹ ਤਿਆਰ ਰਹਿਣ ਜੀ। ਗੁਰੂ ਰੂਪ ਸਾਹਿਬ ਸੰਗਤ ਜੀਓ, ਫਤਿਹ ਗੁਰੂ ਦੀ ਏ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਸਾਥੀਆਂ ਦੇ ਸੁਝਾਅ ਸੁਣੇ ਨੇ, ਮੇਰਾ ਖਿਆਲ ਹੈ ਸੁਝਾਅ ਜਿਹੜੇ ਨੇ ਸਾਰੇ ਹੀ ਠੀਕ ਆਏ ਨੇ। ਇਹ ਨਹੀਂ ਵੀ ਕਿਸੇ ਤੇ ਕਰਿੰਤੂ ਕੀਤੀ ਜਾਏ, ਫਲਾਣਾ ਆ ਕਰ ਗਿਆ, ਢੀਂਗੜਾ ਆ ਕਰ ਗਿਆ, ਫਲਾਣਾ ਆ ਬੋਲ ਗਿਆ। ਸੋਹਣੇ ਸੁਝਾਅ ਆਏ ਨੇ। ਪੰਚਾਇਤ ਦੇ ਨਾਲ ਜਿਹੜੀ ਹੁਣ ਗੱਲ ਹੋਈ ਹੈ, ਜੇ ਐਡੀ ਪੰਚਾਇਤ ਇਹ ਸਿਆਣੀ ਹੁੰਦੀ, ਮੈਂ ਸੁਣਿਆ ਅਮੂਪੁਰ ਦੇ ਵਿੱਚੋਂ ਝਗੜਾ ਕੁਛ ਵੀ ਨਹੀਂ, ਝਗੜਾ ਤੇ ਵੋਟਾਂ ਦਾ ਹੀ, ਤੇ ਵੋਟਾਂ ਦਾ ਝਗੜਾ ਰੰਗ ਹੋਰ ਫੜ ਗਿਆ। ਕੁਝ ਜਿਹੜਾ ਸਰਪੰਚ ਮੈਂਬਰ ਬਣ ਜਾਂਦਾ ਉਹਨੂੰ ਵੀ ਥੋੜ੍ਹਾ ਜਿਹਾ ਹੋ ਜਾਂਦਾ ਵੀ ਮੈਂ ਖਰੇ ਖੁਦਾ ਹੀ ਨਹੀਂ ਬਣ ਗਿਆ। ਬੇਸ਼ੱਕ ਜਿਹੜਾ ਸੁਝਾਅ ਹੈ ਮਿਲਣਾ ਤੇ ਬੇਸ਼ੱਕ ਮਿਲ ਲਓ, ਪਰ ਉਹ ਬੰਦਾ ਹੰਕਾਰਿਆ, ਉਸ ਬੰਦੇ ਕੋਲ ਤੁਹਾਨੂੰ ਕੁਛ ਲੱਭਣਾ ਨਹੀਂ। ਇਹਦੇ ਤਗੜੇ ਹੋ ਗਏ। ਜੇ ਨਿਰਾ ਕਹੋ ਵੀ ਸਰਪੰਚ ਨੇ ਇਹ ਕੀਤਾ ਹੈ, ਇਹਦੇ 'ਚ ਸਰਕਾਰ ਵੀ ਕਰਾਉਂਦੀ ਹੈ, ਇੱਥੇ ਨਹੀਂ ਕਰਾਉਂਦੀ, ਹੋਰ ਥਾਂ ਵੀ ਕਰਾਏਗੀ। ਇਹਦੇ ਤਗੜੇ ਹੋ ਗਏ। ਜਿਹੜਾ ਤੁਸੀਂ ਲੀਗ ਰਹੇ ਹੋ, ਕਮੇਟੀਆਂ, ਬਾਬਾ ਜੀ ਬੈਠੇ ਨੇ, ਸਾਰੇ ਬਟਾਲਾ ਸਾਹਿਬ ਵੀ ਆਏ ਨੇ, ਬੜੇ ਇੱਥੇ ਚੰਗੇ ਚੰਗੇ ਸੁਝਾਅ ਦੇਣ ਵਾਲੇ ਮਹਾਂਪੁਰਸ਼ ਤੇ ਪਹੁੰਚੇ ਨੇ। ਇਹਨਾਂ ਸਾਰਿਆਂ ਨੂੰ ਵਿੱਚ ਰੱਖ ਕੇ ਇਹਨਾਂ ਦੀ ਜਿਹੜੀ ਵੀ ਸਲਾਹ ਹੋਵੇ ਉਹਦੇ ਨਾਲ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਂ ਕਰਨੈਲ ਸਿੰਘ ਨਿੰਮਣਾਬਾਦ, ਅਸੀਂ ਹੁਣ ਕਮੇਟੀ ਤੇ ਹੈ ਨਹੀਂ, ਕਮੇਟੀ ਬਣਾਉਣ ਤੇ ਅਸੀਂ ਹੈ ਸਾਂ, ਜ਼ੋਰ ਵੀ ਲਾਏ ਨੇ, ਸੁਪਰੀਮ ਕੋਰਟ ਤੋਂ ਬਣਾ ਕੇ ਵੀ ਲਿਆਏ ਸਾਂ, ਹਰਿਆਣਾ ਦੇ ਸਿੱਖਾਂ ਨੂੰ ਲਿਆ ਕੇ ਕਮੇਟੀ ਬਣਾ ਕੇ ਦੇ ਵੀ ਦਿੱਤੀ ਸੀ, ਪਰ ਜਿੱਥੇ ਸਰਕਾਰ ਦਾ ਜ਼ੋਰ ਹੈ ਸਰਕਾਰ ਖੋਹ ਲੈਂਦੀ ਹੈ। ਸਾਨੂੰ ਵੀ ਉਹ ਮੈਂਬਰ ਬਣਾਉਂਦੇ ਸਨ, ਪਰ ਸਾਨੂੰ ਇਹ ਬੀਜੇਪੀ ਸਰਕਾਰ ਜਿਹੜੀ ਹੈ ਨਹੀਂ ਸੀ ਪਸੰਦ, ਸਾਡੇ ਨਹੀਂ ਸਨ ਵਿਚਾਰ ਮਿਲਦੇ। ਅਸੀਂ ਉਹ ਜਵਾਬ ਦਿੱਤਾ ਸੀ, ਅਸੀਂ ਬਿਲਕੁਲ ਇਹਦੇ ਵਿੱਚ ਨਹੀਂ ਸੰਗ ਗਏ। ਬਾਕੀ ਭਰਾਵੋ, ਮੇਰੇ ਦੇ ਹੱਥ ਜੋੜ ਕੇ ਤੁਹਾਡੇ ਅੱਗੇ ਇਹੀ ਬੇਨਤੀ ਹੈ, ਜਿਹੜਾ ਤੁਸੀਂ ਆ ਕਮੇਟੀ ਵਾਲਾ ਬਣਾਉਣ ਵਾਲਾ
ਸੁਝਾਅ ਤੁਹਾਡਾ ਵਿੱਚ ਆਉਂਦਾ ਹੈ, ਇਹ ਬੜਾ ਚੰਗਾ ਹੈ। ਜਿੱਥੇ 10 ਬੰਦੇ ਗੱਲ ਕਰਦੇ ਨੇ ਉਸ ਗੱਲ ਦਾ ਵਜ਼ਨ ਹੁੰਦਾ ਹੈ। ਬਾਬਾ ਜੀ ਬੈਠੇ ਨੇ ਇੱਧਰ, ਬਜ਼ੁਰਗ ਸਾਰੇ ਜਿਵੇਂ ਵੀ ਤੁਹਾਨੂੰ ਇਹ ਸਲਾਹ ਦਿੰਦੇ ਨੇ, ਮੈਂ ਅੱਗੇ ਵੀ ਕਹਿ ਬੈਠਾ, ਅਸੀਂ ਜਿਹੜੇ ਕਮੇਟੀ ਤੋਂ ਬਾਹਰ ਆ, ਹਰਿਆਣਾ ਕਮੇਟੀ ਬਣਾਉਣ ਵਾਲੇ, ਅਸੀਂ ਤੁਹਾਡੇ ਸੰਗਤ ਦੇ ਨਾਲ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਕੁਲਦੀਪ ਸਿੰਘ ਜੀ ਰੁਖਸਾਨਾ ਤੋਂ, ਭਾਈ ਬਲਵਿੰਦਰ ਸਿੰਘ ਜੀ, ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਸਭਾ ਵੀ ਸਿੰਘ ਪੁੱਜੇ ਹੈ, ਸਾਰਿਆਂ ਦਾ ਜੀ ਆਇਆਂ ਨੂੰ। ਸੋ ਮਨਜੀਤ ਸਿੰਘ ਜੀ ਬੁੱਢਾ, ਹਾਂਜੀ ਬਾਬਾ ਬੁੱਢਾ ਜੀ ਸੁਸਾਇਟੀ ਜੋ ਵੀ ਬਣਾਈ ਹੈ, ਭਾਈ ਮਨਜੀਤ ਸਿੰਘ ਜੀ ਉਹ ਆ ਜਾਣ। ਸੋ ਮੈਂ ਬੇਨਤੀ ਕਰਾਂ ਕਿ ਥੋੜ੍ਹਾ ਸਮਾਂ ਲਾਇਆ ਜਾਵੇ। ਸੋ ਸਾਡੇ ਅਤੀ ਸਤਿਕਾਰਯੋਗ ਭਾਈ ਬਲਦੇਵ ਸਿੰਘ ਵਡਾਲਾ ਜੀ, ਮੈਂ ਅੱਗੇ ਵੀ ਕਹਿ ਚੁੱਕਿਆ ਕਿ ਜਦੋਂ ਅਸੀਂ ਪਹਿਲਾਂ ਇੱਥੇ ਆਏ ਹਾਂ, ਸਭ ਤੋਂ ਪਹਿਲਾਂ, ਤੇ ਜਦੋਂ ਮੈਂ ਇਹਨਾਂ ਨਾਲ ਸਿਰਫ ਫੋਨ ਤੇ ਹੀ ਗੱਲ ਹੋਈ ਸੀ ਕਿ ਭਾਈ ਸਾਹਿਬ ਜੀ ਧੱਕਾ ਹੋ ਗਿਆ, ਉਸੇ ਟਾਈਮ ਹੀ ਕਈ ਕੰਮ ਹੁੰਦੇ ਹੈ, ਕਿਉਂਕਿ ਬੜਾ ਕੁਝ ਹੁੰਦਾ ਹੈ, ਸਭ ਕੁਝ ਵਿੱਚੇ ਛੱਡ ਕੇ ਮੁੱਖ ਮੰਤਰੀ ਕੋਲ ਪੁੱਜ ਗਏ। ਸੋ ਉਸ ਤੋਂ ਬਾਅਦ ਫਿਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਹਰਭਜਨ ਸਿੰਘ ਜੀ ਮਸਾਣਾ ਬੈਠੇ ਹੈ। ਸੋ ਹਰਿਆਣਾ ਕਮੇਟੀ ਵੀ ਪੁੱਜੀ, ਹੋਰ ਜਥੇਬੰਦੀਆਂ ਵੀ ਆਈਆਂ, ਕਿਸਾਨ ਜਥੇਬੰਦੀਆਂ ਵੀ, ਸਭ ਦਾ ਜੀ ਆਇਆਂ ਨੂੰ। ਸੋ ਇੱਥੇ ਅੱਜ ਅਸੀਂ ਕੋਈ ਰਾਜਨੀਤੀ ਨਹੀਂ ਕਰਨ ਆਏ, ਇਹ ਪਰਿਵਾਰ ਨੂੰ ਇੱਕ ਇਨਸਾਫ ਦਿਵਾਉਣ ਵਾਸਤੇ ਕਿ ਪਰਿਵਾਰ ਨਾਲ ਧੱਕਾ ਹੋਇਆ। ਸੋ ਆਓ, ਮੈਂ ਫਿਰ ਇੱਕ ਵਾਰੀ ਜਿੰਨੇ ਜਥੇਬੰਦੀਆਂ ਨੇ, ਮੈਂ ਕਿਉਂ ਪਹਿਲਾਂ 10 ਮਿੰਟ ਹੋ ਗਏ ਬੋਲ ਕੇ ਗਿਆ ਸਾਂ, ਸੋ ਸਟੇਜ ਸੰਭਾਲ ਰਹੇ ਹਾਂ। ਇੱਕ ਬੇਨਤੀ ਕਰਾਂ ਕਿ ਆਪਾਂ ਇਹ ਜ਼ਰੂਰ ਜ਼ੋਰ ਦੇਣਾ ਹੈ, ਕਿਉਂਕਿ ਸਰਦਾਰ ਹਰਭਜਨ ਸਿੰਘ ਮਸਾਣਾ ਜੀ ਵੀ ਆਏ, ਬਲਦੇਵ ਸਿੰਘ ਵਡਾਲਾ ਜੀ, ਬਾਬਾ ਹਰਬੰਸ ਸਿੰਘ ਰਵਾਲ, ਹੋਰ ਵੀ ਜਥੇਬੰਦੀਆਂ, ਮੈਂ ਕਿੰਨਿਆਂ ਦੇ ਨਾਮ ਲਵਾਂ, ਕਿ ਸਰਪੰਚ ਤੇ ਕੇਸ ਦਰਜ ਜ਼ਰੂਰ ਕਰਾਇਓ। ਜੇ ਅਸੀਂ ਕੇਸ ਨਾ ਦਰਜ ਕਰਾ ਸਕੇ, ਸਮਝੋ ਸਾਡੀ ਹਾਰ ਜੇ। ਇੰਨਾ ਧੱਕਾ ਕਿ ਜਿਹਨੇ ਮਕਾਨ ਢਾਤੇ, ਉਹ ਸਾਨੂੰ, ਅਸੀਂ ਕਿਸੇ ਨੂੰ ਗਾਲ ਕੱਢ ਦਈਏ ਨਾ, ਸਾਡੇ ਤੇ ਪਰਚਾ ਹੋ ਜਾਂਦਾ ਉਸੇ ਟਾਈਮ। ਤੇ ਇੱਥੇ ਦੇ ਮਕਾਨ ਢਾਤੇ ਨੇ, ਬੇਘਰ ਕਰ ਦਿੱਤਾ ਹੈ, ਤੇ ਫਿਰ ਵੀ ਨਾ ਹੀ ਪਰਚਾ ਕਰਾਈ, ਫਿਰ ਸਾਡੇ ਤੇ ਲੱਖ ਲਾਣਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨਮਾਨਯੋਗ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸੰਤ ਮਹਾਂਪੁਰਸ਼ ਬਾਬਾ ਹਰਬੰਸ ਸਿੰਘ ਜੀ ਰਵਾਲੋਂ ਵਾਲੇ, ਬਲਦੇਵ ਸਿੰਘ ਜੀ ਵਡਾਲਾ, ਸੁਖਦੇਵ ਸਿੰਘ ਜੀ ਗੋਬਿੰਦਗੜ੍ਹ, ਕਿਆਂਪੁਰੀ ਸਾਹਿਬ ਬੈਠੇ ਨੇ ਅਤੇ ਹੋਰ ਸੰਗਤਾਂ ਪਹੁੰਚੀਆਂ ਨੇ। ਅੱਜ ਆਪਾਂ ਇਕੱਤਰ ਹੋਏ ਹਾਂ, ਕਿਸ ਕਰਕੇ ਇਕੱਤਰ ਹੋਏ ਹਾਂ? ਗੁਰੂ ਸਵਾਰਿਓ, ਮੈਂ ਹਰਿਆਣਾ ਦੀ ਸਭ ਤੋਂ ਨਕੰਮੀ ਪੰਚਾਇਤ ਸਮਝਦਾ ਇਸ ਨੂੰ। ਕਿਉਂ? ਪੰਚਾਇਤ ਦਾ ਕੰਮ ਹੁੰਦਾ ਹੈ ਵਸਾਉਣਾ, ਕਿਸੇ ਨੂੰ ਉਜਾੜਨਾ ਨਹੀਂ ਹੁੰਦਾ। ਇਹ ਤਾਂ ਨਹੀਂ ਹੈ ਕਦੇ ਘੱਟ ਗਿਣਤੀ ਕਰਕੇ ਕਰਤਾ ਹੋਵੇ। ਇਹ ਹਰਿਆਣਾ ਕਿਸੇ ਨੂੰ ਪਤਾ ਹੋਵੇ ਘੱਟ ਗਿਣਤੀ ਹੈ, ਨਹੀਂ। ਸਾਡਾ ਇਤਿਹਾਸ ਚੱਕ ਕੇ ਦੇਖ ਲਓ, 98% ਕੁਰਬਾਨੀਆਂ ਨੇ। ਇਹ ਮਤ ਸੋਚਿਓ, ਅਸੀਂ ਜੂਝਣਾ ਵੀ ਜਾਣਦੇ ਹਾਂ। ਬਾਬਾ ਹਰਬੰਸ ਸਿੰਘ ਜੀ ਰਵਾਲੋਂ ਵਾਲੇ ਕਈ ਦਿਨਾਂ ਤੋਂ ਸੰਗਤਾਂ ਨੂੰ ਪ੍ਰੇਰ ਰਹੇ ਕਿ ਉੱਥੇ ਸਿੱਖਾਂ ਦੇ ਨਾਲ ਧੱਕੀ ਹੋ ਰਹੀ ਹੈ। ਹੁੰਦੀ ਹੈ ਪੰਚਾਇਤ, ਜੇ ਕੋਈ ਨੋਟਿਸ ਹੋਵੇ ਕੋਈ ਗੱਲ ਨਹੀਂ, ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ। ਪਰ 15 ਤਰੀਕ ਸੀ, 15 ਤਰੀਕ ਤੋਂ ਪਹਿਲੇ ਹੀ ਇਹ ਤਾਂ ਹਮਲਾ ਬੋਲ ਦਿੱਤਾ। BDPO ਉਹਨਾਂ ਨੂੰ ਕੋਈ ਹੋਸ਼ ਨਹੀਂ ਹੈ ਕਿ ਨਾ ਕੋਈ ਨੋਟਿਸ ਹੈ, ਨਾ ਕੋਈ ਪਰਵਾਨਾ ਹੈ। ਕੀ ਗੱਲ, ਇਹ 4 ਘਰ, 4 ਪਰਿਵਾਰ ਨੂੰ ਉਜਾੜ ਦਿੱਤਾ। ਬੜੀ ਸ਼ਰਮਿੰਦਗੀ ਦੀ ਗੱਲ ਹੈ। ਪਰ ਗੁਰੂ ਪਿਆਰਿਓ, ਅੱਜ ਦਾ ਇਕੱਠ ਇਹ ਸਾਬਤ ਕਰ ਰਿਹਾ ਹੈ ਕਿ ਆਪਾਂ ਉਸ ਪਰਿਵਾਰ ਦੇ ਨਾਲ ਖੜੇ ਹਾਂ।
ਆਪਾਂ ਨੂੰ ਕੋਈ ਰਾਜਨੀਤੀ ਰੋਟੀਆਂ ਨਹੀਂ ਸੇਕਣੀ, ਆਪਾਂ ਨੇ ਪਾਰਟੀਆਂ ਤੋਂ ਉੱਤੇ ਉੱਠ ਕੇ ਆਪਾਂ ਨੇ ਇਸ ਪਰਿਵਾਰ ਦੇ ਨਾਲ ਖੜਨਾ ਹੈ। ਕੱਲ ਨੂੰ ਇਹ ਤਾਂ ਕਈ ਵੀ ਸਿੱਖਾਂ ਦੇ ਨਾਲ ਸਿੱਖ ਖੜ ਗਏ, ਇਹ ਨਾ ਹੋਵੇ ਕਿ ਸਾਡਾ ਮੂੰਹ ਉਧਰ ਨੂੰ ਹੋਵੇ ਸਾਡੇ ਇੱਧਰ ਨੂੰ ਹੋਵੇ। ਗੁਰੂ ਸਵਾਰਿਓ, ਮੈਂ ਜ਼ਿਆਦਾ ਟਾਈਮ ਨਹੀਂ ਲਾਉਣਾ ਕਿਉਂਕਿ ਬਹੁਤ ਬੁਲਾਰੇ ਆਏ ਨੇ। ਮੈਂ ਤਾਂ ਇਹੀ ਕਹਾਂਗਾ ਕਿ ਆਪਾਂ ਨੂੰ ਸਾਰਿਆਂ ਨੂੰ ਇਸ ਪਰਿਵਾਰ ਦੇ ਨਾਲ ਖੜਨਾ ਚਾਹੀਦਾ ਹੈ। ਬਾਬਾ ਬੁੱਢਾ ਜੀ, ਗ੍ਰੰਥੀ ਸਿੰਘ, ਪਾਠੀ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਮੈਂ ਇਸ ਦੀ ਘੋਰ ਨਿੰਦਾ ਕਰਦਾ ਹਾਂ ਮੁੱਖ ਸੇਵਾ ਹੋਰ ਦੇ ਨਾਤੇ। ਸੋ ਗੁਰੂ ਸਵਾਰਿਓ, ਬਾਬਾ ਜੀ, ਬਾਬਾ ਹਰਬੰਸ ਸਿੰਘ ਜੀ ਬਹੁਤ ਮਿਹਨਤ ਕਰ ਰਹੇ ਨੇ, ਅੰਬਾਲੇ ਦੇ ਵਿੱਚ ਬਹੁਤ ਪ੍ਰੇਰ ਰਹੇ ਸੰਗਤਾਂ ਨੂੰ ਕਿ ਦੇਖੋ ਸਾਡੇ ਸਿੱਖਾਂ ਦੇ ਨਾਲ ਕੀ ਹੋਇਆ। ਗੁਰੂ ਸਵਾਰਿਓ, ਆਪਣੀ ਤੇਰ ਮੇਰੇ ਛੱਡ ਕੇ ਇਸ ਪਰਿਵਾਰ ਦਾ ਸਾਥ ਦਈਏ, ਸਾਰੇ ਇਕੱਠੇ ਹੋ ਕੇ ਉਹਨਾਂ ਤੋਂ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ, ਬਿਨਾਂ ਨੋਟਿਸ ਤੋਂ ਢਾਹ ਦੇਣਾ। ਅਜੇ ਤਰੀਕ ਲੱਗੀ ਉਸੀ ਤਰੀਕ ਵੀ ਨਹੀਂ ਲੱਗੀ, 15 ਤਰੀਕ ਕਹਿੰਦੇ ਨੇ। ਸੋ ਗੁਰੂ ਸਵਾਰੀ ਸਾਧ ਸੰਗਤ, ਸਭ ਸੰਗਤਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਾਂ ਨੂੰ ਇਸ ਪਰਿਵਾਰ ਦੇ ਨਾਲ ਸਾਰਿਆਂ ਨੂੰ ਤਨ ਮਨ ਧਨ ਦੇ ਨਾਲ ਖੜਨਾ ਚਾਹੀਦਾ ਹੈ। ਸੋ ਬਹੁਤ ਬਹੁਤ ਧੰਨਵਾਦ ਪ੍ਰਬੰਧਕਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਵਿੰਦਰ ਮਸਲਾ ਸਭ ਨੂੰ ਪਤਾ, ਸੁਝਾਅ ਦੀ ਗੱਲ ਆਉਂਦੀ ਵੀ ਸੁਝਾਅ ਕੀ ਦਿਓ, ਆਪੋ ਆਪਣੇ ਮਾਰੇ ਆਪਣੀ ਜਿੰਨੀ ਕੁ ਤੁੱਛ ਬੁੱਧੀ ਹੈ ਉਹਦੇ ਮੁਤਾਬਕ ਸਾਡੇ ਵਾਸਤੇ ਹੈ ਕਿ ਦੇਖੋ ਹਰਿਆਣਾ ਸਰਕਾਰ ਹੈ, ਇਸ ਦਾ ਤਾਂ ਪਤਾ ਨਹੀਂ, ਮੈਨੂੰ ਪਹਿਲੀ ਸਰਕਾਰ ਦਾ ਪਤਾ ਹੈ ਕਿ ਪਿੰਡਾਂ ਦੇ ਵਿੱਚ 100 ਗਜ ਦੇ ਪਲਾਟ ਕੱਟਣ ਦੇ ਨਾਂ ਤੇ ਪਤਾ ਨਹੀਂ ਕਿੰਨੀ ਕਲੋਨੀਆਂ ਵਸ ਗਈਆਂ, ਕਿੰਨੀਆਂ ਕੁ। ਮੈਂ ਲਗਾ ਆਉਂਦਾ ਸਾਂ ਤਾਂ ਡਾਚਰ ਤੋਂ ਬਾਅਦ ਬਾਬਾ ਜੀ ਬੈਠੇ ਨੇ, ਇਹਨਾਂ ਦੇ ਬਾਹਰਲੇ ਪਾਸੇ ਵੀ ਵੇਖੋ ਕਿੰਨੇ ਘਰ ਵਸ ਗਏ। ਹਰ ਪਿੰਡ ਦੇ ਬਾਹਰ ਕਲੋਨੀਆਂ ਕੱਟੀਆਂ ਤੇ ਪੰਚਾਇਤਾਂ ਨੇ ਉਹ ਕੱਟੀਆਂ, ਸਰਕਾਰ ਦੇ ਉੱਤੋਂ ਹਦਾਇਤ ਸਨ ਤੇ ਉਹ ਕਲੋਨੀਆਂ ਕੱਟੀਆਂ। ਉਹਦੇ ਵਿੱਚ ਸਾਰਾ ਕੁਝ ਜਿੰਨੀਆਂ ਸੁਵਿਧਾਵਾਂ ਹੁੰਦੀਆਂ ਉਹ ਸਾਰੀਆਂ ਸਰਕਾਰ ਵੱਲੋਂ, ਚਾਹੇ ਬਿਜਲੀ ਦੀ, ਪਾਣੀ ਦੀ, ਸਭ ਕੁਝ। ਤੇ ਇਹ ਪਰਿਵਾਰ ਇੱਥੇ 70 ਸਾਲ ਤੋਂ ਬੈਠਾ, ਪਹਿਲੀ ਵਾਰ ਵੇਖਿਆ ਕਿ ਕੋਈ ਪੰਚਾਇਤ ਜਿਹੜੀ ਹੈ, ਸਰਕਾਰ ਜਿਹੜੀ ਹੈ, ਉਹ ਕਿਸੇ ਨੂੰ ਘਰ ਬਣਾਉਣ ਵਾਸਤੇ ਜਗ੍ਹਾ ਦੇਣ ਦੀ ਬਜਾਏ ਉਹਨਾਂ ਨੂੰ ਕਲੋਨੀਆਂ ਦੇ ਵਾਸਤੇ ਪੈਸੇ ਵੀ ਆਉਂਦੇ ਆ ਗਰੀਬ ਪਰਿਵਾਰਾਂ ਨੂੰ। ਤੁਸੀਂ ਵੇਖਿਆ ਹੋਣਾ 2-2 ਲੱਖ 3-3 ਲੱਖ ਦੀ ਇਹ ਕਿਸ਼ਤ ਵਾਈ ਹੈ ਵੀ ਪਹਿਲਾਂ ਤੁਸੀਂ ਆਪਣਾ ਇਹਨੂੰ ਮਕਾਨ ਨੂੰ ਖੜਾ ਕਰੋ, ਫਿਰ ਉਸ ਤੋਂ ਬਾਅਦ ਉਹਦੀ ਛੱਤ ਵਾਸਤੇ ਹੋਣਗੇ ਪੈਸੇ, ਯਾਨੀ ਕਿ ਸਰਕਾਰ ਵੱਲੋਂ ਆਉਂਦੇ। ਤੇ ਇੱਥੇ ਉਲਟਾ ਕੰਮ ਹੋ ਗਿਆ ਕਿ ਬਣੇ ਹੋਏ ਜਿਹੜੇ ਮਕਾਨ ਸਨ ਉਹ ਢਹਿ ਢੇਰੀ ਕਰ ਦਿੱਤੇ ਗਏ। ਮਸਲੇ ਦੋ ਹੈ ਇੱਥੇ। ਹੁਣ ਕਈ ਵਾਰੀ ਕੀ ਸਾਨੂੰ ਕਹਿੰਦੇ ਨੇ ਕਿ ਜੀ ਠੀਕ ਹੈ, ਕਾਨੂੰਨ ਪੱਖੋਂ ਇਹ ਕਹਿ ਰਹੇ ਨੇ ਕਿ ਜੀ ਇਹਨਾਂ ਦਾ ਨਜਾਇਜ਼ ਕਬਜ਼ਾ ਸੀ। ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਜਦੋਂ 70-75 ਸਾਲ ਪਹਿਲਾਂ ਇਹ ਇੱਥੇ ਆਣ ਕੇ ਬੈਠੇ ਸਨ, ਉਦੋਂ ਇਸ ਜਗ੍ਹਾ ਦੀ ਕੀ ਕੰਡੀਸ਼ਨ ਹੋਵੇਗੀ? ਇਹ ਜ਼ਮੀਨ ਜਿਹੜੀ ਹੈ, ਉਦੋਂ ਤਾਂ ਸਾਰੇ ਜੰਗਲ ਸਨ, ਜ਼ਮੀਨਾਂ ਆਬਾਦ ਕਰਕੇ ਤੇ ਉਹਨਾਂ ਨੇ ਆਪਣਾ ਮਿਹਨਤਾਂ ਕੀਤੀਆਂ ਤੇ ਤਾਂ ਜਾ ਕੇ ਇਹ ਆਪਣੇ ਰਹਿਣ ਵਾਸਤੇ ਜਗ੍ਹਾ ਬਣੀਆਂ, ਬੀਜਣ ਵਾਸਤੇ ਖੇਤ ਬਣ ਗਏ। ਅੱਜ ਤੇ ਹੁਣ ਸਾਰਿਆਂ ਨੂੰ ਆ ਫਰੰਟ ਦਿਸਣ ਲੱਗ ਗਿਆ ਨਾ, ਆ ਪੈਲੀ ਵੀ ਹੁਣ ਤੇ ਸਾਨੂੰ ਸਾਰਿਆਂ ਨੂੰ, ਉਦੋਂ ਤੇ ਜੰਗਲ ਹੀ ਸਨ, ਉਹਦੇ ਤੇ ਕੋਈ ਚੀਜ਼ ਨਹੀਂ ਸੀ, ਕੋਈ ਇਹਦੇ ਸਾਰੇ ਟਿੱਬੇ ਦਾ। ਰਾਜਸਥਾਨ ਵੇਖ ਲਓ ਜਾ ਕੇ, ਕਿਸੇ ਦਾ ਜੀ ਕਰਦਾ ਉੱਥੇ ਬੜੇ ਟਿੱਬੇ ਪੈਣ, ਖਾਲੀ ਜ਼ਮੀਨਾਂ ਨੇ, ਜਾ ਕੇ ਕਰੇਗਾ ਕੋਈ ਮਿਹਨਤ ਸਾਡੇ ਬਜ਼ੁਰਗਾਂ ਵੱਲੋਂ? ਅੱਜ ਅਸੀਂ ਵੀ ਹਾਂ, ਜੋ ਸਾਡੇ ਬਜ਼ੁਰਗਾਂ ਨੇ ਇਹਨਾਂ ਦੇ ਜੰਗਲ ਪੁੱਟ ਕੇ ਆਬਾਦ ਕਰ ਦਿੱਤੇ ਬਿਨਾਂ ਸਾਧਨਾਂ ਤੋਂ। ਅੱਜ ਤੇ ਸਾਧਨ ਨੇ, ਵੱਡੇ ਵੱਡੇ ਟਰੈਕਟਰ ਨੇ, ਜੋ ਮਰਜ਼ੀ ਕਰ ਸਕਣੇ ਆ, ਪਰ ਕਿਸੇ ਤੋਂ ਜਾ ਕੇ ਆਖਦੀ ਨਾ 2-4 ਕਿੱਲੇ ਜੰਗਲ ਇਹਨੂੰ ਪੱਟ ਕੇ ਆਬਾਦ ਕਰ ਲੈ, ਕੋਈ ਨਹੀਂ ਕਰਦਾ। ਆਖ ਲਗੇ ਨਾ ਅਸੀਂ ਕਿਉਂ ਜਾਏ ਸਿਆਪੇ 'ਚ ਪਈਏ, ਖਰਚ ਕਰੀਏ, ਅਸੀਂ ਨਹੀਂ ਇੰਨੀ ਮਿਹਨਤ ਕਰ ਸਕਦੇ। ਪਰ ਇਹਨਾਂ ਧੰਨ ਜਿਗਰਾ ਇਹਨਾਂ ਬਜ਼ੁਰਗਾਂ ਦਾ ਜਿਨ੍ਹਾਂ ਨੇ ਇਸ ਜਗ੍ਹਾ ਨੂੰ ਆਬਾਦ ਕੀਤਾ ਸਾਰੀ ਨੂੰ, ਤੇ ਅੱਜ ਅਸੀਂ ਇੱਥੇ ਵਾਹੀ ਜੋਗ ਰਹਿਣ ਯੋਗ ਇਹ ਜਗ੍ਹਾ ਬਣ ਗਈ। ਤੇ ਪਹਿਲੀ ਗੱਲ ਤੇ ਇਹ ਸਰਪੰਚ ਦਾ ਇਹਦੇ 'ਚ ਸਿੱਧੀ ਜੀ ਇੱਕ ਚੀਜ਼ ਹੈ। ਹੁਣ ਇੱਥੇ ਕਈ ਸੂਝਵਾਨ ਬੰਦੇ ਇਹ ਗੱਲਾਂ ਕਰ ਵੀ ਰਹੇ ਨੇ ਕਿ ਸ਼ਾਇਦ ਇਹਨਾਂ ਨੂੰ ਜੀ ਇਸ ਤਰੀਕੇ ਦੇ ਨਾਲ ਨੋਟਿਸ ਕੀਤਾ, ਐ ਕੀਤਾ, ਉਹ ਕੀਤਾ, ਇਹਨਾਂ ਨੂੰ ਸਾਰਾ ਮੰਨ ਗਿਆ ਸੀ। ਤੇ ਤੁਹਾਡੀ ਗੱਲ ਵੀ ਮੰਨ ਗਏ ਵੀ ਇਹ ਹੀ ਗਲਤ ਹੋਣਗੇ, ਪਰ ਇੱਕ ਚੀਜ਼ ਹੈ
ਇਨਸਾਨੀਅਤ। ਮੈਂ ਕਹਿੰਦਾ ਵਾਂ ਘਰ ਢਾਣ ਵਾਲਾ ਸਭ ਤੋਂ ਵੱਡਾ ਮਾੜਾ ਕੰਮ ਇਹਨਾਂ ਕੀਤਾ ਏ। ਉਹ ਨਹੀਂ ਸੀ ਹੋਣਾ ਚਾਹੀਦਾ। ਹੋਰ ਜੋ ਮਰਜ਼ੀ ਠੀਕ ਆ, ਪੈਲੀ ਸੀ ਇਹਨਾਂ ਛੜਾ ਲਈ, ਇਹਨਾਂ ਆਪਣਾ ਪਿਛਲੀ ਯਾਰ ਸਾਰੇ ਪਿੰਡ ਦੀ ਛੜੀਚੀ ਹੋਵੇਗੀ। ਪਰ ਗੱਲ ਇਹ ਨਿਰਾ ਇਹ ਪਰਿਵਾਰ ਨਹੀਂ, ਇਹ ਤੇ ਹੋਰ ਵੀ ਪੰਚਾਇਤਾਂ ਦੇ ਜਿਹੜੇ ਥਾਂ ਨੇ ਇਸੇ ਪਿੰਡ ਦੇ ਵਿੱਚ ਜਿਨ੍ਹਾਂ ਦੇ ਪਤਾ ਨਹੀਂ ਕਿੰਨੇ ਘਰ ਜਿਹੜੇ ਨੇ, ਕੋਈ ਛੱਪੜ ਦੀ ਜ਼ਮੀਨ ਤੇ ਬੈਠਾ ਹੈ, ਕੋਈ ਗਊ ਚਰਾਨ ਦੀ 'ਚ ਬੈਠਾ ਹੈ, ਕੋਈ ਸ਼ਾਮਲਾਤ 'ਚ ਬੈਠਾ ਹੈ, ਪਰ ਇੱਥੇ ਇੱਕ ਨਿਸ਼ਾਨਾ ਧਾਰ ਕੇ ਇਹ ਕੰਮ ਕੀਤਾ ਗਿਆ। ਇਹ ਗਲਤ ਹੋਇਆ ਹੈ ਤੇ ਇਹਦਾ ਇੱਕੋ ਇੱਕ ਮੈਂ ਆਪਣਾ ਸੁਝਾਅ ਦੇ ਰਿਹਾ, ਮੈਂ ਕੋਈ ਫੈਸਲਾ ਨਹੀਂ ਸੁਣਾ ਰਿਹਾ। ਸਾਡਾ ਫਰਜ਼ ਬਣਦਾ ਹੈ ਕਿ ਜਿੱਥੇ ਇਹ ਬੈਠੇ ਨੇ ਜਿਵੇਂ ਮਰਜ਼ੀ ਕਰਕੇ ਇੱਥੇ ਹੀ ਜਗ੍ਹਾ ਤੇ ਇਹਨਾਂ ਦੇ ਜਿਹੜੇ ਨੇ ਮਕਾਨ ਦੁਬਾਰਾ ਬਣਾਉਣੇ ਚਾਹੀਦੇ ਨੇ। ਸਾਡੀ ਪ੍ਰਾਥਮਿਕਤਾ ਇਹ ਹੋਣੀ ਚਾਹੀਦੀ ਹੈ। ਬਾਕੀ ਚੀਜ਼ਾਂ ਜਿਹੜੀਆਂ ਨੇ ਉਹ ਬਾਅਦ ਦੀਆਂ ਤੇ ਇਹ ਸਾਡੇ ਵਾਸਤੇ ਕੋਈ ਵੱਡੀ ਗੱਲ ਵੀ ਨਹੀਂ। ਸਿੱਖ ਕੌਮ, ਸਿੱਖ ਪੰਥ ਬੜੀ ਮਹਾਨ ਸ਼ਖਸੀਅਤ ਹੈ। ਇਹਨੇ ਤੇ ਏਡੇ ਏਡੇ ਵੱਡੇ ਮਹਿਲ ਗੁਰੂ ਘਰ ਉਸਾਰ ਦਿੱਤੇ। ਸਾਡੇ ਕੋਲ ਅਤੀ ਸਤਿਕਾਰਯੋਗ ਬਾਬਾ ਗੁਰਮੀਤ ਸਿੰਘ ਜੀ ਬੈਠੇ ਨੇ ਡਾਚਰ ਵਾਲੇ। ਤੇ ਬਾਬਾ ਜੀ ਮੈਂ ਤਾਂ ਇਹ ਕਹਾਂਗਾ ਤੁਸੀਂ ਬੜੇ ਇਮਾਰਤਾਂ ਬਣਾਈਆਂ, ਗੁਰੂ ਘਰ ਬਣਾਉਂਦੇ ਹੋ ਪਏ, ਇਹ ਵੀ ਕੌਮ ਦਾ ਦਰਦ ਹੈ। ਤੇ ਬਾਬਾ ਜੀ ਤੁਸੀਂ ਇਹ ਸੇਵਾ ਲੁੱਟ ਲਓ ਤੇ ਇੱਥੇ ਸਾਰੀ ਕੌਮ ਅਸੀਂ ਜਿੰਨੇ ਜੋਗੇ ਆਏ ਵਾਂ, ਅੱਗੇ ਵੀ ਕਿਸੇ ਕੰਮ 'ਚ ਪਿਛਾ ਨਹੀਂ ਹਟੀ ਕੌਮ। ਤੇ ਤੁਸੀਂ ਬੈਠੇ ਹੋ, ਤੁਹਾਡੇ ਵਾਸਤੇ ਇਹ ਚੀਜ਼ ਜਿਹੜੀ ਹੈ ਬੜੀ ਇੱਕ ਛੋਟੀ ਜਿਹੀ ਚੀਜ਼ ਹੈ। ਸਾਡੀ ਇੱਜ਼ਤ ਰਹਿ ਜਾਏਗੀ। ਆ ਬੈਠੇ ਆ ਜਿਹੜੇ ਜੇ ਤੇ ਇੱਥੇ ਵਸਦੇ ਕਰ ਦਈਏ ਤੇ ਜੇ ਉਂਝ ਬਾਕੀ ਵੇਖੋ ਗੱਲਾਂ ਤੇ ਠੀਕ ਹੈ, ਸਾਨੂੰ ਇੱਥੇ ਸੁਝਾਅ ਬੜੇ ਆਉਣਗੇ। ਕਾਨੂੰਨ ਪੱਖੋਂ ਇੰਝ ਕਰ ਦਿਓ, ਸਾਰੇ ਕੰਮ ਅੱਜ ਤੱਕ ਇੱਥੇ ਕਾਨੂੰਨ ਦੇ ਮੁਤਾਬਕ ਜੇ ਚੱਲਾਂਗੇ ਨਾ ਤੇ ਕੋਈ ਨਹੀਂ ਹੋ ਸਕਦਾ, ਫਿਰ ਅਸੀਂ ਸਾਰੇ ਹੀ ਫੇਲ ਆ। ਜੇ ਕਾਨੂੰਨ ਨੂੰ ਵੇਖੀਏ ਤੇ ਕਾਨੂੰਨ ਸਿੱਖਾਂ ਦੇ ਖਿਲਾਫ ਜਿੱਥੇ ਇਹਦੀ ਮਰਜ਼ੀ ਚੱਲਦੀ ਹੈ ਕਾਨੂੰਨ ਦੀ, ਕਾਨੂੰਨ ਸਾਡੇ ਨਾਲ ਧੱਕਾ ਕਰਦਾ ਹੈ। ਕਾਨੂੰਨ ਸਾਡੇ ਵਾਸਤੇ ਹੁੰਦਾ ਤੇ ਇਹ ਇਕੱਲੇ ਇਸ ਘਰ ਨੂੰ ਟਾਰਗੇਟ ਨਾ ਕੀਤਾ ਜਾਂਦਾ। ਇਸ ਪਿੰਡ ਦੇ ਵਿੱਚ ਮੈਂ ਤੁਹਾਨੂੰ ਦੱਸਾਂ 36 ਬਰਾਦਰੀ ਬੈਠੀ ਹੋਣੀ ਹੈ ਤੇ ਸਾਰਿਆਂ ਨੇ ਕੋਈ ਨਾ ਕੋਈ ਘਰ ਦਾ ਥਾਂ, ਭਾਵੇਂ ਕਿਸੇ ਨੇ ਰੂੜੀ ਉਹਦੇ 'ਚ ਸੁੱਟੀ ਹੋਵੇ ਪੰਚਾਇਤ ਦੇ ਥਾਂ 'ਚ, ਕਿਸੇ ਡੰਗਰ ਬੱਧੇ ਹੋਣਗੇ, ਕਿਸੇ ਨੇ ਕੋਈ ਨਾ ਕੋਈ ਕੰਮ ਆਪਣਾ ਭਾਵੇਂ ਉਹਨੂੰ ਪੈਲੀ ਨੂੰ ਵਾਹੁੰਦਾ ਹੋਵੇਗਾ ਨਜਾਇਜ਼। ਹਰ ਪਿੰਡ 'ਚ ਜ਼ਮੀਨਾਂ ਵਗਦੀਆਂ ਨੇ ਪਈਆਂ। ਇਹ ਨਹੀਂ ਹਰ ਇੱਕ ਪਿੰਡ 'ਚ ਵਿੱਚ 50-50, 100-100 ਕਿੱਲਾ ਜ਼ਮੀਨਾਂ ਜਿਹੜੀਆਂ ਨੇ ਉਹ ਕਬਜ਼ੇ ਹੇਠ ਨੇ ਤੇ ਜਿਨ੍ਹਾਂ ਦਾ ਹੈ ਉਹ ਵਾਹੁੰਦੇ ਨੇ ਪਏ। ਤੇ ਪਿੰਡ ਦੇ ਭਾਈਚਾਰੇ ਨੇ ਉਹ ਆਂਦੇ ਨੇ ਕੋਈ ਗੱਲ ਨਹੀਂ, ਜੇ ਇਸ ਭਰਾ ਦੇ ਕੋਲ 2 ਕਿੱਲੇ ਪੈਲੀ ਏ ਕੋਈ ਨਹੀਂ, ਇਹਦੇ ਪਰਿਵਾਰ ਦਾ ਗੁਜ਼ਾਰਾ ਹੁੰਦਾ, ਇਹਨੂੰ ਕਰਨ ਦਿਓ। ਸਾਡਾ ਭਾਈਚਾਰਾ ਹੈ, ਪਰ ਸਰਪੰਚ ਨੇ ਉਸ ਭਾਈਚਾਰੇ ਨੂੰ ਵੀ ਤੋੜਿਆ ਹੈ। ਉਹ ਕਹਿੰਦੇ ਨੇ ਵੋਟਾਂ ਦੀ ਗੱਲ ਕਰਦਾ ਹੈ ਕਿ ਇਹਨਾਂ ਮੈਨੂੰ ਵੋਟ ਨਹੀਂ ਪਾਏ। ਵੋਟ ਸਦਾ ਸਭ ਨੂੰ, ਇਹ ਲੋਕਤੰਤਰ ਹੈ। ਇੱਥੇ 2-2, 4-4 ਕੈਂਡੀਡੇਟ ਖਲੋਂਦੇ ਨੇ, ਇੱਕ ਜਿੱਤਦਾ ਬਾਕੀ ਹਾਰਦੇ ਨੇ। ਪਾਰਲੀਮੈਂਟ ਦੇ ਇਲੈਕਸ਼ਨ ਹੁੰਦੇ ਨੇ, ਵਿਧਾਨ ਸਭਾ ਦੇ ਇਲੈਕਸ਼ਨ ਹੁੰਦੇ ਨੇ। ਜੇ ਇਹ ਕੰਮ ਚੱਲ ਗਿਆ ਤੇ ਫਿਰ ਜਿੰਨੇ ਵੋਟ ਪਾਏ ਨੇ, ਜਿਹਨੂੰ ਪਾਏ ਕਰੇਗਾ ਬਸ ਉਹਦਾ ਹੀ ਕੰਮ ਹੋਵੇਗਾ। ਫਿਰ ਉਹ ਸੰਵਿਧਾਨ ਖਤਮ, ਉਹ ਲੋਕਤੰਤਰ ਖਤਮ। ਸਰਪੰਚ ਜਦੋਂ ਬਣ ਜਾਂਦਾ ਉਹ ਸਾਰੇ ਪਿੰਡ ਦਾ ਬਣਦਾ ਹੈ, ਜਦੋਂ ਐਮਐਲਏ ਬਣਦਾ ਉਹ ਸਾਰੇ ਪਿੰਡ ਦਾ, ਇਲਾਕੇ ਦਾ, ਸਾਰੇ ਦੇਸ਼ ਦਾ ਹੁੰਦਾ ਹੈ। ਇਹ ਹੀ ਇਸ ਲੋਕਤੰਤਰ ਦੀ ਇੱਕ ਤਾਕਤ ਹੈ। ਉਸ ਤਾਕਤ ਨੂੰ ਮੈਂ ਸਮਝਣਾ ਵਾਂ ਇਹ ਸਰਕਾਰ ਦੇ ਵਿੱਚ, ਖਾਸ ਤੌਰ ਤੇ ਬੀਜੇਪੀ ਦੀ ਸਰਕਾਰ ਦੇ ਵਿੱਚ ਉਸ ਲੋਕਤੰਤਰ ਨੂੰ ਖਤਮ ਕਰਕੇ ਛੋਟੇ ਤੋਂ ਛੋਟੇ ਪੱਧਰ ਤੋਂ ਲੈ ਕੇ ਉਤਲੇ ਲੈਵਲ ਤੱਕ ਉਹ ਲੋਕਤੰਤਰ ਦੀ ਹੱਤਿਆ ਹੁੰਦੀ ਪਈ ਤੇ ਉਹ ਤੁਹਾਡੇ ਵਾਸਤੇ ਸਭ ਤੋਂ ਜ਼ਿਆਦਾ ਖਤਰਨਾਕ ਚੀਜ਼ ਹੈ। ਅੱਜ ਇਸ ਚੀਜ਼ ਨੂੰ ਸਾਨੂੰ ਸੰਭਾਲਣਾ ਪਵੇਗਾ। ਮੈਂ ਇੱਕ ਸੁਝਾਅ ਦਿੱਤਾ ਕਿ ਸਾਡੀ ਇਹ ਇੱਥੇ ਵਿਚਾਰਾ ਕਰਾਂਗੇ, ਪਰ ਇਹ ਪ੍ਰਾਥਮਿਕਤਾ ਹੋਣੀ ਚਾਹੀਦੀ ਹੈ ਕਿ ਸਾਡੇ ਵਿੱਚ ਅੱਜ ਇੱਥੇ ਕੋਈ ਇੱਕ ਫੈਸਲਾ ਲੈ ਕੇ ਜਾਈਏ। ਉਹ ਨਾ ਹੋਵੇ ਸਾਰਾ ਦਿਨ ਇੱਥੇ ਪੰਚਾਇਤ ਚੱਲਦੀ ਰਹੇ, ਭਾਸ਼ਣਬਾਜ਼ੀ ਹੁੰਦੀ ਰਹੇ, ਪਰ ਕੀ ਹੈ ਜੀ ਕਮੇਟੀ ਬਣਾ ਦਿਓ, ਕਮੇਟੀ ਕਰੇਗੀ। ਕਮੇਟੀਆਂ ਅੱਗੇ ਵੀ ਇੱਥੇ ਆਉਂਦੇ ਸਨ, ਬਾਸਾਂ ਵੀ ਬੜੀਆਂ ਬਣਾਈਆਂ, ਪਰ ਕਈ ਕੰਮ ਐਸੇ ਹੁੰਦੇ ਨੇ ਜਿਹਦੇ ਵਾਸਤੇ ਕਮੇਟੀ ਠੀਕ ਹੈ ਬਣਾ ਲਿਆ ਜੇ, ਪਰ ਉਹਦੇ ਵਾਸਤੇ ਕਈ ਕੰਮ ਐਸੇ ਹੁੰਦੇ ਨੇ ਜਿਹਦਾ ਤੁਰਤ ਪੈਰ ਜਿਹੜਾ ਫੈਸਲਾ ਕਰਨਾ ਪੈਂਦਾ ਹੈ। ਕਿਉਂ ਕਮੇਟੀ ਬਣਾ ਦਿਓਗੇ, ਅੱਜ ਜਿਹੜੇ ਇੱਥੇ ਆਏ ਨੇ ਕੱਲ ਨੂੰ ਇਹਨਾਂ ਵੀ ਨਹੀਂ ਜਿਉਣਾ। ਉਹ ਆਖਣਗੇ ਤੇ ਠੰਡੇ ਬਸਤੇ ਪੈ ਗਈ ਗੱਲ। ਜਦੋਂ ਗੱਲ ਕਿਸੇ ਮੁੱਦੇ ਨੂੰ ਠੰਡਾ ਕਰਨਾ ਹੋਵੇ ਨਾ ਤਾਂ ਕਮੇਟੀ ਬਣਾ ਦਿਓ। ਇਹ ਅਸਾਂ ਬੜੀ ਵਾਰ ਵੇਖਿਆ ਤੇ ਇਸ ਕਰਕੇ ਆਪ ਜੀ ਦੇ ਮੈਂ ਖਿਲਾਫ ਕੋਈ ਵਚਨ ਨਿਕਲ ਗਿਆ ਹੋਵੇ, ਵੇਖੋ ਮੈਂ
ਉਹ ਮੇਰਾ ਆਪਣਾ ਹੈ। ਮੈਂ ਸੁਝਾਅ ਦਿੱਤਾ ਹੈ, ਆਪ ਆਪਣੀ ਸਮਝ ਦੇ ਮੁਤਾਬਕ ਸਭ ਨੂੰ ਦੇਣ ਦਾ ਹੱਕ ਹੈ ਤੇ ਇਹਦੇ ਬਸ ਮੈਂ ਇਸ ਉੱਤੇ ਹੋਰ ਕੋਈ ਆਪਦਾ ਜ਼ਿਆਦਾ ਸਮਝ ਨਹੀਂ ਲੈਣਾ ਚਾਹੀਦਾ। ਜਿੰਨੇ ਵੀ ਆਪ ਸਭ ਇੱਥੇ ਆਏ ਹੋ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੋ ਬੇਨਤੀ ਆਈ ਹੈ ਇੱਥੇ ਸ਼੍ਰੋਮਣੀ ਪ੍ਰਬੰਧਕ ਕਮੇਟੀ ਵੱਲੋਂ ਪਰਿਵਾਰ ਨੂੰ 1 ਲੱਖ ਰੁਪਏ ਦਾ ਜੋ ਯੋਗਦਾਨ ਕਰ ਰਹੇ ਹੈ, ਸੋ ਉਹ ਚੈੱਕ ਲੈ ਕੇ ਆਏ ਹੈ। ਪਰਿਵਾਰ ਦੇ ਜੀ ਆ ਜਾਣ, ਸੋ 1 ਲੱਖ ਦਾ ਮੈਂ ਬੇਨਤੀ ਕਰਾਂਗਾ ਕਿ ਉਹ ਆ ਕੇ ਆਪਣੀ ਚੈੱਕ ਲੈ ਲੈਣ ਤੇ ਨਾਲ ਹੀ ਅਗਲੇ ਬੁਲਾਰੇ ਦੀ ਜੋ 2-3 ਜਣੇ ਆ ਜਾਓ। ਬੇਨਤੀ ਹੈ 2-3 ਜਣੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆ ਕੇ ਤੇ ਪਰਿਵਾਰ ਦੇ ਮੈਂਬਰਾਂ ਨੂੰ ਬੇਨਤੀ ਉਹ ਵੀ ਆ ਕੇ ਆਪਣੇ ਚੈੱਕ ਜਿਹੜੇ ਨੇ ਉਹ ਪ੍ਰਾਪਤ ਕਰਨ। ਇਹਨਾਂ ਤੋਂ ਬਾਅਦ ਅਮਨਦੀਪ ਸਿੰਘ ਬੱਬਰ ਨੀਸਮ, ਉਹਨਾਂ ਨੂੰ ਬੇਨਤੀ ਉਹ 2 ਮਿੰਟ ਲਈ ਆਪਣੇ ਵਿਚਾਰ ਰੱਖਣ ਲਈ ਤਿਆਰ ਰਹਿਣ। ਸਾਡੇ ਵਿੱਚ ਸਰਨਜੀਤ ਸਿੰਘ ਜੀ ਸੋਂਥਾ ਸਾਹਿਬ ਪਹੁੰਚੇ ਨੇ, ਉਹਨਾਂ ਦਾ ਧੰਨਵਾਦ। ਹਰਭਜਨ ਸਿੰਘ ਜੀ ਮਸਾਣਾ ਪਹੁੰਚੇ ਨੇ, ਉਹਨਾਂ ਦਾ ਧੰਨਵਾਦ। ਬਲਦੇਵ ਸਿੰਘ ਜੀ ਕੈਂਪਰੀ, ਉਹਨਾਂ ਦਾ ਧੰਨਵਾਦ। ਬੋਲੇ ਸੋ ਨਿਹਾਲ। ਇੰਦਰਜੀਤ ਸਿੰਘ ਜੀ ਗਰਾਇਆ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਪਤਵੰਤੇ ਸੱਜਣ ਪਹੁੰਚੇ ਨੇ, ਕਿਸੇ ਦਾ ਨਾਮ ਲੈਣ ਵਾਲਾ ਰਹਿ ਗਿਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਮਨਦੀਪ ਸਿੰਘ ਬੱਬਰ ਤੋਂ ਬਾਅਦ ਜਗਮੀਤ ਸਿੰਘ ਪਿਉਂਤ, ਉਹਨਾਂ ਨੂੰ ਬੇਨਤੀ ਹੈ ਉਹ ਵੀ 2 ਮਿੰਟ ਲਈ ਆਪਣੇ ਵਿਚਾਰ ਰੱਖਣ ਲਈ ਤਿਆਰ ਰਹਿਣ। ਜਿਹੜੇ ਜਿਹਨੂੰ ਮਰਜ਼ੀ ਫੜਾ ਦਿਓ, ਕੋਈ ਗੱਲ ਨਹੀਂ, ਬਾਅਦ ਚ ਕਰ ਲੈਣਗੇ ਪਰਿਵਾਰ ਆਪਸ ਚ ਕਰ ਲੈਣਗੇ। ਇੱਕ ਹੀ ਪਰਿਵਾਰ ਹੈ ਜੀ, ਅੱਗੇ ਪਿੱਛੇ ਨਾਮਾਂ ਦੀ ਕੋਈ ਗੱਲ ਨਹੀਂ। ਬੋਲੇ ਸੋ ਨਿਹਾਲ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 1 ਲੱਖ ਰੁਪਏ ਦਾ ਚੈੱਕ ਚਾਰੇ ਪਰਿਵਾਰਾਂ ਨੂੰ ਦਿੱਤਾ ਗਿਆ। ਧੰਨਵਾਦ ਹੈ। ਅਤੇ ਕੱਲ ਬਾਬਾ ਗੁਰਵਿੰਦਰ ਸਿੰਘ ਜੀ ਮੰਡੀ ਵਾਲਿਆਂ ਵੱਲੋਂ ਵੀ 55,000 ਰੁਪਏ ਦੀ ਸੇਵਾ ਪਰਿਵਾਰਾਂ ਨੂੰ ਪਹੁੰਚਾਈ ਗਈ ਸੀ, ਉਹਨਾਂ ਦਾ ਵੀ ਧੰਨਵਾਦ। ਮਲਕੀਤ ਫੋਟੋ ਲੈ ਲੈ ਯਾਰ। ਬਸ ਜੀ ਹੋ ਗਈ ਇਹ ਫੋਟੋ ਨਾ, ਤੇ ਅਗਲੀ ਕਾਰਵਾਈ ਸ਼ੁਰੂ ਕਰੀਏ ਜੀ। ਅਮਨਦੀਪ ਸਿੰਘ ਜੀ ਬੱਬਰ, ਉਹਨਾਂ ਨੂੰ ਬੇਨਤੀ ਸਟੇਜ ਤੇ ਆਪਣੇ 2 ਮਿੰਟ ਲਈ ਵਿਚਾਰ ਰੱਖਣ। ਸਾਰੇ ਬੁਲਾਰੇ ਬਸ 2-2 ਮਿੰਟ ਲਈ ਆਪਣੇ ਇਸ ਮੁੱਦੇ ਤੇ ਵਿਚਾਰ ਰੱਖਣ ਜੀ। ਲੰਮਾ ਕੋਈ ਵਿਚਾਰ ਆਪਣੀ ਨਾ ਦੇਣ। ਇਹਦੇ ਤੇ ਸੁਝਾਅ ਵੀ ਰੱਖਣ ਦੀ ਕੋਸ਼ਿਸ਼ ਕਰਨ ਜੀ, ਤਾਂ ਕਿ ਆਪਾਂ ਇਹਦਾ ਹੱਲ ਕਰਾ ਸਕੀਏ। ਜਿੰਨੀ ਵੀ ਸੰਗਤ ਪਹੁੰਚੀ ਉਹਨਾਂ ਦਾ ਮੋਹਪੁਰ ਪਿੰਡ ਵੱਲੋਂ ਬਹੁਤ ਬਹੁਤ ਪਰਿਵਾਰ ਵੱਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਇਸ ਪਰਿਵਾਰ ਦੇ ਨਾਲ ਜਿੰਨੀ ਵੀ ਦੂਰੋਂ ਨੇੜਿਓਂ ਸੰਗਤ ਆਈ ਹੈ, ਸਭ ਦਾ ਸਾਡੇ ਨੀਸੰਗ ਇਲਾਕੇ ਵੱਲੋਂ ਬਹੁਤ ਬਹੁਤ ਧੰਨਵਾਦ। ਮੈਂ ਚਲੋ ਜਿੰਨੀ ਮੇਰੀ ਮਦਦ ਸੁਝਾਅ ਵੀ ਦਿਆਂਗਾ। ਬਾਕੀ ਇੱਕ ਬੇਨਤੀ ਵੀ ਕਰਨਾ ਚਾਹੁੰਦਾ ਹਾਂ ਆਪਣੇ ਆਗੂਆਂ ਨੂੰ। ਆ 2 ਦਿਨ ਹੋ ਗਏ ਨੇ ਵੀਡੀਓ ਵੇਖਣ ਦੇ, ਅਸੀਂ ਕਿਸੇ ਦਾ ਨਾਂ ਨਹੀਂ ਲੈਣਾ, ਵੀ ਕੋਈ ਕਹਿੰਦਾ ਅਸੀਂ ਦੂਰੋਂ ਆ ਗਏ ਆ ਤੇ ਨੇੜੇ ਵਾਲੇ ਨਹੀਂ ਆਏ, ਅਸੀਂ ਆਹ ਕੀਤਾ ਤੇ ਉਹ ਕੀਤਾ। ਮੈਂ ਬੇਨਤੀ ਪਹਿਲਾਂ ਉਹਨਾਂ ਦੇ ਚਰਨਾਂ 'ਚ ਹੱਥ ਜੋੜ ਕੇ ਕਰਨਾ ਵਾ ਵੀ ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ। ਇੱਥੇ ਸਿਰਫ ਸਿੱਖ ਬਣ ਕੇ ਔਰ ਪਰਿਵਾਰ ਦੇ ਦੁੱਖ ਦੇ ਵਿੱਚ ਸ਼ਾਮਿਲ ਹੋਣ ਵਾਸਤੇ ਆਏ ਆ ਤੇ ਇਹਨਾਂ ਦੇ ਪਰਿਵਾਰ ਨੂੰ ਇੱਥੇ ਵਸਾਉਣ ਦੀ ਗੱਲ ਕੀਤੀ ਜਾਏ। ਆਪੋ ਆਪਣੇ ਜਥੇਬੰਦੀਆਂ ਜਾਂ ਆਪੋ ਆਪਣੇ ਧੜਿਆਂ ਦੀ ਗੱਲ ਨਾ ਕਰੀਏ। ਅਸੀਂ ਦੂਜੀ ਗੱਲ ਇਹ ਸੁਝਾਅ ਆਇਆ ਸੀ ਕਿ ਇੱਥੋਂ ਦੀ ਪਿੰਡ ਦੀ ਪੰਚਾਇਤ ਨੂੰ ਮਿਲਣਾ ਚਾਹੀਦਾ ਹੈ। ਸਾਡੇ ਸਤਿਕਾਰਯੋਗ ਨੇ ਸਾਰੇ ਹੀ ਜਿਨ੍ਹਾਂ ਨੇ ਸੁਝਾਅ ਦਿੱਤੇ ਨੇ, ਪਰ ਮੇਰਾ ਸੁਝਾਅ ਇਹ ਵੇ, ਕਈ ਦਿਨਾਂ ਤੋਂ ਇਹ ਮੁੱਦਾ ਚੱਲਦਾ ਪਿਆ ਹੈ। 2 ਦਿਨ ਹੋ ਗਏ ਨੇ ਵੀਡੀਓ ਪੈਂਦੀਆਂ ਤੇ ਪ੍ਰਸ਼ਾਸਨ ਦੇ ਵੀ ਫੋਨ ਆਉਂਦੇ ਨੇ, ਵੀਡੀਓ ਦਾ ਫੋਨ ਮੈਨੂੰ ਵੀ ਆਇਆ ਵੀ ਅਸੀਂ ਗੱਲਬਾਤ ਕਰਨੀ ਚਾਹੁੰਦੇ ਆ। ਮੈਂ ਕਿਹਾ ਵੀ ਗੱਲਬਾਤ ਜਿਹੜੀ ਹੋਣੀ ਉਹ ਪੰਚਾਇਤ ਦੇ ਵਿੱਚ ਹੋਣੀ ਹੈ, ਫੈਸਲਾ ਪੰਚਾਇਤ ਨੇ ਲੈਣਾ। ਇਸ ਕਰਕੇ ਮੈਂ ਕੋਈ ਕਿ ਤੁਹਾਡੇ ਨਾਲ ਕਮੈਂਟਮੈਂਟ ਨਹੀਂ ਕਰ ਸਕਦਾ। ਜੋ ਵੀ ਫੈਸਲਾ ਲਏਗੀ ਪੰਚਾਇਤ ਲਏਗੀ।
ਔਰ ਦੂਜੀ ਗੱਲ ਇਹ ਵੀ ਜਿਹੜੀ ਇੱਥੋਂ ਦੀ ਪੰਚਾਇਤ ਹੈ, ਪ੍ਰਸ਼ਾਸਨ ਜਿਹੜਾ ਉਹ ਸੰਪਰਕ ਕਰਨ ਡਿਆ ਬਾਰ-ਬਾਰ ਵੀ ਸਾਡੇ ਨਾਲ ਗੱਲ ਕਰੋ। ਇੱਥੋਂ ਦੇ ਸਰਪੰਚ ਨੇ, ਕਿਸੇ ਪੰਚਾਇਤ ਦੇ ਮੈਂਬਰ ਨੇ ਕੋਈ ਸਾਡੇ ਨਾਲ ਵਾਸਤਾ ਨਹੀਂ ਕੀਤਾ ਕਾਇਮ ਵੀ ਅਸੀਂ ਤੁਹਾਡੇ ਨਾਲ ਗੱਲਬਾਤ ਕਰਨੀ ਆ, ਸਾਡਾ ਪੱਖ ਸੁਣੋ। ਇਸ ਕਰਕੇ ਮੇਰਾ ਮੰਨਣਾ ਹੈ ਵੀ ਇੱਥੋਂ ਦੀ ਪੰਚਾਇਤ ਨੂੰ ਮਿਲਣ ਦਾ ਕੋਈ ਫਾਇਦਾ ਨਹੀਂ। ਸੰਗਤ ਇਕੱਠੀ ਹੋਈ ਏ ਔਰ ਸੰਤ ਮਹਾਂਪੁਰਸ਼ ਬਾਬਾ ਗੁਰਮੀਤ ਸਿੰਘ ਜੀ ਪਹੁੰਚੇ ਨੇ। ਮੇਰਾ ਸੁਝਾਅ ਹੈ ਵੀ ਸੰਗਤ ਸਹਿਯੋਗ ਕਰੇ ਤਨ ਮਨ ਧਨ ਦੇ ਨਾਲ, ਔਰ ਬਾਬਾ ਜੀ ਇੱਥੇ ਜਿਹੜੇ ਮਕਾਨ ਬਣਾਉਣ ਦੀ ਕਾਰਵਾਈ ਸ਼ੁਰੂ ਕਰਨ। ਨਾ ਅਸੀਂ ਕਿਸੇ ਪੰਚਾਇਤ ਨਾਲ ਗੱਲ ਕਰਦੇ, ਨਾ ਪ੍ਰਸ਼ਾਸਨ ਨਾਲ ਗੱਲ ਕਰਨੇ ਆ। ਸੰਗਤ ਆਰਥਿਕ ਤੌਰ ਤੇ ਆਪਣਾ ਮਦਦ ਕਰੇ ਔਰ ਮਹਾਂਪੁਰਸ਼ਾਂ ਦੀ ਅਗਵਾਈ ਦੇ ਵਿੱਚ ਇੱਥੇ ਮਕਾਨ ਵੀ ਬਣਨਗੇ, ਚਾਰ ਦੀਵਾਰੀ ਵੀ ਹੋਏਗੀ। ਬਾਕੀ ਜਿਹੜਾ ਸਰਪੰਚ ਹੈ ਉਹ ਇੰਨਾ ਹੰਕਾਰਿਆ ਹੈ, ਉਹਦੇ ਨਾਲ ਮੇਰੇ ਹਿਸਾਬ 'ਚੋਂ ਗੱਲ ਕਰਨ ਦਾ ਫਾਇਦਾ ਨਹੀਂ। ਉਹਨੇ ਗੱਲ ਕਰਨੀ ਹੁੰਦੀ ਅੱਜ ਤੋਂ ਪਹਿਲਾਂ ਕਰ ਸਕਦਾ ਸੀ। ਮਹਾਂਪੁਰਸ਼ਾਂ ਦੀ ਅਗਵਾਈ ਦੇ ਵਿੱਚ ਇਸ ਪਰਿਵਾਰ ਨੂੰ ਇੱਥੇ ਵਸਦਾ ਆਇਆ ਹੈ ਔਰ ਇੱਥੇ ਹੀ ਵਸਦਾ ਰਹੇਗਾ। ਔਰ ਅਸੀਂ ਵੇਖਾਂਗੇ ਬਾਅਦ ਦੇ ਵਿੱਚ ਇੱਥੇ ਮਹਾਂਪੁਰਸ਼ਾਂ ਦੀ ਲਾਈ ਇੱਟ ਨੂੰ ਕੌਣ ਖੇਡਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਲ ਦੀ ਨਾਲ ਬੇਨਤੀ ਹੈ ਜੀ ਬਾਬਾ ਹਰਬੰਸ ਸਿੰਘ ਜੀ ਨੂੰ, ਜਥੇਦਾਰ ਬਾਬਾ ਗੁਰਮੀਤ ਸਿੰਘ ਜੀ ਨੂੰ, ਭਾਈ ਬਲਦੇਵ ਸਿੰਘ ਜੀ ਵਡਾਲਾ ਨੂੰ, ਜਗਦੀਪ ਸਿੰਘ ਔਲਖ ਜੀ ਨੂੰ, ਇਹ ਆਪਣੇ ਹਿਸਾਬ ਨਾਲ ਹੋਰ ਵੀ ਸੂਝਵਾਨ ਸੱਜਣਾ ਨੂੰ ਨਾਲ ਲੈ ਕੇ 1 ਵਜੇ ਤੱਕ ਆਪਾਂ ਜੋ ਇਹ ਸਟੇਜ ਦੀ ਕਾਰਵਾਈ ਚਲਾਣੀ ਹੈ, ਉਸ ਤੋਂ ਪਹਿਲਾਂ ਆਪਣੀ ਮੀਟਿੰਗ ਕਰਕੇ ਜੋ ਇਹ ਪੰਚਾਇਤ ਅੱਜ ਦਾ ਫੈਸਲਾ ਲੈਣਾ ਹੈ, ਇਹ ਕਰਨਾ ਕੀ ਅੱਗੇ ਉਹਦੇ ਤੇ ਵਿਚਾਰ ਜ਼ਰੂਰ ਕਰ ਲੈਣ, ਕਿਉਂਕਿ ਅੱਧਾ ਪੌਣਾ ਘੰਟੇ ਰਹਿ ਗਿਆ। ਬੁਲਾਰਿਆਂ ਸਾਰਿਆਂ ਬੋਲ ਜਾਣਾ, ਜਿਹੜਾ ਇਹ ਕੰਮ ਕਰਨਾ ਉਹ ਕਿਵੇਂ ਕਰਨਾ ਉਹਦੇ ਤੇ ਆਪਣੇ ਵਿਚਾਰ ਕਰਕੇ ਉਹ ਸਟੇਜ ਤੱਕ ਪਹੁੰਚਾ ਦੇਣਗੇ, ਤਾਂ ਕਿ ਜਿਹੜਾ ਆਪਣਾ ਅਗਲਾ ਕਾਰਵਾਈ ਹੈ ਉਹ ਆਪਾਂ ਸ਼ੁਰੂ ਕਰ ਸਕੀਏ। ਹੁਣ ਬੇਨਤੀ ਹੈ ਜੀ ਰਜਿੰਦਰ ਸਿੰਘ ਜੀ ਬਕਾਲਾ, ਸੋ ਆਪ ਜੀ ਨਾਲ 2-3 ਮਿੰਟ ਲਾਣਗੇ। ਸੋ ਭਾਈ ਸਾਹਿਬ ਨਾਲ ਹੁਣੇ ਮੇਰੀ ਵਿਚਾਰ ਹੋਈ ਸੀ ਕਿ ਆਪਾਂ ਇਸ ਤਰ੍ਹਾਂ ਬੁਲਾਉਂਦੇ ਹੀ ਨਾ ਰਹੀਏ ਤੇ ਮੁੜ ਕੇ ਸਾਰੇ ਉੱਠ ਕੇ ਚਲੇ ਜਾਣ। ਉਹ ਪਤਵੰਤੇ ਸੱਜਣ, ਸੋ ਇਹਨਾਂ ਤੋਂ ਬਾਅਦ ਭਾਈ ਬਲਦੇਵ ਸਿੰਘ ਵਡਾਲਾ ਜੀ ਵੀ ਬੋਲਣਗੇ ਤੇ ਆਪਾਂ ਵਿਚਾਰ ਕਰਨੀ ਹੈ ਵੀ ਕਰਨਾ ਕੀ ਹੈ। ਹਾਂਜੀ, ਸੁਖਦੇਵ ਸਿੰਘ ਗੋਬਿੰਦਗੜ੍ਹ। ਸੋ ਆਓ ਦੋ ਜੁਗੋ ਜੁਗੋ ਟਲ, ਕਿਰਪਾ ਕਰਕੇ ਰੌਲਾ ਘੱਟ ਪਾਓ ਜਰਾ। ਜੁਗੋ ਜੁਗੋ ਟਲ, ਸਮੁੱਚਾ ਪੰਥ ਚੋਣ में ਸਿੱਖ ਹਰ ਪਿੰਡ ਵਿੱਚੋਂ, ਹਰਿਆਣਾ ਵਿੱਚੋਂ, ਪੰਜਾਬ ਵਿੱਚੋਂ, ਯੂਪੀ ਵਿੱਚੋਂ, ਦਿੱਲੀ ਵਿੱਚੋਂ ਜਿਹੜੇ ਵੀ ਆਏ ਨੇ, ਸਭ ਤੋਂ ਪਹਿਲਾਂ ਫਤਿਹ ਪ੍ਰਾਪਤ ਕਰੀਏ। ਜਿਹਦੇ ਦਿਲ ਵਿੱਚ ਫਤਿਹ ਉਹਦੀ ਹਰ ਮੈਦਾਨ ਫਤਿਹ, ਜਿਹਦੀ ਜ਼ਬਾਨ ਵਿੱਚ ਫਤਿਹ ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਆਦਾ ਲੰਮਾ ਸਮਾਂ ਨਹੀਂ ਬੋਲਣਾ, ਸਾਰਿਆਂ ਨੇ ਬੜਾ ਕੁਝ ਬੋਲਿਆ, ਮੈਂ ਤਾਂ ਲਾਂਘਦਾ ਹੀ ਪਾਉਣੀਆਂ ਜੇ। ਇਹ ਜਿਹੜੇ ਸਰਪੰਚ ਨੂੰ ਬਾਰ-ਬਾਰ ਕਹਿੰਦੇ ਆ ਕਿ ਉਹ ਬਣਾ ਕੇ ਦੇਵੇ, ਜੇ ਉਹਨੇ ਬਣਾ ਕੇ ਦੇਣਾ ਹੁੰਦਾ ਤਾਂ ਢਾਉਂਦਾ ਹੀ ਕਿਉਂ? ਉਹ ਕਿਉਂ ਬਣਾਊਗਾ? ਉਹਨੇ ਤਾਂ ਸਿੱਖ ਕੌਮ ਦੇ ਪਹਿਲੋਂ ਕੈਥਲ ਵਿੱਚ ਸਾਡੇ ਵਾਲਾਂ ਨੂੰ ਹੱਥ ਪਾਇਆ ਗਿਆ, ਇਹਨੇ ਹੁਣ ਪੈਰਾਂ ਨੂੰ ਹੱਥ ਪਾ ਲਿਆ। ਇਹ ਸਾਡਾ ਵਜਨ ਤੋਲਦੇ ਨੇ ਬਈ ਭਾਜਪਾ ਵਾਲੇ। ਇਹ ਛੋਟੀ ਮੋਟੀ ਗੱਲ ਨਹੀਂ, ਇੱਥੋਂ ਦੇ MLA ਨੂੰ ਵੀ ਪਤਾ ਹੋਣਾ, ਜ਼ਿਲ੍ਹਾ ਪਰਿਸ਼ਦ ਚੇਅਰਮੈਨ ਨੂੰ ਵੀ ਪਤਾ ਹੋਣਾ, ਬਲਾਕ ਸਮਿਤੀ ਚੇਅਰਮੈਨ ਨੂੰ ਵੀ ਪਤਾ ਹੋਣਾ। ਸਾਰਿਆਂ ਨੂੰ ਪਤਾ ਸੀ ਅੱਜ ਤੱਕ ਆਇਆ ਕੋਈ ਇੱਥੇ ਇਸ ਪਰਿਵਾਰਾਂ ਦੀ ਸਾਰ ਲੈਣ ਵਾਸਤੇ। ਅਸੀਂ ਬਿਲਕੁਲ ਇਹਨਾਂ ਦੀ ਮਿੰਨਤਾਂ ਤਰਲੇ ਨਹੀਂ ਕਰਨੇ। ਜਿਵੇਂ ਹਰਿਆਣਾ ਕਮੇਟੀ ਨੇ ਜਥੇਦਾਰ ਭੁਪਿੰਦਰ ਸਿੰਘ ਸੰਧ ਸਾਹਿਬ ਨੇ ਐਲਾਨ ਕੀਤਾ, ਜਗ੍ਹਾ ਵੀ ਇੱਥੇ ਲੈ ਕੇ ਦਿਆਂਗੇ, ਮਕਾਨ ਵੀ ਬਣਾ ਕੇ ਦਿਆਂਗੇ। ਧੰਨਵਾਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਦਾ ਵੀ, ਜਿਨ੍ਹਾਂ ਨੇ ਸਹਿਯੋਗ ਦਿੱਤਾ। ਧੰਨਵਾਦ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਜ਼ਿੰਮੇਵਾਰੀ ਲਈ ਹੈ। ਇਹ ਮਕਾਨ ਵੀ ਬਣਨਗੇ ਤੇ ਇਹਨਾਂ ਨੂੰ ਜਗ੍ਹਾ ਵੀ ਇੱਥੇ ਲੈ ਕੇ ਦਿਆਂਗੇ ਸਰਕਾਰ ਨਾਲ ਗੱਲ ਕਰਕੇ। ਲਾਣਦੇ ਸਰਪੰਚ ਨੂੰ ਇਹਦੇ ਲੈਂਟਰ ਡੇਗੇ ਨੇ, ਇਹਦਾ ਦਿਮਾਗੀ ਲੈਂਟਰ ਜਿਹੜਾ ਕਰੈਕ ਹੋ ਚੁੱਕਾ, ਉਹ ਪਾਗਲ ਹੋ ਗਿਆ। ਇਹਦਾ ਪਰਿਵਾਰ, ਇਹਦੇ ਬੱਚੇ, ਇਹਦੇ ਪੋਤੇ, ਇਹਦੇ ਦੋਤੇ, ਇਹਦੇ ਭਾਣਜੇ
ਇਹਨੂੰ ਥੂ ਕਰਦੇ ਫਿਰਨਗੇ, ਤੂੰ ਸਿੱਖਾਂ ਦੇ ਲੈਂਟਰ ਡਿੱਗੇ ਨੇ, ਤੂੰ ਆਪੇ ਹੀ ਪਾਗਲ ਹੋਇਆ ਫਿਰਦਾ। ਜੇ ਉਹ ਪਾਗਲ ਸੀ ਤਾਂ ਹੀ ਡੱਗੇ ਨੇ। ਇਹ ਪਤਾ ਐਡੀਐਮ ਨੂੰ ਸਾਹਿਬ ਨੂੰ ਪਤਾ ਹੈ, ਡੀਸੀ ਨੂੰ ਪਤਾ ਹੈ, ਐਸਪੀ ਨੂੰ ਪਤਾ ਹੈ। ਕਿਸੇ ਨੇ ਕੋਈ ਰਾਬਤਾ ਕਾਇਮ ਨਹੀਂ ਪਹਿਲੋਂ ਕੀਤਾ ਵੀ ਕੌਮ ਦੇ ਮੌਜੂਦ ਬੰਦਿਆਂ ਨਾਲ ਗੱਲ ਕਰ ਲਈਏ। ਬੇਨਤੀ ਹੈ ਕਿ ਇੱਥੋਂ ਚਾਹੇ ਪੰਜਾਬ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਹੈ, ਚਾਹੇ ਹਰਿਆਣੇ ਦੇ ਵਿਦਵਾਨ ਦੇ ਸਿੱਖ ਨੇ, ਚੰਗੇ ਬੰਦਿਆਂ ਨੂੰ ਲੈ ਕੇ ਇੱਕ 11 ਮੈਂਬਰੀ ਕਮੇਟੀ ਬਣਾਈ ਜਾਵੇ। ਜੋ ਵੀ ਉਹ ਫੈਸਲਾ ਲੈ ਲੈਣ ਉਹ ਸਾਨੂੰ ਸਾਰਿਆਂ ਨੂੰ ਮਨਜ਼ੂਰ ਹੋਣਾ ਚਾਹੀਦਾ। ਰਹਿ ਗਈ ਬੀਜੇਪੀ ਦੀ ਗੱਲ, ਬੀਜੇਪੀ ਵਾਲਿਓ ਭੁੱਲ ਜਾਓ ਕਿ ਰਾਣਾ ਜੀ ਤੁਹਾਨੂੰ ਵੋਟਾਂ ਦਵਾ ਦੇਣਗੇ, ਤੁਹਾਡਾ ਪੱਠਾ ਬਹਿ ਗਿਆ ਵੋਟਾਂ ਵਾਲਾ। ਤੇ ਜਿੱਥੇ ਜਿੱਥੇ ਸੇ ਕੌਮ ਦੀ ਆਵਾਜ਼ ਜਾਏਗੀ, ਪੂਰੀ ਦੁਨੀਆ ਦੀ ਆਵਾਜ਼ ਜਿਹੜੀ ਬੁਲੰਦ ਹੋਣ ਡਈ ਤੇ ਇਹ ਤੁਹਾਨੂੰ ਵੋਟਾਂ ਪਾਣੀਆਂ ਨਹੀਂ, ਤੁਹਾਡੇ ਤੋਂ ਵੋਟਾਂ ਵਾਪਸ ਹੋ ਗਈਆਂ ਜੇ। ਚੰਗਾ ਬੜਾ ਤੁਹਾਡਾ ਪਲੇਟਫਾਰਮ ਬਣ ਗਿਆ ਸੀ। ਇਹ ਸਰਪੰਚ ਨੂੰ ਕਹੋ ਆ ਕੇ, ਇਹਨੇ ਤੁਹਾਡਾ ਨਾਸ ਮਾਰਤਾ ਹਰਿਆਣੇ ਦੇ ਵਿੱਚ। ਬੀਜੇਪੀ ਵਾਲਿਓ ਟੋਕਰੀ ਤੁਹਾਡੀ ਖਾਲੀ ਜਾਣੀ ਜੇ। ਇਹ ਮੈਂ ਜੋ ਕਰ ਰਿਹਾ ਹੋਣਾ ਇਸ ਤਰ੍ਹਾਂ ਜੇ। ਪਹਿਲਾਂ ਲੋਕ ਸਭਾ ਦੇ ਵਿੱਚ ਸਾਡੇ 'ਚ ਗੁੱਸਾ ਸੀ, ਉਹ ਠੰਡਾ ਹੋਣ ਲੱਗਾ ਸੀ। ਹਰਿਆਣਾ ਕਮੇਟੀ ਕੋਸ਼ਿਸ਼ ਕਰਦੀ ਸੀ ਪਈ ਵੀ ਇਹ ਠੰਡਾ ਹੋ ਜਾਏ। ਮੈਂ ਸਰਸਾ ਸਾਹਿਬ ਨੂੰ ਵੀ, ਦਿੱਲੀ ਵਾਲਿਆਂ ਨੂੰ ਵੀ ਗੱਲ ਕਹਿਣਾ ਚਾਹੁੰਦਾ, ਇਹ ਸਾਡੀ ਆਵਾਜ਼, ਇਹ ਅਮੂਪੁਰ ਪਿੰਡ ਦੀ ਆਵਾਜ਼ ਅਮਿਤ ਸ਼ਾਹ ਤੱਕ ਪਹੁੰਚਾਉਣ, ਕਿਉਂਕਿ ਇਹਨਾਂ ਟੈਲੀਵਿਜ਼ਨਾਂ ਦੇ ਜ਼ਰੀਏ ਉਹਨਾਂ ਤੱਕ ਆਵਾਜ਼ ਪਹੁੰਚੇਗੀ। 10 ਦਿਨ ਪਹਿਲਾਂ ਵੀ ਪਹੁੰਚਾਈ ਸੀ ਭਾਈ ਅੰਮ੍ਰਿਤਪਾਲ ਦੀ ਦਿੱਲੀ ਦੇ ਵਿੱਚ, ਤੇ ਉਹ ਆਵਾਜ਼ ਪਹੁੰਚੀ, ਸਰਸਾ ਸਾਹਿਬ ਨੇ ਪਹੁੰਚਾਈ। ਦਾਦੂਵਾਲ ਸਾਹਿਬ ਉੱਥੇ ਮੌਕੇ ਤੇ ਸਨ, ਭੁਪਿੰਦਰ ਸਿੰਘ ਸੰਧ ਮੌਕੇ ਤੇ ਸਨ, ਤੇ ਉਹ ਆਵਾਜ਼ ਦਾ ਅਸਰ ਹੋਇਆ। ਹੁਣ ਫੇਰ ਸਰਸਾ ਸਾਹਿਬ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰ ਰਹੇ ਹਾਂ, ਆਪਣੇ ਪਰਿਵਾਰਾਂ ਦੇ ਸਾਰ ਲਵੋ। ਕਿਉਂਕਿ ਸਭਾ ਕਾਫੀ ਹੋ ਗਿਆ। ਮੇਰੇ ਤੋਂ ਬਾਅਦ ਜੈਦਾਰ ਸਾਡੇ ਸੁਖਦੇਵ ਸਿੰਘ ਗੋਬਿੰਦਗੜ੍ਹ ਜੀ ਜੋ ਸਾਬਕਾ ਪ੍ਰੈਜ਼ੀਡੈਂਟ ਹਰਿਆਣਾ ਸਟੇਟ ਦੇ ਨੇ, ਉਹ ਵੀ 2-4 ਮਿੰਟ ਲੈਣਗੇ। ਮੈਂ ਜ਼ਿਆਦਾ ਨਾ ਬੋਲਾਂ, ਇਹ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਹੁਣੇ ਬਾਬਾ ਹਰਬੰਸ ਸਿੰਘ ਜੀ ਕੋਲ ਪੁੱਜਾ ਸਾਂ, ਭਾਈ ਬਲਦੇਵ ਸਿੰਘ ਵਡਾਲਾ ਜੀ ਕੋਲ ਵੀ ਪੁੱਜਾ ਸਾਂ, ਤੇ ਹੋਰ ਵੀ ਮੇਰੇ ਪਤਵੰਤ ਤੇ ਸੱਜਣ ਸਾਰੇ ਬੈਠੇ। ਤੇ ਇਹ ਬਚਨ ਆਇਆ ਕਿ ਆਪਾਂ ਇੱਕ ਕਾਪੀ ਤੇ ਬਾਬਾ ਗੁਰਮੀਤ ਸਿੰਘ ਜੀ ਬੈਠੇ ਹੈ, ਜੋ ਉੱਥੋਂ ਦੇ ਇਸ ਇਲਾਕੇ ਦੇ ਖੰਭ ਹੈ, ਜੋ ਮੈਂ ਸਵੇਰ ਦਾ ਸਾਨੂੰ ਪਤਾ ਹੈ, ਤੇ ਆਪਾਂ ਜੋ ਮਤਾ ਕਰਨਾ ਹੈ। ਸੋ 2 ਬੁਲਾਰੇ ਹੋਰ ਤੇ ਉਸ ਤੋਂ ਬਾਅਦ ਭਾਈ ਸਾਹਿਬ ਨੂੰ ਬੁਲਾ ਕੇ ਜੋ ਵੀ ਮਤਾ ਹੋਏਗਾ ਉਹ ਪਾਸ ਕੀਤਾ ਜਾਏ। ਕਰਨਾ ਕੀ ਹੈ, ਬੋਲ ਕੇ ਨਾ ਚਲੇ ਜਾਈਏ ਆਪਾਂ। ਅੱਜ ਕਰਨਾ ਕੀ ਹੈ ਤੇ ਕਰਨ ਕੀ ਆਏ। ਜੇ ਇਸ ਤਰ੍ਹਾਂ ਬੋਲ ਕੇ ਚਲੇ ਗਏ ਤਾਂ ਬੋਲ ਕੇ ਤੁਸੀਂ ਪਹਿਲੇ ਦਿਨ ਵੀ ਗਏ ਹਾਂ। ਗੱਲ ਤੇ ਇਹ ਨਾ ਬੋਲ ਕੇ ਤਾਂ ਉਦੋਂ ਭਾਈ ਸੰਦੋਖ ਸੁਖਦੇਵ ਸਿੰਘ ਜੀ ਬੋਲ ਕੇ ਗਏ ਸੀ, ਤੇ ਅੱਜ ਫਿਰ ਉਹ ਬੋਲ ਲਾਂਗੇ। ਤੇ ਗੱਲ ਤਾਂ ਭਾਈ ਬਲਦੇਵ ਸਿੰਘ ਵਡਾਲੇ ਸਹੀ ਵੀ ਆਪਾਂ ਕਰਨਾ ਕੀ ਹੈ ਤੇ ਕਰਨ ਕੀ ਆਇਆ, ਉਹਦੇ ਬਾਰੇ ਤਾਂ ਕਰੀਏ। ਇੱਕ ਕਾਪੀ ਲਈਏ ਤੇ ਮੈਂ ਹੁਣ ਫਿਰ ਪੰਨੂ ਜੀ, ਪ੍ਰਿਤਪਾਲ ਪੰਨੂ ਜੀ ਉਹ ਬੋਲਣਗੇ, ਫਿਰ ਸੁਖਦੇਵ ਸਿੰਘ ਜੀ, ਤੇ ਇੱਕ ਕਾਪੀ ਤੇ ਨਾਮ ਜ਼ਰੂਰ ਪਤਵੰਤੇ ਸੱਜਣਾ ਦੇ ਲਿਖ ਲਿੱਤੇ ਜਾਣ। ਮੇਨ ਮੌਜੂਦ ਜਿਹੜੇ ਹੈਗੇ ਆ ਉਹਨਾਂ ਚਿਰ ਇਹ 2 ਬੁਲਾਰਿਆਂ ਤੱਕ ਆਪਾਂ ਨਾਮ ਲਿਖਣੇ ਚਾਹੀਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਮੰਦਭਾਗੀ ਘਟਨਾ ਹੋਈ ਹੈ, ਇਹਦੇ ਬਾਰੇ ਮੈਂ 2 ਪਹਿਲੂਆਂ ਤੇ ਗੱਲ ਕਰਨਾ ਚਾਹਾਂਗਾ। ਇੱਕ ਕਾਨੂੰਨੀ, ਇੱਕ ਸਮਾਜਿਕ, ਤੇ ਤੀਜੀ ਮੇਰੀ ਰਾਏ। ਲੰਬਾ ਸਮਾਂ ਨਹੀਂ ਲਾਂਗਾ, ਸੰਖੇਪ ਵਿੱਚ ਹੀ ਗੱਲ ਕਰਾਂਗਾ। ਪੂਰੇ ਦੇਸ਼ ਵਿੱਚ ਇੱਕ ਕਾਨੂੰਨ ਲਾਗੂ ਹੁੰਦਾ ਹੈ ਜਿਹਨੂੰ ਤੁਸੀਂ ਐਡਵਰਸ ਪੋਜੀਸ਼ਨ ਦਾ ਐਕਟ ਕਹਿੰਦੇ ਹੋ। ਉਹ ਐਕਟ ਇਹ ਕਹਿੰਦਾ ਹੈ ਕਿ ਅਗਰ 12 ਸਾਲ ਤੋਂ ਕਿਸੇ ਜਗ੍ਹਾ ਤੇ ਕਿਸੇ ਦਾ ਕਬਜ਼ਾ ਹੈ ਤੇ ਉਸ ਜਗ੍ਹਾ ਦੀ ਓਨਰਸ਼ਿਪ ਜਿਹੜੀ ਹੈ ਉਹ ਲੈ ਸਕਦਾ ਹੈ, ਅਗਰ ਉਹਦੇ ਅਸਲ ਓਨਰ ਦੀ ਨੌਲੇਜ ਵਿੱਚ ਹੈ ਕਿ ਇਹ ਬੰਦਾ 12 ਸਾਲਾਂ ਤੋਂ ਕਾਬਜ਼ ਹੈ। ਦੂਜਾ ਐਕਟ ਜਿਹੜਾ ਹੁਣ ਹਰਿਆਣਾ ਸਰਕਾਰ ਨੇ ਕੀਤਾ, ਕੱਲ ਦੀ ਖਬਰ ਹੈ ਔਰ ਅੱਜ ਦੀ ਸ਼ਾਇਦ ਅਖਬਾਰਾਂ 'ਚ ਖਬਰ ਵੀ ਲੱਗੀ ਹੋਏਗੀ ਕਿ ਕੱਲ ਮੁੱਖ ਮੰਤਰੀ ਨਾਇਬ ਸੈਣੀ ਨੇ ਇਹ ਐਲਾਨ ਕੀਤਾ ਕਿ ਜਿੰਨੀਆਂ ਵੀ ਲਾਲ ਡੋਰੇ ਦੀਆਂ ਜ਼ਮੀਨਾਂ ਨੇ ਜਾਂ ਜਿਹੜੇ ਕਿਰਾਏਦਾਰ ਨੇ ਜਿਹੜੇ 20 ਸਾਲਾਂ ਤੋਂ ਉਸ ਜਗ੍ਹਾ ਤੇ ਰਹਿਣ ਦੇ ਨੇ, ਉਹ ਜਗ੍ਹਾ ਅਸੀਂ ਉਹਨਾਂ ਦੇ ਨਾਮ, ਉਹਨਾਂ ਦੀ ਮਲਕੀਅਤ ਕਰ ਰਹੇ ਹਾਂ। ਲਾਲ ਡੋਰੇ ਦੀ ਜ਼ਮੀਨਾਂ ਜਿਹੜੀਆਂ ਨੇ ਉਹਨਾਂ ਦੀ 20 ਸਾਲ ਦੀ, ਜਿਨ੍ਹਾਂ ਦੀ ਜਿਹੜੇ 20 ਸਾਲ ਤੋਂ ਕਾਬਜ਼ ਨੇ, ਉਹ ਅਸੀਂ ਉਹਨਾਂ ਦੇ ਨਾਮ ਕਰ ਰਹੇ ਹਾਂ। ਬੜੀ ਵਾਹਵਾਹੀ ਜਿਹੜੀ ਹੈ ਇਸ ਐਕਟ ਦੇ ਉੱਤੇ ਉਹਨਾਂ ਨੇ ਲੁੱਟੀ। ਸੋ ਕਾਨੂੰਨਨ ਤੌਰ ਤੇ ਇਹ 70 ਸਾਲ ਤੋਂ ਇੱਥੇ ਬੈਠੇ ਨੇ, ਉਹਨਾਂ ਦੇ 20 ਸਾਲ ਦਾ ਐਕਟ ਬਣਾਇਆ ਹੈ, ਤੇ ਐਡਵਰਸ ਪੋਜੀਸ਼ਨ ਦਾ ਜਿਹੜਾ ਐਕਟ ਹੈ ਉਹ 12 ਸਾਲ ਦਾ ਹੈ। ਇਹ 70 ਸਾਲ ਤੋਂ ਇੱਥੇ ਬੈਠੇ ਨੇ।
ਸੋ ਕਾਨੂੰਨੀ ਪਹਿਲ ਦੇ ਨਾਲ ਮੈਨੂੰ ਨਹੀਂ ਪਤਾ ਇਹਨਾਂ ਦੇ ਕੇਸ ਵਿੱਚ ਕੀ ਕਮੀ ਰਹੀ ਹੈ, ਉਹ ਕੇਸ ਸਹੀ ਤਰੀਕੇ ਨਾਲ ਲੜਿਆ ਨਹੀਂ ਗਿਆ ਜਾਂ ਕਿੱਦਾਂ ਹੋਇਆ ਹੈ। ਜਿੱਥੋਂ ਤੱਕ ਮੈਂ ਸਮਝਣਾ ਵਾ, ਜਿੰਨੀ ਕੋ ਮੈਨੂੰ ਕਾਨੂੰਨ ਦੀ ਨੌਲੇਜ ਹੈ, ਕਿਉਂਕਿ ਮੈਂ ਵੀ ਐਡਵੋਕੇਟ ਹਾਂ, ਮੈਨੂੰ ਲੱਗਦਾ ਕਿ ਅਗਰ ਸਹੀ ਤਰੀਕੇ ਨਾਲ ਇਹਨਾਂ ਦਾ ਕੇਸ ਲੜਿਆ ਜਾਂਦਾ ਜਾਂ ਹੁਣ ਵੀ ਲੜਿਆ ਜਾਏ, ਸਹੀ ਤਰੀਕੇ ਨਾਲ ਪਲੀਡ ਕੀਤਾ ਜਾਵੇ। ਪਰ ਤੀਸਰੀ ਗੱਲ, ਸਰਕਾਰ ਵੀ ਜਿਹੜੀ ਹੈ ਜਿੱਦਾਂ ਦੇ ਕਾਨੂੰਨ ਲੈ ਕੇ ਆ ਰਹੀ ਹੈ, ਇੱਕ ਪਾਸੇ ਤੋਂ ਵਾਹਵਾਹੀ ਲੁੱਟ ਲਈ ਹੈ ਕਿ ਅਸੀਂ 20 ਸਾਲ ਜਿਨ੍ਹਾਂ ਦੇ ਵੀ ਹੋਏ ਆ ਉਹਨਾਂ ਦੇ ਨਾਮ ਕਰ ਰਹੇ ਹਾਂ, ਉਹਨਾਂ ਨੂੰ ਜ਼ਮੀਨਾਂ ਦੇ ਮਾਲਕ ਬਣਾ ਰਹੇ ਹਾਂ, ਤੇ ਫਿਰ ਇਹ ਜਿਹੜੇ 70 ਸਾਲਾਂ ਤੋਂ ਬੈਠੇ ਨੇ ਇਹਨਾਂ ਨੂੰ ਕਿਉਂ ਉਜਾੜਿਆ ਜਾ ਰਿਹਾ ਹੈ? ਇਸ ਬਾਰੇ ਜਿਹੜੀ ਹੈ ਗੱਲ ਵੱਡੇ ਲੈਵਲ ਤੇ ਹੋਣੀ ਚਾਹੀਦੀ ਹੈ। ਇਹਨਾਂ ਬਾਰੇ ਹੁਣ ਕੀ ਕਰਨਾ, ਉਹ ਤੇ ਤੁਰੰਤ ਫੈਸਲਾ ਲੈਣਾ ਹੀ ਹੈ। ਲੇਕਿਨ ਖਾਲੀ ਗੱਲ ਇਹਨਾਂ ਦੀ ਨਹੀਂ ਹੈ, ਇੱਥੇ ਹੋਰ ਵੀ ਨੇ, ਹੋਰ ਬੜੇ ਪਿੰਡ ਨੇ ਜਿੱਥੇ ਅਜਿਹੇ ਘਰ ਵਸੇ ਹੋਏ ਨੇ। ਤੁਸੀਂ ਇਸ ਇਲਾਕੇ ਦੀ ਵੀ ਜਿਹੜੀ ਇਹ ਗਊਚਰਾਂ ਦੀ ਆ ਜਿਹੜੀ ਪੰਚਾਇਤੀ ਜ਼ਮੀਨ ਦੀ ਗੱਲ ਕਰਦੇ, ਇੱਥੇ ਵੀ ਬੜੇ ਘਰ ਵਸੇ ਨੇ ਔਰ 36 ਬਰਾਦਰੀ ਦੇ ਘਰ ਵਸੇ ਹੋਏ ਨੇ। ਔਰ ਮੈਂ 36 ਬਰਾਦਰੀ ਦੇ ਖਾਸ ਤੌਰ ਤੇ ਜਿਹੜੇ ਅੜੋਸ ਪੜੋਸ ਦੇ ਜਿਹੜੇ ਵੀਰ ਇੱਥੇ ਕੋਈ ਆਏ ਨੇ ਜਾਂ ਜਿਹੜੇ ਨਹੀਂ ਆਏ, ਜਿਹੜੇ ਦੂਰ ਬੈਠੇ ਮਪਰਾ ਵੇਖਣਾ ਉੱਥੇ ਬੈਠੇ ਵੀ ਕਈ ਵੀਰ ਸੁਣਨ ਦੇ ਨੇ, ਇੱਥੋਂ ਤੱਕ ਨਹੀਂ ਪਹੁੰਚੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਪੜੋਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਨ। ਜੇ ਤੁਸੀਂ ਅੱਜ ਇਹਨਾਂ ਵੀਰਾਂ ਦੇ ਨਾਲ ਇਕੱਠੇ ਨਹੀਂ ਹੁੰਦੇ, ਇਕੱਠੇ ਤੁਹਾਨੂੰ ਉਦੋਂ ਹੀ ਹੋ ਜਾਣਾ ਚਾਹੀਦਾ ਸੀ ਜਦੋਂ ਇੱਥੇ ਜੇਸੀਬੀ ਪਹੁੰਚੀਆਂ ਸਨ। ਜੇ ਸਾਰਾ ਪਿੰਡ ਉਦੋਂ ਇਕੱਠਾ ਹੋ ਜਾਂਦਾ, ਅੜੋਸ ਪੜੋਸ ਦੇ ਸਾਰੇ ਡੇਰੇ ਇਕੱਠੇ ਹੋ ਜਾਂਦੇ, ਨਾਲ ਨਾਲ ਫੋਨ ਖੜਕਾਏ ਜਾਂਦੇ, ਬਾਬਾ ਜੀ ਗੁਰਮੀਤ ਸਿੰਘ ਜੀ ਨੂੰ ਫੋਨ ਚਲਾ ਜਾਂਦਾ, ਔਲਖ ਸਾਹਿਬਾਂ ਨੂੰ ਕਿਸਾਨੀ ਉਹਨਾਂ ਨਾਲ ਚਲਾ ਜਾਂਦਾ, ਇੱਥੇ ਇੰਨਾ ਕੁ ਜਿਹੜਾ ਬੰਦਾ ਇਕੱਠਾ ਹੋ ਜਾਣਾ ਸੀ। ਪ੍ਰਸ਼ਾਸਨ ਦੀ ਜਿਹੜੀ ਤੋੜਨ ਦੀ ਹਿੰਮਤ ਨਹੀਂ ਹੋਣੀ, ਇੱਕ ਦੀ ਕੋਈ ਦੀਵਾਰ ਟੁੱਟ ਜਾਂਦੀ ਹੈ, ਟੁੱਟਣਾ ਹੀ ਨਹੀਂ ਸੀ। ਕਮਜ਼ੋਰੀ ਕਿੱਥੇ ਰਹੀ ਕਿ ਜਿਹੜੇ ਅੜੋਸ ਪੜੋਸ ਵਾਲੇ ਸਨ ਉਹ ਇਸ ਡਰ ਤੋਂ ਬੈਠੇ ਰਹੇ ਕਿ ਜੇ ਆਪਾਂ ਵਿੱਚ ਪੰਗਾ ਲਿਆ ਤੇ ਕਿਤੇ ਸਾਡਾ ਵੀ ਨੰਬਰ ਨਾ ਲੱਗ ਜੇ। ਕਮਲਿਓ, ਜੇ ਤੁਸੀਂ ਨਹੀਂ ਪੰਗਾ ਲਿਆ ਤਾਂ ਤੁਹਾਡਾ ਨੰਬਰ ਲੱਗਣਾ। ਜੇ ਤੁਸੀਂ ਘਰਾਂ ਚੁੱਪ ਕਰਕੇ ਬੈਠੇ ਹੋ ਨਾ, ਤੇ ਅੱਜ ਇਹਨਾਂ ਦਾ ਟੁੱਟਿਆ, ਕੱਲ ਨੂੰ ਤੁਹਾਡਾ ਵੀ ਟੁੱਟਣਾ ਜੇ। ਸੋ ਇੱਕ ਤਾਂ ਇਹ ਹੈ ਕਿ ਇਸ ਇਲਾਕੇ ਦੇ ਜਿੰਨੇ ਬੰਦੇ ਨੇ, ਜਿੰਨੀਆਂ ਦੇ ਵੀ ਇੱਥੇ ਮਕਾਨ ਜ਼ਮੀਨਾਂ ਜੋ ਵੀ ਇਸ ਪੰਚਾਇਤੀ ਜਗ੍ਹਾ 'ਚ ਆਉਂਦੇ ਨੇ, ਭੇਵੇ ਦਾ ਐਗਜ਼ਾਮਪਲ ਤੁਹਾਡੇ ਸਾਹਮਣੇ, ਪਟੇਡਾਰਾਂ ਦਾ ਸੁਪਰੀਮ ਕੋਰਟ ਤੱਕ ਤੋਂ ਆਰਡਰ ਹੋ ਗਏ ਸਨ ਖਾਲੀ ਕਰਾਉਣ ਦੇ, ਲੇਕਿਨ ਜਦੋਂ ਐਜੀਟੇਸ਼ਨ ਚੱਲੀ ਸਾਰੇ ਇਕੱਠੇ ਹੋਏ, ਇੱਥੇ ਬੈਠੇ ਹੋਣਗੇ ਭੇਵੇ ਇਲਾਕੇ ਦੇ ਬੰਦੇ, ਜਦੋਂ ਵੱਜੀ ਐਜੀਟੇਸ਼ਨ ਬਣੀ ਉਦੋਂ ਹੁੱਡਾ ਸਰਕਾਰ ਸੀ, ਹੁੱਡਾ ਸਰਕਾਰ ਨੂੰ ਐਕਟ ਲਿਆ ਕੇ ਸੁਪਰੀਮ ਕੋਰਟ ਦੇ ਉਸ ਆਰਡਰ ਦੇ ਖਿਲਾਫ ਜਾ ਕੇ ਤੇ ਉਸ ਐਕਟ ਦੇ ਵਿੱਚ ਜਿਹੜੀ ਉਹ ਜ਼ਮੀਨਾਂ ਜਿਹੜੀਆਂ ਉਹਨਾਂ ਨੂੰ ਦੇਣੀਆਂ ਪਈਆਂ। ਸੋ ਸਰਕਾਰ ਚਾਹਵੇ ਤੇ ਕੀ ਨਹੀਂ ਕਰ ਸਕਦੀ। ਸਰਕਾਰ ਅੱਜ ਵੀ ਇਹ ਪੰਚਾਇਤੀ ਜ਼ਮੀਨ ਜਿਹੜਾ ਇੱਥੇ ਵਸਣ ਡਿਆ ਉਹਨਾਂ ਦੇ ਨਾਮ ਕਰ ਸਕਦੀ ਹੈ। ਜ਼ਿਆਦਾ ਤੁਸੀਂ ਪੰਚਾਇਤੀ ਰੇਟ ਲੈ ਸਕਦੇ ਹੋ, ਉਹਦੇ ਤੁਹਾਡੇ ਕਾਨੂੰਨ ਬਣਨ ਡਏ ਨੇ। ਸੋ ਇਹ ਤੇ ਗੱਲ ਹੈ ਕਾਨੂੰਨੀ, ਕਿ ਕਾਨੂੰਨੀ ਤੌਰ ਤੇ ਵੀ ਇਹਨਾਂ ਜ਼ਮੀਨਾਂ ਦੇ ਮਾਲਕ ਬਣਾਇਆ ਜਾ ਸਕਦਾ ਹੈ, ਲੇਕਿਨ ਉਹਦੇ ਵਾਸਤੇ ਇਕੱਠ ਕਰਨਾ ਪਏਗਾ, ਐਜੀਟੇਸ਼ਨ ਕਰਨੀ ਪਏਗੀ, ਔਰ ਜਿੰਨੇ ਵੀ ਘਰ ਇਹੋ ਜਿਹੇ ਵਸੇ ਨੇ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਪਏਗਾ। ਦੂਜੀ, ਮੈਂ ਇਸ ਗੱਲ ਤੇ ਤੁਹਾਨੂੰ ਜ਼ਰੂਰ ਵਧਾਈ ਦੇਣਾ ਚਾਹੁੰਦਾ ਕਿ ਅੱਜ ਇਸ ਮੁੱਦੇ ਤੇ, ਕਿਉਂਕਿ ਇਹ ਕਿਸੇ ਨਾਲ ਧੱਕਾ ਹੋਣ ਦਾ ਮੁੱਦਾ ਸੀ, ਤੇ ਧੱਕਾ ਹੋਣ ਦੇ ਮੁੱਦੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਅੱਗੇ ਆਈ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਆਈ, ਬਾਕੀ ਵੀ ਵਡਾਲਾ ਸਾਹਿਬ ਵੀ ਪਹੁੰਚੇ ਨੇ, ਹੋਰ ਵੀ ਮਹਾਂਪੁਰਸ਼ ਧੜੇਬੰਦੀਆਂ ਜਥੇਬੰਦੀਆਂ ਸਾਰੀਆਂ ਪਹੁੰਚੀਆਂ ਨੇ। ਇਹ ਜਿਹੜੀ ਏਕਤਾ ਨਾ, ਇਹ ਸਾਡੀ ਸਿਰਫ ਮਸਲਿਆਂ ਦੇ ਆਧਾਰਿਤ ਨਹੀਂ ਹੋਣੀ ਚਾਹੀਦੀ, ਇਹ ਸਥਾਈ ਹੋਣੀ ਚਾਹੀਦੀ ਹੈ। ਸਾਡਾ ਨੁਕਸਾਨ ਇਸ ਕਰਕੇ ਹੋਇਆ, ਅਸੀਂ ਵੰਡੇ ਹੋਏ ਹਾਂ। ਘੱਟੋ ਘੱਟ ਜਿਹੜੇ ਕਾਮਨ ਮੁੱਦੇ ਨੇ ਉਹਦੇ ਤੇ ਅਸੀਂ ਇਕੱਠੇ ਹੋ ਜਾਈਏ, ਜਿਹੜੇ ਵਿਵਾਦਿਤ ਮੁੱਦੇ ਨੇ ਉਹਦੇ ਤੇ ਬਹਿ ਕੇ ਵਿਚਾਰਾਂ ਕਰਾਂਗੇ, ਲੇਕਿਨ ਜਿਹੜੇ ਕਾਮਨ ਮੁੱਦੇ ਨੇ ਜਿਹਦੇ ਤੇ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋ ਸਕਦਾ, ਉਹਨਾਂ ਮੁੱਦਿਆਂ ਤੇ ਅਸੀਂ ਧੜੇਬੰਦੀ ਤੇ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਅਸੀਂ ਇਕੱਠੇ ਹੋ ਜਾਈਏ, ਤਾਂ ਕਿ ਸਰਕਾਰਾਂ ਨੂੰ ਇਹ ਮੈਸੇਜ ਚਲਾ ਜਾਏ ਕਿ ਇਹ ਮੁੱਦੇ ਇਹਨਾਂ ਦੇ ਕਾਮਨ ਨੇ, ਇਸ ਮੁੱਦੇ ਤੇ ਕਿਸੇ ਨੂੰ ਛੇੜਿਆ ਤੇ ਸਾਰੇ ਇਕੱਠੇ ਹੋ ਕੇ ਆਉਣਗੇ, ਧੜੇਬੰਦੀਆਂ 'ਚ ਨਹੀਂ ਵਿਡੀਚਣਗੇ, ਅਲੱਗ-ਅਲੱਗ ਨਹੀਂ ਹੋਣਗੇ, ਪਾਰਟੀਬਾਜ਼ੀ 'ਚ ਨਹੀਂ ਵਿਡੀਚਣਗੇ। ਇਹ ਮੈਸੇਜ ਜਾਣਾ ਬੜਾ ਜ਼ਰੂਰੀ ਹੈ। ਮੈਂ ਅਖੀਰ ਤੇ ਬਸ ਕੇਵਲ ਇੱਕ ਸੁਝਾਅ ਦੇ ਕੇ, ਕਿਉਂਕਿ ਗੱਲ ਨੂੰ ਲੰਮਾ ਜਿੰਨਾ ਮਰਜ਼ੀ ਖਿੱਚ ਲਓ, ਸਮਾਂ ਹੀ ਖਿੱਚਣਾ ਹੈ। ਜਿਹੜੀ ਗੱਲ ਸੁਝਾਅ ਇੱਥੇ ਆਇਆ, ਉਹ ਸੁਝਾਅ ਮੈਂ ਜਿੱਦਣ ਇੱਥੇ ਆਇਆ ਸਾਂ, ਮੈਂ ਔਲਖ ਸਾਹਿਬ ਅਸੀਂ ਆਏ ਸਾਂ, ਉਦੋਂ ਅਸੀਂ ਲਾਈਵ ਹੋ ਕੇ ਉਹ ਸੁਝਾਅ ਦਿੱਤਾ ਸੀ, ਤੇ ਮੈਂ ਉਹਨੂੰ ਹੀ ਦੁਹਰਾਉਣਾ ਚਾਹਾਂਗਾ। ਇਸ ਟਾਈਮ ਇਹ ਨਿੱਜੀ ਘਰ ਦੀ ਗੱਲ ਨਹੀਂ ਹੈਗੀ, ਇਹ ਕੌਮ ਦੀ ਇੱਕ ਕਿਸਮ ਦੀ ਪੱਗ ਦੀ ਗੱਲ ਹੈ। ਨਿੱਜੀ ਘਰ ਦੀ ਤਦ ਗੱਲ ਹੁੰਦੀ ਜੇ ਇੱਕ ਮੁੱਢੋਂ ਸ਼ੁਰੂ ਹੋ ਕੇ ਪੰਚਾਇਤੀ ਜ਼ਮੀਨ ਵਿੱਚ ਜਿੰਨੇ ਘਰ ਬਣੇ ਸਨ ਸਾਰਿਆਂ ਨੂੰ ਢਾਇਆ ਜਾਂਦਾ, ਹਰ ਇੱਕ ਬਰਾਦਰੀ ਨੂੰ ਟਾਰਗੇਟ ਕੀਤਾ ਜਾਂਦਾ, ਫਿਰ ਇਹ ਨਿੱਜੀ ਮੁੱਦਾ ਸੀ। ਪਰ ਜਦੋਂ ਸਾਰਿਆਂ ਦੇ ਵਿੱਚੋਂ ਕੇਵਲ 4 ਘਰ ਜਿਹੜੇ ਨੇ ਸਿੱਖ ਕੌਮ ਨਾਲ ਸੰਬੰਧਿਤ, ਉਹਨਾਂ ਨੂੰ ਟਾਰਗੇਟ ਕੀਤਾ ਗਿਆ, ਫਿਰ ਇਹ ਨਿੱਜੀ ਮੁੱਦਾ ਨਹੀਂ ਰਹਿ ਜਾਂਦਾ, ਇਹ ਕੌਮ ਦਾ ਮੁੱਦਾ ਹੋ ਜਾਂਦਾ ਹੈ, ਇਹ ਕੌਮ ਦੀ ਪੱਗ ਨੂੰ ਹੱਥ ਪਾਉਣ ਵਾਲਾ ਮੁੱਦਾ ਹੋ ਜਾਂਦਾ ਹੈ। ਜਿਹੜਾ ਸੁਝਾਅ ਮੈਂ 3 ਦਿਨ ਪਹਿਲਾਂ ਲਾਈਵ ਹੋ ਕੇ ਦਿੱਤਾ ਸੀ, ਔਰ ਉਹ ਸੁਝਾਅ ਦੀ ਅੱਜ ਕੁਝ ਵੀਰਾਂ ਨੇ ਪ੍ਰੋੜਤਾ ਵੀ ਕੀਤੀ ਹੈ। ਮੈਂ ਮਹਾਂਪੁਰਖਾਂ ਦੇ ਚਰਨਾਂ 'ਚ ਬੇਨਤੀ ਕਰਾਂਗਾ, ਨਿਹੰਗ ਸਿੰਘ ਜਥੇਬੰਦੀਆਂ ਦੇ ਜਥੇਦਾਰ ਬੈਠੇ ਨੇ, ਹੋਰ ਮਹਾਂਪੁਰਖ ਬੈਠੇ ਨੇ, ਡੇਟ ਫਿਕਸ ਕਰ ਲਓ, 2 ਦਿਨ ਬਾਅਦ ਦੀ ਕਰ ਲਓ, 3 ਦਿਨ ਬਾਅਦ ਦੀ ਕਰ ਲਓ, ਪਰ ਉਦੋਂ ਸਾਰੀ ਸੰਗਤ ਨੂੰ ਸਿਨੇਹਾ ਲਗਾ ਕੇ 1 ਹਫ਼ਤੇ ਦਾ ਇੱਥੇ ਮੋਰਚਾ ਲਾ ਕੇ ਕਾਰ ਸੇਵਾ ਨਾਲ ਬਣਾ ਕੇ ਦਿਓ। ਇਹ ਸਾਰੇ ਵੀ ਕਾਰ ਸੇਵਾ ਨਾਲ ਬੰਨੇ ਨੇ। ਜੋ ਸੀਮੈਂਟ ਰੇਤਾ ਆਏਗਾ ਸਾਰੇ ਰਲ ਕੇ ਜਿਹੜਾ ਖਰਚਾ ਕਰਾਂਗੇ, ਜਿੰਨੀ ਸਮਰੱਥਾ ਹੈ ਗੁਰੂ ਸਾਹਿਬ ਨੇ ਸਭ ਨੂੰ ਸਮਰੱਥਾ ਦਿੱਤੀ ਹੋਈ ਹੈ। ਜੋ ਸਾਡੇ ਲਈ ਹੁਕਮ ਹੋਏਗਾ ਅਸੀਂ ਵੀ ਯੋਗਦਾਨ ਪਾਵਾਂਗੇ। ਜਿੰਨਾ ਇਸ ਮਾਮਲੇ 'ਚ ਸੀਮੈਂਟ ਰੇਟ ਏਟਾ ਜੋ ਚਾਹੀਦਾ ਹੈ ਉਹ ਯੋਗਦਾਨ ਪਾਵਾਂਗੇ। 2 ਦਿਨ ਬਾਅਦ ਦਾ ਟਾਈਮ ਦਿਓ, ਲੰਬਾ ਨਾ ਖਿੱਚਿਓ, 2-3 ਦਿਨ ਬਾਅਦ ਦਾ ਟਾਈਮ ਦੇ ਕੇ ਇੱਥੇ ਸੰਗਤ ਸਾਰੀ ਇਕੱਠੀ ਹੋਵੇ। ਲੈ ਵੀ 5 ਦਿਨ ਹਫ਼ਤਾ ਜਿਹੜੀ ਇੱਥੇ ਕਾਰ ਸੇਵਾ ਹੈ, 1 ਹਫ਼ਤੇ ਦੇ ਵਿੱਚ ਤੇ ਜਿਹੜਾ ਬੜਾ ਕੁਝ ਖੜਾ ਹੋ ਜਾਂਦਾ ਹੈ, ਤੇ 4 ਆਪਾਂ
ਮਕਾਨ ਹੀ ਖੜੇ ਕਰਨੇ ਨੇ। ਸੋ ਇਸ ਸੁਝਾਅ ਨਾਲ ਮੈਂ ਬਿਲਕੁਲ ਸਹਿਮਤ ਹਾਂ। ਸੁਝਾਅ 3 ਦਿਨ ਪਹਿਲਾਂ ਮੈਂ ਵੀ ਦਿੱਤਾ ਸੀ, ਔਰ ਇਹ ਸਭ ਤੋਂ ਵਧੀਆ ਇਹ ਹੈ ਕਿ ਆਪਾਂ ਕਾਰ ਸੇਵਾ ਲਾ ਕੇ ਸਾਰੇ ਇਕੱਠੇ ਹੋ ਕੇ ਮਸ਼ੀਨਾਂ ਲਿਆਈਏ। ਮਸ਼ੀਨਾਂ ਦੇ ਨਾਲ ਇਹ ਸਾਰਾ ਜਿਹੜਾ ਰੋੜਾ ਜਿਹੜਾ ਇਕੱਠਾ ਹੋਇਆ, ਜੋ ਵੀ ਗਾਰਬੇਜ ਹੈ, ਇਹਨੂੰ ਸਾਈਡ ਤੇ ਕਰੀਏ, ਤੇ ਘੱਟੋ ਘੱਟ ਜਿਹੜਾ ਸੀਮੈਂਟ ਬਾਅਦ 'ਚ ਹੁੰਦਾ ਰਹੂਗਾ, ਰੰਗ ਬਾਅਦ 'ਚ ਹੁੰਦਾ ਰਹੂਗਾ, ਇੰਨਾ ਕੁ ਜ਼ਰੂਰ ਖੜਾ ਕਰ ਦਈਏ ਕਿ ਪਰਿਵਾਰਾਂ ਨੂੰ ਅੰਦਰ ਜਿਹੜੀ ਹੈ ਛੱਤ ਮਿਲ ਜੇ, ਬਾਰਿਸ਼ ਤੋਂ ਧੁੱਪ ਤੋਂ ਬਚ ਜਾਣ, ਪਰਿਵਾਰ ਅੰਦਰ ਹੋਣ। ਔਰ ਬਿਜਲੀ ਦੇ ਮੀਟਰਾਂ ਵਾਸਤੇ ਆਪਾਂ ਸਾਰੇ ਇਕੱਠੇ ਹੋ ਕੇ ਪ੍ਰਸ਼ਾਸਨ ਨੂੰ ਮਿਲੀਏ ਕਿ ਇਹਨਾਂ ਦੇ ਬਿਜਲੀ ਦੇ ਮੀਟਰ ਤੁਰੰਤ ਲਗਾਏ ਜਾਣ। ਇਹ ਸਭ ਤੋਂ ਜਿਹੜਾ ਗਿਰਿਆ ਕੰਮ ਤੁਸੀਂ ਕੀਤਾ ਹੈ, ਇਨਸਾਨੀਅਤ ਤੋਂ ਗਿਰਿਆ ਕੰਮ ਤੁਸੀਂ ਕੀਤਾ ਹੈ ਕਿ ਤੁਸੀਂ ਬਿਜਲੀ ਦੇ ਮੀਟਰ ਪੱਟ ਕੇ ਲੈ ਗਏ। ਗਰਮੀ ਦਾ ਮੌਸਮ ਹੈ, ਛੋਟੇ ਛੋਟੇ ਬੱਚੇ ਨੇ, ਔਰਤਾਂ ਨੇ, ਬੀਬੀਆਂ ਨੇ, ਉਹ ਤੁਸੀਂ ਬਿਜਲੀ ਦੇ ਮੀਟਰ ਪੱਟ ਕੇ ਲੈ ਗਏ। ਇਹ ਸਭ ਤੋਂ ਗਿਰਿਆ ਇਨਸਾਨੀਅਤ ਦਾ ਕੰਮ ਹੈ। ਔਰ ਅਖੀਰਲਾ ਸੁਨੇਹਾ ਜਿਹੜਾ ਇਸ ਪਿੰਡ ਦਾ ਸਰਪੰਚ ਹੈ ਉਹਦੇ ਨਾਮ, ਕਿ ਸਰਪੰਚ ਸਾਹਿਬ, ਅਸੀਂ ਛੋਟੇ ਹੁੰਦੇ ਆਪਣੇ ਪਿੰਡਾਂ ਵਿੱਚ ਵੇਖਦੇ ਰਹੇ ਹਾਂ, ਬੜੇ ਚਿਰ ਤੋਂ ਸ਼ਹਿਰ 'ਚ ਰਹਿਣ ਦੇ ਹਾਂ, ਲੇਕਿਨ ਜਦੋਂ ਪਿੰਡਾਂ 'ਚ ਰਹਿੰਦੇ ਸਾਂ ਇੱਕ ਚੀਜ਼ ਵੇਖਦੇ ਹੁੰਦੇ ਸਾਂ ਕਿ ਪਿੰਡ ਦੇ ਸਰਪੰਚ ਦਾ ਇੱਕ ਸੁਨੇਹਾ ਹੁੰਦਾ ਸੀ ਕਿ ਪਿੰਡ ਵਿੱਚ ਅਗਰ ਪੁਲਿਸ ਆਉਣੀ ਹੈ, ਕਿਸੇ ਘਰ ਪੁਲਿਸ ਨੇ ਜਾਣਾ, ਪਹਿਲਾਂ ਮੇਰੇ ਕੋਲ ਤੁਸੀਂ ਆਉਣਾ ਹੈ, ਮੈਂ ਤੁਹਾਨੂੰ ਦੱਸਾਂਗਾ ਕਿ ਪਿੰਡ ਦੇ ਬੰਦੇ ਨੂੰ ਤੁਸੀਂ ਲੈ ਕੇ ਜਾਣਾ ਜਾਂ ਨਹੀਂ ਲੈ ਕੇ ਜਾਣਾ। ਪਿੰਡ ਦੇ ਸਰਪੰਚ ਦਾ ਇੰਨਾ ਦਬਦਬਾ ਹੁੰਦਾ ਸੀ ਕਿ ਪੁਲਿਸ ਕਿਸੇ ਦੇ ਘਰ ਜਾਣ ਤੋਂ ਪਹਿਲਾਂ ਸਰਪੰਚ ਨੂੰ ਪੁੱਛਦੀ ਹੁੰਦੀ ਸੀ, ਕਿਉਂਕਿ ਜਿੱਤਣ ਤੋਂ ਬਾਅਦ ਸਰਪੰਚ ਸਾਰੇ ਪਿੰਡ ਦਾ ਹੋ ਜਾਂਦਾ ਹੁੰਦਾ ਸੀ। ਤੇ ਤੁਸੀਂ ਅੱਜ ਜੋ ਕਾਰਵਾਈ ਕੀਤੀ ਹੈ, ਬੜੀ ਸ਼ਰਮਨਾਕ ਕਾਰਵਾਈ ਹੈ, ਬਹੁਤ ਨਿਹਾਇਤ ਨਿੰਦਣਯੋਗ ਕਾਰਵਾਈ ਹੈ। ਹਾਲੇ ਵੀ ਟੁੱਲੇ ਵੇਰਾਂ ਦਾ ਕੁਝ ਨਹੀਂ ਵਿਗੜਿਆ। ਜੇ ਤੁਹਾਨੂੰ ਮਾੜੀ ਜਿਹੀ ਸ਼ਰਮ ਹੋਣ ਆਏ ਤੇ ਹੁਣ ਵੀ ਕਹੋ ਕਿ ਠੀਕ ਹੈ ਜੀ, ਜੋ ਪਿਛਾ ਹੋ ਗਿਆ ਹੋ ਗਿਆ। ਮੇਰੀ ਪੰਚਾਇਤ ਜਿਹੜੀ ਹੈ ਉਹ ਵੀ ਖੜੀ ਹੋਏਗੀ, ਪੰਚਾਇਤ 'ਚ ਰੈਜੂਲੇਸ਼ਨ ਪਾਓ, ਸ਼ਾਇਦ ਤੁਹਾਡੀ ਥੋੜੀ ਬਹੁਤੀ ਇੱਜ਼ਤ ਬਚ ਜੇ, ਕਿਉਂਕਿ ਇਹਦੇ ਘਰ ਬੰਨੇ ਨੇ। ਤੁਸੀਂ ਰੈਜੂਲੇਸ਼ਨ ਪਾਓ ਜਾਂ ਨਾ ਪਾਓ, ਹੁਣ ਘਰ ਬੰਨੇ ਹੀ ਬੰਨੇ ਨੇ ਜਦੋਂ ਸੰਗਤ ਨੇ ਧਈਆ ਕਰ ਲਿਆ। ਜੇ ਪਾ ਦਿਓਗੇ ਤਾਂ ਥੋੜੀ ਬਹੁਤੀ ਤੁਹਾਡੀ ਇੱਜ਼ਤ ਰਹਿ ਜਾਏਗੀ। ਇਹਨਾਂ ਹੀ ਸ਼ਬਦਾਂ ਦੇ ਨਾਲ ਦਾਸ ਖਿਮਾ ਦਾ ਜਾਚਕ ਹੈ, ਜਿਵੇਂ ਵੱਡੇ ਹੁਕਮ ਕਰਨਗੇ ਅਸੀਂ ਪੂਰੀ ਤਰ੍ਹਾਂ ਨਾਲ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੁਖਦੇਵ ਸਿੰਘ ਜੀ ਬੋਲਣਗੇ, ਉਹਨਾਂ ਤੋਂ ਬਾਅਦ ਵਡਾਲਾ ਸਾਹਿਬ ਜੀ ਜੋ ਸਾਨੂੰ ਵਿਚਾਰ ਦੇਣਗੇ, ਤੇ ਸਮਾਪਤੀ ਹੈ। ਮੈਂ ਜਿਹੜੀ ਬੇਨਤੀ ਗੱਲ ਕਰਾਂ ਤੇ ਵਿਚਾਰ ਕਰਨੀ ਹੈ, ਸਿਰਫ ਇੱਕ ਸਟੇਜ ਦੇ ਜੇ ਸਮਾਪਤੀ ਨਹੀਂ, ਕਿ ਉਸ ਤੋਂ ਬਾਅਦ ਜੋ ਮਤਾ ਉਹ ਵੀ ਤੁਹਾਨੂੰ ਦੱਸਾਂਗੇ, ਜੋ ਭਾਈ ਸਾਹਿਬ ਜੀ ਸਾਰੇ ਰਲ ਕੇ ਕਰਨਗੇ। ਪਰ ਉਸ ਤੋਂ ਪਹਿਲਾਂ 4 ਬਚਨ ਹੀ ਬੋਲਣਗੇ। ਮੇਰੇ ਮਨ ਦੇ ਵਿੱਚ ਇੱਕ ਬਚਨ ਆਇਆ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਦਾ, ਜੋ ਕਾਰਨ ਉਪਦੇਸ਼ ਕੀਤਾ ਸੀ, ਕੀਚੈ ਨੇਕ ਨਾਮੀ ਜੋ ਦੇਵੈ ਖੁਦਾਏ, ਜੋ ਦਿਸੈ ਜਿਮੀ ਪਰ ਸੋ ਹੋਸੀ ਫਨਾਏ, दाइमा दौलत कसे बेशुमार, ना रहेंगे करोड़ी ना रहेंगे हजार, दमड़ा उसी का जो खर्चे अरखाए, देवै दिलावै रजावै खुदाए, होता ना राखे अकेला ना खाए, तहकीक दिलदानी वही पिसत जाए, कीचा तवज्जा ना कीचा गुमान, ना रहसी ये दुनिया ना रहसी दीवान, हाथी व घोड़े व लश्कर हजार, होवेंगे गर्क कुछ लागे ना बार, दुनिया का दीवाना कहे मुल्क मेरा, आई मौत सिर पर ना मेरा ना तेरा। सरपंच मौत तेनू भी आ जानी ते सानू भी आ जानी है। सो हाकम कहावै हकूमत ना होए, हाकम वो है जिहदी प्रजा कोई साडा आगू बड़ा चंगा है, ते जिहदी प्रजा ही रोवे फिर उन्होंने गुरु नानक साहब कहते ने हाकम कहावै हकूमत ना होए। हरामी, हरामी किनू कहने जिहदे प्यो दा ही नाम नहीं पता, हरामी गरीबां को मारे वगोए, ये हरामी वाला काम किया है। मैं नहीं जो बचन कहता, गुरु नानक साहब के बचन है। सो आओ आप बजुर्गों को वचन श्रवण करके अगली जो है सारी रणनीति बहुत ही सत्कारयोग पंथ नूं प्यार करने वाले इंसानियत दे मदई और मनुखता दे हमदर्द ਜਿਹੜੇ ਵੀ ਇੱਥੇ ਜਥੇਬੰਦੀਆਂ ਸਾਰੀਆਂ ਪਹੁੰਚੀਆਂ ਨੇ, ਮੈਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 26 ਤਾਰੀਖ ਨੂੰ ਜਦੋਂ ਇਹ ਕਹਿਰ ਵਾਪਰਿਆ ਤੇ ਉਸ ਪਲੀਜ਼ ਇਹ ਸਲਾਹ ਕਰਨ ਗਏ ਨੇ, ਮਤਾ ਪਕਾਉਣ ਗਏ ਨੇ, ਬਾਕੀ ਦੇ ਬੈਠੇ ਰਹਿਣ, ਬੁਲਾਰੇ ਇੱਥੇ ਬੋਲਦੇ ਰਹਿਣਗੇ, ਸਾਰਿਆਂ ਨੂੰ ਜਾਣ ਦੀ ਲੋੜ ਨਹੀਂ। ਸੋ ਮੈਂ ਬੇਨਤੀ ਕਰਨ ਲੱਗਿਆ, ਜਦੋਂ ਇਹ ਕਹਿਰ ਵਾਪਰਿਆ ਉਸ ਤੋਂ 2-4 ਦਿਨ ਬਾਅਦ ਅਸੀਂ ਇੱਥੇ ਪਹੁੰਚੇ ਹਾਂ। ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਬਾਬਾ ਹਰਬੰਸ ਸਿੰਘ ਜੀ ਔਰ ਬੰਦਾ ਸਿੰਘ ਬਹਾਦਰ ਦੀ ਕਿਸਾਨ ਜਥੇਬੰਦੀ, ਸਰਦਾਰ ਭੁਪਾਲ ਸਿੰਘ ਹੋਰੀ,
ਬਾਬਾ ਬਰਿਆਮ ਸਿੰਘ ਜੀ, ਸਰਦਾਰ ਖਜਾਨ ਸਿੰਘ ਜੀ, ਔਰ ਥੋੜੀ ਦੇਰ ਬਾਅਦ ਸਾਡੇ ਸਤਿਕਾਰਯੋਗ ਸਾਹਿਬ ਸਿੰਘ ਸੰਧੂ ਇੱਥੇ ਪਹੁੰਚੇ। ਜਦੋਂ ਇੱਥੇ ਖਿਲਰਿਆ ਦੇਖਿਆ, ਅੱਜ ਤਾਂ ਆਪਾਂ ਸਾਰੇ ਬੜੇ ਰੌਣਕੀ ਬੈਠੇ ਆ, ਇਕੱਠੇ ਹੋਏ ਬੈਠੇ ਆ। ਉਦੋਂ ਤਾਂ ਇੱਟ ਹੋਈ ਪਈ ਸੀ, ਪਰਿਵਾਰ ਧੁੱਪੇ ਸੜ ਰਿਹਾ ਸੀ, ਧੁੱਪ ਵੀ ਬਹੁਤ ਪੈ ਰਹੀ। ਤੇ ਜਦੋਂ ਦੇਖਿਆ ਕਿ ਇੱਕ ਬਹੁਤ ਵੱਡਾ ਦਰਦ ਜਿਨ੍ਹਾਂ ਨੇ ਦੇਖਿਆ ਉਹਨਾਂ ਨੂੰ ਵੀ, ਔਰ ਜਿਨ੍ਹਾਂ ਨੇ ਸੁਣਿਆ ਉਹਨਾਂ ਨੂੰ ਵੀ ਹੋਇਆ ਹੈ। ਜਦੋਂ ਮੈਂ ਇੱਥੇ ਪਹੁੰਚਾ ਕੱਲੇ, ਉਦੋਂ ਕੱਲੀ ਪ੍ਰੈਸ ਸੀ, ਜਗਵੀਰ ਸਿੰਘ ਜੀ ਤੇ ਆ ਬੀਬੀ ਹਰਜੀਤ ਕੌਰ ਹੋਰੀ, ਜਿਹੜੇ ਇਹਨਾਂ ਨੇ ਆਵਾਜ਼ ਸਾਰੇ ਲੋਕਾਂ ਤੱਕ ਪਹੁੰਚਾਈ। ਮੈਂ ਬਹੁਤ ਵੱਡੀ ਗੱਲ ਨਹੀਂ ਕਰਾਂਗਾ। ਅੱਜ ਤੁਸੀਂ ਬਹੁਤ ਹੀ ਸਤਿਕਾਰਯੋਗ ਸਾਰੇ ਵੀਰ, ਬਜ਼ੁਰਗ, ਬੱਚੇ ਇੱਥੇ ਬੈਠੇ ਹੋ, ਔਰ ਸਲਾਹਾਂ ਆਪਾਂ ਬਣਾ ਰਹੇ ਹਾਂ ਕਿ ਮਕਾਨ ਬਣਾਉਣੇ ਨੇ। ਮੈਂ ਕਹਿੰਦਾ ਵੀ ਜਿਹੜੀ ਰਾਏ ਹੈ ਮੇਰੀ, ਮਕਾਨ ਬਣਾਉਣ ਦੇ ਵਿੱਚ ਕੋਈ ਦੇਰੀ, ਕੋਈ ਢਿੱਲ ਨਹੀਂ ਹੋਣੀ ਚਾਹੀਦੀ। ਇਹ ਤਾਂ ਇਹਨਾਂ ਨੂੰ ਤੁਰੰਤ ਬਣਾ ਦੇਣਾ ਚਾਹੀਦਾ। ਆਪਾਂ ਸਾਰੇ ਇਸ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਵੀ ਤੁਸੀਂ ਤਾਂ ਏਸੀ ਕਮਰੇ ਤੋਂ, ਏਸੀ ਗੱਡੀਆਂ 'ਚੋਂ ਬਾਹਰ ਨਹੀਂ ਨਿਕਲ ਸਕਦੇ। ਤੇ ਇੱਥੇ ਜਦੋਂ ਅਸੀਂ ਆ ਕੇ ਦੇਖਿਆ, ਨਿੱਕੇ ਨਿੱਕੇ ਬੱਚੇ, ਬੀਬੀਆਂ, ਮੇਰੀ ਬੇਟੀਆਂ, ਉਹ ਧੁੱਪੇ ਸੜ ਰਹੀਆਂ ਨੇ, ਤੇ ਤੁਹਾਨੂੰ ਕੋਈ ਸ਼ਰਮ, ਕੋਈ ਲਿਹਾਜ਼ ਰਹੀ ਸੀ? ਤੇ ਅੱਜ ਵੀ ਮੈਂ ਇਹੀ ਕਹਿਣਾ ਚਾਹਾਂਗਾ, ਜੇ ਇਨਸਾਨੀਅਤ ਹੈ ਸਰਕਾਰ ਦੇ ਵਿੱਚ, ਔਰ ਸਰਕਾਰ ਸਮਝਦੀ ਹੈ, ਸਰਕਾਰ ਨੂੰ ਇਹੀ ਨਹੀਂ ਪਤਾ ਵੀ ਸਰਕਾਰ ਦੀ ਡਿਊਟੀ ਕੀ ਹੈ। ਸਰਕਾਰਾਂ ਕਦੇ ਕਿਸੇ ਦੇ ਘਰ ਨਹੀਂ ਢਾਉਂਦੀਆਂ, ਪਰ ਜਿਹੜੇ ਜ਼ਾਲਮ ਹੁੰਦੇ ਨੇ, ਇਹ ਪੁਰਾਣੇ ਬਹੁਤ ਸਮੇਂ ਤੋਂ, ਮੁਗਲਾਂ ਦੇ, ਅੰਗਰੇਜ਼ਾਂ ਦੇ, ਔਰ ਪਤਾ ਨਹੀਂ ਕਰਦੇ ਸਮੇਂ ਤੋਂ ਜ਼ਾਲਮ ਲੋਕ ਹੀ ਇਹੋ ਜਿਹਾ ਮਾੜਾ ਕੰਮ ਕਰਦੇ ਹੁੰਦੇ ਨੇ। ਤੁਸੀਂ ਉਹਨਾਂ ਦੀ ਲਾਈਨ 'ਚ ਨਾ ਖੜੋ। ਇਨਸਾਨ ਦੀ ਰਾਜ ਜਿਹਨਾਂ ਨੂੰ ਕਰਨਾ ਹੁੰਦਾ, ਉਹਨਾਂ ਦੀ ਲਾਈਨ 'ਚ ਖੜੇ ਹੋ ਜਾਓ। ਉਦੋਂ ਹੀ ਮੈਨੂੰ ਪਤਾ ਲੱਗਿਆ ਕਿ ਸਰਪੰਚ ਨੇ, ਜਿਵੇਂ ਹੁਣ ਕਈ ਬੰਦੇ ਦੱਸ ਕੇ ਗਏ ਆ ਕਿ ਸਿਰਫ ਵੋਟਾਂ ਦੀ ਖੁੰਦਕ ਮਾਰੇ ਗਏ, ਪਰ ਮੈਂ ਫਿਰ ਵੀ ਜਦੋਂ ਅਸੀਂ ਇੱਥੇ ਆਏ ਉਦੋਂ ਕੁਝ ਲੋਕ ਡਰਦੇ ਬੈਠੇ ਸੀ ਵਿਚਾਰੇ, ਸਾਨੂੰ ਰਾਹ ਵੀ ਨਹੀਂ ਸੀ ਦੱਸ ਰਹੇ। ਕਈ ਥਾਈਂ ਅਸੀਂ ਪੁੱਛਿਆ ਉੱਤਰ ਕੇ, ਹਾਂ ਜੀ ਉੱਥੇ ਦੇ ਕਿਸੇ ਕੋਈ ਅਸਲੀਅਤ ਨਹੀਂ ਸੀ ਦੱਸ ਰਿਹਾ। ਪਰ ਜਦੋਂ ਪਹੁੰਚ ਗਏ, ਵੀਡੀਓ ਚੱਲੀ, ਸਾਰੇ ਲੋਕਾਂ ਨੇ ਹੌਸਲਾ ਕੀਤਾ। ਸਾਡੇ ਤੋਂ ਪਹਿਲਾਂ ਵੀ ਇੱਕ ਦੋ ਸ਼ਾਇਦ ਕੋਈ ਆ ਕੇ ਗਿਆ ਹੋਵੇ, ਤੇ ਆ ਬੇਟੀ ਨੇ ਬੜੀ ਵੀਡੀਓ ਚਲਾਈ। ਉਹ ਸਾਰੇ ਦੁੱਖਿਆ ਲੋਕਾਂ ਨੂੰ ਦੁੱਖ ਹੋਇਆ। ਪਰ ਮੈਂ ਜ਼ਿਆਦਾ ਗੱਲ ਬੜੀ ਨਹੀਂ ਕਰਨੀ ਚਾਹੁੰਦਾ, ਇੱਕੋ ਗੱਲ ਕਹਾਂਗਾ, ਨਾ ਤਾਂ ਕੋਈ ਤੁਹਾਨੂੰ ਸਰਕਾਰਾਂ ਤੇ ਆਸ ਹੈ। ਤੁਸੀਂ ਆਪਣਾ ਇਤਿਹਾਸ ਪੜ੍ਹ ਲਓ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ, ਬਾਬਰ ਨੂੰ ਜਾਬਰ ਕਹਿਣ ਦੀ ਕੀ ਲੋੜ ਪਈ? ਦੁਨੀਆ ਵਸਦੀ ਸੀ, ਪਤਾ ਨਹੀਂ ਕਿੰਨੇ ਅਰਬਾਂ ਕਰੋੜ ਬੰਦੇ ਵਸਦੇ ਸੀ, ਤੇ ਉਹ ਸ਼ਬਦ ਬਾਬਰ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ ਨੂੰ ਕਹਿਣੇ ਪਏ। 10ਵੀਂ ਪਾਤਸ਼ਾਹੀ ਤੱਕ ਜਿੰਨੀ ਲੜਾਈ ਲੜੀ, ਅਸੀਂ ਨਾ ਤਾਂ ਕੋਈ ਵੱਟ ਪਿੱਛੇ 10ਵੇਂ ਪਾਤਸ਼ਾਹ ਨੇ, ਨਾ ਕੋਈ ਏਰੀਏ ਪਿੱਛੇ, ਉਦੋਂ ਨਾ ਕਿਸੇ ਧਰਮ, ਨਾ ਕਿਸੇ ਪਿੱਛੇ, ਇਨਸਾਨੀਅਤ ਪਿੱਛੇ ਹੀ ਸਾਰੀ ਲੜਾਈ ਲੜੇ। ਔਰ ਅੱਜ ਇੱਥੇ ਤੱਕ ਪਹੁੰਚ ਗਏ ਆ, ਤੇ ਤੁਹਾਡੀ ਲੜਾਈ ਵੀ ਅੱਜ ਇਨਸਾਨੀਅਤ ਪਿੱਛੇ ਹੈ। ਸੋ ਮੈਂ ਸਾਰਿਆਂ ਨੂੰ ਇੱਕੋ ਇੱਕ ਬੇਨਤੀ ਕਰਾਂਗਾ, ਸਾਰੇ ਇਕੱਠੇ ਹੋ ਕੇ ਅੱਜ ਦੇ ਇਸ ਗੱਲ ਦਾ ਤੁਸੀਂ ਜਵਾਬ ਦਿੰਦੇ ਹੋ, ਇਹਨਾਂ ਦੇ ਮਕਾਨ ਤਿਆਰ ਕਰਕੇ ਦਿੰਦੇ ਹੋ। ਔਰ ਮੈਂ ਸਮਝਦਾ ਵੀ ਇਹ ਕਬਜ਼ਾ ਵੀ ਨਹੀਂ ਛੱਡਣਾ ਚਾਹੀਦਾ। ਮੈਂ ਸਰਦਾਰ ਬੂਟਾ ਸਿੰਘ ਹੋਰਾਂ ਦੇ ਪਰਿਵਾਰ ਨੂੰ ਮਿਲਿਆ, ਮੈਂ ਕਿਹਾ ਵੀ ਤੁਸੀਂ ਕਦੋਂ ਦੇ ਬੈਠੇ ਹੋ? ਉਹਨਾਂ ਨੇ ਦੱਸਿਆ ਵੀ ਸੰਨ 47 ਤੋਂ ਲੈ ਕੇ ਜਦੋਂ ਅਸੀਂ ਇਸ ਪਿੰਡ 'ਚ ਆਏ, ਇੱਥੇ ਜੰਗਲ ਖੜੇ ਸੀ। ਪਿੰਡ ਵਾਲਿਆਂ ਨੇ ਕਿਹਾ ਵੀ ਜਾ ਕੇ ਤੁਸੀਂ ਆਪਣੀ ਰੋਜ਼ੀ ਰੋਟੀ ਕਮਾਓ, ਤੇ ਉਹਨਾਂ ਖੇਤਾਂ 'ਚ ਤੁਸੀਂ ਜਾ ਕੇ, ਛੋਟੇ ਨਿੱਕੇ ਕਿਤੇ ਹੁੰਦੇ ਸੀ, ਜਿਵੇਂ ਜਾ ਕੇ ਲੋਕਾਂ ਨੇ, ਬਹੁਤ ਬਜ਼ੁਰਗਾਂ ਨੇ, ਸਾਡਿਆਂ ਨੇ ਇੰਨੀ ਜੰਗਲਾਤ ਤੋੜਿਆ, ਵੱਡੇ ਵੱਡੇ ਦਰਖਤ ਪੁੱਟੇ, ਟੋਏ ਪੂਰੇ, ਤੇ ਅੱਜ ਉਹਨਾਂ ਨਾਲ ਇਹ ਹਾਲਤ ਹੋ ਰਹੀ ਹੈ। ਔਰ ਮੈਂ ਦੱਸਣਾ ਚਾਹਾਂਗਾ, ਬਾਬਾ ਬੰਦਾ ਸਿੰਘ ਬਹਾਦਰ ਨੇ ਵੀ ਕਿਸਾਨਾਂ ਨੂੰ ਖੇਤਾਂ ਦੇ ਮਾਲਕ ਬਣਾਇਆ ਸੀ, ਜ਼ਮੀਨਾਂ ਦੇ ਮਾਲਕ ਬਣਾਇਆ ਸੀ। ਸੋ ਸਰਕਾਰ ਨੂੰ ਮੈਂ ਅੱਜ ਵੀ ਕਹਿਣਾ ਚਾਹੁੰਦਾ, ਨਾਇਬ ਸਿੰਘ ਸੈਣੀ ਚੀਫ ਮਿਨਿਸਟਰ ਨੂੰ, ਕਿ ਚਾਹੇ ਉਹ ਸਰਪੰਚ ਨੇ ਕੀਤੀ, ਕੋਈ DDPO ਦੀ ਕਹਿੰਦਾ, ਕੋਈ ਕਿਸੇ ਦੀ ਕਹਿੰਦਾ, CM ਸਾਹਿਬ, ਪ੍ਰਦੇਸ਼ ਦੀ ਸਾਰੀ ਜ਼ਿੰਮੇਵਾਰੀ ਤੇਰੀ ਹੁੰਦੀ ਹੈ। ਪਿੰਡ 'ਚ ਕੋਈ ਪੱਤਾ ਹੱਲੇ, ਕਿਤੇ ਕੋਈ ਵੀ ਕੁਛ ਹੁੰਦਾ ਹੈ, ਤੇ ਤੁਸੀਂ ਭੱਜ ਕੇ ਫੜਦੇ ਹੋ ਵੀ ਹਾਂ ਜੀ ਉੱਥੇ ਗੁਨਾਹ ਹੋ ਰਿਹਾ ਹੈ। ਪਰ ਜਿਹੜਾ ਗੁਨਾਹ ਤੁਸੀਂ ਕਰ ਰਹੇ ਹੋ, ਉਹ ਸੰਗਤਾਂ ਨੇ ਫੜ ਲਿਆ। ਜੇ ਇਹੀ ਗੁਨਾਹ ਕਿਸੇ ਸਿੱਖ ਤੋਂ, ਸਰਦਾਰ ਤੋਂ ਹੋਇਆ ਹੁੰਦਾ,
ਅੱਜ ਨੂੰ ਤੁਸੀਂ ਅੱਤਵਾਦੀ ਵੱਖਵਾਦੀ ਕਹਿ ਕੇ ਹੋਰ ਪਤਾ ਨਹੀਂ ਕਿਹੜੇ ਕਿਹੜੇ ਤੁਸੀਂ ਖਾਲਿਸਤਾਨੀਓ ਲਾ ਕੇ ਉਹਦੇ ਤੇ ਕੇਸ ਪਾਏ ਹੁੰਦੇ ਔਰ ਉਹਨੂੰ ਅੰਦਰ ਦਿਆ ਹੁੰਦਾ। ਜੇ ਤੁਹਾਡੇ ਕੋਲ ਇਨਸਾਫ ਹੈ ਤੇ ਅੱਜ ਸਰਪੰਚ ਨੂੰ ਵੀ ਧੱਕੇਸ਼ਾਹੀ ਦੇ ਅੰਦਰ ਇੱਕ ਵਾਰੀ FIR ਕਰਕੇ ਉਹਨੂੰ ਅੰਦਰ ਕਰਿਆ ਜਾਏ, ਉਦੋਂ ਬਾਅਦ ਕਾਨੂੰਨੀ ਕਾਰਵਾਈ ਉਹਦੇ ਤੇ ਹੋਣੀ ਚਾਹੀਦੀ ਹੈ। ਸੋ ਮੈਂ ਦੁਬਾਰੇ ਫੇਰ ਆਪਣੀ ਸੋਚ ਅਨੁਸਾਰ ਸਾਰੇ ਵੀਰਾਂ ਨੂੰ ਕਹਾਂਗਾ, ਕਈਆਂ ਨੇ ਇੱਥੇ ਗੱਲ ਵੀ ਕੀਤੀ, ਕਈ ਵਾਰੀ ਜਦੋਂ ਕੋਈ ਇਹੋ ਜਿਹਾ ਜ਼ੁਲਮ ਹੁੰਦਾ ਹੈ ਸਰਕਾਰਾਂ ਸਿੱਟ ਬਣਾ ਦਿੰਦੀਆਂ ਜੀ ਅਸੀਂ ਬੰਦੇ ਨੂੰ ਫੜਾਂਗੇ, ਕਈ ਵਾਰੀ ਕਮਿਸ਼ਨ ਬਿਠਾ ਦਿੰਦੇ ਆ ਜੀ ਫਲਾਣਾ ਕਮਿਸ਼ਨ ਬਣਾ ਦਿਓ ਕਮਿਸ਼ਨ ਫੜੇਗਾ, ਤੇ ਕਈ ਵਾਰੀ ਹੁੰਦਾ ਵੀ ਆਪਾਂ ਕਮੇਟੀਆਂ ਪਿੰਡਾਂ 'ਚ ਬਣਾ ਕੇ ਕਮੇਟੀ ਫੈਸਲਾ ਕਰੇਗੀ। ਇਹ ਬਿਲਕੁਲ ਇੱਥੇ 2-3 ਵੀਰਾਂ ਨੇ ਸੱਚੀ ਗੱਲ ਕਹੀ ਹੈ, ਨਾ ਕਮੇਟੀਆਂ ਦਾ ਕੋਈ ਫੈਸਲਾ ਹੁੰਦਾ, ਨਾ ਕਿਸੇ ਸੀਟ ਦਾ, ਨਾ ਕਿਸੇ ਕਮਿਸ਼ਨ ਦਾ ਕਦੇ ਕੋਈ ਫੈਸਲਾ ਨਹੀਂ ਹੋਇਆ। ਫੈਸਲਾ ਤੁਹਾਨੂੰ ਆਪਣੇ ਹੱਥਾਂ ਨਾਲ ਆਪ ਕਰਨਾ ਪਵੇਗਾ। ਸਭ ਤੋਂ ਵੱਡੀ ਪਹਿਲ ਇਹਨਾਂ ਨੂੰ ਪਰਿਵਾਰਾਂ ਨੂੰ ਘਰ ਬਣਾ ਕੇ ਦੇਣੇ, ਬੱਚਿਆਂ ਦੇ ਸਕੂਲ ਬੈਗ ਵੀ ਲੈ ਗਏ ਔਰ ਉਹਨਾਂ ਦੇ ਜਿਹੜੇ ਘਰ 'ਚ ਬਜ਼ੁਰਗਾਂ ਦੇ ਬੇਟੀਆਂ ਦੇ ਮੇਰੀਆਂ ਧੀਆਂ ਭੈਣਾਂ ਦੇ ਪਹਿਨਣ ਦੇ ਕੱਪੜੇ ਸੀ ਉਹ ਵੀ ਲੈ ਗਏ, ਪਾਟੇ ਪੁਰਾਣੇ ਕੱਪੜੇ ਪਏ ਜਾਂ ਫਿਰ ਕਿਸੇ ਰਿਸ਼ਤੇਦਾਰ ਮੁੰਡੇ ਕੁੜੀਆਂ ਨੇ ਆ ਕੇ ਫਟਾਫਟ ਉਹਨਾਂ ਨੂੰ ਕੱਪੜੇ ਦਿੱਤੇ। ਇਸ ਤੋਂ ਵੱਡਾ ਜ਼ੁਲਮ ਨਹੀਂ ਹੋ ਸਕਦਾ ਜੋ ਅਸੀਂ ਸਾਰਾ ਕੁਝ ਇੱਥੇ ਆ ਕੇ ਸੁਣਿਆ ਔਰ ਦੇਖਿਆ। ਮੈਂ ਇੱਕ ਬੇਨਤੀ ਕਰਾਂਗਾ, ਸਾਡੀ ਕਿਸੇ ਨਾਲ ਕੋਈ ਲੜਾਈ ਨਹੀਂ, ਪਰ ਜ਼ਬਰ ਨਹੀਂ ਹੋਣ ਦੇਵਾਂਗੇ। ਮੈਂ ਅੱਜ ਫਿਰ ਸਰਕਾਰ ਨੂੰ ਕਹਿਣਾ ਚਾਹੁੰਦਾ, ਉਦੋਂ ਵੀ ਕਿਹਾ ਸੀ, ਸਾਡੇ ਸਬਰ ਦੀ ਪਰਖ ਨਾ ਕਰੋ। ਜੇ ਤੁਸੀਂ ਜ਼ੁਲਮ ਕਰੋਗੇ ਤੇ ਫਿਰ ਧੱਕਾ ਅਸੀਂ ਵੀ ਨਹੀਂ ਚੱਲਾਂਗੇ। ਮੈਂ ਸਾਰਿਆਂ ਅੱਗੇ ਸਨਿਮਰ ਬੇਨਤੀ ਕਰਦਾ, ਕਾਇਦੇ 'ਚ ਰਹਿ ਕੇ ਆਪਾਂ ਨੂੰ ਇਸ ਜ਼ੁਲਮ ਦਾ ਮੁਕਾਬਲਾ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬੇਨਤੀ ਹੈ ਜੀ, ਮਰਿਆਦਾ ਸਭ ਤੋਂ ਪਹਿਲਾਂ ਜ਼ਰੂਰੀ ਹੁੰਦੀ ਹੈ। ਆ ਜਿਹੜੇ ਸਾਡੇ ਵੀਰ ਬਾਹਰ ਖਲੋਤੇ ਨੇ ਇਹਨਾਂ ਨੂੰ ਬੇਨਤੀ ਹੈ ਪੰਡਾਲ ਜਾ ਕੇ ਬਵੋ। ਜਿਹੜੇ ਵੀ ਬੁਲਾਰੇ ਬੋਲਦੇ ਨੇ, ਬਹੁਤ ਸੂਝਵਾਨ ਬੁਲਾਰੇ ਨੇ, ਉਹ ਤੁਹਾਨੂੰ ਆਪਣੇ ਵਿਚਾਰ ਦਿੰਦੇ ਨੇ। ਉਹ 5-4 ਬੰਦੇ ਜਿਹੜੇ ਗੱਲ ਕਰਨ ਗਏ ਨੇ ਉਹ ਆ ਕੇ ਤੁਹਾਡੇ ਵਿੱਚ ਹੀ ਰੱਖ ਦੇਣੀ ਹੈ। ਆਪ ਜੀ ਸਾਰੇ ਪੰਡਾਲ ਦੇ ਵਿੱਚ ਸੱਜੋ, ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ। ਨਰਿੰਦਰ ਸਿੰਘ ਜੀ ਗਰਾਇਆ 2 ਮਿੰਟ ਲਈ ਉਹ ਆਪਣੇ ਵਿਚਾਰ ਦੇਣਗੇ। ਉਸ ਤੋਂ ਬਾਅਦ ਅਮੀਰ ਸਿੰਘ ਜੀ ਜਥੇਦਾਰ ਘਰੋਂਡਾ ਦੋਨਾਂ ਨੂੰ ਬੇਨਤੀ ਉਹ ਸਟੇਜ ਦੇ ਨੇੜੇ ਆ ਜਾਣ, ਤੇ ਸਾਰੇ ਬੁਲਾਰਿਆਂ ਨੂੰ ਬੇਨਤੀ ਹੈ ਸਿਰਫ 2-2 ਮਿੰਟ ਇਸ ਮੁੱਦੇ ਤੇ ਗੱਲ ਰੱਖੀਏ। ਆਪਾਂ ਲੰਮਾ ਟਾਈਮ ਲੈ ਜਾਂਦੇ ਆ, 1 ਵਜੇ ਪੂਰੀ ਸਟੇਜ ਦੀ ਸਮਾਪਤੀ ਕਰਨੀ, ਹਾਲੇ ਬੁਲਾਰੇ ਬਹੁਤ ਜ਼ਿਆਦਾ ਨੇ। ਤੇ ਜਿੰਨੇ ਸਾਡੇ ਵੀਰ ਬਾਹਰ ਖੜੋਤੇ ਨੇ ਉਹਨਾਂ ਨੂੰ ਬੇਨਤੀ ਅੰਦਰ ਆ ਕੇ ਬਵੋ। ਗੁਰੂ ਰੂਪ ਸਾਰੀ ਸੰਗਤ ਬੈਠੀ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਆਪੋ ਆਪਣੇ ਸੁਝਾਅ ਦਿੱਤੇ ਨੇ, ਹਰ ਬੰਦੇ ਦਾ ਆਪਣਾ ਆਪਣਾ ਵੱਖਰਾ ਵੇਖਣ ਦਾ ਨਜ਼ਰੀਆ ਹੈ। ਇੱਥੇ ਬੈਠੇ ਆ ਇਸ ਟਾਈਮ ਤੁਹਾਡੇ ਕੋਲ ਸਾਰਿਆਂ ਕੋ ਆਪੋ ਆਪਣੀ ਪਾਵਰ ਹੈ, ਕੋਈ ਕਿਸੇ ਨਾਲ ਜੁੜਿਆ, ਕੋਈ ਕਿਸੇ ਨਾਲ ਜੁੜਿਆ। ਸਭ ਤੋਂ ਪਹਿਲਾਂ ਇਹਨਾਂ ਗਰੀਬਾਂ ਦਾ ਲਾਈਟ ਦਾ ਕੰਮ ਕਰੀਏ ਜਿਹੜਾ ਅੱਜ ਹੁਣ ਕਰਨ ਵਾਲਾ ਹੈ। ਠੀਕ ਹੈ, SDO ਨੂੰ SDM ਨੂੰ ਮਾਰੋ ਫੋਨ, ਉਹਨੂੰ ਆ ਵੀ ਟਰਾਂਸਫਾਰਮ ਧਰ ਕੇ ਜਾਓ ਤੇ ਜੰਪਰ ਲੱਗਣ ਵਾਲੇ ਨੇ। ਜਿਹੜੀ ਅੱਜ ਮੁੱਕਦੀ ਗੱਲ ਏ, ਜਿਹੜੀ ਆਪਾਂ ਸਾਰੇ ਕਰੀ ਜਾਂਦੇ ਆ। ਦੂਜੀ ਗੱਲ, ਪੰਥ ਸਾਡੀ ਕਮੇਟੀਆਂ ਦੇ ਬੰਦੇ ਭਰਾ ਸਾਡੇ ਕੂਕਦੇ ਨੇ, ਮੈਂ ਨਾਂ ਨਹੀਂ ਕਿਸੇ ਦਾ ਲੈਣਾ ਚਾਹੁੰਦਾ। ਪੰਥ ਦਾ ਤੇ ਕਮੇਟੀ ਦਾ ਮੇਲ ਨਹੀਂ ਹੋ ਸਕਦਾ ਕਦੀ ਵੀ। ਪੰਥ ਨਿਰਪੱਖ ਚੱਲਦਾ, ਪੰਥ ਬੇਧੜਕ ਚੱਲਦਾ ਹੈ। ਉਹ ਮੂੰਹ ਦੇ ਉੱਤੇ ਆਖਣਾ, ਉਹਨਾਂ ਦਾ ਆਖਣਾ ਹੱਕ ਬਣਦਾ। ਜਿੱਥੇ ਗਲਤੀ ਹੋਵੇ, ਭਾਵੇਂ ਕਮੇਟੀ ਕਿਹੜੀ ਵੀ ਹੈ, ਚਾਹੇ ਪੰਜਾਬ ਵਾਲੀ ਹੈ ਚਾਹੇ ਹਰਿਆਣੇ ਵਾਲੀ ਹੈ। ਬਾਬਾ ਗੁਰਮੀਤ ਸਿੰਘ ਨੂੰ ਤਾਂ ਜਿਵੇਂ ਆਖੀਏ ਉਵੇਂ ਲਿਫ ਜਾਂਦੇ ਨੇ, ਮੁੜ ਜਾਂਦੇ ਨੇ। ਜਿਵੇਂ ਉਹਨਾਂ ਨੇ ਉਹਦੇ ਉੱਤੇ ਕੱਲੇ ਦੇ ਆਪਾਂ ਆਨੇ ਆ ਵੀ ਉਹ ਬਾਬਾ ਜੀ ਨੇ ਪਾ ਦੇਣਾ। ਬਾਬੇ ਗੁਰਮੀਤ ਸਿੰਘ ਵਰਗੇ ਦੇਣ ਨਹੀਂ ਕੋਈ ਵੀ। ਸਾਰਿਆਂ ਨੂੰ ਆਪਾਂ ਨੂੰ, ਮੈਨੂੰ ਤਾਂ ਖਾਸ ਕਰਕੇ ਪਤਾ, ਨੌਜਵਾਨਾਂ ਨੇ ਆਪਣੀਆਂ ਕਿਸਾਨੀ ਅੰਦੋਲਨ ਵੇਲੇ ਘਰ ਦੀਆਂ ਵਾਲੀਆਂ ਟੂਮਾਂ ਵੇਚ ਕੇ ਜ਼ਮਾਨਤਾਂ ਕਰਾਈਆਂ ਨੇ ਕਿ ਇੱਥੇ ਉੱਥੇ ਲਾਣੇ, ਉੱਥੇ ਵੱਡੇ ਸਟੇਜ ਦੇ ਉੱਤੇ ਹਲਾ ਲਾਲਾ ਕਰਦੇ ਸਾਂ। ਕੰਮ ਸਾਰੇ ਹੋ ਜਾਂਦੇ ਨੇ, ਕਰਨ ਵਾਲੇ ਨੇ, ਯੋਧੇ ਮਰੇ ਕੋ ਨਹੀਂ। ਪਹਿਲਾਂ ਹੁਣ ਮੈਂ ਬਾਬਾ ਜੀ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਬਾਬਾ ਗੁਰਮੀਤ ਸਿੰਘ ਜੀ ਕਮੇਟੀਆਂ ਨੂੰ ਪੁੱਛ ਲੈਣ, ਬਈ ਭਾਈ ਤੁਸੀਂ ਦੱਸੋ ਵੀ ਕੀ ਕਰਨਾ ਚਾਹੁੰਦੇ ਹੋ। ਠੀਕ ਹੈ, ਕੱਲ ਨੂੰ ਇਹ ਨਾ ਹੋਵੇ ਬਾਬਾ ਗੁਰਮੀਤ ਸਿੰਘ ਕਰਨ ਲੱਗੇ ਜਾਂ ਆਹੀ ਬਾਬਾ ਜੀ ਦੇ ਮਗਰ ਲੱਗੀਏ ਤੇ ਦੂਜਾ ਆਖੇ ਵੀ ਕ੍ਰੈਡਿਟ ਸਾਨੂੰ ਦੇ ਦਿਓ। ਜਿਹੜੇ ਆਂਦੇ ਨੇ ਵੀ ਸਾਡੀ ਸਰਕਾਰ ਨਾਲ ਗੱਲਬਾਤ ਹੈ, ਸਾਡੀ ਰੋਟੀ ਸਾਂਝੀ ਹੈ,
ਉਹ ਹੁਣ ਇਹ ਅੱਜ ਦੀ ਦਿਹਾੜੀ ਉਹਨਾਂ ਨੂੰ ਫੋਨ ਕਰਕੇ ਪੁੱਛ ਲਓ ਵੀ ਭਰਾਵੋ ਵੀ ਤੁਹਾਨੂੰ 2 ਦਿਨ ਦਾ ਟਾਈਮ ਦਿੱਤਾ ਵੀ ਜੇ ਤਾਂ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤੇ ਫਿਰ ਤੇ ਠੀਕ ਹੈ, ਨਹੀਂ ਤੇ ਫਿਰ ਇੱਥੇ ਦੇ ਸ਼ਹੀਦੀ ਪੈਰੇ ਲੱਗਣਗੇ, ਫਿਰ ਜਕਾਰੇ ਛੱਡਾਂਗੇ, ਬੋਲੇ ਸੋ ਨਿਹਾਲ। ਤੇ ਮੈਂ ਦੁਬਾਰਾ ਬੇਨਤੀ ਕਰਦਿਆਂ ਮੇਰੇ ਭਰਾਵਾਂ ਨੂੰ, ਕਮੇਟੀ ਵਾਲਿਆਂ ਨੂੰ, ਵੀ ਪੰਥ ਕੂਕਦੇ ਹੋ, ਪੰਥ ਦਾ ਤੇ ਕਮੇਟੀ ਦਾ ਮੇਲ ਨਹੀਂ ਹੋ ਸਕਦਾ, ਠੀਕ ਹੈ ਨਾ। ਇਹ ਗੱਲ ਸਾਡੇ ਮੂੰਹ 'ਚ ਧੱਕੇ ਨਾ ਪਾਇਆ ਕਰੋ। ਹਾਂ, ਇਹ ਇੰਨਾ ਹੈ ਵੀ ਪੰਥ ਤੁਹਾਡੇ ਮਗਰ ਤੁਰ ਪਏਗਾ ਜਿੱਦਾਂ ਨਿਰਪੱਖ ਹੋ ਜਾਓਗੇ। ਤੇ ਜਿਹੜੀ ਸੰਤਾਂ ਮਹਾਂਪੁਰਸ਼ਾਂ ਨੇ ਕਈ ਗੱਲਾਂ ਸਿਖਾਈਆਂ ਨੇ, ਪਰ ਉਹਨਾਂ ਨੂੰ ਜਿਵੇਂ ਆਖੀਏ ਐਵੇਂ ਕਰ ਰਹੇ। ਲੋਕੀ ਆਂਦੇ ਨੇ ਇਹ ਚਿੱਟੀਆਂ ਸਿਉਂਖਾਂ ਲੱਗੀਆਂ ਨੇ, ਚਿੱਟੀਆਂ ਸਿਉਂਖਾਂ ਨੂੰ ਇਹਨਾਂ ਨੂੰ ਕਾਰ ਸੇਵਾ ਵਾਲਿਆਂ ਨੂੰ ਜਾਂ ਹੋਰ ਦੂਜਿਆਂ ਨੂੰ ਅਸੀਂ ਨਿੰਦਨੇ ਆ, ਪਰ ਇਹਨਾਂ ਨੇ ਪੁਲ ਵੀ ਤੇ ਉੱਥੇ ਬੰਨੇ ਨੇ ਜਿੱਥੇ ਕੋਈ ਵੀ ਨਹੀਂ ਸੀ ਜਾਂਦਾ ਹੁੰਦਾ। ਤੇ ਬਾਬੇ ਗੁਰਮੀਤ ਸਿੰਘ ਦੇ ਉੱਤੇ ਆਪਾਂ ਇਕੱਲੇ ਨੂੰ ਉਹਨਾਂ ਤੇ ਬੋਝ ਪਾਣਾ, ਉਹਨਾਂ ਦੇ ਉੱਤੇ ਸਾਰੀ ਫਿਰ ਸੰਗਤ ਮਗਰ ਖਲੋਵੇਗੀ। ਪਹਿਲਾਂ ਮੇਰੀ ਇਹੀ ਹੱਥ ਜੋੜ ਕੇ ਬੇਨਤੀ ਹੈ, ਅੱਜ ਦੀ ਘੜੀ ਹੁਣ ਤੁਸੀਂ ਸਾਰੇ ਬੈਠੇ ਹੋ, ਜੇ ਤੁਹਾਡੇ 'ਚ ਸਾਰਿਆਂ 'ਚ ਪਾਵਰ ਹੈ ਤੇ ਉਹ ਅੱਜ ਹੁਣ ਇੱਕ ਨਿੱਘਾ ਜਿਹਾ ਕੰਮ ਕਰੀਏ। ਪਹਿਲਾਂ ਜਦੋਂ ਟਰਾਂਸਫਾਰਮ ਧਰਿਆ ਗਿਆ ਸਾਰੇ ਉਹਨਾਂ ਦੇ ਕੰਮ ਸਿੱਧੇ ਹੋ ਜਾਣਗੇ, ਡੰਗਰਾਂ ਨੂੰ ਪਾਣੀ ਵੀ ਮਿਲ ਜਾਏਗਾ, ਉਹਨਾਂ ਨੂੰ ਮਿਲ ਜਾਏਗਾ, ਉਹ ਆਪਣਾ ਕੱਦੂ ਕਰਨ ਵਾਲੇ ਵੀ ਬਣਨਗੇ, ਠੀਕ ਹੈ। ਬਾਕੀ ਜਿਹੜੀ ਤੁਸੀਂ ਆਪਣੀ ਪ੍ਰਤੀਕਿਰਿਆ ਉਹ ਤੁਸੀਂ ਚਲਾਣੀ ਹੈ, ਆਪਣੀ ਚਲਾਈ ਜਾਓ, ਉਹ ਸਾਨੂੰ ਉਹਦੇ 'ਚ ਕੋਈ ਨਹੀਂ। ਸਾਨੂੰ ਜਿੱਥੇ ਕਹੋਗੇ ਮੈਂ ਤੇ ਇਹ ਅੱਧੇ ਇਸ਼ਾਰੇ ਦੇ ਵਿੱਚ ਸਾਰੀ ਟਰਾਂਸਪੋਰਟ ਬੰਦ ਕਰ ਸਕਣਾ। ਉਹਨਾਂ ਦੇ ਨਾਸੀ ਧੂੰਆਂ 2 ਦਿਨ ਕੀਤਾ ਸੀ ਨਾ ਬੰਦ, ਲੱਗ ਗਿਆ ਨਾ ਪੰਪਾਂ ਦੇ ਉੱਤੇ ਲੈਣਾ। ਪਰ ਇਹ ਵੇ ਵੀ ਪਾਵਰ ਜਿਹੜੀ ਹੈ ਉਹ ਕਿਸੇ ਸਮੇਂ ਸਿਰ ਵਿਖਾਈ ਦੀ ਹੁੰਦੀ ਹੈ, ਐਵੇਂ ਨਹੀਂ ਵੀ ਬੇਜਾਜੀ ਵਿਖਾਈ ਦੀ। ਬਾਕੀ ਮੇਰਾ ਵੀਰ ਖਲੋਤਾ ਬੜਾ ਸਿਆਣੇ ਪਿੱਛੇ ਬੈਠੇ ਨੇ। ਮੇਰਾ ਥੋੜਾ ਜਿਹਾ ਸੁਭਾਅ ਗਰਮ ਹੈ, ਮੈਂ ਘੱਟ ਹੀ ਟਾਈਮ ਲੈਣਾ ਹੁੰਦਾ, ਮੈਂ ਘੱਟ ਹੀ ਬੋਲਣਾ ਵਾ, ਮੇਰੇ ਕੋਲ ਸੱਚ ਬੋਲਿਆ ਜਾਂਦਾ। ਮੈਂ ਸੱਚ ਕਰਕੇ ਮੈਨੂੰ ਲੋਕੀ ਆਪਣੀ ਕਾਰ 'ਚ ਨਹੀਂ ਪਾਉਂਦੇ, ਨਾ ਹੀ ਮੇਰੇ ਨਾਲ ਯਾਰੀ ਰੱਖਦੇ ਨੇ। ਮੈਂ ਭੈੜਾ ਵਾਂ ਹੈ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੰਦਰ ਖਾਤੇ ਮੇਰੀ ਸਾਰਿਆਂ ਨਾਲ ਹੀ ਹੈ। ਅਮੀਰ ਸਿੰਘ ਜੀ ਜਥੇਦਾਰ ਉਹ ਸਟੇਜ ਤੇ ਹੁਣ, ਉਸ ਤੋਂ ਬਾਅਦ ਹਰਭਜਨ ਸਿੰਘ ਜੀ ਸਮਾਣਾ। ਸਾਰਿਆਂ ਦੇ ਨਾਮ ਨੇ ਜੀ, ਸਾਰੇ ਬੋਲਣਗੇ, ਇਹੀ ਬੋਲਣਾ, ਇਹਨਾਂ ਬੋਲਣਾ, ਠੀਕ ਹੈ। ਕੈਂਪੁਰ ਸਾਹਿਬ ਨੇ ਬੋਲਣਾ ਜੀ, ਬੇਨਤੀ ਉਧਰੋਂ ਆਈਏ, ਉਹ ਤੋਂ ਬਾਅਦ ਤਿਆਰ ਰਹਿਣ। ਉਸ ਤੋਂ ਬਾਅਦ ਕੁਲਦੀਪ ਸਿੰਘ ਜੀ ਰਖਸਾਣਾ ਸਤਕਾਰ ਕਮੇਟੀ ਜਥੇਦਾਰ ਉਹ ਸਟੇਜ ਦੇ ਨੇੜੇ ਆ ਜਾਣ, 2 ਮਿੰਟ ਲਿਓ ਵੀ ਆਪਣੇ ਵਿਚਾਰ ਦੇਣ। ਇਸ ਜਗ੍ਹਾ ਤੇ ਜੁੜ ਬੈਠੀ ਸਮੁੱਚੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਇੱਥੇ ਜੁੜ ਬੈਠੇ ਸਾਰੀਆਂ ਬਰਾਦਰੀਆਂ, ਸੱਦ ਲਓ ਰਾਂ। ਕਿਸਾਨ ਮਜ਼ਦੂਰ ਭਾਈਚਾਰੇ ਤੋਂ ਸਾਡੇ ਵੀਰ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬੇਨਤੀ ਹੈ ਆ ਕੇ ਪੰਡਾਲ 'ਚ ਸੱਜਣ ਦੀ ਕਿਰਪਾਲਤਾ ਕਰਨ ਤੇ ਜਥੇਦਾਰ ਜੀ ਆਪਣੇ ਬਿਆਨ ਰੱਖਣ। ਸਾਧ ਸੰਗਤ ਜੀ, ਬੇਨਤੀ ਹੈ ਕਿ ਅਸੀਂ ਬੜੇ ਚਿਰ ਤੋਂ ਵਿਚਾਰ ਸੁਣ ਰਹੇ ਹਾਂ ਸਭ ਦੇ। ਸਾਡੀ ਤੇ ਇੱਕ ਹੀ ਬੇਨਤੀ ਹੈ ਕਿ ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਫਰਮਾਨ ਦਿੱਤਾ ਹੈ, ਉਹਨਾਂ ਕਿਹਾ ਕਿ ਕੋਈ ਨਾ ਕਿਸ ਕੋ ਰਾਜ ਦੇ ਹੈ, ਕੋਈ ਨਾ ਕਿਸ ਕੋ ਰਾਜ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ। ਸੋ ਇੱਥੇ ਕਿਸੇ ਕਮੇਟੀ, ਕਿਸੇ ਤੁਹਾਡੀਆਂ ਸਰਪੰਚਾਂ ਨੇ ਗੱਲ ਨਹੀਂ ਜੇ ਸੁਣਨੀ, ਜੋ ਵੀ ਕਰਨਾ ਹੈ ਆਪਣੀ ਤਾਕਤ ਨਾਲ ਕਰਨਾ ਹੈ। ਸੋ ਮੈਂ ਇੱਕ ਬੇਨਤੀ ਕਰਾਂ ਕਿ ਅੱਜ ਤੋਂ 3-4 ਸਾਲ ਪਹਿਲਾਂ ਇੱਥੇ ਕਈਆਂ ਸੰਗਤਾਂ ਨੂੰ ਪਤਾ ਹੋਵੇਗਾ, ਗਰਾਉਂਡੇ ਦੇ ਵਿੱਚ ਸ਼ਿਕਲੀਗਰ ਸਿੰਘ ਜਿਹੜੇ ਘੱਟ ਤੋਂ ਘੱਟ ਵੀ 30-35 ਘਰ ਸਨ, ਜਿਵੇਂ ਪਾਕਿਸਤਾਨੋਂ ਆ ਕੇ ਵਸੇ, ਇਸੇ ਤਰ੍ਹਾਂ ਉਹ ਪਾਕਿਸਤਾਨੋਂ ਆ ਕੇ ਉੱਥੇ ਵਸ ਗਏ ਗਰਾਉਂਡੇ ਦੇ ਨੇੜੇ। ਉਹ ਜਗ੍ਹਾ ਸ਼ਹਿਰ ਦੇ ਵਿੱਚ ਆ ਗਈ, ਉੱਥੇ ਹਸਪਤਾਲ ਬਣ ਗਿਆ, ਉੱਥੇ ਨਗਰਪਾਲਿਕਾ ਦੀ ਤਹਿਸੀਲ ਬਣ ਗਈ। ਉਹ ਜਗ੍ਹਾ ਮਹਿੰਗੀ ਹੋ ਗਈ ਤੇ ਕਿਸੇ ਭੂ ਮਾਫੀਆ ਦੀ ਨਜ਼ਰ ਪਈ ਵੀ ਇਹ ਜਗ੍ਹਾ ਬੜੀ ਮਹਿੰਗੀ ਹੋ ਗਈ ਹੈ, ਇਹਨਾਂ ਨੂੰ ਉਠਾ ਕੇ ਇੱਥੇ ਕਬਜ਼ਾ ਕਰਕੇ ਇਹਨੂੰ ਮਹਿੰਗਾ ਵੇਚਿਆ ਜਾਏ।
ਸੋ ਸਾਧ ਸੰਗਤ ਜੀ 13 ਪੋਹ ਵਾਲੇ ਦਿਨ 13 ਪੋਹ ਦੀ ਰਾਤ ਨੂੰ 12 ਵਜੇ ਕਿਸੇ ਨੂੰ ਕੋਈ ਨੋਟਿਸ ਨਹੀਂ, ਕੋਈ ਖਬਰ ਨਹੀਂ, 13 ਪੋਹ ਨੂੰ ਬਲਡੋਜ਼ਰ ਲਿਆ ਕੇ ਪ੍ਰਸ਼ਾਸਨ ਨੇ ਉਹਨਾਂ ਨੂੰ ਸੁੱਤਿਆਂ ਨੂੰ ਢਹਿ ਢੇਰੀ ਕੀਤਾ। ਕਈ ਵਿੱਚ ਲੋਕ ਦੱਬੇ ਗਏ। ਉਹ ਲੋਕ ਜਦੋਂ ਬਾਹਰ ਨਿਕਲੇ ਤੇ ਰਾਤ ਦੇ 1-1:30 ਵਜੇ ਸੜਕ ਤੇ ਇੱਕ ਬੀਬੀ ਵਾਲ ਬੱਚਾ ਹੋਣ ਵਾਲਾ ਸੀ, ਸੜਕ ਤੇ ਬੱਚਾ ਪੈਦਾ ਹੋਇਆ ਇੰਨੀ ਠੰਡ ਵਿੱਚ। ਸੋ ਪਤਾ ਲੱਗਾ ਸਿੰਘਾਂ ਨੂੰ, ਅਸੀਂ ਉੱਥੇ ਪੜੇ ਤੇ ਜਾ ਕੇ ਮੋਰਚਾ ਉਸੇ ਟਾਈਮ ਲਗਾ ਦਿੱਤਾ। ਤੇ ਜਾ ਕੇ ਵੇਖ ਸਕਦੇ ਹੋ ਅੱਜ ਵੀ ਉੱਥੇ ਉਹਨਾਂ ਦੀ ਕਲੋਨੀ ਵਸਦੀ ਹੈ ਪਈ। ਕਿਸੇ ਦੀ ਹਿੰਮਤ ਨਹੀਂ ਪਈ ਕੋਈ ਕਲੋਨੀ ਵਾਲਾ ਆ ਕੇ ਮੂੰਹ ਕਰ ਜਾਏ। ਇਸੇ ਤਰ੍ਹਾਂ ਮੈਂ ਹੁਣ ਸੰਗਤ ਅੱਗੇ ਇੱਕ ਬੇਨਤੀ ਕਰਾਂ ਕਿ ਕਿਸੇ ਨੂੰ ਕੋਈ ਉਡੀਕੋ ਨਾ, ਐਸੇ ਵਕਤ ਮਿਸਤਰੀ ਸੱਦ ਕੇ ਤੇ ਕਾਰਵਾਈ ਸ਼ੁਰੂ ਕਰ ਦਿਓ। ਸ੍ਰੀ ਅਕਾਲ। ਕੋਈ ਕਿਸੇ ਨੂੰ ਉਡੀਕੋ ਨਾ, ਸਲਾਹ ਕਰੋ, ਫਲਾਣਾ ਕਰੋ, ਟਮਕਾਰਾਂ ਕਰੋ। ਹੁਣੇ ਮਿਸਤਰੀ ਸੱਦੋ, ਇਹ ਸੰਗਤ ਇੱਥੇ ਡਟੀ ਰਹੇ ਤੇ ਕੰਮ ਸ਼ੁਰੂ ਕਰ ਦਿਓ। ਜਿਹੜਾ ਆਵੇ ਉਹਦੇ ਸਿੰਘਾਂ ਨੂੰ ਤੇਲ ਲਾਇਆ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਸੰਗਤ ਹੁਣ ਇਹ ਕੰਮ ਕਰਦੀ ਏ ਤੇ ਮੈਂ 2 ਟਰਾਲੇ ਵੱਡੇ ਘੋੜੇ ਰੇਤੇ ਦੇ ਹੁਣੇ ਮੰਗਵਾਨਾ, ਤੁਸੀਂ ਸਲਾਹ ਕਰਕੇ ਮੈਨੂੰ ਦੱਸ ਦਿਓ ਜੇ। 2 18 ਟੈਰੀ ਟਰਾਲੇ ਪੂਰੇ ਭਰੇ ਰੇਤੇ ਦੇ ਹੁਣੇ ਮੰਗਵਾਨਾ। ਪਾਣੀ ਵਾਲੇ ਟੈਂਕਰ, ਪਾਣੀ ਦੀ ਕਮੀ ਰਹੇਗੀ, ਪਾਣੀ ਵਾਲੇ ਟੈਂਕਰ ਵੀ ਆ ਜਾਣਗੇ। ਬਾਕੀ ਜੇ ਸੰਗਤ ਜਿਵੇਂ ਕਰੇ, ਹੈ ਤੇ ਮੈਂ ਗਰੀਬ ਜਿਹਾ ਸਿੱਖ, ਪਰ ਮੈਂ ਭਰਾਵਾਂ ਦੇ ਇਹਨਾਂ ਵਰਗਿਆਂ ਦੇ ਪੈਰ ਪੂਰ ਫੜ ਕੇ ਮੈਂ ਮੰਗਵਾ ਲੈਣੇ ਨੇ। ਤੇ ਸੰਗਤ ਹੁਣ ਫੈਸਲਾ ਕਰੇ। ਤੇ ਬਾਕੀ ਸਭ ਤੋਂ ਪਹਿਲਾਂ ਜ਼ਰੂਰੀ ਹੈ ਵੀ ਲਾਈਟ ਦਾ ਕਰੀਏ। ਜਥੇਦਾਰ ਜੀ, ਪ੍ਰਧਾਨ ਜੀ, ਵੀ ਲਾਈਟ ਦਾ ਕਰੋ। ਜਿਹੜਾ ਹੁਣੀ ਮਤਲਬ ਉਹਨਾਂ ਨੂੰ ਫੋਨ ਮਾਰੋ। ਇੱਥੇ ਕੋਈ CID ਵਾਲਾ ਵੀਰ ਹੋਏਗਾ, ਉਹਨੂੰ ਕਹਿ ਦਿਓ ਵੀ SDM ਨੂੰ ਉਹਨਾਂ ਨੂੰ ਵੀ ਫੋਨ ਕਰਦੇ, ਨਹੀਂ ਤੇ ਫਿਰ ਅਸੀਂ ਵੱਡਾ GT ਰੋਡ ਜਾਮ ਕਰਾਂਗੇ ਕਰਨਾਲ ਵਾਲਾ ਜਾ ਕੇ। ਫਿਰ ਜੋ ਹੋਏਗਾ ਸਾਡੇ ਨਾਲ, ਜੇ ਪੈਣਗੀਆਂ ਤਾਂ ਪੈ ਜਾਣਗੀਆਂ, ਫਿਰ ਕੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਜੀ, ਮਹਾਂਪੁਰਸ਼ ਅਤੇ ਸਾਰੇ ਹੀ ਸੂਝਵਾਨ ਸੱਜਣ ਇਸ ਗੱਲ ਤੇ ਵਿਚਾਰ ਕਰਨ ਲਈ ਗਏ ਨੇ। ਇੱਥੇ ਲਾਈਟ ਵੀ ਲੱਗੇਗੀ, ਬੋਰ ਵੀ ਚੱਲੇਗਾ, ਘਰ ਵੀ ਪੈਣਗੇ। ਪਰ ਹਰ ਚੀਜ਼, ਜੇ ਆਪਾਂ ਕਿਸਾਨ ਅੰਦੋਲਨ ਜਿੱਤਿਆ ਤੇ 13 ਮਹੀਨੇ ਬਹਿਣਾ ਪਿਆ ਸੀ ਸੜਕਾਂ ਦੇ। 750 ਕਿਸਾਨ ਵੀ ਸ਼ਹੀਦ ਕਰਾਣੇ ਪਏ ਸਨ, ਤਾਂ ਜਾ ਕੇ ਮੰਗਾਂ ਮੰਨੀਆਂ ਗਈਆਂ ਸਨ। ਤੇ ਮੈਂ ਇੱਕ ਹੋਰ ਨਾਲ ਬੇਨਤੀ ਕਰਦਿਆਂ, ਗੱਲ ਆਪਾਂ ਮੋਰਚਾ ਲਾਉਣ ਦੀ ਕਰਨੇ ਆ ਸਾਡੇ ਬਜ਼ੁਰਗ ਵਿਚਾਰੇ ਬੈਠੇ ਨੇ ਪੰਡਾਲ ਦੇ ਵਿੱਚ, ਜਿੰਨੇ ਪੰਡਾਲ 'ਚ ਨੇ ਉਦੋਂ ਜ਼ਿਆਦਾ ਬਾਹਰ ਬੈਠੇ ਨੇ। ਸਾਰੇ ਆ ਕੇ ਅੰਦਰ ਪੰਡਾਲ 'ਚ ਬਹੁਤ CID ਦੀ ਰਿਪੋਰਟ ਵੀ ਜਿਹੜੀ ਜਾਣੀ ਹੈ, ਸੋਸ਼ਲ ਮੀਡੀਆ ਤੇ ਵੀ ਜਾਣੀ ਹੈ। ਤੁਹਾਡੇ ਸਿਰਾਂ ਦੀ ਗਿਣਤੀ ਜਾਏਗੀ, ਜੇ ਸਿਰ ਹੋਣਗੇ ਤੇ ਹੱਲ ਹੋਏਗਾ। ਕੁਲਦੀਪ ਸਿੰਘ ਜੀ ਰਕਸਾਣਾ ਸਤਕਾਰ ਕਮੇਟੀ ਤੋਂ ਸਾਡੇ ਜਥੇਦਾਰ ਜੀ, ਉਹਨਾਂ ਨੂੰ ਬੇਨਤੀ ਹੈ 2 ਮਿੰਟ ਵਾਸਤੇ ਉਹ ਵੀ ਆਪਣੇ ਵਿਚਾਰ ਦੇਣਗੇ। ਉਹਨਾਂ ਤੋਂ ਬਾਅਦ ਬਲਦੇਵ ਸਿੰਘ ਜੀ ਕੈਂਪੁਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਆਪਣੇ ਵਿਚਾਰ ਰੱਖਣਗੇ। ਤੇ ਵੀਰੋ ਆ ਕੇ ਪੰਡਾਲ 'ਚ ਸੱਜਣ ਦੀ ਜ਼ਰੂਰ ਕਿਰਪਾਲਤਾ ਕਰੋ। ਜਿਹੜੇ ਸੇਵਾਦਾਰ ਨੇ ਉਹਨਾਂ ਨੂੰ ਸੇਵਾ ਕਰਨ ਦਿਓ, ਆਪਾਂ ਪੰਡਾਲ 'ਚ ਸੱਜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੈਕਟਰੀ ਸਾਹਿਬ ਵੱਲੋਂ ਵਾਰ-ਵਾਰ ਬੇਨਤੀ ਕੀਤੀ ਗਈ ਹੈ ਕਿ ਜਿੰਨੇ ਵੀ ਵੀਰ ਪੰਡਾਲ ਤੋਂ ਬਾਹਰ ਨੇ, ਉਹ ਆਣ ਕੇ ਪੰਡਾਲ ਵਿੱਚ ਬੈਠ ਕਰਕੇ ਜੋ ਵੀ ਕੋਈ ਪਤਵੰਤਾ ਸੱਜਣ ਆਪਣੀ ਰਾਏ ਦਿੰਦਾ ਹੈ, ਉਹਦੀ ਵਿਚਾਰ, ਉਹਦੀ ਰਾਏ ਸਰਵਣ ਕਰੋ। ਤੇ ਪੰਡਾਲ ਵਿੱਚ ਬੈਠ ਕੇ ਹੀ ਜਿਹੜੇ ਮਸਲੇ ਹੁੰਦੇ ਨੇ ਉਹ ਹੱਲ ਤਾਂ ਹੀ ਹੁੰਦੇ ਨੇ। ਬਾਹਰ ਫਿਰਿਆ ਗੱਲਬਾਤ ਜਿਹੜੀ ਏ ਉਹ ਆਪਣੇ ਕੰਨਾਂ ਵਿੱਚ ਨਹੀਂ ਪੈਂਦੀ। ਸੋ ਬੜੇ ਸੂਝਵਾਨਾਂ ਨੇ ਆਪੋ ਆਪਣੀ ਰਾਏ ਦਿੱਤੀ ਏ। ਸਾਰਿਆਂ ਦੀ ਰਾਏ ਬਿਲਕੁਲ ਸਹੀ ਏ। ਜਿਹੜੀ ਕਮੇਟੀ ਬਣਨ ਵਾਸਤੇ ਜਾਂ ਵਿਚਾਰ ਕਰਨ ਵਾਸਤੇ ਸਿੰਘ ਗਏ ਨੇ, ਉਹਨਾਂ ਨੇ ਆਣ ਕੇ ਸਾਨੂੰ ਵਿਚਾਰ ਆਪਣੀ ਦੱਸਦੇ ਨਹੀਂ ਹੈ ਵੀ ਕੀ ਫੈਸਲਾ ਉਹਨਾਂ ਲਿਆ ਹੈ। ਤੇ ਇੱਥੇ ਇਕੱਠ ਕਰਨ ਦਾ, ਅੱਜ ਇਕੱਠੇ ਹੋਣ ਦਾ, ਜਿਸ ਤਰ੍ਹਾਂ 3-4 ਵੀਰਾਂ ਨੇ ਸੁਝਾਅ ਦਿੱਤੀ ਹੈ ਵੀ ਫਾਇਦਾ ਤਾਂ ਹੀ ਹੈ, ਕੁਝ ਨਾ ਕੁਝ ਇੱਥੇ ਕੋਈ ਮਸਲਾ ਹੱਲ ਕਰਕੇ ਜਾਈਏ, ਅੱਜ ਕੁਝ ਸ਼ੁਰੂਆਤ ਕਰਕੇ ਜਾਈਏ।
ਸਾਡੇ ਵਿੱਚ ਕਿਸਾਨ ਯੂਨੀਅਨ ਦੇ ਪ੍ਰਧਾਨ ਵੀ ਬੈਠੇ ਹੋਏ ਨੇ, ਕਿਸਾਨ ਯੂਨੀਅਨ ਦੇ ਵੀਰ ਵੀ ਆਏ ਹੋਏ ਨੇ। ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ, ਚਲੋ ਅਸਾਂ ਕਈਆਂ ਵੀਰਾਂ ਨੇ ਬਾਬੇ ਗੁਰਮੀਤ ਸਿੰਘ ਜੀ ਦੇ ਉੱਤੇ ਡੋਰੀ ਛੱਡ ਦਿੱਤੀ ਏ ਕਿ ਜਿਹੜੇ ਮਕਾਨ ਨੇ ਉਹਨਾਂ ਦੀ ਸੇਵਾ ਉਹ ਸ਼ੁਰੂ ਕਰੇ ਤੇ ਅਸੀਂ ਸਾਰੇ ਸਾਥ ਦਿਆਂਗੇ। ਤੇ ਜਿਹੜੀ ਇਹਨਾਂ ਦੀ ਦੂਜੇ ਮਸਲੇ ਨੇ, ਜਿਸ ਤਰ੍ਹਾਂ ਇਹਨਾਂ ਦੀ ਵੀਰਾਂ ਦੀ ਪੈਲੀ ਖਾਲੀ ਪਈ ਏ, ਮੁੰਜੀ ਲੱਗਣ ਵਾਲੀ ਏ, ਟਰਾਂਸਫਾਰਮ ਲਾ ਕੇ ਲੈ ਗਏ ਨੇ, ਪਾਣੀ ਦੀ ਦਿੱਕਤ ਏ, ਉਹ ਸਾਰੇ ਹੀ ਜਿੰਨੇ ਕਿਸਾਨ ਵੀਰ ਆਏ ਨੇ ਉਹਨਾਂ ਅੱਗੇ ਬੇਨਤੀ ਏ ਵੀ ਤੁਹਾਡਾ ਦਬਦਬਾ ਏ, ਤੁਸੀਂ ਆਪਣੇ ਜ਼ੋਰ ਦੇ ਨਾਲ ਅੱਜ ਹੀ ਕੁਛ ਨਾ ਕੁਝ ਇੱਥੇ ਫੈਸਲਾ ਕਰਕੇ ਜਾਇਆ ਜੇ। ਸਾਰੀ ਸੰਗਤ ਤੁਹਾਡੇ ਨਾਲ ਏ, ਕਿਉਂਕਿ ਜੇ ਕਿਸਾਨ ਕੁਝ ਫੈਸਲਾ ਲੈਂਦੇ ਨੇ ਤੇ ਦੂਜੀ ਆਮ ਪਬਲਿਕ ਜਿਹੜੀ ਉਹਨਾਂ ਦੇ ਪਿੱਛੇ ਖੜੁੰਦੀ ਏ। ਕਿਸਾਨ ਯੂਨੀਅਨ ਦੇ ਜਿਹੜੇ ਵੀ ਪ੍ਰਧਾਨ ਨੇ, ਵੀਰ ਨੇ, ਉਹਨਾਂ ਨੂੰ ਵੀ ਬੇਨਤੀ ਏ ਵੀ ਆਪਣਾ ਕੋਈ ਨਾ ਕੋਈ ਫੈਸਲਾ ਤੁਸੀਂ ਵੀ ਦੇ ਕੇ ਜਾਇਆ ਜੇ। ਜਿਸ ਤਰ੍ਹਾਂ ਇਹਨਾਂ ਦੀ ਕਿਸੇ ਤਰੀਕੇ ਵੀ ਸਾਰੇ ਪਾਸਿਓਂ ਇਹਨਾਂ ਦੀ ਮਦਦ ਕਰਨੀ ਹੈ, ਭਾਵੇਂ ਪ੍ਰਸ਼ਾਸਨ ਵੱਲੋਂ ਜ਼ੋਰ ਦੇ ਕੇ ਤੇ ਭਾਵੇਂ ਆਪਣੇ ਜ਼ੋਰ ਨਾਲ। ਇਹ ਸਾਰਿਆਂ ਨੇ ਜਿੰਨੇ ਵੀ ਇੱਥੇ ਪਤਵੰਤੇ ਸੱਜਣ ਆਏ ਨੇ, ਛੋਟੇ ਤੋਂ ਲੈ ਕੇ ਵੱਡੇ ਤੀਕਰ, ਸਭ ਨੂੰ ਬੇਨਤੀ ਵੀ ਆਪਣਾ ਯੋਗਦਾਨ ਸਭ ਨੇ ਪਾਉਣਾ ਹੈ, ਇਹਨਾਂ ਨੂੰ ਵਸਾਉਣਾ ਹੈ। ਜੋ ਸਰਕਾਰ ਨੇ ਜਾਂ ਸਰਪੰਚ ਦੀ ਗੱਲ ਆ ਰਹੀ ਹੈ ਵੀ ਉਹਨਾਂ ਨੇ ਇਹਨਾਂ ਨੂੰ ਜਾੜਿਆ ਹੈ, ਸਭ ਨੇ ਆਪਾਂ ਨੇ ਇਹਨਾਂ ਨੂੰ ਵਸਾ ਕੇ ਜਾਣਾ ਹੈ ਤੇ ਸਭ ਨੇ ਯੋਗਦਾਨ ਪਾਉਣਾ ਹੈ। ਜਿਵੇਂ ਦਾ ਵੀ ਕਿਸੇ ਤੋਂ ਯੋਗਦਾਨ ਬਣਦਾ ਹੈ, ਸਭ ਨੇ ਆਪੋ ਆਪਣਾ ਯੋਗਦਾਨ ਪਾ ਕੇ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਵਿਚਾਰ ਜਥੇਦਾਰ ਜੀ ਨੇ ਦਿੱਤੇ ਨੇ ਤੇ ਮੈਂ ਸਮੁੱਚੀ ਕਿਸਾਨ ਯੂਨੀਅਨਾਂ ਵੱਲੋਂ ਇਹ ਸੰਗਤ ਨੂੰ ਵਿਸ਼ਵਾਸ ਦਿਵਾਨਾ, ਜਦੋਂ ਅੱਗੇ ਹੋ ਕੇ ਸਰਕਾਰ ਨਾਲ, ਪ੍ਰਸ਼ਾਸਨ ਨਾਲ ਕਿਤੇ ਲੜਨਾ ਪਏਗਾ, ਅਸੀਂ ਸਭ ਤੋਂ ਅੱਗੇ ਹੋ ਕੇ ਲੜਾਂਗੇ। ਪਰਚੇ ਦਰਜ ਕਰਾਣੇ ਪੈਣਗੇ ਉਹ ਕਰਾਂਗੇ, ਜੋ ਕੁਝ ਵੀ ਕਰਨਾ ਪਏਗਾ ਅੱਗੇ ਹੋ ਕੇ ਲੜਾਂਗੇ, ਉਹਨੂੰ ਸਾਨੂੰ ਪਰਵਾਹ ਨਹੀਂ। ਪਰਚੇ ਨਾ ਪਹਿਲਾਂ ਵੀ ਵਾਧੂ ਦਰਜ ਕੀਤੇ ਨੇ, ਹੋਰ ਵੀ ਕਰ ਲੈਣ, ਪਰ ਪਹਿਲੇ ਦਿਨ ਵੀ ਆਹੀ ਗੱਲ ਸੀ, ਅੱਜ ਵੀ ਇਹੀ ਏ, ਇਹ ਪਰਿਵਾਰ ਇੱਥੇ ਵਸੇਗਾ। ਬਲਦੇਵ ਸਿੰਘ ਜੀ ਕੈਂਪੁਰੇ ਸਾਹਿਬ, ਉਹਨਾਂ ਨੂੰ ਬੇਨਤੀ ਏ ਉਹ ਆਪਣੇ ਵਿਚਾਰ ਜਿਹੜੇ ਨੇ, ਸੁਝਾਅ ਨੇ, ਬੜੇ ਸੂਝਵਾਨ ਆਗੂ ਨੇ, ਉਹ ਵੀ ਸੰਗਤ ਨਾਲ ਸਾਂਝੇ ਕਰਨਗੇ। ਬਹੁਤ ਹੀ ਸਤਿਕਾਰਯੋਗ ਪੰਡਾਲ 'ਚ ਬੈਠੇ ਗੁਰੂ ਰੂਪ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 3-4 ਦਿਨ ਪਹਿਲਾਂ ਇਹ ਜਿਹੜੀ ਘਟਨਾ ਹੋਈ ਹੈ, ਇਹਦੇ ਬਾਰੇ ਪਤਾ ਲੱਗਿਆ, ਬਹੁਤ ਦੁੱਖ ਹੋਇਆ। ਪ੍ਰਧਾਨ ਸਾਹਿਬ ਨਾਲ ਗੱਲ ਹੋਈ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਸਿੱਖ ਕੌਮ ਦੀ ਨੁਮਾਇੰਦਾ ਜਮਾਤ ਹੈ। ਇਹ ਕਿਸੇ ਦੀ ਪਰਸਨਲ ਨਹੀਂ ਹੈਗੀ, ਇਹ ਤੁਹਾਡੀ ਸਾਰਿਆਂ ਦੀ ਨੁਮਾਇੰਦਾ ਜਮਾਤ ਹੈ ਤੇ ਮਾਨਵਤਾ ਦੀ ਸੇਵਾ ਵਾਸਤੇ ਦਾ ਕੰਮ ਹੈ। ਇਹ ਕੋਈ ਨਹੀਂ, ਇਹ ਤੇ ਹੁਣ ਸਾਨੂੰ ਲੋਕਾਂ ਨੇ ਨਾ, ਸਰਕਾਰਾਂ ਨੇ ਹਰਿਆਣੇ, ਪੰਜਾਬ, ਦਿੱਲੀਆਂ 'ਚ ਵੰਡਤਾ, ਨਹੀਂ ਤੇ ਸਿੱਖ ਕੌਮ ਇੱਕ ਹੈ। ਇਹ ਜਿਹੜੀਆਂ ਵਿੱਚ ਵਾਲੀਆਂ ਵੱਟਾਂ ਨੇ, ਇਹ ਸਰਕਾਰਾਂ ਪਾਉਂਦੀਆਂ ਨੇ। ਅਸੀਂ ਅੱਜ ਵੀ ਇੱਕ, ਪਹਿਲਾਂ ਵੀ ਇੱਕ ਸੀ। ਇਹਦੇ ਖਿਲਾਫ ਸਾਡੀ ਜਿਹੜੀ ਲੜਾਈ ਹੈ ਉਹ ਅਲੱਗ ਗੱਲ ਹੈ। ਜਿਹੜੀਆਂ ਜਥੇਬੰਦੀਆਂ ਅੱਜ ਇੱਥੇ ਪਹੁੰਚੀਆਂ ਨੇ, ਕਿਸਾਨ ਯੂਨੀਅਨ ਪਹੁੰਚੀ, ਮਜ਼ਦੂਰ ਸੰਗਠਨ ਪਹੁੰਚਿਆ, ਆ ਮੇਰੇ ਛੋਟੇ ਵੀਰ ਬੈਠੇ ਨੇ, ਕਿਸਾਨਾਂ ਦੇ ਬਹੁਤ ਅੱਗੇ ਹੋ ਕੇ ਕੰਮ ਕਰਦੇ ਆ ਕਿਸਾਨ ਯੂਨੀਅਨ 'ਚ। ਤਾਂ ਪ੍ਰਧਾਨ ਜੀ ਆਏ ਨੇ ਅੰਬਾਲੇ ਤੋਂ, ਗੋਬਿੰਦਗੜ੍ਹ ਸਾਹਿਬ। ਤਾਂ ਮੈਂ ਸਾਰਿਆਂ ਦਾ ਆਪਣੇ ਵੱਲੋਂ ਵੀ, ਤੁਹਾਡੇ ਸਾਰਿਆਂ ਵੱਲੋਂ ਧੰਨਵਾਦ ਕਰਦਾ, ਕਿਉਂਕਿ ਇਹ ਦੁੱਖ ਦੀ ਘੜੀ ਹੈ। ਸਾਨੂੰ ਕਈ ਪੁੱਛਦੇ ਆ ਜੀ ਇੱਥੇ ਕੋਈ ਕਹਿੰਦਾ ਰਾਜਨੀਤੀ, ਇੱਥੇ ਕੋਈ ਰਾਜਨੀਤੀ ਦੀ ਗੱਲ ਨਹੀਂ, ਮੇਰੇ ਹੱਥ ਜੋੜ ਕੇ ਬੇਨਤੀ ਹੈ। ਪਰ ਮਹਾਰਾਜ ਨੇ ਇਹ ਕਿਹਾ, ਕੋਈ ਵੀ ਲੜਾਈ ਹੈ, ਔਰੰਗਜ਼ੇਬ ਕੀ ਕਰਦਾ ਸੀ? ਧੱਕੇਸ਼ਾਹੀ ਕਰਦਾ ਸੀ, ਜ਼ੁਲਮ ਦੇ ਖਿਲਾਫ ਲੜਾਈ ਹੈ। ਤੇ ਮਹਾਰਾਜ ਕਹਿੰਦੇ ਵੀ ਚੂਕਾ ਰਜ਼ ਹਮਾ ਹੀਲ ਤੇ ਦਰ ਗੁਜ਼ਸਤ ਹਲਾਲ ਅਸਤ ਬੁਰਦਨ ਬਾਦ ਸ਼ਮਸ਼ੀਰ ਦਸਤ। ਜਿੱਥੇ ਸਾਰੇ ਹੀਲੇ ਵਸੀਲੇ ਫੇਲ ਹੋ ਜਾਣ, ਉੱਥੇ ਜਿਹੜਾ ਹੈ ਤਲਵਾਰ ਚੱਕਣੀ ਵੀ ਜਾਇਜ਼ ਹੈ। ਅੱਜ ਇੱਥੇ ਸ਼ੁਰੂਆਤ ਹੋਈ ਹੈ, ਸੰਗਤ ਆਈ ਹੈ, ਆਪਣੇ ਆਪਣੇ ਸੁਝਾਅ ਦਿੱਤੇ ਨੇ, ਗਰਮ ਵੀ ਦਿੱਤੇ ਨੇ, ਨਰਮ ਵੀ ਦਿੱਤੇ ਨੇ। ਲੇਕਿਨ ਖਾਲਸਾ ਪੰਥ ਜਿਹੜਾ ਹੋਏ ਇਕੱਤਰ ਮਿਲੁਕ ਮੇਰੇ ਭਾਈ, ਦੁਬਦਾ ਦੂਰ ਕਰੋ ਲਿਵਲਾਈ। ਹੁਣ ਸਿਆਣੇ ਬੰਦੇ, ਮੈਨੂੰ ਪਤਾ ਲੱਗਿਆ ਇੱਧਰ
ਬੈਠੇ ਨੇ, ਵਿਚਾਰਾਂ ਕਰ ਰਹੇ ਨੇ। ਸਾਰੇ ਜੋ ਵਿਚਾਰ ਕਰਨਗੇ ਚੰਗੇ ਵਿਚਾਰ ਕਰਨਗੇ। ਤੇ ਹੁਣੇ ਸਾਨੂੰ ਪੱਤਰਕਾਰ ਪੁੱਛ ਰਹੇ ਸੀ ਜੀ ਸ਼੍ਰੋਮਣੀ ਕਮੇਟੀ ਕੀ ਕਰੇਗੀ। ਮੈਂ ਵੀ ਸ਼੍ਰੋਮਣੀ ਕਮੇਟੀ ਤਾਂ ਇਸ ਗੱਲ ਦੀ ਨਿੰਦਾ ਵੀ ਕਰਦੀ ਹੈ। ਕੱਲ ਪਰਸੋਂ ਸਾਡੀ ਮੀਟਿੰਗ ਹੋਈ ਸੀ, ਉਹਦੇ 'ਚ ਨਿੰਦਾ ਪ੍ਰਸਤਾਵ ਵੀ ਪਾਸ ਕਰਤਾ। ਤੇ ਜੋ ਵੀ ਇੱਥੇ ਇਲਾਕੇ ਦੀ ਸੰਗਤ ਹੈ, ਦੇਖੋ ਮੈਂ ਪਿੰਡ ਦੇ ਸਰਪੰਚ ਨੂੰ ਸਭ ਤੋਂ ਜ਼ਿਆਦਾ ਦੋਸ਼ੀ ਮੰਨਦਾ। ਕੋਈ ਵੀ ਕਾਰਵਾਈ ਹੁੰਦੀ ਹੈ ਸਰਪੰਚ ਜਾਂਦਾ ਸਰਕਾਰ ਕੋਲ, ਅਗਲੀ ਜ਼ਿੰਮੇਵਾਰੀ ਜਿਹੜੀ ਸਰਕਾਰ ਦੀ ਹੈ। ਅਸੀਂ ਪ੍ਰਸ਼ਾਸਨ ਦੀ ਵੀ ਗਲਤੀ ਮੰਨਦੇ ਹਾਂ। ਸਰਕਾਰਾਂ ਜਿਹੜੀਆਂ ਹੈਗੀਆਂ ਉਹ ਮਾਂ-ਬਾਪ ਹੁੰਦੀਆਂ ਨੇ ਪ੍ਰਜਾ ਦੀਆਂ, ਪਰ ਇੱਥੇ ਬਣ ਗਿਆ ਰਾਜੇ ਸੀ ਮੁਕੱਦਮ ਕੁੱਤੇ। ਮਹਾਰਾਜ ਨੇ ਬਾਣੀ ਵਿੱਚ ਕਿਹਾ, ਬਾਬਰ ਨੂੰ ਜਾਬਰ ਵੀ ਕਿਹਾ। ਫਿਰ ਕਿੱਥੇ ਰਹੇ ਜੀ ਉਹਨਾਂ ਦੇ ਨਿਸ਼ਾਨ? ਗਰਭ ਸੋ ਨਾ ਦੇਖ ਦੁਨੀਆ ਕੇ ਦੀਵਾਨੇ, ਹਮੇਸ਼ਾ ਨਾ ਰਹੇਗੀ ਤੂੰ ਐਸੀ ਨਾ ਜਾਣੇ। ਆ ਹੁਣੇ ਇਲੈਕਸ਼ਨ ਹੋ ਕੇ ਹਟਿਆ, ਤੁਸੀਂ ਦੇਖਿਆ। ਮੇਰਾ ਪੈਂਦਾ ਜੀ ਅੰਬਾਲੇ ਜ਼ਿਲ੍ਹੇ 'ਚ ਸਢੌਰਾ, ਮੇਰੀ ਕੌਂਸਟੀਚੁਐਂਸੀ ਪੈਂਦੀ ਹੈ। ਆ ਬੀਜੇਪੀ ਵਾਲਿਆਂ ਦੇ ਬੂਥ ਨਹੀਂ ਲੱਗਣ ਦਿੱਤੇ ਲੋਕਾਂ ਨੇ। 40,000 ਵੋਟ ਸਢੌਰੇ ਕੌਂਸਟੀਚੁਐਂਸੀ 'ਚੋਂ ਲੀਡ ਹੈ, ਤੇ ਉਹ ਹੀ ਨਹੀਂ ਟੁੱਟ ਕੇ ਆਈ। ਲੋਕਾਂ ਨੇ ਆਪ ਟੈਲੀਫੋਨ ਕਰ ਕਰਕੇ ਕਿਹਾ ਕਿ ਜੀ ਅਸੀਂ ਐਤਕੀ ਇਹ ਬੀਜੇਪੀ ਵਾਲਿਆਂ ਨੂੰ ਵੋਟ ਨਹੀਂ ਪਾਣੀ। ਤਾਂ ਇਸ ਕਰਕੇ ਸਰਕਾਰਾਂ ਜਿਹੜੀਆਂ ਨੇ ਇਹ ਪਬਲਿਕ ਦੀ ਮਾਂ-ਬਾਪ ਹੁੰਦੀਆਂ ਨੇ। ਇਹਨਾਂ ਨੇ ਬਹੁਤ ਗਲਤ ਕੰਮ ਕੀਤਾ ਹੈ। ਅੱਜ ਤਾਂ ਕੋਈ ਕਿਸੇ ਦੇ ਮਕਾਨ 'ਚ 2 ਸਾਲ ਹੈ ਜੇ ਉਹ ਮਕਾਨ ਨਹੀਂ ਛੱਡਦਾ। ਇਹ ਤਾਂ ਵਿਚਾਰੇ ਆ ਮੈਂ ਬਜ਼ੁਰਗ ਦੇਖਿਆ 70 ਸਾਲ ਦੇ ਬਜ਼ੁਰਗ ਬੈਠੇ ਸੀ। ਅਸੀਂ ਤਾਂ ਅੱਜ ਜਿਹੜੀ ਸ਼੍ਰੋਮਣੀ ਕਮੇਟੀ ਵੱਲੋਂ ਪ੍ਰਧਾਨ ਜੀ ਨੇ ਕਮੇਟੀ ਬਣਾਈ ਸੀ ਸਾਡੀ, ਜਿਹਦੇ ਵਿੱਚ ਮਸਾਣਾ ਸਾਹਿਬ ਸੀਨੀਅਰ ਮੀਤ ਪ੍ਰਧਾਨ, ਸਰਦਾਰ ਦਾਸ ਦਾ ਨਾਂ ਹੈਗਾ ਬਲਦੇਵ ਸਿੰਘ ਕਾਇਮਪੁਰ, ਇੱਕ ਗਰੇਵਾਲ ਸਾਹਿਬ, ਇੱਕ ਸਾਡੇ ਢਿੱਲੋਂ ਸਾਹਿਬ ਹੈਗੇ ਨੇ ਲਾਡਵੇ ਤੋਂ, ਇਹ ਧਰਮ ਪ੍ਰਚਾਰ ਕਮੇਟੀ ਦੇ ਮੈਂਬਰ ਨੇ। ਸੋਥਾ ਸਾਹਿਬ ਵੀ ਆਏ ਹੋਏ ਨੇ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਨੇ ਕੈਥਲ ਤੋਂ। ਤਾਂ ਅਸੀਂ ਤਾਂ 1-1 ਲੱਖ ਰੁਪਏ ਦੀ ਜਿਹੜੀ ਇਹਨਾਂ ਨੂੰ ਪ੍ਰੀਲਿਮਿਨਰੀ ਸਹਾਇਤਾ ਇੱਕਦਮ, ਜਿਹੜੀ ਕੱਲ੍ਹ ਵੀ ਕੁਛ ਲੰਗਰ ਵਾਸਤੇ ਕਣਕ ਤੇ ਹੋਰ ਰਾਸ਼ਨ ਪਟਿਆਲਾ ਗੁਰਦੁਆਰਾ ਸਾਹਿਬ ਤੋਂ ਭੇਜਿਆ ਸੀ। ਤੇ ਇੱਥੇ ਆ ਕੇ ਸਾਨੂੰ ਪਤਾ ਲੱਗਿਆ ਵੀ ਇਹ ਇਕੱਠ ਵੀ ਹੋਇਆ। ਮੈਂ ਕਿਹਾ ਚਲੋ ਬਹੁਤ ਚੰਗੀ ਗੱਲ ਹੈ, ਸੰਗਤ ਦੇ ਦਰਸ਼ਨ ਵੀ ਹੋ ਜਾਣਗੇ। ਤਾਂ ਮੈਂ ਸਾਰਿਆਂ ਨੂੰ ਦੁਬਾਰਾ ਫਿਰ ਜੀ ਆਇਆਂ ਕਹਿੰਦਾ ਹੋਇਆ ਅਰਦਾਸ ਬੇਨਤੀ ਕਰਦੇ ਹਾਂ। ਦੇਖੋ ਹੈ ਸਭ ਕੁਝ ਮਹਾਰਾਜ ਦੇ ਹੱਥ ਹੈ। ਮਹਾਰਾਜ ਨੇ ਆਪ ਵਿੱਚ ਸਹਾਈ ਹੋ ਕੇ ਜਿਹੜੇ ਆ ਸਾਰੇ ਕੰਮ ਪੂਰੇ ਕਰਵਾ ਦੇਣੇ ਆ। ਮੈਂ ਆਪ ਇਸ ਗੱਲ ਦੇ ਹੱਕ ਵਿੱਚ ਹਾਂ ਕਿ ਇਹਨਾਂ ਸਾਡੇ ਵੀਰਾਂ ਨੂੰ, ਇਹ 70 ਸਾਲ ਤੋਂ ਬੈਠੇ ਨੇ, ਇਹ ਜ਼ਮੀਨ ਕਾਨੂੰਨੀ ਤੌਰ ਦੇ ਉੱਤੇ ਇਹਨਾਂ ਦੇ ਨਾਂ ਹੋਣੀ ਚਾਹੀਦੀ ਹੈ। ਸਾਡੇ ਵਿੱਚ ਬਹੁਤ ਤਾਕਤ ਹੈ ਸੰਗਤ ਦੇ ਵਿੱਚ, ਐਡੀ ਕੋਈ ਗੱਲ ਨਹੀਂ। ਸਰਕਾਰਾਂ ਝੁਕਦੀਆਂ। ਹੁਣੇ ਪ੍ਰਧਾਨ ਜੀ ਨੇ ਗੱਲ ਕੀਤੀ 13 ਮਹੀਨੇ ਬੈਠੇ ਰਹੇ। ਗੁਰੂ ਨਾਨਕ ਦੇਵ ਜੀ ਦੇ ਬਰਥਡੇ ਦੇ ਉੱਤੇ ਕਿਹਾ ਨਾ ਮੋਦੀ ਨੇ ਮੈਂ 3 ਕਾਨੂੰਨ ਵਾਪਸ ਲੈ ਲਏ। ਇਹ ਤਾਂ ਗੱਲ ਹੀ ਕੁਛ ਨਹੀਂ। ਸਾਰੇ ਹਰਿਆਣੇ 'ਚ ਹਜ਼ਾਰਾਂ ਲੱਖਾਂ ਕਿੱਲਿਆਂ ਦੇ ਵਿੱਚ ਸ਼ਾਮਲਾ ਜ਼ਮੀਨਾਂ ਵੀ ਸਾਡੀ ਮਲਕੀਅਤ ਹੀ ਹੁੰਦੀਆਂ। ਉਹ ਗੱਲ ਦੂਜੀ ਹੈ ਕਿ ਪੰਚਾਇਤ ਨੂੰ ਦੇ, ਪੰਚਾਇਤ ਵੀ ਸਾਡੀ ਹੈ। ਤਾਂ ਇਸ ਕਰਕੇ ਕਾਨੂੰਨੀ ਤਰੀਕੇ ਦੇ ਨਾਲ ਆ ਜਿਹੜੀ ਜ਼ਮੀਨ ਹੈ ਇਹਦੇ ਹੱਕ ਲੈ ਕੇ ਇਹਨਾਂ ਦਾ ਵਸੇਬਾ ਬਣਾਇਆ ਜਾਵੇ। ਜਦੋਂ ਆਪਣਾ ਦਬਾਅ ਪੈ ਜਾਏਗਾ, ਅੱਜ ਪੈ ਜਾਏ ਕੱਲ੍ਹ ਪੈ ਜਾਏ, ਜਿਸ ਤਰ੍ਹਾਂ ਜਥੇਬੰਦੀਆਂ ਆ ਰਹੀਆਂ, ਸਾਰੀਆਂ ਰਿਪੋਰਟਾਂ ਸਰਕਾਰ ਕੋਲ ਜਾ ਰਹੀਆਂ ਨੇ। ਤਾਂ ਸਰਕਾਰ ਨੂੰ ਮੇਰੀ ਜਿਹੜੀ ਹੈ ਅਪੀਲ ਵੀ ਹੈ, ਬੇਨਤੀ ਵੀ ਹੈ, ਤੇ ਉਹਨੂੰ ਮੇਰੀ ਜਿਹੜੀ ਵਾਰਨਿੰਗ ਵੀ ਹੈ ਵੀ ਇਸ ਗੱਲ ਨੂੰ ਜ਼ਿਆਦਾ ਨਾ ਵਧਾਓ। ਕੁਛ ਨਹੀਂ ਫਰਕ ਪੈਂਦਾ। ਆ ਥੋੜ੍ਹੀ ਜਿਹੀ ਜ਼ਮੀਨ ਹੈਗੀ ਹੈ, ਵਾਹੀ ਵਾਲੀ ਜ਼ਮੀਨ ਜਿਹੜੀ ਹੈ ਉਹ ਬਾਅਦ ਵਿੱਚ ਦੇਖਦੇ ਰਹਾਂਗੇ। ਇਹ ਜ਼ਮੀਨ ਇਹਨਾਂ ਦੇ ਨਾਂ ਜਿਹੜੀ ਹੈ ਕਰਕੇ ਇਹ ਮਕਾਨ ਬਣਾਏ ਜਾਣ। ਮੈਂ ਸਾਡੇ ਦੇਖੋ ਪੱਤਰਕਾਰ ਵੀਰ ਵੀ ਆਏ ਹੋਏ ਆ। ਜੋ ਗੱਲ ਅਸੀਂ ਹਜ਼ਾਰਾਂ ਬੰਦਿਆਂ ਨੇ ਕਹਿਣੀ, ਇਹਨਾਂ ਨੇ ਇੱਕ ਨੇ ਕਹਿ ਦੇਣੀ ਹੈ। ਇਹਨਾਂ ਦਾ ਵੀ ਬਹੁਤ ਧੰਨਵਾਦ ਹੈ। ਸਾਰਿਆਂ ਦਾ ਮੈਂ ਦੁਬਾਰਾ ਫਿਰ ਧੰਨਵਾਦ ਕਰਦਾ ਹੋਇਆ ਖਿਮਾ ਦਾ ਜਾਚਕ ਹੁੰਦਾ ਤੇ ਵਿਸ਼ਵਾਸ ਦਿਵਾਉਣਾ ਕਿ ਅਸੀਂ ਪਰਸਨਲ ਤੌਰ ਤੇ ਵੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਿਉਂਕਿ ਇੱਕ ਮਾਨਵਤਾ ਦੇ ਉੱਤੇ ਜਿੱਥੇ ਵੀ ਜ਼ੁਲਮ ਹੁੰਦਾ ਉੱਥੇ ਪਹੁੰਚਦੀ ਹੈ। ਚਾਹੇ ਉਹ ਨੇਪਾਲ ਦੇ ਵਿੱਚ ਸੁਨਾਮੀ ਲਹਿਰਾਂ ਹੋਣ, ਚਾਹੇ ਉਹ ਜੰਮੂ ਕਸ਼ਮੀਰ ਦੇ ਵਿੱਚ ਸਿੱਖਾਂ ਦਾ ਕਤਲੇਆਮ ਹੋਵੇ। ਤੇ ਇਹ ਤੇ ਆਪਣੇ ਭਰਾਵਾਂ ਦੇ ਘਰ ਜਾੜੇ ਗਏ, ਇਹਨਾਂ ਦੇ ਉੱਤੇ ਜ਼ੁਲਮ ਹੋਇਆ। ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਉਂ ਨਾ ਖੜੇਗੀ ਇਹਨਾਂ ਦੇ ਨਾਲ? ਜਿੰਨੀ ਵੀ ਹਮਾਇਤ ਹੋਏਗੀ, ਜਿੰਨੀ ਵੀ ਸਹਾਇਤਾ ਹੋਏਗੀ, ਭਾਵੇਂ ਉਹ ਰਾਜਨੀਤਿਕ ਪੱਖੋਂ ਹੋਵੇ, ਭਾਵੇਂ ਉਹ ਪ੍ਰਸ਼ਾਸਨ ਨੂੰ ਮਿਲਣ ਦੀ ਹੋਵੇ, ਭਾਵੇਂ ਉਹ ਜਿਸ ਕਿਸਮ ਦੇ ਨਾਲ ਸੰਗਤ ਫੈਸਲਾ ਕਰੇਗੀ, ਅਸੀਂ ਤੁਹਾਡੇ ਸਾਰਿਆਂ ਦੇ ਨਾਲ ਹਾਂ। ਜੋ ਸੱਜਣ ਮੇਰੇ ਨਾਲ ਆਏ ਨੇ, ਮਸਾਣਾ ਸਾਹਿਬ, ਢਿੱਲੋਂ ਸਾਹਿਬ ਆਏ ਨੇ, ਤੇ ਆ ਸਾਡੇ ਇੰਚਾਰਜ ਨੇ ਸਿੱਖ ਮਿਸ਼ਨ ਧਰਮ ਵਕੀਲ ਸਾਹਿਬ ਆਏ ਕੁਰੂਕਸ਼ੇਤਰ ਤੋਂ। ਸਾਰੇ ਸੱਜਣ ਆਪਣੇ ਮੈਨੂੰ ਤਾਂ ਆਪਣੇ ਹੀ ਨਜ਼ਰ ਆਉਂਦੇ ਆ। ਸਾਰਿਆਂ ਦਾ ਮੈਂ ਦੁਬਾਰਾ ਧੰਨਵਾਦ ਕਰਦਾ। ਖਿਮਾ ਦਾ ਜਾਚਕ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਵਧੀਆ ਵਿਚਾਰ ਰੱਖੇ। ਤੇ ਜਿੰਨੀਆਂ ਵੀ ਸਾਡੀਆਂ ਸਰਮੌਰ ਸੰਸਥਾ ਨੇ ਉਹਨਾਂ ਦੀ ਤੇ ਜ਼ਿੰਮੇਵਾਰੀ ਬਣਦੀ ਏ, ਕਿਤੇ ਵੀ ਧੱਕਾ ਹੋਏ ਨਾਲ ਖਲੋਣਾ।
ਆਪਣੀ ਜ਼ਿੰਮੇਵਾਰੀਆਂ ਨਿਭਾ ਵੀ ਰਹੇ ਨੇ ਤੇ ਅੱਗੋਂ ਵੀ ਸਾਰੀ ਸੰਗਤ ਉਮੀਦ ਕਰੇਗੀ ਜਿੱਥੇ ਵੀ ਜ਼ਰੂਰਤ ਪਏਗੀ ਉਹ ਨਾਲ ਖਲੋਣਗੇ। ਤੇ ਸਾਡੇ ਵਿੱਚ ਖੁਸ਼ ਬੱਬਰ ਸਾਡੇ ਵੀਰ ਨੀਸੰਗ ਤੋਂ HSO ਗਰੁੱਪ ਦੇ ਜਿਹੜੇ ਪ੍ਰਧਾਨ ਨੇ ਨਰਵੈਰ ਸਿੰਘ ਰੱਤਕ ਤੋਂ ਉਹ ਵੀ ਪਹੁੰਚੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਨੇ ਆ ਸਾਡੇ ਭਰਾਵਾਂ ਦਾ। ਜਿਹਨੂੰ ਵੀ ਪਤਾ ਲੱਗਾ ਉਹ ਕਿਸੇ ਦੇ ਬਿਨਾਂ ਸੱਦੇ ਤੋਂ ਆਪ ਮੁਹਾਰੇ ਸਾਰੀ ਸੰਗਤ ਪਹੁੰਚੀ ਹੈ, ਜਿੰਨੀ ਵੀ ਸੰਗਤ ਪਹੁੰਚੀ ਹੈ ਉਹਨਾਂ ਸਾਰਿਆਂ ਦਾ ਧੰਨਵਾਦ ਕਰਨੇ ਆ। ਹੁਣ ਬੇਨਤੀ ਕਰਾਂ ਤਜਿੰਦਰ ਸਿੰਘ ਜੀ ਲਾਡਵਾ ਤੋਂ, ਉਹ 2 ਮਿੰਟ ਲਈ ਆਪਣਾ ਜ਼ਿਆਦਾ ਲੰਮਾ ਟਾਈਮ ਨਾ ਲੈਣ, 2 ਮਿੰਟ ਲਈ ਆਪਣੇ ਵਿਚਾਰ ਜਿਹੜੇ ਉਹ ਸੰਗਤ ਦੇ ਨਾਲ ਸਾਂਝੇ ਕਰਨਗੇ। ਉਸ ਤੋਂ ਬਾਅਦ ਬਹਾਦਰ ਮਹਿਲਾ ਜੀ ਕਰਨਾਲ ਤੋਂ, ਉਹ ਵੀ ਸਾਡੇ ਵਿੱਚ ਇਹ ਜਿਹੜਾ ਆਪਾਂ ਆਖੀਏ ਵੀ ਸਿੱਖਾਂ ਦੇ ਪਰਿਵਾਰ ਟੁੱਟੇ ਨੇ, ਘਰ ਟੁੱਟੇ ਨੇ, ਇੱਥੇ 36 ਬਲਾਦਰੀ ਦੇ ਸਾਡੇ ਭਰਾ ਪਹੁੰਚੇ ਨੇ, ਰੋਡ ਸਮਾਜ ਤੋਂ ਵੀ ਪਹੁੰਚੇ ਨੇ, ਰਾਜਪੂਤ ਸਮਾਜ ਤੋਂ ਵੀ 36 ਬਲਾਦਰੀ ਦੇ, ਇਹ ਸਾਰਿਆਂ ਦਾ ਸਾਂਝਾ ਦੁੱਖ ਹੈ, ਸਾਰੇ ਪਹੁੰਚੇ ਨੇ, ਸਾਰਿਆਂ ਦਾ ਧੰਨਵਾਦ। ਜਾਗਦੀ ਜ਼ਮੀਰ ਦੇ ਮਾਲਕੋ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਆਪਾਂ ਇਹ ਜੋ ਮੌਕੇ ਦੀ ਸਰਕਾਰ ਨੇ, ਮੌਕੇ ਦੇ ਸਰਪੰਚ ਨੇ ਐਡੀ ਵੱਡੀ ਜਾਤੀ ਅੱਜ ਦੇ ਜ਼ਮਾਨੇ 'ਚ ਇਹ ਸਾਡੇ ਭਰਾਵਾਂ ਦੇ ਉੱਤੇ ਐਡਾ ਵੱਡਾ ਕਹਿਰ ਜਿਹੜਾ ਢਾਇਆ, ਇਹ ਬਰਦਾਸ਼ਤ ਤੋਂ ਬਾਹਰ ਆ। ਤੇ ਇੱਥੇ ਆ ਕੇ ਜਿੱਦਣ ਅਸੀਂ ਅੱਜ ਤੋਂ 4 ਦਿਨ ਪਹਿਲਾਂ ਆਏ ਸੀ, ਮਨ ਇੰਨਾ ਦੁਖੀ ਹੋਇਆ ਜਦੋਂ ਇਹ ਧੁੱਪ 'ਚ ਮੰਗ ਕੇ ਮੰਜੇ ਲਿਆਂਦੇ ਹੋਇਆਂ ਤੇ ਬੈਠੇ ਬਜ਼ੁਰਗ ਤੇ ਸਾਡੀਆਂ ਭੈਣਾਂ ਬਰਦਾਸ਼ਤ ਨਹੀਂ ਹੋ ਰਹੀਆਂ ਸੀ। ਵੀਰੋ, ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਤੁਸੀਂ ਅੱਜ ਇੱਥੇ ਆਏ ਹੋ। ਮੈਂ ਦੇਖ ਰਿਹਾ ਸਾਰੇ ਬੜੇ ਜ਼ਿੰਮੇਵਾਰ ਸੱਜਣ ਇੱਥੇ ਬੈਠੇ ਨੇ, ਪਰ ਜਿੱਡਾ ਵੱਡਾ ਆਪਣਾ ਇਹ ਇਲਾਕਾ, ਕੌਮ ਦਾ ਇਲਾਕਾ, ਇਹ ਜਿਹੜਾ ਹਮਲਾ ਹੋਇਆ ਇਹਨਾਂ 4 ਭਰਾਵਾਂ ਜਾਂ 4 ਘਰਾਂ ਤੇ ਨਹੀਂ ਹੋਇਆ। ਇਹ ਮੈਂ ਸਮਝਦਾ ਕਿ ਆਪਣੀ ਸਾਰੇ ਸਮੁੱਚੀ ਮਾਨਵਤਾ ਵਾਸਤੇ ਸ਼ਰਮ ਦੀ ਗੱਲ ਆ, ਹਰ ਬਰਾਦਰੀ ਵਾਸਤੇ ਸ਼ਰਮ ਦੀ ਗੱਲ ਆ ਕਿ ਕਿਸੇ ਨੂੰ ਮਕਾਨ ਬਣਾ ਕੇ ਦੇਣਾ ਤੇ ਦੂਰ ਦੀ ਗੱਲ, ਕਿਸੇ ਦਾ 75 ਸਾਲ ਦੀ ਮਿਹਨਤ ਮਜ਼ਦੂਰੀ ਕਰਕੇ ਬਣਾਇਆ ਮਕਾਨ 2 ਮਿੰਟਾਂ 'ਚ ਸਰਕਾਰ ਨੇ ਢਾਹ ਦੇਣਾ। ਇਹ ਮੌਕੇ ਦੀ ਸਰਕਾਰ ਦੀ ਸ਼ਹਿ ਬਿਨਾਂ, ਉਹਦੀ ਨੌਲੇਜ ਬਿਨਾਂ ਨਹੀਂ ਹੋ ਸਕਦਾ। ਮੈਂ ਤੁਹਾਡੇ ਵੱਲੋਂ ਇੱਥੋਂ ਦੇ ਬਣੇ ਮੈਂਬਰ ਪਾਰਲੀਮੈਂਟ ਤੇ ਪਹਿਲਾਂ ਰਹੇ ਹਰਿਆਣੇ ਦੇ ਮੁੱਖ ਮੰਤਰੀ ਖੱਟਰ ਨੂੰ ਇਸ ਗੱਲ ਦੀ ਸ਼ਰਮ ਆਉਣੀ ਚਾਹੀਦੀ ਆ ਕਿ ਉਹਦੇ ਇਸ ਇਲਾਕੇ ਦੇ ਵਿੱਚ ਉਹਦੀ ਨਿਗਾਹ ਦੇ ਅੰਦਰ ਐਡੀ ਵੱਡੀ ਜਾਤੀ ਸਾਡੇ ਇਹਨਾਂ ਭਰਾਵਾਂ ਨਾਲ ਹੋਈ ਆ। ਅੱਜ ਇਹ ਸਾਰੀ ਪੰਚਾਇਤ ਇਕੱਠੀ ਹੋਈ ਆ, ਸਾਡੇ ਵੀਰ ਫੈਸਲਾ ਲੈਣ ਗਏ ਨੇ। ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਤਕੜੇ ਹੋ ਕੇ ਫੈਸਲਾ ਲਿਓ। ਇਹ ਇਹਨਾਂ 4 ਵੀਰਾਂ ਦੇ ਘਰਾਂ ਦੀ ਗੱਲ ਨਹੀਂ, ਸਮੁੱਚੇ ਦੇਸ਼ ਦੇ ਵਿੱਚ, ਸਮੁੱਚੇ ਹਰਿਆਣੇ ਪੰਜਾਬ ਦੇ ਵਿੱਚ ਇਹੋ ਜਿਹੇ ਘਰਾਂ ਵਾਲੇ ਬੜੇ ਪਰਿਵਾਰ ਬੈਠੇ ਨੇ ਜਿਹੜੇ 75 ਸਾਲ ਤੋਂ 30 40 ਸਾਲ ਤੋਂ ਘਰ ਬਣਾ ਕੇ ਬੈਠੇ ਨੇ। ਅੱਜ ਇਹਨਾਂ 4 ਵੀਰਾਂ ਦੇ ਘਰ ਢਾਏ ਨੇ, ਕੱਲ ਨੂੰ ਉਹਨਾਂ ਸਾਰਿਆਂ ਦੇ ਨੰਬਰ ਪੈਣਗੇ। ਆ ਜਿਹੜੇ ਅੱਗੇ ਮੇਰੇ ਵੀਰ ਹੋਰ ਬੈਠੇ ਨੇ, ਉਹਨਾਂ ਨੂੰ ਵੀ ਚਾਹੀਦਾ ਇਹਨਾਂ ਦਾ ਸਾਰਿਆਂ ਨੂੰ ਸਾਥ ਦੇਣਾ। ਅੱਜ ਇਹਨਾਂ ਨਾਲ ਇਹ ਜਾਤੀ ਹੋਈ ਆ, ਕੱਲ ਨੂੰ ਉਹਨਾਂ ਨਾਲ ਵੀ ਹੋ ਸਕਦੀ ਆ। ਇੰਨਾ ਕੁਝ ਕਹਿੰਦਾ ਹੋਇਆ ਅੱਜ ਦੇ ਇਸ ਇਕੱਠ ਨੂੰ ਇੱਕ ਬੇਨਤੀ ਕਰਦਾ ਕਿ ਇੱਥੋਂ ਅੱਜ ਅਵੇਸਲੇ ਹੋ ਕੇ ਨਹੀਂ ਜਾਣਾ। ਇਹ ਆਪਣੀ ਪਹਿਲੀ ਮੀਟਿੰਗ ਆ, ਅਗਲੀ ਮੀਟਿੰਗ ਜਾਂ ਜੋ ਉਸ ਤਰ੍ਹਾਂ ਦੀ ਵੀ ਕੋਈ ਜ਼ਰੂਰਤ ਪਏਗੀ ਸਾਰੇ ਰਲ ਮਿਲ ਕੇ ਹੰਬਲਾ ਮਾਰਾਂਗੇ। ਇੱਕ ਬਹੁਤ ਵੱਡਾ ਇਕੱਠ ਕਰਕੇ ਉਹ ਫੈਸਲੇ ਲਵਾਂਗੇ ਜਿਹਦੇ ਨਾਲ ਸਰਕਾਰ ਨੂੰ ਝੁਕਣ ਵਾਸਤੇ ਮਜਬੂਰ ਕਰ ਦਿਆਂਗੇ। ਸਰਕਾਰ ਨੂੰ ਸੁੱਤੀ ਪਈ ਨੂੰ ਜਾਗ ਜਾਣਾ ਚਾਹੀਦਾ। ਇਹਨਾਂ ਨੂੰ ਇੱਥੇ ਘਰ ਬਣਾ ਕੇ ਵੀ ਦੇਣੇ ਚਾਹੀਦੇ ਆ। ਤੇ ਜਿਹੜੀ ਇਹਨਾਂ ਵੀਰਾਂ ਦੀ ਜ਼ਮੀਨ 75 ਸਾਲ ਤੋਂ ਇਹਨਾਂ ਨੇ ਆ ਕੇ ਆਬਾਦ ਕੀਤੀ ਸੀ, ਉਹਨਾਂ 14 ਕਿੱਲਿਆਂ ਦਾ ਵੀ ਮਾਲਕੀ ਹੱਕ ਜਿਵੇਂ ਭੇਵੇ ਹਲਕੇ ਦੇ ਵਿੱਚ ਸਰਕਾਰ ਨੇ ਦਿੱਤਾ, ਉਵੇਂ ਇਹਨਾਂ ਨੂੰ 14 ਕਿੱਲਿਆਂ ਦਾ ਮਾਲਕੀ ਹੱਕ ਵੀ ਮਿਲਣਾ ਚਾਹੀਦਾ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਆ। ਅਸੀਂ ਪੰਥ ਦੇ ਨਾਲ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਜੋ ਵੀ ਸੰਗਤ ਫੈਸਲਾ ਕਰਦੀ ਹੈ ਉਹਦੇ ਨਾਲ ਖੜਦੀ ਆ। ਅੱਜ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਫਰਜ਼ ਸਮਝਦਿਆਂ ਹੋਇਆ ਇੱਥੇ ਸ਼ਰੀਕ ਹੋਈ ਆ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਖਿਮਾ ਦਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਾਸ ਤਜਿੰਦਰ ਸਿੰਘ ਦਾ ਬਹੁਤ ਬਹੁਤ ਧੰਨਵਾਦੀ ਹੈ। ਮੇਰੇ ਵੀਰਾਂ ਨੂੰ ਬੇਨਤੀ ਹੈ ਭਾਈ ਸਾਰੇ ਬਹਿ ਜਾਓ। ਜਿਸ ਗੱਲ ਨੂੰ ਅਸੀਂ ਸਵੇਰ ਦੇ ਬੈਠੇ ਆ ਨਾ ਕਿ ਕੀ ਮਤਾ ਪਕਾਇਆ ਹੈ, ਕੀ ਕਰਨਾ ਹੈ, ਸੋ ਉਹ ਵੀ ਆਪ ਜੀ ਨੂੰ ਸਾਰਿਆਂ ਨੂੰ ਮੇਰੀ ਬੇਨਤੀ ਹੈ। ਜਿੰਨੇ ਵੀ ਵੀਰ ਇੱਧਰ ਉੱਧਰ ਆ ਜਾਂ ਲੰਗਰ ਹਾਲ ਦੇ ਵਿੱਚ ਹੈ, ਇੱਕ ਵਾਰੀ ਸਾਰੇ ਆ ਜਾਓ
ਕਿ ਮੁੜ ਕੇ ਫਿਰ ਬਾਅਦ 'ਚੋਂ ਕੋਈ ਇਹ ਨਾ ਕਹੇ ਸਾਨੂੰ ਨਹੀਂ ਪਤਾ ਲੱਗਾ ਵੀ ਕੀ ਗੱਲ ਹੋਈ ਹੈ ਕੀ ਨਹੀਂ ਹੋਈ। ਸੋ ਭਾਈ ਸਾਰਿਆਂ ਨੂੰ ਬੇਨਤੀ ਹੈ, ਭਾਈ ਬਲਦੇਵ ਸਿੰਘ ਜੀ ਵਡਾਲਾ ਉਹ ਸਾਨੂੰ ਅੱਜ ਸਾਰੇ ਜੋ ਮਤੇ ਬਾਬਾ ਗੁਰਮੀਤ ਸਿੰਘ ਜੀ ਦੇ ਨਾਲ ਜਿੰਨੇ ਵੀ ਸਿੰਘ ਗਏ ਸਨ, ਜੋ ਮਤਾ ਪਕਾਇਆ ਗਿਆ ਹੈ ਉਹ ਦਰਸਾਇਆ ਜਾਏਗਾ। ਸੋ ਭਾਈ ਬੇਨਤੀ ਹੈ, ਭਾਈ ਸਾਰੇ ਇੱਕ ਵਾਰੀ ਭਾਈ ਪੰਡਾਲ ਦੇ ਵਿੱਚ ਆ ਜਾਓ। ਸਾਰਿਆਂ ਨੂੰ ਬੇਨਤੀ ਹੈ, ਜਿੱਥੇ ਤੱਕ ਆਵਾਜ਼ ਜਾਂਦੀ ਹੈ, ਮੇਰੀ ਮਾਤਾਵਾਂ ਭੈਣਾਂ ਵੀ ਜੇ ਬੈਠੀਆਂ ਉਧਰ ਉਹ ਵੀ ਆ ਜਾਣ। ਸੋ ਆਓ ਇੱਕ ਜਕਾਰੇ ਦੇ ਨਾਲ ਭਾਈ ਬਲਦੇਵ ਸਿੰਘ ਵਡਾਲਾ ਜੀ ਜੋ ਸਾਡੇ ਵਾਸਤੇ ਤੇ ਗੁਰੂ ਦੇ ਜੋ ਮਹਾਰਾਜ ਜੀ ਦੇ ਸਰੂਪ ਅੱਜ ਤੱਕ ਨਹੀਂ ਜਿਨ੍ਹਾਂ ਦਾ ਇਨਸਾਫ ਮਿਲਿਆ, ਅੰਮ੍ਰਿਤਸਰ ਉਹਦਾ ਮੋਰਚਾ ਵੀ ਲਾ ਕੇ ਬੈਠੇ ਹੈ। ਸੋ ਇਹਨਾਂ ਨੂੰ ਅਸੀਂ ਬਹੁਤ ਸਤਿਕਾਰ ਦਿੰਦੇ ਹਾਂ। ਇੱਕ ਜਕਾਰੇ ਦਾ ਜੋ ਜਵਾਬ ਚੜ੍ਹਦੀ ਕਲਾ ਵਿੱਚ ਦਿਓ, ਬੋਲੇ ਸੋ ਨਿਹਾਲ। ਭਾਈ ਬਲਦੇਵ ਸਿੰਘ ਜੀ ਵਡਾਲਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬੇ ਕਮਾਲ ਚੋਜੀ ਪ੍ਰੀਤਮ ਸਰਬੰਸ ਦਾਨੀ ਅੰਮ੍ਰਿਤ ਦੇ ਦਾਤੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੱਲੋਂ ਬਖਸ਼ੀ ਹੋਈ ਫਤਿਹ, ਦੀਨਤਾ ਸਹਿਤ ਪ੍ਰਵਾਨ ਕਰਨੀ, ਕੋਈ ਵੀ ਰਸਨਾ ਅਜਿਹੀ ਨਾ ਹੋਵੇ ਜੋ ਵਾਂਝੀ ਰਹਿ ਜਾਏ। ਸਾਰੀ ਸੰਗਤ ਗੱਜ ਵੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕੀ ਫਤਿਹ। ਜਿੰਨੀ ਗਿਣਤੀ ਦੇ ਵਿੱਚ ਤੁਸੀਂ ਬੈਠੇ ਹੋ ਓਨੀ ਗਿਣਤੀ 'ਚ ਤੁਹਾਡੀ ਆਵਾਜ਼ ਆਏਗੀ ਤੇ ਪਤਾ ਲੱਗੇਗਾ ਕਿ ਤੁਸੀਂ ਪਰਿਵਾਰਾਂ ਦੇ ਨਾਲ ਖੜੇ ਹੋ। ਮੁੜ ਬੇਨਤੀ ਕਰਦਾ, ਗੱਜ ਵੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਜਿੰਨੇ ਵੀ ਤੁਸੀਂ ਵੱਖ-ਵੱਖ ਨੁਮਾਇੰਦੇ, ਸੇਵਾਦਾਰ, ਸਿੱਖ ਜਥੇਬੰਦੀਆਂ, ਸਮਾਜ ਸੇਵੀ ਸੰਸਥਾਵਾਂ, ਸਾਡੇ ਮਹਾਪੁਰਸ਼, ਸਮੁੱਚੇ ਤੌਰ ਤੇ ਮੈਂ ਸਿੱਖ ਸਦਭਾਵਨਾ ਦਲ ਵੱਲੋਂ, ਸ਼ੇਰੇ ਪੰਜਾਬ ਦਲ ਵੱਲੋਂ ਸਾਰਿਆਂ ਨੂੰ ਅੱਜ ਇੱਥੇ ਅੰਮੂਪੁਰ ਆਇਆਂ ਨੂੰ ਜੀਓ ਆਇਆਂ ਆਖਦਾ ਹੈ। ਦੂਸਰੀ ਗੱਲ, ਘਟਨਾਕ੍ਰਮ ਵਾਪਰਿਆ 26 ਜੂਨ ਨੂੰ, ਜਮਹੂਰੀਅਤ ਦਾ ਘਾਣ ਹੋਇਆ, ਸੰਵਿਧਾਨ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਗਈਆਂ, ਘੱਟ ਗਿਣਤੀਆਂ ਲਈ ਖਤਰੇ ਦੀ ਘੰਟੀ ਵਜਾਈ ਗਈ, ਨੋਟ ਤੇ ਵੋਟ ਦੀ ਗੰਦੀ ਰਾਜਨੀਤੀ ਕੀਤੀ ਗਈ, ਮਨੁੱਖੀ ਅਧਿਕਾਰਾਂ ਦਾ ਰੱਜ ਕੇ ਘਾਣ ਕੀਤਾ ਗਿਆ। ਔਰ ਕਿੰਨਾ ਨਾ ਵਾਪਰਿਆ ਇਹ ਸਾਰਾ ਕੁਝ। ਭਾਈ ਰੇਸ਼ਮ ਸਿੰਘ, ਭਾਈ ਗੁਰਦੇਵ ਸਿੰਘ, ਭਾਈ ਰਘੁਵੀਰ ਸਿੰਘ ਤੇ ਭਾਈ ਬੂਟਾ ਸਿੰਘ ਤੇ 4 ਪਰਿਵਾਰ, ਕਿੰਨਾ ਨਾਲ ਵਾਪਰਿਆ ਜਿਹੜੇ 1947 ਚ ਉਜੜੇ। 10 ਲੱਖ ਉਹਨਾਂ ਪੰਜਾਬੀਆਂ ਦੀਆਂ ਜਾਨਾਂ ਗਈਆਂ, 93% ਦੀ ਦੇਸ਼ ਲਈ ਕੁਰਬਾਨੀਆਂ ਕੀਤੀਆਂ। ਉਹਨਾਂ ਨਾਲ ਵਾਪਰਿਆ ਜਿਨ੍ਹਾਂ ਦੀਆਂ ਇੱਜ਼ਤਾਂ ਬਰਬਾਦ ਹੋਈਆਂ, ਸਰਮਾਏ ਲੁੱਟੇ ਗਏ, ਜਾਨਾਂ ਚਲੀਆਂ ਗਈਆਂ, ਵਾਅਦੇ ਕੀਤੇ ਗਏ। 1947 ਤੋਂ ਬਾਅਦ ਤੁਹਾਡੇ ਹੱਕ ਹਕੂਕ ਤੁਹਾਨੂੰ ਵਿਧਾਨ ਸਭਾ 'ਚ ਦਿੱਤੇ ਜਾਣਗੇ। ਹੋਇਆ ਕੀ? ਅੱਜ 1947 ਮੁੜ ਚੇਤੇ ਕਰਾਈ ਗਈ। ਭਾਈ ਵਰਿਆਮ ਸਿੰਘ, ਭਾਈ ਸੁਜਾਨ ਸਿੰਘ, ਭਾਈ ਸਰਬਜੀਤ ਸਿੰਘ ਹੋਣਾ ਦੇ ਰਾਹੀਂ ਮੈਨੂੰ ਮੈਸੇਜ ਮਿਲਿਆ ਸੀਗਾ। ਅਸੀਂ ਰਾਤੋਂ ਰਾਤ ਮੁੱਖ ਮੰਤਰੀ ਨੂੰ ਜਾ ਕੇ ਮਿਲੇ ਹਾਂ ਹਰਿਆਣਾ ਦੇ, ਪੱਤਰ ਦਿੱਤਾ ਗਿਆ, ਭਰੋਸਾ ਦਵਾਇਆ ਗਿਆ। ਉਦੋਂ ਬਾਅਦ ਅਸੀਂ ਰਾਤੀ 9:30 ਵਜੇ ਇੱਥੇ ਪਰਿਵਾਰ ਨੂੰ ਆ ਕੇ ਮਿਲੇ ਹਾਂ। ਔਰ ਮੇਰੇ ਨਾਲ ਅਮਨਪ੍ਰੀਤ ਸਿੰਘ ਸੀਗਾ। ਮੈਨੂੰ ਕਹਿਣ ਲੱਗਾ, ਭਾਈ ਸਾਹਿਬ 47 ਸੁਣੀ ਸੀ, ਅੱਜ ਵੇਖ ਕੇ ਆਇਆ। ਔਰ ਨਹੀਂ ਬੰਦੇ ਬਣੇ, ਇਹ ਟ੍ਰੇਲਰ ਹੈ, ਫਿਲਮ ਤਾਂ ਅੱਗੇ ਚੱਲੂ। ਔਰ ਇਹ ਵੀ ਗੱਲ ਚੇਤੇ ਕਰਾ ਦਿਆਂ, ਹਿਮਾਚਲ ਦਾ ਬਜ਼ੁਰਗ ਕੀਰਤਨ ਕਰਨ ਗਏ ਨੂੰ ਕੀ ਕਹਿੰਦਾ ਹੈ? ਸ਼ੇਰੇ ਪੰਜਾਬ ਵਾਪਸ ਲੈ ਆਓ। ਮੈਂ ਕਿਹਾ ਕਿਉਂ? ਪੰਜਾਬ ਬਚਾ ਲਓ। ਮੈਂ ਕਿਹਾ ਪੰਜਾਬ ਉੱਜੜ ਜਾਣ ਦਿਓ, ਤੁਸੀਂ ਪੰਜਾਬ ਬਚਾ ਕੇ ਕੀ ਕਰਨਾ? ਤੁਹਾਨੂੰ ਤਾਂ ਬੜੇ ਹੱਕ ਚਾਹੀਦੇ ਨੇ, ਉੱਜੜ ਜਾਣ ਦਿਓ ਪੰਜਾਬ। ਉਸ ਬਜ਼ੁਰਗ ਦੇ ਬੋਲ ਕੀ ਸਨ? ਕਹਿੰਦਾ ਜਿਸ ਦਿਨ ਪੰਜਾਬ ਉੱਜੜਿਆ, ਹਿਮਾਚਲ, ਹਰਿਆਣਾ, ਰਾਜਸਥਾਨ ਉੱਜੜੂ ਔਰ ਭਾਰਤ ਦੀ ਧਰਤੀ ਤੋਂ ਮਨੁੱਖੀ ਅਧਿਕਾਰਾਂ ਦਾ ਭੋਗ ਪੈ ਜੂ। ਸ਼ੇਰੇ ਪੰਜਾਬ ਤੋਂ ਬਿਨਾਂ ਹੋਣਾ ਨਹੀਂ।
ਇਹ ਬਜ਼ੁਰਗ ਸਿੱਖ ਨਹੀਂ ਸੀ ਜਿਨਨੇ ਗੱਲ ਕਹੀ। ਔਰ ਇਹ ਗੱਲ ਇੱਥੇ ਵਾਪਰੀ, ਆ ਜੋ ਕੁਝ ਪਿਛਲੇ ਦਿਨੀ ਵਾਪਰਿਆ ਗਿਆ। ਮਕਾਨ ਢਾਏ ਗਏ, ਕੋਈ ਨੋਟਿਸ ਨਹੀਂ ਦਿੱਤਾ ਗਿਆ। 1947 ਤੋਂ ਬੈਠੇ ਆ, ਭਿਖਾਰੀ ਨਹੀਂ ਵੀ ਤੁਹਾਡੇ ਤੋਂ ਮੰਗ ਰਹੇ ਆ ਖੈਰਤ। ਇਹ ਸਾਡੇ ਹੱਕ ਸੀ, ਸਾਡੀ ਮਲਕੀਅਤ ਸੀ, ਸਾਡਾ ਸਭ ਕੁਝ ਸੀ। ਅਸੀਂ 93% ਦੀ ਕੁਰਬਾਨੀਆਂ ਕਰਕੇ ਆਏ। ਔਰ ਸਾਨੂੰ ਕਿਹਾ ਗਿਆ ਸੀਗਾ ਉਜੜੇ ਹੋਏ ਪਰਿਵਾਰਾਂ ਨੂੰ ਇੱਥੇ ਵਸਾ ਦਿਓ। ਉਦੋਂ ਪੰਚਾਇਤ ਨਹੀਂ ਸੀ ਹੈਗੀ ਜਿਹਦਾ ਢੰਡੋਰਾ ਪਿੱਟ ਰਹੇ ਹੋ। ਉਦੋਂ ਇੱਕੋ ਹੀ ਪੰਚਾਇਤ ਸੀ ਜਿਹਨੂੰ ਯਾਦ ਕਰਕੇ ਅੱਜ ਹਰ ਕਿਸਾਨ, ਹਰ ਮਜ਼ਦੂਰ, ਹਰ ਦੁਖਿਆਰਾ ਯਾਦ ਕਰਕੇ ਕਹਿੰਦਾ ਬਾਬਾ ਬੰਦਾ ਸਿੰਘ ਬਹਾਦਰ ਜੀ ਮੁੜ ਆ ਜਾਓ, ਸਾਡੀਆਂ ਜ਼ਮੀਨਾਂ ਸਾਨੂੰ ਮਿਲ ਜਾਣਗੀਆਂ। ਇੱਕੋ ਹੀ ਪੰਚਾਇਤ ਹੋਈ ਆ ਦੁਨੀਆ ਤੇ ਜਿੰਨੇ ਖੁਸ਼ੀਆਂ ਹੋਈਆਂ ਜ਼ਮੀਨਾਂ ਵਾਪਸ ਦਵਾਈਆਂ। ਉਦੋਂ ਬਾਅਦ ਪੰਚਾਇਤ ਆਈ ਕਿੱਥੇ ਹੈ? ਖੋਣ ਵਾਲੀ ਕਦੇ ਪੰਚਾਇਤ ਨਹੀਂ ਹੁੰਦੀ, ਦੇਣ ਵਾਲੀ ਹੁੰਦੀ। ਪਰੰਪਰਾਵਾਦੀ ਪੰਚਾਇਤ ਨਹੀਂ ਹੁੰਦੀ, ਪੰਚਾਇਤੀ ਪੰਚਾਇਤ ਹੋਇਆ ਕਰਦੀ। ਇਸ ਲਈ ਪੰਚਾਇਤ ਬਾਬਾ ਬੰਦਾ ਸਿੰਘ ਨੇ ਲਿਆਂਦੀ, ਕਦੇ 12 ਮਿਸਲਾਂ ਤੇ ਕਦੇ ਸ਼ੇਰੇ ਪੰਜਾਬ ਸਰਕਾਰੇ ਖਾਲਸਾ, ਜਿਨ੍ਹਾਂ ਨੇ ਖੁਸ਼ੀਆਂ ਹੋਈਆਂ ਜ਼ਮੀਨਾਂ ਤੁਹਾਡੇ ਨਾਂ ਕਰਵਾਈਆਂ। ਉੱਜੜ ਕੇ ਆਏ ਹੋਇਆਂ ਨੂੰ ਕਿਹਾ ਗਿਆ ਸੀ ਤੁਸੀਂ ਉੱਜੜ ਗਏ ਹੋ, ਅਸੀਂ ਤੁਹਾਨੂੰ ਅੱਜ ਜ਼ਮੀਨ ਦੇਣੇ, ਕੱਲ ਨੂੰ ਹੱਕ ਦੇਾਂਗੇ। ਕਿੱਥੇ ਹੈ? ਉਦੋਂ ਤੇ ਪੰਚਾਇਤ ਦਾ ਨਾਂ ਹੀ ਕੋਈ ਨਹੀਂ ਸੀਗਾ। ਜੰਗਲੀ ਜ਼ਮੀਨ ਸੀ, ਆਬਾਦ ਕੀਤੀ 4 ਭਰਾਵਾਂ ਨੇ। 150 ਪਰਿਵਾਰ ਹੋਰ ਵੀ ਵਸਦਾ ਹੈ। ਇਹ ਚਾਰਾਂ ਨੂੰ ਨਿਸ਼ਾਨਾ ਕਿਉਂ ਬਣਾਇਆ ਗਿਆ? ਫਿਰ ਬਿਨਾਂ ਨੋਟਿਸ ਦਿੱਤੇ ਘਰ ਢਾਉਣੇ, ਉਹਨਾਂ ਦੇ ਬਾਥਰੂਮ ਤੋੜ ਦੇਣੇ, ਟੂਟੀਆਂ ਤੋੜ ਦੇਣੀਆਂ, ਮੀਟਰ ਪੁੱਟ ਦੇਣੇ, ਟਰਾਂਸਫਾਰਮ ਪੁੱਟ ਕੇ ਲੈ ਜਾਣੇ, ਕੱਪੜੇ ਚੱਕ ਲੈਣੇ, ਘਰ ਤੋੜ ਦਿੱਤੇ ਨੇ। ਇੱਥੋਂ ਤੱਕ ਪਾਣੀ ਬਿਜਲੀ ਦੇ ਕਨੈਕਸ਼ਨ ਕੱਟ ਦਿੱਤੇ ਨੇ ਔਰ ਕਹਿ ਦਿੱਤਾ ਗਿਆ ਜਾਂ ਛੱਡ ਕੇ ਚਲੇ ਜਾਓ ਜਾਂ ਜਾਨੋਂ ਮਾਰ ਦੇਾਂਗੇ। ਇਹ ਕਿਹੜਾ ਭਾਰਤੀ ਕਾਨੂੰਨ ਹੈ? ਇਹ ਕਿਹੜਾ ਲਾ ਐਂਡ ਆਰਡਰ ਹੈ? ਇਹ ਕਿਹਦੀ ਤਰਜਮਾਨੀ ਹੋਈ ਹੈ ਤੇ ਕਿਹਦੇ ਕਹਿਣ ਤੇ ਹੋਈ ਹੈ? ਸਰਪੰਚ ਕੱਲੇ 'ਚ ਇੰਨੀ ਜੁਰਤ ਨਹੀਂ, ਉਹ ਇਦਾਂ ਕਰ ਜਾਂਦਾ, ਪਿੱਛੇ ਕੁਛ ਹੈ, ਉਹ ਵੀ ਜਾਣਨਾ ਜ਼ਰੂਰੀ ਹੈ। ਇੰਨੀ ਜੁਰਤ ਉਹਦੇ 'ਚ ਆ ਗਈ ਵੀ ਇੰਨਾ ਕੁਛ ਕਰ ਗਿਆ ਔਰ ਕੇਵਲ 4 ਪਰਿਵਾਰਾਂ ਨੂੰ ਨਿਸ਼ਾਨਾ ਬਣਾਇਆ ਔਰ ਬੱਚਿਆਂ ਨੂੰ ਐਵੇਂ ਧੂ ਕੇ ਗੱਡੀਆਂ 'ਚ ਸੁਭਾਸ਼ ਚੰਦਰ ਅਫਸਰ ਨੇ ਸੁੱਟਿਆ ਜਿਵੇਂ ਮੰਡੀ ਚਾਲੂ ਦੀਆਂ ਬੋਰੀਆਂ ਸੁੱਟਦੇ ਨੇ। ਕੀ ਕਸੂਰ ਸੀ ਉਹਨਾਂ ਬੱਚਿਆਂ ਦਾ, ਉਹਨਾਂ ਧੀਆਂ ਦਾ, ਉਹਨਾਂ ਬਜ਼ੁਰਗਾਂ ਦਾ? ਇੱਕ ਬੰਦਾ ਬਿਮਾਰ ਸੀ ਜੀ ਇਹਨਾਂ ਦਾ, ਰੌਲਾ ਪਾਉਂਦੇ ਰਹੇ ਸਾਡਾ ਮਰੀਜ਼ ਮਰ ਜਾਊਗਾ, ਕਹਿੰਦਾ ਜਦੋਂ ਇਹਨੂੰ ਕੁਝ ਹੋਊ ਉਦੋਂ ਦੇਖਾਂਗੇ। ਚੱਕ ਕੇ ਲੈ ਗਿਆ, ਕੇਸ ਪਾ ਦਿੱਤੇ ਜੀ ਉਲਟੇ। ਇਹ ਕਿਹੜੇ ਤੁਸੀਂ ਕਾਨੂੰਨਾਂ ਦੀ ਗੱਲ ਕਰ ਰਹੇ ਹੋ? ਅੱਤਵਾਦੀ ਅਸੀਂ ਕਿ ਤੁਸੀਂ ਉਹ ਕੁਰਸੀਆਂ ਤੇ ਬਹਿਣ ਵਾਲੇ ਲੋਕ? ਕਿੱਥੇ ਤੁਹਾਡਾ ਲਾ ਐਂਡ ਆਰਡਰ? ਕਿੱਥੇ ਹੈ ਜਮਹੂਰੀਅਤ? ਅੱਜ ਸ਼ਰਮਸ਼ਾਰ ਸੰਵਿਧਾਨ ਧੱਜੀਆਂ ਕਿੰਨੇ ਉਡਾਈਆਂ ਨੇ। ਇਸ ਲਈ ਇਹ ਕੁਛ ਵਾਪਰਿਆ ਸਾਡੇ ਨਾਲ। ਹੁਣ ਆ ਗਈ ਦੂਸਰੀ ਗੱਲ, ਹਮਲਾ ਸੱਚਖੰਡ ਤੇ ਵੀ ਹੋਇਆ, ਦਰਬਾਰ ਸਾਹਿਬ ਉਡਾ ਦਿੱਤਾ ਗਿਆ। ਬਾਬਾ ਜੱਸਾ ਸਿੰਘ ਆਹਲੂਵਾਲੀਏ ਨੂੰ ਸਰਕਾਰ ਦੇ ਸੁਨੇਹੇ ਆਏ, ਆਓ ਬੈਠ ਕੇ ਗੱਲ ਕਰੀਏ। ਕਹਿੰਦੇ ਗੱਲ ਮੁਆਵਜ਼ਿਆਂ ਦੀ ਨਹੀਂ, ਗੱਲ ਇੱਥੋਂ ਇਨਸਾਫ ਦੀ ਤੁਰੂ। ਮੁਆਵਜ਼ਾ ਨਹੀਂ ਚਾਹੀਦਾ ਭਾਈ ਰੇਸ਼ਮ ਸਿੰਘ ਹੋਣਾ ਨੂੰ, ਇਨਸਾਫ ਚਾਹੀਦਾ ਹੈ। ਅਬਦਾਲੀ ਨੂੰ ਕਿਹਾ ਸੀਗਾ ਇਹ ਹੁਣ ਆਪਣੇ ਟੱਠੇ ਹੋਏ ਘਰ ਦੇ ਜਿਹੜਾ ਇਹ ਬੱਜਰ ਬਣਾ ਦਿੱਤਾ ਗਿਆ ਨਾ, ਹੁਣ ਇਹਦੇ ਉੱਤੇ ਖਲੋ ਕੇ ਅਸੀਂ ਵੀ ਪ੍ਰਣ ਕਰਦੇ ਹਾਂ ਦਰਬਾਰ ਸਾਹਿਬ ਦੁਬਾਰਾ ਬਣੂ ਔਰ ਅਬਦਾਲੀ ਤੈਨੂੰ ਨੱਥ ਵੀ ਪਾਵਾਂਗੇ ਤੇ ਤੇਰੇ ਕੋ ਭਰਪਾਈ ਵੀ ਕਰਾਵਾਂਗੇ ਜਿੰਨਾ ਨੁਕਸਾਨ ਹੋਇਆ। ਇਹ ਗੱਲ ਉੱਥੇ ਕਹੀ ਗਈ। ਦਿੱਲੀ ਦੇ ਗੁਰਦੁਆਰਿਆਂ ਦੀ ਸੇਵਾ ਹੋਈ, ਗੁਰਦੁਆਰੇ ਤਾਂ ਭਾਵੇਂ ਆਪ ਬਣਾਏ ਪਰ ਜਿਨ੍ਹਾਂ ਨੇ ਤੋੜੇ ਸੀ ਭਰਪਾਈ ਉਹਨਾਂ ਤੋਂ ਕਰਵਾਈ ਗਈ। ਗਾਂ ਕੋਈ ਹਿੰਮਤ ਨਾ ਕਰੇ ਕਿਸੇ ਤੇ ਹਮਲਾ ਕਰਨ ਦੀ। ਅੱਜ ਉਹੀ ਗੱਲ ਬਜ਼ੁਰਗਾਂ ਵਾਲੀ ਦੁਹਰਾਉਣਾ ਆ। ਗੁਰਮੁਖੋ, ਜੇ ਤੁਸੀਂ ਸਹਿਮਤ ਹੋਵੋਗੇ ਤੇ ਜਕਾਰਾ ਛੱਡ ਦਿਓ, ਤੇ ਜਕਾਰਾ ਤਾਂ ਛੱਡਿਓ ਜੇ ਭੱਜਣਾ ਨਹੀਂ ਤਾਂ। ਜੇ ਭੱਜਣਾ ਇਹ ਕੰਡ ਵਿਖਾ ਕੇ ਕੋਈ ਲੋੜ ਨਹੀਂ। ਜਕਾਰਾ ਤਾਂ ਛੱਡਿਓ ਜੇ ਆਪਾਂ ਉੱਥੇ ਪੂਰੇ ਨੇ ਬਣਾਏ ਔਰ ਜਾਨ ਲੱਗੇ ਕਿੱਥੇ ਕਾਪੀ ਲਾ ਦਿਓ, ਰਜਿਸਟਰ ਸਾਰੇ ਉਹਦੇ ਤੇ ਸਾਈਨ ਕਰਕੇ ਜਾਣ। ਜਿਹੜਾ ਨਹੀਂ ਕਰਕੇ ਜਾਊਗਾ ਉਹ ਇਨਸਾਫ ਦਾ, ਕਾਨੂੰਨ ਦਾ, ਸੰਵਿਧਾਨ ਦਾ, ਜਮਹੂਰੀਅਤ ਦਾ, ਮਨੁੱਖੀ ਅਧਿਕਾਰਾਂ ਦਾ ਕਾਤਲ ਤਾਂ ਹੋ ਸਕਦਾ ਹੈ, ਉਹ ਇਨਸਾਫ ਪਸੰਦ ਲੋਕ ਨਹੀਂ ਹੋ ਸਕਦੇ।
ਸਭ ਤੋਂ ਪਹਿਲੀ ਗੱਲ ਘਰ ਤੋੜੇ ਗਏ। ਅਸੀਂ ਅੱਜ ਇੱਥੇ ਮੈਂ ਕਹਿਣਾ ਚਾਹੁੰਦਾ, ਬੇਨਤੀ ਕਰਦਾ ਬਾਬਾ ਜੀ ਹੁਣਾਂ ਨੂੰ, ਜਥੇਬੰਦੀਆਂ ਨੂੰ, ਸਭ ਤੋਂ ਪਹਿਲਾਂ ਅਰਦਾਸ ਕਰਕੇ ਇਹਨਾਂ ਦੇ ਘਰਾਂ ਦੀ ਅੱਜ ਨੀਂਹ ਰੱਖੀ ਜਾਏ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਔਰ ਚਾਰੇ ਦੇ ਚਾਰੇ ਘਰ ਸਤਿ ਸ਼੍ਰੀ ਅਕਾਲ ਜਿਉਂ ਦੇ ਤਿਉਂ ਬਣਾਏ ਜਾਣ। ਦੂਸਰੀ ਗੱਲ, ਜਿਨ੍ਹਾਂ ਨੇ ਢਾਇਆ ਹੈ ਉਹਨਾਂ ਤੇ ਕਾਨੂੰਨੀ ਸਖਤ ਤੋਂ ਸਖਤ ਕਾਰਵਾਈ ਦੀ ਗੱਲ ਅਸੀਂ ਕਰ ਰਹੇ ਹਾਂ, ਮੰਗ ਨਹੀਂ ਕਰ ਰਹੇ। ਅਸੀਂ ਇਹ ਵੀ ਨਹੀਂ ਕਹਿ ਰਹੇ ਹੋਣਾ ਚਾਹੀਦਾ ਹੈ, ਕਰਨਾ ਹੈ। ਹੁਣ ਤੁਸੀਂ ਦੇਖਣਾ ਹੋਊਗਾ, ਮੇਰੇ ਨਾਲ ਖੜਨਾ ਹੈ, ਮੈਂ ਤੇ ਤੁਹਾਡੇ ਨਾਲ ਖੜਾ ਹੀ ਹਾਂ। ਭੱਜਦਾ ਨਹੀਂ, ਫਿਕਰ ਨਾ ਕਰੋ, ਐਗਰੀਮੈਂਟ ਲਿਖ ਲਓ। ਜਿਹੜਾ ਭੱਜੂ ਫਿਰ ਉਹਦਾ ਕੀ ਕਰਨਾ। ਜਿਹੜੀ ਗੱਲ ਹੋ ਗਈ। ਤੀਸਰੀ ਗੱਲ, 14 ਕਿੱਲੇ ਜ਼ਮੀਨ ਸੀ, ਅਸੀਂ ਖੈਰਤ ਨਹੀਂ ਮੰਗ ਰਹੇ। ਇਹ 14 ਦੀ 14 ਇਹਨਾਂ ਚਾਰਾਂ ਭਰਾਵਾਂ ਦੇ ਨਾਂ ਹੋਊ। ਹੁਣ ਨਹੀਂ ਜਕਾਰਾ ਛੱਡਿਆ। ਇਹ ਕਰਵਾਉਣੀ ਹੈ। ਕਿਉਂ? ਜੇ 12 ਸਾਲ ਬਾਅਦ ਕਾਨੂੰਨ ਕਹਿ ਰਿਹਾ ਹੈ ਤੁਸੀਂ ਉਹਦੇ ਮਾਲਕ ਬਣ ਸਕਦੇ ਹੋ। ਆ ਸਾਡੇ ਐਡਵੋਕੇਟ ਦੱਸ ਗਏ ਨੇ। 20 ਸਾਲ ਰਹਿ ਗਏ ਤਾਂ ਵੀ ਹੋ ਸਕਦਾ ਹੈ। ਇਹਨਾਂ ਨੂੰ ਤਾਂ ਸਦੀ ਬੀਤ ਚੱਲੀ, 72 ਸਾਲ ਮਹਿਨਾ ਰਖਾਉਂਦੇ ਨੇ, 3 ਪੀੜ੍ਹੀਆਂ ਬੀਤ ਗਈਆਂ। ਯਾਰ ਕੋਈ ਮਾੜੀ ਮੋਟੀ ਸ਼ਰਮ ਕਰ ਲੋ। ਕਿੱਥੇ ਮਰਨਾ ਤੁਸੀਂ ਜ਼ਮੀਨਾਂ ਲੈ ਕੇ, ਕਿੱਥੇ ਲਿਜਾਣੀਆਂ ਜੇ? ਇਸ ਲਈ ਜਿਨ੍ਹਾਂ ਨੇ ਤੁਹਾਨੂੰ ਜ਼ਮੀਨ ਦਵਾਈ, ਜਿਨ੍ਹਾਂ ਨੇ ਤੁਹਾਡੀਆਂ ਪੰਚਾਇਤਾਂ ਬਣਾਈਆਂ, ਜਿਨ੍ਹਾਂ ਨੇ ਤੁਹਾਡੇ ਕਾਨੂੰਨ ਬਣਵਾਏ, ਜਿਨ੍ਹਾਂ ਨੇ ਆਪਣੇ ਘਰ ਉਜਾੜ ਕੇ ਤੁਹਾਡੇ ਘਰ ਵਸਾਏ, ਉਹਨਾਂ ਦੇ ਘਰ ਉਜੜਨ ਤੋਂ ਬਚਾ ਲਓ, ਚੰਗੇ ਰਹੋਗੇ। ਅਗਰ ਨਹੀਂ, ਔਰ ਨਾਲੇ ਵੀ ਬੇਨਤੀ ਕਰਾਂ, ਇੱਥੇ ਅੱਜ ਬਾਬਾ ਬੰਦਾ ਸਿੰਘ ਬਹਾਦਰ ਤੇ ਸ਼ੇਰੇ ਪੰਜਾਬ ਤੇ ਤੁਹਾਨੂੰ ਸਰਕਾਰੀ ਖਾਲਸਾ ਬਣ ਕੇ ਤੁਰਨਾ ਹੋਊ। ਇਹ ਵੀ ਗੱਲ ਨਾਲ ਕਰ ਦਿੰਨਾ ਹੈ। ਇਹ ਧੱਕਾ ਅੱਜ ਭਾਈ ਬੂਟਾ ਸਿੰਘ, ਰੇਸ਼ਮ ਸਿੰਘ, ਗੁਰਦੇਵ ਸਿੰਘ, ਰਘਬੀਰ ਸਿੰਘ ਦੇ ਪਰਿਵਾਰ ਨਾਲ ਹੋਇਆ। ਕੱਲ ਨੂੰ ਕਿਸੇ ਹਿੰਦੂ ਨਾਲ ਹੁੰਦਾ ਹੈ, ਕਿਸੇ ਸੈਣੀ ਭਰਾ ਨਾਲ ਹੁੰਦਾ ਹੈ, ਕਿਸੇ ਰਾਜਪੂਤ ਨਾਲ ਹੁੰਦਾ ਹੈ, ਕਿਸੇ ਜਾਟ ਭਰਾ ਨਾਲ ਹੁੰਦਾ ਹੈ, ਕਿਸੇ ਮੁਸਲਿਮ ਨਾਲ ਹੁੰਦਾ ਹੈ, ਕਿਸੇ ਜੈਨੀ ਪਾਰਸੀ ਨਾਲ ਹੁੰਦਾ ਹੈ। ਅਸੀਂ ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਿਸ ਜਿੱਦਾਂ ਅੱਜ ਖੜੇ ਆ, ਉਦੋਂ ਵੀ ਪਹਿਲੀ ਕਤਾਰ 'ਚ ਉੱਥੇ ਖੜਾਂਗੇ। ਬੋਲੇ ਸੋ ਨਿਹਾਲ। ਔਰ ਇੱਕ ਕਿਸਾਨੀ ਦੀ ਗੱਲ ਵੀ ਹੈ। ਇੱਕ ਕਿਸਾਨ ਨਾਲ ਧੱਕਾ ਹੋਇਆ ਹੈ ਤੇ ਕਿਸਾਨ ਦੇਸ਼, ਕੌਮ, ਧਰਮ ਲਈ ਜਿੰਦ ਜਾਨ ਹੋਇਆ ਕਰਦੇ ਆ। ਇਸ ਲਈ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਅੱਜ ਜਿਹੜੀ ਅਸੀਂ ਗੱਲ ਇੱਥੇ ਕਹਿ ਦਿੱਤੀ, ਸਾਰਿਆਂ ਨੇ ਮਤਾ ਪਕਾ ਲਿਆ। ਬਾਬਾ ਜੀ ਹੋਣੀ ਅਰਦਾਸ ਕਰਕੇ 5 ਇੱਟਾਂ ਰੱਖ ਕੇ ਘਰ ਦੀ ਸ਼ੁਰੂਆਤ ਕਰਨਗੇ। ਔਰ ਦਾਅਵੇ ਨਾਲ ਕਹਿਣਾ ਹੈ 1947 ਤੋਂ ਬਾਅਦ ਅੱਜ ਜਿਹੜੀ ਨੀਂਹ ਰੱਖੀ ਜਾਣੀ ਹੈ, ਇਹਦੀਆਂ ਨੀਹਾਂ ਪੁੱਟਣ ਵਾਲੇ ਤਾਂ ਪੁੱਟੇ ਜਾਣਗੇ, ਨੀਂਹ ਨਹੀਂ ਪੁੱਟੀ ਜਾਏਗੀ। ਬੋਲੇ ਸੋ ਨਿਹਾਲ। ਤੇ ਮੁੱਖ ਮੰਤਰੀ ਸਾਹਿਬ, ਪ੍ਰਧਾਨ ਮੰਤਰੀ ਸਾਹਿਬ, ਗ੍ਰਹਿ ਮੰਤਰੀ ਸਾਹਿਬ, ਤੁਹਾਨੂੰ ਵੀ ਮੀਡੀਆ ਦੇ ਜ਼ਰੀਏ ਕਹਿਣਾ ਚਾਹੁੰਦੇ ਆ, ਜੇ ਤੁਸੀਂ ਆਪਣੀ ਪਾਰਟੀ ਨੂੰ ਪਿਆਰ ਕਰਦੇ ਹੋ, ਸੰਵਿਧਾਨ ਨੂੰ ਪਿਆਰ ਕਰਦੇ ਹੋ, ਕਾਨੂੰਨ ਨੂੰ ਪਿਆਰ ਕਰਦੇ ਹੋ, ਜਮਹੂਰੀਅਤ ਨੂੰ ਪਿਆਰ ਕਰਦੇ ਹੋ, ਤੁਸੀਂ ਕਹਿ ਰਹੇ ਹੋ ਸਾਡਾ ਰਾਮ ਰਾਜ ਹੈ, ਤੇ ਫਿਰ ਭ੍ਰਿਸ਼ਟ ਲੀਡਰ, ਇਹੋ ਜਿਹੇ ਭ੍ਰਿਸ਼ਟ ਸਰਪੰਚਾਂ ਦਾ ਸਫਾਇਆ ਕਰਦੇ ਹੋ, ਚੰਗੇ ਰਹੋਗੇ। ਨਹੀਂ ਤਾਂ ਇਹ ਤੁਹਾਡਾ ਸਫਾਇਆ ਕਰਕੇ ਰੱਖ ਦੇਣਗੇ। ਬੋਲੇ ਸੋ ਨਿਹਾਲ। ਔਰ ਦੂਸਰੀ ਗੱਲ, 14 ਕਿੱਲੇ ਜ਼ਮੀਨ ਹੈ ਤੇ 14 ਹੀ ਲਈ ਜਾਊ। ਨਾ 1 ਇੰਚ ਅਸੀਂ ਵੱਧ ਵਲਦੇ ਆਂ ਤੇ ਨਾ ਅਸੀਂ ਘੱਟ ਛੱਡਦੇ ਆਂ, ਕਿਤੇ ਪੂਰਾ ਲੈ ਕੇ ਰੱਖਦੇ ਆਂ, ਨਾ ਛੱਡਣੀ ਨਾ ਵਲਣੀ। ਤੀਸਰੀ ਗੱਲ, ਇਹ ਜਿਹੜਾ ਨੁਕਸਾਨ ਹੋਇਆ ਹੈ, ਚੰਗੀ ਗੱਲ ਹੋਵੇ ਕਿ ਪ੍ਰਸ਼ਾਸਨ ਨੂੰ ਗੁੰਮਰਾਹ ਕੀਤਾ ਹੈ,
ਸਰਕਾਰ ਨੂੰ ਗੁੰਮਰਾਹ ਕੀਤਾ ਹੈ ਤੇ ਉਹ ਇਸ ਗੱਲ ਨੂੰ ਨਸ਼ਰ ਕਰੇ, ਤੇ ਜੇ ਨਹੀਂ ਕਰਦੇ ਤੇ ਫਿਰ ਸਮਝਾਂਗੇ ਤੁਹਾਡੀ ਭਾਈਵਾਲੀ ਹੈ, ਤੁਸੀਂ ਕਰਵਾਉਣ ਵਾਲੇ ਹੋ। ਫਿਰ ਸਾਨੂੰ ਉਸ ਢੰਗ ਦੀ ਤਿਆਰੀ ਵੀ ਖਿੱਚਣੀ ਹੋਊ। ਅਸੀਂ ਉਹ ਨਹੀਂ ਜੋ ਹਾਰ ਜਾਵਾਂਗੇ, ਅਸੀਂ ਉਹ ਹਾਂ ਆਰ ਜਾਵਾਂਗੇ ਜਾਂ ਅਸੀਂ ਪਾਰ ਜਾਵਾਂਗੇ। ਬੋਲੇ ਸੋ ਨਿਹਾਲ। ਇਹ ਤਿੰਨ ਗੱਲਾਂ ਤੁਸੀਂ ਆਪਣੇ ਜੇਨ 'ਚ ਅੱਜ ਵਸਾ ਲਓ, ਤਿੰਨਾਂ ਤੇ ਅੱਜ ਹਸਤਾਖਰ ਦਸਤਖਤ ਕਰਕੇ ਜਾਇਓ, ਤਾਂ ਮੰਨਾਂਗੇ ਅਸੀਂ। ਅਗਲਾ ਪ੍ਰੋਗਰਾਮ ਬਾਬਾ ਜੀ ਹੋਣਾ ਨੇ ਕਿਵੇਂ ਰੱਖਣਾ ਹੈ, ਇੱਥੇ ਲੰਗਰ ਵੀ ਚੱਲਣਗੇ, ਇੱਥੇ ਐਤਵਾਰ ਸੁਖਮਨੀ ਸਾਹਿਬ ਵੀ ਹੋਇਆ ਕਰਨਗੇ। ਸਤਿ ਸ਼੍ਰੀ ਅਕਾਲ। ਇੱਥੇ ਸਿੱਖ ਸੰਗਤਾਂ ਲਾਗੇ ਵਾਲੀਆਂ ਆਇਆ ਕਰਨ, ਮੇਰੇ ਵਰਗੇ ਨੂੰ ਦੂਰ ਪੈਣਾ, ਤੁਸੀਂ ਤਾਂ ਬੈਠੇ ਹੋ। ਜਦੋਂ ਕੋਈ ਵੱਡੀ ਕੋਈ ਗੱਲ ਹੁੰਦੀ ਹੈ ਜਾਂ ਮੈਂ ਆ ਵੀ ਜਾਵਾਂਗਾ ਕੋਈ ਦਿੱਕਤ ਨਹੀਂ, ਪਰ ਮੇਰੀਆਂ ਜ਼ਿੰਮੇਵਾਰੀਆਂ ਇੰਨੀਆਂ ਕਲਾਈਆਂ ਨੇ। ਕਿਧਰੇ ਸਿੱਖ ਸਦਭਾਵਨਾ ਦਲ ਦੀਆਂ, ਸ਼ੇਰੇ ਪੰਜਾਬ ਦਲ, 328 ਪਾਵਨ ਸਰੂਪ ਜਿਨ੍ਹਾਂ ਦੇ ਇਨਸਾਫ ਲਈ ਅਸੀਂ ਮੋਰਚਾ ਲਾਈ ਬੈਠੇ ਹੋਏ ਹਾਂ। ਔਰ ਇਹ ਵੀ ਬੇਨਤੀ ਕਰਾਂਗਾ ਆਪਣੇ ਭਰਾਵਾਂ ਨੂੰ, ਮਰਨ ਤੋਂ ਬਾਅਦ ਮੁਆਵਜ਼ਾ ਦੇਣਾ ਸਿਆਣਪ ਨਹੀਂ ਹੁੰਦੀ, ਮਰਨ ਤੋਂ ਪਹਿਲਾਂ ਇਨਸਾਫ ਲਈ ਭਰਾ ਨਾਲ ਖਲੋ ਜਾਣਾ ਇਹ ਇਨਸਾਫ ਹੋਇਆ ਕਰਦਾ ਹੈ। ਸਤਿ ਸ਼੍ਰੀ ਅਕਾਲ। ਸਾਡੀ ਫਿਤਰਤ ਬਣ ਗਈ ਕਿ ਜਦੋਂ ਭਾਣਾ ਵਾਪਰਦਾ ਏ ਸੁੱਤੇ ਰਹਿੰਦੇ ਆ, ਤੇ ਜਦੋਂ ਵਾਪਰ ਜਾਂਦਾ ਉਦੋਂ ਮੁਆਵਜ਼ਾ ਦੇਣ ਚਲੇ ਜਾਂਦੇ ਆ। ਸਰਦਾਰ ਕਪੂਰ ਸਿੰਘ ਕਹਿੰਦੇ ਹਿੰਦੂ ਭਰਾ ਵੀ ਸਿਆਣੇ ਆ, ਮੁਸਲਮਾਨ ਵੀ ਸਿਆਣੇ ਆ, ਮੌਕੇ ਤੇ ਚਕੰਨੇ ਹੁੰਦੇ ਆ, ਪਰ ਸਾਡੀ ਗੱਲ 100 ਸਾਲ ਪਿੱਛੇ ਲੈ ਜਾਂਦੀ। ਜਦੋਂ ਘਟਨਾ ਵਾਪਰ ਜਾਂਦੀ ਫਿਰ ਕਹਿੰਦੇ ਪੁੱਛਿਓ ਧੌਣ ਕੌਣ ਭੰਨ ਗਿਆ, ਲੱਗਦਾ ਮੇਰੀ 'ਚ ਕੋਈ ਮਰ ਗਿਆ। ਇਸ ਤਰ੍ਹਾਂ ਕਰਦੇ ਆ। ਆਓ ਕਿਸਾਨ ਭਰਾਵਾਂ ਨੂੰ, ਸਮਾਜ ਸੇਵੀ ਸੰਸਥਾਵਾਂ ਨੂੰ, ਮਹਾਪੁਰਸ਼ਾਂ ਨੂੰ, ਸਿੱਖ ਜਥੇਬੰਦੀਆਂ ਨੂੰ ਸਮੁੱਚੇ ਤੌਰ ਤੇ ਜਿੱਥੇ ਸਿੱਖ ਸਦਭਾਵਨਾ ਦਲ ਵੱਲੋਂ, ਸ਼ੇਰੇ ਪੰਜਾਬ ਦਲ ਵੱਲੋਂ ਜੀ ਆਇਆਂ ਆਖਦਾ ਹੈ, ਉੱਥੇ ਅੱਜ ਕੀਤੇ ਹੋਏ ਪ੍ਰਣ ਤੇ ਪੂਰੇ ਉਤਰਨ ਲਈ ਬੇਨਤੀ ਕਰਦਾ ਹੈ। ਸਤਿ ਸ਼੍ਰੀ ਅਕਾਲ। ਤੇ ਜਿੰਨੇ ਸਰੀਰ ਇੱਥੇ ਆਏ ਹੋ, ਕੱਲੇ ਇਹ ਨਾ ਕਿਉਂ ਵੀ 11 ਮੈਂਬਰੀ ਕਮੇਟੀ ਬਣ ਗਈ, ਇਹ 11 ਦੇ ਐਗਰੀਮੈਂਟ ਲੈ ਜਾਣਗੇ। ਕਿਹੜਾ ਲਿਖਦਾ ਹੈ? ਵਕੀਲ ਸਾਹਿਬ ਬੈਠੇ। ਜਿਹੜਾ ਭੱਜੂ ਫਿਰ ਉਹਦੇ ਤੇ ਕਾਰਵਾਈ ਪਹਿਲਾਂ ਹੋਊ, ਸਰਪੰਚ ਚ ਬਾਅਦ ਚ ਹੋਊ। ਇਹ ਕੰਮ ਕਰਨਾ ਪੈਣਾ ਜੀ। ਪਹਿਲਾਂ ਰਲ ਜਾਂਦੇ ਨੇ, ਮਗਰੋਂ ਦੌੜਦੇ ਨੇ। ਐਗਰੀਮੈਂਟ ਲਿਖੋ, ਉਹਦੇ ਤੇ ਦਸਤਖਤ ਹੋਣਗੇ। ਕੱਲ ਨੂੰ ਨਸ਼ਰ ਵੀ ਕਰਨਾ ਹੈ। ਆ ਮੀਡੀਆ ਵਾਲੇ ਭਰਾ ਸਾਰੇ ਬੈਠੇ ਆ, ਅੱਜ ਆਏ ਨੇ ਦਰਦੀ ਬਣ ਕੇ, ਤੇ ਕੱਲ ਨੂੰ ਵੀ ਇਹਨਾਂ ਨੇ ਫਿਰ ਦਰਦ ਵੀ ਵਡਾਉਣਾ ਹੈ, ਤੇ ਸੱਚੀ ਗੱਲ ਵੀ ਲੋਕਾਂ ਦੇ ਤੇ ਸਰਕਾਰ ਦੇ ਸਾਹਮਣੇ ਰੱਖਣੀ ਹੈ। ਇਸ ਲਈ ਇੱਥੇ ਕਾਗਜ਼ੀ ਕਾਰਵਾਈ ਬਹੁਤ ਜ਼ਰੂਰੀ ਹੋਵੇਗੀ। ਇਹ ਮੁੜ ਕੇ ਕਹਿ ਦਿੰਦੇ ਜੀ ਮੇਰੀ ਵੀਡੀਓ ਨੂੰ ਨਾ ਐਡਿਟ ਕਰ ਦਿੱਤਾ, ਮੈਂ ਬਿਆਨ ਇੰਜ ਦਿੱਤਾ ਸੀ, ਕਿਉਂਕਿ ਆਦਤ ਬਣ ਚੁੱਕੀ ਹੈ ਬਾਤ वो करे जिसके 100 पहलू हो, क्योंकि बात बदलने के लिए कोई तो होगा। सानू ਇਹੋ ਦੇ ਬੰਦੇ नहीं चाहिए। चंदा भी देते हैं, मैं खाने में भी जाते हैं, खुदा भी राजी रहे, शैतान भी नाराज ना हो। ਇਹੋ ਜੀਆਂ ਕਮੇਟੀਆਂ ਦੀ ਲੋੜ ਨਹੀਂ। ਬੋਲੇ ਸੋ ਨਿਹਾਲ। ਬਾਬਰ ਨੂੰ ਜਾਬਰ ਕਿਹਾ ਜਾ ਸਕਦਾ ਹੈ, ਗੁਰੂ ਨਾਨਕ ਸਾਹਿਬ ਸਿੱਧਾ ਨਾ ਸਿੱਧ ਗੋਸ਼ਟ ਕੀਤੀ ਜਾ ਸਕਦੀ ਹੈ, ਔਰੰਗਿਆਂ ਨੂੰ ਜਫਰਨਾਮੇ ਲਿਖੇ ਜਾ ਸਕਦੇ ਨੇ। ਤੇ ਅੱਜ ਉਹਦੇ ਹੀ ਵਾਰਿਸ ਹੋ, ਅੱਜ ਵੀ ਲਿਖ ਦਿਓ ਜਫਰਨਾਮਾ। ਕੋਈ ਗੋਲੀ ਨਹੀਂ ਵੱਜ ਚੱਲੀ, ਜਿਹੜੇ ਕਰੋਨੇ ਨਾਲ ਮਰ ਗਏ ਨਾ ਜਾਂ ਮਾਰ ਦਿੱਤੇ ਸਕੈਂਡਲ ਸੀ। ਖੁਸ਼ਕਿਸਮਤਾਂ ਕਿਸਾਨੀ ਮੋਰਚਿਆਂ 'ਚ ਤੇ 328 ਸਰੂਪਾਂ ਦੇ ਮੋਰਚਿਆਂ 'ਚ ਵੀ ਮਰੇ ਨਹੀਂ। ਤੇ ਜੇ ਜਿਉਨੇ ਆ ਤੇ ਫਿਰ ਆਓ ਮਰਦਾਂ ਦੀ ਜ਼ਿੰਦਗੀ ਜੀਏ। ਮੌਤ ਤਾਂ ਇੱਕ ਦਿਨ ਆਉਣੀ ਹੈ, ਵਾਹਿਗੁਰੂ ਮਰਦਾਂ ਵਾਲੀ ਦਈ, ਮੁਰਦਿਆਂ ਵਾਲੀ ਨਾ ਦਈ। ਸਾਰਿਆਂ ਨੂੰ ਜੀਓ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਜਗਦੀਪ ਸਿੰਘ ਜੀ ਔਲਖ ਅਤੇ ਉਸ ਤੋਂ ਬਾਅਦ ਬਾਬਾ ਗੁਰਮੀਤ ਸਿੰਘ ਜੀ। ਬਾਬਾ ਗੁਰਮੀਤ ਸਿੰਘ ਜੀ ਨੂੰ ਬੇਨਤੀ ਹੈ ਜੀ, ਉਹ ਸਾਰੇ ਸਮਾਪਨ ਕਰਨਗੇ ਅਤੇ ਆਪਣਾ ਜੋ ਵਿਚਾਰ ਹੈ ਉਹ ਰੱਖਣਗੇ। ਬਹੁਤ ਹੀ ਸਤਿਕਾਰਯੋਗ ਸੰਗਤ ਜੀ, ਸਾਰੇ ਸਿੱਖ ਸੰਗਠਨ, ਕਿਸਾਨ ਜਥੇਬੰਦੀਆਂ ਤੇ ਹੋਰ ਵੀ ਇਲਾਕੇ ਤੋਂ ਪੂਰੇ ਤੋਂ ਜਿਹੜੀ ਸੰਗਤ ਪਹੁੰਚੀ ਹੈ, ਸਭ ਦਾ ਧੰਨਵਾਦ ਕਰਦੇ ਆ। ਜੋ ਵੀ ਬਹਿ ਕੇ ਮੀਟਿੰਗ 'ਚ ਫੈਸਲਾ ਕੀਤਾ ਗਿਆ ਹੈ,
ਅੱਜ ਇਹਨਾਂ ਚਾਰਾਂ ਭਰਾਵਾਂ ਦੇ ਜਿਹੜੇ ਮਕਾਨ ਤੋੜੇ ਗਏ, ਉਹਨੂੰ ਲੈ ਕੇ ਜਿਹੜੀ ਬਣਾਉਣ ਦੀ ਸੇਵਾ ਸਾਡੇ ਇਲਾਕੇ ਦੇ ਥੰਮ ਬਾਬਾ ਗੁਰਮੀਤ ਸਿੰਘ ਜੀ, ਜਿਨ੍ਹਾਂ ਸਾਡੇ ਇਲਾਕੇ 'ਚ ਕਦੀ ਵੀ ਕੋਈ ਵੀ ਮੁੱਦਾ ਆ ਗਿਆ, ਕੋਈ ਵੀ ਘਟਨਾ ਹੋ ਗਈ, ਹਮੇਸ਼ਾ ਸਾਡੇ ਨਾਲ ਅਗਲੇ ਪਾਸੇ ਲੱਗ ਕੇ ਇਹਨਾਂ ਸਾਥ ਦਿੱਤਾ ਕੌਮ ਦਾ। ਅੱਜ ਵੀ ਇਹ ਜ਼ਿੰਮੇਵਾਰੀ ਇੱਥੇ ਇਹਨਾਂ ਦੇ ਮਕਾਨ ਬਣਾਉਣ ਦੀ ਬਾਬਾ ਜੀ ਨੂੰ ਅਸੀਂ ਅੱਗੇ ਜ਼ਰੂਰ ਲਾਣ ਲੱਗੇ ਹਾਂ, ਪਰ ਜ਼ਿੰਮੇਵਾਰੀ ਸਾਰਿਆਂ ਦੀ ਹੈ। ਜਿੰਨੇ ਅਸੀਂ ਅੱਜ ਇੱਥੇ ਆਏ ਹਾਂ, ਸਾਰਿਆਂ ਨੇ ਨਾਲ ਹੋ ਕੇ ਇਕੱਠੇ ਹੋ ਕੇ ਅਸੀਂ ਇਹਨਾਂ ਦੇ ਮਕਾਨ ਵੀ ਬਣਵਾਣੇ ਨੇ, ਇਹਨਾਂ ਦੀ ਜ਼ਮੀਨ, ਇਹਨਾਂ ਦਾ ਜਿੰਨਾ ਵੀ ਨੁਕਸਾਨ ਇੱਥੋਂ ਦਾ ਸਰਪੰਚ ਜਾਂ ਪ੍ਰਸ਼ਾਸਨ ਨੇ ਕੀਤਾ ਉਹਦੀ ਸਾਰੇ ਦੀ ਭਰਪਾਈ ਕਰਾਂਗੇ। ਤੇ ਅੱਜ ਇੱਥੇ ਅਰਦਾਸ ਹੋਏਗੀ, 5 ਇੱਟਾਂ ਰੱਖ ਕੇ ਸ਼ੁਰੂਆਤ ਕਰਨ ਜਾ ਰਹੇ ਹਾਂ। ਮੈਂ ਇੰਨੀਆਂ ਬਸ ਆਹੀ ਬੇਨਤੀ ਕਰਨੀ ਹੈ ਵੀ ਜੇ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ, ਅਸੀਂ ਪੂਰਾ ਜਦੋਂ ਤੱਕ ਇਹ ਮਾਮਲਾ ਨਿਪਟ ਨਹੀਂ ਜਾਂਦਾ, ਜਦੋਂ ਤੱਕ ਇਹਨਾਂ ਨੂੰ ਸਾਰਾ ਹੱਕ ਨਹੀਂ ਮਿਲ ਜਾਂਦਾ, ਇਹਨਾਂ ਦੇ ਮਕਾਨ ਨਹੀਂ ਬਣ ਜਾਂਦੇ, ਉਦੋਂ ਤੱਕ ਸਾਰਿਆਂ ਨੇ ਨਜ਼ਰ ਵੀ ਬਣਾ ਕੇ ਰੱਖਣੀ ਹੈ, ਸਾਥ ਵੀ ਦੇਣਾ ਹੈ। ਜੋ ਵੀ ਮੈਸੇਜ ਹੋਏਗਾ, ਜੋ ਵੀ ਅਗਲਾ ਕੋਈ ਵੀ ਅਸੀਂ ਲਿਖਾਂਗੇ, ਉਹਦੇ ਲਈ ਤੁਹਾਨੂੰ ਮੈਸੇਜ ਦਾਂਗੇ। ਅੱਜ ਹੁਣ ਇਸ ਟਾਈਮ ਬਾਬਾ ਜੀ ਦੀ ਜਿਹੜੀ ਜ਼ਿੰਮੇਵਾਰੀ ਲੱਗੀ ਏ, ਇਹਦੇ 'ਚ ਅਸੀਂ ਸਾਰਿਆਂ ਨੇ ਨਾਲ ਰਲ ਕੇ ਇਹ ਨਿਭਾਉਣਾ ਹੈ। ਤੇ ਜਿੰਨੇ ਬਾਹਰ ਵਾਲੇ ਬੱਚਿਆਂ ਦੇ ਵੀ ਮੈਸੇਜ ਆਏ ਨੇ, ਸਾਰੇ ਸਹਿਯੋਗ ਕਰਨ ਲਈ ਤਿਆਰ ਨੇ। ਅੱਜ ਇਸ ਗਰੀਬ ਪਰਿਵਾਰ ਨੂੰ ਤੇ ਰਹਿ ਗਈ ਗੱਲ, ਇੱਕ ਸਜਾਵਾ ਵੀ ਏ, ਜੇ ਬਾਬਾ ਜੀ ਦੀ ਜ਼ਿੰਮੇਵਾਰੀ ਲਾਈਏ, ਜਿੰਨੇ ਹੋਰ ਸਾਡੇ ਕਾਰ ਸੇਵਾ ਵਾਲੇ ਸੰਤ ਮਹਾਂਪੁਰਖ ਨੇ, ਜਾਂ ਸਾਡੇ ਹੋਰ ਜਿਹੜੇ ਬਾਬੇ ਨੇ ਡੇਰਿਆਂ ਵਾਲੇ, ਜਾਂ ਸਾਡੇ ਕੌਮ ਦੇ ਜਿੰਨੇ ਵੀ ਅਗਵਾਈ ਕਰਨ ਵਾਲੇ ਸੰਤ ਮਹਾਂਪੁਰਖ ਨੇ, ਇਹ ਜ਼ਿੰਮੇਵਾਰੀ ਸਾਰਿਆਂ ਦੀ ਬਣਦੀ ਏ। ਬਾਬਾ ਜੀ ਦੀ ਜ਼ਿੰਮੇਵਾਰੀ ਤਾਂ ਲਾਈ ਇਸ ਇਲਾਕੇ ਦੇ ਨੇ, ਲੋਕਲ ਨੇ, ਤੇ ਜਿਹੜੀ ਹਰਿਆਣੇ ਦੀ ਕਮੇਟੀ ਏ, ਗੁਰਦੁਆਰਾ ਕਮੇਟੀ SGPC, ਉਹਨਾਂ ਦਾ ਵੀ ਪੂਰੀ ਅਖੀਰ ਤੱਕ ਦੀ ਜ਼ਿੰਮੇਵਾਰੀ ਬਣਦੀ ਏ। ਆ ਨਹੀਂ ਬਈ ਅੱਜ ਮੁੱਦਾ ਗਰਮ ਹੋ ਗਿਆ, ਅਸੀਂ ਅੱਜ ਚੈੱਕ ਦੇ ਗਏ, ਅੱਜ ਅਸੀਂ ਆਹ ਸਹਿਯੋਗ ਕਰਤਾ ਤੇ ਵੀਡੀਓ ਬਣ ਗਈ, ਖਬਰਾਂ 'ਚ ਆ ਗਈ, ਅਖਬਾਰਾਂ 'ਚ ਆ ਗਈ। ਜਦੋਂ ਤੱਕ ਇਹਨਾਂ ਦੇ ਮਕਾਨ ਨਹੀਂ ਬਣਦੇ, ਇਹਨਾਂ ਦੀ ਜ਼ਮੀਨ ਨਹੀਂ ਮਿਲਦੀ, ਉਦੋਂ ਤੱਕ ਸਾਡੀਆਂ ਦੋਵੇਂ ਕਮੇਟੀਆਂ 'ਚ, ਹਰਿਆਣਾ ਕਮੇਟੀ 'ਚ SGPC, ਸਾਡੇ ਜਿੰਨਾ ਵੀ ਸੰਤ ਮਹਾਂਪੁਰਖ ਨੇ, ਜਿੰਨਾ ਸੰਤ ਸਮਾਜ ਏ, ਇਹ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਏ। ਤੇ ਉਹਦੇ ਨਾਲ ਨਾਲ ਸੰਗਤ ਵੀ ਮਿਲ ਜੁਲ ਕੇ ਅਸੀਂ ਇਸ ਕਾਰਜ ਨੂੰ ਪਾਰ ਕਰਨਾ ਹੈ। ਤੇ ਇਸ ਕਰਕੇ ਇਸ ਤੋਂ ਬਾਅਦ ਹੁਣ ਬਾਬਾ ਜੀ ਆਪਣੇ ਬੇਨਤੀ ਕਰਨਗੇ। ਤੇ ਇਸ ਤੋਂ ਇਲਾਵਾ ਇੱਕ ਇੱਥੇ ਬਾਜੀਗਰ ਸਮਾਜ, ਜਿਹੜਾ ਪੂਰੇ ਹਰਿਆਣਾ ਦੀ ਕਮੇਟੀ, ਉਹ ਵੀ ਪਹੁੰਚੀ ਏ, ਕਿਉਂਕਿ ਇੱਥੇ ਇਸ ਜ਼ਮੀਨ ਵਿੱਚ ਹੀ ਬਾਜੀਗਰ ਸਮਾਜ ਦੀ ਵੀ ਇੱਕ ਕਲੋਨੀ ਹੈ, ਉਹਨਾਂ ਦੀ ਵੀ, ਕਿਉਂਕਿ ਅੱਜ ਇਹਨਾਂ ਦੇ ਮਕਾਨ ਢੱਠੇ ਨੇ, ਕੱਲ ਨੂੰ ਉਹਨਾਂ ਦਾ ਵੀ ਟਾਰਗੇਟ ਹੈ ਅਗਲਾ। ਅੱਜ ਉਹਨਾਂ ਦੇ ਪੂਰੇ ਸਮਾਜ ਦੀ ਜਿਹੜੀ ਹਰਿਆਣਾ ਲੈਵਲ ਦੀ ਕਮੇਟੀ ਆਈ ਏ, ਅਸੀਂ ਉਹਦਾ ਵੀ ਧੰਨਵਾਦ ਕਰਦੇ ਹਾਂ। ਉਹ ਵੀ 1 ਮਿੰਟ ਲਈ ਆਪਣੇ ਵਿਚਾਰ ਦੇਣਗੇ। ਤੇ ਉਸ ਤੋਂ ਬਾਅਦ ਬਾਬਾ ਗੁਰਮੀਤ ਸਿੰਘ ਜੀ ਸਮਾਪਤੀ ਕਰਨਗੇ। ਉਸ ਤੋਂ ਬਾਅਦ ਇੱਥੇ ਅਰਦਾਸ ਹੋਏਗੀ ਤੇ ਇੱਟਾਂ ਰੱਖ ਕੇ ਅੱਜ ਦੀ ਸ਼ੁਰੂਆਤ ਕੀਤੀ ਜਾਏਗੀ। ਹੁਣ 1 ਮਿੰਟ ਲਈ ਵਿਚਾਰ ਦੇਣਗੇ ਜਿਹੜੇ ਆਪਣੇ ਮਜ਼ਦੂਰ ਭਰਾ ਜੋ ਇੱਥੇ ਪਹੁੰਚੇ ਨੇ। ਗੁਰੂ ਦੀ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲੇ ਤੇ ਜੈਕਾਰਾ ਬੁਲਾਈਏ। ਜੈਕਾਰਾ ਗੁਰੂ ਨਾਨਕ ਦੇਵ ਜੀ ਦਾ, ਜੈਕਾਰਾ ਬਾਬਾ ਬੰਦਾ ਬਹਾਦਰ ਜੀ ਦਾ। ਸਾਧ ਸੰਗਤ ਜੀ, ਬਾਬਾ ਬੰਦਾ ਬਹਾਦਰ ਜੀ ਦਾ ਗਿਆਨੀ ਜੀ ਨੇ ਨਾਮ ਲਿਆ ਕਿ ਅਸੀਂ ਉਹਨਾਂ ਦੇ ਵੰਸ਼ਜ ਹਾਂ, ਤੇ ਜਿਸ ਕੰਮ ਵਿੱਚ ਪੈ ਜਾਵਾਂਗੇ ਉਸ ਕੰਮ 'ਚ ਫਤਿਹ ਹੀ ਹਾਸਲ ਕਰਾਂਗੇ। ਇਸ ਕਰਕੇ ਅੱਜ ਸਾਰੇ ਇਕੱਠੇ ਹੋਏ ਹਾਂ। ਅੱਜ ਸਰਕਾਰ ਨੇ ਉਹਨਾਂ ਬੰਦਿਆਂ ਤੇ ਪਹਿਲਾ ਹਮਲਾ ਕਰ ਦਿੱਤਾ ਹੈ ਜਿਹੜਾ 1947 ਪਾਰਟੀਸ਼ਨ ਤੋਂ ਬਾਅਦ ਜੋ ਪਾਕਿਸਤਾਨ ਨੂੰ ਛੱਡ ਕੇ ਹਿੰਦੁਸਤਾਨ 'ਚ ਇਹ ਆਸਾਂ ਲੈ ਕੇ ਆਏ ਸੀਗੇ ਅਸੀਂ ਆਪਣੇ ਹਿੰਦੁਸਤਾਨ ਵਿੱਚ ਆਰਾਮ ਨਾਲ ਜ਼ਿੰਦਗੀ ਜੀਵਾਂਗੇ। ਤੇ ਸਾਥੀਓ, ਅੱਜ 76 ਸਾਲਾਂ ਬਾਅਦ ਅਟੈਕ ਹੋ ਗਿਆ ਹੈ। ਪਹਿਲਾ ਅਟੈਕ ਹੋ ਗਿਆ ਇੱਥੇ ਅਮੂਪੁਰ 'ਚ, ਇਸ ਤੋਂ ਬਾਅਦ ਲੈਣ 'ਚ ਸਾਰੇ ਲੱਗੇ ਨੇ, ਚਾਹੇ ਉਹ ਕਿਸੇ ਵੀ ਸਮਾਜ ਦਾ ਹੈ। ਬਾਜੀਗਰ ਸਮਾਜ ਵੀ ਇੱਥੇ ਅਮੂਪੁਰ 'ਚ ਰਹਿ ਰਿਹਾ, ਅਗਲਾ ਅਟੈਕ ਉਹਨਾਂ ਤੇ ਵੀ ਹੋ ਸਕਦਾ ਹੈ। ਮੈਂ DC ਮਛਾਲ ਹਾਂ, ਐਡਵੋਕੇਟ ਹਾਂ, ਹਰਿਆਣਾ ਬਾਜੀਗਰ ਸਮਾਜ ਕਲਿਆਣ ਸੰਘ ਦਾ ਜਨਰਲ ਸੈਕਟਰੀ ਹਾਂ। ਮੈਂ ਸਭ ਤੋਂ ਪਹਿਲੇ ਇਸ ਸਾਰੀ ਸਾਧ ਸੰਗਤ ਨੂੰ ਇਹ ਸਮਰਥਨ ਦੇਣਾ
ਕਿ ਜੋ ਤੁਸੀਂ ਇਹ ਸਟੈਪ ਚੱਕਿਆ ਹੈ ਬਹੁਤ ਹੀ ਕਾਬਲੇ ਤਾਰੀਫ ਹੈ ਔਰ ਇਹਦਾ ਅਸਰ ਬਹੁਤ ਦੂਰ ਤੱਕ ਜਾਏਗਾ। ਮੈਂ ਇਸ ਮੌਕੇ ਤੇ ਸਰਕਾਰ ਨੂੰ ਵੀ ਇੱਕ ਚੇਤਾਵਨੀ ਦੇਣਾ ਚਾਹੁੰਦਾ ਕਿ ਸੈਸ਼ਨ ਨੂੰ ਜਲਦੀ ਬੁਲਾ ਲੈਣ। ਇਹ ਨਾ ਕਹਿਣ ਕਿ ਹੁਣ ਆਚਾਰ ਸੰਹਿਤਾ ਲੱਗ ਗਈ ਹੈ, ਹੁਣ ਅਸੀਂ ਕੁਝ ਨਹੀਂ ਕਰ ਸਕਦੇ। ਆਚਾਰ ਸੰਹਿਤਾ ਤੋਂ ਲੱਗਣ ਤੋਂ ਪਹਿਲੇ ਇਹ ਕਾਨੂੰਨ ਬਣਾ ਦਿੱਤਾ ਜਾਵੇ ਕਿ ਜੋ ਬੰਦੇ ਪਾਕਿਸਤਾਨ ਤੋਂ ਆ ਕੇ ਜਿੱਥੇ 50 60 ਸਾਲਾਂ ਦੇ ਸੈਟਲ ਨੇ ਉਹਨਾਂ ਦੇ ਨਾਮ ਉਹੀ ਜ਼ਮੀਨ ਉਹਨਾਂ ਦੇ ਨਾਮ ਕਰ ਦਿੱਤੀ ਜਾਵੇ। ਰੇਟ ਭਾਵੇਂ ਜਿਹੜਾ ਮਰਜ਼ੀ ਜਾਇਜ਼ ਹੋਵੇ, ਜੋ ਉਹ ਉਹਨਾਂ ਨੂੰ ਲੈ ਕੇ ਉਹ ਨਾਮ ਉਹਨਾਂ ਦੇ ਨਾਮ ਜ਼ਮੀਨ ਕਰ ਦਿੱਤੀ ਜਾਵੇ। ਇਹ ਇੱਕ ਜੋੜੀ ਹਰਿਆਣਾ ਦੇ ਵਿੱਚ ਬੀਜੇਪੀ ਸਰਕਾਰ ਹੈ, ਉਹਨਾਂ ਅੱਗੇ ਮੇਰੀ ਇਹ ਦਰਖਾਸਤ ਹੈ ਕਿ ਬਹੁਤ ਜਲਦੀ ਇਹ ਆਪਣਾ ਸੈਸ਼ਨ ਬੁਲਾ ਲੈਣ। ਇਹ ਨਾ ਕਹਿਣ ਬਾਅਦ ਚ ਵੀ ਇਹ ਹੁਣ ਤੇ ਆਚਾਰ ਸੰਹਿਤਾ ਲੱਗ ਗਈ, ਹੁਣ ਕੁਝ ਨਹੀਂ ਕਰ ਸਕਦੇ, ਵੋਟਾਂ ਤੋਂ ਬਾਅਦ ਤੁਹਾਡੇ ਨਾਲ ਕਹਿੰਦਾ ਸਾਥੀਓ ਵੋਟਾਂ ਤੋਂ ਬਾਅਦ ਕੁਝ ਨਹੀਂ ਹੋਣਾ। 9 ਸਾਲ 10 ਸਾਲ ਇਹਦੇ ਨਿਕਲ ਗਏ ਨੇ, ਅੱਗੇ ਵੀ ਕੁਝ ਨਹੀਂ ਹੋਣਾ। ਜੋ ਕੁਝ ਕਰਨਾ ਹੈ ਅੱਜ ਤੋਂ ਸ਼ੁਰੂਆਤ ਤੁਸੀਂ ਕਰ ਰਹੇ ਹੋ। ਇਹ ਬਹੁਤ ਵੱਡੀ ਇੱਕ ਸਾਡੀ ਉਪਲਬਧੀ ਹੋਏਗੀ ਜਦੋਂ ਇਹ ਮੈਸੇਜ ਸਰਕਾਰ ਕੋਲ ਜਾਏਗਾ। ਸਰਕਾਰ ਆਪਣੇ ਆਪ ਰਾਤ ਨੂੰ ਸੈਸ਼ਨ ਬੁਲਾਏ, ਆਪਣੇ ਮੰਤਰੀ ਮੰਡਲ ਨੂੰ ਬੁਲਾਏ ਔਰ ਇਹ ਮਤਾ ਪਾਸ ਕਰੇ ਕਿ ਸਭ ਜ਼ਮੀਨਾਂ ਦੇ ਜੋ ਵੀ ਜਿੱਥੇ ਬੈਠਾ ਹੈ ਇਹ ਉਹਨਾਂ ਨੂੰ ਦੇ ਦਿੱਤੀ ਜਾਵੇ। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਮੂਤਿਓ ਸਾਧ ਜੀਓ, ਜਿਵੇਂ ਸਾਡੇ ਜਨਰਲ ਸੈਕਟਰੀ ਨੇ ਆਖਿਆ ਹੈ ਕਿ ਸਰਕਾਰ ਨੇ, ਪ੍ਰਸ਼ਾਸਨ ਨੇ ਬਹੁਤ ਹੀ ਗਲਤ ਕਦਮ ਚੱਕਿਆ ਹੈ ਇੱਕ ਗਰੀਬ ਸਮਾਜ ਨਾਲ। ਨਾ ਤੇ ਉਹਨਾਂ ਨੇ ਕਿਸੇ ਭੈਣ ਨੂੰ ਵੇਖਿਆ, ਨਾ ਕਿਸੇ ਭਰਾ ਨੂੰ, ਕਿਸੇ ਬੇਜਵਾਨ ਜਾਨਵਰ ਨੂੰ ਨਹੀਂ ਵੇਖਿਆ। ਉਹਨਾਂ ਨੇ ਜਿਹੜਾ ਕਹਿਣ ਦਾ ਮਤਲਬ ਹੈ ਕਦਮ ਚੱਕਿਆ ਹੈ ਨਾ, ਉਹਨਾਂ ਦੇ ਹਿਸਾਬ ਨਾਲ ਉਹਨਾਂ ਨੂੰ ਸਹੀ ਲੱਗਦਾ ਹੋਵੇਗਾ ਤੇ ਸਾਡੇ ਵਾਸਤੇ ਗਲਤ ਹੈਗਾ। 36 ਬਰਾਦਰੀ ਪੂਰੇ ਹਰਿਆਣੇ 'ਚ, ਪੰਜਾਬ 'ਚ, ਪੂਰੇ ਦੇਸ਼ 'ਚ ਬੈਠੀ ਹੋਈ ਏ। ਜਿੱਥੇ ਜਿੱਥੇ ਵੀ ਆ ਮੈਸੇਜ ਗਿਆ ਹੈ ਨਾ, ਹਰ ਵਿਅਕਤੀ ਨੇ ਪ੍ਰਸ਼ਾਸਨ ਦੀ ਨਿੰਦਾ ਹੀ ਕੀਤੀ ਏ, ਘੋਰ ਨਿੰਦਾ ਕੀਤੀ ਏ। ਸਭ ਤੋਂ ਪਹਿਲਾਂ ਅਸੀਂ ਹਰਿਆਣੇ ਦੇ ਬਾਰੇ ਕੁਝ ਦੋ ਗੱਲਾਂ ਜ਼ਰੂਰ ਦੱਸਾਂਗੇ, ਕਿਉਂਕਿ ਜਦੋਂ ਵੀ ਰਾਜਨੀਤੀ ਹੋਈਆਂ ਨੇ ਨਾ, ਇਹਨਾਂ ਨੇ ਜਾਤੀਵਾਦ ਹਰ ਜਗ੍ਹਾ 'ਚ ਫੈਲਾਈ ਏ। ਇੱਕ ਜਾਤੀਵਾਦ ਨੂੰ ਵੇਖਦੇ ਹੋਇਆਂ ਜਿਵੇਂ ਕਿ ਸ਼ਹਿਰੀ ਖੇਤਰ ਹੈਗੇ, ਸਨ 2021 ਵਿੱਚ ਪੂਰਵ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਜੀ ਨੇ ਇੱਕ ਘੋਸ਼ਣਾ ਕੀਤੀ ਸੀ ਕਿ ਜਿਹੜੇ ਸ਼ਹਿਰੀ ਖੇਤਰ 'ਚ ਲੋਕੀ ਰਹਿੰਦੇ ਨੇ ਨਾ, ਉਹਨਾਂ ਨੂੰ ਚਾਹੇ 70 ਸਾਲ ਤੋਂ ਉਹਨਾਂ ਕੋਲ ਕਬਜ਼ਾ, ਚਾਹੇ 20 ਸਾਲਾਂ ਤੋਂ ਕਬਜ਼ਾ ਹੈਗਾ, ਉਹਨਾਂ ਨੂੰ ਮਾਲਕਾਨਾ ਹੱਕ ਦਿੱਤਾ ਜਾਏਗਾ ਔਰ ਉਹਦੀ ਕੀਮਤ ਪਾਈ ਜਾਏਗੀ। ਤੇ ਕੀ ਨਾਮ, ਉਹਦੀ ਕੀਮਤ ਪਾਈ ਜਾਏਗੀ। ਠੀਕ ਹੈ ਜੀ। ਅਸੀਂ ਕਹਿਣ ਦਾ ਮਤਲਬ ਕੁਝ ਟਾਈਮ ਪਹਿਲਾਂ ਹਰਿਆਣੇ ਦੇ ਬਾਜੀਗਰ ਸਮਾਜ, ਸਾਡਾ ਪੂਰਾ ਸਮਾਜ ਪੂਰਵ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਨੂੰ ਕਰਨਾਲ ਮਿਲੇ ਸੀ ਤੇ ਉਹਦੇ ਵਿੱਚ ਵੀ ਮਨੋਹਰ ਲਾਲ ਜੀ ਨਾਲ ਗੱਲ ਕੀਤੀ ਤੇ ਉਹਨਾਂ ਨੇ ਆਖਿਆ ਵੀ ਕਹਿਣ ਦਾ ਮਤਲਬ ਅਸੀਂ ਬਹੁਤ ਹੀ ਜਲਦੀ ਤੁਹਾਡੇ ਵਾਸਤੇ ਜਿਹੜਾ ਗ੍ਰਾਮੀਣ ਖੇਤਰ ਹੈਗਾ ਇਹਦੇ ਵਾਸਤੇ ਵੀ ਇੱਕ ਸੰਸਥਾ ਬਣਾ ਕੇ ਇਹਦੇ ਵਾਸਤੇ ਕਹਿੰਦਾ ਤੁਹਾਨੂੰ ਮਾਲਕਾਨਾ ਹੱਕ ਦਿਵਾਵਾਂਗੇ। ਲੇਕਿਨ ਸਾਨੂੰ ਨਹੀਂ ਲੱਗਦਾ, ਕਿਉਂਕਿ ਜਿਹੜੀ ਧੱਕਾਸ਼ਾਹੀ ਪ੍ਰਸ਼ਾਸਨ ਕਰਨਾ ਸ਼ੁਰੂ ਕਰਤਾ ਹੈ ਨਾ, ਹੁਣ ਸਾਨੂੰ ਨਹੀਂ ਲੱਗਦਾ ਕਿ ਇਹ ਕੰਮ ਹੋ ਸਕਦਾ ਹੈ। ਤੇ ਬਾਕੀ ਅਸੀਂ ਕਹਿੰਦੇ ਆ, ਸਾਡਾ ਪੂਰਾ ਬਾਜੀਗਰ ਸਮਾਜ ਇੱਕ ਪ੍ਰਦੇਸ਼ ਦੇ ਅਧਿਕਸ਼ ਹੋਣ ਦੇ ਨਾਤੇ, ਜਿਵੇਂ ਸਾਡੇ ਜਨਰਲ ਸੈਕਟਰੀ ਨੇ ਆਖਿਆ, ਅੱਜ ਅਸੀਂ ਆਪਣੇ ਪੂਰੇ ਜੱਥੇ ਨਾਲ ਕਹਿਣ ਦਾ ਮਤਲਬ ਇੱਥੇ ਪਹੁੰਚੇ ਹੋਏ ਆ, ਕਿਉਂਕਿ ਸਿੱਖ ਸਮੁਦਾਇ ਇੱਕ ਐਵੇਂ ਦੀ ਹੈਗੀ, ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੀ ਕਹਿਣ ਦਾ ਜੱਥੇਦਾਰੀ ਚਲਾਈ ਸੀ, ਉਹਨਾਂ ਦਾ ਪ੍ਰਣਾਮ ਲੈਤੇ ਹੋਏ ਸੀ। ਇੱਕ ਗੱਲ ਸਮਝਦੇ ਆ ਕਿ ਜਦੋਂ ਵੀ ਬਾਜੀਗਰ ਕੌਮ ਤੇ ਕਦੇ ਵੀ ਅਤਿਆਚਾਰ ਹੋਇਆ ਹੈ ਨਾ, ਸਿੱਖ ਸਮੁਦਾਇ ਨੇ ਹਮੇਸ਼ਾ ਹੀ ਬਾਜੀਗਰ ਸਮਾਜ ਦੇ ਨਾਲ ਖਲੋ ਕੇ ਉਹਨਾਂ ਦਾ ਸਾਥ ਦਿੱਤਾ ਹੈ। ਅੱਜ ਵੀ ਸਾਡਾ ਬਾਜੀਗਰ ਸਮਾਜ ਪੂਰੇ ਹਰਿਆਣੇ ਤੋਂ ਕਹਿਣ ਦਾ ਮਤਲਬ ਪੂਰਾ ਸਮਰਥਨ ਕਰਦਾ ਹੈ। ਜਿੱਥੇ ਵੀ ਦਿਨ ਰਾਤ ਤਨ ਮਨ ਧਨ ਤੋਂ ਸਾਡਾ ਬਾਜੀਗਰ ਸਮਾਜ ਇੱਕ ਸਿੱਖ ਸਮੁਦਾਇ ਦੇ ਨਾਲ ਹੈਗਾ। ਬਸ ਇਹੀ ਬੇਨਤੀ ਕਰਾਂਗਾ। ਬੋਲ ਦਰਬਾਰ। ਬਹੁਤ ਬਹੁਤ ਧੰਨਵਾਦ ਬਾਜੀਗਰ ਸਮਾਜ ਦਾ, ਉਹਨਾਂ ਦੀ ਪੂਰੀ ਕਮੇਟੀ ਦਾ। ਇੱਕ ਸਾਡੇ ਇਮੀਗ੍ਰੇਸ਼ਨ ਨੇ ਭਾਜੀ ਬਲਬੀਰ ਸਿੰਘ ਮਹਿਮਲ ਤੋਂ
ਉਹਨਾਂ 1 ਲੱਖ ਰੁਪਏ ਦੀ ਸੇਵਾ ਮਕਾਨ ਬਣਾਉਣ ਲਈ ਦੇ ਰਹੇ ਨੇ। ਬੋੜ ਸਿੰਘ ਬਖਤਲਾ ਜੀ 5000 ਦੀ ਸੇਵਾ ਉਹਨਾਂ ਦਿੱਤੀ ਹੈ। ਉਹਨਾਂ ਵੀਰਾਂ ਦਾ ਵੀ ਧੰਨਵਾਦ। ਤੇ ਬਾਕੀ ਸਾਰੇ ਵੀਰਾਂ ਅੱਗੇ ਵੀ ਬੇਨਤੀ ਹੈ ਵੀ ਉਸ ਪੂਰਾ ਸਹਿਯੋਗ ਕਰਨ। ਤੇ ਹੁਣ ਲਾਸਟ 'ਚ ਬਾਬਾ ਜੀ ਆਪਣੇ ਵਿਚਾਰ ਰੱਖਣਗੇ ਤੇ ਸੋ ਬਾਬਾ ਜੀ ਨੇ ਬੋਲਣਾ ਹੈ। ਮੈਨੂੰ ਕਦੋਂ ਦਾ ਕਹਿੰਦੇ ਜਕਾਰਾ ਛੱਡੋ ਨਿਹੰਗ ਸਿੰਘਾਂ ਵਾਲਾ, ਤੇ ਜਕਾਰਾ ਵੀ ਗੱਜ ਵੱਜ ਕੇ ਬੁਲਾਇਓ। ਤੇ ਗੱਜ ਵੱਜ ਕੇ ਇਹ ਬੜੇ ਬੋਲਣ ਦੇ, ਪਰ ਅਸੀਂ ਤੇ ਬੜਾ ਬੋਲ ਲਿਆ, ਹੁਣ ਵਾਰੀ ਤੁਹਾਡੀ ਆ। ਤੇ ਗੱਜ ਕੇ ਕਿਸ ਤਰ੍ਹਾਂ ਢਾਡੀ ਸਿੰਘਾਂ ਨੂੰ ਤੁਸੀਂ ਸੁਣਦੇ ਰਹਿੰਦੇ ਜੇ। ਮੈਂ ਇਹ ਕਥਾ ਕਰਦਾ, ਪਰ ਇੱਥੇ ਸਾਡੇ ਮਗਰ ਢਾਡੀ ਜਿੱਥੇ ਵੀ ਬੈਠੇ ਸਨ ਬਾਬਾ ਜੀ ਨਾਲ ਆਏ ਸਨ, ਬਾਬਾ ਹਰਬੰਸ ਸਿੰਘ ਜੀ ਉਹਨਾਂ ਨਾਲ। ਪਰ ਹੁਣ ਗੱਜ ਕੇ ਇੱਕ ਵਾਰੀ ਪਤਾ ਲੱਗ ਜੇ ਜਕਾਰਾ ਕਿਸ ਤਰ੍ਹਾਂ ਛੱਡਦੇ ਆ, ਤੇ ਮੈਂ ਵੀ ਬੋਲੂੰਗਾ। ਫਿਰ ਉਸ ਤੋਂ ਬਾਅਦ ਬਾਬਾ ਜੀ ਬਚਨ ਕਹਿ ਕੇ ਅਰਦਾਸ ਬੇਨਤੀ ਕਰਕੇ ਆਪਾਂ ਨੀਂਹ ਪੱਥਰ ਰੱਖਾਂਗੇ। ਸੋ ਕਹਿੰਦੇ ਜਿਹਦੀ ਰਗ ਵਿੱਚ ਫਤਿਹ ਉਹਦੀ ਜੱਗ ਵਿੱਚ ਫਤਿਹ, ਜਿਹਦੀ ਰਗ ਵਿੱਚ ਫਤਿਹ ਉਹਦੀ ਜੱਗ ਵਿੱਚ ਫਤਿਹ। ਜਿਹੜਾ ਗੱਜ ਕੇ ਬੁਲਾਉਂਦਾ ਫਤਿਹ ਉਹਨੂੰ ਮਿਲਦੀ ਆ ਭੱਜ ਕੇ ਫਤਿਹ। ਉਹ ਜਿਹੜਾ ਫਤਿਹ ਬੁਲਾਉਣ ਤੋਂ ਕਰੇ ਸੰਕੋਚ ਮਾਸਾ ਉਹਨੂੰ ਫਤਿਹ ਸਦਾ ਲਈ ਫਤਿਹ ਬੁਲਾ ਜਾਂਦੀ। ਉਹ ਜਿਹੜਾ ਫਤਿਹ ਦੇ ਨਾਲ ਹੈ ਪਿਆਰ ਕਰਦਾ ਉਹਦੀ ਆਤਮਾ ਫਤਿਹ ਹੈ ਪਾ ਜਾਂਦੀ। ਆ ਫਤਿਹ ਸ਼ੇਰ ਦੀ ਫਤਿਹ ਫਤਿਹ ਕਰੀ ਜਾਂਦੇ ਆ ਫਤਿਹ ਗੁਰੂ ਕੀਆਂ ਸੰਗਤਾਂ ਦੇ ਨਾਲ ਹੀ ਪਾਈਦੀ ਹੈ। ਖਾਲਸਾ ਜੀ ਜਦੋਂ ਵੀ ਗੁਰੂ ਕੀਆਂ ਸੰਗਤਾਂ ਵਿੱਚ ਆਈਏ ਉਦੋਂ ਗੱਜ ਵੱਜ ਕੇ ਫਤਿਹ ਬੁਲਾਈ ਦੀ ਹੈ। ਵਾਹਿਗੁਰੂ ਜੀ ਕਾ ਗੱਜ ਗੱਜ ਕਰ ਲੱਗ ਜਾਵੇ ਗੁਰੂ ਹਰਗੋਬਿੰਦ ਸਾਹਿਬ ਗੁਰੂ ਕਲਗੀਧਰ ਦੇ ਮਨੂ ਭਾਵੇ। ਕਾਲ ਮਹਿਮਾਇਆ ਪਰ ਨਦਰ ਨਿਹਾਲ ਚੜਦੀ ਕਲਾ ਚੜਦੀ ਕਮਾਨ। ਖਾਲਸਾ ਰਹੂਗਾ ਬਣਿਆ ਮਾਨ ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ ਰੱਖ ਲਿਓ ਬਿਰਦ ਬਣੇ ਦੀ ਲਾਜ। ਸ਼ਹੀਦੋ ਜਿੱਤੋ ਗੁਪਤੋ ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਲਾੜਦੀਆਂ ਫੌਜਾਂ ਦੇ ਮਾਲਕੋ ਸਤਿਗੁਰੂ ਫੌਜਾਂ ਰੱਖਿਓ ਤਿਆਰ ਪਰ ਤਿਆਰ। ਤੇਰਾ ਖਾਲਸਾ ਰਹੂਗਾ ਸਦਾ ਤਿਆਰ ਪਰ ਤਿਆਰ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਤਿਕਾਰਯੋਗ ਜੀ ਬਾਬਾ ਜੀ, ਪਹਿਲਾਂ ਤਾਂ ਆਪਾਂ ਸਾਰੇ ਜਾਣੇ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਇੱਥੇ ਪਾਣਾ ਵਾਪਰਿਆ ਸਰਕਾਰ ਵੱਲੋਂ ਕੀਤਾ ਗਿਆ, ਕਿਉਂਕਿ ਸਰਕਾਰ ਦੇ ਦੇਸ਼ ਦੇ ਨਾਲ ਹੀ ਸਾਰਾ ਕੁਝ ਹੁੰਦਾ। ਬਹੁਤ ਮਾੜਾ ਹੋਇਆ ਔਰ ਘੱਟ ਗਿਣਤੀ ਵਾਲਿਆਂ ਦੇ ਨਾਲ ਹੀ ਇਹ ਕੁਝ ਹੁੰਦਾ, ਭਾਵੇਂ ਉਹ ਕੋਈ ਵੀ ਬਰਾਦਰੀ ਹੋਵੇ। ਔਰ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਜਿੰਨਾ ਚਿਕਰ ਸਾਡੇ ਸਿਰ ਨਹੀਂ ਨਾ ਇਕੱਠੇ ਹੁੰਦੇ, ਜਿੰਨਾ ਚਿਕਰ ਸਾਡੇ ਇਕੱਠ ਨਹੀਂ ਹੁੰਦੇ, ਸਾਡਾ ਬਣਨਾ ਨਹੀਂ ਕੁਛ। ਅੱਜ ਸਾਡੇ ਪਹਿਲਾਂ ਸਾਡੀ ਜ਼ਮੀਨ ਖੋਈ ਗਈ, ਫਿਰ ਸਾਡੇ ਘਰ ਢਾਏ ਗਏ। ਇਹਦੇ ਤੋਂ ਮਾੜੀ ਗੱਲ ਕਿਹੜੀ ਹੋ ਸਕਦੀ? ਇਹਦੇ ਤੋਂ ਵੱਡਾ ਧੱਕਾ ਕਿਹੜਾ ਹੋ ਸਕਦਾ? ਜਿਵੇਂ ਭਾਈ ਵਡਾਲਾ ਜੀ ਨੇ ਤੁਹਾਨੂੰ ਵਿਸਤਾਰ ਦੇ ਵਿੱਚ ਦੱਸ ਦਿੱਤਾ, ਔਰ ਮੈਂ ਤੇ ਇਹੀ ਬੇਨਤੀ ਕਰਾਂਗਾ ਕੇਸ ਚੱਲਦੇ ਰਹਿਣਗੇ, ਪਤਾ ਨਹੀਂ ਕਿੰਨਾ ਚਿਰ ਚੱਲਣਗੇ, ਪਰ ਅੱਜ ਜ਼ਰੂਰਤ ਹੈ ਜਿਹੜੇ ਸਾਡੇ ਛੋਟੇ ਛੋਟੇ ਬੱਚੇ, ਸਾਡੇ ਬਜ਼ੁਰਗ, ਸਾਡੀਆਂ ਮਾਵਾਂ ਭੈਣਾਂ ਬਿਨਾਂ ਛੱਤ ਤੋਂ ਬੈਠੀਆਂ ਹੋਈਆਂ, ਕਿਉਂਕਿ ਆਪਾਂ ਸਾਰੇ ਜਾਣੇ ਦਰਦ ਲੈ ਕੇ ਆਏ ਹਾਂ। ਅਸੀਂ ਇਹ ਨਹੀਂ ਵੀ ਅਸੀਂ ਇੱਥੇ ਬੋਲ ਕੇ ਭਾਸ਼ਣ ਦੇ ਕੇ ਹੀ ਚਲੇ ਜਾਣਾ, ਨਹੀਂ। ਅੱਜ ਸਾਡਾ ਸਾਰਿਆਂ ਦਾ, ਤੁਸੀਂ ਮੇਰੀ ਡਿਊਟੀ ਲਾਈ ਆ, ਸੇਵਾ ਲਾਤੀ ਆ ਦਾਸ ਦੀ, ਕਿ ਬਾਬਾ ਜੀ ਤੁਸੀਂ ਅੱਗੇ ਹੋ ਕੇ ਇਹਨਾਂ ਘਰਾਂ ਨੂੰ ਬਣਾਉਣ ਵਾਸਤੇ ਸ਼ੁਰੂਆਤ ਕਰੋ। ਇਹ ਪਰ ਸਾਰਾ ਕਾਰਜ ਸੰਗਤਾਂ ਦੇ ਸੰਯੋਗ ਦੇ ਨਾਲ ਹੁੰਦਾ, ਤੇ ਆਪ ਸਾਰੀਆਂ ਸੰਗਤਾਂ ਨੇ ਵੱਡੇ ਪੱਧਰ ਉੱਤੇ ਸੰਯੋਗ ਦੇਣਾ, ਕਿਉਂਕਿ 4 ਘਰ ਆ ਮੇਰੇ ਖਿਆਲ ਦੇ ਵਿੱਚ ਆਪਾਂ ਘਰ ਬਣਾਉਣੇ ਆ, ਤੇ ਤਕਰੀਬਨ ਕੋਈ 40-50 ਲੱਖ ਰੁਪਇਆ ਲੱਗੇਗਾ, ਤੇ ਆਪਣੇ ਲਈ ਕੋਈ ਵੱਡੀ ਗੱਲ ਨਹੀਂ ਹੈ। ਜੇ ਅੱਜ ਆਪਾਂ ਸਰਕਾਰ ਦੀ ਮਿਹਨਤ ਕਰੀਏ ਕਿ ਸਾਨੂੰ ਘਰ ਬਣਾ ਕੇ ਦੇ, ਜਾਂ ਸਾਨੂੰ ਅਸੀਂ ਸਰਪੰਚ ਨੂੰ ਕਹੀਏ ਵੀ ਇਹ ਹੁਣ ਮੁਆਵਜ਼ਾ ਦੇ ਜਾਂ ਘਰ ਬਣਾ ਕੇ ਦੇਵੇ, ਉਹ ਕਦੋਂ ਦੇਵੇਗਾ ਤੇ ਕਦੋਂ ਆਪਾਂ ਬਣਾਵਾਂਗੇ। ਪਰ ਸਾਡੇ ਜੀ ਅੱਜ ਬਾਹਰ ਬੈਠੇ ਹੋਏ ਨੇ, ਇਹ ਸਾਡਾ ਪਰਿਵਾਰ ਅੱਜ
ਇੱਕ ਗੱਲ ਕੌਮ ਦੀ ਆ ਗਈ ਨਾ, ਕੌਮ ਦੀ ਪੰਥ ਤੇ ਆ ਗਈ ਅੱਜ ਗੱਲ। ਤੇ ਜੇ ਪੰਥ ਦੇ ਨਾਲ ਦਰਦ ਰੱਖਣ ਵਾਲੇ ਜੇ ਤੇ ਦਾਸ ਨੂੰ ਕਹਿਣਾ ਨਾ ਪਵੇ ਵਾਰ-ਵਾਰ ਵੀ ਭਾਈ ਸੇਵਾ ਭੇਜੋ, ਕਿਉਂਕਿ ਅਸੀਂ ਤਾਂ ਤੁਹਾਡੇ ਤੋਂ ਹੀ ਲੈਣੀ ਹੈ ਸੇਵਾ, ਕਾਰ ਸੇਵਾ ਵਾਲੇ ਨਾ, ਅਸੀਂ ਤੁਹਾਡੇ ਤੋਂ ਹੀ ਲੈਣਾ ਤੇ ਤੁਹਾਡੇ ਤੋਂ ਲੈ ਕੇ ਹੀ ਲਾਉਣਾ। ਤੇ ਆਪਾਂ ਸਾਰਿਆਂ ਨੇ ਆਪਣਾ ਫਰਜ਼ ਸਮਝਣਾ। ਅਸੀਂ ਆਪਣੇ ਇਲਾਕੇ ਦੇ ਪਿੰਡਾਂ ਨਗਰਾਂ ਦੇ ਵਿੱਚ ਜਥੇ ਸਮੇਤ ਆਵਾਂਗੇ ਤੇ ਅਸੀਂ ਜੋ ਤੁਹਾਡਾ ਸ਼ਰਧਾ ਬਣਦੀ ਹੈ ਭਾਈ ਉਹ ਵੱਧ ਤੋਂ ਵੱਧ ਨਾਲ ਯੋਗਦਾਨ ਪਾਉਣਾ। ਤੁਹਾਡੇ ਯੋਗਦਾਨ ਦੇ ਨਾਲ ਸੰਗਤ ਦੇ ਕਾਰਜ ਆ ਤੇ ਆਪਾਂ ਇਹਨਾਂ ਪਰਿਵਾਰਾਂ ਦੇ ਘਰ ਬਣਾਉਣੇ ਤੇ ਮਾਇਆ ਵੀ ਆਪਾਂ ਉਨੀ ਕੀ ਇਕੱਤਰ ਕਰਨੀ। ਇਹ ਨਾ ਕਵੇ ਕੋਈ ਕਵੇ ਕਿ ਬਾਬਾ ਜੀ ਤੁਸੀਂ ਮਾਇਆ ਇਕੱਠੀ ਕਰਨ ਵਾਸਤੇ ਪਤਾ ਨਹੀਂ ਇਹ ਕਾਰਜ ਕਰਨ ਲੱਗੇ। ਨਹੀਂ ਭਾਈ, ਇਹ ਇੱਕ ਸਾਰੇ ਦਰਦ ਵਾਲੇ ਆਏ ਨੇ। ਤੇ ਮੈਂ ਹਰਿਆਣਾ ਪ੍ਰਬੰਧਕ ਕਮੇਟੀ ਨੂੰ ਵੀ ਬੇਨਤੀ ਕਰਦਾ, ਕਿਉਂਕਿ ਸਰਦਾਰ ਭੁਪਿੰਦਰ ਸਿੰਘ ਜੀ ਪਰਸੋਂ ਕਹਿ ਕੇ ਗਏ ਨੇ ਕਿ ਅਸੀਂ ਇਹ ਜ਼ਮੀਨ ਦਾ ਜਾਇਦਾਦ ਦਾ ਜੋ ਵੀ ਸਾਡਾ ਫਰਜ਼ ਅਸੀਂ ਨਿਭਾਵਾਂਗੇ। ਔਰ ਸਾਡੀ ਅੰਮ੍ਰਿਤਸਰ ਸ਼੍ਰੋਮਣੀ ਕਮੇਟੀ ਉਹਨਾਂ ਦਾ ਵੀ ਬਹੁਤ ਵੱਡਾ ਫਰਜ਼ ਬਣਦਾ ਹੈ, ਕਿਉਂਕਿ ਜਿੱਥੇ ਵੀ ਕੋਈ ਸਿੱਖਾਂ ਦੀ ਗੱਲ ਆਉਂਦੀ ਹੈ ਸਾਡੇ ਸਿਰ ਮੋਰ ਸ਼੍ਰੋਮਣੀ ਕਮੇਟੀ ਸ੍ਰੀ ਹਰਿਮੰਦਰ ਸਾਹਿਬ ਇੱਕ ਪਾਵਰ ਸੁਪਰੀਮ ਸਾਡੀ ਉਹ ਹੈ। ਤੇ ਉਹਨਾਂ ਨੂੰ ਚਾਹੀਦਾ ਕਿ ਸਭ ਤੋਂ ਅੱਗੇ ਲੱਗ ਕੇ, ਕਿਉਂਕਿ ਜਿਹੜਾ ਲੱਖ ਲੱਖ ਦੇ ਗਿਆ ਮੈਂ ਤੇ ਕਹਿਣਾ, ਪਰ ਇਹ ਗੱਲ ਕੋਈ ਨਹੀਂ ਸੀਗੀ ਲੱਖ ਲੱਖ ਵਾਲੀ। ਜੇ ਉਹ ਕਹਿ ਵੀ ਜਾਂਦੇ ਤੇ ਕੋਈ ਗੱਲ ਨਹੀਂ ਵੀ ਅਸੀਂ ਸਾਰਾ ਕੁਝ ਬਣਵਾ ਦੇਣੇ, ਕੋਈ ਵੱਡੀ ਗੱਲ ਵੀ ਨਹੀਂ ਸੀ। ਤੇ ਦਾਸ ਦੀ ਸੇਵਾ ਲਈ ਆ ਤੇ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ ਵੱਧ ਤੋਂ ਵੱਧ ਆਪਾਂ ਵੱਡਾ ਸੰਜੋਗੇ ਕਾਰ ਸੇਵਾ ਸਮਝ ਲਓ। ਇਹ ਆਪਣਾ ਆਪਣੇ ਪਰਿਵਾਰ ਦਾ ਸਮਝ ਲਓ, ਇੱਕ ਗੁਰੂ ਦੇ ਪਰਿਵਾਰ ਦਾ ਆਪਾਂ ਘਰ ਬਣਾ ਕੇ ਦੇਣਾ, ਆਪਾਂ ਕਿਸੇ ਵੱਖਰੇ ਦਾ ਨਹੀਂ ਦੇਣਾ। ਵੇਖੋ ਮੈਂ ਕਈ ਵਾਰ ਕਹਿਣਾ ਨਾ, ਅਸੀਂ ਜ਼ਿਮੀਂਦਾਰ ਆ ਮੱਕੀ ਵੱਢਦੇ ਆ, ਬਾਜਰਾ ਵੱਢਦੇ ਆ, ਕਈ ਵਾਰ ਨਾ ਚਿੜੀਆਂ ਨੇ ਆਲਣਾ ਪਾਇਆ ਹੁੰਦਾ ਸੀ, ਚਿੜੀਆਂ ਨੇ ਸਿੱਟੇ ਤੇ ਨੇ ਆਲਣਾ ਪਾਇਆ ਹੁੰਦਾ ਸੀ ਤੇ ਅਸੀਂ ਉਹ ਜ਼ਿਮੀਂਦਾਰ ਨਾ ਓਨੀ ਜਗ੍ਹਾ ਛੱਡ ਦਿੰਦੇ ਹੁੰਦੇ ਸੀ ਕਿ ਭਾਈ ਇਹਦੇ ਵਿੱਚ ਬੱਚੇ ਨੇ, ਇਹਨੇ ਆਂਡੇ ਦਿੱਤੇ ਨੇ, ਇਹਦੇ ਬੱਚੇ ਨੇ, ਇਹਦਾ ਪਰਿਵਾਰ ਰਹਿੰਦਾ। ਪਰ ਵੇਖੋ ਕਿੱਡੀ ਮਾੜੀ ਗੱਲ ਆ, ਇੱਕ ਪਿੰਡ ਦਾ ਮੁਖੀਆ ਹੋ ਕੇ, ਸਰਪੰਚ ਇੱਕ ਪਿੰਡ ਦਾ ਮੁਖੀਆ ਆਂਦਾ, ਉਹਦੇ ਕੋਲ ਪਾਵਰ ਹੁੰਦੀ ਆ, ਉਹ ਚਾਹਵੇ ਤੇ ਚਿੜੀ ਨਾ ਫਰਕਣ ਦੇਵੇ। ਸਰਕਾਰ ਦੀ ਕੀ ਜ਼ਰੂਰਤ ਆ? ਜੇ ਸਰਪੰਚ ਕਹਿੰਦਾ ਵੀ ਇਹ ਨਹੀਂ ਢਹਿਣਾ, ਕੋਈ ਪ੍ਰਸ਼ਾਸਨ ਨਹੀਂ ਢਾ ਸਕਦਾ, ਕੋਈ ਕੋਰਟ ਨਹੀਂ ਢਾ ਸਕਦਾ। ਜੇ ਸਰਪੰਚ ਨੇ ਸਾਈਨ ਕੀਤੇ ਆ ਤੇ ਤਾਂ ਇਹ ਸਾਰਾ ਕੁਝ ਹੋਇਆ। ਇਹ ਬਣਦੀ ਕਾਰਵਾਈ ਸਰਪੰਚ ਤੇ ਵੀ ਹੋਣੀ ਚਾਹੀਦੀ ਆ, ਇਹ ਆਪ ਸਾਰੀਆਂ ਸੰਗਤਾਂ ਨੇ ਕਰਾਉਣੀ। ਤੇ ਮੇਰੀ ਫੇਰ ਹੱਥ ਜੋੜ ਕੇ ਬੇਨਤੀ ਆ, ਆਪਾਂ ਸਾਰਿਆਂ ਨੇ ਰਲ ਮਿਲ ਕੇ ਇਹ ਜਿਹੜੇ ਪਰਿਵਾਰ ਦੇ ਘਰ ਢਾਏ ਗਏ ਨੇ ਆਪਾਂ ਖੁਦ ਬਣਵਾਉਣੇ ਆ। ਜਿਨ੍ਹਾਂ ਕੋਲ ਮਿਸਤਰੀਆਂ ਦਾ ਪ੍ਰਬੰਧ ਹੈਗਾ ਉਹ ਮੈਨੂੰ ਦੱਸ ਦਿਓ, ਕੋਈ ਨਹੀਂ ਆਪਾਂ ਲੇਬਰਾਂ ਵੀ ਦਾਂਗੇ, ਸਾਰਾ ਕੁਝ ਮਾਇਆ ਨਾਲ ਕੰਮ ਕਰਾਵਾਂਗੇ। ਤੁਹਾਡੀ ਸੰਗਤ ਦੀ ਮਾਇਆ ਨਾ ਕੋਈ ਇਹ ਨਾ ਕਵੇ, ਮਾਇਆ ਨਾਲ ਕੰਮ ਕਰਾਵਾਂਗੇ। ਪਰ ਆਪਾਂ ਵੱਧ ਤੋਂ ਵੱਧ ਜਿਹੜਾ ਵੀ ਕੋਈ ਸੰਯੋਗ, ਜਿੰਨਾ ਵੀ ਕੋਈ ਦੇ ਸਕਦਾ ਉਹ ਵੱਡੇ ਪੱਧਰ ਉੱਤੇ ਸੰਯੋਗ ਦੇਵੇ। ਹੁਣ ਅਰਦਾਸ ਬੇਨਤੀ ਕਰਕੇ ਅੱਜ ਜਿਹੜਾ ਨੀਂਹ ਪੱਥਰ ਆਪਾਂ ਰੱਖ ਦਿੰਦੇ ਆ, ਉਸ ਤੋਂ ਬਾਅਦ ਜਿੱਦਣ ਵੀ ਸਾਰਾ ਪ੍ਰਬੰਧ ਹੋ ਗਿਆ ਇੱਕੇ ਦਿਨ ਕਰਕੇ ਸ਼ੁਰੂ, ਤੇ ਆਪਾਂ ਜਿਹੜੇ ਆ ਘਰ ਇਹਨਾਂ ਦੀ ਉਸਾਰੀ ਛੇਤੀ ਤੋਂ ਛੇਤੀ ਕਰਾ ਦਾਂਗੇ। ਔਰ ਸਰਕਾਰ ਨੂੰ ਵੀ ਚੇਤਾਵਨੀ ਆ, ਪ੍ਰਸ਼ਾਸਨ ਨੂੰ ਵੀ ਚੇਤਾਵਨੀ ਆ ਕਿ ਜਿਹੜੇ ਅਸੀਂ 5-7 ਦਿਨਾਂ ਦੇ ਵਿੱਚ ਤਿਆਰੀ ਕਰਦੇ ਆ, ਜੇ ਇਹਨਾਂ ਤਿਆਰੀਆਂ ਦੇ ਵਿੱਚ ਇਹ ਕੁਝ ਆਪਣਾ ਡਿਸੀਜਨ ਬਦਲਦੇ ਨੇ ਜਾਂ ਸਾਨੂੰ ਸੱਦਦੇ ਨੇ ਤੇ ਸਾਡੇ ਜਿਹੜੇ ਕੋਈ ਨੁਮਾਇੰਦੇ ਸੱਜਣ ਆ ਉਹ ਬੈਠ ਕੇ ਸਰਕਾਰ ਨਾਲ ਗੱਲ ਜ਼ਰੂਰ ਕਰਨਗੇ, ਕਿਉਂਕਿ ਸਰਕਾਰ ਵੀ ਕਵੇ ਨਾ ਕਿ ਸਾਡੇ ਨਾਲ ਗੱਲ ਨਹੀਂ ਕੀਤੀ। ਇਹ ਵੀ ਸਰਕਾਰ ਨੂੰ ਮੀਡੀਆ ਰਾਹੀਂ ਚੇਤਾਵਨੀ ਆ, ਜੇ ਸਰਕਾਰ ਚਾਹਵੇ, ਪ੍ਰਸ਼ਾਸਨ ਚਾਹਵੇ, ਬੈਠ ਕੇ ਗੱਲ ਕਰਨਗੇ ਤੇ ਅਸੀਂ 5-7 ਦਿਨਾਂ ਦਾ ਟਾਈਮ ਦਿੰਦੇ ਆ। ਅੱਜ ਅਸੀਂ ਨੀਂਹ ਪੱਥਰ ਰੱਖਣ ਲੱਗੇ ਆ ਔਰ ਦੁਬਾਰਾ ਜੇ ਕਿਸੇ ਨੇ ਕਿਹਾ ਵੀ ਇਹ ਢਾਏ ਜਾਣਗੇ ਜਾਂ ਇਹਨਾਂ ਤੇ ਰੋਕਿਆ ਜਾਵੇਗਾ, ਫਿਰ ਇੱਕ ਵੱਡੇ ਪੱਧਰ ਉੱਤੇ ਜਿਹੜਾ ਇਕੱਠ ਹੋ ਕੇ ਮਕਾਨ ਤੇ ਇੱਥੇ ਹੀ ਬਣਨਗੇ। ਬੋਲੇ ਸਤਿ ਸ੍ਰੀ ਅਕਾਲ। ਇਹ ਸਾਰੀ ਸੰਗਤ ਨੂੰ ਬੇਨਤੀ ਆ, ਆਪ ਸਾਰੇ ਇਲਾਕੇ ਨੇ ਨਹੀਂ, ਪੂਰਾ ਜਿੱਥੇ ਵੀ ਸਿੱਖ ਭਾਈਚਾਰਾ ਪੂਰਾ ਵਰਲਡ ਆ, ਮੈਂ ਕਹਿੰਦਾ ਜਿਹੜੀ ਇਨਸਾਨੀਅਤ ਨੂੰ ਪਿਆਰ ਕਰਦੇ ਆ ਉਹ ਇਹਦਾ ਪੂਰਾ ਸਾਥ ਵੱਡੇ ਪੱਧਰ ਤੇ ਦੇਣਗੇ। ਇੰਨੀਆਂ ਕਿ ਬੇਨਤੀਆਂ ਹੁਣ ਭਾਈ ਵਡਾਲਾ ਜੀ ਜਿਸ ਤਰ੍ਹਾਂ ਵੀ ਅਰਦਾਸ ਬੇਨਤੀ ਕਰਾਉਂਦੇ ਆ, ਕਿਉਂਕਿ ਮੈਂ ਬੇਨਤੀ ਫਤਿਹ ਬੁਲਾਵਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਇੱਕ ਥੋੜੀ ਜਿਹੀ ਸੇਵਾ
ਬਾਬਾ ਜੀ ਕੋਲ ਪਹੁੰਚੇਗੀ। ਜਿਹੜੇ ਜਿਹੜੇ ਵੀਰਾਂ ਦੇ ਨਾਮ ਆਏ ਨੇ 1 ਲੱਖ ਰੁਪਇਆ ਬਲਬੀਰ ਸਿੰਘ ਗੁੰਦਰ ਪਿੰਡ ਰਣਜੀਤ ਨਗਰ ਤੋਂ ਉਹ ਪਹੁੰਚਾਣਗੇ। 100 ਕੱਟੇ ਸੀਮਟ ਦੀ ਸੇਵਾ ਪੰਜਾਬ ਸਿੰਘ ਪੰਜਾਬ ਫੈਬਰੀਕੇਟਰ ਨੀਸੰਗ ਤੋਂ ਉਹ ਬਾਬਾ ਜੀ ਕੋਲ ਪਹੁੰਚਾਣਗੇ। ਅਤੇ 21000 ਰੁਪਏ ਦੀ ਸੇਵਾ ਪਿੰਡ ਬਾਲੂ ਵੱਲੋਂ ਉਹ ਬਾਬਾ ਜੀ ਕੋਲ ਪਹੁੰਚਾਣਗੇ। ਤੇ ਮੈਂ ਛੋਟੀ ਜਿਹੀ ਬੇਨਤੀ ਕਰਦਾ, ਨਵਦੀਪ ਸਿੰਘ ਜਲਬੇੜਾ ਦੇ ਡੈਡੀ ਨੇ ਜੋ ਆਪਣਾ ਮੁੰਡਾ ਨੌਜਵਾਨ ਜੇਲ੍ਹ ਦੇ ਅੰਦਰ ਹੈ 17 ਤਰੀਕ ਦੀ ਕੋਲ ਰੱਖੀ, ਉਹ ਤੁਹਾਨੂੰ 2 ਮਿੰਟ ਲਈ ਬੇਨਤੀ 17 ਤਰੀਕ ਬਾਰੇ ਕਰਨਗੇ। ਜੈ ਸਿੰਘ ਜੀ ਜਲਬੇੜਾ। ਇੱਕ ਲੱਖ ਰੁਪਇਆ ਨੀਸੰਗ ਪਿੰਡ ਤੇ ਪ੍ਰਬੰਧਕ ਕਮੇਟੀ ਵੱਲੋਂ ਇਹ ਸੇਵਾ ਪਾਇਆ ਜਾਏਗਾ। 21000 ਰੁਪਇਆ ਬਾਬਾ ਜੀ ਕੋਲ ਭਾਰਤੀ ਕਿਸਾਨ ਯੂਨੀਅਨ ਸ਼ਹੀਦ ਭਗਤ ਸਿੰਘ ਅੰਬਾਲਾ ਵੱਲੋਂ ਇਸ ਕੰਮ ਦੇ ਵਿੱਚ ਸੇਵਾ ਲਈ ਪਾਇਆ ਜਾਏਗਾ। 100 ਕੱਟੇ ਸੀਮਟ ਪ੍ਰਿਤਪਾਲ ਸਿੰਘ ਜੀ ਪੰਨੂ ਜੀ ਔਰ ਗੁਰਤੇਜ ਸਿੰਘ ਜੀ ਖਾਲਸਾ ਵੱਲੋਂ ਇਹ ਸੇਵਾ ਵਿੱਚ ਬਾਬਾ ਜੀ ਕੋਲ ਪਹੁੰਚਾਇਆ ਜਾਏਗਾ। ਤੇ ਮੈਂ ਬੇਨਤੀ ਕਰਾਂ ਜਿੰਨੇ ਵੀ ਸੇਵਾ ਪਹੁੰਚਾਣੀ ਹੈ ਉਹ ਸਾਰੀ ਬਾਬਾ ਜੀ ਕੋਲ ਪਹੁੰਚੋ। ਆਪਣੇ ਹਿਸਾਬ ਨਾਲ ਕਿਹਨੂੰ ਕਿਵੇਂ ਕਰਨੀ ਉਹ ਆਪ ਹੀ ਵੇਖਣਗੇ ਜੀ। बहुत बहुत धन्यवाद सारी संगत का जो यहाँ पहुँची आ। 21,000 रुपये BKU शहीद भगत सिंह अंबाला की तरफ से बाबा जी नूं भेंट करे आ। कबूल करना होर भी जितनी भी सेवा बाबा जी लावांगे आपां वो भी सिरे चढ़ावांगे। बाबा जी ने कहा भी मकान बनाने आ नींव धरनी आ। मेरी बाबा जी नूं बेनती आ भी सब तो पहला इनकी बिजली बहाल कराओ। वो काम जल्दी होना चाहिए। न्यू मले मकान तो बनता बनता बनागा वो काम बहुत जल्दी हो सकाया। बिजली वाला जौन सा काम आ क्योंकि अपने जो खेत खाली पड़े आ सारे नू बेनती आ भी अपने इसके अंदर झोना भी लवाना आ। दिखावांगे इन सरकारां नू, दिखावांगे इन सरपंचां नू किस तरह सरकारां में रल के अपनी चौधर चलावां आ। कहा सरपंच नू अज फिर एक बार दोबारा उस दिन सिर्फ 20 जी ते परिवार के आज इसी परिवार गैल हजारों जी खड़े हैं। बुलावा किल तक बड़ा प्रशासन है इसके पास। हम बताओगे किस तरह मकान ढाए जहां एक इंट हलाका तो दिखावा सरपंच अपने मकान की। लगा पता किस तरह बनाया दोबारा मकान। कहना चाहे इन सरकारों नू अंबाले के अंदर हाथ पाया था सीम गोयल ने धुरकड़े गांव के अंदर 17 बंदे नू नोटिस भेज दिया था, चैलेंज कराया था और आज भी चैलेंज आ। अगर जो हिम्मत है या धुरकड़े गांव के अंदर आएगा एक इंट हलाएगा दिखावा कोई। यहां था नहीं कोई, इस करके इनकी मजबूरी का पैदा ठहगे। संगता नू बेनती आ और गांव वाले नू भी बेनती आ। जब मकान गिर गए फिर सारा गांव निकल आया। उस दिन कहां चले गए थे जब इसके ऊपर जेसीबी चल रही थी। ने सरपंच उस दिन तक था रहे हैं जिस दिन तक वोट नहीं पड़ती है। उसके बाद ने सारे के सारे सरकार के हैं। और कहीं भी ऐसी घटना हुआ मेरी बेनती सारी संगत नू हाथ जोड़ का अगर दोबारा कहीं सरकार ने ऐसी कोई गलती कर दी सरकार नू जड़ा दे फेंक देंगे। पहला भी फेंकी आ और अग्गा भी फेंकांगे। कोई यो ना सोच लियो कि यो ठाया और एक फोटो आ मकान बनाना भी हाँ फोटो तर दिखेगा। उन्होंने पूछो जिन्हें मकान बनाया या एक एक इंट लाई आ उसनु पता लगाया मकान बना किस तरह आ। ये तो 2 नंबर का पैसा कमाएगा चाहे वह सरपंच आ चाहे वह MLA आ चाहे वह MP आ चाहे वह मुख्यमंत्री आ चाहे वह प्रधानमंत्री आ। इनके पास तो 2 नंबर का पैसा या न कुछ भी खड़ा कर सका। पर हमारे पास तो सिर्फ 10 नहों की किरत कमाई आ। हमनू पता है हम किस तरह मकान खड़े कराया। अगर किसी ने दोबारा किसी गांव के अंदर इस एरिए के अंदर या कहीं हरियाणा के अंदर दोबारा कोई किसी सरपंच ने गलती कर दी तो उस गलती का खामियाजा उस सरपंच नू भुगतना पड़ेगा और उस सरकार नू भुगतना पड़ेगा।
और जो कहाया और करकत खावाया जत्ते किसान आंदोलन के अंदर लगे हैं, जो कहाया और करकत खाया, कभी कोई सरकार भुल मा रहा बिना कह का चले जहां कर देनी है। हम और सरकारा नहीं है भी जौन से वादे करके चले गए और होया नहीं है। आज संगत की सारे की यहाँ बेनती है भी जो भी यहाँ कहेंगे और करकत खावेंगे, और पहला भी करकत खाया और बाबा जी ने भी बेनती आ जो भी सेवा लावेंगे कबूल आ। वाहेगुरु जी का खालसा, वाहेगुरु जी की फतेह। बिल्कुल एक 10,000 रुपये की सेवा करनैल सिंह जी निमणाबाद वालों बाबा जी को पहुंचाई जाएगी। 1 लाख रुपये की सेवा भारतीय किसान यूनियन सर छोटू राम वालों बाबा जी को पहुंचाई जाएगी। 5,000 रुपये की सेवा मनजीत सिंह वालों बाबा जी को पहुंचाई जाएगी। ये नाम नोट करते रहो झब्बर साहब, जी ना ही बाबा जी ने साढ़े तो लैनी है। गुरु ग्रंथ साहब जी सत्कार कमेटी वालों 51,000 रुपये की सेवा मकान लिए बाबा जी को पहुंचाई जाएगी। तो मैं अपनी पिंड की जी साडी किसान यूनियन की कमेटी उन्होंने बेनती करना पिंड के विचों भी सेवा इकट्ठी करके वो बाबा जी को पहुंचाने का काम करो। एक हाँ बिजली बोर्ड की भी जे हुणे थोड़ी जी सेवा बिजली बोर्ड को ला दे तो बड़ी बढ़िया रहेगी, क्योंकि देखो बिजली बहाल करना उनका काम और मीटर तार ले गए, ट्रांसफार्म तार ले गए। अगर मैंने बिल नहीं भरया है तो बिजली बोर्ड का हक बनाए सामान उतारने का। ये तो बेनतियां, ये थी एक बेनती अंबाले की तरफ से आ। एक नौजवान नवदीप सिंह जेल के अंदर आ, 3 नौजवान थे, 2 बाहर रह गए, एक अंदर आ। बेनतियां यहाँ भी 17 तरीक नूं अंबाला एक बहुत बड़ा इकट्ठ होने जा रहा। नवदीप नूं बाहर कढ़ाने वास्ता आप सब नूं बेनतियां आ भी आप ज़्यादा से ज़्यादा संख्या में अंबाला अनाज मंडी के अंदर 17 तरीक नूं 10 बजे पहुंचना है। आपने SP दफ्तर का घराव करना है और फिर अगे की जो बेनतियां आ आप वही बताई जाएंगी। वाहेगुरु जी का खालसा, वाहेगुरु जी की फतेह। वाहेगुरु जी का खालसा, वाहेगुरु जी की फतेह। बाबा जी होना वालों ये हुक्म आया कि 1 हफ्ते दे अंदर इत्थे सारी शुरुआत की जानी है। वो तरीक बाबा जी अज ही तुहानू सारिਆਂ ਨੂੰ दे देणगे, पर हुणे आपां सारिਆਂ ने उत्थे जाके अरदास करनी है। हाँ, वो जिहड़ी गल है वो जरूरी है कि नजायज मिट्टी भी पटा रहा है सरपंच, गऊशाला की गल भी है, पर 60 किले जमीन भी दबी बैठा है तो बड़ियां परतां खुलणियां। इन्हां दी 14 की गल करदा, वो आप 60-70 किले दबी बैठा है। ये तो सारा कुछ होना है, बहुत कुछ निकलना है। हुणे आपां सारिਆਂ ने 5 उत्थे इट्टां ला के अरदास करके घर दी मकान दी उसारी जिहड़ी कराउणी आ, ते ये भी नाल बेनती करदे आ भुल ना जाओ अपने साइन करके जाओ। जिहड़ा नहीं करके गया समझ लो मैं बागी, ये ध्यान रखियो। मेरे भी दस्खत वेख लियो, अपने भी वेख लियो। और वो जिहड़ी कापी ते दस्खत कीते जाणगे वो कापी जिहड़ी वो बाबा जी कोले होऊगी, मैं भी नहीं लैके जाऊँगा बाबा जी। वो डायरी भी तुहाडे कोले होऊ जे ते दस्खत होणगे। किन्नियां जथेबंदियां आईयां ते किन्ने नुमाइंदे बोल गए ते किन्नियां ने उत्थे मन्निया कि असीं आखरी दम ते आखरी गोली तक लड़ के इस काम नूं निपरे चाड़ांगे। सो आओ आपां सारे अरदास करिए और अगली जिहड़ी शुरुआत वो बाबा जी होनी करनगे। वाहिगुरु जी का खालसा, वाहिगुरु जी की। ਭਾਰਤੀ ਕਿਸਾਨ ਯੂਨੀਅਨ ਸਰ ਛੋਟੂ ਰਾਮ ਦੀ ਜਿਹੜੀ ਸਾਡੀ ਕੈਥਲ ਦੀ ਇਕਾਈ ਹੈ, ਉਹ ਵੀ ਬਾਬਾ ਜੀ ਨੂੰ 51,000 ਰੁਪਏ ਸੇਵਾ
21 ਤਰੀਕ ਦਾ ਐਤਵਾਰ ਹੈ ਜੀ 21 ਦਾ ਐਤਵਾਰ ਹੈ ਹੁਣ 21 ਦਾ 28 ਦਾ ਕਈ ਮੰਗਾ ਦੋ ਕਈ ਵੀ ਇੱਕ ਮੰਗਾ ਦੋ ਮਕਾਨ ਇੱਥੇ ਪੈਣਗੇ ਬੈਗ ਬਸਤੇ ਆ ਜਾਓ ਘਰ ਵਾਲੇ ਮੈਂਬਰ ਬੁਲਾਓ ਹਾਂਜੀ ਜੀ ਲੇਡੀ ਆਪਣੇ ਬਜ਼ੁਰਗ ਕਿੱਥੇ ਉਧਰ ਆਪਾਂ ਸਾਰਾ ਘਰਾਂ ਦੇ ਜਿੱਥੇ ਤੋਂ ਬਣਾਣਾ ਚਾਹੁੰਦਾ ਕਰਾਂਗੇ ਸਾਹਿਬ ਚਾਚਾ ਇਕੱਠੀ ਬਣਾ ਦਾਂਗੇ ਚਾਰ ਠੀਕ ਹੈ ਦੇਖ ਸਾਰਿਆਂ ਦੀ ਆ ਜਾਣੀ ਮੈਂ ਕਿਹਾ ਵੀ 5 ਇੱਟਾਂ ਰੱਖ ਲਿਓ ਪਰਿਵਾਰ ਵਾਲੇ ਬੁਲਾ ਲਓ ਨਹੀਂ ਰੱਖਣੀਆਂ ਕਿੱਥੇ ਆ ਪੰਨੀ ਕਿੱਥੇ ਰੱਖਣੀ ਆ ਬਾਬਾ ਜੀ ਉਹ ਜਿੱਥੇ ਟੱਠੇ ਨੇ ਉੱਥੇ ਲਾਓ ਨਾ ਨੇੜੇ ਕਰ ਉੱਥੇ ਟੱਠੇ ਨੇ ਅੰਦਰ ਹੀ ਗੱਲ ਬਣਨਾ ਤੇ ਸਾਰਾ ਹੀ ਹੈ ਤਾਂ ਖੁੱਲੀ ਜਗ੍ਹਾ ਹੈਗੀ ਹੈ 4 ਇੱਟ 5 ਇੱਟਾਂ ਰੱਖਣੇ ਖੱਡੇ ਥੋੜਾ ਜਲ ਫੜੀ ਖੁੱਲਾ ਕਰ ਲਾ ਜਾਣ ਲਿਆਓ ਜਲ ਲਿਆਓ ਜਲ ਸੁੱਚਾ ਥੋੜਾ ਜਿਹਾ पर नींव डाली जा रही है यहीं पर नींव पत्थर जो है उन मकानों का यहाँ पर डालते हुए नजर आ रहे हैं और बड़ी संख्या में ਕੋਈ ਰਹਿਮ ਨਹੀਂ ਕੀਤਾ 5 ਇੱਟਾਂ ਲਿਓ ਹਨਾ ਬਦਮਾਸ਼ੀ ਤੇ ਗੁੰਡਾ ਕਰਦੇ ਦੇ ਨਾਲ ਇਹ ਮਕਾਨ ਢਾ ਦਿੱਤੇ ਹੁਣ ਅਸੀਂ ਤੁਹਾਨੂੰ ਉਹ ਤਸਵੀਰ ਦਿਖਾ ਰਹੇ ਹਾਂ ਜਿੱਥੇ ਪੱਧਰੀ ਕਰੋ ਪੱਧਰੀ ਮੇਰਾ ਵੀਰ ਪੱਧਰੀ ਕਰ ਲਓ ਹਨਾ ਪੱਧਰੀ ਕਰ ਦਿਓ ਬਾਬਾ ਜੀ ਹੱਥ ਰਹਿਣ ਦਿਓ ਬਾਬਾ ਜੀ ਅਰਦਾਸ ਕਰ ਲਈਏ ਫਿਰ ਬਾਬਾ ਜੀ ਥੋੜੀ ਇੱਥੇ ਸਾਈਡ ਤੇ ਰੱਖ ਲਓ ਪੈਸਾ ਸਾਈਡ ਤੇ ਸਾਈਡ ਤੇ ਫੜੀ ਰੱਖੋ ਫੜੀ ਇੱਕ ਪਾਸੇ ਰੱਖ ਲਓ ਬਾਬਾ ਜੀ ਜਦੋਂ ਲੈਣੀ ਹੋਏਗੀ ਉਦੋਂ ਫੜਾ ਦੇਵਾਂਗੇ ਰੱਖ ਲਓ ਲਿਆ ਉਰਾ ਫੜਾ ਲਓ ਇੱਥੇ ਧਰ ਦਿੰਦੇ ਆ ਜਾਓ ਬਾਬਾ ਜੀ ਤੁਸੀਂ ਨਾਲ ਆਓ ਮਾੜੇ ਖੋਲੇ ਨਾ ਪਛਾਣ ਹੋ ਜਾ ਪਾਣੀ ਬਾਬਾ ਜੀ ਬਾਲਟੀ ਤੁਸੀਂ ਨਾਲ ਹੋ ਇੱਕ ਇੱਟ ਤੁਸੀਂ ਰੱਖਣੀ ਹੈ ਤਿੰਨ ਬਾਬਾ ਜੀ ਜਿਹੜੇ ਅਰਦਾਸ ਕਰੋ ਬਾਬਾ ਜੀ ਅਜੇ ਦੀ ਅਜੇ ਅਰਦਾਸ ਕਰ ਲਈ ਠੀਕ ਹੈ ਜੋੜਾ ਲਾਓ ਜੀ ਜੋੜਾ ਬਾਬਾ ਜੀ ਸਾਈਡ ਦੇ ਦਿਓ ਬੋਲੇ ਸੋਹਣਾ ਸਤਿਨਾਮ ਵਾਹਿਗੁਰੂ
ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਏ। ਅਰਜਨ ਹਰਿ ਗੋਬਿੰਦ ਨਉ ਸਿਮਰਉ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ। ਸਭ ਥਾਈ ਹੋਏ ਸਹਾਏ। ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਏ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ 40 ਮੁਕਤਿਆਂ ਹਠੀਆਂ ਜਪੀਆਂ ਤਪੀਆਂ। ਜਿਨ੍ਹਾਂ ਗੁਰਮੁਖਾ ਨਾਮ ਜਪਿਆ ਵੰਡ ਛਕਿਆ ਦੇਗ ਚਲਾਈ। ਤੇਗ ਵਾਹੀ ਦੇਖ ਕੇ ਅਣਡਿੱਠ ਕੀਤਾ। ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ। ਬੰਦ ਬੰਦ ਕਟਵਾਏ ਖੋਪਰੀਆਂ ਲੋਹਾਈਆਂ। ਚਰਖੜੀਆਂ ਤੇ ਚੜੇ ਆਰਿਆ ਨਾ ਚੀਰੇ ਗਏ। ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਧਰਮ ਨਹੀਂ ਹਾਰਿਆ। ਤਿਨਾਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚੇਤੇ ਆਵੈ ਚੇਤੇ ਆਵਨ ਕਾ ਸਦਕਾ। ਸਰਬ ਸੁਖ ਹੋਵੈ ਜਹਾਂ ਜਹਾਂ ਖਾਲਸਾ ਜੀ ਸਾਹਿਬ। ਤਹਾਂ ਤਹਾਂ ਰਛਿਆ ਰਿਆਇਤ ਦੇਗ ਤੇਗ ਫਤਿਹ। ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਏ। ਗੁਰ ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਿਸਾਹੋ ਦਾਨ ਭਰੋਸਾ ਦਾਨ ਦਾਨਾ ਸਿਰਦਾਨ ਨਾਮਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ। ਚੌਂਕੀਆਂ ਝੰਡੇ ਬੁੰਗੇ ਜੁਗੋ ਜੋਗਿਆ ਟਲ ਧਰਮ ਕਾ ਜੈਕਾਰ। ਗੁਰ ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾ ਮਤ ਉੱਚੀ ਮਤ ਪਤ ਦੇ ਰਾਖੇ ਆਪ ਵਾਹਿਗੁਰੂ। ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰੇ ਗੁਰਧਾਮ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ ਖੁੱਲੇ ਦਰਸ਼ਨ। ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ ਨਿਓਟਿਆਂ ਦੀ ਓਟ। ਨਿਆਸਰਿਆਂ ਦੇ ਆਸਰੇ ਨਗੱਤਿਆਂ ਦੀ ਗੱਤ ਨਪੱਤਿਆਂ ਦੀ ਪੱਤ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਹਿਬ ਗੁਰੂ ਰਾਮਦਾਸ ਜੀ ਮਹਾਰਾਜ ਆਪ ਜੀ ਦੇ ਹਜੂਰ ਸਮੂਹ ਸੰਗਤ ਵੱਲੋਂ ਅਰਦਾਸ ਬੇਨਤੀ ਜੋਦੜੀ ਹੈ। ਸਤਿਗੁਰੂ ਕਲ ਕਾਤੀ ਰਾਜੇ ਕਾ ਸਾਈ। ਧਰਮ ਪੰਖ ਕਰ ਉਡਰਿਆ ਕੂੜੇ ਅਮਾਵਸ ਸੱਚ ਚੰਦਰਮਾ। ਦਿਸੈ ਨਾਹੀ ਕਹਿ ਚੜਿਆ ਰਾਜੇ ਸੀ ਮੁਕੱਦਮ ਕੁੱਤੇ। ਜਾਇਜ ਗਾਇਨ ਬੈਠੇ ਸੁੱਤੇ ਚਾਕਰ ਨਹੰਦਾ ਪਾਏ ਨਕਾਓ। ਰਤ ਪਿਤ ਕੁੱਤਿਓ ਚੱਟ ਜਾਓ ਰਾਜੇ ਪਾਪ ਕਮਾਵੰਦੇ। ਉਲਟੀ ਵਾੜ ਖੇਤ ਕੋ ਖਾਈ ਮਹਾਵਾਕਾ ਅਨੁਸਾਰ। ਭ੍ਰਿਸ਼ਟ ਸਰਕਾਰਾਂ ਭ੍ਰਿਸ਼ਟ ਅਫਸਰਾਂ ਭ੍ਰਿਸ਼ਟ ਪੰਚਾਇਤ ਵੱਲੋਂ 1947 ਵਿੱਚ ਉਜੜ ਕੇ ਆਏ ਪਰਿਵਾਰ ਭਾਈ ਗੁਰਦੇਵ ਸਿੰਘ ਭਾਈ ਰੇਸ਼ਮ ਸਿੰਘ ਭਾਈ ਬੂਟਾ ਸਿੰਘ ਭਾਈ ਰਗਵੀਰ ਸਿੰਘ ਸਮੂਹ ਪਰਿਵਾਰ ਜਿਨ੍ਹਾਂ ਨੂੰ ਵਸੇਬੇ ਵਾਸਤੇ ਇਸ ਜਗ੍ਹਾ ਤੇ ਥਾਂ ਦਿੱਤੀ ਗਈ। ਪਰ ਸਤਿਗੁਰੂ ਜੀਓ
ਜ਼ਮੀਨੀ ਕਬਜ਼ੇ ਨੂੰ ਲੈ ਕੇ ਪਿਛਲੇ ਦਿਨੀ ਮਨੁੱਖੀ ਅਧਿਕਾਰਾਂ ਦਾ ਘਾਣ ਕਰਦਿਆਂ ਘਰ ਤੋੜੇ ਗਏ, ਜਾਨ ਮਾਲ ਇੱਜ਼ਤ ਲਈ ਵੱਡਾ ਖਤਰਾ ਬਣਾਇਆ ਗਿਆ। ਸਤਿਗੁਰੂ ਜੀਓ, ਜਿਸ ਦੇ ਸਦੀਵੀ ਹੱਲ ਵਾਸਤੇ ਮੁੜ ਵਸੇਬੇ ਵਾਸਤੇ ਆਪ ਜੀ ਦੇ ਹਜੂਰ ਸਮੂਹ ਸੰਗਤ ਵੱਲੋਂ, ਸਿੱਖ ਜਥੇਬੰਦੀਆਂ ਵੱਲੋਂ, ਸੰਤ ਸਮਾਜ ਮਹਾਪੁਰਸ਼ਾਂ ਵੱਲੋਂ, ਕਾਰ ਸੇਵਾ ਵਾਲੇ ਮਹਾਪੁਰਸ਼ਾਂ ਵੱਲੋਂ, ਸਮਾਜ ਸੇਵੀ ਸੰਸਥਾਵਾਂ ਵੱਲੋਂ ਮੁੜ ਇਹਨਾਂ ਘਰਾਂ ਦੀ ਉਸਾਰੀ ਲਈ ਅਰਦਾਸ ਹੈ ਜੀ। ਅਬ ਚਲ ਨਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਇਆ ਰਾਮ, ਮਨ ਇੱਛੇ ਸੇਈ ਫਲ ਪਾਏ, ਕਰਤੇ ਆਪ ਵਸਾਇਆ ਰਾਮ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਹਰਖ ਅਨੰਤ ਸੋਗ ਨਹੀਂ ਬੀਆ, ਸੋ ਘਰ ਗੁਰੂ ਨਾਨਕ ਕੋ ਦੀਆ। ਸਤਿਗੁਰੂ ਜੀਓ, ਉਜੜ ਚੁੱਕੇ ਘਰਾਂ ਦੀ ਮੁੜ ਉਸਾਰੀ ਵਾਸਤੇ ਅਰਦਾਸ ਹੈ। ਕਿਰਪਾ ਕਰਨੀ ਆਰੰਭਤਾ ਦੀ ਅਰਦਾਸ ਹੈ ਮਹਾਰਾਜ, ਮੁੜ ਉਸਾਰੀ ਦੀ ਆਗਿਆ ਬਖਸ਼ੋ। ਤਨ ਮਨ ਧਨ ਕਰਕੇ ਸੇਵਾਵਾਂ ਆਪ ਲੈ ਲੈਣੀਆਂ, ਆਪਸੀ ਪਿਆਰ ਸੇਤ ਜਾਬੀਆਂ, ਗੁਰ ਸਿੱਖੀ ਸਿਦਕ ਭਰੋਸਾ, ਨਾਮਦਾਨ ਬਖਸ਼ਣਾ, ਸ਼ੁਭ ਭਾਵਨਾਵਾਂ ਪੂਰੀਆਂ ਕਰਨੀਆਂ। ਸਤਿਗੁਰੂ ਖਾਵਹਿ ਖਰਚ ਰਲ ਮਿਲ ਭਾਈ, ਟੋਟ ਨਾ ਆਵੇ ਵੱਧ ਦੋ ਜਾਈ। ਡੰਡੋਤ ਬੰਧਨ ਅਨਕ ਬਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਥਾਨ ਸੁਹਾਵਾ ਪਵਿੱਤ ਹੈ, ਜਿੱਥੇ ਸੰਤ ਸਭਾ, ਢੋਈ ਤਿਸ ਹੀ ਨੋ ਮਿਲੈ, ਜਿਨ ਪੂਰਾ ਗੁਰੂ ਲੱਭਾ। ਨਾਨਕ ਬੱਧਾ ਘਰ ਤਹਾਂ, ਜਿੱਥੇ ਮਿਰਤ ਨਾ ਜਨਮ ਜਰਾ। ਆਗਿਆ ਬਖਸ਼ੋ ਸੇਈ ਪਿਆਰੇ ਮੇਲੋ, ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚੇਤੇ ਆਵੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ। ਹਰਗੋਬਿੰਦ ਸਾਹਿਬ ਗੁਰੂ ਕਲਗੀ ਧਰਦੇ ਮਨ ਨੂੰ ਭਾਵੇ। ਅਕਾਲ ਮਹਿਮਾ ਪਾਰ ਨਦਰ ਨਿਹਾਲ ਚੜ੍ਹਦੀ ਕਲਾ ਚੜ੍ਹਦੀ ਕਮਾਨ। ਖਾਲਸਾ ਰਹੂਗਾ ਬਣਿਆ ਮਾਨ, ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ ਰੱਖ ਲਿਓ ਬਿਰਬਣੇ ਦੀ ਲਾਜ। ਸ਼ਹੀਦੋ ਜਿੱਤੋ ਗੁਪਤੋ ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਫੌਜਾਂ ਦੇ ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਤਿਆਰ ਤਿਆਰ। ਤੇਰਾ ਖਾਲਸਾ ਜਪੇ ਸਦਾ ਅਕਾਲ। ਵਾਹਿਗੁਰੂ ਪੁੱਛੋ तो दोस्तों आप देख सकते हैं राज करेगा खालसा डैचर से बाबा गुरमीत सिंह जी जरूर नींव पत्थर रखने वाले हैं। लगातार दोस्तों ज्यादा से ज्यादा इस खबर को आप शेयर मगर लेट बाबा ही रखना पानी दोस्तों आप देख सकते हैं किस तरीके से बाबा गुरमीत सिंह जी राज खालसा डैचर से महापुरुष लास्ट एक मिनट रखनी है सब तुम ਜੇ ਸਰਕਾਰ ਇਸ ਨੀਂਹ ਵਿੱਚੋਂ ਕੁਝ ਵੇਖਣਾ ਚਾਹੇ ਇਸ ਧਰਤੀ ਤੇ ਇਹਨਾਂ ਨੂੰ ਰਹਿੰਦਾ ਕਿੰਨਾ ਸਾਲ ਹੋ ਗਿਆ 72 ਇੱਟ ਤੇ ਆਪਣੇ ਆਪ ਲਿਖਿਆ ਹੋਇਆ। ਬੋਲੇ ਸੋ ਨਿਹਾਲ।
देखो 72 साल इन्हें दिखाया जा रहा है कि सन 50 साल हो गए ਨੇ ਜੀ। 72 की ईंट दिखाई जा रही है। ਕਦੇ ਪੁੱਟੀਆਂ ਨਹੀਂ ਜਾਣਗੀਆਂ। ਆਓ ਮਹਾਂਪੁਰਸ਼ੋ ਬਾਬਾ ਜੀ ਆ ਜਾਓ ਬਾਬਾ ਜੀ ਤੁਸੀਂ ਆਓ ਮਗਰ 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 ਮੈਂ ਆਏ ਸੇ ਕਰਕੀ ਮਹਾਂਪੁਰਸ਼ ਆਉਣ ਦਿਓ ਬਾਬਾ ਜੀ। ਬੋਲੇ ਸੋ ਨਿਹਾਲ ਪੰਜ ਲਾਉਣੀਆਂ ਜੀ, ਪੰਜ ਬਸ ਗੁਰਨਾਮ ਸਿੰਘ ਬਸ ਪੰਜ ਹੋ ਗਈਆਂ ਜੀ, ਪੰਜ ਹੋ ਗਈਆਂ ਤੇਰਾ ਅੱਲਾ ਜੀ ਬਸ ਪਰਾਂ ਰੱਖ ਸਰ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲੰਗਰ ਦੀ ਬੇਨਤੀ ਕਰਦੇ ਸੰਗਤ ਜੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਏ ਬਈ ਆਪੋ ਆਪਣੇ ਪਿੰਡਾਂ 'ਚੋਂ ਅੱਜ ਤੁਹਾਨੂੰ ਲਾਈਵ ਵਰਲਡ ਦੇ ਵਿੱਚ ਦੁਨੀਆ ਨੇ ਵੇਖਣਾ ਹੈ। ਵਰਲਡ ਦੇ ਵਿੱਚ ਦੁਨੀਆ ਨੇ ਵੇਖਣਾ, ਲਾਈਵ ਵੇਖਣਾ ਹੈ। ਸੋ ਸਭ ਤੋਂ ਪਹਿਲਾਂ ਵੀ ਪਤਾ ਹੋਵੇ ਨਾ ਪਿੰਡ ਦੇ ਕੀ ਕਹਿੰਦੇ ਆ। ਪਿੰਡ ਦੇ ਮਨੁੱਖ ਆ ਕੇ, ਪਿੰਡ ਦੇ ਸਰੀਰ ਆ ਕੇ ਸਾਨੂੰ ਦੱਸਣ ਵੀ ਇਹ ਪਿੰਡਾਂ ਕਿ ਘਰ ਵਾਲਿਆਂ ਦਾ ਕਸੂਰ ਹੈ ਕਿ ਸਰਪੰਚ ਦਾ ਕਸੂਰ ਹੈ। ਮੈਂ ਇਸ ਕਰਕੇ ਬੇਨਤੀ ਕਰਾਂ ਹੋਰ ਜਥੇਬੰਦੀਆਂ ਨੂੰ ਬੁਲਾਉਣ ਤੋਂ ਪਹਿਲਾਂ ਕਿ ਇੱਕ ਵਾਰੀ ਪਿੰਡ ਵਾਲੇ ਜ਼ਰੂਰ ਆਣ। ਕੋਈ 2-4 ਜੀ ਇੱਕ ਕੱਲੇ ਆ ਕੇ ਆਪਣੇ ਵਿਚਾਰ ਦੇਣ। ਕੋਈ ਵੀ ਆਸਦਾ ਮੇਰਾ ਵੀਰ, ਕੋਈ ਨੌਜਵਾਨ ਬੱਚਾ ਵੀ ਆਸਦਾ ਹੈ ਤੇ ਆ ਮਗਰ ਮੇਰੇ ਵੀਰ ਬੈਠੇ ਆ ਪਿੰਡ ਦੇ, ਕੋਈ ਵੀ ਆਸਦਾ ਇਹ ਤੇ ਅੱਜ ਇਹ ਨਹੀਂ ਕਿ ਕੋਈ ਬਰਾਦਰੀ ਵਾਲੀ ਗੱਲ ਨਹੀਂ। ਇਹ ਤੇ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੋਂ ਵਰਨਾ ਕੋ ਸਾਂਝਾ ਇੱਕ ਮਹਾ ਪੰਚਾਇਤ ਜਿਹੜੀ ਆਪਾਂ ਰੱਖੀ ਹੈ ਸਾਰਿਆਂ ਵਾਸਤੇ ਹੈ। ਜੇ ਅੱਜ ਇਸ ਪਰਿਵਾਰ ਦੇ ਨਾਲ ਹੋਈ ਹੈ ਕੱਲ ਨੂੰ ਤੁਹਾਡੇ ਨਾਲ ਵੀ ਹੋ ਸਕਦੀ ਹੈ। ਇਹ ਨਾ ਸੋਚਿਓ ਕਿ ਅੱਜ ਇਹਨਾਂ ਨਾਲ ਹੋਈ ਹੈ ਕੱਲ ਨੂੰ ਤੁਹਾਡੇ ਨਾਲ ਵੀ ਹੋ ਸਕਦੀ ਹੈ। ਅੰਗਰੇਜ਼ ਆਏ ਸੀ ਨਾ, ਉਹਨਾਂ ਨੇ ਇੱਕ ਨੂੰ ਦੱਬਿਆ, ਉਹਨਾਂ ਨੇ ਆਖਿਆ ਉਹ ਫਲਾਣੇ ਦਾ ਰਾਜ ਦੱਬ ਲਿਆ, ਸਾਨੂੰ ਕੀ ਹੈ। ਉਹਨਾਂ ਦੂਜੇ ਦਾ ਦੱਬ ਲਿਆ, ਉਹ ਕਹਿੰਦੇ ਕਰਦੇ ਉਹਨਾਂ ਸਾਰਿਆਂ ਨੂੰ ਦੱਬ ਲਿਆ। ਮੁੜ ਕੇ ਫਿਰ ਕਹਿੰਦੇ ਜੀ ਸਾਨੂੰ ਆਜ਼ਾਦੀ ਚਾਹੀਦੀ ਹੈ। ਸੋ ਗੁਰਮੁਖ ਪਿਆਰੇ ਕਿਤੇ ਨਾ ਹੋਵੇ ਮੁੜ ਕੇ ਕੰਮ ਤੁਹਾਡੇ ਨਾਲ ਵੀ ਬਣ ਜਾਵੇ। ਪਰ ਉਸੀ ਕੇ ਜੋ ਹੁਆ ਤੂੰ ਆਪਣੇ ਪੀ ਜਾਣ। ਜੇ ਗੁਆਂਢੀਆਂ ਦੇ ਘਰ ਗੱਲ ਬਣ ਗਈ ਤੁਹਾਡੇ ਨਾਲ ਵੀ ਬਣ ਸਕਦੀ ਆ। ਸੋ ਇਸ ਕਰਕੇ ਭਾਈ ਮੈਂ ਬੇਨਤੀ ਕਰੂੰਗਾ ਵੀ ਜਰੂਰ ਜੇ ਮੇਰੀ ਪੰਜਾਬੀ ਕਿਸੇ ਨੂੰ ਨਹੀਂ ਸਮਝ ਆਉਂਦੀ ਤਾਂ ਅੱਜ ਮੈਂ ਹਿੰਦੀ 'ਚ ਵੀ ਬੋਲ ਦਿਆ ਕਰੂੰਗਾ। ਆਹੋ ਕਈ ਵਾਰੀ ਹੁੰਦਾ ਨਾ ਕਿ ਇਲਾਕਾ ਹਰਿਆਣੇ ਦਾ ਤੇ ਕਰਨਾਲ ਜ਼ਿਲ੍ਹਾ ਵਾ, ਵੈਸੇ ਹੈ ਤੇ ਤਕਰੀਬਨ ਆਪਣੇ ਸਾਰੇ ਪੰਜਾਬੀ ਆ, ਪਰ ਫਿਰ ਵੀ ਕਈ ਕਹਿ ਦਿੰਦੇ ਬਾਬਾ ਜੀ ਹਮਾਰੇ ਕੋ ਸਮਝ ਕੋਈ ਨਹੀਂ ਆਈ ਹੈ, ਆਪ ਕਿਆ ਬੋਲ ਰਹੇ हैं। ਸੋ ਇਸ ਕਰਕੇ ਮੈਂ ਵੀ ਬੇਨਤੀ ਕਰ ਦੂੰਗਾ ਭਾਈ ਵੀ ਮੇਰੇ ਵੀਰ ਜਿਹੜਾ ਵੀ ਆਵੇ ਉੱਠ ਕੇ ਇੱਕ ਵਾਰੀ ਸਟੇਜ ਤੇ ਆਓ ਤੇ ਆ ਕੇ ਕੋਈ 4 ਬਚਨ ਬੋਲੋ, ਪਿੰਡ ਦਾ ਜ਼ਰੂਰ ਜੀ ਆਵੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਿ ਜੋ ਸਾਡੇ ਕੋਲ ਜਥੇਬੰਦੀਆਂ ਪੁੱਜੀਆਂ ਨੇ, ਸੋ ਬਾਬਾ ਹਰਬੰਸ ਸਿੰਘ ਜੀ ਰਵਾਲੋ ਤੋਂ ਜੋ ਸਭ ਤੋਂ ਪਹਿਲਾਂ ਦਾਸ ਤੇ ਮੇਰੇ ਤੋਂ ਵੀ ਪਹਿਲਾਂ ਬਾਬਾ ਜੀ ਪੁੱਜ ਗਏ ਸਨ। ਮੈਨੂੰ ਫੋਨ ਕਰੀ ਜਾਣ ਕਿੱਥੇ ਵਰਿਆਮ ਸਿਆ ਕਿੱਥੇ, ਮੈਂ ਕਿਹਾ ਜੀ ਮੈਂ ਆਉਣਾ। ਕਹਿੰਦਾ ਤੂੰ ਹਮੇਸ਼ਾ ਲੇਟ ਹੋ ਜਾਣਾ। ਸੋ ਬਾਬਾ ਜੀ ਵੀ ਮੇਰੇ ਤੋਂ ਪਹਿਲਾਂ ਪਹੁੰਚ ਗਏ ਸੀ ਉਸ ਦਿਨ ਪਹਿਲੇ ਦਿਨ। ਸੋ ਬਾਬਿਆਂ ਜੀ ਦਾ ਜੀ ਆਇਆਂ ਨੂੰ। ਸੋ ਅਤੀ ਸਤਿਕਾਰਯੋਗ ਬਾਬਾ ਹਰਬੰਸ ਸਿੰਘ ਜੀ ਰਵਾਲੋ ਪਿੰਡ ਜ਼ਿਲ੍ਹਾ ਅੰਬਾਲਾ ਤੋਂ ਪੁੱਜੇ ਨੇ। ਕਿਸਾਨ ਜਥੇਬੰਦੀ ਬਾਬਾ ਬੰਦਾ ਸਿੰਘ ਬਹਾਦਰ ਕਿਸਾਨ ਜਥੇਬੰਦੀ। ਸੋ ਭਾਈ ਖਜਾਨ ਸਿੰਘ ਜੀ ਵਾਈਸ ਪ੍ਰੈਜ਼ੀਡੈਂਟ ਹਰਿਆਣਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਜੋ ਹੇਮਕੁੰਡ ਸਾਹਿਬ ਦੀ ਉੱਥੇ ਸੇਵਾ ਕਰਦੇ ਆਏ ਸਾਲ। ਸੋ ਇਹ ਜਥੇਬੰਦੀਆਂ ਜਿਸ ਤਰ੍ਹਾਂ ਵੀ ਭਾਈ ਜਿਨ੍ਹਾਂ ਨੇ ਵੀ ਬੋਲਣਾ ਹੈ ਇਹ ਤੇ ਸਟੇਜ ਤੇ ਆਪਣਾ ਨਾਮ ਲਿਖਾ ਦੇਣਗੇ ਤੇ ਜੋ ਵੀ ਬਚਨ ਉਹਨਾਂ ਨੇ ਅੱਜ ਇਸ ਪਰਿਵਾਰ ਦੇ ਪ੍ਰਤਾਏ ਸਰਦਾਰ ਬੂਟਾ ਸਿੰਘ ਜਿਨ੍ਹਾਂ ਦਾ ਮਕਾਨ ਢਾਇਆ ਗਿਆ ਹੈ, ਸਰਦਾਰ ਰੇਸ਼ਮ ਸਿੰਘ, ਸਰਦਾਰ ਰਘੁਵੀਰ ਸਿੰਘ, ਸਰਦਾਰ ਗੁਰਦੇਵ ਸਿੰਘ, ਜੋ ਕਿ 72 ਸਾਲ ਹੋ ਗਏ ਹੈ ਇਸ ਧਰਤੀ ਤੇ ਆ ਕੇ ਬੈਠੇ ਹੈ, ਜਿਨ੍ਹਾਂ ਨੇ ਜੰਗਲ ਪੁੱਟ ਕੇ ਆਬਾਦ ਕੀਤੇ ਹੈ, ਆਪਣੇ ਖੂਨ ਨੂੰ ਪਾਣੀ ਬਣਾ ਕੇ ਦਿਨ ਰਾਤ ਇੱਕ ਕਰਕੇ ਇਹ ਜ਼ਮੀਨ ਆਬਾਦ ਕੀਤੀ ਹੈ। ਪਹਿਲੇ ਸਰਕਾਰਾਂ ਕਹਿੰਦੀਆਂ ਤੁਸੀਂ ਪਾਕਿਸਤਾਨ ਤੋਂ ਆਏ ਜੀ, ਇਹ ਜੰਗਲ ਬਹੁਤ ਪਿਆ ਹੈ, ਤੁਸੀਂ ਇਹਨੂੰ ਆਬਾਦ ਕਰ ਲਓ, ਇਹ ਤੁਹਾਡੇ ਖਾਣ ਪੀਣ ਵਾਸਤੇ ਤੁਹਾਡੇ ਪਰਿਵਾਰ ਨੂੰ ਰੁਜ਼ਗਾਰ ਮਿਲ ਜਾਏਗਾ, ਨਾਲੇ ਜੇ ਤੁਸੀਂ ਤੇ ਕੋਈ ਫਸਲ ਬੀਜੋਗੇ ਹੋਰ ਵੀ ਕਈ ਗਰੀਬਾਂ ਪਰਿਵਾਰਾਂ ਨੂੰ ਇਥੋਂ ਅਨਾਜ ਮਿਲੇਗਾ। ਜਦੋਂ ਸਭ ਕੁਝ ਹੋ ਜਾਂਦਾ ਹੈ ਪਰ ਸਮਾਂ ਐਸਾ ਆ ਜਾਂਦਾ ਹੈ। ਸੋ ਬੂਟਾ ਸਿੰਘ ਜੀ ਕਹਿੰਦੇ ਅਸੀਂ 47 ਦਾ ਜੋ ਸੰਤਾਪ ਵੇਖਿਆ ਛੋਟੇ ਸਾਂ, ਕਹਿੰਦੇ ਵਿੱਚ ਦੂਜੇ ਭਾਈ ਜਿਨ੍ਹਾਂ ਦੇ ਜਨਮ ਵੀ ਇੱਥੇ ਹੋਏ ਹੈ
ਸੋ ਗੁਰਮੁਖ ਪਿਆਰਿਓ ਕਹਿੰਦੇ ਉਥੋਂ ਦਾ ਉਜਾੜਾ ਵੇਖਿਆ ਤੇ ਆ ਆਪਣੇ ਅੱਖੀਂ ਉਜਾੜਾ ਵੇਖ ਲਿਆ। ਇੱਕ ਰੋ ਨਹੀਂ ਸਕਦੇ, ਇਹ ਕਹਿੰਦੇ ਕੁੱਟ ਵੀ ਲਈਏ ਤੇ ਇਹਨਾਂ ਦੀਆਂ ਚੀਕਾਂ ਨਾ ਨਿਕਲਣ, ਇਹ ਰੋਣ ਬਣਾ। ਇਹ ਸਰਪੰਚ ਨੇ ਆ ਕੰਮ ਕੀਤਾ ਹੋਇਆ ਹੈ। ਸੋ ਗੁਰਮੁਖ ਪਿਆਰਿਓ, ਸੋ ਇਹਨਾਂ ਪਰਿਵਾਰਾਂ ਨੂੰ ਅੱਜ ਇਨਸਾਫ ਦਿਵਾਉਣ ਵਾਸਤੇ ਪੁੱਜੇ ਆ। ਮੈਂ ਇੱਥੇ ਸਭ ਤੋਂ ਪਹਿਲਾਂ ਇੱਕ ਗੱਲ ਕਰਾਂ ਕਿ ਮੇਰੇ ਪੱਤਰਕਾਰ ਵੀਰ ਭਾਈ ਜਸਵਿੰਦਰ ਸਿੰਘ ਜੀ ਜੋ ਦਿੱਲੀ ਤੋਂ ਪੁੱਜੇ ਨੇ, ਮੈਨੂੰ ਪੁੱਛ ਰਹੇ ਸਨ ਕੀ ਹੋਣਾ ਚਾਹੀਦਾ। ਮੈਂ ਸਭ ਤੋਂ ਪਹਿਲਾਂ ਤੇ ਇਹ ਗੱਲ ਹੋਣੀ ਚਾਹੀਦੀ ਹੈ ਕਿ ਸਰਪੰਚ ਉੱਤੇ ਕੇਸ ਦਰਜ ਹੋਣਾ ਚਾਹੀਦਾ ਹੈ। ਕੇਸ ਦਰਜ ਹੋਣਾ ਚਾਹੀਦਾ ਹੈ ਕਿਉਂਕਿ ਉਹਦੇ ਕੋਲ ਕੋਈ ਅਥਾਰਟੀ ਨਹੀਂ। ਉਹਦੇ ਉੱਤੇ ਇਰਾਦਾ ਕਤਲ ਦਾ ਕੇਸ ਦਰਜ ਹੋਣਾ ਚਾਹੀਦਾ ਹੈ ਕਿਉਂਕਿ ਇਰਾਦਾ ਕਤਲ ਦਾ ਕੇਸ ਕਿਸੇ ਦੇ ਮਕਾਨ ਢਾਹ ਦੇਣੇ, ਮਾਰਨ ਨੂੰ ਆਇਆ ਸੀ, ਬੱਚਿਆਂ ਨੂੰ ਉਹਨਾਂ ਦੇ ਬਾਹਾਂ ਮਰੋੜ ਕੇ ਡਾਂਗਾ ਮਾਰ ਕੇ ਸ਼ਾਇਦ ਬੰਦੂਕਾਂ ਦੀਆਂ ਗੋਲੀਆਂ ਵੀ ਮਾਰ ਦਿੰਦੇ। ਇੱਕ ਪ੍ਰਸ਼ਾਸਨ ਦਾ ਸਹਾਰਾ ਲੈ ਕੇ ਇਸ ਪਰਿਵਾਰ ਨੂੰ ਉਜਾੜ ਕੇ ਰੱਖ ਦਿੱਤਾ ਹੈ। ਉਹਦੇ ਉੱਤੇ 307 ਦਾ ਕੇਸ ਦਰਜ ਹੋਣਾ ਚਾਹੀਦਾ। ਅੱਗੇ ਵੀ ਚੱਲ ਰਿਹਾ, ਹਾਈ ਕੋਰਟ ਤੋਂ ਜ਼ਮਾਨਤ ਤੇ ਆਏ ਨੇ, 8 ਸਾਲ ਸਜ਼ਾ ਹੋਈ ਹੈ ਇਹਨਾਂ ਨੂੰ। ਇਹਨਾਂ ਦੇ ਇਰਾਦਾ ਕਤਲ ਦਾ ਕੇਸ ਦਰਜ ਹੋਣਾ ਚਾਹੀਦਾ ਹੈ। ਦੂਜਾ ਇਹਨਾਂ ਦੇ ਡਕੈਤੀ ਦਾ ਕੇਸ ਦਰਜ ਹੋਣਾ ਚਾਹੀਦਾ ਹੈ ਕਿ ਮਕਾਨ ਢਾਹ ਕੇ ਸਾਰਾ ਸਮਾਨ, ਸੋਨਾ ਗਹਿਣਾ, ਪੈਸੇ, ਹੋਰ ਤਾਂ ਹੋਰ ਕਹਿੰਦੇ ਹੈ ਕਿ ਪੜ੍ਹਾਈ ਜਿਹੜੀ ਹੈ ਸਭ ਤੋਂ ਵੱਡੀ ਹੈ, ਵਿਦਿਆ ਦਾਨ ਜਿਹੜੀ ਹੈ ਉਹ ਸਭ ਤੋਂ ਵੱਡੀ ਹੈ। ਉਹ ਸਕੂਲ ਦੇ ਬੱਚਿਆਂ ਦੇ ਬਸਤੇ ਵੀ ਲੈ ਗਏ ਨੇ। ਇਹ ਤੋਂ ਵੱਡਾ ਜ਼ਾਲਮ ਕੀ ਹੋ ਸਕਦਾ ਹੈ? ਇਹ ਤੋਂ ਉੱਤੇ ਕੋਈ ਜ਼ਾਲਮਪੁਣਾ ਹੈ? ਸੋ ਮੈਂ ਇਹ ਗੱਲ ਕਹੂੰਗਾ ਕਿ ਇਹਨਾਂ ਉੱਤੇ ਕੇਸ ਦਰਜ ਹੋਣਾ ਚਾਹੀਦਾ ਹੈ। ਜਿੰਨੇ ਵੀ ਜਥੇਬੰਦੀਆਂ ਆਈਆਂ ਨੇ ਆਪਣੇ ਆਪਣੇ ਵਿਚਾਰ ਦੇਣਗੀਆਂ। ਸੋ ਮੈਂ ਬੇਨਤੀ ਕਰਾਂਗਾ ਪਿੰਡ ਦਾ ਕੋਈ ਬਸ਼ਿੰਦਾ ਆਵੇ, ਆ ਕੇ ਆਪਣੇ ਵਿਚਾਰ ਦੇਣ। ਵਾਹਿਗੁਰੂ ਜੀ ਕਾ ਖਾਲਸਾ। ਆਪਣਾ ਨਾਮ ਕੀ ਜੀ? ਵਿਨੋਦ ਪੰਡਤ ਜੀ ਕਾਲਾ ਸਿੰਘ। ਵਿਨੋਦ ਪੰਡਤ ਜੀ ਕਾਲਾ ਸਿੰਘ ਜੀ ਪਿੰਡ ਦੇ ਬਸ਼ਿੰਦੇ ਨੇ। ਸੋ ਇਹ ਆਪਣੇ ਵਿਚਾਰ ਆਪ ਜੀ ਨੂੰ ਦੇਣਗੇ। ਸੋ ਆਓ ਇਹਨਾਂ ਕੋਲ ਸ਼ਰਵਣ ਕਰੀਏ ਜੀ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਮੈਂ ਵਿਨੋਦ ਸ਼ਰਮਾ गांव अमूपर पिंड का निवासी हैं ते हम 5 साल पहले सरपंच रहे हैं पिंड के। आ कागज़ साडे कोल भी से, साडा बड़ा दबाव बना होया सी इन्हों तो जाड़ दो ते असी ऐसा पैड़ा काम नहीं करना सी। सरकारां कहंदियां बेटी बचाओ बेटी पढ़ाओ ते सरकारां घर घरांदियां बच्चियां दे बस्ते ठा के ले जाती है। इन्ना माड़ा काम आज लग इन्ने बड़े बुजुर्ग बैठे ने, मैं तो बच्चा हाँ ते इंदा बुरा हाल किसी ने नहीं किया, गांव गुआंढ तक नहीं किया। और साडे नाल भी बड़ा पुराना केस चलिया होया इंदे परिवार दे नाल। असीं 40-50 साल हो गए इंदा दे नाल लड़दे बिड़दे होए। असी कोई पार्टीबाजी नहीं बनाना चाहते। असी कहते हैं बई जमीन ते केस चल रहा तो चलन दे, पर मकान ढाण का कोई तरीका नहीं, कोई कानून नहीं, कोई नया कागज नहीं इहदे कोल। तो एक तक होया इहदे नाल गरीब परिवार वोटां भी इहदे नाल दित्ती सी ते एक रंजिश चुनावी करी गई है इन्हां दे नाल। तो सारे 36 बरादरी का काम है, ये कोई एक घर का काम नहीं है। आज इंदा दे नाल धक्क होया, कल किसी होर दे नाल भी धक्क हो सकता। इंदा साथ देइए और इंदी जो भी मदद होवे वो मदद करने असी तैयार हैं। ते जेड़े बाहर तो आए हैं इनकी ज़्यादा से ज़्यादा मदद की जाए, इंदा घर बना के दिया जाए। वाहेगुरु जी का खालसा, श्री वाहेगुरु जी की फतेह। वाहेगुरु जी का खालसा, वाहेगुरु जी की फतेह। मैं जी काला सिंह निवासी पिंड अमूपुर ਜ਼ਿਲ੍ਹਾ ਕਰਨਾਲ ਇੱਥੋਂ ਦਾ ਰਹਿਣ ਵਾਲਾ ਜੀ। ਠਾਠ ਸਿੰਘ ਇੱਕ ਗੱਲ ਆਂਦਾ ਹੈ ਵੀ ਜ਼ਮੀਨ ਤੇ ਦਿਆਲ ਸਿੰਘ ਨੇ ਕੇਸ ਕੀਤਾ ਸੀ। ਸਾਡਾ ਤਾਇਆ ਦਿਆਲ ਸਿੰਘ ਸਰਪੰਚ ਰਿਹਾ। ਚਲੋ ਦਿਆਲ ਸਿੰਘ ਨੇ ਕੀਤਾ, ਫਿਰ ਠਾਠ ਸਿੰਘ ਨੇ ਕੀਤਾ। ਜ਼ਮੀਨਾਂ ਤੇ ਕੇਸ ਚੱਲਦੇ ਰਹਿੰਦੇ ਨੇ, ਹਾਈ ਕੋਰਟ ਤੱਕ ਹੁੰਦਾ ਰਹਿੰਦਾ ਕੰਮ। ਇੱਕ ਲੋਕੀ ਲੜਦੇ ਰਹਿੰਦੇ ਨੇ, ਭਿੜਦੇ ਰਹਿੰਦੇ ਨੇ। ਜ਼ਮੀਨਾਂ ਤੇ ਤਕਰੀਬਨ ਵੇਖੋ ਆਣ ਕੇ ਜੇ ਇਸ ਕੰਮ ਤੇ ਢਾਣ ਤੇ ਆਈ ਤੇ ਅੱਧਾ ਪਿੰਡ ਢਹਿ ਜਾਏਗਾ, ਸਾਰੇ ਡੇਰੇ ਢਹਿ ਜਾਣਗੇ, ਸਾਰੇ ਗਊਚਰਾਂ 'ਚ ਇੱਥੇ ਬੈਠੇ ਨੇ। ਕੱਲਾ ਘਰ ਇਹ ਥੋੜੀ ਬੈਠਾ ਕੋਈ। ਇਹਨਾਂ ਦਾ ਹੀ ਕਿਉਂ ਕਰਾਇਆ ਗਿਆ ਕਿ ਵੋਟਾਂ ਦਾ ਛੋਟਾ ਜਿਹਾ ਮਸਲਾ ਸੀ, ਅੱਧਿਆਂ ਨੇ ਵੋਟਾਂ ਦਿੱਤੀਆਂ ਅੱਧਿਆਂ ਨਹੀਂ ਦਿੱਤੀਆਂ। ਕੀ ਗੱਲ ਹੋ ਗਈ? ਚਲੋ ਜ਼ਮੀਨ ਤੇ ਠਾਠ ਸਿੰਘ ਕੇਸ ਕਰ ਲੈਂਦਾ। 2 ਸਾਲ ਹੋ ਗਏ ਜ਼ਮੀਨ ਵੀ ਇਹਨਾਂ ਵਾਲੀ ਏ ਤੇ ਮਕਾਨ ਗਰਾਣ ਦਾ ਤੇ ਕੋਈ ਤੋਕੀ ਨਹੀਂ ਸੀ ਬਣਦਾ। ਇਹ ਤੇ ਇਨਸਾਨੀਅਤ ਨੂੰ ਮਤਲਬ ਧੱਕਾ ਬਹੁਤ ਜ਼ਿਆਦਾ ਵੱਡਾ ਹੈ। 36 ਬਰਾਦਰੀ ਨੂੰ ਇਸ ਚੀਜ਼ ਦਾ ਦੁੱਖ ਹੈ ਵੀ ਮਕਾਨ ਨਹੀਂ ਸੀ ਗਰਾਣਾ। ਨਿੱਕੇ ਨਿੱਕੇ ਬੱਚੇ ਆਣ ਕੇ ਵੇਖੋ ਇਹਨਾਂ ਦਾ ਕੀ ਹਾਲ ਹੈ। ਕੋਈ ਲੈਟਰਿੰਗ ਨਹੀਂ, ਕੋਈ ਬਾਥਰੂਮ ਨਹੀਂ,
ਕੋਈ ਇਹਨਾਂ ਦਾ ਮਕਾਨ ਨਹੀਂ, ਡੰਗਰਾਂ ਦਾ ਇਹਨਾਂ ਦਾ ਬੁਰਾ ਹਾਲ ਏ। ਇਹਨਾਂ ਦੇ ਘਰ ਜਿੱਦਣ ਅਸੀਂ ਪਹਿਲੇ ਦਿਨ ਆਏ ਆ ਨਾ, ਇਹਨਾਂ ਦੇ ਘਰ ਚਾਹ ਵੀ ਨਹੀਂ ਆਈ ਬਣ ਕੇ। ਇੰਨਾ ਦੁੱਖ ਦੀ ਗੱਲ ਹੈ ਵੀ ਇੱਕ ਚਾਹ ਜੋਗਾ ਇਹਨਾਂ ਦੇ ਘਰ ਕੋਈ ਪੱਤੀ ਮਿੱਠਾ ਤੱਕ ਵੀ ਨਹੀਂ ਸੀ। ਮਤਲਬ ਇੱਕ ਰੋਣ ਲੱਗ ਪਏ ਵੇਖ ਵੇਖ ਕੇ ਅਸੀਂ ਵੀ ਇਹ ਇੰਨਾ ਧੱਕਾ ਕਿਉਂ ਕੀਤਾ ਇਹਨਾਂ। ਤੇ ਠਾਠ ਸਿੰਘ ਚ ਬੋਬੀ ਨੂੰ ਬੱਚਾ ਸਮਝੋ, ਯੁੱਧਵੀਰ ਨੂੰ ਬੱਚਾ ਸਮਝੋ। ਠਾਠ ਸਿੰਘ ਤੇ ਇੱਕ ਸਮਝਦਾਰ ਬੰਦਾ ਸੀ, ਇਹਨੇ ਇਹ ਕੰਮ ਕਿਉਂ ਨਹੀਂ ਸੀ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸੋ ਸਾਡੇ ਕੋਲ ਜੋ ਢਾਡੀ ਜੱਥਾ ਨੱਥਾ ਅਬਦੁੱਲਾ ਜੀ ਸਭਾ ਹਰਿਆਣਾ ਦੇ ਭਾਈ ਗੁਰਮੇਜ ਸਿੰਘ ਜੀ ਪ੍ਰਧਾਨ ਪੁੱਜੇ ਹੈ, ਜੀ ਆਇਆਂ ਨੂੰ। ਸੋ ਸਰਪ੍ਰਸਤ ਬਾਬਾ ਹਰਬੰਸ ਸਿੰਘ ਜੀ ਰਵਾਲੋ ਤੋਂ ਪੁੱਜੇ ਹੈ। ਸੋ ਭਾਈ ਅਮਰਜੀਤ ਸਿੰਘ ਜੀ, ਮੈਂ ਬੇਨਤੀ ਕਰੂੰਗਾ ਕਿ ਬਾਬਾ ਅਮਰਜੀਤ ਸਿੰਘ ਜੀ ਕੁਝ ਆਪਣੇ ਬਚਨ ਆ ਕੇ ਸੰਗਤਾਂ ਸਾਹਮਣੇ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰਸਵਾਰੀ ਸਾਧ ਸੰਗਤ ਜੀਓ, ਗੱਜ ਵੱਜ ਕੇ ਬੁਲਾਓ ਫਤਿਹ ਆਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਆਪ ਜੀ ਸਰਵਣ ਕਰਦੇ ਆ ਰਹੇ ਹੋ ਤੇ ਆਪ ਜੀ ਅੱਖਾਂ ਨਾਲ ਦੇਖਦੇ ਵੀ ਰਹੇ ਹੋ ਕਿ ਜੋ ਭਾਣਾ ਪਰਿਵਾਰ ਤੇ ਵਰਤਿਆ ਹੈ। ਨਗਰ ਨਿਵਾਸੀਆਂ ਤੋਂ ਵੀ ਸੁਣਿਆ ਕਿ ਬੜੇ ਸਮੇਂ ਤੋਂ 72 ਸਾਲ ਤੋਂ ਇਹ ਪਰਿਵਾਰ, ਗੁਰਸਿੱਖ ਪਰਿਵਾਰ ਇਸ ਧਰਤੀ ਤੇ ਰਹਿ ਰਹੇ ਆ। ਕਿਉਂਕਿ ਪਹਿਲਾਂ ਪਾਕਿਸਤਾਨ ਤੋਂ ਆਏ ਤੇ ਪਾਕਿਸਤਾਨ ਤੋਂ ਆ ਕੇ ਇੱਥੇ ਇਸ ਜੰਗਲ ਨੂੰ ਆਬਾਦ ਕਰਕੇ ਆਪਣਾ ਰਹਿਣ ਬਸੇਰਾ ਕੀਤਾ। ਪਰ ਜਦੋਂ ਅੱਜ ਇਹ ਸੁਣਿਆ ਕਿ ਇੰਨਾ ਤਸ਼ੱਦਦ, ਇੰਨਾ ਜ਼ੁਲਮ ਇਹ ਪਰਿਵਾਰ ਤੇ ਕੀਤਾ ਗਿਆ ਜੋ ਸਾਡੇ ਕੋਲ ਜਰਨਿਆ ਨਹੀਂ ਜਾਂਦਾ। ਹਮੇਸ਼ਾ ਵੇਖਿਆ ਗਿਆ ਕਿ ਸਾਡੇ ਸਿੱਖਾਂ ਦੇ ਨਾਲ ਹੀ ਧੱਕਾ ਹੁੰਦਾ। ਅੱਜ ਤੱਕ ਇਹ ਭਾਰਤ ਦਾ ਕਾਨੂੰਨ ਸਾਡੇ ਸਿੱਖਾਂ ਵਾਸਤੇ ਵੱਖਰਾ ਆ, ਕਿਉਂਕਿ ਆਪਾਂ ਵੇਖਦੇ ਆ ਰਹੇ ਤੇ ਜਿਨ੍ਹਾਂ ਨੂੰ ਸਜ਼ਾਵਾਂ ਹੋਈਆਂ ਬਲਾਤਕਾਰਾਂ ਦੇ ਕੇਸਾਂ ਦੇ ਵਿੱਚ ਤੇ ਉਹਨਾਂ ਨੂੰ ਵੀ ਪਰੋਲਾਂ ਤੇ ਛੱਡਿਆ ਜਾਂਦਾ, ਉਹਨਾਂ ਦੀਆਂ ਸਜ਼ਾ ਮਾਫ ਹੋ ਜਾਂਦੀਆਂ। ਪਰ ਜਿਹੜੇ ਸਜ਼ਾ ਕੱਢ ਚੁੱਕੇ ਆ ਉਹਨਾਂ ਨੂੰ ਅੱਜ ਵੀ ਰਿਹਾ ਨਹੀਂ ਕੀਤਾ ਜਾ ਸਕਦਾ। ਪਿੱਛੇ ਜੇਕਰ ਨੌਜਵਾਨਾਂ ਨੂੰ ਬਚਾਉਣ ਵਾਸਤੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੇ ਆਵਾਜ਼ ਉਠਾਈ ਤੇ ਉਹਦੇ ਉੱਤੇ ਵੀ NSA ਲਾ ਕੇ ਉਹਨੂੰ ਵੀ ਜੇਲ੍ਹ ਵਿੱਚ ਬੰਦ ਕਰ ਦਿੱਤਾ। ਅੱਜ ਉਹਨਾਂ ਨੂੰ ਅਸੀਂ ਕੌਮ ਨੇ ਚੁਣਿਆ, ਸਭ ਤੋਂ ਜ਼ਿਆਦਾ ਵੋਟਾਂ ਲੈ ਕੇ MP ਬਣੇ, ਪਰ ਫਿਰ ਵੀ ਕਹਿਣ ਦੇ ਵਿੱਚ 4 ਦਿਨ ਪਰੋਲ ਆਏ ਸੀ। ਪਰ ਆਪਨੇ ਦੇਖਿਆ ਕਿ ਕਿਸ ਹਾਲਤ ਵਿੱਚ ਆਏ ਤੇ ਕਿਸ ਹਾਲਤ ਵਿੱਚ ਉਹਨਾਂ ਨੂੰ ਫਿਰ ਦੁਬਾਰੇ ਬੰਦ ਕਰ ਦਿੱਤਾ। ਗੁਰਮੁਖੋ, ਆਪਾਂ ਕਦ ਤੱਕ ਧੱਕਾ ਸਹਿੰਦੇ ਰਵਾਂਗੇ? ਹਮੇਸ਼ਾ ਸਾਡੇ ਨਾਲ ਹੀ ਧੱਕਾ ਕਿਉਂ ਹੁੰਦਾ ਆ? ਇਹ ਤੇ ਸਾਡਾ ਆਪ ਦੇ ਵਿੱਚ ਸਾਨੂੰ ਆਪਣੇ ਵਿਤਕਰੇ ਮਿਟਾ ਕੇ ਸਾਨੂੰ ਇਕੱਤਰ ਹੋਣ ਦੀ ਲੋੜ ਆ। ਸਾਡਾ ਆਪਸੀ ਫੁੱਟਜ਼ਾਰ ਨੇ ਸਾਨੂੰ ਪਾੜਿਆ ਹੋਇਆ। ਸਰਕਾਰਾਂ ਵੀ ਚਾਹੁੰਦੀਆਂ ਕਿ ਆਪ ਦੇ ਵਿੱਚ ਇਕੱਠੇ ਨਾ ਹੋਣ, ਕਿਉਂਕਿ ਖਾਲਸਾ ਹਮੇਸ਼ਾ ਜ਼ੁਲਮ ਦੇ ਖਿਲਾਫ ਲੜਿਆ ਤੇ ਲੜਦਾ ਆਇਆ। ਕਿਤੇ ਵੀ ਕਿਸੇ ਨਾਲ ਜ਼ੁਲਮ ਹੋਇਆ, ਇਤਿਹਾਸ ਗਵਾਹ ਹੈ। ਗੁਰਮੁਖੋ, ਜਦੋਂ ਔਰੰਗਜ਼ੇਬ ਬਾਦਸ਼ਾਹ ਨੇ ਤਸ਼ੱਦਦ ਕੀਤਾ, ਜ਼ੁਲਮ ਕੀਤਾ, ਹਿੰਦੂਆਂ ਦੇ ਮੰਦਿਰ ਢਾਏ ਗਏ, ਜੰਜੂਆਂ ਦੀ ਬੇਅਦਬੀਆਂ ਕੀਤੀਆਂ ਗਈਆਂ, ਧੀਆਂ ਬੇਟੀਆਂ ਦੀ ਇੱਜ਼ਤਾਂ ਰੋਲੀਆਂ ਗਈਆਂ, ਤਾਂ ਉਸ ਵੇਲੇ ਵੀ ਪੌਣੇ 9 ਸਾਲ ਦੀ ਉਮਰ ਵਿੱਚ ਧੰਨ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪਿਤਾ ਨੂੰ ਕੁਰਬਾਨ ਹੋਣ ਵਾਸਤੇ ਕਿਹਾ ਕਿ ਪਿਤਾ ਜੀ, ਇਹ ਗੁਰੂ ਨਾਨਕ ਦਾ ਦਰ ਹੈ, ਜਿਹੜਾ ਇੱਥੇ ਜਾਨ ਬਣ ਕੇ ਆਉਂਦਾ, ਅਰਦਾਸ ਕਰਦਾ ਆ, ਉਹਦੀ ਰੱਖਿਆ ਕਰਨਾ ਸਾਡਾ ਫਰਜ਼ ਬਣਦਾ ਆ। ਸੋ ਅੱਜ ਵੱਖ-ਵੱਖ ਜਥੇਬੰਦੀਆਂ ਹਰਿਆਣੇ ਤੋਂ, ਪੰਜਾਬ ਤੋਂ ਪਹੁੰਚ ਰਹੇ ਨੇ ਤੇ
ਆਪਾਂ ਇਹੀ ਬੇਨਤੀ ਕਰਦੇ ਆ ਕਿ ਆਪਾਂ ਸਾਰੇ ਇਕੱਤਰ ਹੋ ਕੇ ਇਸ ਪਰਿਵਾਰ ਨੂੰ ਇਨਸਾਫ ਦਿਵਾਈਏ। ਜੋ ਉਹਨਾਂ ਦੇ ਨਾਲ ਜ਼ੁਲਮ ਹੋਇਆ, ਧੱਕਾ ਹੋਇਆ, ਜੋ ਸਰਪੰਚ ਨੇ ਕੀਤਾ ਉਹਨੂੰ ਵੀ ਸਜ਼ਾ ਹੋਣੀ ਚਾਹੀਦੀ ਹੈ। ਜਿਵੇਂ ਭਾਈ ਸਾਹਿਬ ਨੇ ਕਿਹਾ ਉਹਦੇ ਤੇ ਕੇਸ ਦਰਜ ਹੋਣਾ ਚਾਹੀਦਾ ਆ ਕਿਉਂਕਿ ਇਹ ਸਾਡੇ ਤੋਂ ਨਾ ਸਾਡੇ ਚਿਹਰੇ ਮੋਹਰਿਆਂ ਤੋਂ ਹੀ ਡਰੀ ਜਾਂਦੇ ਆ। ਇੱਕ ਕਵੀ ਨੇ ਬੜਾ ਸੋਹਣਾ ਲਿਖਿਆ, ਉਹ ਕਹਿੰਦਾ ਸਾਨੂੰ ਬੈਰ ਕਮਾਣੇ ਨਹੀਂ ਆਉਂਦੇ, ਅਸੀਂ ਕਿਹਨਾਂ ਬੈਰ ਨਹੀਂ ਕਰਦੇ, ਨਾ ਖਾਲਸੇ ਨੇ ਕਿਹਨਾਂ ਬੈਰ ਕੀਤਾ। ਖਾਲਸਾ ਤਾਂ ਹਮੇਸ਼ਾ ਕਹਿੰਦਾ ਨਾ ਕੋ ਬੈਰੀ ਨਹੀਂ ਬਗਾਨਾ, ਸਗਲ ਸੰਗ ਹਮ ਕੋ ਬਣਿਆਈ। ਕਵੀ ਕਹਿੰਦੇ ਸਾਨੂੰ ਬੈਰ ਕਮਾਣੇ ਨਹੀਂ ਆਉਂਦੇ, ਲੋਕੀ ਸਾਥੋਂ ਐਵੇਂ ਘਬਰਾਈ ਜਾਂਦੇ। ਮੁੱਛਾਂ ਖੁੰਡੀਆਂ ਰੱਖਣਾ ਸ਼ੌਂਕ ਸਾਡਾ, ਲੋਕੀ ਗਲਤ ਅੰਦਾਜ਼ੇ ਲਾਈ ਜਾਂਦੇ। ਸਾਨੂੰ ਚੁਸਤ ਚਲਾਕੀ ਨਹੀਂ ਆਉਂਦੀ, ਜੋ ਕਹੀਏ ਉਹ ਕਰਕੇ ਵਿਖਾਈ ਜਾਂਦੇ। ਅਸੀਂ ਖਾਲਸਿਆਂ ਖਾਲਸ ਦੁੱਧ ਵਰਗੇ ਹਰ ਮੈਦਾਨ 'ਚ ਫਤਿਹ ਬੁਲਾਈ ਜਾਂਦੇ। ਜੇ ਅੱਜ ਖਾਲਸਾ ਪੰਥ ਇਕੱਠਾ ਹੋਇਆ ਨਾ ਤੇ ਮੋਰਚਾ ਫਤਿਹ ਹੋਏਗਾ। ਆਸ ਰੱਖਦੇ ਆ ਕਿ ਆਪਾਂ ਸਾਰੇ ਇਕੱਤਰ ਹੋ ਕੇ ਹਮਲਾ ਮਾਰੀਏ। ਜਿਨ੍ਹਾਂ ਨੇ ਇਹ ਜ਼ੁਲਮ ਕੀਤਾ ਉਹਨੂੰ ਸਜ਼ਾ ਦਿੱਤੀ ਜਾਵੇ ਤੇ ਇਹਨਾਂ ਪਰਿਵਾਰ ਦੇ ਨਾਲ ਖੜਾ ਹੋ ਕੇ ਇਹਨਾਂ ਦੇ ਮਕਾਨ ਜਿਵੇਂ ਉਹ ਢਾਇਆ ਉਹ ਬਣਾ ਕੇ ਦੇਣ। ਆਪਾਂ ਸਾਰਿਆਂ ਨੂੰ ਇਕਜੁੱਟ ਹੋ ਕੇ ਸਾਥ ਦੇਣਾ ਚਾਹੀਦਾ ਆ। ਸੋ ਇਹਨਾਂ ਕੁ ਬੇਨਤੀਆਂ ਪ੍ਰਵਾਨ ਕਰਿਓ ਕਿਉਂਕਿ ਦਾਸ ਭਾਈ ਨੱਥਾ ਅਬਦੁੱਲਾ ਢਾਡੀ ਸਭਾ ਹਰਿਆਣਾ, ਸਾਡੇ ਪ੍ਰਧਾਨ ਸਾਹਿਬ ਭਾਈ ਗੁਰਮੇਲ ਸਿੰਘ ਜੀ ਆਏ ਆ, ਸਾਡੇ ਸਰਬਰਾਹ ਬਾਬਾ ਹਰਬੰਸ ਸਿੰਘ ਜੀ ਜੋ ਪਹਿਲਾਂ ਵੀ ਇੱਥੇ ਪੁੱਜ ਕੇ ਸਾਰਾ ਕੁਝ ਦੇਖ ਕੇ ਗਏ ਆ। ਬਾਬਾ ਜੀ ਸਾਡੀ ਸਰਪ੍ਰਸਤੀ ਕਰ ਰਹੇ ਆ। ਸੋ ਅਸੀਂ ਇੱਥੇ ਇਹੀ ਬੇਨਤੀ ਕਰਦੇ ਹਾਂ ਕਿ ਆਪਾਂ ਸਾਰਿਆਂ ਨੂੰ ਇਕੱਤਰ ਹੋ ਕੇ ਰਹਿਣਾ ਚਾਹੀਦਾ, ਇਕਮੁੱਠ ਹੋ ਕੇ ਰਹਿਣਾ ਚਾਹੀਦਾ ਆ। ਜਿੱਥੇ ਵੀ ਜਾਣਾ ਪਿਆ ਆਪਾਂ ਸਾਰੇ ਨਾਲ ਆ, ਸਾਰੇ ਰਲ ਮਿਲ ਕੇ ਪਰਿਵਾਰ ਦਾ ਸਾਥ ਦੇਵੋ ਜੀ। ਭੁੱਲਾਂ ਚੁੱਕਾਂ ਦੀ ਮਾਫੀ ਬੁਲਾਓ ਪਤੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਦਾਸ ਨੇ ਪਹਿਲਾਂ ਬੇਨਤੀ ਕੀਤੀ ਹੈ ਭਾਈ ਸਾਰੇ ਟੈਂਟ ਦੇ ਵਿੱਚ ਆ ਜਾਓ, ਜਿਹੜੇ ਵੀ ਇੱਧਰ ਉੱਧਰ ਹੈ। ਸੋ ਜਿਸ ਤਰੀਕੇ ਨਾਲ ਆਪ ਜੀ ਪਿੱਛੇ ਬੋਰਡ ਵੀ ਵੇਖ ਸਕਦੇ ਜੇ, ਜੋ ਲੰਗਰ ਦੀ ਸੇਵਾ ਹਰਿਆਣਾ ਸਿੱਖ ਗੁਰਦੁਆਰਾ ਕਮੇਟੀ ਵੱਲੋਂ ਹੋਈ ਹੈ ਤੇ ਪਰਲੇ ਪਾਸੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਜੋ ਟੈਂਟ ਲਾਇਆ ਗਿਆ ਹੈ ਉਹਨਾਂ ਦਾ ਵੀ ਬਹੁਤ ਧੰਨਵਾਦ ਹੈ। ਜੋ ਲੰਗਰ ਦੀ ਸੇਵਾ ਹੈ, ਟੈਂਟ ਦੀ ਸੇਵਾ ਵੀ ਹਰਿਆਣਾ ਕਮੇਟੀ ਨੇ ਲਈ ਹੈ। ਸੋ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ। ਸੋ ਮੈਂ ਇੱਥੇ ਇੱਕ ਗੱਲ ਜ਼ਰੂਰ ਕਹੂੰਗਾ, ਕਮੇਟੀਆਂ ਤੇ ਆਈਆਂ ਨੇ, ਸਾਰੇ ਆਏ ਹੈ, ਪਰ ਕਿਤੇ ਨਾ ਹੋਏ ਅਸੀਂ ਅੱਜ ਆਏ ਹਾਂ ਤੇ ਮੁੜ ਕੇ ਬਾਅਦ ਚੋਂ ਕੱਲ ਅਸੀਂ ਆਈਏ ਹੀ ਨਾ। ਮੈਂ ਹੀ ਵਿੱਚ ਇਹਨਾਂ ਦੇ, ਮੈਂ ਨਹੀਂ ਕਹਿੰਦਾ ਮੈਂ ਲੱਗ ਗਿਆ ਕਿ ਜੇ ਅੱਜ ਆਪਾਂ ਆਏ ਹਾਂ ਤੇ ਕੱਲ ਨੂੰ ਵੀ ਇਹ ਪਰਿਵਾਰ ਦੀ ਬਾਂਹ ਫੜਨੀ ਹੈ। ਕਿ ਅੱਜ ਦਾ 12 ਤਰੀਕ ਦਾ ਬਾਬਾ ਹਰਬੰਸ ਸਿੰਘ ਜੀ ਨੇ ਇੱਕ ਹੋਕਾ ਦੇ ਦਿੱਤਾ ਹੈ ਵੀ ਪੁੱਜਣਾ ਹੈ ਤੇ ਆਪਾਂ ਪੁੱਜ ਕੇ ਤੇ ਮੁੜ ਕੇ ਕੱਲ ਨੂੰ ਕੋਈ ਵੀ ਨਾ ਹੋਵੇ। ਸੋ ਆਪਾਂ ਸਾਰ ਲੈਣੀ ਹੈ, ਇਹ ਵੀ ਵੇਖਣਾ ਹੈ ਕਿ ਇਹਨਾਂ ਦੇ ਘਰ ਬਣਦੇ ਆ ਕਿ ਨਹੀਂ ਬਣਦੇ। ਕਿਤੇ ਤੇ ਐਲਾਨ ਕਰਕੇ ਹੀ ਚਲੇ ਜਾਈਏ, ਨਹੀਂ, ਇਹਨਾਂ ਦਾ ਪੂਰਾ ਸਾਥ ਦਈਏ। ਆੜੀ ਜ਼ਮੀਨ ਹੈ ਇਹ ਵੀ ਸਗੋਂ ਵਾਹ ਕੇ ਇਹਦੇ ਫਸਲ ਬੀਜੀ ਜਾਵੇ, ਕਿਉਂ ਪਰਿਵਾਰ ਨੇ ਛਕਣਾ ਕਿੱਥੋਂ ਹੈ। ਮੈਂ ਤਾਂ ਉਹਨੂੰ ਵੀ ਬੇਨਤੀ ਕਰਕੇ ਗਿਆ ਸਾਂ ਕਿ ਕੱਦੂ ਕੀਤਾ ਹੁੰਦਾ ਤੇ ਪਾਣੀ ਛੱਡਣ ਦਾ, ਪਰ ਬਜ਼ੁਰਗ ਕਹਿੰਦੇ ਕਿ ਆਪਣਾ ਟਰਾਂਸਮੀਟਰ ਹੀ ਲਾ ਕੇ ਲੈ ਗਏ ਆ, ਟਰਾਂਸਫਾਰਮ ਜਾਂ ਲਾ ਕੇ ਲੈ ਗਏ ਆ ਤੇ ਪਾਣੀ ਮੈਂ ਜਨਰੇਟਰ ਲਿਆ ਕੇ ਭਰ ਲਾ ਦਿਓ ਤੇ ਜੇ ਕਿਤੇ 2-3 ਕਿੱਲੇ ਭਰੇ ਹੁੰਦੇ ਤੇ ਅੱਜ ਕੱਦੂ ਹੋ ਜਾਂਦਾ। ਸੋ ਇਹ ਵੀ ਆਪਾਂ ਹੱਲਾ ਮਾਰ ਕੇ ਇੱਥੇ ਵੀ ਫਸਲ ਬਚਾ ਕੇ ਜਾਈਏ। ਆਪਾਂ ਇਹਨਾਂ ਦਾ ਪੂਰਾ ਸਾਥ ਦੇਣਾ ਹੈ। ਸੋ ਮੈਂ ਬਚਨ ਕਰਾਂ। ਸੋ ਭਾਈ ਪਾਲਾ ਰਾਮ ਜੀ ਪਿੰਡ ਜੂੰਡਲਾ ਤੋਂ ਭਾਰਤੀ ਕਿਸਾਨ ਯੂਨੀਅਨ ਅਮਾਵਤਾ ਮਜ਼ਦੂਰ ਪ੍ਰਦੇਸ਼ ਆਦੇਸ਼ ਸੋ ਹਰਿਆਣਾ, ਸੋ ਉਹਨਾਂ ਨੇ ਕੋਈ ਬਚਨ ਕਰਨੇ ਆ ਜਾਣ। ਸੋ ਜੀ ਆਇਆਂ ਨੂੰ। ਸੋ ਸਾਰੇ ਹੀ ਜਿੰਨੇ ਮੇਰੇ ਵੀਰ ਆਏ ਹੈ ਸਟੇਜ ਤੇ ਨਾਮ ਲਿਖਾਏ ਜਾਣਗੇ ਤੇ ਉਹਨਾਂ ਤੋਂ ਬਾਅਦ ਬਾਬਾ ਬਚਨ ਸਿੰਘ ਜੀ ਦੇ ਕਰਨ ਸਿੰਘ ਪਿੰਡ ਅਮੂਪੁਰ ਵਾਲੇ ਉਹ ਵੀ ਆ ਜਾਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ श्री वाहेगुरु जी की फतेह। सभी साजी नवाजी साध संगत, आप सबके चरणों में मेरा हाथ जोड़ करके कोट कोट प्रणाम। मेरा नाम पाला राम, गांव जूंडला, डिस्ट्रिक्ट करनाल, हरियाणा। हमने जो वीडियो देखी थी अभी एक हफ्ता पहले कि हमारे भाई का, किसान का एक मकान सरकार द्वारा उजाड़ा गया, बहुत दुख होया। पर मैं सरकार से एक बात करना चाहता हूँ। मेरे आल भारत के अंदर, आल इंडिया के अंदर
ऐसा कौन सा गांव है जिसके अंदर पंचायत की ज़मीन लोगों ने नहीं दाब रखी है, या कस्टोडियन की ज़मीन उसके अंदर मकान बना के लोग बैठे हैं, बक्का बोर्ड की ज़मीन है उसके अंदर लोग मकान बना के बैठे हैं सैकड़ों सालों से, उनको क्यों नहीं उठा दिया गया? जिसने पंचायत की ज़मीन भी काबू करके उसने मकान बना लिया, उसको क्यों नहीं उठा दिया गया? क्या इनसे कोई स्पेशल दुश्मनी थी? इन्होंने कोई कत्ल किया था सरकार का? ये सरकार की पॉलिसी है। मेरे नौजवान साथियों और मेरे किसान भाइयों, जब तक हम मजदूर किसान एक नहीं होंगे, छोटे बड़े की इज्जत नहीं करेंगे, एक साथ मिलकर के कंधा से कंधा जोड़ करके हम अपनी मजबूती नहीं दिखाएंगे, सरकार हमारे ऊपर ऐसे ही अत्याचार करेगी। ये सरकार अत्याचार करने वाली है, अत्याचार करती आई है। इस सरकार को अभी थोड़ा सा झटका दिया था दिल्ली के अंदर, उससे थोड़ा फर्क पड़ेगा इसको, लेकिन वो फर्क ये सरकार भूल चुकी है। ये चाहती है कि चाहे मजदूर हो, चाहे किसान हो, चाहे कोई छोटा दुकानदार हो, इन सबको दबा करके रखा जाए और अपना राज कायम रखें। और मैं एक बात और कह देता हूं, यदि ये सरकार इसी तरह 10 या 15 साल और चलती रही, ये हमारे को ऐसा गुलाम बना के जाएगी कि हम एक दूसरे की आवाज उठाने में भी हिम्मत नहीं रखेंगे। क्योंकि संविधान के अंदर इन्होंने कानूनों के अंदर इतनी कटौती कर दी है। जो कानून किसान का साथ देने वाला था, मजदूर का साथ देने वाला था, इन्होंने उन कानूनों को बदल करके सिर्फ ऐसा कर दिया कि कोई आने वाली सरकार के खिलाफ कोई बोलेगा वो देशद्रोही कहलाया जाएगा, किसी मंत्री के खिलाफ आवाज उठाएगा वो भी देशद्रोही कहलाया जाएगा। ऐसे इन लोगों ने कानूनों के अंदर तब्दीली करी है। तो मेरे नौजवान साथियों, ज़्यादा ना बोलते हुए मेरे को इस बात का बड़ा दुख हुआ है कि किसान अगर अपने खेत के अंदर किसी पेड़ के ऊपर किसी पक्षी का आलना बना हुआ हो, उसको भी तोड़ता हुआ सोचता है 10 दफा कि अगर मैं इस घोंसले को तोड़ूंगा, हो सकता है इसमें पक्षी के अंडे हो या बच्चे हो, वो पाप ना मेरे पे लग जाए। और इस सरकार ने एक बसाया 70-80 साल से घर उजाड़ के रख दिया। क्या उसके अंदर बच्चे नहीं थे? उसके अंदर इंसान नहीं थे? क्या वो खाली पड़ा था? अरे मकान गिरने की तो जो खाली पड़े हैं ना ढूंढ, उनकी भी हिम्मत नहीं पड़ती कि इसको तोड़ दें। इन्होंने बसाया मकान को जो उजाड़ा है। तो मेरे नौजवान साथियों, किसान भाइयों, हम मजदूर भाई आपके साथ हैं। जितना भी तुम संघर्ष करोगे, जहां भी करोगे और जहां भी बुलाओगे, हमारा साथ आपने देना या ना देना वो आपकी मर्जी, लेकिन हम आपके साथ कंधे से कंधा मिला के चलेंगे। धन्यवाद। वाहिगुरु जी का खालसा, श्री वाहिगुरु जी की फतेह। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਵੀਰ ਪਹੁੰਚੇ ਹੋ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਅਤੇ ਘੰਟੇ ਡੇਢ ਤੱਕ ਹਰਿਆਣੇ ਦੇ ਤਕਰੀਬਨ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਹੀ ਸੰਗਤ ਜਿਹੜੀ ਉਹ ਇੱਥੇ ਪਹੁੰਚ ਰਹੀ ਹੈ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਇੱਥੇ 36 ਬਲਾਦਰੀ ਦੇ ਭਾਈਚਾਰੇ ਦੇ ਲੋਕ ਪਹੁੰਚੇ ਨੇ। ਅੰਮੂਪੁਰ ਪਿੰਡ ਤੋਂ ਜੇ ਗੱਲ ਕਰੀਏ, ਐਕਸ ਸਰਪੰਚ ਸਾਹਿਬ ਉਹ ਵੀ ਪਹੁੰਚੇ ਨੇ, ਔਰ ਹੋਰ ਵੀ ਸਾਰੀ ਬਲਾਦਰੀ ਦੇ ਲੋਕ ਇੱਥੇ ਪਹੁੰਚੇ ਨੇ। ਅਸੀਂ ਅੰਮੂਪੁਰ ਵਾਲਿਆਂ ਨੂੰ ਇੱਕ ਬੇਨਤੀ ਕਰਨੇ ਆ, ਇਹ ਜ਼ਿੰਮੇਵਾਰੀ ਅੰਮੂਪੁਰ ਪਿੰਡ ਦੀ ਸਭ ਤੋਂ ਪਹਿਲਾਂ ਆਪਾਂ ਸਾਰਿਆਂ ਤੇ ਤੁਹਾਡਾ ਸਾਥ ਦੇਣਾ। ਅੰਮ੍ਰਿਤਸਰ ਤੋਂ ਪਹੁੰਚੇ ਨੇ, ਪਹਿਲੇ ਦਿਨ ਤੋਂ ਵੀ ਪਹੁੰਚੇ ਸਾਰੇ ਜਥੇਦਾਰ, ਅੱਜ ਵੀ ਪਹੁੰਚੇ ਨੇ। ਸਭ ਤੋਂ ਪਹਿਲੀ ਜ਼ਿੰਮੇਵਾਰੀ ਹੈ ਅੰਮੂਪੁਰ ਪਿੰਡ ਦੀ। ਤੇ ਕੁਝ ਭੁਲੇਖਾ ਸ਼ਾਇਦ ਸਰਪੰਚ ਨੂੰ ਸੀ ਜਾਂ ਸਰਕਾਰਾਂ ਨੂੰ ਸੀ ਕਿ ਪਿੰਡ ਇਹਨਾਂ ਦੇ ਨਾਲ ਨੇ। ਪੂਰਾ ਅੰਮੂਪੁਰ ਪਿੰਡ, ਜਿਵੇਂ ਵੀ ਸਾਡੀ ਗੱਲ ਹੋਈ ਆਪਣੇ ਭਰਾਵਾਂ ਨਾਲ, ਸਾਰੇ ਹੀ ਨਾਲ ਖਲੋਤਾ ਹੈ। ਪਹਿਲਾਂ ਪਾਕਿਸਤਾਨੋਂ ਉਜਾੜ ਕੇ ਇੱਧਰ ਘੱਲਿਆ ਤੇ ਹੁਣ ਆਪਣੇ ਹੀ ਦੇਸ਼ ਦੇ ਵਿੱਚ ਉਜਾੜਨ ਜਿਹੜਾ ਡੈ ਨੇ, ਇਹ ਕੰਮ ਹੋਣ ਨਹੀਂ ਦਿਆਂਗੇ। ਤੇ ਧੰਨਵਾਦ ਕਰਨੇ ਆ ਅਸੀਂ ਸਾਡੇ ਜੰਗਵੀਰ ਸਿੰਘ ਭਰਾ ਪੱਤਰਕਾਰ ਨੇ, ਨਾਲ ਦੋਵੇਂ ਜਣੇ ਮੀਆਂ ਬੀਬੀ ਪੱਤਰਕਾਰੀ ਵੀ ਕਰਦੇ ਨੇ। ਉਹਨਾਂ ਸਭ ਤੋਂ ਪਹਿਲਾਂ ਆ ਕੇ ਇੱਥੇ ਆਵਾਜ਼ ਪਹੁੰਚਾਉਣ ਦਾ ਸਾਰਿਆਂ ਤੱਕ ਕੰਮ ਕੀਤਾ। ਸੋਸ਼ਲ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਸਾਰਿਆਂ ਦਾ ਫਰਜ਼ ਵੀ ਬਣਦਾ ਹੈ ਕਿ ਤੁਸੀਂ ਆਵਾਜ਼ ਜਿਹੜੀ ਇਹ ਮਜ਼ਲੂਮ ਨਾਲ ਖਲੋਣਾ। ਤੇ ਇਸੇ ਤਰ੍ਹਾਂ ਹੀ ਸੰਧ ਤੋਂ ਵੀ ਸਾਰੇ ਸੁਖਵਿੰਦਰ ਸਿੰਘ ਚੱਬਰ ਅਤੇ ਪੂਰੀ ਉਹਨਾਂ ਦੀ ਟੀਮ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ। ਮਹਿਮਲ ਤੋਂ ਪਹੁੰਚੇ ਨੇ
ਜੁੰਡਲੇ ਤੋਂ ਪਹੁੰਚੇ ਨੇ, ਬਾਲੂ ਤੋਂ ਪਹੁੰਚੇ ਨੇ, ਨੀਸੰਗ ਤੋਂ ਪਹੁੰਚੇ ਨੇ, ਜਿਹੜੇ ਵੀ ਸੱਜਣ ਪਹੁੰਚੇ ਨੇ ਸਾਰਿਆਂ ਦਾ ਧੰਨਵਾਦ। ਪਰ ਇੱਕ ਗੰਢ ਜੋ ਵੀ ਬਾਬਾ ਜੀ ਵੀ, ਬਾਬਾ ਗੁਰਮੀਤ ਸਿੰਘ ਜੀ ਵੀ ਥੋੜੀ ਦੇਰ ਤੱਕ ਪਹੁੰਚਣ ਵਾਲੇ ਨੇ ਹਜੂਰ ਸਾਹਿਬ ਵਾਲੇ, ਪਰ ਸਾਡਾ ਸਾਰਿਆਂ ਦਾ ਇੱਕ ਫਰਜ਼ ਬਣਦਾ, ਜਿਵੇਂ ਬਾਬਾ ਜੀ ਨੇ ਪਹਿਲਾਂ ਵੀ ਗੱਲ ਆਖੀ ਗਈ, ਇੱਥੋਂ ਆਪਾਂ ਆ ਕੇ ਵਾਪਸ ਨਹੀਂ ਕਿ ਦੁਬਾਰਾ ਟੁਰ ਜਾਈਏ ਤੇ ਸਾਰ ਨਾ ਲਈਏ। ਉਹ ਸਾਰ ਲੈਣੀ ਹੈ। ਆ ਘਰ ਜਿਹੜੇ ਜਿੱਥੇ ਬਣੇ ਸਨ ਉੱਥੇ ਬਣਵਾਣੇ ਨੇ, ਇਹ ਸਾਰੇ ਗੰਢ ਆਪਣੇ ਦਿਮਾਗ 'ਚ ਮਾਰ ਲਿਆ ਜੇ। ਬਾਕੀ ਜੋ ਪੰਚਾਇਤੀ ਰੂਪ 'ਚ ਫੈਸਲਾ ਹੋਏਗਾ ਉਹ ਪੰਚਾਇਤ ਆਪਣੇ ਆਪ ਵੇਖੇਗੀ। ਤੇ ਜਿੰਨਾ ਵੀ ਸੱਜਣਾ ਨੇ ਬੋਲਣਾ, ਮੈਂ ਬੇਨਤੀ ਕਰਾਂ ਅੰਮੂਪੁਰ ਪਿੰਡ ਤੋਂ ਲੋਕਲ ਜਿੰਨੇ ਭਰਾ ਨੇ, ਉਹ ਭਾਵੇਂ 2-2 ਮਿੰਟ ਲਈ ਸਪੀਕਰ ਤੇ ਬੋਲ ਕੇ ਜ਼ਰੂਰ ਜਾਓ, ਉਹ ਇਹਨਾਂ ਦੇ ਹੱਕ ਦੇ ਵਿੱਚ ਬੋਲ ਕੇ ਜ਼ਰੂਰ ਜਾਓ। ਤੁਹਾਡਾ ਸਾਰਿਆਂ ਦਾ ਫਰਜ਼ ਬਣਦਾ, ਲੋਕਲ ਜਿੰਨੇ ਲੋਕ ਨੇ ਜ਼ਿਆਦਾ ਤੋਂ ਜ਼ਿਆਦਾ ਬੋਲੋ। ਜਿੰਨੇ ਕਿਸਾਨ ਸੰਗਠਨ, ਧਾਰਮਿਕ ਸੰਗਠਨ, ਜਿੰਨੇ ਵੀ ਸੰਗਠਨ ਨੇ, ਉਹ ਸਾਰੇ ਇਹਨਾਂ ਦੇ ਨਾਲ ਖਲੋਤੇ ਨੇ। ਜੋ ਪੰਚਾਇਤ ਫੈਸਲਾ ਲੈਗੀ ਉਹਦੇ ਤੇ ਫੁੱਲ ਚੜਾਏ ਜਾਣਗੇ। ਬਾਬਾ ਜੀ ਸਟੇਜ ਚਲਾਉਣ ਡਏ ਨੇ, ਮੈਂ ਤੇ ਵਿੱਚ ਜਿਵੇਂ ਇਹ ਅੰਮ੍ਰਿਤਸਰ ਤੋਂ ਆਏ ਨੇ ਜਿਹੜੇ ਸਾਡੇ ਲੋਕਲ ਕੈਥਲ ਤੋਂ, ਹਾਂਜੀ ਅੱਛਾ ਹਰਿਆਣਾ, ਬਾਬਾ ਜੀ ਚਲਾਉਣ ਡਏ ਨੇ ਜਿਹੜੇ, ਮੈਂ ਤੇ ਇੱਕ ਧੰਨਵਾਦ ਵਿੱਚ ਜਿਹੜੀ ਆ ਸਾਡੀ ਸੰਗਤ ਆਉਂਦੀ ਹੈ, ਕੋਈ ਕਿਸਾਨ ਯੂਨੀਅਨ ਦਾ, ਸਾਰਿਆਂ ਦਾ ਬਾਬਾ ਜੀ ਨੂੰ ਧਾਰਮਿਕ ਸੰਗਠਨਾਂ ਦਾ ਇਹਨਾਂ ਨੂੰ ਜ਼ਿਆਦਾ ਪਤਾ ਹੈ, ਇਹ ਧੰਨਵਾਦ ਕਰਨਗੇ। ਮੈਂ ਤੇ ਜਿਹੜੇ ਰਹਿਣਗੇ ਉਹਨਾਂ ਦਾ ਧੰਨਵਾਦ ਕਰਨ ਲਈ ਤੁਹਾਡੇ ਸਾਹਮਣੇ ਇੱਥੇ ਖਲੋਤਾ ਵਾਂ। ਬਾਬਾ ਜੀ ਸੱਚੇ ਤਰੀਕੇ ਨਾਲ ਸਟੇਜ ਚਲਾਉਣ ਡਏ ਨੇ ਤੇ ਜਿੰਨਾ ਵੀ ਲੋਕਲ ਬੰਦੇ ਨਾਮ ਜ਼ਰੂਰ ਲਿਖਾਉਂਦੇ ਰਹਿਣ। ਸਾਰਿਆਂ ਨੂੰ ਬੇਨਤੀ ਹੈ ਅੰਮੂਪੁਰ ਪਿੰਡ ਵਾਲੇ ਵਿਸ਼ੇਸ਼ ਕਰਕੇ ਜ਼ਰੂਰ ਬੋਲਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਾਬਾ ਸੱਜਣ ਸਿੰਘ ਜੀ ਆਏ ਨੇ, ਉਹ ਤੋਂ ਪਹਿਲਾਂ ਮੈਂ ਕਰਨ, ਸੋ ਉਹ ਪਿੰਡ ਦੇ ਹੀ ਨੇ, ਉਹ ਆ ਕੇ ਵਿਚਾਰ, ਉਹਨਾਂ ਤੋਂ ਬਾਬਾ ਸੱਜਣ ਸਿੰਘ ਜੀ ਉਹ ਵੀ ਆਪਣੇ ਆ ਕੇ ਵਿਚਾਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ। ਕਿਉਂਕਿ ਮੈਂ ਜ਼ਿਆਦਾ ਨਹੀਂ ਬੋਲਣਾ, ਜੇ ਮੈਂ ਹੀ ਜ਼ਿਆਦਾ ਬੋਲਦਾ ਰਿਹਾ ਤੇ ਫਿਰ ਵੀਰਾਂ ਦੀ ਗੱਲ ਕੌਣ ਸੁਣੂਗਾ। ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। मेरे गांव का जब से ये सरपंच बनाया 2 साल हो गए, 2 साल के पूरे 2 साल इन्हें गरीब कोई भी 36 बरादरी के साथ 2 साल हो गए लगातार अत्याचार पे अत्याचार कर रहा है। मेरे घर के पास एक तालाब है, उसकी खुदाई इसने 2022 में जैसे ही सरपंच बने उसके बाद तब स्टार्ट कर दी, और जुलाई से चौथे महीने से लेकर अगस्त तक कंटिन्यू खुदाई करते रहे। और मैंने 4 एप्लीकेशन डाली, 4 का 4 कोई रिस्पॉन्स नहीं मिला। प्रशासन भी सब इसके साथ मिला हुआ। फिर मेरे को आके धमकी देता है घर आके भी, जितनी हमारी बस्ती है एक वाल्मीकि बस्ती, उसमें 100-150 घर है, सिर्फ एक अकेला मैं हूँ जो इसके खिलाफ एप्लीकेशन भी लगाई। जहाँ भी मैं एप्लीकेशन लगा कर आया वहाँ कोई रिस्पॉन्स मेरे को नहीं मिला। बाकायदा मेरे प्रशासन से मेरे कोई धमकी दे रहे हैं, कहीं CI 1 से फ़ोन, कहीं CI 2 से फ़ोन। पर एक बस्ती के अंदर एक राज्यसभा सांसद कृष्ण कुमार पवार जी आ रहे थे, मैंने उसके सामने भाषण दिया वैसे ही, मगर सर ऐसे करके बात है, मेरे घर के पास 40 फुट खदान खोद रखे और हमारे निके निके बच्चे हैं, आज तक कभी भी हो सकता है। और बारिश का मौसम था लेकिन वहाँ भी कोई रिस्पॉन्स नहीं मिला। ये इतना तानाशाही सरपंच है, जैसे जर्मनी के अंदर हिटलर था ना, ये हिटलर इस गाँव के अंदर पैदा हो रहा है। और कोई भी गाँव का कोई भी आदमी इसके खिलाफ नहीं बोलना चाहता है, पता नहीं क्या बात, पता नहीं डर है, पता नहीं। एक अकेला मैं आदमी था SC का, मैंने एप्लीकेशन 5 एप्लीकेशन लगाई इसके खिलाफ, 5 का कोई रिस्पॉन्स नहीं मिला। कोई 5 का भी मेरी तारीख जरूर लगती है, और तारीख में भी कुछ नहीं हो। ये इसके साथ 4-5 बंदे और मैं अकेला जाता हूँ गाँव से। बता करिए तो क्या, गाँव के लोग भी विपक्ष से नहीं है गाँव के अंदर। हमारा सरपंच अंकल जितने बढ़िया थे, उसको मैंने बोला मगर अंकल आप मेरे साथ चलो, वो भी बोलते हैं नहीं क्या करेंगे, छोड़ पड़ना। बता अब कोई पंडितों के साथ पंगा लिया उसने, अब पंडितों के साथ मुंह तोड़ा जवाब दिया फिरने का। ये फिरने गांव के चारों तरफ फिरने निकली है, उसको पंडितों के साथ किया उसने, बढ़िया जवाब दिया। अब इनके साथ गरीब, ये 40 साल की उम्र होगी, मेरे 40 साल के इनको ऐसे देख रहा है। ये मकान इनका यही है, और 50 साल से हम भी पंचायत की जमीनें बैठे। 80% मेरा मुँह पर गाँव पंचायत की जमीनें बैठे है सर, 80%। और 10 किले ज़मीन तो ये खुद सरपंच का चाचा है, वो ले रहा है। 10 किले ज़मीन है, 650 खेवट नंबर है उसका ज़मीन का, वो भी मैंने पटवारी से लेके दे दी। मैं भाई चलो इसके कोई एप्लीकेशन लगाएंगे, लेकिन कोई जिम्मेदार भी उसके खिलाफ एप्लीकेशन लगाने के लिए तैयार ही नहीं है। मेरे पास तो कुछ है ही नहीं है, हम तो खुद पंचायत की ज़मीनें बैठे हैं। धमकी दे के गया मेरे को, ये बोल रहा है तेरे को मैं देख लूँगा, और ये तेरी बस्ती है, इस पर सारों को बुलडोजर चलाऊँगा। कल ही आज इनके साथ हो, कल हमारे साथ भी हो सकता है। मैं तो गाम राम से ये अपील करता हूँ भाई, जिसका भी साथ दे, सारे गाम राम इकट्ठे होकर साथ दे। वाहिगुरू जी खालसा, वाहिगुरू जी की फतेह।
ਮੈਂ ਜਥੇਦਾਰ ਸੱਜਣ ਸਿੰਘ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਆ ਕੇ ਆਪਣੇ ਵਿਚਾਰ ਜੋ ਪਰਿਵਾਰ, ਮੈਂ ਇੱਕ ਵਾਰੀ ਪਰਿਵਾਰ ਦਾ ਨਾਮ ਦੱਸ ਦਿਆਂ, ਸਰਦਾਰ ਬੂਟਾ ਸਿੰਘ, ਸਰਦਾਰ ਰੇਸ਼ਮ ਸਿੰਘ, ਸਰਦਾਰ ਰਘਬੀਰ ਸਿੰਘ, ਸਰਦਾਰ ਗੁਰਦੇਵ ਸਿੰਘ, ਜਿਨ੍ਹਾਂ ਨਾਲ ਇਹ ਧੱਕਾ ਹੋਇਆ ਹੈ। ਤੇ ਹੁਣ ਨੌਜਵਾਨ ਬੱਚਾ ਵੀ ਕਹਿ ਗਿਆ ਕਿ ਸਾਨੂੰ ਵੀ ਧਮਕੀਆਂ ਦੇ ਰਹੇ ਨੇ। ਸੋ ਆਓ ਆਪਾਂ ਜਥੇਦਾਰ ਜੀ ਕੋਲੋਂ ਜੋ ਬਚਨ ਸ਼੍ਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਫਿਰ ਫਤਿਹ ਬੁਲਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਤੱਕ ਸਿੰਘ ਗੱਜਣਗੇ ਨਹੀਂ ਨਾ, ਉਦੋਂ ਤੱਕ ਗੱਲ ਨਹੀਂ ਬਣਨੀ। ਅਸੀਂ ਢਿੱਲੇ ਬਹੁਤ ਪੈ ਗਏ ਹਾਂ। ਆਪਾਂ ਆਪਣੇ ਅੰਦਰ ਝਾਤੀ ਮਾਰੀਏ ਨਾ, ਬੜੇ ਪਿੱਛੇ ਚਲੇ ਗਏ ਹਾਂ। ਅੱਜ ਮੇਰੇ ਵੀਰ ਸਤਿਕਾਰਯੋਗ ਖਜਾਨ ਸਿੰਘ ਜੀ ਚੀਕਾ, ਜਿਨ੍ਹਾਂ ਨੂੰ ਮੈਨੂੰ ਆਵਾਜ਼ ਦਿੱਤੀ ਕਿ ਵੀਰ ਤੁਸੀਂ ਆਉਣਾ ਹੈ, ਮੇਰੇ ਸਤਿਕਾਰਯੋਗ ਬਾਬਾ ਹਰਬੰਸ ਸਿੰਘ ਜੀ ਵੀ ਇੱਥੇ ਬੈਠੇ ਨੇ, ਅਮਰਜੀਤ ਸਿੰਘ ਖਾਲਸਾ ਜੀ, ਗੁਰਮੇਲ ਸਿੰਘ ਜੀ ਬਾਬਾ ਜੀ, ਤੇ ਹੋਰ ਸਤਿਕਾਰਯੋਗ ਜਗਦੀਪ ਸਿੰਘ ਜੀ, ਸਾਰੇ ਵੀਰ, ਸਰਦਾਰ ਗੁਰਦੀਪ ਸਿੰਘ ਜੀ ਝੜੂਨੀ, ਗੁਰਨਾਮ ਸਿੰਘ ਦੇ ਭਰਾ ਕਿਸਾਨ ਯੂਨੀਅਨ ਤੋਂ, ਉਹ ਵੀ ਸਾਡੇ ਨਾਲ ਆਏ ਨੇ। ਸਾਡੇ ਸਤਿਕਾਰਯੋਗ ਚੇਅਰਮੈਨ ਨੇ ਸ੍ਰੀ ਅਕਾਲ ਸਾਹਿਬ ਸੇਵਾ ਸੁਸਾਇਟੀ ਧਰਮ ਪ੍ਰਚਾਰ ਜਥੇਬੰਦੀ ਹਰਿਆਣਾ ਦਾਸ, ਉਸ ਸੰਸਥਾ ਤੋਂ ਜਥੇਦਾਰ ਹੈ, ਜੋ ਕਿ ਗੁਰੂ ਸਾਹਿਬ ਆਪ ਸਹਾਈ ਹੋ ਕੇ ਸੇਵਾਵਾਂ ਲੈਂਦੇ ਨੇ। ਤੋ ਅੱਜ ਦਾ ਜਿਹੜਾ ਵਿਸ਼ਾ ਹੈ, ਜੋ ਕਿ ਗੁਰਮੁਖ ਪਰਿਵਾਰ ਦੇ ਜਿਹੜੇ ਘਰ ਟਏ ਨੇ, ਇਹ ਬਹੁਤ ਗੰਭੀਰ ਵਿਸ਼ਾ ਹੈ ਅਤੇ ਇਹਦੇ 'ਤੇ ਸਾਨੂੰ ਇਕੱਤਰਿਤ ਹੋਣਾ ਚਾਹੀਦਾ ਹੈ ਵੱਡੇ ਪੱਧਰ 'ਤੇ। ਇਹ ਛੋਟੀਆਂ ਸਭਾਵਾਂ ਕਰਕੇ ਗੱਲ ਨਹੀਂ ਬਣਨੀ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਾਂਗਾ, ਜਿਹੜੇ ਇੱਥੇ ਆਏ ਨੇ ਉਹ ਇੱਕ ਟਾਈਮ ਨਿਸ਼ਚਿਤ ਕਰਨ ਤੇ ਇਹ ਸਰਪੰਚ ਕੋਲੋਂ ਹੀ ਘਰ ਬਣਵਾਏ ਜਾਣ। ਇਹ ਉਹਦੇ ਕੋਲੋਂ ਹੀ ਘਰ ਬਣਵਾਏ ਜਾਣ ਜਿਹਨੇ ਡੇਗੇ ਨੇ, ਕਿਉਂਕਿ ਪ੍ਰਸ਼ਾਸਨ ਦਾ ਫਰਜ਼ ਬਣਦਾ ਹੈ ਕਿ ਪਹਿਲਾਂ ਕੋਈ ਅਲਟੀਮੇਟ ਦੇਵੇ, ਪਹਿਲਾਂ ਕੋਈ ਸੂਚਨਾ ਦੇਵੇ। ਲੇਕਿਨ ਮੈਨੂੰ ਪਤਾ ਲੱਗਿਆ ਵੀ ਇੱਥੇ ਆਲਰੇਡੀ ਕੋਈ ਵੀ ਸੂਚਨਾ ਨਹੀਂ ਦਿੱਤੀ ਗਈ। ਇਹ ਸਾਰੇ ਆਮ ਧੱਕਾ ਹੈ ਤੇ ਜ਼ੋਰ ਜਿੱਥੇ ਜ਼ੁਲਮ ਹੋਵੇ, ਸਿੱਖ ਉੱਥੇ ਖੜਿਆ ਹੁੰਦਾ। ਸਿੱਖ ਦਾ ਉੱਥੇ ਫਰਜ਼ ਹੈ, ਕਿਤੇ ਵੀ ਜ਼ੁਲਮ ਹੁੰਦਾ ਚਾਹੇ ਉਹ ਕਿਸੇ ਵੀ ਧਰਮ ਤੇ ਦੂਜੇ ਤੇ ਵੀ ਹੋਵੇ। ਮਾਨਸ ਕੀ ਜਾਤ सब एको पहचान, अवल अल्लाह नूर हो पाया, कुदरत के सब बंदे, एक नूर ते सब जग उपजया, कौन भले कौन मंदे। साडा किसे नाल वैर नहीं, सानू सब एक समान नज़र आते ने। साडे गुरु घरां च लंगर चलते ने, वो एक समान चलते ने, किसी नू जात नहीं पूछी जाती, किसी नू बांह तो फड़ के उठाया नहीं जाता लंगर च भी तू कित्थों आया, तू सिर मोना क्यों है। सिर्फ इन्ना जरूर बेनती की जाती है, भरावा कोई नशा ना लैके अंदर आई, कोई माड़ा काम करके ना अंदर आई, सिर ढक के आई, सत्कार नाल आई, गुरु दा सिख बन के आई, सिखड़ा बन के आई। तेरे अंदर भावना होवे गुरु दे प्रति, बस भावें लांबे केस करे, भावें घड़ मुंडाए, असी उधर भी नहीं जाते। जेड़े जुड़े ने वो जुड़े ने, कुछ यह जे भी ने जेड़े हिंदू भरा ने, लेकिन वो भी अंदरों जुड़े ने, उन्हां दी भी एक चाहत हैगी आ। काफ़ी लोग हुण जुड़ भी रहे ने, काफ़ी सिख भी बन गए ने। हुणी वीर पाला राम जी ना हैगा, लेकिन उन्हां दे उत्ते दिहाड़ी भी है ते केस भी है। मैं तो कहूँ अज दा जकारा छड्डो भी पाला सिंह उहदा नाम होना चाहिए, उन्हें सिंह लिखना चाहिए अपने नाम, पाला राम ना लिखे। सो कहने का मतलब हैगा भी देखो आपां नूं हुण जागृत होना पैना, साडे नाल धक्के हो रहे ने और असीं अवेसले हो रहे हैं। जरूरत हैगी है भी सारे सत्कारयोग वीर बैठ के एक मता पकाण, और जिन्ने मेरे वीर आए ने ये सारे आपां रल मिल के उद्यम करिए, एक वड्डा इकट्ठ इत्थे करिए ताकि प्रशासन नूं, सरकार नूं पता लगे कि जे सिख जाग जाए ना, फिर उहदा जिहड़ा पूरा हरजाना करना पैना। ते सिख फिर पिछे नहीं हटदा, ते जो करदा कहंदा वो करके हटदा।
ਲੇਕਿਨ ਅੱਜ ਸਾਡੀ ਕਹਿਣੀ ਕਥਨੀ 'ਚ ਬਹੁਤ ਫਰਕ ਹੈ। ਇੱਥੇ ਆਵਾਂਗੇ, ਫੋਟੋਆਂ ਬਣਵਾ ਲਾਂਗੇ, ਵੀਡੀਓ ਬਣਵਾ ਲਾਂਗੇ ਤੇ ਲੋਕਾਂ 'ਚ ਪ੍ਰਚਲਿਤ ਹੋ ਜਾਾਂਗੇ, ਬਟ ਆਊਟਪੁੱਟ ਕੁਝ ਵੀ ਨਹੀਂ ਹੈ। ਵਾਸਤਵਿਕਤਾ ਬੜੀ ਦੂਰ ਚਲ ਜਾਂਦੀ ਜਾ ਰਹੀ ਹੈ। ਮੇਰੀ ਹੱਥ ਜੋੜ ਕੇ ਬੇਨਤੀ, ਮੈਂ ਆਪਣੇ ਸਮੇਤ ਕਹਿਣਾ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਆਪਣੇ ਸਮੇਤ ਕਹਿਣਾ ਵੀ ਸਾਨੂੰ ਇਹਨਾਂ ਗੱਲਾਂ 'ਤੇ ਧਿਆਨ ਦੇਣਾ ਚਾਹੀਦਾ ਤੇ ਸਾਨੂੰ ਵੱਧ ਚੜ ਕੇ ਹੱਲਾ ਮਾਰਨਾ ਚਾਹੀਦਾ। ਜਿੱਥੇ ਵੀ ਕੋਈ ਧੱਕਾ ਹੋਵੇ, ਕਿਸੇ ਵੀ ਮੁਜ਼ਲਮ ਤੇ ਜੋ ਵੀ ਧੱਕਾ ਹੋਵੇ, ਗਰੀਬ ਹੋਵੇ ਚਾਹੇ ਕਿਸੇ ਜਾਤੀ ਦਾ ਵੀ ਹੋਵੇ, ਆਪਾਂ ਉੱਥੇ ਗੁਰਸਿੱਖ ਦੇ ਰੂਪ 'ਚ ਅਸੀਂ ਸਿਪਾਹੀ ਹੈਗੇ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ। ਅਸੀਂ ਕੌਣ ਆ? ਸਿਪਾਹੀ ਆ। ਸਾਨੂੰ ਫੌਜ ਬਣਾਈ ਹੈ ਸਾਡੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਐਜ ਏ ਮਿਲਟਰੀ। ਮੈਨੂੰ ਕੋਈ ਕਹਿ ਦਿੰਦੇ ਨੇ ਬਈ ਸਿੱਖ ਬਾਰੇ, ਮੈਂ ਕਿਹਾ ਭਾਈ ਖਾਲਸਾ ਵੀ ਸਿੱਖ ਕੀ ਹੈ? ਮੈਂ ਕਿਹਾ ਵੀ ਸਿੱਖ ਇੱਕ ਸਿੱਖੜਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਿੱਖ ਬਣਾਇਆ, ਉਸ ਤੋਂ ਸਿੱਖੀ ਚੱਲੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਸਿਪਾਹੀ ਬਣਾਇਆ, ਸਾਨੂੰ ਕਕਾਰਾਂ ਦੀ ਬਖਸ਼ਿਸ਼ ਕੀਤੀ। ਜਿਵੇਂ ਮਿਲਟਰੀ ਵਾਲਿਆਂ ਕੋਲ ਆਪਣੀ ਵਰਦੀ ਹੁੰਦੀ ਹੈ, ਉਹਦੇ ਨਾਲ ਪਹਿਚਾਣਿਆ ਜਾਂਦਾ ਹੈ ਕਿ ਫੌਜੀ ਹੈ, ਇਹ ਫੌਜ 'ਚ ਹੈਗਾ, ਇਹ ਫੌਜੀ ਹੈ। ਉਹ ਭਾਵੇਂ ਕਿਸੇ ਜਾਤ ਦਾ ਹੁੰਦਾ ਹੈ, ਲੇਕਿਨ ਉਹਨੂੰ ਕੀ ਕਹਿੰਦੇ? ਫੌਜੀ ਹੈ ਭਾਈ, ਫਲਾਣੇ ਦਾ ਮੁੰਡਾ ਫੌਜ 'ਚ ਹੈਗਾ, ਫੌਜੀ ਹੈ। ਉਹਦਾ ਫੌਜੀ ਨਾਂ ਪੈ ਜਾਂਦਾ, ਉਹਦੀ ਜਾਤ ਖਤਮ ਹੋ ਜਾਂਦੀ ਹੈ। ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਸਿੱਖ ਬਣਾਇਆ। ਜਦੋਂ ਕਕਾਰ ਅਸੀਂ ਧਾਰਨ ਕਰ ਲਏ, ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖਾਂ, ਉਹਦੇ ਸਿਪਾਹੀ ਹਾਂ, ਤਾਂ ਸਾਡੀ ਜਾਤ ਸਭ ਕੁਝ ਖਤਮ ਹੋ ਜਾਂਦਾ ਹੈ। ਕੋਈ ਜਾਤ ਵਰਨ ਸਾਡਾ ਕੁਝ ਨਹੀਂ ਹੈਗਾ। ਅਸੀਂ ਕੇਵਲ ਤੇ ਕੇਵਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖਾਂ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਜਿਹੜੀ 12 ਦੇ ਵਧੇਕ ਬਚਨ ਨੇ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਤਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਇਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਬਚਨ ਨੇ ਕਿ ਜੇ ਤੂੰ ਪ੍ਰੇਮ ਦੀ ਖੇਡ ਖੇਡਣੀ ਹੈ, ਪਹਿਲੇ ਪਾਤਸ਼ਾਹ ਤੋਂ ਹੀ ਇਹ ਸ਼ਰਤ ਰੱਖ ਦਿੱਤੀ ਗਈ ਹੈ। 10ਵੇਂ ਤੋਂ 10 ਜਾਮਾਂ ਨੂੰ ਪੂਰੀ ਕਰਨ ਤੇ ਲੱਗਿਆ। 10 ਜਾਮੇ ਜਿਹੜੇ ਗੁਰੂਆਂ ਦੇ ਹੋਏ ਨੇ, ਉਹ 10 ਜਾਮਿਆਂ 'ਚ ਪੂਰੀ ਹੋਈ ਹੈ, ਜਦ ਜਾ ਕੇ ਫਿਰ ਸਿਪਾਹੀ ਅਸੀਂ ਬਣੇ ਆ। 10ਵੇਂ ਜਾਮੇ 'ਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਰੀ ਪੂਰੀ ਕੀਤੀ ਹੈ। ਤੇ ਜਿਹਨੇ ਪ੍ਰੇਮ ਦੀ ਖੇਡ ਖੇਡਣੀ ਹੈ, ਉਹ ਆਪਣੇ ਆਪ ਨਿਸ਼ਾਵਰ ਕਰਨਾ। ਆਪ ਗਵਾਏ ਤਾਂ ਸੋ ਪਏ, ਔਰ ਕੈਸੀ ਚਤੁਰਾਈ। ਪਹਿਲਾਂ ਅਸੀਂ ਆਪਣਾ ਆਪਾ ਖੋਣਾ ਹੈ, ਆਪ ਗਵਾਣਾ ਹੈ। ਐਵੇਂ ਥੋੜੀ ਬੰਦ ਕੱਟ ਗਏ, ਐਵੇਂ ਥੋੜੀ ਖੋਪੜੀਆਂ ਲੈ ਗਈ, ਐਵੇਂ ਥੋੜੀ ਆਰਿਆਂ ਨਾਲ ਕੱਟ ਗਏ। ਉਹਨਾਂ ਨੇ ਆਪਣਾ ਆਪਾ ਗਵਾ ਦਿੱਤਾ। ਜਦੋਂ ਆਪਣਾ ਆਪਾ ਗਵਾਇਆ ਤੇ ਫਿਰ ਆਰਿਆਂ ਦਾ ਵੀ ਪਤਾ ਨਹੀਂ ਲੱਗਿਆ, ਬੰਨ ਕੱਟ ਗਏ, ਉਹਨਾਂ ਦਾ ਵੀ ਨਹੀਂ ਪਤਾ ਲੱਗਿਆ। ਉਬਲ ਦੇ ਦੇਗਾਂ ਵਿੱਚ ਉਬਾਲੇ ਗਏ, ਉਹਦਾ ਵੀ ਨਹੀਂ ਪਤਾ ਲੱਗਿਆ। ਉਹ ਵੀ ਹੱਸ ਕੇ ਸਾਰਾ ਸਹਿ ਲਿਆ। ਤੇ ਜਾਗਣ ਦੀ ਲੋੜ ਹੈ, ਅੱਗੇ ਹੋਣ ਦੀ ਲੋੜ ਹੈ। ਕੋਈ ਬੰਦਾ ਇਹ ਨਾ ਸੋਚੇ ਕਿ ਮੈਂ ਨਹੀਂ ਜਾਵਾਂਗਾ ਤਾਂ ਕੀ ਹੋ ਜਾਏਗਾ। ਹਰ ਬੰਦਾ ਆਪਣੇ ਆਪ ਨੂੰ ਇੱਕ ਸਿਪਾਹੀ ਦੇ ਤੌਰ ਤੇ ਅੱਗੇ ਪੇਸ਼ ਕਰੇ ਕਿ ਮੇਰਾ ਵੀ ਫਰਜ਼ ਹੈ, ਮੈਂ ਵੀ ਉੱਥੇ ਜਾਵਾਂ, ਮੈਂ 4 ਭਰਾਵਾਂ ਨੂੰ ਹੋਰ ਉੱਥੇ ਲੈ ਕੇ ਜਾਵਾਂ। ਜਿੱਥੇ ਕੋਈ ਧੱਕਾ ਹੋ ਰਿਹਾ ਹੈ, ਉੱਥੇ ਜਾ ਕੇ ਅਸੀਂ ਆਪਣੇ ਗੱਲ ਕਰੀਏ, ਉਹਦਾ ਵਿਰੋਧ ਕਰੀਏ। ਜੇਕਰ ਅਸੀਂ ਜਿੱਥੇ ਗਲਤ ਹੋ ਰਿਹਾ ਉਹਨੂੰ ਗਲਤ ਨਹੀਂ ਆਖਾਂਗੇ ਤੇ ਸਾਨੂੰ ਉਹਦਾ ਲੇਖਾ ਦੇਣਾ ਪੈਣਾ। ਅਸੀਂ ਦੋਸ਼ੀ ਹੋਵਾਂਗੇ, ਅਸੀਂ ਗੁਰੂ ਘਰ ਦੇ ਦੋਸ਼ੀ ਹੋਵਾਂਗੇ। ਜੇਕਰ ਅਸੀਂ ਗਲਤ ਨੂੰ ਗਲਤ ਨਹੀਂ ਕਹਿੰਦੇ, ਅਸੀਂ ਚੁੱਪੀ ਸਾਧ ਲੈਂਦੇ ਆ। ਚੁੱਪੀ ਜਿਹੜੀ ਮਹਾਭਾਰਤ ਵਿੱਚ ਸਾਧੀ ਗਈ ਸੀ, ਉਹਦੇ ਤੇ ਦੇਖੋ ਫਿਰ ਕੀ ਹਾਲ ਹੋਇਆ ਸੀਗਾ। ਦ੍ਰੋਪਦੀ ਦਾ ਚੀਰਹਰਣ ਹੋਇਆ, ਉਦੋਂ ਚੁੱਪੀ ਸਾਧੀ ਗਈ, ਲੇਕਿਨ ਉਹਦਾ ਰਿਜ਼ਲਟ ਮਾੜੇ ਹੋਏ। ਇਸ ਕਰਕੇ ਬੇਨਤੀ ਹੈ ਭਾਈ, ਸਾਰਿਆਂ ਨੇ ਹੱਲਾ ਮਾਰਨਾ ਹੈ। ਆਪਾਂ ਸਾਰਿਆਂ ਨੇ ਰਲ ਕੇ ਇਹ ਜਿਹੜਾ ਘਰ ਹੈ ਗੁਰਮੁਖ ਪਰਿਵਾਰ ਦਾ, ਉਹ ਆਪਾਂ ਨੇ ਰਲ ਮਿਲ ਕੇ ਬਣਵਾਉਣਾ ਹੈ।
ਪਹਿਲੀ ਗੱਲ ਤਾਂ ਮੈਂ ਬੇਨਤੀ ਕਰਦਾ ਸਰਪੰਚ ਕੋਲੋਂ ਹੀ ਬਣਵਾਇਆ ਜਾਏ ਤੇ ਤੁਹਾਨੂੰ ਪਤਾ ਲੱਗੇ ਵੀ ਘਰ ਕਿਵੇਂ ਡਿੱਗੀਦੇ ਨੇ ਤੇ ਸਿੰਘਾਂ ਨਾਲ ਪੰਗੇ ਕਿਵੇਂ ਲਈਦੇ ਨੇ। ਇੰਨੀ ਕੁ ਬੇਨਤੀਆਂ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਇੱਥੇ ਜੋ ਕੁਝ ਸੱਜਣ ਪੁੱਜੇ ਹੈ, ਮੈਂ ਬੁਲਾਉਣ ਤੋਂ ਪਹਿਲਾਂ ਕੁਝ ਨਾਮ ਲਾਂਗਾ। ਸੋ ਰਾਜਿੰਦਰ ਸਿੰਘ ਜੀ ਬਕਾਲਾ, ਸੁਖਦੇਵ ਸਿੰਘ ਜੀ ਗੋਬਿੰਦਗੜ੍ਹ ਸਾਬਕਾ ਪ੍ਰੈਜ਼ੀਡੈਂਟ ਹਰਿਆਣਾ ਸ਼੍ਰੋਮਣੀ ਅਕਾਲੀ ਦਲ, ਗੁਲਜ਼ਾਰ ਸਿੰਘ ਜੀ ਨੀਤ ਸਿੰਘ, ਸੇਵਾ ਸਿੰਘ ਮਹਿਮਲ, ਸੁਖਵਿੰਦਰ ਸਿੰਘ ਜੀ ਝੱਬਰ ਅਸੰਧ ਤੋਂ, ਕਰਨੈਲ ਸਿੰਘ ਜੀ ਨਿਮਨਾਬਾਦ। ਸੋ ਮੈਂ ਬੇਨਤੀ ਕਰਾਂਗਾ ਗੁਲਜ਼ਾਰ ਸਿੰਘ ਨੀਤ ਸਿੰਘ ਜੀ ਨੂੰ। ਸੋ ਪਲ ਇੱਕ ਬੇਨਤੀ ਹੈ ਕਿ ਸਮਾਂ ਸੀਮਤ, ਕਿਉਂਕਿ ਬੜੇ ਬੁਲਾਰੇ ਹੈ, ਸਭ ਨੇ ਬੋਲਣਾ ਹੈ, ਸਭ ਨੇ ਆਪਣੀ ਵਿਚਾਰ ਦੇਣੀ ਹੈ। ਤੇ ਇੱਕ ਬੇਨਤੀ ਹੋਰ ਹੈ ਕਿ ਮੇਰੇ ਵੀਰ ਜਦੋਂ ਕੋਈ ਗੱਡੀ ਲੈ ਕੇ ਆਉਂਦਾ ਸਾਰੀਆਂ ਪਰੇ ਹੀ ਖਿਲਾਰ, ਕਿਉਂਕਿ ਸੰਗਤ ਹੈ। ਜਦੋਂ ਇੱਧਰ ਗੱਡੀ ਲੈ ਕੇ ਆਉਂਦੇ ਨੇ ਘੱਟਾ ਉੱਡ ਕੇ ਐਨੂੰ ਆਉਂਦਾ। ਜਿਹੜੀ ਵੀ ਗੱਡੀ ਆਏ ਪਰਲੇ ਪਾਸੋਂ ਹੀ, ਪਰਲੇ ਪੈਲੀਆਂ 'ਚ ਖਾਲੀ ਸਾਰੀ ਜ਼ਮੀਨ ਉਧਰ ਖਿਲਾਰੀ ਜਾਵੇ, ਜਿਹੜਾ ਘਾਟਾ ਨਾ ਸੰਗਤਾਂ ਤੇ ਪਵੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਮੇਰੇ ਵੀਰ ਨੇ ਬੋਲਣਾ ਹੈ ਸਟੇਜ ਤੇ ਆ ਕੇ ਨਾਮ ਜ਼ਰੂਰ ਲਿਖਾ ਦੇਵੇ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਅੱਜ ਜਿਹੜੇ ਮਸਲੇ ਤੇ ਅਸੀਂ ਇੱਥੇ ਇਕੱਠੇ ਹੋਏ ਆ, ਇਹ ਆਪਾਂ ਸਾਰਿਆਂ ਨੂੰ ਹੀ ਪਤਾ ਵੀ ਕਿਸ ਮਸਲੇ ਤੇ ਇਕੱਠੇ ਹੋਏ ਆ। ਤੇ ਪਿੰਡ ਦੇ ਸਰਪੰਚਾਂ ਨੂੰ ਜਿਹੜੀ ਕੀਤੀ ਹੋਈ ਕਾਰਵਾਈ ਏ ਉਹ ਕਿੰਨੀ ਕੁ ਜਾਇਜ਼ ਹੈ ਤੇ ਕਿੰਨੀ ਕੁ ਨਜਾਇਜ਼ ਹੈ। ਕਬਜ਼ੇ ਤੇ ਹਰ ਪਿੰਡ ਦੇ ਵਿੱਚ ਨੇ। ਅਸੀਂ ਜਦੋਂ ਪਿਛਲੇ ਸਾਲ ਜ਼ਮੀਨ ਦਾ ਕਬਜ਼ਾ ਲਿਆ ਸੀ, ਉਸ ਟਾਈਮ ਮੌਕੇ ਤੇ ਸਾਂ ਪ੍ਰਸ਼ਾਸਨ ਨਾਲ ਗੱਲ ਕਰਕੇ ਟਾਈਮ ਲੈ ਕੇ ਮਕਾਨ ਦਾ ਵੀ ਮਕਾਨ ਇਹਨਾਂ ਕਿਸਾਨ ਸਾਥੀਆਂ ਦਾ ਰਹਿਆ ਜਾਏ। ਜ਼ਮੀਨ ਦਾ ਕਬਜ਼ਾ ਤੁਸੀਂ ਲੈਣਾ ਹੈ, ਠੀਕ ਹੈ, ਕੋਰਟ ਦੇ ਵਿੱਚ ਕੇਸ ਵਿਚਾਰਦੇ ਨੇ ਤੇ ਕੋਰਟ ਵਾਲੀ ਆਦੇਸ਼ ਨੇ ਜ਼ਮੀਨ ਦੇ ਵੀ ਇਹ ਜ਼ਮੀਨ ਖਾਲੀ ਕੀਤੀ ਜਾਏ। ਪਰ ਅਫਸੋਸ ਸਿੱਖ ਪਰਿਵਾਰ ਨਾਲ ਧੱਕਾ ਹੋਇਆ ਮਕਾਨ ਦਾ ਉਦੋਂ ਵੀ ਕਿਹਾ ਸੀ ਖੁੱਲ੍ਹ ਕੇ ਪ੍ਰਸ਼ਾਸਨ ਨੂੰ ਵੀ ਮਕਾਨ 1947 ਦੇ ਵਿੱਚ ਬੈਠਾ ਹੋਇਆ ਪਰਿਵਾਰ ਇੱਥੇ ਮਕਾਨ ਦੇ ਵਿੱਚ, ਇਹ ਮਕਾਨ ਨੂੰ ਨਾ ਹਿਲਾਇਆ ਜਾਏ। ਪਰ ਪਿੰਡ ਦੀ ਜਿਹੜਾ ਸਰਪੰਚ ਹੈ, ਕਿਉਂਕਿ ਇਹ ਅਸੀਂ ਨਜ਼ਦੀਕ ਆ, ਸਾਨੂੰ ਜ਼ਿਆਦਾ ਪਤਾ ਹੈ ਪਿੰਡ ਦੀ ਵੋਟਾਂ ਦੀ ਜਿਹੜੀ ਰਾਜਨੀਤੀ ਹੈ ਕਿਤੇ ਨਾ ਕਿਤੇ ਉਹ ਪ੍ਰਮਾਣ ਸਾਹਮਣੇ ਦਿਸਦੀ ਪਈ ਹੈ। ਕਿਉਂਕਿ ਇਹ ਪਰਿਵਾਰ ਦੂਜੀ ਪਾਰਟੀ ਨਾਲ ਸੀ ਤੇ ਇਹ ਪਰਿਵਾਰ ਜਿਹੜਾ ਸਰਪੰਚ ਬਣਿਆ ਹੈ ਇਹ ਇਹਨਾਂ ਦੇ ਖਿਲਾਫ ਸੀ ਸ਼ੁਰੂ ਤੋਂ ਲੈ ਕੇ। ਅੱਜ ਵੀ ਜਿਹੜਾ ਧੱਕਾ ਹੋਇਆ ਹੈ ਇਹ ਖਿਲਾਫ ਦੇ ਨਜ਼ਰੀਏ ਹੋਇਆ ਹੈ, ਕਿਉਂਕਿ ਪਿੰਡ ਦੇ ਵਿੱਚ ਤੇ ਥਾਂ ਤੇ ਕਬਜ਼ੇ ਹੋਏ ਨੇ। ਅਗਰ ਸਰਪੰਚ ਦੀ ਇੰਨੀ ਕੁ ਇਮਾਨਦਾਰੀ ਦੀ ਛਵੀ ਹੈ, ਉਹ ਕਿਤੇ ਹੋਰ ਕਬਜ਼ਾ ਕਿਉਂ ਨਹੀਂ ਕਰਵਾਇਆ ਉਹਨੇ ਮੁਕਤ? ਪਿੰਡ ਦੇ ਕਬਜ਼ੇ ਆਪਾਂ ਸਾਰੇ ਜਾਣਦੇ ਹਾਂ, ਛੱਪੜਾਂ ਦੇ ਨੇ, ਜ਼ਮੀਨਾਂ ਦੇ ਨੇ, ਲੋਕਾਂ ਦੇ ਮਕਾਨ ਬਣੇ ਹੋਏ ਨੇ। ਪਰ ਨਹੀਂ, ਕਿਤੇ ਨਾ ਕਿਤੇ ਜਿੱਦਾਂ ਦੀ ਬੀਜੇਪੀ ਸਰਕਾਰ ਕੇਂਦਰ ਵਿੱਚ ਆਈ ਹੈ 2014 ਤੋਂ ਲੈ ਕੇ, ਕਿਤੇ ਨਾ ਕਿਤੇ ਸਿੱਖ ਭਰਾ ਜਿੱਥੇ ਬਹੁ ਸੰਖਿਆ ਘੱਟ ਗਿਣਤੀ ਦੇ ਲੋਕ ਨੇ ਉੱਥੇ ਧੱਕਾ ਹੋ ਰਿਹਾ ਹੈ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿੰਨੇ ਵੀ ਸੱਜਣ ਸਾਡੇ ਇਸ ਇਲਾਕੇ ਦੇ ਵਿੱਚ ਆਏ ਨੇ ਬਾਹਰੋਂ ਚੱਲ ਕੇ, ਤੇ ਆਪਾਂ ਵੀ ਇੱਕ ਮਤਾ ਬਣਾਈਏ, ਖਾਲੀ ਸਟੇਜ ਤੇ ਬੋਲ ਕੇ ਨਾ ਚਲੇ ਜਾਈਏ। ਇਹ ਮਕਾਨ ਕਿਵੇਂ ਬਣੇ, ਇਸ ਮਕਾਨ ਨੂੰ ਕਿਵੇਂ ਬਣਾਇਆ ਜਾਏ, ਉਹ ਅੱਜ ਇੱਥੋਂ ਫੈਸਲਾ ਕੀਤਾ ਜਾਏ। ਕਿਉਂਕਿ ਬਣਾਣਾ ਅਸੀਂ ਮਹਾਰਾਜ ਗੁਰੂ ਨਾਨਕ ਦੇਵ ਦੀ ਜਿਹੜੀ ਇਹ ਸੰਪਰਦਾ ਚੱਲਦੀ ਪਈ ਹੈ, ਇਹ ਸક્ષਮ ਹੈ ਹਰ ਕੰਮ ਕਰਨ ਨੂੰ। ਨਾ ਅਸੀਂ ਸਰਕਾਰ ਤੇ ਡਿਪੈਂਡ ਕਰਨੇ ਆ ਤੇ ਨਾ ਕਿਸੇ ਸਰਪੰਚ ਤੇ ਕਰਨੇ ਆ। ਹਾਂ, ਸਰਪੰਚ ਤੇ ਅਗਰ ਪ੍ਰੈਸ਼ਰ ਪਏ ਸੰਗਤ ਦਾ ਤੇ ਸਰਪੰਚ ਤੋਂ ਬਣਵਾਇਆ ਜਾਏ ਤੇ ਬਹੁਤ ਵੱਡੀ ਗੱਲ ਹੈ, ਇੱਕ ਮੈਸੇਜ ਜਾਏਗਾ ਆਲ ਵਰਲਡ ਦੇ ਅੰਦਰ। ਅਗਰ ਸਰਪੰਚ ਉਸ ਪਾਸੇ ਨਹੀਂ ਆਵੇ ਤੇ ਮੇਰਾ ਇੱਕ ਹੱਥ ਜੋੜ ਕੇ ਸੁਝਾਅ ਹੈ ਸੰਗਤ ਨੂੰ ਕਿ ਇੱਥੋਂ ਅੱਜ ਫੈਸਲਾ ਲੈ ਕੇ ਜਾਈਏ, ਇਹਨਾਂ ਕਿਸਾਨ ਵੀਰਾਂ ਦਾ ਕਿਵੇਂ ਮਕਾਨ ਬਣਾਇਆ ਜਾਏ, ਕਿਵੇਂ ਨੀਂਹ ਪੱਥਰ ਰੱਖਿਆ ਜਾਏ, ਉਹਦੇ ਵਾਸਤੇ ਆਪਾਂ ਰਣਨੀਤੀ ਬਣਾਈਏ। ਸੋ ਇੰਨੇ ਕੁ ਵਿਚਾਰ ਨੇ ਮੇਰੇ। ਅੱਗੇ ਜਿਹੜੇ ਵੀ ਬੁਲਾਰੇ ਹੁਣ ਇਹ ਤੇ ਜ਼ਿਆਦਾ ਫੋਕਸ ਰੱਖੇ ਵੀ ਮਕਾਨ ਕਿਵੇਂ ਬਣੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਧੰਨਵਾਦੀ ਹਾਂ ਭਾਈ ਸਾਹਿਬ ਜੀ ਦਾ। ਬੇਨਤੀ ਕਰਾਂਗਾ ਸੇਵਾ ਸਿੰਘ ਜੀ ਨੂੰ, ਉਹ ਜ਼ਰੂਰ ਆਉਣ ਸਟੇਜ ਤੇ। ਸੇਵਾ ਸਿੰਘ ਜੀ ਮਹਿਮਲ। ਸੋ ਮੈਂ ਇੱਕ ਗੱਲ ਹੋਰ ਕਹਿ ਦਿਆਂ, ਜਿੰਨਾ ਚਿਰ ਤੱਕ ਵੀਰ ਜੀ ਹੁੰਦੇ ਆ ਸਟੇਜ ਤੇ, ਕਿ ਪਰਿਵਾਰ ਨਾਲ ਕੱਲ੍ਹ ਵੀ ਤੇ ਪਰਸੋਂ ਵੀ ਵਾਰਤਾਲਾਪ ਹੋਈ ਕਿ ਪੁਲਿਸ ਵਾਲੇ ਆਏ।
ਉਹ ਕਹਿੰਦੇ ਜੀ ਤੁਸੀਂ ਨਾ ਬਹਿ ਕੇ ਜੋ ਕਾਨੂੰਨ ਦੇ ਦਾਇਰੇ ਦੇ ਵਿੱਚ ਹੈ ਨਾ ਉਹ ਨਿਬੇੜ ਲਓ। ਜਿੱਦਣ ਮਕਾਨ ਢਾਣ ਆਏ ਸੀ ਉਦੋਂ ਕਾਨੂੰਨ ਦੇ ਦਾਇਰੇ ਵਿੱਚ ਆਏ ਸਨ। ਅੱਜ ਕਹਿੰਦੇ ਆ ਸਾਨੂੰ ਕਾਨੂੰਨ ਦੇ ਦਾਇਰੇ ਵਿੱਚ ਆ ਜਾਓ। ਸਰਪੰਚ ਨੇ ਗੱਫਾ ਦੇਤਾ ਹੋਣਾ ਨਾ। ਹੋਰ ਇਹ ਨਾ ਸੋਚਣ ਕਿ ਜੇ ਸਰਪੰਚ ਤੇ ਕੇਸ ਦਰਜ ਹੁੰਦਾ ਨਾ ਤੇ ਪ੍ਰਸ਼ਾਸਨ ਤੇ ਵੀ ਹੁੰਦਾ। ਸਭ ਤੋਂ ਪਹਿਲਾਂ ਮੇਰੇ ਵੀਰ ਕਹਿੰਦੇ ਮਕਾਨਾਂ ਦੇ ਬਾਰੇ ਬਣਾਉਣ ਦੀ, ਮੈਂ ਇਹ ਗੱਲ ਕਹਿਣਾ ਵੀ ਆਪਾਂ ਇੱਥੇ ਜ਼ੋਰ ਦੀ ਕਿ ਇਹਦੇ ਉੱਤੇ ਕੇਸ ਦਰਜ ਕਰਾਈਏ ਡਕੈਤੀ ਦਾ, ਇਹਦੇ ਉੱਤੇ ਜ਼ਰੂਰ ਵਿਚਾਰ ਕਰੋ। ਇੱਥੇ ਕਿਉਂ ਨਹੀਂ ਆਪਾਂ ਵਿਚਾਰ ਕਰਦੇ ਕਿ ਇੰਨਾ ਧੱਕਾ ਮਕਾਨ ਤੇ ਜਿਹੜਾ ਮਰਜ਼ੀ ਮੇਰਾ ਵੀਰ ਇੱਕ ਵੀਰ ਨੂੰ ਕਹਿ ਦਿਓ ਬਣਾ ਦੂਗਾ, ਕਿ ਜੇ ਬੰਦੇ ਨੂੰ ਕਹਾਂਗੇ ਬਣਾ ਦੇਣਗੇ ਫਿਰ ਉਹਨੂੰ ਤਾਂ ਕੱਖ ਨਾ ਹੋਇਆ, ਫਿਰ ਕੱਲ ਨੂੰ ਹੋਰ ਨੂੰ ਕਿਸੇ ਨੂੰ ਸੇਕ ਲਾਊਗਾ। ਸੋ ਇਸ ਕਰਕੇ ਇਹਦੇ ਉੱਤੇ ਜ਼ਰੂਰ ਵਿਚਾਰ ਦਿਓ। ਜਿਹੜਾ ਮੇਰਾ ਵੀਰ ਉੱਤੇ ਜ਼ਰੂਰ ਇਸ ਗੱਲ ਦੇ ਉੱਤੇ ਬੋਲੇ ਕਿ ਕੇਸ ਦਰਜ ਕਰਾਉਣਾ ਚਾਹੀਦਾ ਕਿ ਨਹੀਂ ਕਰਾਉਣਾ। ਮੇਰੀ ਮਾਤਾਵਾਂ ਭੈਣਾਂ ਬੱਚੀਆਂ ਬੈਠੀਆਂ, ਇਹਨਾਂ ਦਾ ਵੀ ਧੰਨਵਾਦ ਹੈ ਜੋ ਅੱਜ ਕਿਸਾਨ ਵੀਰਾਂ ਦੇ ਦੁੱਖ ਵਿੱਚ ਆ ਕੇ ਹਾਜ਼ਰ ਹੋਈਆਂ ਨੇ। ਆਓ ਜੀ ਭਾਈ ਸੇਵਾ ਸਿੰਘ ਕੋਲ ਬਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਬਾਬਾ ਗੁਰਮੀਤ ਸਿੰਘ ਹਜੂਰ ਸਾਹਿਬ ਵਾਲੇ ਸੰਗਤਾਂ ਦੇ ਵਿੱਚ ਪਹੁੰਚੇ ਹਨ, ਸੋ ਬਹੁਤ ਬਹੁਤ ਧੰਨਵਾਦ ਮਹਾਂਪੁਰਸ਼ਾਂ ਦਾ। ਜਦੋਂ ਵੀ ਸਾਡੇ ਏਰੀਏ ਦੇ ਵਿੱਚ ਜਾਂ ਸਿੱਖ ਜਗਤ ਦੇ ਵਿੱਚ ਸਿੱਖਾਂ ਦੀ ਹਿੱਤਾਂ ਦੀ ਗੱਲ ਆਉਂਦੀ ਹੈ, ਬਾਬਾ ਗੁਰਮੀਤ ਸਿੰਘ ਡਾਚਰ ਵਾਲੇ ਇਹ ਸਭ ਤੋਂ ਅੱਗੇ ਸਾਨੂੰ ਮਿਲਦੇ ਹਨ। ਸੋ ਇਹ ਸਾਡੇ ਏਰੀਏ ਦੇ ਉਹ ਮਹਾਂਪੁਰਸ਼ ਹਨ ਜੋ ਰਾਜਨੀਤਿਕ ਦਲ ਤੋਂ ਜਾਂ ਕਿਸੇ ਪਾਰਟੀ ਤੋਂ ਉੱਪਰ ਉੱਠ ਕੇ ਸਿੱਖਾਂ ਦੀ ਹਿੱਤ ਦੀ ਗੱਲ ਕਰਦੇ ਹਨ। ਮਹਾਂਪੁਰਸ਼ ਇੱਥੇ ਪਹੁੰਚੇ ਹਨ। ਨਗਰ ਵੱਲੋਂ ਸੰਗਤਾਂ ਵੱਲੋਂ ਮਹਾਂਪੁਰਸ਼ਾਂ ਦਾ ਜੀ ਆਇਆਂ ਕਿਹਾ ਜਾਂਦਾ ਹੈ। ਸਾਧ ਸੰਗਤ ਜੀ, ਸਾਰਿਆਂ ਨੂੰ ਜਿਵੇਂ ਪਤਾ ਹੀ ਹੈ ਕਿ ਇਹ ਜੋ ਘਟਨਾ ਅਮੂਪੁਰ ਵਿਖੇ ਸਿੱਖ ਪਰਿਵਾਰਾਂ ਨਾਲ ਹੋਈ ਹੈ, ਪਿਛਲੇ ਦਿਨਾਂ ਤੋਂ ਸ਼੍ਰੋਮਣੀ ਕਮੇਟੀ ਹਰਿਆਣਾ, ਸ਼੍ਰੋਮਣੀ ਕਮੇਟੀ ਅੰਮ੍ਰਿਤਸਰ, ਉਹਨਾਂ ਨੇ ਵੀ ਬਹੁਤ ਵੱਡੇ ਪੱਧਰ ਤੇ ਸਹਿਯੋਗ ਕੀਤਾ ਹੈ। ਸਾਡੇ ਪਿੰਡ ਦੇ ਨੌਜਵਾਨ, ਹੋਰ ਸੰਗਤਾਂ, ਕਿਸਾਨ ਜਥੇਬੰਦੀਆਂ ਨੇ ਜਿੱਥੋਂ ਤੱਕ ਕਿਸੇ ਦੀ ਚੱਲਦੀ ਹੈ, ਉਹਨਾਂ ਨੇ ਮੀਡੀਆ ਦੇ ਥਰੂ ਅੱਜ ਸੰਗਤ ਨੂੰ ਇਕੱਠਾ ਕਰਨ ਦਾ ਇੱਕ ਯਤਨ ਕੀਤਾ ਹੈ। ਮੈਂ ਆਪਣੇ ਵਿਚਾਰ 1 ਮਿੰਟ ਦੇ ਵਿੱਚ ਦੇ ਕੇ ਸਮਾਪਤੀ ਕਰਾਂਗਾ। ਜੋ ਇਹ ਪਰਿਵਾਰਾਂ ਦੇ ਮਕਾਨ ਢਾਏ ਗਏ ਹਨ, ਇਹ ਅੱਜ ਜੋ ਵੀ ਪ੍ਰਚਾਰਕ ਇੱਥੇ ਬੋਲੇ, ਆਪਾਂ ਨੇ ਉਹਨਾਂ ਦਾ ਮਕਾਨ ਕਿਵੇਂ ਬਣਾਇਆ ਜਾਣਾ ਹੈ, ਇਸ ਤੇ ਰਣਨੀਤੀ ਦੇ ਕੰਮ ਕੀਤਾ ਜਾਵੇ। ਸਰਪੰਚ ਦੇ ਖਿਲਾਫ ਜ਼ਰੂਰ ਕਾਰਵਾਈ ਕੀਤੀ ਜਾਵੇ। ਜੇ ਸਰਪੰਚ ਦੇ ਖਿਲਾਫ ਕਾਰਵਾਈ ਅਸੀਂ ਇੰਨੇ ਇਕੱਠ ਦੇ ਵਿੱਚ ਨਾ ਕਰਵਾ ਪਾਏ ਤੇ ਇਹ ਵੀ ਸਾਡੀ ਹਾਰ ਹੋ ਜਾਣੀ ਜੇ, ਕਿਉਂਕਿ ਇਹ ਸਰਪੰਚ, ਇਹਨਾਂ ਦਾ ਇਤਿਹਾਸ ਸਾਨੂੰ ਬਿਲਕੁਲ ਨਜ਼ਦੀਕ ਪਿੰਡ ਪੈਂਦਾ ਹੈ, ਸਾਨੂੰ ਪਤਾ ਹੈ, ਕਿਉਂਕਿ ਇਹ ਸਿੱਖ ਵਿਰੋਧੀ ਹਨ। ਸੋ ਬੇਨਤੀ ਹੈ ਕਿ ਸਿੱਖ ਜੋ ਪਰਿਵਾਰਾਂ ਦੇ ਮਕਾਨ ਢਾਏ ਗਏ ਹਨ, ਉਹਨਾਂ ਦਾ ਮਕਾਨ ਕਿਵੇਂ ਬਣਾਇਆ ਜਾਣਾ ਹੈ। ਸਾਰੇ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਵੀ ਪਹੁੰਚੀਆਂ ਹਨ। ਸਾਰੀ ਮੀਟਿੰਗ ਕਰਕੇ ਇੱਕ ਰੂਪਰੇਖਾ ਤਿਆਰ ਕਰਕੇ ਆਪਾਂ ਕੋਸ਼ਿਸ਼ ਕਰਨੀ ਹੈ ਕਿ ਛੇਤੀ ਤੋਂ ਛੇਤੀ ਇਹਨਾਂ ਦਾ ਮਕਾਨ ਬਣਾਇਆ ਜਾਵੇ ਤੇ ਸਰਪੰਚ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਸੀਂ ਪ੍ਰਸ਼ਾਸਨ ਤੋਂ ਕਰਵਾਉਣੀ ਹੈ। ਇਹ ਹੀ ਸਾਡੀ ਮੰਗ ਹੈ। ਭਾਈ ਵਡਾਲਾ ਸਾਹਿਬ ਜੀ ਵੀ ਸੰਗਤਾਂ ਰੂਪ ਵਿੱਚ ਪਹੁੰਚੇ ਹਨ। ਇਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਧੰਨਵਾਦ ਕਰਨੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜਥੇਦਾਰ ਸੰਤ ਬਾਬਾ ਗੁਰਮੀਤ ਸਿੰਘ ਜੀ ਕਾਰ ਸੇਵਾ ਹਜੂਰ ਸਾਹਿਬ ਵਾਲੇ, ਜੋ ਸਾਡੇ ਇਲਾਕੇ ਦਾ ਥੰਮ ਨੇ ਮਹਾਂਪੁਰਸ਼। ਜਦੋਂ ਵੀ ਸਿੱਖ ਕੌਮ ਨੂੰ ਜਾਂ ਕਿਸੇ ਵੀ ਗਰੀਬ ਪਰਿਵਾਰ ਨੂੰ, ਭਾਵੇਂ ਉਹ ਕਿਸੇ ਵੀ ਬਲਾਦਰੀ ਦਾ ਹੋਏ, ਜਦੋਂ ਵੀ ਲੋੜ ਪਈ ਉਹ ਨਾਲ ਖਲੋਂਦੇ ਰਹੇ ਨੇ। ਭਾਈ ਬਲਦੇਵ ਸਿੰਘ ਜੀ ਵਡਾਲਾ ਅਤੀ ਸਤਿਕਾਰਯੋਗ ਸਾਡੇ, ਉਸ ਦਿਨ ਤੋਂ ਫੋਨ ਦੇ ਨਾਲ ਗੱਲਬਾਤ ਹੋਈ। ਇੱਥੇ ਉਹ ਮੁੱਖ ਮੰਤਰੀ ਹਰਿਆਣੇ ਨੂੰ ਵੀ ਮਿਲੇ, ਉਹ ਵੀ ਆਪਣੇ ਵਿੱਚ ਪਹੁੰਚੇ ਨੇ। ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਨੇ ਆ ਜੀ। ਤੇ ਇੱਕ ਬੇਨਤੀ ਬਾਬਾ ਜੀ ਵੱਲੋਂ ਆਈ ਏ, ਸੰਤ ਬਾਬਾ ਗੁਰਮੀਤ ਸਿੰਘ ਜੀ ਵੱਲੋਂ, ਕਿ ਇਹ ਜਿਹੜਾ ਅੱਜ ਦਾ ਸਾਡਾ ਮਸਲਾ ਹੈ, ਇਹ ਇੱਕ ਧੱਕਾਸ਼ਾਹੀ ਦੇ ਖਿਲਾਫ ਹੈ। ਇਹ ਨਾ ਕੋਈ ਇਹਦੇ 'ਚ ਹਿੰਦੂ ਸਿੱਖ ਵਾਲਾ ਕੋਈ ਮਸਲਾ ਨਹੀਂ, ਇਹ ਮਜਲੂਮ ਨਾਲ ਧੱਕੇ ਦੀ ਗੱਲ ਹੈ। ਮਜਲੂਮ ਨਾਲ ਧੱਕੇ ਲਈ ਸਾਡੇ ਗੁਰੂ ਸਾਹਿਬ ਵੀ ਲੜਦੇ ਰਹੇ ਨੇ। ਸਾਡਾ ਇੱਕ ਬਾਲਮੀਕ ਵੀਰ ਵੀ ਅੱਗੇ, ਉਹ ਵੀ ਆ ਕੇ ਆਪਣਾ ਦਰਦ ਦੱਸ ਕੇ ਗਿਆ ਹੈ, ਸਰਪੰਚ ਕਿਵੇਂ ਧੱਕਾ ਕਰਦਾ ਪਿਆ। ਇਹ ਕਿਸੇ ਇੱਕ ਨਾਲ ਨਹੀਂ, ਇਹ ਸਾਰਿਆਂ ਨਾਲ ਧੱਕਾ ਕਰਦਾ ਪਿਆ। ਤੇ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ, ਜਿਨ੍ਹਾਂ ਨਾਲ ਵੀ ਇਹ ਸਰਪੰਚ ਧੱਕਾ ਕਰਦਾ ਪਿਆ, ਆਪਾਂ ਪੂਰੇ ਪਿੰਡ ਉਹਨਾਂ ਸਾਰੇ ਗਰੀਬਾਂ ਨਾਲ ਖਲੋਣਾ ਹੈ।
ਤੇ ਜੇ ਪੰਚਾਇਤੀ ਜ਼ਮੀਨ ਦੀ ਗੱਲ ਕਰੀਏ ਕਿਸੇ ਇੱਕ ਪਿੰਡ ਨਹੀਂ ਸਾਰੇ ਪਿੰਡਾਂ ਕਿਸਾਨ ਭਰਾਵੋ, ਆਓ ਸਭ ਤੋਂ ਪਹਿਲਾਂ ਚੜ੍ਹਦੀ ਕਲਾ ਵਾਲੇ ਪਾਸੇ ਜਾਈਏ। ਕਲਗੀਧਰ ਪਾਤਸ਼ਾਹ ਦੀ ਬਖਸ਼ੀ ਅਸੀਸ ਤੇ ਬਖਸ਼ਿਸ਼, ਚੜ੍ਹਦੀ ਕਲਾ ਦੀ ਪ੍ਰਤੀਕ, ਬਹਾਦਰੀ ਤੇ ਸੁਜਾਤ ਦੀ ਦਾਤੀ, ਜ਼ਿੰਦਗੀ ਰਮਕਾਉਣ ਵਾਲੀ, ਜੀਵਨ ਪਲਟਾਉਣ ਵਾਲੀ, ਸੁਰਤ ਵਿੱਚ ਔਜਾਂ ਤੇ ਮੌਜਾਂ ਪ੍ਰਦਾਨ ਕਰਨ ਵਾਲੀ ਫਤਿਹ ਦੀ ਸਾਂਝ ਆਪਸੀ ਪ੍ਰਗਟ ਕਰੀਏ। ਸਾਰੇ ਹੀ ਆਪਣੇ ਰਸਮ ਨੂੰ ਪਵਿੱਤਰ ਕਰਦੇ ਹੋਏ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਸਲਾ ਹੈ ਅੱਜ ਇੱਕ ਪਰਿਵਾਰ ਨਾਲ ਧੱਕੇ ਦਾ। ਚਾਹੇ ਉਹ ਪਰਿਵਾਰ ਹਿੰਦੂ ਵੀ ਹੋ ਸਕਦਾ ਸੀ, ਉਹ ਰਾਜਪੂਤ ਵੀ ਹੋ ਸਕਦਾ ਸੀ, ਉਹ ਬਾਲਮੀਕੀ ਵੀ ਹੋ ਸਕਦਾ ਸੀ, ਜ਼ਰੂਰੀ ਨਹੀਂ ਕਿ ਉਹ ਸਿੱਖ ਹੀ ਹੋਏ। ਤੇ ਭਰਾਵੋ, ਸਾਨੂੰ ਤੇ ਸਿੱਖ ਕੌਮ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਜਿਸ ਦਿਨ ਇਸ ਮਾਤਲੋਕ ਤੇ ਆਏ ਤਾਂ ਉਹਨਾਂ ਇੱਕ ਹੀ ਚੀਜ਼ ਤੱਕੀ ਕਿ ਇਹ ਅਹਿਲਕਾਰ, ਇਹ ਬਾਦਸ਼ਾਹ, ਇਹ ਜਰਵਾਨੇ ਗਰੀਬਾਂ ਨੂੰ ਲਤਾੜ ਰਹੇ ਨੇ, ਗਰੀਬਾਂ ਦੇ ਉੱਤੇ ਜ਼ੁਲਮ ਕਰ ਰਹੇ ਨੇ। ਤੇ ਗੁਰੂ ਨਾਨਕ ਪਾਤਸ਼ਾਹ ਚਾਰ ਉਦਾਸੀਆਂ ਕਰਕੇ ਉਹਨਾਂ ਨੇ ਸਾਨੂੰ ਰੰਗ ਲਾਇਆ ਕਿ ਉੱਠੋ ਜਾਗੋ। ਚਾਰ ਉਦਾਸੀਆਂ ਦੇ ਅੰਦਰ ਜਾਗਰਤ ਪੈਦਾ ਕੀਤੀ ਤੇ ਬਾਬਰ ਦੇ ਦਰਬਾਰ ਜਾ ਕੇ ਉਹਨੂੰ ਕਿਹਾ, ਜਾਬਰ ਹੈ ਤੂੰ, ਬਾਬਰ ਨਹੀਂ ਤੂੰ ਜਾਬਰ ਹੈ। ਤੇ ਕਲਗੀਧਰ ਪਾਤਸ਼ਾਹ ਨੇ ਅਮਲੀ ਜਾਮਾ ਬਣਾਇਆ, ਉਹਨਾਂ ਗਰੀਬ ਪਰਿਵਾਰਾਂ ਦੇ ਵਿੱਚੋਂ ਪੰਥ ਸਾਜ ਦਿੱਤਾ, ਪੰਥ ਨੂੰ ਸਾਜਿਆ ਤੇ ਅੱਗੇ ਜਾ ਕੇ ਉਹ ਪੰਥ ਨੂੰ ਜ਼ਿੰਮੇਵਾਰੀਆਂ ਸੌਂਪ ਦਿੱਤੀਆਂ ਗਈਆਂ। ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਇਹਨਾਂ ਜਰਵਾਨਿਆਂ ਕੋਲੋਂ ਜਾਇਦਾਦਾਂ ਖੋਹ ਕੇ ਗਰੀਬਾਂ 'ਚ ਵੰਡੀਆਂ। ਤੇ ਅੱਜ ਦੀਆਂ ਸਰਕਾਰਾਂ ਕੀ ਕਰ ਰਹੀਆਂ ਹਨ? ਫਿਰ ਉਹੀ ਪਰਿਵਾਰਾਂ ਤੋਂ, ਗਰੀਬਾਂ ਤੋਂ, ਮਜ਼ਲੂਮਾਂ ਤੋਂ ਖੋਹ ਕੇ ਤੇ ਆਪਣੇ ਕਬਜ਼ੇ ਕਰ ਰਹੀਆਂ ਹਨ। ਕਿ ਸਰਕਾਰ ਨੂੰ ਭੁੱਖ ਹੈ ਜ਼ਮੀਨ ਦੀ? ਸਰਕਾਰ ਆਉਂਦੀ ਹੈ ਪਬਲਿਕ ਨੂੰ ਵਸਾਉਣ ਵਾਸਤੇ। ਜੇ ਪਿੰਡ ਦਾ ਸਰਪੰਚ ਵੀ ਚੁਣਿਆ ਜਾਏ ਤਾਂ ਵੇਖੀਏ ਉਹ ਇਸ ਵਾਸਤੇ ਹੁੰਦਾ ਹੈ ਕਿ ਸਰਕਾਰ ਦਾ ਕੋਈ ਅਫਸਰ, ਸਰਕਾਰ ਦਾ ਕੋਈ ਅਹਿਲਕਾਰ ਮੇਰੇ ਪਿੰਡ ਨਾਲ, ਮੇਰੇ ਇਲਾਕੇ ਨਾਲ ਕੋਈ ਧੱਕਾ ਹੁੰਦਾ ਹੈ ਤਾਂ ਮੈਂ ਉੱਥੇ ਅੜਾਂ। ਤੇ ਇੱਥੇ ਉਲਟਾ ਸਰਪੰਚ ਹੀ ਗਲਤ ਕਰ ਰਿਹਾ ਹੈ। ਪਿੰਡ ਦਾ ਮੈਂਬਰ ਪੰਚਾਇਤ ਵੀ ਇਹ ਜ਼ਿੰਮੇਵਾਰੀ ਸਮਝਦਾ ਹੈ, ਪਰ ਹੈਰਾਨਗੀ ਵੀ ਸਾਰੀ ਪੰਚਾਇਤ ਇੱਕ ਪਾਸੇ ਹੋ ਗਈ। ਨਿਰਾ ਇੱਥੇ ਅਮੂਪੁਰ ਪਿੰਡ 'ਚ ਨਹੀਂ, ਹੋਰਾਂ ਪਿੰਡਾਂ 'ਚ ਵੀ ਇਹ ਕਾਰਨਾਮੇ ਹੋਣੇ ਨੇ। ਉਹ ਕਿਸੇ ਤੇ ਵੀ ਹੋ ਸਕਦੇ ਹਨ, ਉਹ ਰੋਡ ਭਰਾ ਤੇ ਵੀ ਹੋ ਸਕਦੇ ਹਨ, ਜਾਟ ਭਰਾ ਤੇ ਵੀ ਹੋ ਸਕਦੇ ਹਨ, ਸੈਣੀ ਭਰਾ ਤੇ ਵੀ ਹੋ ਸਕਦੇ ਹਨ, ਉਹ ਰਾਜਪੂਤ ਤੇ ਵੀ ਹੋ ਸਕਦੇ ਹਨ, ਸਿੱਖ ਤੇ ਵੀ ਹੋ ਸਕਦੇ ਹਨ, ਕਿਸੇ ਰੰਗਰੇਟੇ ਸਿੰਘ ਤੇ ਵੀ ਹੋ ਸਕਦੇ ਹਨ, ਕਿਸੇ ਤੇ ਵੀ ਹੋ ਸਕਦਾ ਹੈ। ਉਹ ਸਾਰੇ ਪਿੰਡਾਂ ਜ਼ਮੀਨਾਂ ਹਨ ਤਾਂ ਸਾਰਿਆਂ ਨੇ ਕੁਛ ਨਾ ਕੁਛ, ਕਿਰੇ ਨਾ ਕਿਰੇ ਆਪਣਾ ਮਕਾਨ ਬਣਾਇਆ ਹੈ, ਕਿਸੇ ਨੇ ਕੋਈ ਵਾੜਾ ਬਣਾਇਆ ਹੈ, ਕਿਸੇ ਨੇ ਕੋਈ ਥੋੜਾ ਬਾਲਾ ਸਬਜ਼ੀ ਲਾਈ ਹੈ। ਇਹ ਸਰਕਾਰ ਦੀ ਸੋਚ ਗਲਤ ਹੈ। ਤੇ ਆਪਾਂ ਨੇ ਜਿਹੜੀ ਕਮੇਟੀ ਬਣਾਉਣੀ ਨੇ ਉਹਨੂੰ ਪੂਰੇ ਹਰਿਆਣੇ ਲੈਵਲ ਤੇ ਬਣਾਉਣੀ ਹੈ, ਜਾਂ ਅੱਗੇ ਜਾ ਕੇ ਪੂਰੇ ਭਾਰਤ ਲੈਵਲ ਤੇ ਵੀ ਬਣ ਜਾਏ। ਅੱਗੇ ਜਿੱਥੇ ਸਾਡੇ ਕਿਸਾਨ ਯੂਨੀਅਨ ਸੰਘਰਸ਼ ਕੀਤਾ ਤੇ ਤੁਸੀਂ ਕੁਛ ਨਾ ਕੁਛ ਲੈ ਡਿੱਗੇ। ਬੇਸ਼ੱਕ ਸਾਰਾ ਕੋਈ ਸਿਰੇ ਨਹੀਂ ਚੜਿਆ, ਪਰ ਤੁਹਾਡਾ ਸੰਘਰਸ਼ ਜਾਰੀ ਹੈ। ਉਸੇ ਤਰ੍ਹਾਂ ਜਿਹੜੀ ਕਮੇਟੀ ਅੱਜ ਇੱਥੇ ਬਣਾਉਣੀ ਹੈ ਨਾ, ਉਹ ਕਮੇਟੀ ਪੂਰੇ ਵੱਡੇ ਲੈਵਲ ਤੇ ਬਣਾਉਣੀ। ਵੀ ਧੱਕਾ ਕਿਸੇ ਨਾਲ ਵੀ ਹੋ ਸਕਦਾ ਹੈ, ਕਿਸੇ ਜਾਤੀ ਨਾਲ ਵੀ ਹੋ ਸਕਦਾ ਹੈ। ਜ਼ਰੂਰੀ ਨਹੀਂ ਕਿ ਆਪਾਂ ਸਿੱਖ ਦੀ ਗੱਲ ਕਰੀ ਜਾਈਏ, ਇੱਥੇ ਧੱਕੇ ਦੇ ਖਿਲਾਫ ਜਾਣਾ ਆਪਾਂ। ਉਹ ਜਿਹੜੀ ਸਾਡੇ ਨਾਲ ਧੱਕਾ ਹੋਇਆ ਹੈ, ਮਕਾਨ ਜਿਹੜਾ ਬਣਾਉਣਾ ਹੈ, ਉਹਦੇ ਵਾਸਤੇ ਭਰਾਓ ਬੇਸ਼ੱਕ ਸਰਪੰਚ ਤੋਂ ਬਣਵਾਇਆ ਜਾਏ, ਸਰਕਾਰ ਤੋਂ ਬਣਵਾਇਆ ਜਾਏ, ਸੰਯੋਗ ਤੁਹਾਡਾ ਰਹਿਣਾ ਹੈ ਤੇ ਨਾਲ ਤੁਹਾਡੇ ਜਿਹੜਾ ਦਬਾਅ ਹੈ ਉਹ ਰਹਿਣਾ ਹੈ, ਤਾਂ ਬਣਨਾ ਹੈ। ਖਾਲੀ ਇਹ ਨਹੀਂ ਕਿ ਪੈਸਾ ਤਾਂ ਬੜਾ ਇਕੱਠਾ ਹੋ ਜਾਏਗਾ, ਪੈਸਾ ਤਾਂ ਹੋਣਾ ਇੱਥੇ ਬੈਠੇ ਬੈਠੇ ਤੁਸੀਂ ਜਿੰਨਾ ਮਰਜ਼ੀ ਇਕੱਠਾ ਕਰ ਸਕਦੇ ਹੋ, ਪਰ ਜਿਹੜਾ ਪਿੱਛੇ ਤੁਹਾਡਾ ਦਬਾਅ ਰਹੇਗਾ ਨਾ, ਮਕਾਨ ਜੇ ਬਣਨਾ ਤਾਂ ਉਹਦੇ ਨਾਲ ਬਣਨਾ ਹੈ। ਤੇ ਜੇ ਜ਼ਮੀਨ ਵੀ ਇਹ ਪਿੱਛੇ 60 ਸਾਲ ਤੋਂ ਜਾਂ 70 ਸਾਲ ਤੋਂ ਵਾਹੁੰਦੇ ਆ ਰਹੇ ਸਨ, ਤੇ ਸਰਕਾਰ ਨੂੰ ਉਹਦੇ ਬਾਰੇ ਵੀ ਸੋਚਣਾ ਚਾਹੀਦਾ। ਇਹਨਾਂ ਤੋਂ ਮੁਆਵਜ਼ਾ ਲੈ ਕੇ ਇਹਨਾਂ ਨੂੰ ਜ਼ਮੀਨ ਇਹਨਾਂ ਨਾ ਕੀਤੀ ਜਾ ਸਕਦੀ, ਕਿਸ਼ਤਾਂ ਬਣੀਆਂ ਜਾ ਸਕਦੀਆਂ ਨੇ। ਕਿ ਸਰਕਾਰ ਨੂੰ ਜ਼ਮੀਨ ਹੀ ਚਾਹੀਦੀ ਹੈ ਜਾਂ ਪਿੰਡ ਦੇ ਸਰਪੰਚ ਨੂੰ ਜ਼ਮੀਨ ਚਾਹੀਦੀ ਹੈ? ਇਹਨਾਂ ਗੱਲਾਂ ਦੇ ਸਾਰਿਆਂ ਵਿਚਾਰ ਕਰਨੀ ਆਪਾਂ। ਇੱਕ ਕਮੇਟੀ ਬੜੇ ਵੱਡੇ ਲੈਵਲ ਤੇ ਬਣਾਈ ਜਾਏ। ਸੋ ਜ਼ਿਆਦਾ ਨਾ ਕਹਿੰਦਾ ਹੋਇਆ, ਥੋੜੇ ਸਮੇਂ 'ਚ ਹੀ ਆਪ ਜੀ ਤੋਂ ਖਿਮਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗਰੇਜ਼ ਸਿੰਘ ਪੰਨੂ ਮੈਂ ਬੇਨਤੀ ਕਰਾਂਗਾ ਆ ਜਾਣ। ਸੋ ਜਿਸ ਦਿਨ ਅਸੀਂ ਇੱਥੇ ਆਏ ਸਾਂ
ਬਾਬਾ ਹਰਬੰਸ ਸਿੰਘ ਜੀ, ਭਾਈ ਖਜਾਨ ਸਿੰਘ ਜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਿਮਰਜੀਤ ਸਿੰਘ ਮਾਨ ਤੋਂ ਜੋ ਹਰਿਆਣੇ ਦੇ ਪ੍ਰੈਜ਼ੀਡੈਂਟ ਹਨ, ਵਾਈਸ ਪ੍ਰੈਜ਼ੀਡੈਂਟ। ਸੋ ਨਾਲ ਹੀ ਫਿਰ ਦਾਸ ਨੇ ਭਾਈ ਬਲਦੇਵ ਸਿੰਘ ਜੀ ਵਡਾਲਾ ਜੀ ਦੇ ਨਾਲ, ਪਹਿਲਾਂ ਬਾਬਾ ਜਗਜੀਤ ਸਿੰਘ ਜੀ ਨਾਲ ਮੇਰੀ ਗੱਲ ਹੋਈ, ਫਿਰ ਬਲਦੇਵ ਸਿੰਘ ਵਡਾਲਾ ਜੀ ਨਾਲ ਗੱਲ ਹੋਈ। ਇਹਨਾਂ ਨੇ ਤੁਰਤ ਫੁਰਤ ਹੀ ਉਸੇ ਵਕਤ ਹੀ ਚੰਡੀਗੜ੍ਹ ਪਹੁੰਚ ਗਏ ਤੇ ਜਾ ਕੇ ਹਰਿਆਣੇ ਦੇ ਜੋ ਮਾਨਨੀय ਯੋਗ ਨਾਇਬ ਸਿੰਘ ਸੈਣੀ ਮੁੱਖ ਮੰਤਰੀ ਨੂੰ ਜੋ ਦਰਖਾਸਤ ਦਿੱਤੀ ਕਿ ਘੱਟ ਗਿਣਤੀ ਦੇ ਜਿੱਤੇ ਘੱਟ ਪਰਿਵਾਰ ਹੈ ਸਿੱਖਾਂ ਦੇ, ਉਹਨਾਂ ਨਾਲ ਬਹੁਤ ਧੱਕਾ ਹੋਇਆ, ਤੁਹਾਡੀ ਜਾਣਕਾਰੀ 'ਚ ਨਹੀਂ, ਜਾਣਕਾਰੀ ਦੇ ਵਿੱਚ ਤਾਂ ਹੈ ਸੀ ਪਰ ਜਾਣ ਕੇ ਘੇਸਲੇ ਬਣ ਕੇ ਬੈਠੇ। ਕਿੰਨੇ ਦਿਨ ਹੋ ਗਏ ਭਾਈ ਸਾਹਿਬ ਜੀ ਨੂੰ ਦਰਖਾਸਤ ਦੇ ਕੇ ਇਹਨੂੰ ਅੱਜ ਤੱਕ ਸਗੋਂ ਉਲਟਾ ਹੀ ਦਾਸ ਹੁਣੇ ਕਹਿ ਘਟਿਆ ਕਿ ਕਹਿ ਰਿਹਾ ਹੈ ਕਿ ਤੁਸੀਂ ਕਾਨੂੰਨ ਦੇ ਦਾਇਰੇ ਵਿੱਚ ਨਿਬੇੜ ਲਿਓ। ਜਿੱਦਣ ਮਕਾਨ ਢਾਏ ਉਦੋਂ ਕਾਨੂੰਨ ਦੇ ਦਾਇਰੇ ਦੇ ਵਿੱਚ ਸੀ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਸੋ ਮੈਂ ਜ਼ਿਆਦਾ ਟਾਈਮ ਨਾ ਲਵਾਂ, ਭਾਈ ਬਲਦੇਵ ਸਿੰਘ ਵਡਾਲਾ ਜੀ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਉਸੇ ਵਕਤ ਹੀ ਕਾਰਵਾਈ ਕੀਤੀ। ਸੋ ਅੱਗੇ ਵੀ ਜੋ ਪੈਰਵਾਈ ਹੋਏਗੀ ਜ਼ਰੂਰ ਕਰਨਗੇ। ਸੋ ਆਓ ਭਾਈ ਸਾਹਿਬ ਜੀ ਕੋਲ ਵਿਚਾਰ ਸਰਵਣ ਕਰੀਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਹਾਜ਼ਰ ਨਾਜ਼ਰ ਮੰਨਦੇ ਹੋਏ ਸਮੂਹ ਸਾਧ ਸੰਗਤ ਜੀ ਗੱਜ ਕੇ ਫਤਿਹ ਬੁਲਾਓ ਕਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਮੂਹ ਸਿੱਖ ਸੰਗਤ ਦਾ ਜੋ ਇੱਕ ਧੱਕੇਸ਼ਾਹੀ ਦੇ ਖਿਲਾਫ ਇੱਥੇ ਅਸੀਂ ਸਾਰੇ ਇਕੱਤਰ ਹੋਏ ਹਾਂ। ਇਹ ਤੁਸੀਂ ਸਾਰੇ ਧੰਨਵਾਦੀ ਹੋ ਇਸ ਚੀਜ਼ ਦੇ। ਦੂਸਰਾ ਮੈਂ ਇੱਕ ਬੇਨਤੀ ਕਰਦਿਆਂ, ਮੈਂ ਪੇਸ਼ੇ ਤੋਂ ਵਕੀਲ ਹਾਂ ਤੇ ਪਿਛਲੇ ਲਗਭਗ 10 ਸਾਲ ਤੋਂ ਜਿਹੜੇ ਸਿੱਖ ਨਜਾਇਜ਼ ਕੇਸਾਂ 'ਚ ਨੇ ਤੇ ਪੁਲਿਸ ਨੇ ਜਿਨ੍ਹਾਂ ਤੇ UAPA ਲਾਇਆ ਹਰਿਆਣੇ ਦੇ ਵਿੱਚ, ਉਹ ਸਾਰੇ ਕੇਸਾਂ ਦੀ ਪੈਰਵੀ ਦਾਸ ਕਰ ਰਿਹਾ ਔਰ ਫ੍ਰੀ ਆਫ ਕੋਸਟ ਕਰ ਰਿਹਾ। ਇੱਕ ਮੈਂ ਬੇਨਤੀ ਹੋਰ ਕਰਦੇ ਹਾਂ, ਅਸੀਂ ਇੱਥੇ ਆਏ ਹਾਂ, ਮੈਨੂੰ ਕੁਝ ਜ਼ਿਆਦਾ ਕਾਗਜ਼ੀ ਕਾਰਵਾਈ ਦਾ ਤਾਂ ਨਹੀਂ ਪਤਾ ਕਿਉਂਕਿ ਮੈਂ ਹੁਣੇ ਹੀ ਆਇਆ, ਪਰ ਮੈਂ ਹੁਣੇ ਵੀਰਾਂ ਤੋਂ ਇੱਕ ਦੋ ਨੁਕਤੇ ਪੁੱਛੇ ਹੈ। ਇਹ ਸਟੈਂਡਰਡ ਲਾ ਆਫ ਸੁਪਰੀਮ ਕੋਰਟ ਹੈ ਕਿ ਜਿਹੜੀ ਪੰਚਾਇਤ ਦੀ ਜ਼ਮੀਨ ਹੈ, ਸ਼ਾਮਲਾਤ ਜ਼ਮੀਨ ਹੈ, ਗਊ ਚਰਾਤ ਦੀ ਜ਼ਮੀਨ ਹੈ, ਉਹਦੇ ਤੇ ਕਬਜ਼ਾ ਮੌਕੇ ਦੀ ਪੰਚਾਇਤ ਦਾ ਹੁੰਦਾ, ਮਲਕੀਤੀ ਉਹਨਾਂ ਦੀ ਮੰਨੀ ਜਾਂਦੀ ਹੈ। ਇਹ ਬੜਾ ਸਟੈਂਡਰਡ ਲਾਅ ਹੈ। ਪਰ ਜੇ ਇੱਥੇ ਕੋਈ ਬੰਦਾ ਇਸ ਪੰਚਾਇਤੀ ਜ਼ਮੀਨ ਤੇ ਘਰ ਬਣਾ ਕੇ ਬੈਠਾ ਜਾਂ ਉਹਨੇ ਕੋਈ ਡੰਗਰਾਂ ਦਾ ਵਾੜਾ ਬਣਾਇਆ ਹੋਇਆ ਜਾਂ ਉਹ ਜ਼ਮੀਨ ਨੂੰ ਵਾਹ ਰਿਹਾ, ਤੇ ਜੇ ਸਰਕਾਰ ਨੇ ਉਹਨਾਂ ਨੂੰ ਬੇਦਖਲ ਕਰਨਾ ਹੈ, ਉਹਦਾ ਪੂਰਾ ਇੱਕ ਪ੍ਰੋਸੀਜਰ ਹੈ, ਉਹਦਾ ਇੱਕ ਢੰਗ ਹੈ। ਸਭ ਤੋਂ ਪਹਿਲਾ ਢੰਗ ਇਹ ਹੈ ਵੀ ਲਿਖਤੀ ਨੋਟਿਸ ਆਉਂਦਾ ਹੈ ਪਰਿਵਾਰ ਨੂੰ ਵੀ ਫਲਾਂ ਤਰੀਕ ਤੱਕ ਤੁਸੀਂ ਖਾਲੀ ਕਰ ਦਿਓ, ਨਹੀਂ ਅਸੀਂ ਇਹਨੂੰ ਢਾਹ ਦਿਆਂਗੇ। ਪਰ ਮੈਨੂੰ ਪਤਾ ਲੱਗਾ ਹੈ, ਵੀਰ ਜੀ ਹੁਣਾਂ ਦੱਸਿਆ ਮੈਨੂੰ ਵੀ ਕੋਈ ਪ੍ਰਾਇਰ ਨੋਟਿਸ ਜਿਹੜਾ ਹੈ ਪਰਿਵਾਰ ਨੂੰ ਨਹੀਂ ਆਇਆ। ਜੇ ਨਹੀਂ ਆਇਆ ਤੇ ਇਹਦੇ ਉੱਪਰ ਅਸੀਂ ਬਹੁਤ ਵੱਡਾ ਸਟੈਂਡ ਕਾਨੂੰਨੀ ਤੌਰ ਤੇ ਵੀ ਲੈ ਸਕਦੇ ਹਾਂ। ਮੈਨੂੰ ਇਹ ਹੁਣ ਪਰਿਵਾਰ ਦੱਸ ਸਕਦਾ ਵੀ ਉਹਨਾਂ ਨੂੰ ਆਇਆ ਕਿ ਨਹੀਂ ਆਇਆ। ਜੇ ਨਹੀਂ ਆਇਆ ਤੇ ਬਿਲਕੁਲ ਇਸ ਚੀਜ਼ ਤੇ ਸਟੇ ਹੋ ਸਕਦਾ ਔਰ ਇਹ ਮਕਾਨ ਦੁਬਾਰਾ ਪੈ ਸਕਦੇ ਨੇ, ਕੋਈ ਰੋਕ ਨਹੀਂ ਸਕਦਾ ਤੁਹਾਨੂੰ ਜੇ ਨਹੀਂ ਆਇਆ ਤੇ। ਦੂਸਰੀ ਗੱਲ, ਜਿਹੜਾ ਸਰਪੰਚ ਦਾ ਅਸੀਂ ਬਾਰ-ਬਾਰ ਨਾਮ ਲੈ ਰਹੇ ਹਾਂ, ਦੇਖੋ ਕੋਈ ਵੀ ਪੰਚਾਇਤੀ ਜ਼ਮੀਨ ਹੈ, ਕੋਈ ਵੀ ਜਿਹੜਾ ਪੰਚਾਇਤੀ ਜ਼ਮੀਨ ਦੇ ਉੱਤੇ ਘਰ ਬਣਿਆ, ਕੁਝ ਵੀ ਬਣਿਆ, ਉਹ ਕੰਸੈਂਟ ਸਰਪੰਚ ਦੀ ਹੁੰਦੀ ਹੈ, ਯਾਨੀ ਸਹਿਮਤੀ ਹੁੰਦੀ ਹੈ। ਤੇ ਜੇ ਸਰਪੰਚ ਨਾਲ ਨਹੀਂ ਬਣਦੀ, ਉਹ ਧੱਕਾ ਜਾਣ ਕੇ ਕਰਵਾਉਂਦਾ। ਇਹਨੂੰ ਕਹਿੰਦੇ ਡਿਸਕ੍ਰਿਮੀਨੇਸ਼ਨ। ਸਾਡੀ ਕੌਮ ਨਾਲ ਹੁਣ ਤੋਂ ਨਹੀਂ, ਸਨ 47 ਤੋਂ ਡਿਸਕ੍ਰਿਮੀਨੇਸ਼ਨ ਹੁੰਦਾ ਆਇਆ ਹੈ। ਔਰ ਈਵਨ ਸਾਚੀ ਸਾਖੀ ਦੇ ਵਿੱਚ ਸਰਦਾਰ ਕਪੂਰ ਸਿੰਘ, ਭਾਈ ਸਾਹਿਬ ਜਾਣਦੇ ਆ, ਸਰਦਾਰ ਕਪੂਰ ਸਿੰਘ ਜਿਨ੍ਹਾਂ ਜਿੰਨਾ ਡਿਸਕ੍ਰਿਮੀਨੇਸ਼ਨ ਹੋਇਆ ਐਜ ਏ DC ਹੁੰਦੇ ਆ,
ਇੱਕ ਡੀਸੀ ਦੇ ਅਹੁਦੇ ਤੇ ਬੰਦਾ ਹੋਵੇ ਸਾਡੇ ਦੇਸ਼ ਦੇ ਵਿੱਚ ਐਜ ਏ ਸਿੱਖ, ਉਹਦੇ ਨਾਲ ਐਡੀਆਂ ਮਾੜੀਆਂ ਹਰਕਤਾਂ ਕੀਤੀਆਂ ਸਰਕਾਰ ਨੇ, ਤੇ ਫਿਰ ਆਮ ਸਿੱਖ ਨਾਲ ਕੀ ਕਰਦੇ ਹੋਣਗੇ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਸੋ ਇਸ ਡਿਸਕ੍ਰਿਮੀਨੇਸ਼ਨ ਦੇ ਖਿਲਾਫ ਮੈਂ ਕੱਲ ਹੀ ਡੀਸੀ ਕਰਨਾਲ ਨੂੰ ਲਿਖਿਆ ਵੀ ਇਹ ਤੁਸੀਂ ਧੱਕਾ ਕੀਤਾ ਹੈ, ਜਾਣ ਕੇ ਕੀਤਾ ਹੈ, ਤੇ ਇਹ ਸਰਪੰਚ ਦੀ ਸਰਪੰਚੀ ਵੀ ਜਾ ਸਕਦੀ। ਮੈਂ ਤੁਹਾਨੂੰ ਦੱਸ ਦਿਆਂ, ਜੇ ਡਿਸਕ੍ਰਿਮੀਨੇਸ਼ਨ ਉਹਨੇ ਬਾਇਲਾਜ਼ ਇਹਨੂੰ ਫੋਲੋ ਨਹੀਂ ਕੀਤੇ, ਇਹ ਸਰਪੰਚ ਦੀ ਸਰਪੰਚੀ ਵੀ ਗੁੰਮ ਹੋ ਸਕਦੀ ਹੈ, ਜਾ ਸਕਦੀ ਹੈ, ਬਿਲਕੁਲ ਖਤਮ ਹੋ ਸਕਦੀ ਹੈ। ਗੱਲ ਸਾਥ ਦੇਣ ਦੀ ਹੈ। ਗੱਲ ਅਸੀਂ ਇੱਥੇ ਸਿਰਫ ਇੱਥੇ ਹੀ ਨਾ ਰੁਕੀਏ ਵੀ ਘਰ ਬਣਾਉਣ ਤੱਕ ਸੀਮਤ ਰਹੀਏ, ਇੱਕ ਐਗਜ਼ਾਮਪਲ ਫਿੱਟ ਕਰੀਏ, ਇੱਕ ਉਦਾਹਰਣ ਬਣੀਏ ਵੀ ਜੇ ਕਿਸੇ ਵੀ ਸਿੱਖ ਨਾਲ ਧੱਕਾ ਹੁੰਦਾ ਹੈ, ਅਸੀਂ ਕਾਨੂੰਨੀ ਕਾਰਵਾਈ ਕਰਕੇ ਪ੍ਰੈਸ਼ਰ ਬਣਾ ਕੇ ਸਰਕਾਰ ਤੇ ਇਹੋ ਜਿਹੇ ਬੰਦਿਆਂ ਦੇ ਖਿਲਾਫ ਅਸੀਂ ਵੱਡੀ ਕਾਰਵਾਈ ਅੰਜਾਮ ਦੇ ਸਕਦੇ ਹਾਂ। ਤੁਹਾਨੂੰ ਯਾਦ ਹੋਣਾ ਇੱਕ ਵਾਰੀ ਬੰਬੇ ਤੋਂ ਮੁਰਲੀ ਮਨੋਹਰ ਜੋਸ਼ੀ MP ਦਾ ਇਲੈਕਸ਼ਨ ਲੜਿਆ ਸੀ, ਪਰ ਉਹਨੇ ਲੜਿਆ ਪਤਾ ਕਿਵੇਂ ਸੀ? ਉਹਨੇ ਲੜਿਆ ਸੀ ਵੀ ਅਸੀਂ ਉੱਥੇ ਮੰਦਿਰ ਬਣਾਵਾਂਗੇ, ਰਾਮ ਰਾਜ ਸਥਾਪਿਤ ਕਰਾਂਗੇ। ਬੰਬੇ ਦੇ ਇੱਕ ਅਦਨੇ ਜੇ ਬੰਦੇ ਨੇ, ਨਿਮਾਣੇ ਜੇ ਬੰਦੇ ਨੇ ਰਿਟ ਪਾਤੀ। ਸੁਪਰੀਮ ਕੋਰਟ ਦੇ ਵਿੱਚ ਜੱਜ ਬੜਾ ਵਧੀਆ ਬੈਠਾ ਸੀ, ਹੋ ਸਕਦਾ ਕਿਸੇ ਦੇ ਗੁਰੂ ਦੀ ਕਿਰਪਾ ਹੁੰਦੀ ਹੈ, ਵਧੀਆ ਵੀ ਬਹਿ ਜਾਂਦੇ ਕਈ ਵਾਰੀ। ਉਹਨੇ ਉਹਦੀ ਮੈਂਬਰਸ਼ਿਪ ਰੱਦ ਕਰਤੀ ਮੈਂਬਰ ਪਾਰਲੀਮੈਂਟ ਦੀ। ਤੇ ਸਾਡੇ ਨਾਲ ਗੁਰੂ ਪੰਥ ਅੱਜ ਇਕੱਠਾ ਹੋਇਆ, ਤੁਹਾਡੇ ਅੰਦਰ ਗੁਰੂ ਕਲਗੀਧਰ ਪਾਤਸ਼ਾਹ ਆਪ ਬੈਠਾ ਹੈ, ਤੁਸੀਂ ਲੜਾਈ ਲੜੋ, ਫਤਿਹ ਤੁਹਾਡੀ ਹੋਏਗੀ। ਅਸੀਂ ਹਰ ਬੰਨਿਓ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਦੇਣਾ, ਹਰ ਬੰਦਿਓ ਲੀਗਲ ਬੈਟਲ ਜਿਹੜੀ ਅਸੀਂ ਲੜਨ ਨੂੰ ਤਿਆਰ ਹਾਂ, ਜਿੱਥੇ ਵੀ ਲੋੜ ਪੈਗੀ ਅਸੀਂ ਹਾਜ਼ਰ ਹਾਂ। ਇੰਨੀਆਂ ਕੋ ਬੇਨਤੀਆਂ ਪ੍ਰਵਾਨ, ਕਿਉਂਕਿ ਸਮਾਂ 2 ਮਿੰਟ ਦਾ ਸੀ, 2 ਮਿੰਟ ਹੀ ਬੋਲਣਾ ਠੀਕ ਹੈ, ਜਿੰਨਾ ਸਮਾਂ ਹੋਏ ਉਨਾ ਹੀ ਬੋਲਣਾ ਚਾਹੀਦਾ। ਇਸ ਡਿਸਕ੍ਰਿਮੀਨੇਸ਼ਨ ਦੇ ਖਿਲਾਫ ਅਸੀਂ DC ਨੂੰ ਵੀ ਲਿਖਤਾ ਔਰ ਤਹਿਸੀਲਦਾਰ ਨੂੰ ਵੀ ਲਿਖ ਦਿੱਤਾ ਮੈਂ ਆਪ, ਤੇ ਇਹਨਾਂ ਦੇ ਖਿਲਾਫ ਜੋ ਵੀ ਕਾਰਵਾਈ ਹੋਏਗੀ ਅਸੀਂ ਕਰਨ ਨੂੰ ਤਿਆਰ ਹਾਂ। ਇੰਨੀਆਂ ਕੋ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬਹੁਤ ਬਹੁਤ ਧੰਨਵਾਦ ਜੀ। ਸਾਡੇ ਵਿੱਚ ਬਾਬਾ ਬੁੱਢਾ ਜੀ ਗ੍ਰੰਥੀ ਸਿੰਘ ਕਮੇਟੀ ਵੀ ਪਹੁੰਚੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ। ਸਰਬੱਤ ਦਾ ਭਲਾ ਕਮੇਟੀ ਹਰਿਆਣਾ ਤੋਂ ਉਹ ਵੀ ਸਾਡੇ ਵਿੱਚ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ। ਬਾਬਾ ਬੰਦਾ ਸਿੰਘ ਜੀ ਬਹਾਦਰ ਕਮੇਟੀ ਅੰਬਾਲਾ ਤੋਂ ਪਹੁੰਚੇ ਨੇ ਸਾਡੇ ਵਿੱਚ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਨੇ ਆ। ਅਤੇ ਅਤੀ ਸਤਿਕਾਰਯੋਗ ਸਰਦਾਰ ਪ੍ਰਿਤਪਾਲ ਸਿੰਘ ਜੀ ਪੰਨੂ ਨੀਫਾ ਦੇ ਜੋ ਅਧਿਕਸ਼ ਨੇ ਉਹ ਵੀ ਪਹੁੰਚੇ ਨੇ। ਗੁਰਤੇਜ ਸਿੰਘ ਜੀ ਖਾਲਸਾ ਉਹਨਾਂ ਨਾਲ ਪਹੁੰਚੇ ਨੇ, ਉਹਨਾਂ ਦਾ ਵੀ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਨੇ ਆ। ਬਾਲੂ ਪਿੰਡ ਤੋਂ ਸੰਗਤ ਪਹੁੰਚੀ ਏ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਨੇ ਆ। ਹੁਣ ਅੱਗੇ ਬੇਨਤੀ ਕਰਾਂ ਸੁਰਿੰਦਰਪਾਲ ਸਿੰਘ ਜੀ ਕਰਨਾਲ ਤੋਂ, ਉਹ ਆਪਣੇ 2 ਮਿੰਟ ਲਈ ਵਿਚਾਰ ਸੰਗਤ ਦੇ ਸਾਹਮਣੇ ਰੱਖਣਗੇ। ਤੇ ਬੇਨਤੀ ਹੈ ਜੀ, ਬਾਬਾ ਜੀ ਵੱਲੋਂ ਵੀ ਇਹੀ ਬੇਨਤੀ ਹੈ, ਜਿਹੜਾ ਅੱਜ ਦਾ ਆਪਣਾ ਮਸਲਾ ਹੈ ਇਹਦੇ ਤੇ ਆਪਾਂ ਵਿਚਾਰ ਕਰਨ ਲਈ ਇਕੱਠੇ ਹੋਏ ਆ। ਜੋ ਵੀ ਬੁਲਾਰਾ ਬੋਲੇ ਇਹਦੇ ਤੇ ਆਪਣੇ ਵਿਚਾਰ, ਆਪਣਾ ਸੁਝਾਅ ਜ਼ਰੂਰ ਸਾਂਝਾ ਕਰੇ, ਤਾਂ ਕਿ ਇਹ ਆਪਾਂ ਜਿਹੜਾ ਕੰਮ ਹੈ ਇਹਨੂੰ ਸਿਰੇ ਚੜਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਅਮੋਪੁਰ ਦੀ ਇਸ ਧਰਤੀ ਤੇ ਸਿੱਖ ਕੌਮ ਦੀਆਂ ਮਹਾਨ ਸ਼ਖਸੀਅਤਾਂ, ਧਾਰਮਿਕ, ਰਾਜਨੀਤਿਕ, ਸਮਾਜਿਕ ਅਤੇ ਸਮੂਹ ਖਾਲਸਾ ਪੰਥ ਅੱਜ ਇੱਥੇ ਜੋ ਜ਼ੁਲਮ ਦੇ ਖਿਲਾਫ ਆਵਾਜ਼ ਚੁੱਕਣ ਵਾਸਤੇ, ਪੀੜਿਤ ਪਰਿਵਾਰ ਵਾਸਤੇ ਇੱਥੇ ਪਹੁੰਚਿਆ ਹੈ। ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਿੰਡ ਆਮੋਪੁਰ ਪਹੁੰਚੇ ਹਾਂ ਕਿਉਂਕਿ ਇੱਥੇ ਪਰਿਵਾਰ ਦੇ ਨਾਲ ਧੱਕਾ ਹੋਇਆ ਹੈ। 4 ਦਿਨ ਪਹਿਲਾਂ ਕੈਥਲ ਦੇ ਵਿੱਚ ਇੱਕ ਸਿੱਖ ਪਰਿਵਾਰ ਦੇ ਨਾਲ, ਇੱਕ ਸਿੱਖ ਵੀਰ ਦੇ ਨਾਲ ਇਸੇ ਤਰ੍ਹਾਂ ਹੀ ਬਦਸਲੂਕੀ ਹੋਈ, ਮਾਰਿਆ ਕੁੱਟਿਆ ਗਿਆ, ਉਹਨਾਂ ਤੇ ਹੱਥ ਚੁੱਕਿਆ ਗਿਆ ਸੀ। ਔਰ ਇਸ ਤੋਂ ਪਹਿਲਾਂ ਵੀ ਸਾਡੇ ਨਾਲ ਪਤਾ ਨਹੀਂ ਕਿੰਨੇ ਕੁ ਧੱਕੇ ਜਿਹੜੇ ਨੇ ਅੱਜ ਤੱਕ ਹੁੰਦੇ ਆਏ ਨੇ। ਇੱਕ ਕਵੀ ਦੀਆਂ 2 ਲਾਈਨਾਂ ਯਾਦ ਆਉਂਦੀਆਂ ਨੇ, ਕਹਿੰਦਾ ਉਠ ਪੰਥ ਖਾਲਸਾ ਹੋਸ਼ ਮੇ ਔਰ ਨਬਜ ਪਹਿਚਾਨ ਜਮਾਨੇ ਕੀ, ਜਾਂ ਹਰ ਕੋਈ ਆਪਣੇ ਦਾਉ ਪਿਆ ਸੱਚ ਬਾਤ ਕਹੂੰ ਮਨ ਬਾਨੇ ਕੀ। ਹਰ ਪਾਸਿਓਂ ਸਾਨੂੰ ਹਰ ਕੋਈ ਦਬਾਣ ਤੇ ਲੱਗਾ ਹੋਇਆ ਹੈ। ਮੈਂ ਅੱਜ ਦੇ ਇਸ ਮੰਚ ਤੋਂ, ਠੀਕ ਹੈ, ਜੋ ਵੀ ਇੱਥੇ ਸਾਡੇ ਪਤਵੰਤੇ ਸੱਜਣ ਪਹੁੰਚੇ ਹਨ, ਸੰਤ ਮਹਾਂਪੁਰਸ਼ ਪਹੁੰਚੇ ਹਨ, ਜਿੱਥੇ ਜੋ ਵੀ ਡਿਊਟੀ ਲਾਣਗੇ ਬਿਲਕੁਲ ਪੰਥ ਦੇ ਨਾਲ ਖੜੇ ਹਾਂ। ਪਰ ਇੱਕ ਗੱਲ ਜ਼ਰੂਰ ਕਹਿਣਾ ਚਾਹਾਂਗਾ ਕਿ ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਬਹੁਤ ਸਾਰੇ ਮਸਲੇ ਕੌਮ ਦੇ ਨਾਲ ਹੋਏ। ਆਪਾਂ ਇਕੱਠ ਵੱਡਾ ਕਰਕੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰ ਜਾਂਦੇ ਹਾਂ, ਲੇਕਿਨ ਅਮਲੀ ਤੌਰ ਉੱਤੇ ਅਸੀਂ ਪਿੱਛੇ ਰਹਿ ਜਾਂਦੇ ਹਾਂ।
ਕਿਉਂਕਿ ਚੰਦ ਦਿਨ ਪਹਿਲਾਂ ਜਿਹੜਾ ਕੈਥਲ ਦਾ ਮਸਲਾ ਹੈ ਉਹ ਵੀ ਅਜੇ ਸਾਡਾ ਅਧੂਰਾ ਲਟਕਿਆ ਪਿਆ, ਉਹਦੇ ਤੇ ਵੀ ਅਸੀਂ ਕੋਈ ਖਾਸ ਰਿਜ਼ਲਟ ਜਿਹੜਾ ਹਾਸਲ ਨਹੀਂ ਕਰ ਪਾਏ। ਸੋ ਬੇਨਤੀ ਹੈ ਕਿ ਸੰਤ ਮਹਾਂਪੁਰਸ਼ ਬੈਠੇ ਹਨ, ਇਸ ਮਸਲੇ ਨੂੰ ਬੜਾ ਹੀ ਗੰਭੀਰਤਾ ਦੇ ਨਾਲ ਲਿਆ ਜਾਵੇ, ਕਿਉਂਕਿ ਇਹ ਮਕਾਨ ਜਿਹੜਾ ਟੁੱਟਾ ਹੈ ਇਹ ਕਿਸੇ ਕਿਸਾਨ ਵੀਰ ਦਾ ਨਹੀਂ ਟੁੱਟਾ, ਇਹ ਸਾਡਾ ਟੁੱਟਾ ਹੈ। ਇਹ ਕਿਸੇ ਗਰੀਬ ਪਰਿਵਾਰ ਦਾ ਨਹੀਂ ਟੁੱਟਾ, ਇਹ ਸਾਡਾ ਟੁੱਟਾ ਹੈ, ਪੰਥ ਖਾਲਸੇ ਦਾ ਟੁੱਟਾ ਹੈ। ਇਹ ਉਸੇ ਤਰ੍ਹਾਂ ਉਸੇ ਜਗ੍ਹਾ ਦੇ ਉੱਤੇ ਮਕਾਨ ਬਣਨਾ ਚਾਹੀਦਾ ਹੈ। ਉਹਦੇ ਵਾਸਤੇ ਜੋ ਵੀ ਤੁਸੀਂ ਕਦਮ ਚੁੱਕੋਗੇ ਅਸੀਂ ਤੁਹਾਡੇ ਨਾਲ ਮੋਢਾ ਜੋੜ ਕੇ ਖੜੇ ਹਾਂ, ਹਰ ਪਾਸਿਓਂ ਖੜੇ ਹਾਂ, ਹਰ ਇੱਕ ਐਂਗਲ ਤੋਂ ਤੁਹਾਡੇ ਨਾਲ ਖੜੇ ਹਾਂ। ਇੰਨੀਆਂ ਕੋਈ ਬੇਨਤੀਆਂ ਕਰਦਾ ਹੋਇਆ ਕਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬਹੁਤ ਬਹੁਤ ਧੰਨਵਾਦ ਜੀ। ਇੱਕ ਬੇਨਤੀ ਹੈ, ਜਿੰਨੇ ਵੀ ਵੀਰ ਸਾਡੇ ਬਾਹਰ ਖਲੋਤੇ ਨੇ ਜਿਨ੍ਹਾਂ ਦੀ ਸੇਵਾ ਤੇ ਡਿਊਟੀ ਹੈ, ਉਹ ਸੇਵਾ ਤੇ ਡਿਊਟੀ ਨਿਭਾਉਣ, ਦੂਜੇ ਆ ਕੇ ਸਾਰੇ ਪੰਡਾਲ ਦੇ ਵਿੱਚ ਬਹਿਣ ਦੀ ਕਿਰਪਾ ਕਰੋ ਵੀਰ ਜੀ। ਹੱਥ ਜੋੜ ਕੇ ਬੇਨਤੀ ਹੈ, ਜਿੰਨੇ ਵੀ ਵੀਰ ਬਾਹਰ ਖਲੋਤੇ ਨੇ ਉਹ ਪੰਡਾਲ 'ਚ ਆ ਕੇ ਸੱਜੋ ਜੀ। ਅੱਗੇ ਬੇਨਤੀ ਹੈ ਜੀ ਨਰਿੰਦਰਪਾਲ ਸਿੰਘ ਨਿਮਨਾਬਾਦ ਤੋਂ, ਉਹ ਆ ਕੇ ਆਪਣੇ ਵਿਚਾਰ ਸਾਂਝੇ ਕਰਨ ਜੀ। ਉਸ ਤੋਂ ਬਾਅਦ ਸਾਹਿਬ ਸਿੰਘ ਜੀ ਸੰਧੂ ਕੈਥਲ ਤੋਂ, ਉਹਨਾਂ ਨੂੰ ਬੇਨਤੀ ਹੈ ਉਹ ਆਪਣੇ ਵਿਚਾਰ ਸਾਂਝੇ ਕਰਨ ਜੀ। ਆਜੋ ਭਾਜੋ ਮੈਨੂੰ ਪੂਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਾਹਿਬ ਸਿੰਘ ਸੰਧੂ, ਪਿੰਡ ਚੱਕੂ ਲਦਾਣਾ, ਆਬਾਦਕਾਰ ਪੱਟੇਦਾਰ ਸੰਘਰਸ਼ ਸਮਿਤੀ ਦਾ ਸਚਿਵ ਹੋਣ ਦੇ ਨਾਤੇ ਜਦੋਂ ਇਹ ਵਰਤਾਨ ਦੀ ਵੀਡੀਓ ਦੇਖੀ, ਆਪਣੇ ਸਨਮਾਨੀ ਸਾਥੀਆਂ ਨਾਲ ਵਿਚਾਰ ਕਰਕੇ ਇਸ ਜਗ੍ਹਾ ਤੇ ਪਹੁੰਚੇ। ਬਾਬਾ ਵਰਿਆਮ ਸਿੰਘ ਜੀ ਔਰ ਦਮਦਮੀ ਟਕਸਾਲ ਤੋਂ ਬੈਠੇ ਔਰ ਸੁਖਦੇਵ ਸਿੰਘ ਗੋਬਿੰਦਗੜ੍ਹ ਅੰਬਾਲਾ ਵਾਲੇ ਉਦਣ ਸੰਗਤਾਂ ਇਹ ਬੈਠੀਆਂ। 12 ਦਾ ਇਹਨਾਂ ਨੇ ਪ੍ਰੋਗਰਾਮ ਉਲੀਕਿਆ। 10 ਨੇ ਵੀਡੀਓ ਇੱਥੇ ਜੋ ਹਾਲਾਤ ਪ੍ਰਸਥਿਤੀਆਂ ਦੇਖੀਆਂ, ਜੋ ਪਤਾ ਲੱਗਾ ਉਹਦੇ ਅਨੁਸਾਰ ਜੋ ਸੰਗਤਾਂ ਨੂੰ ਅੱਗੇ ਦੀ ਅੱਗੇ ਜੋ ਅੱਜ ਦਾ ਇਹ ਇਕੱਠ ਹੋਇਆ, ਸੀਸ ਝੁਕਾ ਕੇ ਸਭ ਦਾ ਧੰਨਵਾਦ ਕਰਦੇ ਹੋਏ, ਕਿਉਂਕਿ ਮੁੱਦਾ ਬੜਾ ਗੰਭੀਰ ਹੈ। ਜ਼ਿਆਦਾ ਕੁਛ ਨਾ ਕਹਿਣਾ, ਦਾਸ ਦਾ ਇੱਕ ਤੇ ਸੁਝਾਅ ਹੈ, ਇਸ ਜਦੋਂ ਇਹ ਉਸ ਦਿਨ ਇੱਥੇ ਪਹੁੰਚੇ, ਉਸ ਤੋਂ ਬਾਅਦ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਮ੍ਰਿਤਸਰ ਤੋਂ ਵੀ ਨੁਮਾਇੰਦੇ ਆਏ, ਮਾਲੀ ਇਮਦਾਦ ਤੇ ਹੋਰ ਵੀ ਜੋ ਉਹਨਾਂ ਨੇ ਕਿਹਾ। ਉਸ ਤੋਂ ਬਾਅਦ ਇੱਥੇ ਫਿਰ ਹਰਿਆਣਾ ਕਮੇਟੀ ਦੇ ਵੀ ਦਾਦੂਵਾਲ ਸਾਹਿਬ ਪ੍ਰਧਾਨ ਜੀ, ਅਜਰਾਣਾ ਸਾਹਿਬ, ਤੇ ਮੈਂ ਇੱਕ ਉਹਨਾਂ ਦੀ ਦੇਖ ਰਿਹਾ ਸੀ ਕਿ ਇੱਥੇ ਅਸੀਂ ਸਾਡੀ ਸਰਕਾਰ ਆਪਣੀ ਹੈ, ਸਾਡੀ ਸਰਕਾਰ 'ਚ ਚੱਲਦੀ ਏ, ਅਸੀਂ ਪਹਿਲਾਂ ਇਹ ਕਿਲੇ ਦੇ ਵਿੱਚ ਮਕਾਨ ਬਣਾਵਾਂਗੇ।